ਪੰਜਾਬੀ ਖੇਡਾਂ ਦਾ ਵੀ ਮਸਲਾ ਆਪਾਂ ਉਠਾ ਸਕਦੇ ਹਾਂ। ਜਿਹੜੀਆਂ ਸਾਡੀਆਂ ਖੇਡਾਂ ਗਵਾਚ ਰਹੀਆਂ ਨੇ, ਆਪਾਂ ਉਹਨਾਂ ਦੇ ਟੂਰਨਾਮੈਂਟ ਵੀ ਰੱਖ ਸਕਦੇ ਹਾਂ, ਆਪਾਂ ਭੰਗੜੇ ਦੇ ਕੰਪੀਟੀਸ਼ਨਸ ਵੀ ਰੱਖ ਸਕਦੇ ਹਾਂ, ਆਪਾਂ ਸੋਹਣੀਆਂ ਵਰਦੀਆਂ ਦੇ ਕੰਪੀਟੀਸ਼ਨਸ ਵੀ ਰੱਖ ਸਕਦੇ ਹਾਂ, ਰਵਾਇਤੀ ਜਿਹੜੀਆਂ ਸਾਡੀਆਂ ਪੋਸ਼ਾਕਾਂ ਨੇ ਉਹਨਾਂ ਦੇ ਕੰਪੀਟੀਸ਼ਨਸ ਵੀ ਰੱਖ ਸਕਦੇ ਹਾਂ। ਇੱਕ ਦੂਜੇ ਨਾਲ ਕਲਚਰਲ ਜਿਹੜੇ ਉਹ ਸ਼ੇਅਰਿੰਗ ਜ਼ਰੂਰੀ ਹੈ, ਉਹਦੇ 'ਤੇ ਵੀ ਕੰਮ ਕੀਤਾ ਜਾ ਸਕਦਾ। ਹੁਣ ਜੇ ਹੁਕਮ ਹੋਵੇ ਤਾਂ ਮੈਂ ਗੀਤ ਸੁਣਾਵਾਂ ਜੀ। ਤੁਸੀਂ ਇੱਕ ਚੀਜ਼ ਮਹਿਸੂਸ ਕਰਕੇ ਦੇਖਿਓ, ਜਦੋਂ ਅਸੀਂ ਆਪਣੇ ਹਾਣ ਪ੍ਰਾਣ ਦੀ ਗੱਲ ਕਰਦੇ ਹਾਂ ਨਾ ਕਿ ਸਾਡੇ ਹਾਣੀ ਕੌਣ ਨੇ, ਤਾਂ ਮੈਂ ਮਹਿਸੂਸ ਕਰਦਾ ਕਿ ਸਾਡਾ ਸਭ ਤੋਂ ਸੁੱਚਾ ਅਤੇ ਪੁਰਾਣਾ ਹਾਣੀ ਜਿਹੜਾ ਉਹ ਰੱਬ ਆਪ ਹੈ। ਕਿਉਂਕਿ ਜੇ ਆਤਮਾ ਉਹਦੇ ਹਿੱਸੇ 'ਚੋਂ ਨਿਕਲਿਆ ਹੋਇਆ ਇੱਕ ਛੋਟਾ ਟੁਕੜਾ ਹੈ, ਤਾਂ ਜਿੰਨੀ ਉਮਰ ਪਰਮਾਤਮਾ ਦੀ ਹੈ ਉਨੀ ਉਮਰ ਸਾਡੀ ਰੂਹ ਦੀ ਹੈ। ਸੋ ਉਸ ਹਾਣ ਨੂੰ ਆਪਾਂ ਸਾਰੇ ਮਹਿਸੂਸ ਕਰੀਏ, ਸਾਰੇ ਉਸ ਇੱਕ ਦੀ ਔਲਾਦ ਆ, ਉਸ ਹਾਣ ਨੂੰ ਮਹਿਸੂਸ ਕਰੀਏ ਇਸ ਗੀਤ ਦੇ ਜ਼ਰੀਏ। ਮੁੱਦਤਾਂ ਤੋਂ ਅਸੀਂ ਇਕੱਠੇ ਆ, ਸਾਡੀ ਇੱਕ ਕਹਾਣੀ ਆ। ਮੁੱਦਤਾਂ ਤੋਂ ਅਸੀਂ ਇਕੱਠੇ ਆ, ਸਾਡੀ ਇੱਕ ਕਹਾਣੀ ਆ। ਮੈਂ ਤੇ ਰੱਬ ਮੇਰਾ, ਅਸੀਂ ਦੋਵੇਂ ਹਾਣੀ ਆ। ਮੈਂ ਤੇ ਰੱਬ ਮੇਰਾ, ਅਸੀਂ ਦੋਵੇਂ ਹਾਣੀ ਆ। ਮੁੱਦਤਾਂ ਤੋਂ ਅਸੀਂ ਖੇਡ ਰਹੇ ਆ, ਖੇਡਾਂ ਪਿਆਰ ਦੀਆਂ। ਮੁੱਦਤਾਂ ਤੋਂ ਅਸੀਂ ਖੇਡ ਰਹੇ ਆ, ਖੇਡਾਂ ਪਿਆਰ ਦੀਆਂ। ਮਾਂ ਬਾਪ ਭੈਣ ਤੇ ਵੀਰ ਕਦੇ, ਕਦੇ ਆਸ਼ਿਕ ਯਾਰ ਦੀਆਂ। ਉਹ ਸ਼ਹਿਨਸ਼ਾਹ ਮੇਰਾ, ਉਹ ਸ਼ਹਿਨਸ਼ਾਹ ਮੇਰਾ, ਮੈਂ ਉਹਦੀ ਪਟਰਾਣੀ ਆ। ਮੈਂ ਤੇ ਰੱਬ ਮੇਰਾ, ਅਸੀਂ ਦੋਵੇਂ ਹਾਣੀ ਆ। ਜਦੋਂ ਉਹ ਕਾਇਨਾਤ ਸਿਰਜਦਾ ਹੈ, ਜਦੋਂ ਆਪਣੀ ਕਲਮ ਚਲਾਉਂਦਾ ਹੈ, ਤਾਂ ਸਾਨੂੰ ਇੱਕ ਕਿਰਦਾਰ ਦਾ ਰੂਪ ਬਣਾ ਕੇ ਦੁਨੀਆ ਤੇ ਭੇਜਦਾ ਹੈ। ਔਰ ਜਦੋਂ ਇਸ ਮਾਇਆ ਦਾ ਪਰਦਾ ਦੁਬਾਰਾ ਚੁੱਕਦਾ ਤੇ ਫਿਰ ਆਪਣੇ ਆਪ ਨਾਲ ਜੋੜ ਕੇ ਰੱਬ ਵੀ ਬਣਾ ਦਿੰਦਾ ਹੈ। ਉਹ ਬੈਠ ਕਹਾਣੀ ਲਿਖ ਮੈਨੂੰ ਕਿਰਦਾਰ ਬਣਾ ਦਿੰਦਾ। ਉਹ ਬੈਠ ਕਹਾਣੀ ਲਿਖ ਮੈਨੂੰ ਕਿਰਦਾਰ ਬਣਾ ਦਿੰਦਾ। ਇੱਕ ਛਿਨ ਵਿੱਚ ਖੁਦ ਨਾਲ ਜੋੜ ਕੇ ਫਿਰ ਕਰਤਾਰ ਬਣਾ ਦਿੰਦਾ। ਉਹ ਇਸ਼ਕ ਦਾ ਬੂਟਾ ਏ, ਮੈਂ ਉਹਦੀ ਪਹਿਲੀ ਟਾਹਣੀ ਆ। ਉਹ ਇਸ਼ਕ ਦਾ ਬੂਟਾ ਏ, ਮੈਂ ਉਹਦੀ ਪਹਿਲੀ ਟਾਹਣੀ ਆ। ਮੈਂ ਤੇ ਰੱਬ ਮੇਰਾ, ਅਸੀਂ ਦੋਵੇਂ ਹਾਣੀ ਆ। ਮੈਂ ਤੇ ਰੱਬ ਮੇਰਾ, ਅਸੀਂ ਦੋਵੇਂ ਹਾਣੀ ਆ। ਸ਼ੁਕਰੀਆ ਜੀ, ਬਹੁਤ ਧੰਨਵਾਦ। ਹੋਰ ਕੀ ਹੁਕਮ ਹੈ ਜੀ ਮੇਰੇ ਲਈ? ਹੋਰ ਗਾਈਏ ਅਫਜ਼ਲ ਜੀ। ਸੌਰੀ ਬਹੁਤ ਸਾਨੂੰ ਯਾਰ ਮੈਂ ਤਾਂ ਅੱਗੇ ਕਹਿ ਰਿਹਾ ਕਿ ਸਾਡੀ ਡਿਊਟੀ ਲਾ ਦਿਆ ਕਰੋ। ਨਹੀਂ ਕੁਝ ਸੁਣਾਓ ਪਲੀਜ਼। ਕਿਹੜਾ ਗਾਣਾ ਸੁਣਾਉਂਗੇ? ਕੱਲ ਇੱਕ ਸੱਜਣ ਸੀਗੇ, ਉਹ ਮੇਰੇ ਨਾਲ ਨਾ ਲੜੇ ਨੇ ਇਸ ਗੱਲੋਂ। ਲਾਹੌਰੀਏ ਵਾਲਾ ਵੀ ਸੁਣਾ ਦਿੰਦਾ ਜੀ। ਕੀ ਹੋਇਆ ਜੇ ਅੱਡ ਪੱਡ ਸਾਡੇ ਰਾਹ ਹੋ ਗਏ, ਬੱਚਿਆਂ ਜੈ ਪਾਲੇ ਸੁਪਨੇ ਸਭ ਤਬਾਹ ਹੋ ਗਏ। ਲਿਖੀਆਂ ਨਾ ਤੂੰ ਨਾ ਮੈਂ ਲਿਖੀਆਂ ਭਾਗ ਦੀਆਂ, ਅਣਚਾਹੇ ਫਾਸਲੇ ਖਾਮਖਾ ਹੋ ਗਏ। ਤੇ ਰੂਹਾਂ ਦੂਰ ਨਹੀਂ ਹੁੰਦੀਆਂ, ਉਹ ਰੂਹਾਂ ਦੂਰ ਨਹੀਂ ਹੁੰਦੀਆਂ, ਪਿੰਡੇ ਲੱਖ ਹੋਵਣ ਰੱਬ ਰੱਖੂਗਾ ਡਰਨਾ, ਆਪਾਂ ਨਹੀਂ ਰੁਲਦੇ। ਤੇ ਕਿੱਦਾਂ ਕੋਈ ਪਾਬੰਦੀਆਂ ਲਾ ਲਊ ਪ੍ਰੀਤਾਂ ਤੇ,
ਕਦੇ ਦਿਲਾਂ ਨੂੰ ਰਾਹ ਦਿਲਾਂ ਦੇ ਨਹੀਂ ਭੁੱਲਦੇ, ਤੇ ਕਿੱਦਾਂ ਕੋਈ ਪਾਬੰਦੀਆਂ ਲਾ ਲਓ ਪ੍ਰੀਤਾਂ ਤੇ। ਕਦੇ ਦਿਲਾਂ ਨੂੰ ਰਾਹ ਦਿਲਾਂ ਦੇ ਨਹੀਂ ਭੁੱਲਦੇ, ਆਰੀਆਂ ਦੇ ਨਾਲ ਅੰਬਰ ਵੱਡਿਆ ਜਾਂਦਾ ਨਹੀਂ, ਪਾਣੀ ਚੋਂ ਘੁਲਿਆ ਪਾਣੀ ਕੱਢਿਆ ਜਾਂਦਾ ਨਹੀਂ। ਜੀਵਨ ਦੇ ਇਸ ਕੱਚੇ ਕੂਲੇ ਧਾਗੇ ਨੂੰ ਜੇ ਪਿਆਰ ਦੇ ਗੁੰਝਲ ਪੈ ਜਾਣ ਸੌਖੇ ਨਹੀਂ ਖੁੱਲਦੇ। ਕਦੇ ਦਿਲਾਂ ਨੂੰ ਰਾਹ ਦਿਲਾਂ ਦੇ ਨਹੀਂ ਭੁੱਲਦੇ, ਕਦੇ ਦਿਲਾਂ ਨੂੰ ਰਾਹ ਦਿਲਾਂ ਦੇ ਨਹੀਂ ਭੁੱਲਦੇ। ਸ਼ੁਕਰੀਆ। ਇੱਕ ਗੀਤ ਹੋਰ ਸੁਣਾਉਣਾ ਮੈਂ। ਸ਼ੁਕਰੀਆ। ਤੂੰ ਮੈਂ ਅਧੂਰੇ ਹੁੰਨੇ ਆ ਪੂਰੇ, ਇੱਕ ਦੂਜੇ ਦੇ ਸੰਗ। ਕਲੀਆਂ ਨੂੰ ਮਹਿਕਣ ਭੁੱਲ ਜਾਂਦਾ ਏ, ਫੁੱਲਾਂ ਦਾ ਚੋ ਜਾਂਦਾ ਰੰਗ। ਸਾਨੂੰ ਓ ਕਾਇਨਾਤ ਨਿਹਾਰੇ, ਹੋਈਏ ਰਾਜਾ ਰਾਣੀ ਜਿਵੇਂ ਦੇਸ ਦੇ। ਮਿਲਦੇ ਜਦੋਂ ਆ ਤੂੰ ਤੇ ਮੈਂ, ਅੰਬਰ ਨੇ ਹੋ ਕੇ ਸਾਨੂੰ ਵੇਖਦੇ। ਮਿਲਦੇ ਜਦੋਂ ਆ ਤੂੰ ਤੇ ਮੈਂ, ਅੰਬਰ ਨੇ ਹੋ ਕੇ ਸਾਨੂੰ ਵੇਖਦੇ। ਜਦੋਂ ਮਾਝਾ ਮਾਝੇ ਨੂੰ ਮਿਲਦਾ ਹੈ ਨਾ, ਉਦੋਂ ਵੀ ਦੇਵਤੇ ਦੇਖਦੇ ਹੋਣੇ ਉੱਤੋਂ ਖੜ ਕੇ। ਜਦੋਂ ਅੰਮ੍ਰਿਤਸਰ ਲਾਹੌਰ ਨੂੰ ਮਿਲਦਾ ਹੈ ਨਾ, ਉਦੋਂ ਉੱਤੋਂ ਅਸਮਾਨੋਂ ਦੇਖਦੇ ਹੋਣੇ ਉੱਤਰ ਕੇ ਵੀ ਉਹ ਭਰਾ ਮਿਲ ਪਏ ਨੇ। ਖੇਡਰ ਬਾਨੀ ਏ ਖੁਦਾ ਦੀ ਖੁਦਾਈਏ, ਇੱਕੋ ਰੂਹ ਕਿਵੇਂ ਦੋ ਜਿਸਮਾਂ ਚ ਪਾਈ। ਵੀਰਾ ਪੰਨੇ ਸਾਂਝੇ ਰੱਖ ਲਏ, ਲਿਖਣ ਵਾਲੇ ਨੇ ਸਾਡੇ ਲੇਖ ਦੇ। ਮਿਲਦੇ ਜਦੋਂ ਆ ਤੂੰ ਤੇ ਮੈਂ, ਅੰਬਰ ਨੇ ਹੋ ਕੇ ਸਾਨੂੰ ਵੇਖਦੇ। ਸ਼ੁਕਰੀਆ ਜੀ। ਮੇਰੀ ਤਬੀਅਤ ਥੋੜੀ ਜਿਹੀ ਠੀਕ ਨਹੀਂ ਹੈ, ਗਲਾ ਨਹੀਂ ਠੀਕ, ਸੋ ਮਾਜ਼ਰਤ ਚਾਹੁੰਦਾ ਕਿ ਜਿੱਦਾਂ ਦਾ ਤੁਸੀਂ ਉਮੀਦ ਕਰਦੇ ਹੋ ਉੱਦਾਂ ਦਾ ਪਰਫਾਰਮ ਨਹੀਂ ਕਰ ਪਾ ਰਿਹਾ। ਰੱਬ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ੀਆਂ ਖੇੜਿਆਂ 'ਚ ਰੱਖੇ। ਸ਼ੁਕਰੀਆ ਜੀ। ਉਹ ਕਹਿੰਦੇ ਨੇ ਮਿੱਤਰਾਂ ਦੇ ਲੂਣ ਦੀ ਡਲੀ ਅਸਾਂ ਮਿਸ਼ਰੀ ਕਰਕੇ ਜਾਣੀ। ਦੂਜੀ ਗੱਲ ਇਹ ਵੇ ਕਿ ਜਿੰਨੀ ਕੋਮਲਤਾ, ਜਿੰਨੇ ਸਹਿਜ ਨਾਲ, ਜਿੰਨੇ ਸਲੀਕੇ ਨਾਲ, ਰਸ ਨਾਲ ਇਹ ਵੀਰ ਸਿੰਘ ਹੋਰੀ ਗਾਉਂਦੇ ਨੇ, ਉਹ ਇੱਕ ਉਤਾਰ ਕਰਦੀ ਜਾਂਦੀ ਇਹਨਾਂ ਦੀ ਆਵਾਜ਼ ਅੰਦਰ। ਫਿਰ ਲਫ਼ਜ਼ ਲਿਰਿਕਸ ਇੰਨੇ ਸੋਹਣੇ ਨੇ ਕਿ ਬੰਦੇ ਨੂੰ ਅੰਦਰੋਂ ਅੰਦਰ ਹੀ ਨਾ ਇੱਕ ਨਿੱਘ ਜਿਹਾ ਮਿਲਦਾ, ਇੱਕ ਪਿਆਰ ਜਿਹਾ ਆ ਜਾਂਦਾ। ਤੇ ਕਿੰਨਾ ਸੋਹਣਾ ਗਾਇਆ, ਕਿੰਨਾ ਕੋਮਲ ਗਾਇਆ ਵੀਰ ਸਿੰਘ ਜੀ ਹੋਰਾਂ ਨੇ, ਉਹ ਤੁਹਾਡੀਆਂ ਤਾੜੀਆਂ ਦੱਸ ਸਕਦੀਆਂ ਨੇ। ਮੀਆਂ ਮੁਹੰਮਦ ਬਖਸ਼ ਹੋਰਾਂ ਦਾ ਇੱਕ ਸ਼ੇਰ ਸੁਣਾਉਣਾ। ਸਾਡੇ ਕਲਾਸਿਕੀ ਲੜੀ ਦੇ ਆਖਰੀ ਸ਼ਾਇਰਾਂ ਚੋਂ ਨੇ, ਜਿਵੇਂ ਖਾਜਾ ਗੁਲਾਮ ਫਰੀਦ ਤੇ ਮੀਆਂ ਮੁਹੰਮਦ ਬਖਸ਼ ਇੱਕੋ ਵੇਲੇ 'ਚ ਹੋਏ ਨੇ। ਇਹ ਦੋ ਵੱਡੇ ਸ਼ਾਇਰ ਸਾਡੇ। ਇਹ ਮਤਲਬ ਅੰਗਰੇਜ਼ ਦੇ ਵੇਲੇ 'ਚ ਕਹਿ ਲਓ। ਇੱਕ ਦਾ ਦੇਹਾਂਤ 1906-07 'ਚ ਹੋਇਆ ਇੱਕ ਦਾ, ਤੇ ਇਸੇ ਤਰ੍ਹਾਂ ਬੁੱਲੇ ਸ਼ਾਹ ਵਾਰਿਸ ਸ਼ਾਹ ਦਾ ਵੀ ਸਗਵਾਂ ਹੀ ਵੇਲਾ ਹੈ, ਬਹੁਤੀ ਦੂਰ ਦੀ ਗੱਲਾਂ ਨੇ। ਮੀਆਂ ਸਾਹਿਬ ਦੇ ਦੋ ਸ਼ੇਰ ਸੁਣਾ ਕੇ ਤੇ ਅਗਲੀ ਤੰਦ ਜੋੜਦੇ ਹਾਂ। ਨਹੀਂ ਉਹ ਕਰਦੇ ਤੇ ਰਹਿਮਤ ਦਾ ਮੀਂਹ ਪਾ ਖੁਦਾਇਆ, ਬਾਗ ਸੁੱਕਾ ਕਰ ਹਰਿਆ। ਬੂਟਾ ਆਸ ਉਮੀਦ ਮੇਰੀ ਦਾ ਕਰਦੇ ਮੇਵੇ ਭਰਿਆ।
ਤੇ ਬਾਲ ਚਿਰਾਗ ਇਸ਼ਕ ਦਾ ਮੇਰਾ ਰੌਸ਼ਨ ਕਰਦੇ ਸੀਨਾ, ਤੇ ਦਿਲ ਦੇ ਦੀਵੇ ਦੀ ਰੁਸ਼ਨਾਈ ਜਾਵੇ ਵਿੱਚ ਜ਼ਮੀਨਾਂ। ਸੋ ਤੁਹਾਡੇ ਦਿਲਾਂ ਦੇ ਦੀਵੇ ਦੀ ਰੁਸ਼ਨਾਈ ਇਹ ਜ਼ਮੀਨਾਂ 'ਚ ਜਗਤ 'ਚ ਜਾਂਦੀ, ਜਿੱਥੇ ਜਿੱਥੇ ਹਵਾ ਦੇ ਨਾਮੇ ਲਾਇਆ, ਜਿਵੇਂ ਇੰਨਾ ਕੋਮਲ ਰਸੀਲਾ ਸੁਰੀਲਾ ਸੁਖਨ ਵੀਰ ਸਿੰਘ ਹੋਰਾਂ ਨੇ, ਤੇ ਅਜਿਹੇ ਕੋਮਲ ਲੋਕ ਅਜਿਹੇ ਦਰਦ ਅਹਿਸਾਸ ਵਾਲੇ ਜੀ। ਅੱਛਾ ਅੱਛਾ, ਠਹਿਰ ਲਓ, ਵੰਡ ਕੇ ਕਰਨੇ ਆ, ਵੰਡ ਕੇ। ਸਰਦਾਰਾ ਹਟ ਜਾ, ਹਟ ਜਾ, ਹਟ ਜਾ, ਫਿਰ ਸ਼ੁਰੂ ਹੋ ਜਾਣਾ ਮੇਰਾ ਲੈਲਪੁਰੀਆ। ਅਜੇ ਤੇ ਮੈਂ ਨਿਰਣੇ ਕਾਲਜੇ ਬੈਠਾ, ਅਜੇ ਤੇ ਲੈਣ ਗਏ ਆ ਸਰਦਾਰਾ। ਅੱਛਾ ਅੱਛਾ ਅੱਛਾ, ਮੈਂ ਕਰਨਾ। ਲਓ ਜੀ, ਫਿਰ ਹੁਣ ਇੰਜ ਦੀ ਇੰਜ ਹੀ ਸਹੀ, ਅਗਲੀ ਤੰਦ ਬਾਅਦ 'ਚ ਜੋੜਦੇ ਆ, ਪਹਿਲੇ ਵਾਲੀ ਦੇ ਨਾਲ ਹੀ ਹੋਰ ਥੋੜ੍ਹਾ ਜਿਹਾ ਟੁਰਦੇ ਆ। ਲੈ ਜੀ, ਉਹ ਵੀਰ ਸਿੰਘ ਜੀ, ਨਾਨਕ ਵਾਲੇ ਬੋਲਾਂ ਦੀ ਫਰਮਾਇਸ਼ ਆ ਗਈ ਹੈ। ਇੱਧਰੋਂ ਨਾਨਕੀ ਬੀੜ ਦਾ ਤੁਹਾਨੂੰ ਪਤਾ ਇਹਦੀ ਚੁਧਰਾ ਆ ਇੱਥੇ। ਆ ਜਾਓ, ਕਲਿਆਣ ਸਿੰਘ ਦੀ ਫਰਮਾਇਸ਼ ਹੈ, ਆ ਜਾਓ ਜ਼ਰਾ ਬਾਬੇ ਨਾਨਕ ਵਾਲੇ ਦੋ ਬੋਲ ਸਾਨੂੰ ਸੁਣਾ ਦਿਓ। ਇੱਕ ਵਾਰੀ ਫੇਰ ਤੁਹਾਡੀਆਂ ਤਾੜੀਆਂ 'ਚ ਮੁਹੱਬਤਾਂ 'ਚ ਬੜੇ ਹੀ ਮੁਹੱਬਤੀ, ਅਗਰ ਸੈਂਟਰ 'ਚ ਆ ਕੇ ਗਾਈਏ। ਸੈਫ ਮਲੂਕ ਦੀ ਗੱਲ ਕਰ ਰਹੇ ਸੀ, ਮੈਂ ਬੜਾ ਸ਼ੌਕੀਨ ਹਾਂ ਜੀ ਸੈਫ ਮਲੂਕ ਗਾਉਣ ਦਾ ਵੀ। ਮੈਂ ਤੁਹਾਨੂੰ ਉਹਦੇ ਵੀ ਦੋ ਬੋਲ ਸੁਣਾ ਦਿੰਦਾ ਤੇ ਨਾਨਕ ਦਾ ਪੁੱਤ ਵੀ ਸੁਣਾ ਦਿੰਦਾ। ਬਹਿ ਜਾ ਮੈਂ, ਨਹੀਂ ਤੇ ਬਹਿ ਜਾਂਦੇ ਇੱਥੇ, ਥੋੜੇ ਹੋਰ ਲਾਗੇ ਹੋ ਜਾਗੇ। ਜੀ ਭਾਜੀ, ਇਹ ਤਾਂ ਅਲਗੋਜ਼ੇ ਬਣ ਗਏ। ਰਹਿਮਤ ਦਾ ਮੀਂਹ ਪਾ ਖੁਦਾਇਆ, ਤੇ ਬਾਗ ਸੁਕਾ ਕਰ ਹਰਿਆ, ਬੂਟਾ ਆਸ ਉਮੀਦ ਮੇਰੀ ਦਾ, ਜੀ ਕਰਦੇ ਮੇਵੇ ਪਰਿਆ, ਤੇ ਫਜ਼ਲ ਤੇਰੇ ਦੀ ਆਸ ਕਰੀਮਾਂ, ਤੇ ਮੈਨੂੰ ਹੋਰ ਗਰੂਰ ਨਾ ਕੋਈ, ਸਦਕਾ ਪਾਕ ਨਬੀ ਸਰਵਰ ਦਾ, ਬਖਸ਼ ਖਤਾ ਜੋ ਹੋਈ, ਸਦਕਾ ਪਾਕ ਨਬੀ ਸਰਵਰ ਦਾ, ਬਖਸ਼ ਖਤਾ ਜੋ ਹੋਈ, ਤੇ ਇੱਕ ਗੁਨਾਹ ਓ ਮੇਰੇ ਮਾਪੇ ਵੇਖਣ, ਤੇ ਮੈਨੂੰ ਦੇਵਣ ਦੇਸ਼ ਨਿਕਾਲਾ, ਲੱਖ ਗੁਨਾਹ ਮੇਰਾ ਮੌਲਾ ਵੇਖੇ, ਤੇ ਉਹ ਪਰਦੇ ਪਾਵਣ ਵਾਲਾ, ਲੱਖ ਗੁਨਾਹ ਮੇਰਾ ਅੱਲਾ ਵੇਖੇ, ਉਹ ਪਰਦੇ ਪਾਵਣ ਵਾਲਾ, ਅਜ਼ਲ ਕਰੇ ਤੇ ਥਰ ਥਰ ਕੰਬਣ, ਅਜ਼ਲ ਕਰੇ ਤੇ ਥਰ ਥਰ ਕੰਬਣ, ਇਹ ਉੱਚੀਆਂ ਸ਼ਾਨਾਂ ਵਾਲੇ, ਫਜ਼ਲ ਕਰੇ ਤੇ ਬਖਸ਼ੇ ਜਾਵਣ, ਮੈਂ ਜੈਵੀ ਮੂੰਹ ਕਾਲੇ, ਫਜ਼ਲ ਕਰੇ ਤੇ ਬਖਸ਼ੇ ਜਾਵਣ, ਮੈਂ ਜੈਵੀ ਮੂੰਹ ਕਾਲੇ, ਤੇ ਜੀਵਨ ਜੀਵਨ ਝੂਠਾ ਨਾਵਾਂ, ਤੇ ਮੌਤ ਖੜੀ
ਉੱਤੇ ਤੇਰੇ ਨਾਲੋਂ ਲੱਖ ਲੱਖ ਸੋਹਣੇ ਖਾਕ ਅੰਦਰ ਜਾ ਸੁੱਤੇ ਓ ਤੇਰੇ ਨਾਲੋਂ ਲੱਖ ਲੱਖ ਸੋਹਣੇ ਖਾਕ ਅੰਦਰ ਜਾ ਸੁੱਤੇ ਓ ਤੇ ਤੁਰ ਜਾਵਣ ਦਿਲਦਾਰ ਜਿਨ੍ਹਾਂ ਦੇ ਤੁਰ ਜਾਵਣ ਦਿਲਦਾਰ ਜਿਨ੍ਹਾਂ ਦੇ ਤੇ ਕੌਣ ਰੋਵੇ ਫਿਰ ਥੋੜਾ ਰੋਗਾਂ ਵਿੱਚੋਂ ਰੋਗ ਮੁਹੰਮਦ ਜਿਸ ਦਾ ਨਾਮ ਵਿਛੋੜਾ ਰੋਗਾਂ ਵਿੱਚੋਂ ਰੋਗ ਮੁਹੰਮਦ ਜਿਸ ਦਾ ਨਾਮ ਵਿਛੋੜਾ ਤੇ ਰੋਗਾਂ ਵਿੱਚੋਂ ਰੋਗ ਅਨੋਖਾ ਤੇ ਜਿਸ ਦਾ ਨਾਮ ਗਰੀਬੀ ਉਹ ਮੁਸ਼ਕਲ ਵੇਲੇ ਛੱਡ ਜਾਂਦੇ ਨੇ ਸਭ ਰਿਸ਼ਤੇਦਾਰ ਕਰੀਬੀ ਮੁਸ਼ਕਲ ਵੇਲੇ ਛੱਡ ਜਾਂਦੇ ਨੇ ਰਿਸ਼ਤੇਦਾਰ ਕਰੀਬੀ ਤੇ ਮੈਂ ਰੋਂਦੀ ਨੂੰ ਛੱਡ ਗਿਓ ਮਾਹੀ ਮੈਂ ਰੋਂਦੀ ਨੂੰ ਛੱਡ ਗਿਓ ਮਾਹੀ ਤੇ ਪਾ ਗਇਓ ਡੂੰਘੀਆਂ ਫਿਕਰਾਂ ਪਾਟੀ ਲੀਰ ਪੁਰਾਣੀ ਵਾਂਗੂ ਟੰਗ ਗਇਓ ਵਿੱਚ ਕਿਕਰਾਂ ਪਾਟੀ ਲੀਰ ਪੁਰਾਣੀ ਵਾਂਗੂ ਟੰਗ ਗਇਓ ਵਿੱਚ ਕਿਕਰਾਂ ਤੇ ਦੁਨੀਆ ਤੇ ਕਈ ਸੰਗਤਾਂ ਹੋਈਆਂ ਤੇ ਔੜਕ ਵਿਥਾਂ ਪਈਆਂ ਜਿੰਨਾ ਬਾਜ ਨਾ ਝੱਟ ਸੀ ਲੰਘਦਾ ਉਹ ਸ਼ਕਲਾਂ ਯਾਦ ਨਾ ਰਹੀਆਂ ਜਿੰਨਾ ਬਾਜ ਨਾ ਝੱਟ ਸੀ ਲੰਘਦਾ ਉਹ ਸ਼ਕਲਾਂ ਯਾਦ ਨਾ ਰਹੀਆਂ ਲੈ ਉਹ ਯਾਰ ਹਵਾਲੇ ਤੇਰੇ ਅੱਗੇ ਮੇਲੇ 4 ਦਿਨਾਂ ਦੇ ਮੇਲੇ 4 ਦਿਨਾਂ ਦੇ ਉਸ ਦਿਨ ਹੀ ਦਿਨ ਮੁਬਾਰਕ ਹੋ ਸੀ ਜਿਸ ਦਿਨ ਫੇਰ ਮਿਲਾਂਗੇ ਉਸ ਦਿਨ ਈਦ ਮੁਬਾਰਕ ਹੋ ਸੀ ਜਿਸ ਦਿਨ ਫੇਰ ਮਿਲਾਂਗੇ ਸ਼ੁਕਰੀਆ ਤੇ ਮੈਂ ਮੰਦਰ ਦੇ ਵਿੱਚ ਅੱਲਾ ਅੱਲਾ ਆਖਾਂਗਾ ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂਗਾ ਮੈਂ ਕਰ ਖੁਦਾ ਦੇ ਜਾ ਕੇ ਬਾਲੂ ਮੋਮਬੱਤੀਆਂ ਤੇ ਮੈਂ ਯਿਸੂ ਦੇ ਘਰ ਜਾ ਕੇ ਰੋਜ਼ਾ ਖੋਲਾਂਗਾ ਇੱਕ ਦਾ ਪਾਠ ਹੈ ਪੜਿਆ ਇੱਕ ਨੂੰ ਜਪਦਾ ਹਾਂ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਲਾਂਗਾ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਲਾਂਗਾ ਉਹ ਰੱਬ ਦਿਓ ਬੰਦਿਓ ਰੱਬ ਕਰਕੇ ਉਸ ਰੱਬ ਨੂੰ ਜਾਣੋ ਮਜ਼ਹਬੀਓ ਵੱਖਰੇਵੇਂ ਛੱਡ ਕੇ ਇੱਕ ਪਛਾਣੋ ਉਹ ਰੱਬ ਦਿਓ ਬੰਦਿਓ ਰੱਬ ਕਰਕੇ ਉਸ ਰੱਬ ਨੂੰ ਜਾਣੋ ਮਜ਼ਹਬੀਓ ਵੱਖਰੇਵੇਂ ਛੱਡ ਕੇ ਇੱਕ ਪਛਾਣੋ ਭਾਵੇਂ ਜ਼ਖਮਾਂ ਨਾਲ ਚਿਹਰਾ ਲਹੂ ਲੁਹਾਨ ਹੋਵੇ ਪਰ ਮੈਂ ਮਾਨਵਤਾ ਦੇ ਚਰਨੀ ਹੰਝੂ ਡੋਲਾਂਗਾ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ
ਔਰ ਜਾਂਦੇ ਜਾਂਦੇ ਇੱਕ ਗੱਲ ਕਿ ਆਪਾਂ ਆਪਣੀ ਪੀੜ੍ਹੀ ਹੇਠ ਸੋਟਾ ਮਾਰੀਏ। ਮੈਂ ਜਦੋਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦਾ ਜਾਂ ਇਬਾਦਤ 'ਚ ਬਹਿਨਾ ਹੈ ਨਾ, ਤਾਂ ਐਂ ਲੱਗਦਾ ਕਿ ਫਿਰ ਝੋਲੀ ਅੱਡ ਲਈ। ਚੁੱਕਣੇ ਤਾਂ ਹੱਥ ਸੀ ਸ਼ੁਕਰ ਦੇ ਵਿੱਚ, ਪਰ ਅਸੀਂ ਝੋਲੀ ਅੱਡ ਕੇ ਬਹਿ ਜਾਂਦੇ ਹਾਂ, ਹੈ ਨਾ। ਜਦ ਵੀ ਆਇਆ ਨਵੀਂ ਕੋਈ ਫਰਮੈਸ਼ ਲੈ ਆਇਆ, ਮੈਂ ਜਦ ਵੀ ਆਇਆ ਨਵੀਂ ਕੋਈ ਫਰਮੈਸ਼ ਲੈ ਆਇਆ, ਪੂਰੀ ਕਰ ਦੇ ਦਾਤਾ ਹੋਰ ਇੱਕ ਖਾਹਿਸ਼ ਲੈ ਆਇਆ। ਮੈਂ ਰੱਤੀ ਪਰ ਵੀ ਹੁੰਦਾ ਸ਼ੁਕਰ ਗੁਜ਼ਾਰ ਨਹੀਂ ਰੱਬਾ, ਮੈਂ ਹਾਂ ਲੋੜਾਂ ਦਾ ਯਾਰ ਤੇਰਾ ਯਾਰ ਨਹੀਂ ਰੱਬਾ, ਮੈਂ ਹਾਂ ਲੋੜਾਂ ਦਾ ਯਾਰ ਤੇਰਾ ਯਾਰ ਨਹੀਂ ਰੱਬਾ। ਸੋ ਲੋੜਾਂ ਤੋਂ ਉੱਠ ਕੇ ਆਪਾਂ ਸੱਚੀ ਯਾਰੀ ਵੱਲ ਨੂੰ ਤੁਰੀਏ ਤੇ ਯਾਰੀ ਦਾ ਢੋਂਗ ਕਰਨਾ ਬੰਦ ਕਰੀਏ ਜੇ ਗਰਜ਼ਾਂ 'ਚ ਹੀ ਵੜੇ ਪਏ ਆ। ਸੋ ਇੰਨੀਆਂ ਬੇਨਤੀਆਂ ਕਬੂਲ ਕਰਿਓ। ਸਾਹਿਬ ਸਾਹਿਬ ਬਹੁਤ ਸ਼ੁਕਰੀਆ, ਧੰਨਵਾਦ ਜੀ, ਧੰਨਵਾਦ। ਹਲੋ ਜੀ, ਇੱਕ ਸਰੂਰ ਦੋਸਤੋ, ਮੈਨੂੰ ਬਹੁਤਾ ਥਕਾਇਓ ਨਾ, ਮੈਂ ਨਾ ਬੜਾ ਮੇਰਾ ਗਲਾ ਵਾਵਾ, ਇਸ ਲਈ ਨਾ ਇਹ ਬਾਰ-ਬਾਰ ਕਹਿਣਾ ਨਾ ਪਵੇ। ਹਾਂ, ਤੇ ਬਹੁਤ ਮਿਹਰਬਾਨੀ। ਇੱਥੇ ਕੋਈ ਦੋ ਮੋਟੇ ਬੰਦੇ ਖੜੇ ਹੋ ਜਾਓ, ਅੱਗੇ ਲੋਕਾਂ ਨੂੰ ਨਾ ਆਉਣ ਦੇਣ, ਜਿਨ੍ਹਾਂ ਨੇ ਐਂਟਰੀ ਕਰਨੀ ਹੈ ਉੱਥੇ ਚਲੇ ਜਾਣ ਇੱਧਰੋਂ ਨਾਲ ਨਾਲ ਚੁੱਪ ਕਰਕੇ। ਇੱਥੇ ਨਾ ਕੋਈ ਕੜਮਾਸਨ ਨਾਲ ਤੁਹਾਨੂੰ ਵਧੀਆ ਨਹੀਂ ਲੱਗਦਾ ਪ੍ਰਾਹੁਣਿਆਂ ਦੇ ਸਾਹਮਣੇ ਇਸ ਤਰ੍ਹਾਂ ਲੋਕ ਆ ਜਾ ਰਹੇ ਹੁਣ ਨਾ। ਕੱਲ੍ਹ ਤੁਸੀਂ ਅਮਰ ਰਜ਼ਾ ਹੋਰਾਂ ਨੂੰ ਐਜ਼ ਏ ਮੋਡਰੇਟਰ ਉਹਨਾਂ ਦੀਆਂ ਫਿਲਮ ਐਂਡ TV ਦੇ ਹਵਾਲੇ ਨਾਲ ਗੱਲਾਂ ਸੁਣੀਆਂ। ਅੱਜ ਉਹ ਤੁਹਾਨੂੰ ਸਵਾਗਤੀ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਤੁਹਾਡੇ ਮੈਨੂੰ ਨਜ਼ਰ ਆ ਗਏ ਨੇ, ਆ ਜਾਓ। ਅਮਰ ਰਜ਼ਾ ਜੀ ਸਾਡੇ ਪੰਜਾਬੀ ਪ੍ਰਚਾਰ ਦੇ ਨਾਲ ਵੀ, ਸਾਡੇ ਸਾਰੇ ਆਰ ਦੇ ਨਾਲ ਵੀ ਜੁੜੇ ਨੇ, ਇਸੇ ਲਈ ਤੁਹਾਨੂੰ ਸਵਾਗਤੀ ਵਿਚਾਰ ਜਾਂ ਵੈਲਕਮ ਨੋਟ ਜਿਹੜਾ ਹੈ ਉਹ ਆਪਣਾ ਸਾਂਝਾ ਕਰਨਗੇ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਸਾਡੇ ਪਿਆਰੇ ਅਮਰ ਰਜ਼ਾ। ਅਸਲਾਮ ਵਾਲੇਕਮ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਯਾਰ ਭਾਈ ਹੈ ਮੇਰੇ ਕੋਲ ਖਲੋ ਕੇ, ਹੈਲੋ ਦੋਸਤਾ, ਮੈਨੂੰ ਵੈਲਕਮ ਕਰ ਲੈਂਦੇ ਯਾਰ, ਮੈਂ ਬੱਸ ਛੱਡ ਕੇ ਵਾਪਸ ਆਇਆ ਵਾਂ। ਅੱਛਾ, ਕੱਲ੍ਹ ਸਿਨੇਮਾ 'ਤੇ ਗੱਲਬਾਤ ਹੋਈ ਤੇ ਮੈਂ ਕਿਹਾ ਕਿ ਸਿਨੇਮਾ ਦੇਖਣ ਦੀ ਚੀਜ਼ ਆ, ਗੱਲਬਾਤ ਕਰਨ ਦੀ ਚੀਜ਼ ਨਹੀਂ। ਅਤੇ ਅੱਜ ਇਹਨਾਂ ਨੇ ਬਹੁਤ ਸੁਰੀਲੇ ਜਿਹੜੇ ਸਾਡੇ ਭਾਈ ਨੇ ਉਹਨਾਂ ਨੂੰ ਉਹਨਾਂ ਦਾ ਖ਼ਤਮ ਕਰਵਾ ਕੇ ਗਾਣਾ ਅਤੇ ਸੂਫੀਆਨਾ ਕਲਾਮ ਮੈਨੂੰ ਬੁਲਾ ਲਿਆ ਖੁਸ਼ ਗੱਲਾਂ ਕਰਨ ਵਾਸਤੇ। ਮੈਂ ਉਹਦੀ ਮਾਜ਼ਰਤ ਚਾਹੁੰਦਾ ਵਾਂ, ਮੈਂ ਕਬਾਬ ਛੱਡੀ ਨਹੀਂ ਬਣਨਾ ਚਾਹੁੰਦਾ ਸੀ, ਲੇਕਿਨ ਇਹਨਾਂ ਨੇ ਕਿਹਾ ਕਿ ਤੁਸੀਂ ਵੈਲਕਮ ਐਡਰੈਸ ਜਿਹੜਾ ਹੈਗਾ ਦੇਣਾ। ਅੱਜ ਕਾਨਫਰੰਸ ਦਾ ਆਲਮੋਸਟ ਆਖਰੀ ਦਿਨ ਨੇ, ਸ਼ਾਮ ਨੂੰ ਇਹ ਕਾਨਫਰੰਸ ਖ਼ਤਮ ਹੋ ਜਾਏਗੀ ਅਤੇ ਅਸੀਂ ਕੋਸ਼ਿਸ਼ ਕਰਾਂਗੇ ਅਗਲੇ ਸਾਲ ਦੁਬਾਰਾ ਜਿਹੜਾ ਹੈ ਉਹ ਇਸੇ ਤਰ੍ਹਾਂ ਦੀ ਕੋਈ ਕਾਨਫਰੰਸ ਦੁਬਾਰਾ ਤੁਹਾਡੇ ਲਈ ਅਰੇਂਜ ਕੀਤੀ ਜਾਵੇ। ਇਸ ਕਾਨਫਰੰਸ ਦੇ ਕਰਨ ਦਾ ਮਕਸਦ ਇਹ ਸੀਗਾ ਕਿ ਅਸੀਂ ਪੰਜਾਬੀ ਦੀ ਅਤੇ ਪੰਜਾਬ ਦੀ ਗੱਲ ਕਰੀਏ, ਆਪਣੇ ਸਾਨੂੰ ਜਿਹੜੇ ਮਸਾਇਲ ਦਾ ਸਾਹਮਣਾ ਹੈ ਉਹਨਾਂ ਦੀ ਗੱਲ ਕਰੀਏ। ਉਹਦੇ ਇਲਾਵਾ ਅਸੀਂ ਫਿਊਚਰ ਵਿੱਚ ਦੇਖੀਏ, ਮੁਸਤਕਬਲ ਵਿੱਚ, ਕਿ ਅਸੀਂ ਕੀ ਕਰ ਸਕਦੇ ਹਾਂ ਆਪਣੀ ਜ਼ੁਬਾਨ ਵਾਸਤੇ, ਆਪਣੇ ਸੂਬੇ ਵਾਸਤੇ। ਜ਼ੁਬਾਨ ਨੂੰ ਜੋ ਮਸਾਇਲ ਦਰਪੇਸ਼ ਨੇ, ਜੋ ਚੈਲੰਜਸ ਦਰਪੇਸ਼ ਨੇ, ਉਹ ਸਾਡੇ ਸਾਰਿਆਂ ਦੇ ਸਾਹਮਣੇ ਨੇ। ਉਹਦੇ ਇਲਾਵਾ ਜਿਹੜਾ ਇੱਕ ਜ਼ਿਆਦਾ ਵੱਡਾ ਇਸ਼ੂ ਸਾਨੂੰ ਇਸ ਟਾਈਮ ਦਰਪੇਸ਼ ਹੈਗਾ ਵਾ, ਉਹ ਸਾਡੇ ਵਾਤਾਵਰਨ ਦਾ ਜਾਂ ਮਾਹੌਲ ਦਾ ਇਸ਼ੂ ਹੈ, ਜਿਹਦੀ ਵਜ੍ਹਾ ਤੋਂ ਬਹੁਤ ਸਾਰੀਆਂ ਸਾਡੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਖ਼ਰਾਬ ਹੁੰਦੀਆਂ ਜਾ ਰਹੀਆਂ ਵਾ। ਪੰਜਾਬ ਇੱਕ ਜ਼ਰਈ ਜ਼ਮੀਨ ਹੈ, ਐਗਰੀਰੀਅਨ ਲੈਂਡ ਹੈ, ਔਰ ਅਗਰ ਇੱਥੇ ਮੌਸਮ ਸਹੀ ਨਹੀਂ ਰਹੇਗਾ ਤਾਂ ਪੰਜਾਬ ਸ਼ਾਇਦ ਐਗਰੀਕਲਚਰ ਦੇ ਬਗੈਰ ਪੰਜਾਬ ਦਾ ਕੋਈ ਵਜੂਦ ਨਹੀਂ ਹੈ। ਔਰ ਅਗਰ ਅਸੀਂ ਆਪਣੀ ਇਸ ਐਗਰੀਕਲਚਰ ਨੂੰ ਬਰਕਰਾਰ ਰੱਖਣਾ ਹੈ ਤਾਂ ਸਾਨੂੰ ਇਹਦੇ ਲਈ ਬੜੀ ਅਣਥੱਕ ਜੱਦੋ ਜਹਿਦ ਅਤੇ ਕੋਸ਼ਿਸ਼ ਕਰਨੀ ਪਏਗੀ।
ਤੇ ਕਾਨਫਰੰਸ ਦੇ ਆਖਰੀ ਦਿਨ ਵੈਲਕਮ ਕਰਦਿਆਂ ਹੋਇਆਂ ਔਰ ਆਪਣੀ ਗੱਲ ਦਾ ਇਖਤਤਾਮ ਕਰਦਿਆਂ ਹੋਇਆਂ ਮੈਂ ਇਹੀ ਕਹਿਣਾ ਚਾਹਾਂਗਾ, ਦੋਸਤਾਂ ਨੂੰ ਇਹੀ ਰਿਕੁਐਸਟ ਕਰਨਾ ਚਾਹਾਂਗਾ ਕਿ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਮਾਹੌਲੀਆਤ ਨੂੰ, ਆਪਣੇ ਵਾਤਾਵਰਨ ਨੂੰ ਬਚਾਉਣ ਲਈ ਸਟਰਗਲ ਕਰਨੀ ਚਾਹੀਦੀ ਹੈ। ਸਾਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਲੱਗਦੀਆਂ ਵਾ ਕਿ ਜ਼ਿੰਦਗੀ ਦਾ ਹਿੱਸਾ ਬਣ ਚੁੱਕੀਆਂ ਵਾ, ਉਹਨਾਂ ਤੋਂ ਜਾਨ ਛੁਡਾਉਣੀ ਚਾਹੀਦੀ ਆ। ਪਲਾਸਟਿਕ ਦਾ ਇਸਤੇਮਾਲ ਜਿਹੜਾ ਹੈ ਖ਼ਾਸ ਤੌਰ 'ਤੇ ਇਹਨੂੰ ਘੱਟ ਕਰਨਾ ਚਾਹੀਦਾ ਵਾ। ਉਹਦੇ ਇਲਾਵਾ ਅਸੀਂ ਕੁਰਾਇਰਸ ਦੇ ਉੱਤੇ, ਆਪਣੇ ਮਾਹੌਲ ਦੇ ਉੱਤੇ ਮੋਬਾਈਲ ਫੋਨ ਜਿਹੜੇ ਰਿਡੰਡੈਂਟ ਛੱਡਦੇ ਜਾ ਰਹੇ ਆ, ਖ਼ਰਾਬ ਹੁੰਦੇ ਜਾਂਦੇ ਆ, ਸੁੱਟਦੇ ਜਾਂਦੇ ਆ, ਉਹਨਾਂ ਦਾ ਇੱਕ ਬਹੁਤ ਵੱਡਾ ਗੰਦ ਇਸ ਕੁਰਾਇਰਸ 'ਤੇ ਪੈ ਗਿਆ ਵਾ ਕਿ ਹੁਣ ਇੰਨਾ ਕੁ ਪੁਰਾਣਾ ਮੋਬਾਈਲ ਇਕੱਠਾ ਹੋ ਚੁੱਕਿਆ, ਜੇ ਅਸੀਂ ਉਹਦੀ ਦੀਵਾਰ ਬਣਾਈਏ ਤਾਂ ਉਹ ਜ਼ਮੀਨ ਤੋਂ ਲੈ ਕੇ ਚੰਦ ਤੱਕ ਜਾਂਦੀ ਆ। ਇਹ ਸਾਰੀ ਟੌਕਸਿਕ ਵੇਸਟ ਹੈਗੀ ਆ, ਜਿਹਨੇ ਸਾਡੀ ਜ਼ਮੀਨ ਨੂੰ ਖ਼ਰਾਬ ਕਰਨਾ ਵਾ, ਸਾਡੇ ਬੱਚਿਆਂ ਦਾ ਮੁਸਤਕਬਲ ਭਵਿੱਖ ਜਿਹੜਾ ਹੈਗਾ ਵਾ ਉਹਨੂੰ ਖ਼ਰਾਬ ਕਰਨਾ ਵਾ। ਅਤੇ ਇਸ ਕਾਨਫਰੰਸ ਵਿੱਚ ਜਿੱਥੇ ਬਹੁਤ ਸਾਰੇ ਅਸੀਂ ਪਲੈਜਸ ਲੈ ਕੇ ਜਾਵਾਂਗੇ ਆਪਣੇ ਨਾਲ, ਬਹੁਤ ਸਾਰੇ ਅਸੀਂ ਵਾਅਦੇ ਕਰਕੇ ਆਪਣੇ ਆਪ ਨਾਲ ਜਾਵਾਂਗੇ ਕਿ ਅਸੀਂ ਪੰਜਾਬ ਲਈ, ਪੰਜਾਬੀ ਜ਼ੁਬਾਨ ਲਈ ਇਹ ਕੰਮ ਕਰਾਂਗੇ, ਉੱਥੇ ਸਾਨੂੰ ਇੱਕ ਵਾਅਦਾ ਆਪਣੇ ਆਪ ਨਾਲ ਇਹ ਵੀ ਕਰਕੇ ਅੱਜ ਉੱਠਣਾ ਚਾਹੀਦਾ ਵਾ, ਜਾਂ ਇੱਥੋਂ ਜਾਣਾ ਚਾਹੀਦਾ ਵਾ ਇਸ ਕਾਨਫਰੰਸ ਦੇ ਇਖਤਤਾਮ ਦੇ ਉੱਤੇ, ਇਹਦੇ ਖ਼ਤਮ ਹੋਣ ਦੇ ਉੱਤੇ, ਕਿ ਅਸੀਂ ਮਾਹੌਲ ਨੂੰ ਬਚਾਉਣ ਲਈ ਆਪਣਾ ਹਿੱਸਾ ਜਿੰਨਾ ਹੋ ਸਕੇ ਅਸੀਂ ਉਹਦੇ ਵਿੱਚ ਪਾਵਾਂਗੇ। ਅਸੀਂ ਅਗਰ ਬਹੁਤ ਨਹੀਂ ਤਾਂ ਖ਼ਾਸ ਤੌਰ 'ਤੇ ਉੱਧਰਲੀ ਸਾਈਡ ਦਾ ਮੈਨੂੰ ਪਤਾ ਨਹੀਂ, ਇੱਧਰਲੀ ਸਾਈਡ ਦਾ ਮੈਨੂੰ ਇਹ ਪਤਾ ਵਾ ਕਿ ਅਸੀਂ ਅਗਰ ਬੱਚੇ ਲਈ ਇੱਕ ਚਿੰਗਮ ਵੀ ਲੈਣ ਜਾਂਦੇ ਹਾਂ ਅਤੇ ਉਹਦੇ ਵਾਸਤੇ ਉਹ ਸਾਨੂੰ ਇੱਕ ਵੱਡਾ ਸਾਰਾ ਸ਼ੌਪਰ ਜਿਹੜਾ ਹੈਗਾ ਨਾ ਉਹਦੇ ਵਿੱਚ ਉਹ ਚਿੰਗਮ ਪਾ ਕੇ ਦੇ ਦਿੰਦਾ ਵਾ। ਅਗਰ ਅਸੀਂ ਸਿਰਫ ਇੱਕ ਸ਼ੌਪਰ ਨੂੰ ਵੀ ਇਨਕਾਰ ਕਰੀਏ, ਪਲਾਸਟਿਕ ਦੀ ਇੱਕ ਬੋਤਲ ਨੂੰ ਵੀ ਇਨਕਾਰ ਕਰੀਏ, ਰੀਫਿਲ ਉਹਦੀ ਜਗ੍ਹਾ 'ਤੇ ਲੈ ਲਈਏ, ਅਸੀਂ ਨਾ ਸਿਰਫ ਇਸ ਸਰਸਬਜ਼ ਧਰਤੀ ਨੂੰ ਜਿਹੜੀ ਸਦੀਆਂ ਤੋਂ ਸਰਸਬਜ਼ ਆ ਰਹੀ ਆ ਔਰ ਹੁਣ ਸਮੋਗ ਦਾ ਨਿਸ਼ਾਨਾ ਬਣ ਰਹੀ ਆ, ਹੁਣ ਦਰਖਤਾਂ ਦੀ ਕਟਾਈ ਦੀ ਵਜ੍ਹਾ ਤੋਂ ਔਰ ਰੀਅਲ ਸਟੇਟ ਦੇ ਫੈਲਣ ਦੀ ਵਜ੍ਹਾ ਤੋਂ ਜਿਹੜਾ ਹੈ ਉਹ ਸਾਨੂੰ ਫਸਲਾਂ ਉਗਾਉਣੀਆਂ ਆਹਿਸਤਾ ਆਹਿਸਤਾ ਮੁਸ਼ਕਿਲ ਹੋ ਜਾਣਗੀਆਂ। ਸਾਨੂੰ ਉਹਦੇ ਬਚਾਉਣ ਦਾ ਇੱਕ ਪਲੈਜ ਜਿਹੜਾ ਹੈਗਾ ਉਹ ਵੀ ਕਰਨਾ ਚਾਹੀਦਾ ਵਾ। ਅਤੇ ਇਹੀ ਮੇਰਾ ਤੁਹਾਡੇ ਨਾਲ ਦਰਖਾਸਤ ਦੀ ਇਹੀ ਬੇਨਤੀ ਸੀ ਔਰ ਉਮੀਦ ਆ ਕਿ ਤੁਸੀਂ ਅੱਜ ਦਾ ਦਿਨ ਵੀ ਜਿਹੜੇ ਸਾਡੇ ਇਵੈਂਟਸ ਨੇ, ਗੁਫ਼ਤਗੂ ਨੇ, ਉਹਨਾਂ ਨੂੰ ਭਰਪੂਰ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਤੁਹਾਡਾ ਮਨੋਰੰਜਨ ਕਰਨਗੇ, ਤੁਸੀਂ ਉਹਨੂੰ ਇੰਜੋਏ ਕਰੋਗੇ। ਬਹੁਤ ਸ਼ੁਕਰੀਆ। ਬਹੁਤ ਅੱਛੇ, ਬੜੀ ਧਿਆਨ ਜੋ ਗੱਲ ਕੀਤੀ ਹੈ ਅਮਰ ਰਜ਼ਾ ਹੋਰਾਂ, ਮੈਂ ਉਹਦੇ 'ਤੇ ਹੁਣ ਅੱਗੋਂ ਗੱਲ ਨਹੀਂ ਕਰਨੀ ਕਿਉਂਕਿ ਉਹ ਤਾਂ ਹੋ ਗਈ। ਹੁਣ ਆਹੋ ਹੀ ਗੱਲ ਹੈ, ਕਹਿੰਦਾ ਉਹ ਤਾਂ ਹੋ ਗਈ। ਉਹ ਜਿਵੇਂ ਅਮਾਨਤ ਚਾਨੀ ਸਾਡੇ ਕਮੇਡੀਅਨ, ਉਹ ਕਹਿੰਦਾ ਇੱਕ ਵਾਰੀ ਕਹਿੰਦਾ ਮੈਂ ਸਹਿਰੀ ਵੇਲੇ, ਸਹਿਰੀ ਦਾ ਮਤਲਬ ਉਹਦਾ ਸਵੇਰੇ ਸਵੇਰੇ ਜਦੋਂ ਅਸੀਂ ਰੋਜ਼ਾ ਰੱਖਦੇ ਉਹਦਾ ਖਾਸ ਟਾਈਮ ਹੁੰਦਾ, ਉਹਦੇ 1 ਮਿੰਟ ਵੀ ਉੱਤੇ ਨਹੀਂ। ਸਹਿਰੀ ਯਾਰ ਰੋਜ਼ਿਆਂ 'ਚ ਆ, ਸਰਗੀ ਤੇ ਹਰ ਦਿਨ ਹੁੰਦੀ ਆ ਮਰੇ। ਉਹ ਕਹਿੰਦਾ ਇੱਕ ਵਾਰੀ ਕਹਿੰਦਾ ਮੈਂ ਸਹਿਰੀ ਵੇਲੇ ਰੋਜ਼ੇ ਰੱਖ, ਸਹਿਰੀ ਵੇਲੇ ਸਮੋਸੇ ਲਾ ਲੈ, ਸਮੋਸਿਆਂ ਦੀ ਰੇਹੜੀ ਲਾ ਲੈ। ਇੱਕ ਵਾਰੀ ਕਹਿੰਦਾ ਮੈਂ ਸਹਿਰੀ ਵੇਲੇ ਸਮੋਸੇ ਲਾ ਲੈ, ਕਿਸੇ ਮੈਨੂੰ ਕਿਹਾ ਤੂੰ ਇਹ ਕੀ ਕੀਤਾ? ਕਹਿੰਦਾ ਹੁਣ ਤੇ ਮੈਂ ਲਾ ਲਏ। ਹੁਣ ਤੇ ਹੋ ਗਈ ਗੱਲ, ਨਿਕਲ ਆਈ ਗੱਲ ਨੂੰ। ਥੋੜ੍ਹਾ ਜਿਹਾ ਇਸ ਲਈ ਥੋੜ੍ਹਾ ਜਿਹਾ ਮੁਸਕਾਨ ਤੁਹਾਡੇ ਚਿਹਰਿਆਂ 'ਤੇ ਲਿਆਉਣ ਦੀ ਕੋਸ਼ਿਸ਼ ਹੁੰਦੀ ਹੈ ਕਿ ਤੁਸੀਂ ਕਿਸੇ ਤਰ੍ਹਾਂ ਵੀ ਕਿਸੇ ਥਕੇਵੇਂ 'ਚ ਨਾ ਜਾਓ। ਅਤੇ ਹੁਣ ਅੱਗੇ ਜਿਨ੍ਹਾਂ ਜੀਆਂ ਅਤੇ ਜਿਨ੍ਹਾਂ ਨੇ ਲੋਕ ਪੱਖੀ ਕੰਮ ਕੀਤਾ, ਲੋਕਾਂ ਦੀ ਜਾਗਰਤੀ ਲਈ, ਲੋਕਾਂ ਦੀ ਜ਼ਿਹਨੀ ਫਿਕਰ ਦੀ ਤਰੱਕੀ ਵਾਸਤੇ ਕੰਮ ਕੀਤਾ, ਉਹਨਾਂ ਨੂੰ ਜਿਉਣ ਜੋਗਾ ਬਣਾਉਣ ਲਈ ਕੰਮ ਕੀਤਾ, ਉਹ ਮਾਣਯੋਗ ਸਵਰਨ ਸਿੰਘ ਪੰਗੂ ਜੀ, ਉਹ ਸਾਡੇ ਉਚੇਚੇ ਪ੍ਰਾਹੁਣੇ ਨੇ। ਮੈਂ ਉਹਨਾਂ ਨੂੰ, ਉਹ ਐਜੂਕੇਸ਼ਨਿਸਟ ਨੇ ਔਰ ਉਹਨਾਂ ਨੇ ਬੜਾ ਇੱਕ ਤਰ੍ਹਾਂ ਐਜੂਕੇਸ਼ਨ ਰਾਹੀਂ ਬੜੀ ਇੱਕ ਸਾਡੀ ਨਵੀਂ ਪੀੜ੍ਹੀ ਨੂੰ ਇੱਕ ਜਾਗ ਲਾਉਣ ਦਾ ਇੱਕ ਯਤਨ ਕੀਤਾ। ਅਤੇ ਸਾਰੀਆਂ ਮੁਹੱਬਤਾਂ 'ਚ ਗੁਰਪ੍ਰੀਤ ਪੰਗੂ ਜੀ ਤੁਸੀਂ ਵੀ ਇਹਨਾਂ ਦੇ ਨਾਲ ਹੀ ਸਮਝੋ ਕਿਉਂਕਿ ਉਮਰਾਂ ਦਾ ਤੁਹਾਡਾ ਸਾਥ ਹੈ। ਅਤੇ ਮਾਣਯੋਗ ਸਵਰਨ ਸਿੰਘ ਪੰਗੂ ਜੀ ਹੋਰਾਂ ਦੇ ਵਿਚਾਰ ਸੁਣਨੇ, ਉਹਨਾਂ ਦਾ ਪਿਆਰ ਸੁਣਨੇ। ਬਿਸਮਿਲ੍ਲਾ ਜੀ। ਤਾੜੀਆਂ ਤਾੜੀਆਂ ਜੀ। ਯਾਰ ਜਿਹੜੇ ਸਾਡੇ ਇੱਥੇ ਦੇ ਜੀ ਨੇ ਨਾ, ਆਪਣੇ ਜਿਹੜੇ ਮਤਲਬ ਬਹੁਤ ਸੋਹਣੇ ਬਣ ਕੇ ਆਏ ਨੇ, ਉਹ ਇਸ ਤੋਂ ਵੀ ਸੋਹਣੇ ਬਣ ਜਾਓ ਤੇ ਪ੍ਰਾਹੁਣਿਆਂ ਨੂੰ ਜਗ੍ਹਾ ਜ਼ਰੂਰ ਦਿਓ। ਮੈਂ ਭਾਰਤ ਦੇ ਪੰਜਾਬ ਸੂਬੇ ਤੋਂ ਆਇਆ, ਉਹਦੇ 'ਚ ਜ਼ਿਲ੍ਹਾ ਰੂਪਨਗਰ ਹੈ ਅਤੇ ਰੂਪਨਗਰ ਦੇ ਵਿੱਚ ਚਮਕੌਰ ਸਾਹਿਬ ਹੈ।
ਬੜੀ ਇਤਿਹਾਸਕ ਧਰਤੀ ਹੈਗੀ ਹੈ ਸਿੱਖ ਇਤਿਹਾਸ ਦੇ ਵਿੱਚ, ਖਾਸ ਕਰਕੇ ਉੱਥੇ ਜਾਂ ਉਸ ਇਲਾਕੇ ਦੇ ਵਿੱਚ ਮੈਂ ਆਪਣੇ ਕੰਮਾਂ ਕਰਕੇ ਜਾਣਿਆ ਜਾਂਦਾ। ਮੇਰੇ ਕੰਮ ਜ਼ਿਆਦਾ ਸਿੱਖਿਆ ਦੇ ਵਿੱਚ ਨੇ, ਪਰ ਜਦੋਂ ਮੈਂ ਵਿਸ਼ਵ ਦੇ ਵਿੱਚ ਜਾਣਿਆ ਜਾਂਦਾ ਤਾਂ ਮੈਂ ਇਸ ਕਰਕੇ ਜਾਣਿਆ ਜਾਂਦਾ ਹੈ ਕਿ ਮੈਂ ਗੁਰਪ੍ਰੀਤ ਕੌਰ ਦਾ ਪਤੀ ਹਾਂ। ਸੋ ਇਹਦੇ 'ਚ ਮੈਨੂੰ ਨਾ ਕੋਈ ਹਾਨੀ ਵਾਲੀ ਗੱਲ ਨਹੀਂ ਲੱਗਦੀ, ਮੈਨੂੰ ਮਾਣ ਹੁੰਦਾ ਇਸ ਗੱਲ 'ਤੇ। ਤੇ ਕੁਛ ਮੈਨੂੰ ਇਸ ਤਰ੍ਹਾਂ ਵੀ ਲੱਗਦਾ ਹੈਗਾ, ਗੁਰਪ੍ਰੀਤ ਭੰਗੂ ਹੋਈ ਨਾਲ ਮਲਕੀਤ ਰੌਣੀ ਬੈਠਾ ਹੈ, ਵੀ ਜਿਵੇਂ ਨਾ ਇਹ ਵੱਡੇ ਵੱਡੇ ਸ਼ਿਪ ਹੋਣ ਤੇ ਮੈਂ ਤਾਂ ਇੱਕ ਮੇਖ ਹੈ ਜਿਹੜੀ ਇਹਨਾਂ ਦੇ ਨਾਲ ਨਾ ਤਰ ਰਹੀ ਹਾਂ। ਇੱਕ ਅਗਲੀ ਗੱਲ ਇਹ ਹੈ, ਵੀਰ ਸਿੰਘ ਜੀ ਕਹਿੰਦੇ ਨੇ ਤੁਸੀਂ ਡਰੋ ਨਾ ਫੜਿਆ ਹੋਇਆ ਹੈ। ਭਾਵੇਂ ਫਿਲਮਾਂ ਦੇ ਵਿੱਚ ਉਹਨਾਂ ਦੇ ਜਿਹੋ ਜਿਹੇ ਮਰਜ਼ੀ ਰੋਲ ਨੇ, ਪਰ ਘਰ ਦੇ ਵਿੱਚ ਉਸ ਤਰ੍ਹਾਂ ਦਾ ਰੋਲ ਨਹੀਂ ਹੈਗਾ। ਨਹੀਂ, ਉਹ ਸ਼ਿਪ ਨੂੰ ਵੀ ਮੇਖ ਨਹੀਂ ਫੜਿਆ ਹੁੰਦਾ ਹੈ। ਬਿਲਕੁਲ। ਤੇ ਬਸ ਇਸ ਤਰ੍ਹਾਂ ਦਾ ਹੀ ਜਿਹੜਾ ਕੁਛ ਸਬੱਬ ਹੈਗਾ ਇੱਥੇ ਆਉਣ ਦਾ ਬਣਿਆ ਹੈਗਾ। ਆਪਾਂ ਪਿਛਲੇ 2-3 ਦਿਨ ਤੋਂ ਇੱਥੇ ਬੈਠੇ ਹਾਂ ਤੇ ਇੱਥੇ ਵਾਰ-ਵਾਰ ਅਸੀਂ ਗੱਲ ਕਰਦੇ ਹਾਂ, ਜਦੋਂ ਵੀ ਸਾਡੇ ਮੂਹਰੇ ਮੀਡੀਆ ਆਉਂਦਾ ਹੈ ਕਿ ਤੁਸੀਂ ਕਿਵੇਂ ਮਹਿਸੂਸ ਕਰਦੇ ਹੋ। ਮੈਂ ਨਹੀਂ, ਮੇਰੇ ਨਾਲ ਜਿੰਨੇ ਆਏ ਨੇ, ਪਹਿਲਾਂ ਆਏ ਨੇ ਜਾਂ ਅੱਗੇ ਵਾਸਤੇ ਆਉਣਗੇ, ਉਹ ਸਾਰੇ ਇਹੋ ਹੀ ਕਹਿੰਦੇ ਨੇ ਵੀ ਤੁਹਾਡੀ ਜਿਹੜੀ ਮੁਹੱਬਤ ਹੈ ਲਾਹੌਰੀਆਂ ਦੀ ਜਾਂ ਪਾਕਿਸਤਾਨੀਆਂ ਦੀ, ਉਹ ਬਹੁਤ ਜ਼ਿਆਦਾ ਹੈਗੀ ਆ। ਹਾਲਾਂਕਿ ਤੁਸੀਂ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਘੁੰਮਦੇ ਹੋ, ਮੈਂ ਵੀ ਕੁਛ ਦੇਸ਼ਾਂ ਦੇ ਵਿੱਚ ਘੁੰਮਦਾ। ਜਦੋਂ ਵੀ ਅਸੀਂ ਉਹਨਾਂ ਦੀਆਂ ਧਰਤੀਆਂ 'ਤੇ ਗਏ ਹਾਂ ਜਾਂ ਜਾਣਾ ਵੀ ਪਊਗਾ, ਉਹ ਜਿਹੜੀ ਖਿੱਚ ਹੈਗੀ ਆ ਉਹ ਉਸ ਤਰ੍ਹਾਂ ਦੀ ਨਹੀਂ ਹੈਗੀ ਆ। ਜਹਾਜ਼ ਆਪਣੇ ਆਪ ਲੈ ਜਾਂਦੇ ਨੇ, ਪਰ ਆਹ ਜਿਹੜੀ ਇੱਕ ਦੁੱਤੀ ਖਿੱਚ ਹੈਗੀ ਆ ਨਾ ਸਾਡੀਆਂ ਧਰਤੀਆਂ ਦੀ ਇੱਕ ਦੂਜੇ ਪ੍ਰਤੀ, ਇਹ ਮੈਂ ਸਮਝ ਨਹੀਂ ਸਕਿਆ। ਪਰ ਇੱਕ ਗੱਲ ਮੈਨੂੰ ਸਵੇਰੇ ਸਮਝ ਆਈ ਹੈ, ਉਹ ਇਹ ਹੈ ਕਿ ਅਸੀਂ ਉਹ ਪੀੜ੍ਹੀ ਹੈ ਜਿਨ੍ਹਾਂ ਨੇ ਅੱਜ ਤੋਂ ਪਹਿਲਾਂ ਸਾਡੇ ਜਿਹੜੇ ਫੋਰਫਾਦਰ, ਸਾਡੇ ਜਿਹੜੇ ਬਾਪੂ, ਸਾਡੇ ਜਿਹੜੇ ਦਾਦੇ ਹੋਏ ਹੈ, ਜਿਹੜੀਆਂ ਉਹਨਾਂ ਦੇ ਕੋਲੋਂ ਖਰਾਮੀਆਂ 1947 ਦੇ ਵਿੱਚ ਹੋਈਆਂ ਨੇ, ਜਿਵੇਂ ਸਾਡੀ ਪੀੜ੍ਹੀ ਇੱਕ ਦੂਜੇ ਨੂੰ ਗਲ ਲਾ ਕੇ ਉਹ ਪਛਤਾਵਾ ਜ਼ਾਹਰ ਕਰ ਰਹੀ ਹੋਵੇ। ਤੇ ਇਹਦੇ ਵਿੱਚੋਂ ਹੀ ਇਹ ਸਾਰਾ ਕੁਝ ਨਿਕਲਦਾ ਹੈ ਕਿ ਤੁਸੀਂ ਸਾਨੂੰ ਗਲ ਲਾਉਂਦੇ ਹੋ, ਅਸੀਂ ਤੁਹਾਨੂੰ ਗਲ ਲਾਉਂਦੇ ਹਾਂ। ਤੇ ਹਮੇਸ਼ਾ ਇੱਕ ਕਾਮਨਾ ਵੀ ਨਿਕਲਦੀ ਹੈਗੀ ਹੈ ਕਿ ਸਾਡੇ ਆਉਣ ਜਾਣ ਦੀ ਜਿਹੜੀ ਵਿਧੀ ਹੈਗੀ ਹੈ ਇਹ ਸਰਲ ਹੋ ਸਕੇ। ਜਿਵੇਂ ਕੱਲ੍ਹ ਇੱਥੇ ਗੱਲ ਕੀਤੀ ਗਈ ਹੈ ਪੰਜਾਬੀ ਦੀ, ਆਪਾਂ 3 ਦਿਨ ਤੋਂ ਪੰਜਾਬੀ ਦੀ ਹੀ ਗੱਲ ਕਰਦੇ ਆ। ਸਰਕਾਰ ਦੇ ਨੁਮਾਇੰਦੇ ਵੀ ਆਏ ਸੀ, ਉਹਨਾਂ ਨੇ ਇਹ ਕਿਹਾ ਸੀ ਕਿ ਇਹ ਜਿਹੜਾ ਫਿਕਰ ਹੈ ਸਾਡਾ ਰਹੇਗਾ, ਹੁਣ ਤੋਂ ਅਸੀਂ ਜਿਹੜੀ ਪੰਜਾਬੀ ਹੈਗੀ ਹੈ ਉਹ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਸ਼ੁਰੂ ਕਰਾਂਗੇ। ਇਸੇ ਤਰ੍ਹਾਂ ਮੈਂ ਇਹ ਚਾਹੁੰਦਾ ਕਿ ਸਾਡੀ ਜਿਹੜੀ ਵੀਜ਼ਾ ਪ੍ਰਣਾਲੀ ਹੈਗੀ ਹੈ ਉਹ ਵੀ ਬੜੀ ਸੌਖੀ ਤੇ ਬੜੀ ਸਰਲ ਹੈ, ਉਹ ਜਿਹੜੀ ਹੋਣੀ ਚਾਹੀਦੀ ਹੈਗੀ ਆ। ਤੇ ਉਸ ਤੋਂ ਬਾਅਦ ਆਪਾਂ ਪੰਜਾਬੀ ਦੀ ਜਿਹੜੀ ਗੱਲ, ਸਾਡੀ ਕਿਹਾ, ਮੇਰੀ ਨਹੀਂ ਕਿਹਾ, ਦੋਵੇਂ ਪਾਸੇ ਦੀ ਗੱਲ। ਜਿਵੇਂ ਆਪਾਂ ਪੰਜਾਬੀ ਦੀ ਗੱਲ ਕਰਦੇ ਹਾਂ, ਪੰਜਾਬੀ ਸਾਡੇ ਵੀ ਸਕੂਲਾਂ ਦੇ ਵਿੱਚ ਲੱਗੀ ਆ, ਸਾਡੇ ਵੀ ਕਾਲਜਾਂ ਦੇ ਵਿੱਚ ਲੱਗੀ ਹੈਗੀ ਆ। ਸਾਡਾ ਪਹਿਲਾਂ ਜਦੋਂ ਸਕੂਲ 'ਚ ਜਾਂਦੇ ਹਾਂ ਸਾਡਾ ਕਾਇਦੇ ਦੇ ਨਾਲ ਵਾਹ ਪੈਂਦਾ ਹੈਗਾ, ਪਰ ਅੱਜ ਕੁਛ ਇਸ ਤਰ੍ਹਾਂ ਦਾ ਵੀ ਮਾਹੌਲ ਬਣ ਚੁੱਕਿਆ ਪੰਜਾਬ ਦੇ ਵਿੱਚ ਕਿ ਪੰਜਾਬੀ ਨੂੰ ਅਵਾਰਾਂ ਦੀ ਭਾਸ਼ਾ ਸਮਝ ਲਿਆ ਗਿਆ ਹੈ। ਅਤੇ ਬਹੁਤ ਸਾਰੇ ਪੰਜਾਬ ਦੇ ਵਿੱਚ ਹੀ, ਸਾਡੇ ਪੰਜਾਬ ਦੇ ਵਿੱਚ ਵੀ ਇਹੋ ਜਿਹੇ ਸਕੂਲ ਹੈ ਪੰਜਾਬ ਦੇ ਵਿੱਚ ਸਥਿਤ ਨੇ, ਪਰ ਜਿੱਥੇ ਕੋਈ ਪੰਜਾਬੀ ਟੀਚਰ ਬੋਲਦਾ ਹੈ ਜਾਂ ਬੱਚਾ ਬੋਲਦਾ ਹੈ, ਇੱਕ ਸਪੈਸ਼ਲ ਕਿਸਮ ਦਾ ਉਹਨਾਂ ਨੇ ਪਟਾ ਬਣਾਇਆ ਹੋਇਆ ਅਤੇ ਉਹਦੇ ਗਲ 'ਚ ਪਾ ਦਿੰਦੇ ਆ। ਜੇ ਉਹ ਕਿਤੇ ਦੇਖਦੇ ਕੋਈ ਪੰਜਾਬੀ ਬੋਲਦਾ ਤਾਂ ਕਿ ਇਹਨੂੰ ਸਾਰਾ ਦਿਨ ਇਹ ਅਹਿਸਾਸ ਰਹੇ ਕਿ ਉਹ ਕੋਈ ਗੁਨਾਹ ਕਰ ਚੁੱਕਿਆ ਹੈਗਾ। ਮਤਲਬ ਫਿਰ ਕੋਈ ਕਾਇਦੇ ਤਾਂ ਸਾਡੇ ਵੀ ਲੱਗੇ ਆ, ਸਾਡੇ ਸਿਲੇਬਸ ਵਿੱਚ ਵੀ ਪੰਜਾਬੀ ਹੈਗੇ ਆ। ਸੋ ਮੇਰੇ ਕਹਿਣ ਤੋਂ ਭਾਵ ਕਿ ਸਾਨੂੰ ਕੁਛ ਇਸ ਤਰ੍ਹਾਂ ਦਾ ਵੀ ਕਰਨਾ ਚਾਹੀਦਾ ਹੈ ਕਿ ਪੰਜਾਬੀ ਜੇ ਅਸੀਂ ਅਪਣਾਉਣੀ ਹੈ ਤਾਂ ਇਹਨੂੰ ਸੱਚੀਓ ਅਪਣਾਈਏ, ਅਤੇ ਪੰਜਾਬੀ ਹੀਣਤਾ ਦੀ ਭਾਸ਼ਾ ਜਿਹੜੀ ਉਹ ਨਹੀਂ ਰਹਿਣੀ ਚਾਹੀਦੀ। ਉਸ ਤੋਂ ਬਾਅਦ ਕੱਲ੍ਹ ਅਸੀਂ ਸ਼ਾਦਮਾਨ ਚੌਕ ਗਏ ਹੈਗੇ ਹਾਂ, ਅਤੇ
ਸਾਡੇ ਸ਼ਹੀਦਾਂ ਮਰੀਦਾਂ ਨੇ ਕੀ ਸੋਚਿਆ ਸੀਗਾ। ਮਤਲਬ ਇਹੀ ਹੈ, ਜਦੋਂ ਅਸੀਂ ਭਗਤ ਸਿੰਘ ਦੀ ਫਿਲਾਸਫੀ ਨੂੰ ਪੜ੍ਹਦੇ ਹਾਂ ਕਿ ਉਹ ਇਹੋ ਹੀ ਚਾਹੁੰਦਾ ਸੀ ਕਿ ਬੰਦੇ ਹੱਥੋਂ ਜਿਹੜੀ ਬੰਦੇ ਦੀ ਲੁੱਟ ਹੈਗੀ ਆ ਉਹ ਖਤਮ ਹੋਣੀ ਚਾਹੀਦੀ ਹੈਗੀ ਆ। ਅਸੀਂ ਉੱਥੇ ਗਏ ਹਾਂ, ਉਸ ਧਰੋਹਰ ਨੂੰ, ਉਹ ਵਿਰਾਸਤ ਨੂੰ ਜਿਹੜੀ ਕਿ ਬਚਾ ਕੇ, ਭਾਵੇਂ ਉਹਦੇ ਨਾਲ ਦੁੱਖ ਜੁੜਿਆ ਹੋਇਆ, ਪੀੜ ਜੁੜੀ ਹੋਈ ਹੈਗੀ ਹੈ, ਉਹ ਬਚਾ ਕੇ ਰੱਖਣੀ ਚਾਹੀਦੀ ਸੀ। ਪਰ ਨਵ ਨਿਰਮਾਣ ਨੇ ਉਹ ਜਿਹੜੀ ਸਾਡੀ ਧਰੋਹਰ ਹੈ ਖੋਲੀ, ਅਤੇ ਉੱਥੇ ਇੱਕ ਚੌਕ ਬਣਿਆ ਹੋਇਆ ਸ਼ਾਦਮਾਨ ਚੌਕ। ਅਸੀਂ ਉੱਥੇ ਕੱਲ ਫੁੱਲ ਪੱਤੀਆਂ ਵੀ ਰੱਖ ਕੇ ਆਏ ਹਾਂ, ਸਿਜਦਾ ਵੀ ਕਰਕੇ ਆਏ ਹਾਂ, ਸ਼ਹੀਦਾਂ ਨੂੰ ਅਸੀਂ ਅਮਰ ਰਹੋ ਵੀ ਕਹਿ ਕੇ ਆਏ ਹੈਗੇ ਹਾਂ। ਪਰ ਨਾਲ ਥੋੜ੍ਹਾ ਜਿਹਾ ਉੱਥੇ ਦੇਖ ਕੇ ਦੁੱਖ ਹੋਇਆ, ਸਫਾਈ ਪੱਖੋਂ ਦੇਖ ਕੇ ਵੀ ਦੁੱਖ ਹੋਇਆ। ਇਹ ਵੀ ਦੁੱਖ ਹੋਇਆ ਕਿ ਉੱਥੇ ਕੋਈ ਮਾਮੂਲੀ ਇੱਕ ਫੱਟੀ ਵੀ ਨਹੀਂ ਸੀ ਲੱਗੀ ਹੋਈ ਕਿ ਇਸ ਧਰਤੀ ਦੀ ਮਹੱਤਤਾ ਕੀ ਹੈ, ਮਹਾਨਤਾ ਕੀ ਹੈ, ਇਹਦਾ ਇਤਿਹਾਸ ਕੀ ਹੈ। ਸੋ ਇਹ ਸਵਾਲ ਮੇਰਾ ਤੁਹਾਨੂੰ, ਜਿਹੜੇ ਲਾਹੌਰ ਦੇ ਵਿੱਚ ਰਹਿੰਦੇ ਹੈਗੇ ਆ, ਤੁਸੀਂ ਜੋ ਵੀ ਹੈਗੇ, ਚਾਹੇ ਪੰਜਾਬੀ ਹੋ, ਚਾਹੇ ਸਿੰਧੀ ਹੋ, ਚਾਹੇ ਕਿਸੇ ਵੀ ਤੁਸੀਂ ਇਲਾਕੇ ਤੋਂ ਆਏ ਹੋ, ਜ਼ਰੂਰ ਉਸ ਜਿਹੜੀ ਜਗ੍ਹਾ ਦੀ ਹੈਗੀ ਪਛਾਣ ਹੈਗੀ ਹੈ, ਉਹ ਜਿਹੜੀ ਉੱਥੇ ਕੋਈ ਹੋਣੀ ਚਾਹੀਦੀ ਹੈਗੀ ਆ, ਕੁਛ ਉੱਥੇ ਲੱਗਣਾ ਚਾਹੀਦਾ ਹੈਗਾ। ਉਸ ਤੋਂ ਬਾਅਦ ਅਸੀਂ ਗੁਰੂ ਘਰ ਗਏ ਹੈਗੇ ਆ। ਉੱਥੇ 1606 ਈਸਵੀ ਦੇ ਵਿੱਚ ਜੋ ਉੱਥੇ ਅਤਿਆਚਾਰ ਹੋਇਆ, ਉਹ ਘਟਨਾ ਅਸੀਂ ਦੇਖੀ ਹੈ। ਸ਼੍ਰੀ ਗੁਰੂ ਅਰਜਨ ਦੇਵ ਸੀਗੇ, ਸਿੱਖਾਂ ਦੇ 5ਵੇਂ ਗੁਰੂ, ਕਿਵੇਂ ਉਹਨਾਂ ਨੂੰ ਉਸ ਸਮੇਂ ਦੇ ਜਿਹੜੇ ਹਾਕਮਾਂ ਨੇ ਤੱਤੀ ਤਵੀ ਦੇ ਉੱਤੇ ਬਿਠਾਇਆ ਅਤੇ ਉਹਨਾਂ ਨੂੰ ਸ਼ਹੀਦ ਕੀਤਾ। ਉਹ ਸਾਰੀਆਂ ਯਾਦਾਂ ਸਾਡੇ ਦੋਹਾਂ ਪੰਜਾਬਾਂ ਦੇ ਵਿੱਚ ਹੈਗੀਆਂ ਨੇ, ਜਿਹਦੇ ਕਰਕੇ ਸਾਡੀ ਤਾਂ ਅਰਦਾਸ ਦੇ ਵਿੱਚ ਵੀ ਇਹ ਆਉਂਦਾ ਕਿ ਸਾਨੂੰ ਨਨਕਾਣਾ ਸਾਹਿਬ ਦੇ ਜਿਹੜੇ ਦਰਸ਼ਨ ਦਿਦਾਰੇ ਹੈਗੇ, ਜਿਹੜੇ ਉਹ ਹੋਣੇ ਚਾਹੀਦੇ। ਅੱਜ ਤੱਕ ਅਸੀਂ ਇਹ ਕਹੀ ਜਾਂਦੇ ਹਾਂ, ਭਾਵੇਂ ਕਰਤਾਰਪੁਰ ਸਾਹਿਬ ਖੁੱਲ੍ਹ ਗਿਆ ਜਾਂ ਕਿਸੇ ਨਾ ਕਿਸੇ ਢੰਗ ਦੇ ਨਾਲ ਅਸੀਂ ਇੱਧਰ ਉੱਧਰ ਹੁੰਦੇ ਹੈਗੇ ਹਾਂ। ਸੋ ਇੱਕ ਬੜੀ ਵੱਡੀ ਵਿਰਾਸਤ ਹੈਗੀ ਹੈ ਸਾਡੀ, ਜਿਹੜੀ ਕਿ ਅਸੀਂ ਉੱਥੇ ਸਿਜਦੇ ਕਰਦੇ ਹਾਂ। ਤੁਹਾਡੇ ਵੀ ਜਿਹੜੇ ਉਸ ਚੜ੍ਹਦੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਥਾਵਾਂ ਹੈਗੀਆਂ, ਉੱਥੇ ਤੁਸੀਂ ਆਓ ਜਾਓ, ਇੱਧਰ ਅਸੀਂ ਆਈਏ ਜਾਈਏ, ਇਸ ਤਰ੍ਹਾਂ ਦਾ ਕੁਛ ਹੁੰਦਾ ਰਹਿਣਾ ਚਾਹੀਦਾ ਹੈਗਾ। ਅਤੇ ਉਸ ਤੋਂ ਅਗਲੀ ਜਿਹੜੀ ਗੱਲ ਹੈਗੀ ਹੈ, ਜਿਵੇਂ ਅਸੀਂ ਅਫਜ਼ਲ ਸਾਹਿਰ ਇੱਥੇ ਖੜ੍ਹੇ ਸੀਗੇ, ਅਸੀਂ ਤਾਂ YouTube ਦੇ ਵਿੱਚ ਹੀ ਇਹਨਾਂ ਨੂੰ ਸੁਣਿਆ ਹੈਗਾ, ਅਤੇ ਇੱਥੇ ਆ ਕੇ ਜਦੋਂ ਇਹਨਾਂ ਨੂੰ ਦੇਖਿਆ ਬੜਾ ਚੰਗਾ ਲੱਗਾ। ਇਹ ਉਸ ਵੰਡ ਦੀ ਵੀ ਗੱਲ ਬੜੇ ਦਰਦਨਾਕ ਢੰਗ ਦੇ ਨਾਲ ਕਰਦੇ ਨੇ। ਸ਼ਾਇਦ ਇਹਨਾਂ ਦੇ ਪੁਰਖੇ ਵੀ ਉੱਧਰੋਂ ਇੱਧਰ ਆਏ ਸੀਗੇ, ਉਹ ਦਰਦ ਇਹਨਾਂ ਨੇ ਹੰਢਾਇਆ ਸੀਗਾ। ਸੋ ਇੱਥੇ ਜਦੋਂ ਅਸੀਂ ਆਏ ਹਾਂ, ਇਹ ਵੀ ਚਾਹੁੰਦੇ ਹਾਂ ਕਿ ਮੁੜ ਕੇ ਧਰਤੀ ਦੇ ਕਿਸੇ ਟੁਕੜੇ 'ਤੇ, ਭਾਵੇਂ ਕਿ ਦੂਸਰੇ ਵਿਸ਼ਵ ਯੁੱਧ ਦੇ ਵਿੱਚ ਬਹੁਤ ਬਦਤਮੀਜ਼ੀ ਕੀਤੀ ਗਈ ਹੈ, ਉਸ ਤੋਂ ਬਾਅਦ ਅੱਜ ਵੀ ਕਿਤੇ ਨਾ ਕਿਤੇ, ਭਾਵੇਂ ਉਹ ਯੂਕਰੇਨ ਹੈਗੀ ਹੈ, ਭਾਵੇਂ ਉਹ ਫਲਸਤੀਨ ਹੈਗਾ, ਬਹੁਤ ਕੁਛ ਵਾਪਰ ਰਿਹਾ ਹੈਗਾ। ਕੱਲ੍ਹ ਜਦੋਂ ਇੱਥੇ ਗੱਲ ਹੋ ਰਹੀ ਸੀ ਨਾ ਸਿਨੇਮੇ 'ਤੇ, ਮਲਕੀਤ ਰੌਣੀ ਹੋਰਾਂ ਨੇ ਇੱਕ ਗੱਲ ਕਹੀ ਸੀ ਕਿ ਜਦੋਂ ਵੀ ਸਿਨੇਮਾ ਖਤਮ ਹੁੰਦਾ, ਜੋ ਸਿਨੇਮਾ ਚੱਲਦਾ ਰਿਹਾ, ਅਖੀਰ ਦੇ ਵਿੱਚ ਮੁੰਡੇ ਕੁੜੀ ਦਾ ਹੱਥ ਫੜਾ ਕੇ ਦੀ ਐਂਡ ਕਰ ਦਿੱਤਾ ਜਾਂਦਾ। ਅਸਲ 'ਚੋਂ ਦੀ ਐਂਡ ਨਹੀਂ ਹੁੰਦਾ, ਉਹ ਤੋਂ ਅੱਗੇ ਵੀ ਗੱਲਾਂ ਤੁਰਦੀਆਂ ਨੇ ਅਤੇ ਤੁਰਨੀਆਂ ਚਾਹੀਦੀਆਂ ਨੇ। ਸੋ ਜਦੋਂ ਪੰਜਾਬੀ ਕਾਨਫਰੰਸ ਦੇ ਵਿੱਚ ਬੈਠੇ ਹਾਂ, ਇੱਥੇ ਮਸਲਾ ਸਿਰਫ ਪੰਜਾਬੀ ਦਾ ਨਹੀਂ, ਮਸਲੇ ਤਾਂ ਜ਼ਿੰਦਗੀ ਨੂੰ ਇੱਥੇ ਬਹੁਤ ਵੱਡੇ ਵੱਡੇ ਨੇ। ਹੁਣੇ ਮੇਰੇ ਤੋਂ ਪਹਿਲਾਂ ਵਾਤਾਵਰਨ ਦੀ ਗੱਲ ਕਰਕੇ ਗਿਆ ਵਕਤਾ, ਅਤੇ ਉਸ ਤੋਂ ਬਿਨਾਂ ਮੈਨੂੰ ਤਾਂ ਇਹ ਲੱਗਦਾ ਹੈਗਾ ਕਿ ਸਿਸਟਮ ਇਸ ਤਰ੍ਹਾਂ ਦਾ ਬਣਾ ਤਾ। ਮਤਲਬ ਜਦੋਂ ਅਸੀਂ ਸਿਸਟਮ ਦੀ ਗੱਲ ਕਰਾਂਗੇ, ਸਿਸਟਮ ਤਾਂ ਕੁਛ ਇਸ ਤਰ੍ਹਾਂ ਦਾ ਬਣ ਗਿਆ ਜਿਵੇਂ ਕਾਰਪੋਰੇਟ ਦੀਆਂ ਅਸੀਂ ਕਠਪੁਤਲੀਆਂ ਬਣ ਗਏ ਹੋਈਏ। ਚਾਹੇ ਉਹ ਤੁਹਾਡਾ ਨੈਟਵਰਕ ਹੈਗਾ, ਚਾਹੇ ਤੁਸੀਂ ਵੀਜ਼ੇ ਲੈਣੇ, ਚਾਹੇ ਤੁਸੀਂ ਜਹਾਜ਼ਾਂ 'ਚ ਚੜ੍ਹਨਾ, ਕੁਛ ਵੀ ਕਰਨਾ ਹੈਗਾ, ਤੁਸੀਂ ਕਾਰਪੋਰੇਟ ਦੇ ਅਧੀਨ ਹੋ ਗਏ। ਅਤੇ ਮਸਲਾ ਤਾਂ ਇਹ ਹੈ ਕਿ ਕੁਦਰਤ ਨੇ ਕੋਈ ਕਸਰ ਨਹੀਂ ਛੱਡੀ ਮਨੁੱਖ ਨੂੰ ਪੈਦਾ ਕਰਨ ਦੇ ਵਿੱਚ। ਅਸੀਂ ਸ਼ੀਸ਼ੇ ਮੂਹਰੇ ਖੜ੍ਹ ਜਾਂਦੇ ਹਾਂ। ਅਸੀਂ ਇੱਥੇ ਗੁਰਪ੍ਰੀਤ ਜੇ ਕਿਤੇ ਬੈਠਾ ਹੋਵੇ, ਅਸੀਂ ਆਪਣਾ ਜਨਮ ਦਿਨ ਵੀ ਮਨਾਉਂਦੇ ਹਾਂ, ਆਪਣੀਆਂ ਮੈਰਿਜ ਐਨਵਰਸਰੀਆਂ ਵੀ ਮਨਾਉਂਦੇ ਹਾਂ, ਜਿਹੜੀਆਂ ਕਿਸੇ ਨਾ ਕਿਸੇ ਮਿਤੀ ਦੇ ਨਾਲ, ਤਰੀਕ ਦੇ ਨਾਲ ਜੁੜੀਆਂ ਹੋਈਆਂ ਹੁੰਦੀਆਂ ਨੇ। ਪਰ ਅਸਲ ਗੱਲ ਇਹ ਹੈਗੀ ਹੈ ਕਿ ਜਿਹੜਾ ਸਾਡਾ ਇੱਕ ਮਨੁੱਖ ਦੀ ਹੋਂਦ ਹੈ, ਉਹ ਜਦੋਂ ਤੁਸੀਂ ਹਿਊਮਨ ਡਿਵੈਲਪਮੈਂਟ, ਹਿਊਮਨ ਐਵੋਲਿਊਸ਼ਨ 'ਤੇ ਜਾਓਗੇ, ਮਨੁੱਖੀ ਵਿਕਾਸ 'ਤੇ ਜਾਓਗੇ, ਤਾਂ ਇਹ ਸਾਡਾ ਮਨੁੱਖ ਹੋਣ ਦੇ ਨਾਤੇ ਇੱਥੇ ਤੱਕ ਪੁੱਜਣ 'ਤੇ ਕੁਦਰਤ ਨੇ ਕਰੋੜਾਂ ਵਰ੍ਹਾ ਲਾਇਆ ਹੈਗਾ। ਸੋ ਸਾਡੀ ਉਮਰ ਕਰੋੜਾਂ ਵਰ੍ਹੇ ਹੈ। ਕੁਦਰਤ ਨੇ ਕੋਈ ਕਸਰ ਨਹੀਂ ਛੱਡੀ ਕਿ ਸਾਨੂੰ ਸੁਪਰ ਕੰਪਿਊਟਰ ਨੁਮਾ ਦਿਮਾਗ ਦੇ ਦਿੱਤਾ, ਜਿਹੜਾ ਕਿ ਨਾ ਕਿਸੇ ਪਸ਼ੂ ਦੇ ਵਿੱਚ ਹੈ, ਨਾ ਕਿਸੇ ਪੰਛੀ ਦੇ ਵਿੱਚ ਹੈ, ਇਹ ਸਿਰਫ ਮਨੁੱਖ ਦੇ ਵਿੱਚ ਹੈ। ਅਤੇ ਜੇ ਮਨੁੱਖ ਦੇ ਵਿੱਚ ਮਨੁੱਖੀ ਗੁਣ ਹੀ ਨਹੀਂ ਆਏ, ਤਾਂ ਫਿਰ ਕੁਦਰਤ ਦਾ ਕੀ ਕਸੂਰ ਹੈਗਾ।
ਅਸੀਂ ਕੀ ਕੀਤਾ ਕਿ ਇੱਥੇ ਆ ਕੇ ਜੋ ਵਿਕਾਰ ਪੈਦਾ ਹੋਏ ਨੇ, ਧਰਤੀ ਤੇ ਆ ਕੇ ਪੈਦਾ ਹੋਏ ਨੇ, ਉਹ ਵਿਕਾਰ ਕਿਵੇਂ ਪੈਦਾ ਹੁੰਦੇ ਨੇ, ਨਹੀਂ ਹੋਣੇ ਚਾਹੀਦੇ, ਇਹ ਸਾਡੇ ਫਿਕਰ ਦਾ ਸਵਾਲ ਹੋਣਾ ਚਾਹੀਦਾ ਹੈਗਾ। ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਘੱਟੋ ਘੱਟ ਆਪਣੇ ਹਿੱਸੇ ਦਾ ਕੰਮ, ਭਾਵੇਂ ਕਿ ਦੁਨੀਆ ਦੇ ਵਿੱਚ ਅਸੀਂ ਕਹਿੰਦੇ ਹਾਂ ਬਹੁਤ ਕੁਝ ਹੈ, ਪਰ ਨਾਲ ਦੀ ਨਾਲ ਸਾਡੇ ਹਿੱਸੇ ਦਾ ਕੰਮ ਇਹ ਹੈਗਾ ਕਿ ਅਸੀਂ ਆਪਣੇ ਤੋਂ ਸ਼ੁਰੂ ਕਰੀਏ। ਅਸੀਂ ਇਸ ਧਰਤੀ ਤੇ ਉੱਤੇ ਆਪਣੇ ਆਪ ਨੂੰ ਇੱਕ ਚੰਗੇ ਮਨੁੱਖ ਵਜੋਂ ਸਥਾਪਿਤ ਕਰੀਏ ਤਾਂ ਕੁਦਰਤੀ ਹੈ ਕਿ ਦੂਸਰਿਆਂ ਦੇ ਵਿੱਚ ਵੀ ਸਾਡਾ ਜਿਹੜਾ ਪ੍ਰਭਾਵ ਹੈਗਾ ਉਹ ਪੈਂਦਾ ਚਲਾ ਜਾਊਗਾ। ਜਿੱਥੇ ਤੱਕ ਮੇਰੇ ਆਪਣੇ ਨਿੱਕੇ ਜਿਹੇ ਕੰਮਕਾਰ ਨੇ, ਹਾਲਾਂਕਿ ਮੈਂ ਇਹ ਸਮਝਦਾ ਹੈਗਾ ਕਿ ਇਹ ਕੋਈ ਬਹੁਤ ਵੱਡਾ ਮਾਰਕਾ ਨਹੀਂ, ਮੈਂ ਮਨੁੱਖੀ ਫਰਜ਼ ਹੀ ਅਦਾ ਕਰ ਰਿਹਾ ਹੈਗਾ, ਕੋਈ ਇਸ ਤੋਂ ਵੱਧ ਕੇ ਨਹੀਂ ਕਰ ਰਿਹਾ। ਉਸ ਇਲਾਕੇ ਦੇ ਵਿੱਚ ਸਿੱਖਿਆ ਸੰਸਥਾ ਦੇ ਲਈ ਮੈਂ ਕੰਮ ਕਰ ਰਿਹਾ ਹੈਗਾ। ਇੱਕ ਛੋਟਾ ਜਿਹਾ ਉਦਮ ਹੈਗਾ ਜਿਹਦੇ ਵਿੱਚ ਲੋੜਵੰਦ ਪਰਿਵਾਰਾਂ ਦੇ ਬੱਚਿਆਂ ਨੂੰ ਅਸੀਂ ਮੁਫਤ ਪੜ੍ਹਾਉਂਦੇ ਹਾਂ। ਮੁਫਤ ਕਿਉਂ ਪੜ੍ਹਾਉਂਦੇ ਹਾਂ? ਇਹ ਕੋਈ ਅਹਿਸਾਨ ਨਹੀਂ ਕਰਦੇ, ਕਿਉਂਕਿ ਉਹਨਾਂ ਦੀਆਂ ਜੇਬਾਂ ਕਾਰਪੋਰੇਟ ਨੇ ਕੱਟ ਲੀਆਂ, ਇਸ ਸਿਸਟਮ ਨੇ ਕੱਟ ਲੀਆਂ, ਉਹਨਾਂ ਨੂੰ ਗਰੀਬੀ ਵੱਲ ਤੱਕ ਦਿੱਤਾ ਹੈਗਾ। ਇਸ ਕਰਕੇ ਸਾਡੇ ਜਿਹੜੇ ਫਰਜ਼ ਬਣਦੇ ਨੇ ਉਹ ਇਹੀ ਬਣਦੇ ਨੇ, ਇੱਕ ਦੂਜੇ ਪ੍ਰਤੀ ਵੀ ਬਣਦੇ ਨੇ, ਘਰਾਂ ਪਰਿਵਾਰਾਂ ਦੇ ਵਿੱਚ ਵੀ ਬਣਦੇ। ਹੁਣ ਘਰ ਪਰਿਵਾਰਾਂ ਦੀ ਲਾ ਲਓ, ਆਪਾਂ ਸਾਰੇ ਘਰਾਂ ਪਰਿਵਾਰਾਂ ਦੇ ਵਿੱਚੋਂ ਹੀ ਆਉਂਦੇ ਆ, ਪਰ 90% ਘਰ ਇਹੋ ਜਿਹੇ ਨੇ ਜਿਹੜੇ ਚਾਰ ਦੀਵਾਰੀਆਂ ਦੇ ਅੰਦਰ ਯੁੱਧ ਲੱਗੇ ਰਹਿੰਦੇ ਨੇ। ਉਹ ਕਿਉਂ ਲੱਗੇ ਰਹਿੰਦੇ ਨੇ? ਇਸੇ ਕਰਕੇ ਲੱਗੇ ਰਹਿੰਦੇ ਨੇ, ਹਉਮੈ ਦੇ ਮਸਲੇ ਨੇ ਸਾਰੇ। ਅਸੀਂ ਆਪਣੇ ਆਪ ਨੂੰ ਮਨੁੱਖ ਦੇ ਰੂਪ ਦੇ ਵਿੱਚ ਕਦੇ ਦੇਖਿਆ ਹੀ ਨਹੀਂ ਕਿ ਅਸੀਂ ਮਨੁੱਖ ਹਾਂ। ਅਸੀਂ ਕੁਦਰਤ ਦਾ ਇੱਕ ਅੰਗ ਹੈ, ਕੁਦਰਤ ਦਾ ਹਿੱਸਾ ਹੈ। ਇਸ ਕਰਕੇ ਇਹ ਵਡਿਆਈ ਹੈ ਸਾਡੀ। ਜਦੋਂ ਤੱਕ ਅਸੀਂ ਜ਼ਿੰਦਗੀ ਦੀ, ਹੁਣ ਬਹੁਤ ਕੁਝ ਗਲਤ ਮਲਤ ਹੁੰਦਾ ਹੈਗਾ, ਭਾਵੇਂ ਮੈਨੂੰ ਪਤਾ, ਮੈਂ ਪਹਿਲੀ ਗੱਲ ਕਹਿ ਦਿੱਤੀ ਕਿ ਅਸੀਂ ਕਾਰਪੋਰੇਟ ਦੇ ਅਧੀਨ ਹੋ ਗਏ, ਪਰ ਫਿਰ ਵੀ ਮਨੁੱਖ ਹੋਣ ਦੇ ਨਾਤੇ ਅਸੀਂ ਆਪਣੇ ਆਪ ਦੇ ਵਿੱਚ ਇੱਕ ਸੰਸਥਾ ਹੈਗੇ ਹਾਂ। ਇੱਕ ਮਨੁੱਖ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਚੀਜ਼ ਹੈ। ਅਤੇ ਜਾਨੀ ਮਨੁੱਖ ਤੋਂ ਮਹਾਮਾਨਵ ਬਣਨ ਦਾ ਜਿਹੜਾ ਸਫ਼ਰ ਹੈਗਾ ਉਹਦੀ ਸਾਨੂੰ ਸ਼ੁਰੂਆਤ ਕਰਨੀ ਚਾਹੀਦੀ ਆ। ਉਹ ਸ਼ੁਰੂਆਤ ਕਿਵੇਂ ਹੋਊਗੀ? ਉਹ ਪੜ੍ਹ ਕੇ ਹੋਊਗੀ, ਉਹ ਚੰਗੇ ਲੋਕਾਂ ਦੇ ਵਿੱਚ ਬੈਠ ਕੇ ਹੋਊਗੀ, ਚੰਗਿਆਈ ਨੂੰ ਅਪਣਾ ਕੇ ਹੋਊਗੀ। ਸੋ ਇਹੋ ਹੀ ਜਿਹੜੀ ਸਿਫਤ ਹੈ ਮਨੁੱਖ ਦੇ ਤੌਰ 'ਤੇ ਸਾਡੇ ਵਿੱਚ, ਇਹ ਸਿਫਤਾਂ ਆਉਣੀਆਂ ਚਾਹੀਦੀਆਂ। ਹੁਣ ਇਸ ਕਾਨਫਰੰਸ ਨੇ ਸਾਨੂੰ ਇੱਕ ਸਬੱਬ ਦਿੱਤਾ ਹੈਗਾ ਇਕੱਠੇ ਹੋਣ ਦਾ, ਯਾਨੀ ਬਈ ਹੈਰਾਨੀਜਨਕ ਹੈਗਾ। ਬਈ ਕਈ ਵਾਰ ਤਾਂ ਹੁਣ ਇੱਥੇ ਹਰਜਿੰਦਰ ਸਿੰਘ ਬਸਿਆਲਾ ਬੈਠੇ ਆ, ਮਤਲਬ ਇਸ ਕਾਨਫਰੰਸ ਨੇ ਸਾਨੂੰ 17 ਸਾਲ ਪਿੱਛੋਂ ਮਿਲਾਇਆ ਹੈਗਾ। ਇੱਥੇ ਮੇਰੀ ਪਤਨੀ ਦੀ ਸਹੇਲੀ ਰਜਿੰਦਰ ਕੌਰ ਬੈਠੀ ਹੈਗੀ ਆ, ਉਹਨੂੰ ਮੈਂ 40 ਸਾਲ ਪਿੱਛੋਂ ਮਿਲ ਰਿਹਾ ਹੈਗਾ। ਅਤੇ ਉਹਨਾਂ ਦੇ ਜਿਹੜੇ ਸ਼੍ਰੀਮਾਨ ਹੈਗੇ ਆ ਸੁਰਿੰਦਰ ਸਿੰਘ ਗਿੱਲ, ਉਹਨਾਂ ਨੂੰ ਤਾਂ ਮੈਂ ਓਨਾ ਹੀ ਪਿੱਛੋਂ ਮਿਲ ਰਿਹਾ ਜਿੰਨੀ ਮੇਰੀ ਉਮਰ ਹੈਗੀ ਆ। ਸੋ ਕੁੱਲ ਮਿਲਾ ਕੇ ਇਹ ਇਸ ਕਾਨਫਰੰਸ ਦੀ ਉਹ ਵਡਿਆਈ ਹੈਗੀ ਆ। ਜਦੋਂ ਵੀ ਧਰਤੀ ਦੇ ਉੱਤੇ ਇਸ ਕਿਸਮ ਦੇ ਮੌਕਾ ਮਿਲਦੇ ਨੇ ਜਿਹੜੇ ਜ਼ਿੰਦਗੀ ਨਾਲ ਜੁੜੇ ਹੋਏ ਹੁੰਦੇ ਨੇ, ਤਾਂ ਜ਼ਰੂਰ ਉਹਨਾਂ ਸਮਿਆਂ ਨੂੰ ਸਾਂਭਣਾ ਚਾਹੀਦਾ ਅਤੇ ਉਹਨਾਂ ਦੇ ਵਿੱਚੋਂ ਕੁਛ ਨਾ ਕੁਛ ਸਿੱਖਣਾ ਚਾਹੀਦਾ। ਅਖੀਰ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਬਹੁਤ ਮੁਹੱਬਤ। ਹਾਂ ਦੀਪ ਜੀ, ਤੁਹਾਡੇ ਇੱਕ ਮੈਂ ਪਹਿਲੇ ਨਿੱਕੀ ਜਿਹੀ ਗੱਲ ਕਰਦੇ ਹਾਂ। ਦੀਪ ਜੀ ਹੋਰੀ, ਮੈਂ ਕੱਲ੍ਹ ਇੱਥੇ ਇੱਕ ਸੈਸ਼ਨ ਹੋ ਰਿਹਾ ਸੀ ਸਾਡੇ ਸਟੂਡੈਂਟਸ ਦਾ। ਸਵਰਨ ਸਿੰਘ ਪੰਗੂ ਜੀ, ਸਾਡੀ ਨਵੀਂ ਪੀੜ੍ਹੀ ਦੀਆਂ ਅਸੀਂ ਉਹਨਾਂ ਲੀਹਾਂ 'ਤੇ ਪਹਿਰਾ ਨਹੀਂ ਦੇ ਸਕੇ। ਸਾਨੂੰ ਇਸ ਗੱਲ ਦਾ ਅਸੀਂ ਇਤਰਾਫ਼ ਕਰਦੇ ਹਾਂ ਕਿ ਸਾਡੀਆਂ ਘਾਟਾਂ ਰਹੀਆਂ ਨੇ। ਅਤੇ ਔਰ ਇੱਥੇ ਦਾ ਜਿਸ ਤਰ੍ਹਾਂ ਦਾ ਸਾਡਾ ਇੱਕ ਜਕੜਿਆ ਹੋਇਆ ਮਾਮਲਾ ਹੈ ਨਾ ਵਸੇਬ 'ਚ, ਉਹਦੇ ਵਿੱਚ ਜਿੰਨਾ ਪੋਸੀਬਲ ਹੋ ਸਕਦਾ ਸੀ ਉਹ ਅਸੀਂ ਕਰਦੇ ਹਾਂ। ਇੱਕ ਨਿੱਕੀ ਜਿਹੀ ਗੱਲ, ਮੈਂ ਕੱਲ੍ਹ ਦੇ ਸੈਸ਼ਨ ਦੇ ਵਿੱਚ ਨਾ ਮੈਂ ਆਪਣੀ ਕੰਮ ਇਲਮੀ ਦਾ ਥੋੜ੍ਹਾ ਇਤਰਾਫ਼ ਕਰਨਾ ਚਾਹੁੰਦਾ, ਤਾਂ ਜੇ ਕਿਧਰੇ ਇਹ ਨਾ ਸਮਝ ਲਿਆ ਜਾਵੇ, ਕਿਉਂਕਿ ਸਾਡੇ ਤੱਕ ਬਹੁਤ ਚੀਜ਼ਾਂ ਨਹੀਂ ਵੀ ਪੜ੍ਹਦੀਆਂ ਉੱਧਰ ਦੀਆਂ। ਕੱਲ੍ਹ ਮੈਂ ਕਹਿ ਰਿਹਾ ਸੀ ਕਿ ਭਗਤ ਸਿੰਘ ਨੇ ਉਰਦੂ 'ਚ ਅਤੇ ਅੰਗਰੇਜ਼ੀ 'ਚ ਲਿਖਿਆ, ਪੰਜਾਬੀ 'ਚ ਨਹੀਂ ਲਿਖਿਆ। ਲੇਕਿਨ ਮੈਨੂੰ ਪਤਾ ਲੱਗਾ ਕਿ ਡਾਕਟਰ ਜਗਮੋਹਨ ਸਿੰਘ ਹੋਰਾਂ ਨੇ ਇੱਕ ਸੰਪਾਦਕ ਦੇ ਤੌਰ 'ਤੇ ਕਿਤਾਬ ਲਿਖੀ, ਉਹਦੇ 'ਚ ਉਹਨਾਂ ਦੀਆਂ ਟਰਾਂਸਲੇਸ਼ਨਸ ਔਰ ਕਾਫੀ ਸਾਰੀਆਂ ਲਿਖਤਾਂ ਜਿਹੜੀਆਂ ਨੇ ਉਹ ਪੰਜਾਬੀ ਦੀਆਂ ਹੈ ਨੇ, ਅਤੇ ਮੈਨੂੰ ਇਸ ਦੀ ਬੜੀ ਖੁਸ਼ੀ ਵੀ ਹੈ। ਔਰ ਉਹ ਵੀ ਮੈਂ ਚਾਹਾਂਗਾ ਕਿ ਜਿਹੜਾ ਓਰੀਜਨਲੀ ਭਗਤ ਸਿੰਘ ਨੇ ਪੰਜਾਬੀ ਲਿਖਿਆ ਔਰ ਉਸਨੂੰ ਮੈਂ ਉਹਦਾ ਉਲੱਥਾ ਕਰਕੇ ਇਸ ਪਾਸੇ ਅਸੀਂ ਛਾਪਾਂਗੇ ਵੀ ਜ਼ਰੂਰ, ਅਤੇ ਆਪਣੇ ਅੰਦਰੋਂ ਉਹ ਜਿਹੜਾ ਕੰਮ ਇਲਮੀ ਦਾ ਇੱਕ ਉਲਾਮਾ ਹੈ ਜਿਹੜਾ ਮੈਨੂੰ ਆਪਣੇ ਆਪ ਨਾਲ ਹੀ ਹੈ, ਉਹ ਵੀ ਧੋਣ ਦੀ ਕੋਸ਼ਿਸ਼ ਕਰਾਂਗੇ। ਅਤੇ ਹੁਣ ਭਗਤ ਸਿੰਘ ਦੇ ਹਵਾਲੇ ਨਾਲ, ਸ਼ਾਦਮਾਨ ਚੌਕ ਦੇ ਹਵਾਲੇ ਨਾਲ
ਇੱਕ second। ਸਈਦਾ ਦੀਪ ਜੀ ਆਪਣੀ ਗੱਲ ਕਰਨਾ ਚਾਹੁੰਦੇ ਨਿੱਕੀ ਜੀ। ਮੇਰਾ ਨਾਮ ਦੀਪ ਹੈ ਜੀ ਤੇ 2004 ਵਿੱਚ ਕੁਲਦੀਪ ਨਾਇਰ ਇੰਡੀਆ ਤੋਂ ਡਾਕਟਰ ਜਗਮੋਹਨ ਸਿੰਘ ਤੇ ਭਗਤ ਸਿੰਘ ਦੇ ਦੂਸਰੇ ਨੈਫਿਊ ਦੇ ਨਾਲ ਇੱਥੇ ਆਏ ਸਨ ਤੇ ਉਹਨਾਂ ਨੇ ਕਿਹਾ ਕਿ ਭਗਤ ਸਿੰਘ ਇੱਥੇ ਸੈਂਟਰਲ ਜੇਲ੍ਹ ਵਿੱਚ ਉਹਨੂੰ ਫਾਂਸੀ ਲੱਗੀ ਤੇ ਤੁਸੀਂ ਉਹ ਜਗ੍ਹਾ ਲੱਭੋ। ਉਹ ਚਲੇ ਗਏ ਵਾਪਸ ਤੇ ਉਸ ਤੋਂ ਬਾਅਦ ਅਸੀਂ ਉਹ ਜਗ੍ਹਾ ਲੱਭੀ ਔਰ ਇਹ ਚੌਕ ਸ਼ਾਦਮਾਨ ਚੌਕ ਆਇਡੈਂਟੀਫਾਈ ਹੋਇਆ। 2005 ਤੋਂ ਅਸੀਂ ਹਰ ਸਾਲ ਭਗਤ ਸਿੰਘ ਦੇ ਜਨਮ ਦਿਨ ਤੇ ਉਹਨਾਂ ਦੀ ਸ਼ਹਾਦਤ ਦੇ ਦਿਨ ਤੇ ਅਸੀਂ ਉੱਥੇ ਇਕੱਠੇ ਹੁੰਦੇ ਹਾਂ, ਉੱਥੇ ਪ੍ਰੋਟੈਸਟ ਕਰਨੇ ਆ। ਵਿੱਚੋਂ ਗਵਰਨਮੈਂਟ ਨੇ ਅਨਾਊਂਸ ਵੀ ਕਰ ਦਿੱਤਾ, ਕੋਰਟ 'ਚ ਪਟੀਸ਼ਨ ਵੀ ਹੈ। ਤੇ ਮੈਂ ਸਿਰਫ ਤੁਹਾਨੂੰ ਇਹ ਦੱਸਣਾ ਚਾਹ ਰਹੀ ਹਾਂ ਕਿ ਅਗਰ ਤੁਹਾਡੇ ਤੱਕ ਇਹ ਗੱਲ ਨਹੀਂ ਪਹੁੰਚੀ ਤੇ ਤੁਹਾਨੂੰ ਦੱਸਣਾ ਜ਼ਰੂਰੀ ਹੈ ਕਿ ਅਸੀਂ ਆਪਣੇ ਹਿੱਸੇ ਦਾ ਜਿਹੜਾ ਕੰਮ, ਆਪਣਾ ਰੋਲ ਜਿਹੜਾ ਸਮਝਦੇ ਹਾਂ ਕਿ ਸਾਨੂੰ ਕਰਨਾ ਚਾਹੀਦਾ ਹੈ, ਉਹ ਅਸੀਂ ਕਰ ਰਹੇ ਹਾਂ। ਉੱਥੇ ਅਸੀਂ ਮੌਲਵੀਆਂ ਕੋਲੋਂ ਮਾਰ ਵੀ ਖਾਧੀ ਭਗਤ ਸਿੰਘ ਚੌਕ ਤੇ ਤੁਹਾਡੇ ਉਧਰ ਅਖਬਾਰਾਂ 'ਚ ਛਪਦਾ ਵੀ ਇਹ ਜ਼ਰਾ ਇਹਦੀਆਂ ਚੀਜ਼ਾਂ ਆਪਣੇ ਨੋਟਿਸ 'ਚ ਲਿਆਓ। ਥੈਂਕ ਯੂ। ਬਹੁਤ ਅੱਛੇ। ਇਹ ਜੀ ਹੁਣ ਮੈਂ ਕਿਹਾ ਥੋੜ੍ਹਾ ਜਿਹਾ ਖੁਸ਼ਰੰਗੀਆਂ ਹੋ ਜਾਣ, ਥੋੜ੍ਹਾ ਜਿਹਾ ਤਰੰਗ ਆ ਜਾਏ ਤੇ ਪੰਜਾਬ ਕਾਲਜ ਦੇ ਸਟੂਡੈਂਟਸ ਦੀ ਇੱਕ ਬੈਂਡ ਪਰਫਾਰਮੈਂਸ ਹੈ। ਉਹ ਮੇਰਾ ਖਿਆਲ ਲਾਈਨ 'ਚ ਨੇ ਜਾਂ ਕੁਝ ਲੈਣ ਨਾ ਗਏ ਹੁਣ, ਉਹ ਵਿੱਚੋਂ ਨਿਕਲਣ ਦੀ ਗੱਲ। ਸੋ ਮੈਂ ਤਾਂ ਜੇ ਥੋੜ੍ਹਾ ਜਿਹਾ ਮਾਹੌਲ ਥੋੜ੍ਹਾ ਜਿਹਾ ਜਾਗ ਜਾਵੇ। ਸਾਡੇ ਵੱਲ ਤੁਹਾਨੂੰ ਪਤਾ ਹੀ ਹੈ ਔਨ ਹੈ, ਜਾਗਣ ਉੱਤੇ ਕੋਈ ਗੱਲ ਕਰਦੇ ਆ, ਨਹੀਂ ਤੇ ਜਾਗਣ ਉੱਤੇ ਮਾੜੀ ਜਿਹੀ ਗੱਲ ਕਰ ਦੇਣਾ। ਇਹਨਾਂ ਨੂੰ ਰੋਕੋ ਫਿਰ, ਹੋਰ ਫਿਰ ਲੰਮੀ ਗੱਲ ਹੈ, ਉਹਦਾ ਮਾਹੌਲ ਬਣ ਲੈਂਦੇ। ਆ ਗਏ ਨੇ ਜੀ। ਇਹ ਕਿੱਧਰੋਂ ਕਿਤੇ ਦਰਬਾਰ ਤੋਂ ਆਇਆ ਬੈਂਡ। ਉਹ ਕੁੜੀ ਨੇ ਉਹ ਬੜਾ, ਮੈਂ ਕਿਹਾ ਬਹੁਤ ਅੱਛਾ। ਅੱਛਾ ਬਹਿ ਕੇ ਪਰਫਾਰਮੈਂਸ ਕਰਨੀ। ਉਹ ਜਾਗਣ ਵਾਲੀ ਗੱਲ, ਉਹ ਤੁਹਾਨੂੰ ਪਤਾ ਇੰਡੀਅਨ ਪੰਜਾਬ 'ਚ ਨਸ਼ੇ ਬਹੁਤ ਨੇ। ਇਹ ਜ਼ਰਾ ਸੈੱਟ ਕਰ ਲੈਣਾ, ਮੈਂ ਉਹਦੇ 'ਚ ਤੁਹਾਨੂੰ ਸੈੱਟ ਕਰਦਾ। ਅੱਛਾ ਬਾਅਦ ਹੋਇਆ ਪਰਫਾਰਮੈਂਸ ਹੋਣ ਦੇ ਨਾ। ਉਹ ਨਾ ਇੱਕ ਨਸ਼ਈ ਸਾਡੇ ਖਾਨ ਸਾਹਿਬ ਮੀਰ ਆਲਮ, ਉਹ ਮਰਨ ਵਾਲਾ ਹੋਇਆ ਤੇ ਕਿਸੇ ਨੇ ਉਹਨੂੰ ਕਿਹਾ ਖਾਨ ਸਾਹਿਬ ਤੁਸੀਂ ਮਰ ਤੇ ਜਾਣਾ, ਮਿੱਟੀ ਨਾਲ ਮਿੱਟੀ ਹੋ ਜਾਣਾ, ਤੇ ਤੁਸੀਂ ਇੰਝ ਕਰੋ ਨੇਕ ਕੰਮ ਕਰ ਜਾਓ, ਆਪਣੀਆਂ ਅੱਖਾਂ ਡੋਨੇਟ ਕਰ ਦਿਓ। ਤੇ ਉਹ ਨਾ ਕੋਈ ਦੁਨੀਆ ਵੇਖੂਗਾ ਸਦਕਾ ਹੈ ਤੇ ਤੁਹਾਨੂੰ ਦੁਆਵਾਂ ਦਊਗਾ, ਤੁਹਾਡੀਆਂ ਅੱਖਾਂ ਲੱਗ ਜਾਣਗੀਆਂ ਉਹਨੂੰ। ਤੇ ਉਹਨੂੰ ਸਮਝ ਆ ਗਈ ਗੱਲ। ਉਹ ਡਾਕਟਰ ਕੋਲ ਗਿਆ, ਉਹਨੇ ਅੱਖਾਂ ਆਪਣੀਆਂ ਡੋਨੇਟ ਕਰਾਈਆਂ, ਲਿਖਾ ਕੇ ਜਿਹੜੇ ਵਾਪਸ ਬੂਹੇ ਤੇ ਆਇਆ ਨਾ, ਤਾਂ ਵਾਪਸ ਫਿਰ ਦੁਬਾਰਾ ਡਾਕਟਰ ਕੋਲ ਚਲਾ ਗਿਆ ਤੇ ਬੜਾ ਢਿੱਲਾ ਜਾ ਕਹਿੰਦਾ ਡਾਕਟਰ ਸਾਹਿਬ ਮੈਂ ਦੱਸਣਾ ਸੀ ਕਿ ਵੀ ਮੇਰੀਆਂ ਅੱਖਾਂ ਤੁਸੀਂ ਜਿਹਨੂੰ ਵੀ ਲਾਓ ਨਾ, ਉਹਨੂੰ ਦੱਸ ਦੇਣਾ ਵੀ ਇਹ 2 ਕਸ਼ ਲਾ ਕੇ ਖੁੱਲਦੀਆਂ ਨੇ। ਉਹ ਹੁਣ ਮੈਂ ਕਿਹਾ ਥੋੜੀ ਜਿਹੀ ਅੱਖਾਂ ਖੁੱਲ ਜਾਣ ਤੇ ਮੈਂ ਵੀ ਜਾ ਕੇ ਸਾਈਡ ਤੇ ਹੋ ਕੇ 2 ਕਸ਼ ਲਾਵਾਂ। ਤੇ ਉਹ ਜਿਹੜੀ ਕਲਿਆਣ ਸਿੰਘ ਦੀ ਫਰਮਾਇਸ਼ ਹੈ, ਉਹ ਕਿਉਂਕਿ ਉਹ ਮੇਰੇ ਲਈ ਉਹ ਬੜੀ ਬਾਬਾ ਨਾਨਕ ਜੀ ਦੇ ਲਈ ਮੈਂ ਕੁਝ ਦੋਹੇ ਕਹਿ ਲਓ, ਸ਼ਲੋਕ ਕਹਿ ਉਹ ਲਿਖੇ ਨੇ, ਜਿਹੜੇ ਇੱਥੇ ਕਰਤਾਰਪੁਰ 'ਚ ਜਿਹੜੇ ਹੋਇਆ ਸੀ ਨਾ, ਉਹ ਜਦੋਂ ਉਹਦੀ ਓਪਨਿੰਗ ਹੋਈ ਸੀ, ਉਦੋਂ ਇੱਥੇ ਮਿਊਜ਼ੀਅਮ ਕਮ ਆਰਟ ਗੈਲਰੀ ਬਣੀ। ਉਹ 'ਚ 20 ਜਿਹੜੀ ਸ਼ਲੋਕ ਸਨ ਬਾਬਾ ਨਾਨਕ ਦੇ ਲਈ, ਜੋ ਮੇਰੇ ਅੰਦਰੋਂ ਜਾਂ ਮੇਰੀ ਮਾਂ ਤੋਂ ਮੈਂ ਇੱਕ ਤਰ੍ਹਾਂ ਤੰਦ ਲਈ ਸੀ, ਤੇ ਉਹ ਮੈਂ ਲਿਖੇ ਸਨ ਤੇ ਉਹ ਉੱਥੇ ਹੈ ਸਨ। ਉਹ ਹੁਣ ਕਲਿਆਣ ਸਿੰਘ ਕਹਿੰਦੇ ਨੇ ਕਿ ਉਹ ਸੁਣਾਓ। ਉਹ ਮੈਂ ਕਿਹਾ ਉਹਦੀ ਕੋਈ ਫਜ਼ਾ ਬਣ ਲੈਣ ਦਿਓ, ਹੁਣ ਦੀ ਨੋਇਤ ਹੈ, ਉਹ ਮੇਰੇ ਲਈ ਬੜਾ ਖਾਸ ਹੈ। ਕਿਵੇਂ ਵੀ ਬੱਚਿਓ, ਕੀ ਕਰਨ ਲੱਗੇ ਹੋ?
लो जी ये साढ़े बहुत अच्छा है, बहुत अच्छे, अच्छा बहुत अच्छा। अच्छा बारी बरसी कटन गया तो कट के लिया कच्छा। अच्छा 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 ਇਹ ਦੱਸਦੀ ਹੈ ਕਿ ਪੰਜਾਬ ਕਾਲਜ ਦੀਆਂ ਕੁੜੀਆਂ ਦਾ ਬੈਂਡ ਹੈ। ਕੁੜੀਆਂ ਦਾ ਬੈਂਡ ਸਾਡੇ ਬਹੁਤ ਘੱਟ ਨੇ, ਰੇਅਰ ਨੇ, ਤੇ ਇਹ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਇਹ ਕੁੜੀਆਂ ਪਹਿਲੇ ਤੇ ਇੱਕ ਮੈਡਲੇ, ਇੱਕ ਟਰੈਕ, ਇੱਕ ਤਾਂ ਮੈਡਲੇ ਗਾਣਗੀਆਂ, ਇੱਕ ਅੰਗ ਦਾ ਗਾਣਾ ਪਹਿਲੇ ਅੱਲਾਹੂ, ਉਹਦੇ ਨਾਲ ਫਿਰ ਬੜੀ ਮਸ਼ਹੂਰ ਇੱਕ ਕਵਾਲੀ ਹੈ, ਜੇ ਤੂੰ ਅੱਖੀਆਂ ਦੇ ਸਾਹਮਣੇ ਨਹੀਂ ਰਹਿਣਾ ਤੇ ਬੀਬਾ ਸਾਡਾ ਦਿਲ ਮੋੜ ਦੇ, ਤੇ ਉਸ ਤੋਂ ਬਾਅਦ ਧਮਾਲ ਦਾ ਰੰਗ ਹੋਏਗਾ। ਇਹ ਇਹਨਾਂ ਦੀ ਇੱਕੋ ਸਾਏ ਤਿੰਨ ਰੰਗ ਜਿਹੜੇ ਨੇ ਉਹ ਸੁਣਾਉਣਗੀਆਂ ਕੁੜੀਆਂ, ਤੇ ਇਹਨਾਂ ਦੇ ਨਾਮ ਮੈਂ ਬਾਅਦ 'ਚ ਦੱਸਣਾ, ਤੇ ਇਹਨਾਂ ਵਾਸਤੇ ਤਾੜੀਆਂ ਮਾਰੋ ਤਾਂ ਜੇ ਸ਼ੁਰੂ ਕੀਤਾ ਜਾਏ। ਤੇ ਮੋਹਤਰਮਾ ਹਲੀਮਾ ਸਾਦੀਆ ਜੀ ਹੋਰਾਂ ਦੀ ਮੁਹੱਬਤ, ਇਹਨਾਂ ਦੀ ਸਰਬਰਾਹੀ 'ਚ ਇਹ ਟੀਮ ਜਿਹੜੀ ਨੇ ਤਿਆਰ ਹੋਈ ਹੈ। ਉਹ ਕਸ਼ ਤੋਂ ਬਿਨਾ ਨਹੀਂ, ਉਹਦੇ 'ਚ ਕਸ਼ ਨਹੀਂ, ਉਹਦੇ 'ਚ ਕਸ਼ਾਕਸ਼ ਹੈ ਜਾਂ ਕੁਛ ਹੈ। ਉਹ ਮੈਨੂੰ ਤਾਂ ਕੱਲ ਦਾ ਮੇਰੇ ਇੱਕ ਬੜੇ ਪਿਆਰੇ ਦਰੀਨਾ ਯਾਰ ਨੇ ਇਲਿਆਸ ਘੁੰਮਣ ਨੇ ਉਲਾਮਾ ਦੇ ਦਿੱਤਾ ਹੈ, ਯਾਰ ਤੈਨੂੰ ਗੱਲਾਂ ਵੀ ਬਹੁਤ ਆਉਂਦੀਆਂ ਨੇ ਤੇ ਤੈਨੂੰ ਲਤੀਫੇ ਵੀ ਬੜੇ ਆਉਂਦੇ ਨੇ। ਯਾਰ ਕਿੰਨੀ ਸੋਹਣੀ ਗੱਲ ਹੈ ਜੇ ਮੈਂ ਕਿਸੇ ਲਈ ਮੁਸਕਾਨ ਦਾ ਸਬਬ ਬਣਨਾ। ਹਸਾਨਾ ਇੰਨੀ ਥੱਕੀ ਹੰਬੀ ਹਾਰੀ ਦੁਨੀਆ ਹੈ, ਜ਼ਿੰਦਗੀ ਹੈ, ਹੱਸਣ ਦੀ ਸਾਡੇ ਕੋਲ ਵੇਲ ਨਹੀਂ ਹੈ। ਮੈਂ ਤੇ ਟੈਂ ਦੇ ਨਾਲ ਅਸੀਂ ਭਰੇ ਪਏ ਆ, ਜੇ ਕੋਈ ਸਬਬ ਬਣ ਹੀ ਜਾਂਦਾ ਹੈ। ਸਾਡੇ ਵਰਗਾ ਕੋਈ ਕਮਲਾ ਜਿਹਾ ਇੰਜ ਕਮਲੀਆਂ ਮਾਰਦਾ ਹੈ, ਹਸਾਉਂਦਾ ਹੈ, ਇਸ ਤੋਂ ਵੱਡਾ ਕੋਈ, ਮੈਂ ਤਾਂ ਕਹਿੰਦਾ ਇਹ ਸਭ ਤੋਂ ਵੱਡੀ ਨੇਕੀ ਹੈ ਜ਼ਿੰਦਗੀ ਦੇ ਨਾਲ, ਸਭ ਤੋਂ ਵੱਡਾ ਭਲਾ ਹੈ ਕਿ ਕਿਸੇ ਨੂੰ ਤੁਸੀਂ ਹਸਾ ਦਿਓ, ਕਿਸੇ ਰੋਂਦੇ ਨੂੰ, ਕਿਸੇ ਦੁਖੀ ਨੂੰ। ਤੇ ਲੇਕਿਨ ਇੱਥੇ ਉਹ ਅਸੀਂ ਝੱਲ ਨਾ ਸਕੀਏ, ਹਾਸੇ ਵਾਲੀ ਗੱਲ ਹੋ ਗਈ ਹੈ। ਤੇ ਹੁਣ ਮੈਂ ਵਿੱਚ ਉਹ ਛੇੜ ਦਿੱਤਾ ਨਾ ਆਪਣਾ लो जी, बैंड का नाम है मस्त द बैंड, और दूसरा ईमान, आलिया और हलीमा, अलीना, ईमान, आलिया ते अलीना, ये तीन कुड़ियां परफॉर्म करनगियां। इन्हां वास्ते 300 बंदे ने ताड़ी मारनी है। मैं कहा जेदा बैंड अपना साज ठीक हो गया वो ना जो भी हो सकता बात ही कर ले, ऐ तो बात इसलिए शुरू हो जाना बाद जैसी ये गल कर ले। मैं कह रहा इन्हां नूं थोड़ा जिहा टाइम देइए ताकि पैनल पूरा हो जाए, अगला पैनल कराना ओ ते कर लांगे, गल्लां देरियां थल्ले बंद बहुत ओके। हेलो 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 सत श्री अकाल। हेलो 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 फिर बंद हो गया। हेलो हेलो
हेलो ठीक है। हेलो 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 अब ख़राब ना हो। मालिकुल मुल्क ला शरीक लहू वहदहू ला इलाहा इल्लल्लाहु शम्स तबरीज़ गए खुदा तनबी खुश बिखाम ला इलाहा
शान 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 ला इलाहा तेरी शान या वहदहू तू ख्यालो तजस्सुस तू ही आरज़ू आँख की रोशनी दिल की आवाज़ तू आँख की रोशनी दिल की आवाज़ तू कभी तू है भी तू कभी तू है भी तू है कभी तू ही तू अल्लाहू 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 अल्लाहू
ਹੈਲੋ ਹੈਲੋ ਆ ਤੇਰਾ ਮਾਈਕ ਇੰਜ ਬੰਦ ਹੁੰਦਾ ਜਿਵੇਂ ਬਕਵਾਸ ਬੰਦ ਹੋ ਜਾਂਦੀ ਹੈ। ਕਹਿੰਦਾ ਬੜੀ ਵੱਡੀ ਜ਼ਿੰਦਗੀ ਕਰੀ ਅੱਛਾ ਇਹ ਚੁੱਕ ਲਓ ਹੁਣ, ਇਹਨੂੰ ਕੁਝ ਕਹਿਣ ਨੂੰ ਦਿਲ ਨਹੀਂ ਕਰਦਾ, ਜੋ ਤੁਸੀਂ ਸਮਝਿਆ ਇਹਨੂੰ ਚੁੱਕ ਲਓ। ਅੱਛਾ ਅੱਛਾ, ਇੱਕ ਨਿੱਕਾ ਜਿਹਾ ਅਸੀਂ ਇੱਕ ਸ਼ਗਨ ਕਰਨ ਲੱਗੇ ਹਾਂ, ਇੱਕ ਸਨਮਾਨ ਹੈ, ਇਹ ਹਾਟ ਸ਼ਾਟ ਮਿਊਜ਼ਿਕ ਵੱਲੋਂ ਸਨਮਾਨ ਹੈ। ਸਾਡੇ ਇੱਥੇ ਦੇ ਪੰਜਾਬੀ ਆਪਣੇ ਆਪਣੇ ਖੇਤਰ 'ਚ ਆਪਣੀ ਆਪਣੀ ਤਰ੍ਹਾਂ ਦੀ ਸੇਵਾ ਨਿਭਾਉਣ ਵਾਲੇ ਪੰਜਾਬੀ ਦੋਸਤਾਂ ਦਾ। ਮੈਂ ਜ਼ੇਬੀ ਹੰਜਰਾ ਨੂੰ, ਨਾਸਰ ਢਿੱਲੋਂ ਨੂੰ, ਅਹਿਮਦ ਰਜ਼ਾ ਵਟੂ ਨੂੰ, ਪ੍ਰੋਫੈਸਰ ਸਜਾਦ ਅਮੀਨ ਚੌਹਾਨ ਜੀ ਔਰ ਅੰਜਮ ਸਰੋਇਆ, ਇਹ ਸਾਰੇ ਤਿੰਨ ਜਿੰਨੇ ਨਾਂ ਨੇ ਜਿਹੜੇ ਨੇੜੇ ਆ ਜਾਣਗੇ ਉਹ ਆਪਣੇ ਮਨ ਦੀ ਮੁਰਾਦ ਪਾ ਜਾਣਗੇ। ਠੀਕ ਹੈ ਨਾ, ਮਨ ਦੀ ਮੁਰਾਦ ਮਤਲਬ ਉਹ ਜੋ ਹਾਟ ਸ਼ਾਟ ਵੱਲੋਂ, ਹਾਟ ਸ਼ਾਟ ਇੰਡੀਆ ਦੇ ਮਿੱਤਰਾਂ ਰਮਨ ਕੁਮਾਰ ਹੋਰਾਂ, ਉਹਨਾਂ ਦੇ ਨਾਲ ਕੌਣ ਹੈ ਦੂਜਾ ਰਣਜੀਤ, ਹਾਂ ਇਹ ਤੇ ਜਰਮਨੀ ਇਹ ਲੱਗ ਗਿਆ, ਇਹ ਹੁਣੇ ਕਰਨਾ ਹੈ। ਹਾਏ ਹਾਏ ਹਾਏ, ਇਹ ਦੋਹਰਾ ਕੰਮ ਹੈ ਜੀ। ਪਹਿਲੇ ਤੇ ਰਮਨ ਕੁਮਾਰ ਜੀ ਆ ਰਹੇ ਹੋ ਦੋਸਤੋ, ਸਜਾਦ ਸਾਹਿਬ ਇੰਝ ਆਓ ਜਿਵੇਂ ਛਾਪਰ ਆਉਂਦਾ। ਰਣਜੀਤ ਸਿੰਘ ਵਾਲਾ ਬਾਅਦ ਚ ਕਰਨਾ, ਐਂਡ ਤੇ ਕਰਾਂਗੇ। ਅੱਛਾ ਅੱਛਾ, ਗੋਲਡ ਮੈਡਲ ਨਾ ਮੇਰੇ ਨਾਲ ਹੁਣੇ ਕਰ ਦਿਓ, ਇਹ ਮੁਕਾਮਗੇ ਨਾ ਇਹ ਤੁਹਾਨੂੰ ਮੈਂ ਰੋਕ ਜਿਹੜੀ ਬਣੀ ਪਈ ਹੈ ਇਸ ਵੇਲੇ। ਅੱਛਾ ਕੋਈ ਪਤਾ ਨਹੀਂ ਹੁੰਦਾ ਅਗਲੀ ਚਲੋ ਠੀਕ ਹਾਲ ਹੈ। ਠੀਕ ਹਾਂ ਕੀ ਕਰਨ ਲੱਗਾ? ਬਸ ਮੈਂ ਉਹ ਦੇਖ ਰਹੀ ਸੀ। ਅੱਛਾ ਜੀ, ਦਰ ਦੋਸਤ ਜਿਨ੍ਹਾਂ ਦਾ ਮੈਂ ਨਾਮ ਬੋਲਿਆ ਉਹਨਾਂ 'ਚ ਜਿਹੜੇ ਵੀ ਮੌਜੂਦ ਹੋਣਗੇ ਅਸੀਂ ਉਹਨਾਂ ਨਾਲ ਇਹ ਕਰ ਲਾਂਗੇ ਸ਼ਗਨ। ਜ਼ੇਬੀ ਹੰਜਰਾ ਮੇਰੀ ਜਾਨ, ਇੱਧਰ ਆ, ਇੱਧਰ ਆ, ਇਹਦਾ ਨਾਮ ਮੈਂ 2 ਵਾਰੀ ਬੋਲਿਆ। ਅੱਜ ਦੀਆਂ ਗੱਲਾਂ ਵੀ ਸੁਣਾਂਗੇ। ਤੇ ਮੇਰਾ ਖਿਆਲ ਇੱਥੇ ਕਿੱਥੇ ਆਪਣਾ ਅਲਬੇਲਾ ਸਰੋਇਆ, ਅੰਜਮ ਸਰੋਇਆ ਸਾਹਿਬ, ਅਗਰ ਦੂਰ ਬਾਹਰ ਨੇੜੇ ਜਿੱਥੇ ਵੀ ਹੋ ਆਵਾਜ਼ ਸੁਣਦੇ ਹੋ ਆ ਜਾਓ। ਅਮੀਨ ਚੌਹਾਨ ਜੀ ਤੁਸੀਂ ਵੀ ਆ ਜਾਓ। ਤੇ ਆਪਣਾ ਵੱਟੂ ਸਾਹਿਬ ਤੇ ਮੌਜੂਦ ਨੇ, ਨਾਸਰ ਢਿੱਲੋਂ ਵੀ ਮੌਜੂਦ ਹੈ। ਅੱਗੇ ਸਾਹਮਣੇ ਦਰਮਿਆਨ 'ਚ ਰੌ 'ਚ ਬਣਾਓ ਨਾ, ਰੌ ਬਣਾਓ। ਨਾਲ ਹੈਲਪ ਕਰੋ ਬੱਚਿਓ ਉਹਨਾਂ ਨੂੰ। ਤੁਸੀਂ ਕੀ ਕਰ ਰਹੇ ਹੋ ਇੱਥੇ? ਲਓ ਜੀ, ਤਾੜੀਆਂ ਤੁਹਾਡੀਆਂ। ਅਮੀਨ ਚੌਹਾਨ ਜੀ ਤੁਸੀਂ ਤਸ਼ਰੀਫ ਲਿਆਓ, ਆ ਗਏ ਨੇ, ਆ ਗਏ। ਓਏ ਹੋਏ ਹੋਏ ਹੋਏ, ਤੁਹਾਡੀ ਵਾਲੀ ਕਿਤਾਬ ਮੈਂ ਹੁਣੇ ਮੰਗਵਾਉਣਾ ਮੁੰਡੇ ਨੂੰ ਕਰ। ਉਹ ਇਹਨਾਂ ਨੇ ਮੇਰੇ ਕੋਲ ਸੁਲਤਾਨਾ ਬੇਗਮ ਹੋਰਾਂ ਦੀ ਕਿਤਾਬ ਜਿਹੜੀ ਮੈਂ ਛਾਪੀ ਹੈ, ਲਾਹੌਰ ਕਿੰਨੀ ਦੂਰ, ਬਹੁਤ ਵਧੀਆ ਕਿਤਾਬ ਹੈ, ਤੁਸੀਂ ਵੀ ਪੜ੍ਹਨਾ, ਪ੍ਰਮੋਸ਼ਨ ਮੈਂ ਕਰ ਰਿਹਾ। ਤੇ ਉਹ ਇਹਨਾਂ ਨੇ ਮੰਗਵਾਈ ਸੀ ਅੱਜ। ਉਹ ਇੱਥੇ ਸਾਹਮਣੇ ਆਓ ਜੀ, ਬਿਸਮਿਲ੍ਲਾ, ਜਲਦੀ ਜਲਦੀ ਕਰਨਾ ਜੀ ਬੱਚਿਓ, ਤੁਸੀਂ ਹੈਲਪ ਕਰੋ ਨਾ ਜੋ अच्छा अच्छा ठीक है। ये रमन कुमार वाली चल अच्छा ये पहले चादर
ਜੀ ਇਹ ਹੋ ਗਿਆ ਗੋਲ। ਤਾੜੀਆਂ ਹੀ ਇੱਥੇ, ਕਿਉਂਕਿ ਮੈਂ ਜ਼ਰਾ ਮੱਧਮ ਬੋਲ ਰਿਹਾ ਤੇ ਬਿਸਮਿਲ੍ਲਾ। ਅੱਛਾ, ਔਰ ਜਿੰਨੀਆਂ ਭਾਈ ਨੇ ਇਸ ਤਰ੍ਹਾਂ ਚੁੱਕੀਆਂ ਨੇ ਚਾਦਰਾਂ ਤੇ ਬੰਦਾ ਐਵੇਂ ਪੁੱਛ ਲੈਂਦਾ ਕਿ ਵੀ ਭਾਈ ਕਿਵੇਂ ਲਾਈ ਹੈ। ਆਹਾ, ਤਾੜੀਆਂ ਜੀ ਇੱਕ ਵਾਰੀ ਫਿਰ। ਚਲੋ ਤੁਹਾਨੂੰ ਵੀ ਕੋਈ ਕੰਮ ਲੱਭਾ। ਵਾਹ ਜੀ ਵਾਹ। ਜਲਦੀ ਜਲਦੀ ਜੀ, ਜਲਦੀ ਜਲਦੀ। ਸਰੋਏ ਦਾ ਰੱਖ ਲਓ ਜੀ, ਸਰੋਏ ਦੀ ਫੋਟੋ ਬਾਹਰ ਕਿੱਧਰ ਖਿੱਚ ਲੈਣਾ। ਹਾਂ ਹਾਂ ਅਹਿਮਦ ਰਜ਼ਾ ਵੱਟੂ ਸਾਹਿਬ ਇੱਥੇ ਨੇ, ਬਾਹਰ ਚਲੇ ਗਏ ਨੇ, ਲੱਗ ਗਿਆ ਸੀ ਵੀਜ਼ਾ ਉਹਨਾਂ ਦਾ। ਅੱਛਾ, ਆ ਰਹੇ ਨੇ, ਆ ਰਹੇ ਨੇ। ਉਹਨਾਂ ਕੋ ਵੀ ਇੰਝ ਆਓ ਜਿਵੇਂ ਗੁਲਾਮਾ ਨਹੀਂ ਆਉਂਦਾ। ਆ ਜਾਓ ਯਾਰ, ਹੁਣ ਤੁਸੀਂ ਸੋਹਣਿਓ। ਅੱਛਾ ਵੱਟੂ ਸਾਹਿਬ ਆਇਓ ਜ਼ਰਾ। ਅਹਿਮਦ ਰਜ਼ਾ ਵੱਟੂ ਸਾਹਿਬ, ਲਓ ਮੇਰਾ ਜ਼ਿੰਦੜੀ, ਮੈਂ ਉਸ ਵੇਲੇ ਦੀਆਂ ਅੱਖਾਂ ਥੱਕ ਗਈਆਂ, ਤੱਕ ਰਾਹ ਸੱਜਣਾ ਹੈ ਸੱਚੀ ਮੁੱਚੀ। ਤੇ ਉਹ ਗੁਰਪ੍ਰੀਤ ਆਰਟਿਸਟ ਗੁਰਪ੍ਰੀਤ ਬਠਿੰਡਾ ਜੀ ਤਸ਼ਰੀਫ ਲੈ ਆਏ ਨੇ। ਮੈਂ ਕਿੰਨੀ ਦੇਰ ਦਾ ਪੁੱਛ ਕੇ ਕਮਲਾ ਹੋ ਗਿਆ। ਤੇ ਮੇਰਾ ਮੈਸੇਜ ਵੀ ਤੁਸੀਂ ਨਹੀਂ ਸੁਣ ਸਕੇ ਹੋਣੇ, ਮੈਨੂੰ ਪਤਾ ਹੈ ਉਸ ਵੇਲੇ ਵਾਈਫਾਈ ਤੋਂ ਦੂਰ ਹੋਣਾ। ਅਹਿਮਦ ਰਜ਼ਾ ਵੱਟੂ ਸਾਹਿਬ ਅਗਰ ਮੇਰੀ ਆਵਾਜ਼ ਸੁਣ ਰਹੇ ਨੇ, ਸਾਡੇ ਇੱਥੇ ਦੇ ਜਿਹੜੇ ਦੋਸਤ ਨੇ, ਸਾਡੇ ਮਹਿਮਾਨਾਂ ਨੂੰ, ਪ੍ਰਾਹੁਣਿਆਂ ਨੂੰ ਜਗ੍ਹਾ ਦੇਣ ਪਲੀਜ਼। ਆਓ ਇੱਧਰ ਆ ਦੂਸਰੀ ਤੀਸਰੀ ਰੋਜ਼। ਅਹਿਮਦ ਰਜ਼ਾ ਵੱਟੂ ਸਾਹਿਬ ਆਪਣੀ ਸ਼ੀਲਡ ਔਰ ਆਪਣਾ ਜਿਹੜੀ ਸ਼ਾਲ ਹੈ, ਇਹ ਸਨਮਾਨ ਜਿਹੜਾ ਇਹ ਆਪਣਾ ਵਸੂਲਣਗੇ। ਇਹਨਾਂ ਦਾ ਇਹਨੂੰ ਸਵਾਬ ਵੀ ਬੜਾ ਹੋਏਗਾ ਔਰ ਇਹਦੇ ਨਾਲ ਬੜੀ ਖੁਸ਼ੀ ਹੋਗੀ। ਹੈ ਬਹੁਤ ਵਧੀਆ। ਤੇ ਹੋ ਗਏ ਜੀ। ਜੇ ਅੰਜਮ ਸਰੋਇਆ ਜੀ ਕਿਧਰੇ ਹੈ ਨੇ ਤੇ ਉਹ ਆ ਜਾਣ ਤੇ ਇਹ ਨਿਬੜ ਜਾਵੇ ਗੱਲ। ਲੇਕਿਨ ਹੁਣ ਮੈਂ ਦੱਸ ਦਿਆਂ ਕਿ ਆਖਰ ਤੇ ਜਿਹੜੀ ਖਾਸ ਇਹਨਾਂ ਨੇ ਉਹ ਕੀਤੀ ਹੈ ਗੋਲਡ ਮੈਡਲ ਦੀ। ਚੜ੍ਹਦੇ ਪੰਜਾਬ ਦਾ ਪੁੱਤਰ, ਹਾਏ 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 ਹਾਏ। ਲਓ ਜੀ, ਇਹਨਾਂ ਨੇ ਇੱਥੋਂ, ਕਿਉਂਕਿ ਇਹਨਾਂ ਨੇ ਹਜ਼ਾਰਾਂ ਸੈਂਕੜਿਆਂ ਫੈਮਲੀਆਂ ਨੂੰ ਮਿਲਾਇਆ ਹੈ ਤੇ ਉੱਥੇ ਦੇ ਲੋਕਾਂ ਵੀ ਆਪਣਾ ਇਹਨਾਂ ਨੂੰ ਪੁੱਤ ਜਾਣਿਆ। ਤੇ ਇਹ ਚੜ੍ਹਦੇ ਪੰਜਾਬ ਦੇ ਪੁੱਤਰ ਦਾ ਐਵਾਰਡ ਜਿਹੜਾ ਹੈ ਔਰ ਗੋਲਡ ਮੈਡਲ ਹੈ ਉਹ ਇਹਨਾਂ ਨੂੰ ਮਿਲ ਰਿਹਾ ਹੈ। ਜਨਾਬ ਹਾਰਟ ਸ਼ਾਟ ਮਿਊਜ਼ਿਕ ਵੱਲੋਂ ਰਮਨ ਕੁਮਾਰ ਹੋਰੀ ਪੇਸ਼ ਕਰ ਰਹੇ ਨੇ। ਹਾਏ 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 ਹਾਏ, ਬਿਸਮਿਲ੍ਲਾ ਮੇਰੀ ਜਾਨ। ਸਾਡਾ ਅਲਬੇਲਾ ਸਿਆਣਿਆਂ ਦਾ ਚੰਡਿਆ, ਕਿਉਂਕਿ ਹਰ ਗੱਲ ਦੇ ਵਿੱਚ ਇਹ ਕਹੇਗਾ ਸਿਆਣੇ ਕਹਿੰਦੇ ਆ, ਸਿਆਣੇ ਕਹਿੰਦੇ ਆ। ਭਾਵੇਂ ਕਿਸੇ ਨਿਆਣੇ ਕੋ ਵੀ ਗੱਲ ਸੁਣੀ ਹੋਵੇ, ਇਹਨੇ ਸਿਆਣੇ ਤੇ ਪਾ ਦੇਣੀ। ਲੈ ਹੁਣ ਮੈਂ ਅੰਜਮ ਸਰੋਇਆ ਉਹਨਾਂ ਨੂੰ ਬੁਲਾਵਾਂਗਾ ਕਿ ਉਹ ਆਣ। ਉਹ ਬੋਲ ਦਿੱਤਾ ਮੈਂ, ਤੁਸੀਂ ਪੇਸ਼ ਕਰੋ। ਪਹਿਲੇ ਸਰੋਏ ਨੂੰ ਦਿਓ ਨਾ, ਬਾਅਦ ਚ ਕਰ। ਹਾਂ, ਰਣਜੀਤ ਸਿੰਘ ਡੱਬ ਟਰੈਵਲ ਸਪੇਨ ਵੱਲੋਂ ਇਹ ਜਨਾਬ ਉਹਨਾਂ ਨੇ ਉਚੇਚੇ ਤੌਰ ਤੇ ਗੋਲਡ ਮੈਡਲ। ਹੁਣ ਜਿਹੜਾ ਉਹ ਹੋ ਗਿਆ ਜੀ ਗੋਲਡ ਮੈਡਲ। ਹੁਣ ਗੋਲਡ ਮੈਡਲ ਦੀ ਵਾਰੀ ਆਈ ਜੀ। ਤੇ ਇਧਰੋਂ ਫਿਰ ਸਮਝੋ ਕਿ ਅੰਨ੍ਹੇਵਾਹ ਤਾੜੀ ਆਈ। ਤੇ ਇਹ ਵਾਕਈ ਇਹਨਾਂ ਮੁਹੱਬਤਾਂ ਨਹੀਂ ਆ ਜਾਂਦੀ ਸਰ, ਇਹਨਾਂ ਮੁਹੱਬਤਾਂ ਦਾ ਦੇਣ ਨਹੀਂ ਦੇ ਸਕਦੇ। ਲੇਕਿਨ ਇਹਨਾਂ ਨੇ ਜਿਹੜੀ ਸੇਵਾ ਕੀਤੀ, ਜਿਹੜਾ ਆਰ ਕੀਤਾ ਔਰ ਇਹਨਾਂ ਨੂੰ ਉਚੇਚੇ ਤੌਰ ਤੇ ਪੰਜਾਬ ਦਾ, ਚੜ੍ਹਦੇ ਪੰਜਾਬ ਦੇ ਪੁੱਤਰ ਦਾ ਇੱਕ ਸਨਮਾਨ, ਇੱਕ ਮਾਣ ਇਹਨਾਂ ਨੂੰ ਮਿਲਿਆ। ਕਿਉਂਕਿ ਇਹਨਾਂ ਨੇ ਹਜ਼ਾਰਾਂ ਸੈਂਕੜਿਆਂ ਫੈਮਲੀਜ਼ ਨੂੰ ਇੱਕ ਪੁੱਲ ਬਣ ਕੇ ਚੜ੍ਹਦੇ ਲਹਿੰਦੇ ਦੇ ਉਜੜੇ ਦੁਖੀ ਜੀਆਂ ਨੂੰ, ਟੱਬਰਾਂ ਨੂੰ ਮਿਲਾਇਆ। ਤੇ ਇਹਨਾਂ ਦੀਆਂ ਸੇਵਾਵਾਂ ਨੂੰ ਮੁੱਖ ਰੱਖਦਿਆਂ ਇਹਨਾਂ ਨੂੰ ਸੋਨੇ ਦਾ ਜਿਹੜਾ ਕੈਂਠਾ ਹੈ ਉਹ
ਪੇਸ਼ ਕੀਤਾ ਜਾ ਰਿਹਾ ਹੈ। ਇੱਕ ਵਾਰੀ ਜਿੰਨਾ ਇਹਨਾਂ ਨੇ ਚਾਅ ਕੀਤਾ ਤੁਸੀਂ ਵੀ ਉਹਨੇ ਉਤਸ਼ਾਹ ਨਾਲ ਤਾੜੀਆਂ ਵਜਾ ਦਿਓ। ਲੱਗਦੇ ਹੱਥ, ਬਲਕਿ ਦੋ ਹੀ ਹੱਥ। ਬਹੁਤ ਅੱਛੇ, ਬਹੁਤ ਅੱਛੇ। ਮੈਂ ਕਿਹਾ ਜੀ ਇਹਨਾਂ ਪੁੱਛਿਆ ਮੈਨੂੰ ਕਿ ਸ਼ੁਗਰ ਵਾਲੀ ਗੱਲ ਹੈ ਵੀ ਸੋਨੇ ਦਾ ਕੈਂਠਾ ਪਾਉਣਾ। ਮੈਂ ਕਿਹਾ ਵੀ ਕੰਧ ਡਿੱਗਦੀ ਹੋਵੇ ਨਾ ਘਰ ਵਾਲ ਨੂੰ ਸੁੱਟ ਲੈਣੀ ਚਾਹੀਦੀ ਹੈ, ਤੇ ਪਰ ਮੈਂ ਇਦਾਂ ਨਹੀਂ ਕਿਹਾ, ਇਹਨਾਂ ਦੀ ਆਪ ਦੀ ਮਰਜ਼ੀ। ਤੇ ਮੈਂ ਕਹਿੰਦਾ ਨਾ ਅਨਾਉਂਸ ਕਰਦੇ ਅੱਧਾ ਅੱਧਾ ਕਰ ਲਾਂਗੇ। ਨਹੀਂ ਕਿਹਾ ਸੀ ਕਿਉਂ? ਨਹੀਂ। ਹਾਂ, ਰਣਜੀਤ ਸਿੰਘ ਡੱਬ ਟਰੈਵਲਸ ਸਪੇਨ ਵੱਲੋਂ ਸੋਨੇ ਦਾ। ਅੱਛਾ, ਇੱਕ ਹੋਰ ਹੈ। ਵਾਹ ਜੀ ਵਾਹ, ਵਾਹ ਜੀ ਵਾਹ। ਵੀਰ ਸਿੰਘ ਜੀ ਆਓ, ਛੇਤੀ ਛੇਤੀ ਆਪਾਂ ਇਸ ਸ਼ਗਨ ਨੂੰ ਪੂਰਾ ਕਰੀਏ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਬੜੇ ਹੀ ਅਲਬੇਲੇ, ਬੜੇ ਸੁਰੀਲੇ ਰਸੀਲੇ ਗਾਇਕ। ਬਾਬਾ ਜੀ, ਇਹ ਅਸਲੀ ਪੰਜਾਬ ਦਾ ਪੋਤਾ, ਦੋਵਾਂ ਪੰਜਾਬਾਂ ਦਾ, ਤੇ ਨਾਸਰ ਢਿੱਲੋਂ ਦਾ ਧੰਨਵਾਦ। ਅੱਛਾ ਜੀ, ਬਹੁਤ ਅੱਛਾ ਜੀ, ਧੰਨਵਾਦ। ਆ ਜਾਓ, ਆ ਜਾਓ ਭਾਈਜਾਨ। ਹੈਲੋ ਰਣਜੀਤ ਸਿੰਘ ਜੀ, ਜਿੰਨਾ ਤੁਸੀਂ ਮੇਰੇ ਕੰਨਾਂ 'ਚ ਕਿਹਾ ਇਹਨਾਂ ਨੂੰ ਸਾਰਿਆਂ ਨੂੰ ਕਹੋ। ਮੈਨੂੰ ਬੋਲਿਆ ਨਹੀਂ ਜੀ ਕਦੀ ਇਹਨਾਂ। ਅੱਜ ਸ਼ੁਰੂ ਕਰੋ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਬਹੁਤ ਵਧੀਆ ਲੱਗਾ। ਪਹਿਲੀ ਵਾਰੀ ਆਏ ਆ ਜੀ ਲਾਹੌਰ, ਪਾਕਿਸਤਾਨ 'ਚ ਪਹਿਲੀ ਵਾਰ ਆਏ ਆ, ਪਰ ਜਿੰਨਾ ਇਹਨਾਂ ਨੇ ਮਾਣ ਬਖਸ਼ਿਆ ਇੱਥੇ ਸਿਰ ਤੇ ਆ ਜੀ, ਬਹੁਤ ਜ਼ਿਆਦਾ ਮਾਣ ਬਖਸ਼ਿਆ ਜੀ। ਤੇ ਬਾਕੀ ਨਾਸਰ ਢਿੱਲੋਂ ਬਹੁਤ ਵਧੀਆ ਕੋਸ਼ਿਸ਼ ਕਰ ਰਿਹਾ ਦੋਵਾਂ ਪਰਿਵਾਰਾਂ ਨੂੰ ਮਿਲਣ ਦੀ, ਤੇ ਅਸੀਂ ਨਾਸਰ ਢਿੱਲੋਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿੰਨਾ ਤੁਸੀਂ ਇੱਧਰ ਲਹਿੰਦੇ ਪੰਜਾਬ 'ਚ ਉਹਨੂੰ ਪਿਆਰ ਕਰਦੇ ਨਾ, ਉਹ ਤੋਂ ਵੱਧ ਚੜ੍ਹਦੇ ਪੰਜਾਬ 'ਚ ਉਹਨੂੰ ਪਿਆਰ ਕਰਦੇ ਆ ਜੀ ਸਾਰੇ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਬਹੁਤ ਹੀ ਸਤਿਕਾਰਯੋਗ ਸੂਝਵਾਨ ਸੱਜਣ ਬੈਠੇ ਆ, ਇੱਦਾਂ ਦੇ ਸੈਮੀਨਾਰ ਕਰਾਉਂਦੇ ਰਹੋ ਜੀ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਗਲੇ ਸਾਲ ਅਸੀਂ ਉਹੀ ਸੈਮੀਨਾਰ ਜਿਹੜਾ ਵਾ ਉਹ ਆਪਣੇ ਚੜ੍ਹਦੇ ਪੰਜਾਬ 'ਚ ਰੱਖੀਏ, ਕਿ ਤੁਹਾਨੂੰ ਸੱਦਾ ਪੱਤਰ ਭੇਜੀਏ ਤੇ ਫਿਰ ਉੱਥੇ ਇਕੱਠੇ ਹੋਈਏ। ਧੰਨਵਾਦ ਜੀ। ਬਹੁਤ ਅੱਛਾ, ਬਹੁਤ ਅੱਛੀ। ਲੈ ਕਹਿੰਦੇ ਮੈਂ ਕਦੀ ਬੋਲਿਆ ਨਹੀਂ। ਕੈਸਾ ਹੈ? ਤੇ ਹੁਣ ਅਸੀਂ ਹੁਣ ਅੱਗੋਂ ਬੱਚਿਓ ਅੱਗੇ ਕਰੋ ਸਾਰੀਆਂ ਚੀਜ਼ਾਂ। ਯਾਰ ਗੁਰਪ੍ਰੀਤ ਬਠਿੰਡਾ ਜਿਹੜਾ ਬਿਲਕੁਲ। ਲਓ ਜੀ, ਮੈਂ ਮੈਸੇਜ ਕੀਤਾ ਸੀ, ਮੇਰੇ ਪਿਆਰੇ ਨੇ ਸੁਣਿਆ ਨਹੀਂ। ਸਵੇਰੇ ਸਵੇਰੇ ਉੱਠ ਕੇ ਨਿਰਣੇ ਕਾਲਜ ਜਿਹੜੇ ਮੇਰਾ ਅਜੇ ਗਲਾ ਸਿੱਧਾ ਵੀ ਨਹੀਂ ਸੀ ਹੋਇਆ ਅਜੇ ਵੀ ਨਹੀਂ। ਪਰ ਮੈਂ ਗੁਰਪ੍ਰੀਤ ਆਰਟਿਸਟ, ਗੁਰਪ੍ਰੀਤ ਬਠਿੰਡਾ, ਦੋ ਨਾਂ ਨੇ, ਆਰਟਿਸਟ ਵੀ ਨੇ, ਮੁਸੱਵਰ ਨੇ, ਚਿੱਤਰਕਾਰ ਨੇ, ਪੇਂਟਰ ਨੇ। ਤੁਹਾਨੂੰ ਬੁਲਾ ਰਹੇ ਹਾਂ ਅਸੀਂ ਜਨਾਬ ਸਾਰੀਆਂ ਮੁਹੱਬਤਾਂ 'ਚ ਸਾਡੇ ਉਚੇਚੇ ਪਰੌਣੇ ਜਿਹੜੇ ਬਠਿੰਡਿਓਂ ਆਏ, ਜਿਹੜੇ ਬਹੁਤ ਸੋਹਣੇ ਚਿੱਤਰਕਾਰ ਨੇ। ਹਿਸਟਰੀ ਆਫ ਆਰਟ ਤੋਂ ਲੈ ਕੇ ਤੇ ਆਰਟ ਦੇ ਸਾਰਿਆਂ ਜੌਨਰਾਂ 'ਚ ਮੀਡੀਅਮ 'ਚ ਖੇਡਦੇ ਨੇ, ਕਲਾਕਾਰੀ ਕਰਦੇ ਨੇ, ਚਿੱਤਰਕਾਰੀ ਕਰਦੇ ਨੇ, ਔਰ ਉਚੇਚੇ ਤੌਰ 'ਤੇ ਸਾਡੇ ਵਾਸਤੇ ਪੇਂਟਿੰਗਸ ਬਣਾ ਕੇ ਲੈ ਕੇ ਆਏ ਨੇ। ਉਹਦੀ ਕਹ ਲਓ ਕਿ ਇੱਕ ਬੜੀ ਨਾਯਾਬ ਤੋਹਫਾ ਹੁੰਦਾ ਹੈ, ਇੱਕ ਜਿਗਰ ਦਾ ਟੁਕੜਾ ਹੁੰਦਾ ਹੈ ਕਿਸੇ ਪੇਂਟਰ ਦਾ, ਤੇ ਉਹ ਉਹਨਾਂ ਨੇ ਆਪਣੀਆਂ ਮੁਹੱਬਤਾਂ ਸਾਡੇ ਨਾਲ ਸਾਂਝੀਆਂ ਕਰਨੀਆਂ ਨੇ। ਉਹ ਆਪਣੀਆਂ ਪੇਂਟਿੰਗਸ ਇੱਥੇ ਦੇ ਦੋਸਤਾਂ ਨੂੰ ਪੇਸ਼ ਕਰਨਗੇ, ਤੇ ਨਾਲੇ ਅਸੀਂ ਉਹਨਾਂ ਦੀ ਗੱਲ ਵੀ ਸੁਣਨੇ ਆ। ਪਹਿਲੇ ਜੋ ਤੁਸੀਂ ਕਹਿੰਦੇ ਹੋ, ਜੋ ਤੁਹਾਡੇ ਉਹਨਾਂ ਹੱਥਾਂ ਨੂੰ ਸਲਾਮ ਹੈ ਸਾਡਾ, ਤੁਹਾਡੇ ਉਸ ਅਹਿਸਾਸ ਨੂੰ, ਜਜ਼ਬੇ ਨੂੰ, ਉਸ ਸੁਰਤ ਨੂੰ, ਸਾਰ ਨੂੰ, ਵਿਚਾਰ ਨੂੰ ਸਲਾਮ ਹੈ। ਤੇ ਮੇਰਾ ਮਨ ਹੈ ਕਿ ਤੁਸੀਂ ਆਪਣੀਆਂ ਪੇਂਟਿੰਗਸ ਇੱਧਰ ਪੇਸ਼ ਕਰਨ ਤੋਂ ਪਹਿਲੇ ਕੁਝ ਸ਼ਬਦ ਜਿਹੜੇ ਨੇ ਸਾਡੇ ਸਾਰਿਆਂ ਨਾਲ ਸਾਂਝੇ ਕਰੋ ਪਿਆਰ ਦੇ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਗੁਰਪ੍ਰੀਤ ਆਰਟਿਸਟ, ਗੁਰਪ੍ਰੀਤ ਬਠਿੰਡਾ ਜੀ ਸਾਡੇ ਮਾਣ ਨਾਲ। बहुत बहुत शुक्रिया हाजरीन। बाबे ने मैनू लगता ओके
ਮੈਂ ਨਾਟਕ ਨਾਲ ਵੀ ਜੁੜਿਆ ਰਿਹਾ, ਜੇ ਬੰਦ ਵੀ ਹੋ ਜਾਂਦਾ ਮੈਂ ਆਪਦੀ ਆਵਾਜ਼ ਐਂਡ ਤੱਕ ਹੀ ਪਹੁੰਚਾ ਦੇਣੀ ਸੀ। ਬਾਬੇ ਨੇ ਲਿਖਿਆ ਕਿ ਤੂੰ ਕਿਉਂ ਢਾਵੇਂ ਮਸਜਿਦ ਮੇਰੀ, ਮੈਂ ਕਿਉਂ ਤੋੜਾਂ ਮੰਦਰ ਨੂੰ, ਆ ਜਾ ਦੋਵੇਂ ਬਹਿ ਕੇ ਪੜੀਏ ਇੱਕ ਦੂਜੇ ਦੇ। ਸਦੀਆਂ ਵਾਂਗੂ ਕੁਝ ਨਹੀਂ ਜਾਣਾ ਮੰਦਰ ਮਸਜਿਦ ਦਾ, ਲਹੂ ਤੇ ਤੇਰਾ ਮੇਰਾ ਲੱਗਣਾ ਤੇਰੇ ਮੇਰੇ ਖੰਜਰ ਨੂੰ। ਜੋ ਇਹ ਸਾਰੇ ਵੀਰ ਮੇਰੇ ਕੋਸ਼ਿਸ਼ਾਂ ਕਰ ਰਹੇ ਆ, ਮੈਂ ਪਹਿਲਾਂ ਵੀ ਸਾਰਿਆਂ ਨਾਲ ਇਕੱਠੇ ਅਸੀਂ ਰਹਿ ਰਹੇ ਹਾਂ ਤੇ ਗੱਲਾਂ ਕਰਦੇ ਆ, ਨਾਸਰ ਵੀਰ ਨਾਲ, ਅੰਜੁਮ ਗਿੱਲ, ਅੰਜੁਮ ਸਰੋਇਆ ਤੇ ਜੈਬੀ ਵੀਰ ਤੇ ਜਿੰਨੇ ਵੀ ਇਹ ਕਰ ਰਹੇ ਆ ਕੋਸ਼ਿਸ਼ਾਂ, ਇਹਨਾਂ ਦੇ ਮੈਨੂੰ ਲੱਗਦਾ ਉਨੇ ਵਿਊਜ਼ ਤੁਹਾਡੇ ਇੱਧਰਲੇ ਪਾਸੇ ਨਹੀਂ ਹੋਣੇ ਜਿੰਨੇ ਚੜ੍ਹਦੇ ਵਾਲੇ ਪਾਸੇ ਆ। ਮੈਂ ਮੁਸੱਵਰ ਹਾਂ ਤੇ ਜਦੋਂ ਤਸਵੀਰਾਂ ਬਣਾਉਣਾ ਮੇਰੇ ਨਾਲ ਜਾਂ ਤਾਂ ਗਜ਼ਲਾਂ ਚੱਲਦੀਆਂ, ਉਹ ਵੀ ਇੱਧਰੋਂ ਗੁਲਾਮ ਅਲੀ ਮਹਿਦੀ ਹਸਨ ਹੋਣਾ ਦੀਆਂ, ਨੁਸਰਤ ਫਤਿਹ ਅਲੀ ਖਾਨ ਸਾਹਿਬ, ਤੇ ਜਾਂ ਫਿਰ ਇਹ ਵੀਰਾਂ ਦੇ ਵੀਡੀਓ ਚੱਲ ਰਹੇ ਹੁੰਦੇ ਆ, ਤੇ ਮੈਨੂੰ ਨਹੀਂ ਲੱਗਦਾ ਇੱਕ ਵੀ ਮੈਂ ਮਿਸ ਕੀਤਾ ਹੋਊਗਾ। ਮੈਂ ਅੱਜ ਇੱਥੋਂ ਇਹ ਸਟੇਜ ਤੋਂ ਇਹ ਮੁਹੱਬਤ ਦਾ ਪੈਗਾਮ ਦਿੰਦਾ ਹੈ ਕਿ ਜਿਵੇਂ ਅਸੀਂ ਦਿਲਾਂ ਦੇ ਬੂਹੇ ਖੋਲ੍ਹੇ ਆ, ਦੋਹੇ ਮੁਲਕ ਸਰਹੱਦਾਂ ਦੇ ਬੂਹੇ ਵੀ ਐਂ ਖੋਲਣ। ਆ ਮੈਂ ਖੁੱਸਾ ਲਿਆ ਇੱਥੋਂ, ਯਕੀਨ ਮੰਨੋ ਇੱਥੇ ਮੈਨੂੰ ਇੱਧਰਲੇ 3500 ਦਾ ਮਿਲਿਆ ਤੇ ਸਾਨੂੰ ਇਹ ਉੱਧਰ ਜਾ ਕੇ ਉੱਧਰਲੇ 8-10 ਹਜ਼ਾਰ ਰੁਪਈਆਂ ਦਾ ਮਿਲਦਾ। ਤੁਸੀਂ ਹਿਸਾਬ ਲਾ ਲਓ ਕਿੰਨੇ ਗੁਣਾ। ਉਹ ਵਿਚੋਲੀਏ ਖਾਈ ਜਾਂਦੇ ਆ ਸਾਡੇ ਪੈਸੇ। ਜਿਨ੍ਹਾਂ ਨੇ ਪਹਿਲਾਂ ਵੀ ਵਿੱਚ ਲੀਕ ਖਿੱਚੀ ਉਹਨਾਂ ਚੋਂ ਕੋਈ ਵੀ ਪੰਜਾਬੀ ਨਹੀਂ ਸੀ, ਤੇ ਨਾ ਤਾਂ ਗੋਰਾ ਪੰਜਾਬੀ ਸੀ, ਨਾ ਦੋਨਾਂ ਦੇ ਲੀਡਰ ਪੰਜਾਬੀ ਸੀ ਜਿਨ੍ਹਾਂ ਨੇ ਲੀਕ ਖਿੱਚੀ। ਅਸੀਂ ਐਵੇਂ ਵਿਚੋਲੀਏ ਪਾ ਕੇ ਮਿਲਦੇ ਆ, ਜਿਵੇਂ ਆ ਮਿਲ ਰਹੇ ਆ। ਸਿੱਧੇ ਬੂਹੇ ਖੁੱਲਣ, ਦਿਲਾਂ ਦੇ ਬੂਹੇ ਖੁੱਲਣ, ਸਰਹੱਦਾਂ ਦੇ ਬੂਹੇ ਖੁੱਲਣ। ਅਸੀਂ ਆਈਏ ਜਾਈਏ। ਦੋ ਭਰਾ ਵੀ ਕਈ ਵਾਰੀ ਘਰ ਵੱਖ-ਵੱਖ ਕਰ ਲੈਂਦੇ ਆ ਨਾ, ਤਾਂ ਫੇਰ ਕੀ ਹੋ ਗਿਆ, ਇੱਕ ਦੂਜੇ ਦੇ ਵਿਆਹ ਸ਼ਾਦੀਆਂ ਤੇ ਮੈਂ ਇੱਕ ਭਰਾ ਢਿੱਲਾ ਪੈ ਜਾਂਦਾ, ਉਹ ਦੂਜੇ ਨੂੰ ਗਵਾਂਢੀ ਨੂੰ ਆਵਾਜ਼ ਮਾਰਦਾ ਆਪਦੇ ਭਰਾ ਨੂੰ ਵੀ ਭੱਜ ਕੇ ਆਈ ਵੀ ਬਾਪੂ ਨੂੰ ਹਸਪਤਾਲ ਲੈ ਕੇ ਜਾਣਾ। ਅਸੀਂ ਉਵੇਂ ਇੱਕ ਦੂਜੇ ਨੂੰ ਮਿਲੀਏ, ਉਵੇਂ ਆਈਏ ਜਾਈਏ। ਮੈਂ ਆਪਣੇ ਬ੍ਰਸ਼ ਨਾਲ, ਆਪਣੀ ਕਲਮ ਨਾਲ ਕੁਛ ਉਲੀਕ ਕੇ ਲਿਆਇਆ, ਉਹ ਮੇਰੇ ਵੀਰਾਂ ਦੀ ਨਜ਼ਰ ਕਰਦਾ। ਸਭ ਤੋਂ ਪਹਿਲਾਂ ਅਹਿਮਦ ਰਜ਼ਾ ਸਾਹਿਬ, ਆਓ ਜੀ। ਸੈਂਟਰ ਚ ਲੈ ਜਾ। ਮੈਂ ਗਜ਼ਲ ਨੂੰ ਵੀ ਬੁਲਾ। ਹਾਂ, ਉਦੋਂ ਬਿਨਾ ਤਾਂ ਕੰਮ ਹਾਏ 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 ਹਾਏ। ਹੀਰ ਨੂੰ ਬੁਲਾਓ ਮੇਰੀ। ਇਹਨਾਂ ਦੀ ਭਾਗ ਭਰੀ, ਇਹਨਾਂ ਦੀ ਹੀਰ, ਇਹਨਾਂ ਦੀ ਅਸੀਂ ਸੋਹਣੀ ਵੀ ਕਹਿ ਲੈਂਦੇ ਹਾਂ, ਸੱਸੀ ਵੀ ਕਹਿ ਲੈਂਦੇ ਹਾਂ। ਅੱਲਾ ਕਰੇ ਸੱਸੀ ਨਾ ਹੋਵੇ, ਵਿਚਾਰੀ ਨੂੰ ਬੜਾ ਮਾੜਾ ਹੋਇਆ ਸੀ। ਤੇ ਲੇਕਿਨ ਇਹਨਾਂ ਦੀ ਜੀਵਨ ਦੀ ਸਾਥੀ, ਇਹਨਾਂ ਦੀ ਪਿਆਰੀ ਕਹਿ ਲਓ, ਇਹਨਾਂ ਦੀ ਦੋਸਤ ਮਿੱਤਰ ਗਜ਼ਲ ਜੀ, ਅਸੀਂ ਉਹਨਾਂ ਨੂੰ ਵੀ ਕਹਾਂਗੇ ਸੀਮਾ ਗਜ਼ਲ ਇਹਨਾਂ ਦਾ ਪੂਰਾ ਨਾਂ। ਇੱਕ ਵਾਰੀ ਤਾੜੀਆਂ ਮਾਰੋ। ਅੱਛਾ, ਨਾਲ ਥੱਲੇ ਹੀਰ ਰਾਂਝੇ, ਇਹ ਫਿਰ ਸਮਝ ਲਓ ਕਿ ਹੀਰ ਰਾਂਝੇ ਵੱਲੋਂ ਹੀ ਇਹ ਜਾ ਰਹੀ ਹੈ। अच्छा, अंजुम गिल है ने। हाँ, हले फिर तू ਹੁਣ ਜਿਹੜੇ ਦੂਜਿਆਂ ਨੂੰ ਬੁਲਾਉਂਦੇ ਨੇ ਉਹਨਾਂ ਨੂੰ ਮਾਣ ਸਨਮਾਨ ਦੇਣ ਵਾਸਤੇ ਉਹਨਾਂ ਨੂੰ ਅੱਜ ਇਸ ਕੈਟਾਗਰੀ ਦਾ ਹਿੱਸਾ ਹੈ, ਇਸ ਮਾਣ ਸਨਮਾਨ ਦਾ ਹਿੱਸਾ ਹੈ, ਤੇ ਬੜੀ ਖੁਸ਼ੀ ਹੋ ਰਹੀ ਹੈ ਜਿਵੇਂ ਸਾਹਿਰ ਜੀ ਪ੍ਰੋਗਰਾਮ ਨੂੰ ਲੈ ਕੇ ਚੱਲ ਰਹੇ ਨੇ। ਤੇ ਇਹ ਮਾੜੀ ਜਿਹੀ ਡਿਊਟੀ ਮੇਰੀ ਸੀ ਕਿ ਅਫਜ਼ਲ ਸਾਹਿਰ ਵਾਸਤੇ ਵੀ ਗੁਰਪ੍ਰੀਤ ਹੋਰੀ ਮਾਣ ਸਨਮਾਨ ਕਰਨਾ ਚਾਹ ਰਹੇ ਨੇ। ਤੇ ਇਹਨਾਂ ਨੇ ਮੇਰੇ ਤੋਂ ਸਾਹਿਰ ਜੀ ਦੇ ਬਾਰੇ ਪੁੱਛਿਆ ਤੇ ਮੈਂ ਕਿਹਾ ਇੱਕ ਹੀ ਤੇ ਬੰਦਾ ਹੈ ਜਿਹਨੂੰ ਤੁਹਾਡੀ ਇਸ ਆਰਟ ਦਾ, ਜਿਸ ਨੂੰ ਕਦਰ ਹੋਏਗੀ, ਜਿਹੜਾ ਸਮਝੇਗਾ। ਸਾਡੇ ਜਿਹੇ ਤੇ ਲੋਕ ਉਹ ਹੋਰ ਤਰ੍ਹਾਂ ਦੇ ਲੋਕ ਹਨ, ਸਾਨੂੰ ਉਨੀ ਸਮਝ ਨਹੀਂ। ਸੋ ਅਫਜ਼ਲ ਸਾਹਿਰ ਦੇ ਨਾਂ ਇਹ ਪੇਂਟਿੰਗਸ ਹੋਣਾ ਸਾਡੇ ਸਭ ਵਾਸਤੇ ਮਾਣ ਦੀ ਗੱਲ। ਇਹਦੇ 'ਚ ਹਰੇਕ ਪੇਂਟਿੰਗ ਦੇ ਥੱਲੇ ਮੈਂ ਉਹਨਾਂ ਦਾ ਕਨਸੈਪਟ ਵੀ ਸ਼ੋਅ ਕਰਨ ਦੀ, ਅਫਜ਼ਲ ਭਾਜੀ ਮੈਨੂੰ ਬੁੱਲੇ ਦੀ ਪਰੰਪਰਾ 'ਚੋਂ ਲੱਗਦੇ ਹੁੰਦੇ ਆ, ਤੇ ਮੈਂ ਥੱਲੇ ਇਹਨਾਂ ਦੇ ਅੰਦਰਲਾ ਫਕੀਰ ਨੱਚਦਾ ਦਿਖਾਇਆ, ਤੇ ਮੋਹ ਦੀਆਂ ਤੰਦਾਂ ਜਿਹੜੀਆਂ ਅੰਦਰੋਂ ਨਿਕਲਦੀਆਂ ਤੇ ਪੂਰੀ ਕਾਇਨਾਤ 'ਚ ਖਿੱਲਰ ਜਾਂਦੀਆਂ।
ਬਾਬਾ ਜਲੰਧਰ ਸਾਹਿਬ ਥੱਲੇ ਬੁਲਾਓ। ਬਾਬਰ ਜਲੰਧਰ ਇੰਝ ਕਰਦੇ ਆ, ਬਲ ਤੇ ਨਹੀਂ ਪੈਂਦਾ। ਹੈਲੋ ਟੈਸਟਿੰਗ, ਹੁਣ ਠੀਕ ਹੈ? ਠੀਕ ਹੈ, ਨਹੀਂ ਲੱਗਦਾ ਹੱਥ, ਤੈਨੂੰ ਲੱਗਣ ਦੀ ਲੋੜ ਹੈ ਚੌਧਰੀ। ਅੱਛਾ, ਆਈ ਲਵ ਯੂ। ਬਾਬਰ ਜਲੰਧਰ ਉਮਰ ਨੇ ਹੁਣ ਕਿਸੇ ਪਾਸੇ ਟਿਕਟ ਤੇ ਲੈਣ। ਬਾਬਰ ਜਲੰਧਰੀ ਜਿਨ੍ਹਾਂ ਦਾ ਬੜਾ ਹੀ ਕੰਮ ਹੈ ਪੱਤਰਕਾਰੀ ਦੇ ਵਿੱਚ ਵੀ, ਸਾਰੇ ਜੀਆਂ ਨੂੰ ਜੋੜਨ ਦੇ ਵਿੱਚ ਵੀ, ਪੰਜਾਬੀ ਸੇਵਾ ਦੇ ਵਿੱਚ ਵੀ, ਅਜੀਤ ਅਖਬਾਰ ਦੇ ਵਿੱਚ ਇਹ ਇਹਨਾਂ ਵਾਸਤੇ ਉਚੇਚਾ ਇਹਨਾਂ ਦਾ ਸਰੂਪ ਬਣਾ ਕੇ ਲਿਆਏ ਨੇ ਗੁਰਪ੍ਰੀਤ ਬਠਿੰਡਾ ਜੀ, ਔਰ ਪੇਸ਼ ਕਰ ਰਹੇ ਨੇ ਸੀਮਾ ਗਜ਼ਲ ਜੀ। ਹਾਂ ਬਾਬਰ ਸੋਹਣਿਆ ਵਿਖਾ ਕੇ। ਇਹਦੇ ਚ ਥੱਲੇ ਬਾਬਰ ਦਾ ਉੱਪਰ ਮੁਜੱਸਮਾ, ਥੱਲੇ ਉਹ ਜਿਵੇਂ ਇੱਕ ਸਰਦਾਰ ਬੱਚੇ ਨੂੰ ਗੋਦ ਚੱਕੀ ਖੜਾ। ਇਹਦੀ ਅਸਲ ਤਸਵੀਰ ਹੀ ਸੀ ਤੇ ਪਿੱਛੇ ਦੋਨੇ ਪੰਜਾਬਾਂ ਦਾ ਸਾਂਝਾ ਨਕਸ਼ਾ ਬਣਾਇਆ ਜੀ। ਬਹੁਤ ਅੱਛਾ। ਤਾਰਕ ਜਤਾਲਾ ਸਾਹਿਬ, ਅੱਲਾ ਵਾਲਾ ਸਾਹਿਬ, ਹੌਲੀ ਹੌਲੀ ਕਰਕੇ ਸੰਭਾਲਾ ਸਾਹਿਬ, ਤਾਰਕ ਜਤਾਲਾ ਸਾਹਿਬ। ਆਹਾ, ਆ ਜਾਓ ਆ ਜਾਓ ਆ ਜਾਓ। ਇਹ ਮਿਊਜ਼ਿਕ ਦੇ ਸ਼ਦਾਈ ਹੈ। ਹਾਂਜੀ, ਮਿਊਜ਼ਿਕ ਦੇ ਰਸੀਆ ਨੇ ਤੇ ਨਾਲ ਗ੍ਰਾਮੋਫੋਨ ਹੈ ਤੇ ਨਾਲ ਸਾਰੇ ਹਾਂ ਪੰਜਾਬੀ ਦੇ ਵੱਡੇ ਗਾਇਕਾਂ ਦੇ ਨਾਂ ਗ੍ਰਾਮੋਫੋਨ, ਕਿਉਂਕਿ ਫਿਲਮ ਔਰ ਸੰਗੀਤ ਦੇ ਨਾਲ ਇਹਨਾਂ ਨੂੰ ਬਹੁਤ ਪਿਆਰ ਹੈ ਤੇ ਪੰਜਾਬੀ ਪ੍ਰਚਾਰ ਦੇ ਇਹ ਸਾਡੇ ਵੱਡੇਕੇ ਨੇ, ਮੋਹਰੀ ਨੇ ਇਹ ਕਾਨਫਰੰਸ ਕਰਾਉਣ ਵਿੱਚ ਇਹਨਾਂ ਦਾ ਸਭ ਤੋਂ ਵੱਧ ਹਿੱਸਾ ਹੈ। ਤੇ ਇਹ ਇਹਨਾਂ ਵਾਸਤੇ ਜਨਾਬ ਤਾਰਕ ਜਤਾਲਾ ਵਾਸਤੇ ਇਹ ਬੜੀਆਂ ਅਹਿਮ ਖਾਸ ਚੀਜ਼ਾਂ ਨੇ ਜੀ, ਬੜੀਆਂ ਵੱਡੀਆਂ ਸੁਗਾਤਾਂ ਨੇ। ਅਗਰ ਇੱਥੇ ਬੀਨਸ਼ ਫਾਤਮਾ ਸਾਈ ਜੀ ਹੈ ਨੇ ਜਿਹੜੇ ਡੀਜੀ ਪਿਲਾਕ ਨੇ, ਉਹ ਕਿਉਂਕਿ ਉਹ ਵੀ ਬੜੀ ਦਰਵੇਸ਼ ਤਬਾ ਜੇ ਨੇ, ਉਹਨਾਂ ਦਾ ਕੋਈ ਪਤਾ ਨਹੀਂ ਹੁੰਦਾ, ਭਾਵੇਂ ਆਖਰੀ ਸਤਰ 'ਚ ਬੈਠੇ ਹੋਣ ਜਾਂ ਇੱਧਰ ਨੁੱਕਰ 'ਚ ਬੈਠੇ ਹੋਣ, ਉਹਨਾਂ ਨੂੰ ਉਸ ਤਰ੍ਹਾਂ ਦਾ ਹੈ ਹੀ ਨਹੀਂ। ਤੇ ਮੈਨੂੰ ਨਹੀਂ ਯਕੀਨ ਕੋ ਇਸ ਵੇਲੇ ਹੋਣਗੇ, ਅਗਰ ਉਹ ਹੋਣਗੇ ਤੇ ਅਸੀਂ ਇੱਥੇ ਇੱਕ ਸਰਕਾਰੀ ਰਿਪਰੈਜ਼ੈਂਟੇਟਿਵ ਨੇ, ਕਿਉਂਕਿ ਉਹ ਇੱਥੇ ਦੇ ਡਾਇਰੈਕਟਰ ਜਨਰਲ ਨੇ ਇਸ ਇੰਸਟੀਚਿਊਟ ਦੇ, ਤੇ ਸਾਡੀ ਚੀਫ ਮਿਨਿਸਟਰ ਮਰੀਮ ਨਵਾਜ਼ ਹੋਰਾਂ ਦੀ ਪੇਂਟਿੰਗ ਵੀ ਬਣਾ ਕੇ ਲਿਆਏ ਨੇ ਗੁਰਪ੍ਰੀਤ ਹੋਰੀ। ਇੱਕ ਤੇ ਇਹਨਾਂ ਦੇ ਇਸ ਮੁਹੱਬਤ ਤੇ ਵੀ ਤਾੜੀਆਂ। ਤੇ ਅਸੀਂ ਥੋੜਾ ਜਿਹਾ ਹਾਂ ਬੋਲ। ਮੈਂ ਇੱਕ ਸੁਚੇਤ ਪੰਜਾਬੀ ਇੰਟਰਨੈਸ਼ਨਲ ਅਸੀਂ ਚਲਾਉਣੇ ਆ ਸੰਸਥਾ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ। ਗੁਰਪ੍ਰੇਮ ਲਹਿਰੀ ਮੇਰੇ ਵੀਰ ਨਾਲ ਆਏ ਆ, ਇਹ ਟਰੈਵਲਰ ਵੀ ਹੈ। ਇਹਨਾਂ ਨੇ ਜ਼ੋਰਦਾਰ ਤਾੜੀਆਂ ਜੀ। ਇਹ ਬਾਬੇ ਨਾਨਕ ਦੇ 550 ਸਾਲਾ ਦਿਵਸ ਤੇ ਬਠਿੰਡਿਓਂ ਚੱਲੇ ਸਿੰਗਾਪੁਰ ਤੱਕ ਮੋਟਰਸਾਈਕਲ ਤੇ 15,000 ਕਿਲੋਮੀਟਰ ਦਾ ਸਫ਼ਰ ਬਾਬੇ ਨਾਨਕ ਦਾ ਸੰਦੇਸ਼ ਲੈ ਕੇ ਕਰਕੇ ਆਏ। ਇਹ ਅਸੀਂ ਜਿਹੜੀ ਸੰਸਥਾ ਬਣਾਈ ਹੈ ਉਹਦੇ ਵੱਲੋਂ ਜਿਹੜੀ ਇਹ ਕੋਸ਼ਿਸ਼ ਕੀਤੀ ਗਈ ਹੈ, ਇਹਦੇ ਲਈ ਅਸੀਂ ਸਨਮਾਨ ਕਰਨਾ ਚਾਹੁੰਦੇ ਹਾਂ ਅਹਿਮਦ ਰਜ਼ਾ ਸਾਹਿਬ ਦਾ, ਤਾਰਕ ਜਟਾਲਾ ਸਾਹਿਬ ਦਾ ਤੇ ਅੰਜੁਮ ਦਾ। ਅੰਜਮ ਗਿੱਲ ਤੂੰ ਵੀ ਆ ਜਾ ਇੱਧਰ, ਇੱਧਰ ਹਿੱਲ ਮੇਰੀ ਮਾਰੀ ਪਿਛਲੇ ਮੋੜ ਤੇ ਮਿਲ ਸੋਹਣੇ। ਬਠਿੰਡੇ ਵਾਲੇ ਭਾਈ ਹੋਰ ਵੀ ਆ। ਹਾਂ ਬਠਿੰਡੇ ਵਾਲੇ ਭਾਈ ਹੋਰ ਵੀ ਆ ਜਾਓ ਅੱਜ ਬਠਿੰਡੇ ਵਾਲੇ ਸਾਰੇ ਤੁਹਾਡੇ ਵੱਲੋਂ ਪੇਸ਼ ਕਰੀਏ। ਅੱਛਾ ਵੀ ਰਾਤੀ ਇਹਨਾਂ ਨੇ ਸਾਨੂੰ ਇੱਕ ਉਹ ਜਿਹੜਾ ਹੁਣ ਸ਼ਾਇਦ ਇੱਥੇ ਪੇਸ਼ ਕਰਨ, ਉਹ ਇਹਨਾਂ ਨਾਲ ਰਾਤੀ ਸਬੱਬੀ ਮੁਲਾਕਾਤ ਹੋ ਗਈ ਲਹਿਰੀ ਸਾਹਿਬ ਨਾਲ, ਤੇ ਇਹਨਾਂ ਨੇ ਕੈਂਠੇ ਜਿਹੜੇ ਇਹਨਾਂ ਨੇ ਬਣਾਏ ਨੇ ਆਪਣੇ, ਉਹ ਸਾਨੂੰ ਦਿੱਤੇ। ਤੇ ਨਾਲ ਉਸ ਸਾਰੇ ਸਫ਼ਰ ਦੀ ਜਿਹੜੀ ਸਿੰਗਾਪੁਰ ਤੱਕ ਹੈ ਉਹਦੇ ਉੱਤੇ ਇੱਕ ਕਿਤਾਬ ਇਹਨਾਂ ਨੇ ਲਿਖੀ, ਬੁਲਟ ਨਾਮਾ, ਉਹ ਗੁਰਮੁਖੀ 'ਚ ਹੈ। ਤੇ ਉਹ ਮੈਂ ਰਾਤੀ ਉਹਦੀਆਂ ਕੁਝ ਚੀਜ਼ਾਂ ਸਤਰਾਂ ਵੇਖੀਆਂ ਤੇ ਬਹੁਤ ਹੀ ਵਧੀਆ ਲੱਗਾ ਇਹਨਾਂ ਦਾ ਪਿਆਰ ਜਿਹੜਾ ਨਾ। ਤਾਰਕ ਜਤਾਲਾ ਸਾਹਿਬ ਆ ਜਾਓ, ਬਿਸਮਿਲ੍ਲਾ। ਤਾਰਕ ਸਾਹਿਬ ਕਿੱਧਰੋਂ ਆਓਗੇ? ਅੱਛਾ ਅੱਛਾ, ਹਾਂ ਬਿਲਕੁਲ ਠੀਕ ਹੈ, ਇੱਥੋਂ ਚੜ੍ਹਾਈ ਕਰ ਜਾਓ। ਹਾਂ
ਬਰੀਕ ਬੰਦੇ ਤਾਂ ਸਮਝਦੇ ਨੇ ਗੱਲ ਤੇ ਜਿਹੜੀ ਹੈਗੀ ਹੈ। ਸਾਡੇ ਕੋਲ ਨਹੀਂ ਰਹਿ ਹੁੰਦਾ ਵੀਰਿਆ, ਕੀ ਕਰੀਏ। ਵੀਰ ਸਿੰਘ ਵੀਰਿਆ ਨਹੀਂ ਰਹਿ ਹੁੰਦਾ। ਬਿਸਮਿਲ੍ਲਾ। ਅੰਜੁਮ ਗਿੱਲ ਹੈ ਵੇ ਨਹੀਂ ਹੈ? ਉਹਦਾ ਬਾਅਦ ਚ ਕਰ ਲਾਂਗੇ, ਇਕੱਲੇ ਦਾ ਅਲੱਗ ਤੋਂ ਜਦੋਂ ਕੋਈ ਹੋਰ। ਬਹੁਤ ਵਧੀਆ ਹੋ ਗਿਆ ਨਾ। ਆਏ ਹਾਏ ਹਾਏ, ਬਹੁਤ ਹੀ ਸੋਹਣਾ। ਇਹ ਇੱਥੇ ਡੀਜੀ ਪਲਾਸ ਨੂੰ ਦੇ ਦਿਆਂਗੇ। ਤੁਸੀਂ ਬੋਲ ਮੈਂ ਬੋਲਿਆ ਚੱਲ ਰਿਹਾ। ਜਿਹੜੀ ਇੱਕ ਵਾਰੀ ਮੈਂ ਫਿਰ ਬੋਲਦੇ ਹਾਂ ਕਿ ਇਹ ਜਿਹੜੀ ਪੇਂਟਿੰਗਸ ਉਚੇਚੇ ਤੌਰ ਤੇ ਤੁਹਾਡੀਆਂ ਤਾੜੀਆਂ ਦੇ ਨਾਲ ਅਸੀਂ ਸਵਾਗਤ ਕਰਦੇ ਹਾਂ। ਔਰ ਇਹਨਾਂ ਦੇ ਸਾਡੀ ਚੀਫ ਮਿਨਿਸਟਰ ਪੰਜਾਬ ਮੋਹਤਰਮਾ ਮਰੀਮ ਨਵਾਜ਼ ਹੋਰਾਂ ਵਾਸਤੇ ਗੁਰਪ੍ਰੀਤ ਬਠਿੰਡਿਓਂ ਪੇਂਟਿੰਗ ਬਣਾ ਕੇ ਲੈ ਕੇ ਇਹਨੇ ਚੜ੍ਹਦੇ ਪੰਜਾਬ ਵੱਲੋਂ ਇਹ ਕਲਾ ਦਾ, ਚਿੱਤਰ ਦਾ, ਰੰਗਾਂ ਦਾ, ਮੁਹੱਬਤ ਦਾ, ਸਾਂਝਾਂ ਦਾ ਇਹ ਤੋਹਫਾ ਹੈ ਜੋ ਸਾਡੇ ਚੜ੍ਹਦੇ ਲਹਿੰਦੇ ਪੰਜਾਬ ਦੀ ਚੀਫ ਮਿਨਿਸਟਰ ਵਾਸਤੇ ਇਹਨਾਂ ਨੇ ਉਚੇਚੇ ਤੌਰ ਤੇ ਬਣਾ ਕੇ ਲਿਆਂਦਾ। ਇਹਨਾਂ ਦਾ ਬਹੁਤ ਸ਼ੁਕਰੀਆ ਜੀ। ਔਰ ਇਹ ਤੋਹਫਾ ਜਿਹੜਾ ਹੈ ਉਹ ਅਸੀਂ ਪਿਲਾਕ ਦੇ ਆਫਿਸ 'ਚ ਡੀਜੀ ਪਿਲਾਕ ਮੋਹਤਰਮਾ ਬੀਨਸ਼ ਫਾਤਮਾ ਸਾਈ ਹੋਰਾਂ ਦੇ ਆਫਿਸ 'ਚ ਪਹੁੰਚਾ ਦੇਵਾਂਗੇ। ਉਹ ਅੱਗੋਂ CM ਸਾਹਿਬਾਂ ਤੱਕ ਪਹੁੰਚਾ ਦੇਣਗੇ। ਬਹੁਤ ਮਿਹਰਬਾਨੀ। ਹੈਲੋ ਹਾਂਜੀ, ਅਸੀਂ ਇੱਥੇ ਇਸ ਸਟੇਜ ਤੋਂ ਜਿਹੜਾ ਸਨਮਾਨ ਕੀਤਾ ਹੈ ਉਹ ਚੰਦ ਲੋਕਾਂ ਦਾ ਹੀ ਕਰ ਪਾਏ ਹਾਂ। ਅਤੇ ਕਿਉਂਕਿ ਸਾਨੂੰ ਇੱਦਾਂ ਸੀ ਕਿ ਕਿਉਂਕਿ ਅੱਜ ਦਾ ਸ਼ਡਿਊਲ ਕਾਫੀ ਬਿਜੀ ਰਹੇਗਾ, ਇਸ ਕਰਕੇ ਅਸੀਂ ਜਿਹੜਾ ਸੀਗਾ ਸਾਰੇ ਸਾਥੀਆਂ ਦਾ, ਸਾਡੇ ਵੱਡੇ ਵੀਰ ਨਾਸਰ ਢਿੱਲੋਂ ਜੀ ਹੋਰਾਂ ਦਾ, ਅੰਜਮ ਸਰੋਆ ਜੀ ਸਾਹਿਬ ਹੋਰਾਂ ਦਾ, ਇਹ ਤੋਂ ਇਲਾਵਾ ਅਫਜ਼ਲ ਜੀ ਹੋਰਾਂ ਦਾ ਜਿਹੜਾ ਸਨਮਾਨ ਸੀਗਾ ਉਹ ਅਸੀਂ ਰਾਤੀ ਹੋਟਲ ਦੇ ਵਿੱਚ ਹੀ ਕਰ ਦਿੱਤਾ ਸੀ, ਕਿਉਂਕਿ ਸਾਨੂੰ ਨਹੀਂ ਲੱਗਦਾ ਸੀ ਕਿ ਅੱਜ ਇੱਥੇ ਸਮਾਂ ਮਿਲ ਪਾਊਗਾ। ਅਤੇ ਇਸ ਮੰਚ ਤੋਂ ਵੀ ਮੈਂ ਇੱਕ ਵਾਰ ਫਿਰ ਸਾਰੇ ਸਾਥੀਆਂ ਦਾ ਜਿਨ੍ਹਾਂ ਨੇ ਇੰਨਾ ਵੱਡਾ ਉਦਮ ਕੀਤਾ ਹੈਗਾ ਉਹਨਾਂ ਦਾ ਧੰਨਵਾਦ ਕਰਦਾ। ਬਹੁਤ ਬਹੁਤ ਸ਼ੁਕਰੀਆ ਸਰ, ਥੈਂਕ ਯੂ। ਬਹਿ ਜਾਓ ਜੀ, ਬਹਿ ਜਾਓ ਮਿੱਤਰੋ, ਬਹਿ ਜਾਓ। ਇੱਥੇ ਮੀਡੀਆ ਦੇ ਦੋਸਤ ਉਹਨਾਂ ਨੂੰ ਵੀ ਕਹਾਂਗਾ ਕਿ ਪਲੀਜ਼ ਜ਼ਰਾ ਸਾਈਡ ਤੇ ਹੋ ਜਾਓ। ਓਏ ਮੈਂ ਕਿਉਂਕਿ ਮੇਰੇ ਗਲੇ ਦਾ ਹਾਲ ਬਹੁਤ ਚੰਗਾ ਹੈ। जी सर, भाईजान अल्लाह खैर करे। पता नहीं अपने जांजी लभन आए ने, लाड़े बड़े फिर। हाँ जी अंजुम, हाँ गुरप्रीत जी, थोड़ा जिहा तुहानूं ज़हमत होनी है। ਇੱਥੇ ਹੀ ਸਾਹਮਣੇ ਤਸਵੀਰ ਅੰਜਮ ਗਿੱਲ ਵਾਸਤੇ ਜਿਹੜੀ ਹੈ ਗੁਰਪ੍ਰੀਤ ਬਠਿੰਡਾ ਜੀ ਇੱਕ ਵਾਰੀ ਫੇਰ, ਔਰ ਸੀਮਾ ਗਜ਼ਲ ਜੀ ਤੁਸੀਂ ਵੀ ਆ ਜਾਓ। ਦੇਖੋ ਉਹ ਕਹਿੰਦੀ ਨਹੀਂ ਕੋਈ ਹੋ ਜਾਊਗੇ, ਕੋਈ ਨਹੀਂ ਮੈਂ ਰਹਿੰਦੀ ਹਾਂ, ਤੋ ਕਹਿੰਦਾ ਨਹੀਂ ਮੈਂ ਹੀ ਨਹੀਂ ਰਹਿੰਦਾ। ਅੱਜ ਬੜਾ ਸੋਹਣਾ ਫੱਬੇ ਨੇ ਜੋ ਸਰੂਪ, ਜੋ ਫੱਬ ਜਿਹੜੀ ਹੈ ਗੁਰਪ੍ਰੀਤ ਦੀ ਨਜ਼ਰ ਆ ਰਹੀ ਹੈ, ਕਿੰਨਾ ਸੋਹਣਾ ਬਾਣਾ ਪਾਇਆ। ਇਹਦੇ ਵਾਸਤੇ ਵੀ ਤਾੜੀਆਂ। ਕੈਂਠਾ ਪਾ ਕੇ ਆਇਆ ਮੇਰਾ ਜਾਨੀ, ਬੜਾ ਦਿਲ ਖੁਸ਼ ਹੋਇਆ। ਤੇ ਅੰਜਮ ਗਿੱਲ ਆ ਜਾ ਇੱਧਰ, ਚੌਧਰੀ ਆਓ ਜੀ, ਛਿੱਕ ਫੋਟੋ ਛਿੱਕ ਤੇ ਬਟੂਏ ਚ ਚਲੋ ਜੀ, ਤੋਏ ਨਾਲ ਤਾੜੀਆਂ ਮਾਰ ਦਿਓ। ਬਿਸਮਿਲ੍ਲਾ। ਲਓ ਜੀ, ਹਾਂ ਇੱਕ ਮਲਕੀਤ ਸਾਹਿਬ ਕਿੰਨੇ ਟੇਬਲ ਆਣੇ ਨੇ? ਸੁਚੇਤ ਪੰਜਾਬੀ ਇੰਟਰਨੈਸ਼ਨਲ ਵੱਲੋਂ ਇਹ ਉਚੇਚੀ ਸ਼ੀਲਡ ਜਿਹੜੀ ਹੈ ਉਹ ਵੀ ਪੇਸ਼ ਕੀਤੀ ਜਾ ਰਹੀ ਹੈ। ਇਹਦੇ ਵਾਸਤੇ ਵੀ ਤਾੜੀਆਂ ਜੀ, ਬਹੁਤ ਵਧੀਆ। ਓਏ ਹੋਏ ਹੋਏ, ਓਏ ਅੱਗੇ ਰੱਖ ਕੇ ਲਾਓ, ਚੁੱਕ ਕੇ ਫਟਾਫਟ। ਮਲਕੀਤ ਰੌਣੀ ਜੀ, ਤੁਹਾਡੇ ਨਾਲ ਇੱਕ ਬੜੀ ਲੰਮੀ ਜੱਫੀ ਮੇਰੀ ਰਹਿੰਦੀ ਹੈ। ਨਹੀਂ ਮੇਰੀ ਤੇ ਜੱਫੀ, ਮੇਰੀ ਤੇ ਪਵਾਓ ਨਾ ਪਹਿਲੇ। ਗੱਲਬਾਤ ਕਰਾਓ ਪਹਿਲੇ। ਨਹੀਂ ਪਹਿਲੇ ਕਰੋ, 2 ਮਿੰਟ ਲਾਓ। ਹਾਂ ਸਾਨੂੰ ਬੜੀ ਖੁਸ਼ੀ ਹੈ। ਕਈ
ਰੰਗਾਂ ਦੇ, ਕਈ ਜੀਆਂ ਦੇ, ਕਈ ਸੰਸਥਾਵਾਂ ਦੇ ਜੀਆਂ ਲੋਕਾਂ ਦੇ ਅਸੀਂ ਧੰਨਵਾਦੀ ਹਾਂ। ਸਭ ਤੋਂ ਜ਼ਿਆਦਾ ਧੰਨਵਾਦੀ ਮਤਲਬ ਸਭ ਤੋਂ ਜ਼ਿਆਦਾ ਕਹਿਣਾ ਔਖਾ ਹੁੰਦਾ ਕਿ ਸਾਨੂੰ ਸਾਰੇ ਹੀ ਇੱਕੋ ਜਿਹੇ ਨੇ ਔਰ ਸਾਰਿਆਂ ਦਾ ਹੀ ਜਿਹੜਾ ਯੋਗਦਾਨ ਹੈ, ਸਾਂਝ ਹੈ, ਉਹ ਸਾਰੀ ਮਤਲਬ ਸਲਾਹੁਣਯੋਗ ਹੈ। ਅਜੀਤ ਅਖਬਾਰ ਵਾਲਿਆਂ, ਜਲੰਧਰ ਵਾਲਿਆਂ ਜਿੰਨੀ ਪਿਛਲੇ ਸਾਲ ਜੋ ਕਵਰੇਜ ਕੀਤੀ ਸਾਡੇ ਇਸ ਪੂਰੇ ਇਵੈਂਟ ਦੀ, ਔਰ ਈਵਨ ਇੱਧਰ ਦੇ ਪੰਜਾਬ ਦੇ ਸਾਰੇ ਇਵੈਂਟਸ ਨੂੰ, ਸਾਰੇ ਮਾਮਲਿਆਂ ਨੂੰ, ਮੁੱਦਿਆਂ ਨੂੰ, ਔਰ ਖ਼ਾਸ ਤੌਰ 'ਤੇ ਫਸਟ ਪੰਜਾਬੀ ਇੰਟਰਨੈਸ਼ਨਲ ਕਾਨਫਰੰਸ ਔਰ ਇਹ ਜਿਹੜੀ ਕਾਨਫਰੰਸ ਹੈ ਇਹਦੇ ਵਿੱਚ ਵੀ ਉਹ ਨਾਲੋਂ ਨਾਲ ਅਖਬਾਰ ਦੇ ਵਿੱਚ ਜੋ ਪੂਰੇ ਦਿਨ ਦੀ ਕਾਰਵਾਈ ਉਹਨਾਂ ਨੇ ਪੂਰੇ ਉਚੇਚ ਦੇ ਨਾਲ ਜਿਹੜੀ ਛਾਪੀ ਹੈ, ਅਸ਼ੋਕ ਭਾਰਾ ਜੀ ਹੋਰਾਂ ਵੱਲੋਂ ਔਰ ਰਿਪੋਰਟਸ ਗਈਆਂ, ਉੱਧਰ ਵੀ ਮਤਲਬ ਸਾਨੂੰ ਜਿੰਨੇ ਮਾਣ ਸਨਮਾਨ ਨਾਲ ਛਾਪਿਆ ਗਿਆ ਔਰ ਇਹਦੀ ਭਰਪੂਰ ਕਵਰੇਜ ਕੀਤੀ ਗਈ। ਅਸੀਂ ਅਜੀਤ ਅਖਬਾਰ ਵਾਲਿਆਂ ਦੇ ਬੜੇ ਸ਼ੁਕਰਗੁਜ਼ਾਰ। ਮੈਂ ਆਪਣੇ ਵੱਲੋਂ ਇਹ ਗੱਲ ਕਰ ਰਿਹਾ, ਦਿਲੋਂ ਗੱਲ ਕਰ ਰਿਹਾ, ਅਤੇ ਮੇਰਾ ਦਿਲ ਹੈ ਕਿ ਅਸੀਂ ਉਹਨਾਂ ਵਾਸਤੇ, ਉਹ ਸਾਰੇ ਮੀਡੀਆ ਜਿਨ੍ਹਾਂ ਨੇ ਕਵਰ ਕੀਤਾ ਔਰ ਅਚੇਚੇ ਤੌਰ 'ਤੇ ਅਜੀਤ ਵਾਲਿਆਂ ਵਾਸਤੇ ਬਹੁਤ ਜ਼ਿਆਦਾ ਤਾੜੀਆਂ, ਬਹੁਤ ਮੁਹੱਬਤ ਕਿ ਉਹਨਾਂ ਨੇ ਸਾਨੂੰ ਇਹ ਸਾਡੀ ਜਿਹੜੀ ਕਾਨਫਰੰਸ ਹੈ ਉਹ ਖਲਕਤ ਤੱਕ, ਲੋਕਾਂ ਤੱਕ ਪਹੁੰਚਾਈ। ਹੁਣ ਅਗਲਾ ਸੈਸ਼ਨ ਸ਼ੁਰੂ ਹੋਣ ਲੱਗਾ, ਪਰ ਇਸ ਸੈਸ਼ਨ ਤੋਂ ਪਹਿਲੇ ਬਿਲਕੁਲ ਅਸੀਂ ਕਹਿੰਦੇ ਇੱਕ ਇਹ ਰੰਗ ਵੀ ਨਿਬੇੜ ਲਈਏ, ਕਿਉਂਕਿ ਫਿਰ ਅਸੀਂ ਉਸ ਤੋਂ ਬਾਅਦ ਗੱਲਬਾਤ ਔਰ ਹੋਰ ਪਰਫਾਰਮੈਂਸਿਸ ਨੇ, ਉਹ ਫਿਰ ਚੀਜ਼ਾਂ ਸੈਟਿੰਗ ਬਦਲ ਜਾਏਗੀ। ਇਸ ਲਈ ਅਸੀਂ ਪਹਿਲੇ ਚਾਹੁੰਦੇ ਹਾਂ ਕਿ ਇਹ ਨਿਬੇੜ ਲਈਏ। ਅਤੇ ਹੁਣ ਜੋ ਸਨਮਾਨ ਮਲਕੀਤ ਰੌਣੀ ਜੀ ਵੱਲੋਂ, ਇੱਕ ਕਲਾਕਾਰ ਵੱਲੋਂ ਉਹਨਾਂ ਦਾ ਜੋ ਪਿਆਰ ਸਾਡੇ ਤੱਕ ਪਹੁੰਚਿਆ ਹੈ, ਸਾਡੇ ਇੱਥੇ ਦੇ ਜੀਆਂ ਦੇ ਨਾਲ ਉਹਨਾਂ ਦੀ ਜਿਹੜੀ ਸਾਂਝ, ਜੁੜਤ ਔਰ ਮੁਹੱਬਤ ਹੈ, ਉਸ ਨੂੰ ਉਸ ਦੇ ਨਾਵੇਂ ਇਹ ਕੁਝ ਆਪਣਾ ਪਿਆਰ, ਆਪਣਾ ਸਨਮਾਨ ਉਹਨਾਂ ਨੂੰ ਕਰਨਾ ਚਾਹੁੰਦੇ ਨੇ। ਕੁਝ ਉਹਨਾਂ ਦੇ ਲਈ ਤੋਹਫੇ ਨੇ। ਮੈਂ ਮਲਕੀਤ ਰੌਣੀ ਜੀ ਹੋਰਾਂ ਨੂੰ ਕਹਾਂਗਾ ਕਿ ਉਹ ਆਉਣ ਔਰ ਆਪਣੇ ਨਿੱਘੇ ਵਿਚਾਰ ਸਾਂਝੇ ਕਰਨ, ਅਤੇ ਨਾਲੇ ਸਾਡੇ ਮਿੱਤਰਾਂ ਵਾਸਤੇ ਉਹ ਕੀ ਸੁਗਾਤ ਲੈ ਕੇ ਆਏ ਨੇ ਜਾਂ ਉਹਦੇ ਉੱਤੇ ਗੱਲ ਕਰਨ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਪੰਜਾਬੀ ਫਿਲਮ ਸਿਨੇਮਾ ਦਾ ਇੱਕ ਸੁਰਖੇਲ ਸਟਾਰ ਜਨਾਬ ਮਲਕੀਤ ਰੌਣੀ ਜੀ। ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਜੀ। ਮੈਂ ਬਸ 2 ਹੀ ਮਿੰਟ ਲੈਣੇ ਆ। ਮੈਂ ਬੇਨਤੀ ਕਰੂੰਗਾ ਤੁਸੀਂ ਜੇ ਥੋੜ੍ਹਾ ਜਿਹਾ ਆਰਾਮ ਨਾਲ ਗੱਲ ਸੁਣੋ, ਚੁੱਪ ਕਰ ਜਾਓ ਤਾਂ ਬਹੁਤ ਵਧੀਆ ਗੱਲ ਹੈ। ਆਪਣੀਆਂ ਗੱਲਾਂ ਬਾਤਾਂ ਬੰਦ ਕਰਿਓ ਪਲੀਜ਼। ਹਾਂਜੀ ਸਰ, ਦੱਸੋ ਬੇਟਾ। ਸਾਹਿਬ ਇਹ 2 ਗੱਡੀਆਂ ਦਾ ਦੱਸ ਦਿਓ। ਆ 2 ਗੱਡੀਆਂ ਜੀ ਕਹਿੰਦੇ ਸਾਈਡ ਤੇ ਕਰਨੀ ਹੈ, ਦੱਸਿਓ ਸਰ। ਤੁਸੀਂ ਦੱਸ ਦਿਓ। ਤੂੰ ਬੋਲ ਦੇ, ਮੈਨੂੰ ਨੰਬਰ। 2 ਗੱਡੀਆਂ ਜੀ ਰਸਤੇ 'ਚ ਖੜੀਆਂ ਨੇ, ਮਿਹਰਬਾਨੀ ਕਰਕੇ ਥੋੜਾ ਸਾਈਡ ਤੇ ਲੈ ਜਾਓ। LE 1183 ਹੈ और दूसरी LRL 9102 है। ठीक है जी, एक गड्डी है 9102 तो दूजी है 1183। ਇਹ ਗੱਡੀਆਂ ਸਾਈਡ ਤੇ ਕਰ ਲਓ, ਨਹੀਂ ਤਾਂ ਫਿਰ ਲਿਫਟਰ ਦੇ ਰਾਹੀਂ ਚੁਕਵਾ ਲਈਆਂ ਜੜ ਕੇ। ਸ਼ੁਕਰੀਆ ਜੀ। ਜੀ ਗੱਲ ਸ਼ੁਰੂ ਕਰੋ। ਮੈਂ ਹੱਥ ਲਾਉਣ ਲੱਗਿਆ ਜੀ ਥੋੜਾ ਪਲੀਜ਼। ਬਹੁਤ ਬਹੁਤ ਮਿਹਰਬਾਨੀ ਜੀ। ਮੈਂ ਕੱਲ ਸਾਡਾ ਇੱਕ ਸੈਸ਼ਨ ਸੀ, ਸ਼ਾਇਦ ਕੁਝ ਸੱਜਣ ਉਹ ਸੈਸ਼ਨ ਤੋਂ ਵਾਂਝੇ ਰਹਿ ਗਏ ਸੀ। ਮੈਂ ਉਦੋਂ ਗੱਲ ਕੀਤੀ ਸੀ ਕਿ ਸਾਡੀ ਇੱਕ ਸਿਨੇਮਾ ਦੀ ਸੰਸਥਾ ਹੈ ਚੜ੍ਹਦੇ ਪੰਜਾਬ ਦੇ ਵਿੱਚ, ਜਿਹਦਾ ਨਾਂ ਨਿਕਨੇਮ ਜਿਹੜਾ ਉਹ ਪਫਟਾ ਹੈ, ਪੰਜਾਬੀ ਫਿਲਮ ਐਂਡ TV ਐਕਟਰਸ ਐਸੋਸੀਏਸ਼ਨ ਹੈ। ਭਾਜੀ ਤੁਸੀਂ ਥੋੜਾ ਪਲੀਜ਼ ਚੁੱਪ ਕਰਿਓ। ਸੋ ਉਸ ਦੇ ਵੱਲੋਂ ਅਸੀਂ, ਕਿਉਂਕਿ ਸਾਨੂੰ ਇਹਨਾਂ ਨੇ ਜਿਹੜਾ ਸੱਦਾ ਪੱਤਰ ਉਹ ਸੰਸਥਾ ਨੂੰ ਦਿੱਤਾ ਸੀ, ਜਿੰਨੇ ਕਦੀ ਸੱਜਣ ਇੱਥੇ ਪਹੁੰਚ ਸਕੇ, ਉਹਦੇ ਵੱਲੋਂ ਅਸੀਂ ਉਸ ਸੰਸਥਾ ਵੱਲੋਂ ਜਿਹੜੇ ਪ੍ਰਬੰਧਕ ਸਾਹਿਬਾਨ ਨੇ ਉਹਨਾਂ ਨੂੰ ਇੱਕ ਯਾਦ ਨਿਸ਼ਾਨੀ ਦੇ ਤੌਰ ਤੇ, ਯਾਦਗਾਰ ਦੇ ਤੌਰ ਤੇ ਕੁਝ ਦੇਣਾ ਚਾਹੁੰਦੇ ਹਾਂ। ਮੈਂ ਪਰਸਨਲ ਕੁਝ ਨਹੀਂ ਜੀ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਜੀ, ਛੋਟੀ ਜੀ। ਉਹ ਬੇਨਤੀ ਹੈ ਕਿ ਮਾਫੀ ਚਾਹੁੰਦੇ ਹਾਂ ਜੀ ਤੁਹਾਤੋਂ ਸਾਰਿਆਂ ਤੋਂ, ਕਿਉਂਕਿ ਤੁਸੀਂ ਸਾਨੂੰ ਟੈਲੀਵਿਜ਼ਨ ਚਿਹਰਿਆਂ ਨੂੰ ਟੈਲੀਵਿਜ਼ਨ ਦੇਖਦੇ ਹੋ, ਫਿਲਮਾਂ 'ਚ ਦੇਖਦੇ ਹੋ, ਮੋਬਾਈਲਾਂ 'ਤੇ ਦੇਖਦੇ ਹੋ। ਬਹੁਤ ਸਾਰੇ ਸੱਜਣਾਂ ਦਾ ਇੱਛਾ ਹੁੰਦੀ ਹੈ ਕਿ ਅਸੀਂ ਫੋਟੋ ਖਿਚਵਾਈਏ, ਤਸਵੀਰ ਬਣਾਈਏ। ਸੋ ਇੱਛਾ ਸਾਡੀ ਵੀ ਹੈ ਕਿ ਤੁਹਾਡੇ ਸਾਰਿਆਂ ਨੂੰ ਤਸਵੀਰਾਂ ਬਣਾ ਕੇ ਅਸੀਂ ਆਪਣੇ ਦਿਲ 'ਚ ਰੱਖੀਏ ਹਮੇਸ਼ਾ ਲਈ, ਘਰਾਂ 'ਚ ਵੀ ਰੱਖੀਏ ਜੜਾ ਕੇ ਉਹਨਾਂ ਨੂੰ। ਪਰ ਕਈ ਵਾਰ ਇੱਕ ਇੱਛਾ ਨਹੀਂ ਪੂਰੀ ਹੁੰਦੀ,
ਸੋ ਮਾਫੀ ਚਾਹੁੰਦੇ ਆ ਜਿਨ੍ਹਾਂ ਗੱਲ ਤਸਵੀਰ ਨਾ ਖਿਚਾਈ ਗਈ ਹੋਵੇ, ਤਾਂ ਮਾਫੀ ਚਾਹੁੰਦੇ ਆ ਜੀ। ਦੂਜੀ, ਸਾਡੇ ਆਪਣੇ ਕੁਝ ਉਧਰਲੇ ਚੜ੍ਹਦੇ ਪੰਜਾਬ ਦੇ ਸੱਜਣ ਜਿਹੜੇ ਦੂਜੇ ਕੰਟਰੀ 'ਚ ਰਹਿੰਦੇ ਨੇ, ਪੌਰਾ ਸਾਹਿਬ, ਗਿੱਲ ਸਾਹਿਬ, ਕਿੰਨੇ ਲੋਕ ਮੇਰੇ ਸਾਹਮਣੇ, ਸੱਤੀ ਭਾਜੀ, ਕਿੰਨੇ ਲੋਕ ਸਾਡੇ ਸਾਹਮਣੇ ਬੈਠੇ ਨੇ। ਤੁਸੀਂ ਉਸ ਪੰਜਾਬ 'ਚੋਂ ਆਏ ਹੋ ਜਿਹੜੇ ਪੰਜਾਬ 'ਚ ਤੁਸੀਂ ਇੰਨਾ ਸਾਲ ਉੱਥੇ ਰਹੇ, ਚੜ੍ਹਦੇ ਪੰਜਾਬ 'ਚ, ਤੇ ਫਿਰ ਫੋਰਨ ਕੰਟਰੀ ਦੇ ਵਿੱਚ ਤੁਸੀਂ ਸੈਟਲ ਹੋਏ। ਤੁਸੀਂ ਉਹਨਾਂ ਵਿਕਸਿਤ ਮੁਲਕਾਂ ਵਿੱਚੋਂ ਆਏ ਹੋ। ਉਹਨਾਂ ਮੁਲਕਾਂ ਦੇ ਵਿੱਚ ਬਹੁਤ ਸਾਰੀਆਂ ਤੁਸੀਂ ਲਿਆਕਤਾਂ ਸਿੱਖੀਆਂ ਹੋਣਗੀਆਂ, ਬਹੁਤ ਸਾਰੇ ਜ਼ਾਬਤੇ ਸਿੱਖੇ ਹੋਣਗੇ ਰਹਿਣ ਸਹਿਣ ਦੇ, ਸ਼ਾਇਦ ਅਸੀਂ ਸਿੱਖ ਰਹੇ ਹਾਂ। ਸੋ ਗੁਸਤਾਖੀ ਲਈ ਮਾਫੀ ਚਾਹੁੰਦੇ ਹਾਂ ਜੀ ਕਿ ਤੁਹਾਨੂੰ ਵੀ ਅਸੀਂ ਟਾਈਮ ਉਹਨਾਂ ਨਹੀਂ ਦੇ ਸਕੇ, ਕਿਉਂਕਿ ਇਹੋ ਜਿਹੀਆਂ ਜਿਹੜੀਆਂ ਕਾਨਫਰੰਸਾਂ ਨੇ, ਦੇਖੋ ਤੁਹਾਡੀ ਸਾਰਿਆਂ ਦੀ ਇੱਛਾ ਹੈ। ਮੈਂ ਲਿਟਰਲੀ ਤੁਹਾਡੇ ਤੋਂ ਸਾਰਿਆਂ ਤੋਂ ਮਾਫੀ ਮੰਗਦਾ, ਤੁਹਾਨੂੰ ਸਮਾਂ ਨਹੀਂ ਦੇ ਸਕੇ ਅਸੀਂ, ਸੋ ਮਾਫੀ ਚਾਹੁੰਦੇ ਹਾਂ। ਖਾਸ ਕਰਕੇ ਅਸੀਂ ਇਸ ਲਾਹੌਰ ਦੇ ਜਿਹੜੇ ਸਾਡੇ ਟਿਕਟੋਕਰ ਸੱਜਣ ਨੇ ਸਾਰੇ, ਕਿਉਂਕਿ ਚਾਹੁੰਦੇ ਨੇ ਕਿ ਸਾਡੇ ਨਾਲ ਇੱਕ ਰੀਲ, ਦੋ ਰੀਲਾਂ ਜ਼ਰੂਰ ਬਣਨ, ਉਹਨਾਂ ਤੋਂ ਵੀ ਮਾਫੀ ਚਾਹੁੰਦੇ ਹਾਂ ਕਿ ਜਿੰਨਿਆਂ ਕੇ ਨਾਲ ਨਹੀਂ ਬਣਾ ਸਕੇ। ਸਾਡੀ ਇੱਛਾ ਹੈ ਕਿ ਤੁਹਾਡੇ ਸਾਰਿਆਂ ਨੇ ਰੀਲਾਂ ਬਣਾਈਏ। ਜਨਾਬ ਹੰਜਲਾ ਸਾਹਿਬ, ਮਾਫੀ ਚਾਹੁੰਦੇ, ਜਿੰਨੀ ਕਿ ਕਦੀ ਬਣ ਗਈ ਉਹ ਕਬੂਲ ਕਰ ਲਿਓ। ਸੋ ਇਹ ਇੱਕ ਮੇਲ ਮਿਲਾਪ ਦਾ ਅਰਸਾ ਹੈ। ਇਹਦੇ ਲਈ ਬਹੁਤ ਸਾਰੇ ਜੱਦੋ ਜਹਿਰ ਹੁੰਦੇ ਨੇ ਜਿਹੜੇ ਸਾਡੇ ਸੱਜਣ, ਮੈਂ ਇਸ ਕਰਕੇ ਜ਼ਿਕਰ ਕੀਤਾ ਸਾਡੇ ਪੰਜਾਬੀ ਪ੍ਰਵਾਸੀ ਭਰਾਵਾਂ ਦਾ। ਤੁਹਾਡੇ ਲਈ ਕਾਫੀ ਸਾਰਾ ਸੌਖਾ ਕੰਮ ਹੈ। ਜਿਹੜੇ ਬੰਦੇ ਉਧਰ PR ਹੋ ਗਏ ਕਿ ਤੁਸੀਂ ਵੀਜ਼ਾ ਲੈਣਾ, ਆਰਾਮ ਨਾਲ ਗਿੱਲ ਸਾਹਿਬ ਤੁਸੀਂ ਆ ਸਕਦੇ ਹੋ, ਪੌਰਾ ਸਾਹਿਬ ਤੁਸੀਂ ਆ ਸਕਦੇ ਹੋ, ਪਰ ਸਾਡੇ ਲਈ ਵਿਚਾਰੇ ਤਰੱਦਤ ਕਰਦੇ ਨੇ ਕਿ ਇਹਨਾਂ ਨੂੰ ਕਿਵੇਂ ਵੀਜ਼ਾ ਦਵਾਈਏ ਤੇ ਕਿਵੇਂ ਇਸ ਪਾਸੇ ਆਉਣ। ਸੋ ਮੈਂ ਇੱਕ ਵਾਰ ਦਿਲੋਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ। ਸਾਡੇ ਸਾਹਿਬਪ੍ਰੀਤ ਮੰਗਟ ਭਾਜੀ ਬੈਠੇ ਨੇ, ਭਾਜੀ ਬਹੁਤ ਬਹੁਤ ਥੈਂਕ ਯੂ, ਬਹੁਤ ਮਿਹਰਬਾਨੀ। ਮੈਨੂੰ ਪਤਾ ਹੈ ਕਿਉਂਕਿ ਜਦੋਂ ਮੈਨੂੰ ਇਹਨਾਂ ਨੇ, ਨਾਸਰ ਸਾਹਿਬ ਹੋਰਾਂ ਨੇ, ਅਹਿਮਦ ਰਜ਼ਾ ਹੋਰਾਂ ਨੇ ਕਿਹਾ ਕਿ ਤੁਸੀਂ ਵੀਜ਼ਾ ਲੈਣ ਲਈ ਦਿੱਲੀ ਜਾਓ, ਤਾਂ ਉਸ ਦਿਨ ਮੇਰਾ ਬਰਥਡੇ ਸੀਗਾ, 8 ਨਵੰਬਰ ਦਾ ਦਿਨ ਸੀਗਾ। ਮੈਂ ਪੂਰਾ ਦਿਨ ਸਵੇਰੇ 7 ਵਜੇ ਐਮਬੈਸੀ ਪਹੁੰਚ ਗਿਆ ਤੇ 7 ਵਜੇ ਤੋਂ ਲੈ ਕੇ 5 ਵਜੇ ਤੱਕ ਮੈਨੂੰ ਉਹਨਾਂ ਨੇ ਬਿਠਾ ਕੇ ਹੀ ਰੱਖਿਆ ਇੱਕ ਕਮਰੇ ਦੇ ਵਿੱਚ, ਜਿੱਥੇ ਨਾ ਕੋਈ ਚਾਹ ਪੀ ਸਕਦੇ ਸੀ, ਨਾ ਪਾਣੀ ਪੀ ਸਕਦੇ ਸੀ, ਸਿਰਫ ਵਾਸ਼ਰੂਮ ਜਾ ਸਕਦੇ ਸੀਗੇ। ਵਾਸ਼ਰੂਮ ਇਸ ਕਰਕੇ ਨਹੀਂ ਜਾ ਸਕਦਾ ਕਿ ਚਾਹ ਪਾਣੀ ਪੀਤਾ ਹੀ ਨਹੀਂ ਕੋਈ ਨਹੀਂ ਸੀ, ਰਾਤ ਦੀ ਰੋਟੀ ਖਾਧੀ ਸੀ। ਸੋ ਮੈਂ ਅਖੀਰ ਨੂੰ ਜਦੋਂ 5 ਵਜ ਕੇ ਮੈਂ ਹੁਣ ਤਾਂ ਮੈਸੀ ਬੰਦ ਹੋ ਗਈ ਮੈਂ ਨਾਸਰਾਂ ਨੂੰ ਕਿਹਾ ਕਿ ਭਰਾ ਪੁੱਛੋ ਜਰਾ ਕੀ ਕਰੀਏ। ਨਾਸਰ ਦੀ ਆਪਣੀ ਮਜਬੂਰੀ ਠੀਕ ਜਗ੍ਹਾ ਸੀ। ਨਾਸਰ ਕਹਿੰਦਾ ਅਸੀਂ ਵੀ ਤਰਲਾ ਹੀ ਮਾਰਦੇ ਹਾਂ ਤਾਂ ਤੁਸੀਂ ਮਾਰ ਕੇ ਦੇਖ ਲਓ। ਤੇ ਮੈਂ ਜਦੋਂ ਅੰਦਰ ਫੋਨ ਕੀਤਾ ਕਿ ਭਾਜੀ ਫਿਰ ਮੈਂ ਜਵਾਬ ਸਮਝਾਂ ਹੁਣ ਤੁਹਾਡੇ ਵੱਲੋਂ, ਮੈਂ ਵਾਪਸ ਜਾਵਾਂ, ਮੇਰਾ ਤਾਂ ਬਰਥਡੇ ਵੀ ਅੱਜ ਭੁੱਖਣ ਪਾਣੀ ਦਾ ਨਿਕਲ ਗਿਆ। ਉਹ ਕਹਿੰਦੇ ਨਹੀਂ ਤੁਸੀਂ ਅੰਦਰ ਆਓ, ਤੁਸੀਂ ਬੈਠੇ ਹੋ ਜੀ? ਮੈਂ ਕਿਹਾ ਹਾਂਜੀ ਬੈਠੇ ਹਾਂ। ਸੋ ਮੈਂ ਜਦੋਂ ਅੰਦਰ ਗਿਆ, ਉਹਨਾਂ ਨੇ ਬੜਾ, ਸਾਡੇ ਇੱਥੋਂ ਦੇ ਹਾਈ ਕਮਿਸ਼ਨ ਜਿਹੜੇ ਉੱਥੇ ਨੇ ਮੈਨੂੰ ਬੁਲਾਇਆ। ਮੈਂ ਕਿਹਾ ਜੀ ਪਹਿਲਾਂ ਚਾਹ ਪਿਲਾਓ, ਬਾਕੀ ਗੱਲ ਬਾਅਦ ਚ ਕਰਦੇ ਹਾਂ। ਸੋ ਬੜੀ ਖਾਤਰਦਾਰੀ ਕੀਤੀ, 1.5 ਘੰਟਾ ਅਸੀਂ ਬੜੀ ਤਫਸੀਲ ਨਾਲ ਗੱਲਾਂ ਬਾਤਾਂ ਵੀ ਕੀਤੀਆਂ। ਯਾਰ ਤੁਸੀਂ ਬਹੁਤ ਚੰਗੇ ਲੋਕ ਹੋ, ਬਹੁਤ ਫਿਲਮਾਂ ਬਣਾਉਂਦੇ ਹੋ, ਤੁਹਾਡੀ ਫਲਾਣੀ ਫਿਲਮ ਦੇਖੀ, ਤੁਸੀਂ ਜੋ ਰੋਲ ਕੀਤਾ ਉਹ ਚਾਹ ਕੀਤਾ, ਬਹੁਤ ਸਾਰੀਆਂ ਗੱਲਾਂ ਹੋਈਆਂ। ਮੈਂ ਕਿਹਾ ਜੀ ਫਿਰ ਹੁਣ ਵੀਜ਼ੇ ਬਾਰੇ ਕੀ ਖਿਆਲ ਹੈ? ਉਹ ਕਹਿੰਦੇ ਤੁਹਾਨੂੰ ਦਵਾਂਗੇ, ਤੁਸੀਂ ਆਓ ਕਿਸੇ ਦਿਨ ਇਕੱਠੇ ਹੋ ਕੇ, ਤੁਹਾਡੇ ਨਾਲ ਗੱਪਸ਼ਪ ਲਾਈਏ, ਚਾਹ ਸ਼ਾਹ ਪੀਏ, ਫਿਰ ਦਵਾਂਗੇ। ਮੈਂ ਕਿਹਾ ਜੀ ਅੱਜ ਮਤਲਬ ਦਿਨ ਚੰਗਾ ਨਹੀਂ? ਨਹੀਂ, ਕਹਿੰਦੇ ਤੁਸੀਂ ਆਓ ਕਿਸੇ ਦਿਨ। ਫਿਰ ਮੈਨੂੰ ਸ਼ਾਇਦ ਲੱਗਿਆ, ਮੈਂ ਕਿਹਾ ਜੀ ਤੁਹਾਨੂੰ ਜਿਹਨੇ ਬੰਦੇ, ਜਿਹਦਾ ਆਪਾਂ ਨੂੰ ਵੀਜ਼ਾ ਲੈਣਾ ਉਹ ਬੰਦਾ, ਉਹ ਬੋਡੀ ਚਾਹੀਦੀ ਇੱਥੇ? ਕਹਿੰਦੇ ਹਾਂ ਉਹ ਵੀ ਚਲੋ ਆ ਜਾਏ, ਠੀਕ ਹੈ। ਮੈਂ ਕਿਹਾ ਜੀ ਮੈਂ ਤੇ ਹੈਗਾ, ਮੈਨੂੰ ਤਾਂ ਦੇ ਦਿਓ। ਕਹਿੰਦੇ ਛੱਡੋ, ਤੁਸੀਂ ਵੀ ਨਾਲ ਹੀ ਲੈ ਲਿਓ ਉਹਨਾਂ ਨੇ। ਸੋ ਮੈਂ ਬੜਾ ਮਜਬੂਸ ਹੋ ਕੇ, ਤੇ ਇੱਧਰਲੇ ਸਾਡੇ ਸੱਜਣ ਵੀ, ਰਜਾ ਸਾਹਿਬ ਵੀ, ਅੰਜੁਮ ਜੀ, ਜਿਨ੍ਹਾਂ ਨਾਲ ਗੱਲ ਹੁੰਦੀ ਸੀ, ਨਾਸਰ ਹੋਰੀ, ਸਾਰੇ ਇਸ ਗੱਲੋਂ ਮਜਬੂਸ ਹੋਏ ਵੀ ਯਾਰ ਗੱਲ ਬਣੀ ਨਹੀਂ। ਆਪਾਂ ਦੋਨਾਂ ਨੇ ਜ਼ੋਰ ਲਾਇਆ ਸੀ, ਉੱਧਰੋਂ ਵੀ ਅਸੀਂ ਜ਼ੋਰ ਲਾ ਰਹੇ ਸੀ, ਇੱਧਰੋਂ ਵੀ ਗੱਲ ਨਹੀਂ ਬਣੀ। ਅਸੀਂ ਆ ਗਏ। ਮੈਂ ਕਿਹਾ ਚਲੋ ਨਹੀਂ, ਸ਼ਾਇਦ ਭਾਗਾਂ 'ਚ ਨਹੀਂ ਸਾਡੇ ਲਾਹੌਰ ਦੇਖਣਾ। ਪਰ ਸਾਹਿਬਪ੍ਰੀਤ ਮੰਗਟ ਬਾਈ ਸਾਡਾ ਇੱਥੇ ਬੈਠਾ ਹੈ। ਭਾਜੀ ਬਹੁਤ ਥੈਂਕ ਯੂ ਤੁਹਾਡਾ, ਤੁਹਾਡੇ ਕਰਕੇ ਅਸੀਂ ਲਾਹੌਰ ਦੇਖਿਆ। ਮੈਂ ਜਿਸ ਦਿਨ ਸਾਡਾ ਉਧਰ ਸਰਹੰਦ ਸ਼ਹਿਰ ਹੈ, ਲੁਧਿਆਣੇ ਤੋਂ ਭਾਈ ਜੀ ਚੱਲੇ ਹਾਈਵੇ ਦੇ ਉੱਤੇ ਗੱਡੀ ਰੋਕ ਕੇ, ਜਦੋਂ ਇਹਨਾਂ ਨੇ ਮੈਨੂੰ ਕਿਹਾ ਕਿ ਪਾਸਪੋਰਟ ਦਿਓ, ਤੇ ਮੈਂ ਕੋਸ਼ਿਸ਼ ਕਰਦਾ, ਕਿਉਂਕਿ ਮੈਂ ਹਰ ਸਾਲ ਜਾਂਦਾ, ਮੇਰਾ ਇੱਕੋ ਪੈਸ਼ਨ ਹੈ। ਕਿਸੇ ਬੰਦੇ ਦਾ ਪੈਸ਼ਨ, ਗੁਰਪ੍ਰੀਤ ਦਾ ਪੈਸ਼ਨ ਪੇਂਟਿੰਗ ਬਣਾਉਣਾ ਹੈ, ਉਹਦਾ ਪੈਸ਼ਨ ਹੈ ਇਹ। ਕਿਸੇ ਦਾ ਪੈਸ਼ਨ ਗਾਉਣਾ ਹੋ ਸਕਦਾ ਹੈ, ਕਿਸੇ ਦਾ ਪੈਸ਼ਨ ਲਿਖਣਾ ਹੋ ਸਕਦਾ ਹੈ, ਕਿਸੇ ਦਾ ਪੈਸ਼ਨ ਖਾਣਾ ਹੋ ਸਕਦਾ ਹੈ, ਕਿਸੇ ਦਾ ਪੈਸ਼ਨ ਟਿਕਟੌਕ ਤੇ ਰੀਲਾਂ ਬਣਾਉਣਾ ਹੋ ਸਕਦਾ ਹੈ। ਪਰ ਮੈਨੂੰ ਜਦੋਂ ਭਾਜੀ ਨੂੰ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਮਿਲਿਆ, ਸੁਣਿਆ, ਪੜ੍ਹਿਆ ਸੀਗਾ ਇਹਨਾਂ ਬਾਰੇ, ਇਹ ਕਹਿੰਦੇ ਮੇਰਾ ਪੈਸ਼ਨ ਹੈ ਕਿ ਮੈਂ ਲੋਕਾਂ ਨੂੰ ਲਾਹੌਰ ਵਿਜ਼ਿਟ ਕਰਾਉਣਾ ਹੈ। ਥੈਂਕ ਯੂ ਵੀਰਿਆ, ਥੈਂਕ ਯੂ, ਬਹੁਤ ਮਿਹਰਬਾਨੀ। ਜਿੰਨੇ ਤੁਸੀਂ ਪ੍ਰਵਾਸੀ ਭਰਾ ਇੱਥੇ ਪਹੁੰਚੇ ਹੋ, ਗਿੱਲ ਸਾਹਿਬ ਤੁਹਾਡਾ ਬਹੁਤ ਧੰਨਵਾਦ, ਤੁਹਾਡਾ ਬਹੁਤ ਵੱਡਾ ਯੋਗਦਾਨ ਹੈ। ਮੈਨੂੰ ਚੰਗਾ ਲੱਗਿਆ, ਤੁਸੀਂ ਲਾਈਫ ਸਫਲ ਕਰ ਰਹੇ ਹੋ, ਜ਼ਿੰਦਗੀ ਤੁਸੀਂ ਬਹੁਤ ਪੈਸੇ ਕਮਾ ਲਏ ਹੋਣਗੇ, ਪਰ ਜਿਹੜਾ ਤੁਸੀਂ ਪੁੰਨ ਕਮਾ ਰਹੇ ਹੋ, ਬਹੁਤ ਚੰਗੀ ਗੱਲ ਹੈ। ਬਹੁਤ ਥੈਂਕ ਯੂ ਤੁਹਾਡਾ। ਪੌਰਾ ਸਾਹਿਬ, ਜਿੰਨੇ ਸਾਡੇ ਸਾਰੇ ਸੱਜਣ ਇੱਥੇ ਆਏ ਨੇ। ਮੇਰੇ ਇੱਕ ਦੋਸਤ ਇੱਥੇ ਡਾਕਟਰ ਰਮਿੰਦਰ ਸਿੰਘ ਬੈਠੇ ਨੇ ਬੰਗੇ ਤੋਂ। ਮੈਂ ਕਹਿੰਦਾ ਉਹ ਇੰਨੇ ਬਿਜ਼ੀ ਪਰਸਨ ਨੇ, ਕਿਉਂਕਿ ਡਾਕਟਰ ਤੁਹਾਨੂੰ ਪਤਾ ਕਿੰਨਾ ਬਿਜ਼ੀ ਹੁੰਦਾ, ਅਸੀਂ ਅਪੁਆਇੰਟਮੈਂਟ ਲੈ ਕੇ ਜਾਂਦੇ ਹਾਂ। ਉਹ ਮਹਾਰ ਨੇ, ਹੱਡੀਆਂ ਦੇ ਮਹਾਰ ਨੇ ਮੇਰੇ ਖਿਆਲ ਸ਼ਾਇਦ ਉਹ।
ਸੋ ਭਾਜੀ ਲੋਕ ਉੱਥੇ ਅਜੇ ਪਲਸਤਰ ਲਾਉਣ ਤੋਂ ਬੈਠੇ ਹੋਣਗੇ, ਪਰ ਭਾਜੀ ਕਹਿੰਦੇ ਲਾਹੌਰ ਜ਼ਰੂਰ ਜਾਣਾ ਹੈ। ਬਹੁਤ ਥੈਂਕ ਯੂ। ਇਹੀ ਗੱਲ ਸਾਡੇ ਵੀਰ ਸਿੰਘ ਵੀਰ ਦੀ ਹੈ। ਵੀਰ ਸਿੰਘ ਵੀਰ ਜਦੋਂ ਇੱਥੇ ਐਂਟਰ ਕੀਤਾ, ਬਾਗਾ ਜਦੋਂ ਕ੍ਰਾਸ ਕੀਤਾ, ਤਾਂ ਵੀਰ ਦਾ ਇੱਕ ਰਾਤ ਪਹਿਲਾਂ ਪ੍ਰੋਗਰਾਮ ਸੀ। ਮੈਂ ਕਿਹਾ ਯਾਰ ਤੂੰ ਤਾਂ ਕੱਲ ਪ੍ਰੋਗਰਾਮ ਤੇ ਸੀਗਾ। ਕਹਿੰਦਾ ਹਾਂ ਭਾਜੀ ਪ੍ਰੋਗਰਾਮ ਕਰਕੇ ਫਿਰ ਰਾਤੋਂ ਰਾਤ ਪਹੁੰਚ ਕੇ ਸਵੇਰੇ ਬਾਰਡਰ ਕ੍ਰਾਸ ਕੀਤਾ। ਸੋ ਥੈਂਕ ਯੂ ਵੀਰਿਓ, ਤੁਸੀਂ ਇਹ ਰੰਗ ਬੰਨਿਆ ਬਠਿੰਡੇ ਵਾਲਿਓ। ਸਾਨੂੰ ਤਾਂ ਲੱਗਦਾ ਸੀ ਪਹਿਲਾਂ ਹੀ ਅਸੀਂ ਥੋੜ੍ਹੇ ਜਿਹੇ ਵੰਡੇ ਹੋਏ ਹਾਂ, ਮੈਨੂੰ ਲੱਗਦਾ ਸੀ ਲਹਿੰਦਾ ਤੇ ਚੜ੍ਹਦੇ ਪੰਜਾਬ ਦੀ ਗੱਲ ਹੋ ਰਹੀ ਹੈ, ਪਰ ਅੱਜ ਗੁਰਪ੍ਰੀਤ ਕਹਿੰਦਾ ਨਹੀਂ, ਅਸੀਂ ਬਠਿੰਡੇ ਵਾਲੇ, ਅਸੀਂ ਹੋਰ ਵੀ ਲੱਗ ਹੈਗੇ ਇੱਕ। ਥੈਂਕ ਯੂ ਬਠਿੰਡੇ ਵਾਲਿਓ, ਸਾਨੂੰ ਇੱਥੇ ਪਤਾ ਲੱਗਿਆ ਬਠਿੰਡੀਅਨਸ ਦਾ। ਅੱਗੇ ਅਸੀਂ ਕਹਿੰਦੇ ਸੀ ਸਾਡੇ ਕੋਲੇ ਕੈਨੇਡੀਅਨਸ ਨੇ, ਅਮਰੀਕਨ ਨੇ, ਬਠਿੰਡੀਅਨ ਵੀ ਹੈਗੇ ਨੇ। ਥੈਂਕ ਯੂ ਵੈਰੀ ਮੱਚ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ। ਸਵਰਨ ਟਹਿਣਾ ਸਾਡਾ ਬਾਈ, ਹਰਮਨ ਥਿੰਦ ਸਾਡੀ ਭੈਣ, ਤੁਸੀਂ ਸਾਰੇ ਦੇਖਦੇ ਹੋ ਬਹੁਤ ਇਹ ਮਸ਼ਹੂਰ ਪਰਸਨੈਲਿਟੀਜ਼ ਨੇ ਜਿਨ੍ਹਾਂ ਦੇ ਅਸੀਂ ਆਸ਼ਿਕ ਹਾਂ। ਆਪ ਅਸੀਂ ਲੋਕ ਸਾਡੇ ਨਾਲ ਤਸਵੀਰਾਂ ਬਣਾਉਂਦੇ ਨੇ ਤੇ ਸਾਡੀ ਇੱਛਾ ਹੁੰਦੀ ਕਿ ਇਹਨਾਂ ਨਾਲ ਤਸਵੀਰ ਬਣਾਈਏ ਇੱਕ। ਸੋ ਸਮਾਂ ਨਹੀਂ ਦੇ ਸਕੇ। ਭਾਜੀ ਨੇ ਮੈਨੂੰ ਕਈ ਵਾਰ ਕਿਹਾ ਕਿ ਉਧਰਲੇ ਪੰਜਾਬ 'ਚ ਇੰਟਰਵਿਊ ਲਈ ਸਮਾਂ ਨਹੀਂ ਦਿੰਦੇ, ਆਪਾਂ ਇੱਥੇ ਹੀ ਲਾਹੌਰ ਦੀਆਂ ਗਲੀਆਂ 'ਚ ਇੰਟਰਵਿਊ ਕਰੀਏ। ਭਾਜੀ ਹੁਣ ਮੈਨੂੰ ਲੱਗਦਾ ਸੀ ਕਿ ਜਿਹਦੇ ਆਪਾਂ ਪਹਿਲਾਂ ਵਿਆਹ ਆਏ ਹਾਂ, ਜਿਹੜਾ ਇਹਨਾਂ ਨੇ ਵਿਆਹ ਛੇੜਿਆ, ਇਹ ਪਹਿਲਾਂ ਉਹਨਾਂ ਦਾ ਕੰਮ ਨਿਬੇੜ ਕੇ ਫਿਰ ਆਪਾਂ ਅਗਲਾ ਕੰਮ ਕਰਦੇ ਹਾਂ। ਲਹਿਰੀ ਸਾਹਿਬ, ਹੋਰ ਸਾਰੇ ਜਿੰਨੇ ਸੱਜਣ ਸਾਡੇ ਨਾਲ ਆਏ ਨੇ, ਬਹੁਤ ਥੈਂਕ ਯੂ। ਮੈਂ ਕਈਆਂ ਦਾ ਨਾਂ ਨਹੀਂ ਬੋਲ ਸਕਿਆ ਕਿਉਂਕਿ ਨਾਮ ਬੋਲਣ ਵਾਲਾ ਸਮਾਂ ਨਹੀਂ ਹੈ ਮੈਨੂੰ ਲੱਗਦਾ। ਸੋ ਮੈਂ ਬਸ ਅਗੇਨ ਤੁਹਾਡੇ ਨਾਲ ਇੰਨੀ ਗੱਲ ਕਰਨੀ ਸੀ ਕਿ ਸਾਡੀ ਇੱਕ ਸੰਸਥਾ ਹੈ ਪਫਟਾ, ਪੰਜਾਬੀ ਫਿਲਮ ਐਂਡ ਟੀਵੀ ਐਕਟਰਸ ਐਸੋਸੀਏਸ਼ਨ, ਜਿਹਦੇ ਵੱਲੋਂ ਅਸੀਂ 2 ਰਾਈਟਰਾਂ ਨੂੰ ਇੱਥੇ ਭੇਜਿਆ ਸੀ। ਕਈ ਸਾਲ ਪਹਿਲਾਂ ਦੀ ਗੱਲ ਹੈ, ਸਾਡਾ ਪਹਿਲਾ ਕੰਮ ਸੀ ਸਾਡੀ ਸੰਸਥਾ ਦਾ। ਉਹ ਗੁਰਪ੍ਰੀਤ ਘੁੱਗੀ ਜੀ ਉਹਦੇ ਪਹਿਲੇ ਪ੍ਰੈਜ਼ੀਡੈਂਟ ਸੀਗੇ, ਤੇ ਉਸ ਤੋਂ ਬਾਅਦ ਸਾਡੇ 'ਚ ਅੱਜ ਹਾਜ਼ਰ ਨੇ ਕਰਮਜੀਤ ਅਨਮੋਲ, ਉਸ ਦੇ ਪ੍ਰੈਜ਼ੀਡੈਂਟ ਬਣੇ ਉਸ ਸੰਸਥਾ ਦੇ, ਤੇ ਮੈਨੂੰ ਜਨਰਲ ਸਕੱਤਰ ਬਣਨ ਦਾ ਮੌਕਾ ਮਿਲਿਆ ਇਹਨਾਂ ਦੀ ਪ੍ਰਧਾਨਗੀ ਦੇ ਵਿੱਚ। ਤੇ ਹੁਣ ਸਾਡੇ ਜਿਹੜੇ ਪ੍ਰੈਜ਼ੀਡੈਂਟ ਮੈਡਮ ਨਿਰਮਲ ਰਿਸ਼ੀ ਨੇ, ਉਹ ਕਿਸੇ ਕਾਰਨਾਂ ਕਰਕੇ ਨਹੀਂ ਆ ਸਕੇ, ਪਦਮ ਸ਼੍ਰੀ ਸਾਡੇ ਉਸ ਪਾਸੇ ਦੇ। ਸੋ ਇਹ ਅਸੀਂ ਸੰਸਥਾ ਚਲਾਉਣ ਦੀ ਕੋਸ਼ਿਸ਼ ਇਸ ਕਰਕੇ ਕਰਦੇ ਹਾਂ, ਜਿਵੇਂ ਮੈਂ ਕੱਲ ਵੀ ਪੈਨਲ 'ਚ ਗੱਲ ਕਹੀ ਸੀ ਕਿ ਅਸੀਂ ਦੇਖਣਾ ਚਾਹੁੰਦੇ ਹਾਂ ਕਿ ਸਿਨੇਮੇ ਨੂੰ ਕਿਸ ਪਾਸੇ ਤੋਰਨਾ ਹੈ, ਸਿਨੇਮੇ ਨੂੰ ਕਿਸ ਪਾਸੇ ਭੇਜਣਾ ਆਪਾਂ ਨੇ। ਸੋ ਇਸ ਕਰਕੇ ਸਾਡਾ ਪਹਿਲਾ ਕੰਮ ਸੀ ਕਿ ਅਸੀਂ ਜਦੋਂ 2 ਰਾਈਟਰ ਇੱਥੇ ਭੇਜੇ ਇਸ ਪਾਕਿਸਤਾਨ ਦੇ ਵਿੱਚ, ਕਿਉਂਕਿ ਤੁਸੀਂ ਬਹੁਤ ਸਾਰੀ ਵਿਰਾਸਤ ਸਾਂਭ ਕੇ ਰੱਖੀ ਹੋਈ ਹੈ। ਉਸ ਵਿਰਾਸਤ ਦੇ ਵਿੱਚੋਂ ਅਸੀਂ ਇਹ ਇੱਕ ਉਹਨਾਂ ਰਾਈਟਰਾਂ ਤੋਂ ਲਿਖਾ ਕੇ ਬੁੱਕ ਕੰਪਾਈਲ ਕੀਤੀ ਤੇ ਉਹ ਬੁੱਕ ਉੱਥੇ ਰਿਲੀਜ਼ ਕੀਤੀ। ਇਹ ਹੈ ਪੰਜਾਬੀ ਸਿਨੇਮੇ ਦਾ ਚਿੱਤਰ ਇਤਿਹਾਸ, ਕਿ ਪੰਜਾਬੀ ਸਿਨੇਮਾ ਕਦੋਂ ਸ਼ੁਰੂ ਹੋਇਆ, ਕਿਹਨਾਂ ਲੋਕਾਂ ਨੇ ਸ਼ੁਰੂ ਕੀਤਾ। ਸੋ ਉਸ ਸੰਸਥਾ ਵੱਲੋਂ ਅਸੀਂ ਆਏ ਹਾਂ ਜੀ। ਮੈਂ ਜਨਾਬ ਹੋਰੀ ਬਹੁਤ ਚੰਗੇ, ਮੇਰਾ ਜੀ ਕਰਦਾ ਕਿ ਅਸੀਂ ਵੀ ਉੱਥੇ ਪ੍ਰੋਗਰਾਮ ਕਰਦੇ ਰਹਿੰਦੇ ਹਾਂ ਸਿਨੇਮੇ ਸੰਬੰਧੀ। ਮੇਰਾ ਜੀ ਕਰਦਾ ਕਿ ਇਹਨਾਂ ਨੂੰ ਅਸੀਂ ਆਪਣੇ ਗੀਜੇ ਦੇ ਵਿੱਚ, ਆਪਣੀ ਜੇਬ ਦੇ ਵਿੱਚ ਛੁਪਾ ਕੇ ਲੈ ਜਾਈਏ ਕਿ ਇਹਨਾਂ ਤੋਂ ਚੰਗਾ ਸਟੇਜ ਕੰਪੇਅਰ ਨਹੀਂ ਕੋਈ ਹੋ ਸਕਦਾ। ਸੋ ਤੁਹਾਡੀ ਉਧਰ ਵੀ ਲੋੜ ਹੈ ਜੀ, ਇੱਧਰ ਵੀ ਲੋੜ ਹੈ। ਬਹੁਤ ਬਹੁਤ ਧੰਨਵਾਦ। ਅਸੀਂ ਕੋਈ ਸੱਜਣਾਂ ਨੂੰ ਕੋਈ ਯਾਦ ਨਿਸ਼ਾਨੀ ਭੇਂਟ ਕਰਨੀ ਚਾਹੁੰਦੇ ਹਾਂ। ਮੈਂ ਬੇਨਤੀ ਕਰਦਾ ਕਰਮਜੀਤ ਅਨਮੋਲ, ਮੈਡਮ ਗੁਰਪ੍ਰੀਤ ਪੰਗੂ, ਸਾਡੇ ਸੰਸਥਾ ਦੇ ਜਿਹੜੇ ਕਮੇਟੀ ਮੈਂਬਰ ਨੇ, ਉਹ ਕਿਰਪਾ ਕਰਕੇ ਸਟੇਜ ਤੇ ਆ ਜਾਣ, ਅਸੀਂ ਉਹ ਸੱਜਣਾਂ ਨੂੰ ਯਾਦ ਨਿਸ਼ਾਨੀ ਦਈਏ। ਮਿਹਰਬਾਨੀ ਜੀ। ਮੈਂ ਬੋਲ ਦੇਣਾ ਬਾਬਾ ਜੀ ਬਿਸਮਿਲ੍ਲਾ। ਮੋਬਾਈਲ ਜੇਬ 'ਚ ਪਾ ਲਓ ਭਾਜੀ। ਨਾਮ ਤੁਸੀਂ ਬੋਲੇ ਕਿੱਥੇ ਦੇ ਹੋ ਜਨਾਬ? ਅਫਜ਼ਲ ਸਾਹਿਬ। ਅਫਜ਼ਲ ਸਾਹਿਬ। ਅੱਛਾ। ਇਹ ਸਨਮਾਨ ਜਿਹੜਾ ਉਹ ਇੱਥੇ ਦੇ ਪੰਜਾਬੀ ਇਲਮ ਨਾਲ, ਲਿਖਤ ਨਾਲ, ਕਲਾ ਨਾਲ, ਮੀਡੀਆ ਦੇ ਨਾਲ ਜੁੜੇ ਹੋਏ ਮਿੱਤਰਾਂ ਵਾਸਤੇ ਇੱਕ ਸਨਮਾਨ ਹੈ ਜੋ ਕਰਮਜੀਤ ਅਨਮੋਲ ਜੀ ਔਰ ਮੈਡਮ ਗੁਰਪ੍ਰੀਤ ਪੰਗੂ ਜੀ ਵੱਲੋਂ ਔਰ ਮਲਕੀਤ ਰੌਣੀ ਜੀ ਹੋਰਾਂ ਵੱਲੋਂ ਉਚੇਚੇ ਤੌਰ ਤੇ ਸਨਮਾਨ ਕੀਤਾ ਜਾ ਰਿਹਾ। ਡਾਕਟਰ ਜ਼ਹੀਰ ਵੱਟੂ ਸਾਹਿਬ ਸਾਡੇ ਸਕਾਲਰ ਨੇ, ਰਾਈਟਰ ਨੇ, ਲੇਖਕ ਨੇ, ਖੋਜੀ ਔਰ ਪਾਰਖ ਨੇ। ਵੱਟੂ ਸਾਹਿਬ ਇੱਥੇ ਨੇੜੇ ਨੇ। ਡਾਕਟਰ ਜ਼ਹੀਰ ਵੱਟੂ ਸਾਹਿਬ ਆ ਜਾਣਗੇ। ਮੈਂ ਪ੍ਰੋਫੈਸਰ ਤਾਰਕ ਜਤਾਲਾ ਜੀ, ਜਿਹੜੇ ਪੰਜਾਬੀ ਪ੍ਰਚਾਰ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਔਰ ਬੜੇ ਸੂਝਵਾਨ ਨੇ। ਤਾਰਕ ਜਤਾਲਾ ਜੀ ਅਗਰ ਨੇੜੇ ਨੇ, ਦੂਰ ਤੇ ਨਹੀਂ, ਸਾਨੂੰ ਪਹਿਲੇ ਕਹਿ ਦੇਣਾ ਚਾਹੀਦਾ ਸੀ ਤਾਂ ਜੋ ਆ ਜਾਂਦੇ। ਅੰਜਮ ਗਿੱਲ ਇੱਥੇ ਹੀ ਕਿਧਰੇ ਨੇੜੇ ਤੇੜੇ। ਅੰਜਮ ਗਿੱਲ ਸਾਹਿਬ ਆ ਜਾਓ, ਬਿਸਮਿਲ੍ਲਾ। ਹਾਂ, ਜ਼ਹੀਰ ਵੱਟੂ ਸਾਹਿਬ ਅਗਰ ਮੇਰੀ ਆਵਾਜ਼ ਸੁਣ ਰਹੇ ਨੇ ਤੇ ਉਹ ਆ ਜਾਣ। ਤੇ ਅਹਿਮਦ ਰਜ਼ਾ ਪੰਜਾਬੀ ਹੋਰਾਂ ਵਾਸਤੇ ਉਧਰ ਆਓ ਜੀ।
इधर आओ भट्टू साहब, ए ज़हीर भट्टू साहब दरमियान च आओ ना। अंजम तू आ जा हुण, अंजम साहब चलो चलो। अच्छा अहमद रजा पंजाबी जी हो गया भट्ट साहब। हाँ भट्टू इधर आई, मैनू बुला। अच्छा मैं अफजल साहिर मेरे दोस्त ने बड़े प्यारे, उन्होंने बड़ा अच्छा काम किया है, पता नहीं की काम किया है, मैं अपनी गल कर रहा, उन्होंने भी मैं दावत देंगा कि वो भी आ जान। ਨਾਸਰ ਢਿੱਲ ਹਾਂਜੀ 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 ਬੋਲਿਓ ਇੱਥੋਂ, ਤੁਸੀਂ ਬੋਲਿਓ। ਨਾਸਰ ਢਿੱਲੋਂ ਸਾਹਿਬ ਆ ਗਏ ਹੋ, ਆ ਜਾਓ। ਹੋਰ ਕੌਣ ਆ ਜਾਏ ਇਧਰ ਮਾਈਕ ਤੇ। मेरा खलो ना ਨਾਂ ਦੇਖੋ पूरे ने पूरे ने। ਨਾਸਰ ਇੱਕ ਮਿੰਟ ਆ ਜਾਓ। हाँ नासिर साहब आ जाओ एक साझा ग्रुप फोटो हो जाए, ਇਹਦੇ ਨਾਲ बड़ी बरकत पैनी। हाँ बिस्मिल्लाह आ जाओ। हाँ एक होर सन्मान है साईं जहूर होਰਾਂ वास्ते, ਇਹ ਵੀ ਸਾਡੀ ਅਸੀਂ ਮੁਹੱਬਤ ਵਾਲੀ ਲੜੀ 'ਚ ਸ਼ਾਮਲ ਹੋ ਗਏ। ਜਨਾਬ ਸਾਈਂ ਜ਼ਹੂਰ ਜੀ ਸਾਡੇ ਬਾਬੇ ਬੁੱਲੇ ਦਾ ਫਕੀਰ, ਬਾਬੇ ਬੁੱਲੇ ਦਾ ਮਲੰਗ, ਤੇ ਜਗਤ ਭਰ 'ਚ ਪੰਜਾਬੀ ਸੁਰਾਂ ਰਾਹੀਂ ਫਕੀਰੀ ਬੋਲਾਂ ਰਾਹੀਂ ਸੰਗੀਤ ਦੀ ਪੰਜਾਬੀਆਂ ਦੀ ਇਹਨਾਂ ਸੇਵਾ ਕੀਤੀ ਹੈ। ਬਿਸਮਿਲ੍ਲਾ। बहुत हेलो हाँ तारक जताला साहब ਨੂੰ ਵੀ ਇਹ ਸਨਮਾਨ मेरा ख्याल अगर साढ़े पुराने स्टेज ते हाँ स्टेज ते ने अनमोल जी और साढ़े पंजाबी प्रचार दे मोहरी ने जनाब डॉक्टर प्रोफैसर ਜਿਹੜੇ ਦਿਆਲ ਸਿੰਘ ਕਾਲਜ ਦੇ ਪ੍ਰਿੰਸੀਪਲ ਰਿਟਾਇਰ ਹੋਏ ਨੇ, ਤੇ ਉਸ ਤੋਂ ਬਾਅਦ ਫਿਰ ਇਹ ਪੰਜਾਬੀ ਸੇਵਾ ਲਈ ਇਹਨਾਂ ਨੇ ਮਤਲਬ ਉਮਰ ਲਾ ਦਿੱਤੀ ਹੈ। हाँ जी बहुत मोहब्बत रखा दो बेटा अली नहीं किसी को अंजम निसार ਉਸ ਤੋਂ ਬਾਅਦ ਗੱਲ ਸਭ ਪ੍ਰਾਹੁਣਿਆਂ ਦਾ ਜੀਆਂ ਜਿਹੜੇ ਸਨਮਾਨ ਲਈ ਸ਼ੁਕਰੀਆ। ਅਸੀਂ ਆਪਣਾ ਹੁਣ ਸੈਸ਼ਨ ਸ਼ੁਰੂ ਕਰਨ ਲੱਗਾਂਗੇ। ਸਾਡੇ ਮਹਿਮਾਨ ਆਪਣੀਆਂ ਨਸ਼ਿਸਤਾਂ ਤੇ ਆਪਣੀਆਂ ਕੁਰਸੀਆਂ ਤੇ ਤਸ਼ਰੀਫ ਰੱਖਣ। ਅੱਛਾ ਹੈਲੋ
ਹੈਲੋ ਮੈਂ ਇੰਨਾ ਸੁਪਰ ਸੈਂਸਿਟਿਵ ਜਿਹਾ ਲੈ ਆਂਦਾ ਚੌਧਰੀ। ਅੱਛਾ, ਸਭ ਪ੍ਰਾਹੁਣਿਆਂ ਨੂੰ ਕਹਾਂਗਾ, ਸਾਡੇ ਜੀ ਜਿਹੜੇ ਸਾਡੇ ਸਵਾਗਤ ਵਾਲੇ ਨੇ ਉਹਨਾਂ ਨੂੰ ਵੀ ਕਹਾਂਗਾ ਕਿ ਉਹ ਆਪਣੀਆਂ ਕੁਰਸੀਆਂ 'ਤੇ ਪ੍ਰਾਹੁਣੇ ਤਸ਼ਰੀਫ ਰੱਖਣ, ਅਤੇ ਜਿਹੜੇ ਸਾਡੇ ਇੱਥੇ ਵਾਲੇ ਜੀ ਨੇ ਉਹ ਪ੍ਰਾਹੁਣਿਆਂ ਨੂੰ ਜ਼ਰੂਰ ਥਾਂ ਦੇਣ। ਅਤੇ ਮੈਂ ਹੁਣ ਮੀਆਂ ਅੰਜਮ ਨਿਸਾਰ ਹੋਰਾਂ ਨੂੰ ਬੁਲਾਵਾਂਗਾ, ਜਿਹੜੇ ਨਾਇਬ ਸਦਰ ਨੇ ਸਾਰਕ ਦੇ ਔਰ ਵਾਈਸ ਪ੍ਰੈਜ਼ੀਡੈਂਟ ਨੇ ਸਾਰਕ ਦੇ ਔਰ ਸਦਰ ਨੇ ਪਾਕਿਸਤਾਨ ਚੈਂਬਰ ਫੈਡਰੇਸ਼ਨ ਦੇ। ਸੋ ਬਿਜ਼ਨਸ ਕਮਿਊਨਿਟੀ ਦੀ ਜਿਹੜੀ ਇਸ ਕਾਨਫਰੰਸ ਦੇ ਨਾਲ ਜਿਹੜੀ ਜੁੜਤ ਹੈ ਉਹਦੇ ਇੱਕ ਤਰ੍ਹਾਂ ਨੁਮਾਇੰਦੇ ਦੇ ਤੌਰ 'ਤੇ ਮੈਂ ਜਨਾਬ ਮੀਆਂ ਅੰਜਮ ਨਿਸਾਰ ਹੋਰਾਂ ਨੂੰ ਔਰ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਜਿਹੜੇ ਉਸੇ ਤਰ੍ਹਾਂ ਉਹ ਵੀ ਅਹੁਦੇਦਾਰ ਨੇ, ਗੋਗੀ ਸ਼ਾਹ ਜੀ ਔਰ ਨਾਲ ਬਾਬਰ ਭੱਟ ਜੀ, ਇਹਨਾਂ ਤਿੰਨਾਂ ਨੂੰ ਮੈਂ ਕਹਾਂਗਾ ਕਿ ਆ ਕੇ ਇੱਕ ਦੀਦਾਰ ਕਰਾ ਦੇਣ ਔਰ 2 ਮਿੰਟ ਦੀ ਗੱਲਬਾਤ ਵੀ ਸਾਡੇ ਨਾਲ ਸਾਂਝੀ ਕਰਨ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਸਾਡੀ ਬਿਜ਼ਨਸ ਕਮਿਊਨਿਟੀ ਦੇ ਨੁਮਾਇੰਦੇ, ਸਦਰ ਪਾਕਿਸਤਾਨ ਚੈਂਬਰ ਫੈਡਰੇਸ਼ਨ, ਨਾਇਬ ਸਦਰ ਸਾਰਕ ਮੀਆਂ ਅੰਜਮ ਨਿਸਾਰ ਜੀ 2 ਮਿੰਟ ਦਾ ਆਪਣਾ ਵਿਚਾਰ ਸਾਂਝਾ ਕਰਨਗੇ। ਅਤੇ ਮੈਂ ਸਭ ਨੂੰ ਕਹਾਂਗਾ ਕਿ ਜ਼ਰਾ ਟਿਕ ਕੇ ਮੁਹੱਬਤ ਨਾਲ ਬਹਿ ਜਾਓ, ਕਿਸੇ ਤਰ੍ਹਾਂ ਦੀ ਕੋਈ ਆਵਾਜ਼ ਪੈਦਾ ਨਾ ਕਰੋ ਪਲੀਜ਼। ਜਿੰਨਾ ਲੋਕ ਉੱਤੇ ਬੜੀ ਜਗ੍ਹਾ ਹੈ, ਆ ਜਿਹੜੇ ਥੱਲੇ ਆ ਗਏ ਨੇ ਸਾਰੇ ਉੱਤੇ ਚਲੇ ਜਾਓ ਪਲੀਜ਼। ਔਰ ਜੇ ਤੁਹਾਡਾ ਮਤਲਬ ਦੁਨੀਆ ਤੋਂ ਦਿਲ ਭਰ ਗਿਆ ਤੇ ਬਹੁਤ ਉੱਤੇ ਚਲੇ ਜਾਓ ਕਿਸੇ ਪਾਸੇ ਚਲੋ। ਓਕੇ, ਆ ਜਾਓ। ਹਾਂ, ਇਹਨੂੰ ਜ਼ਰਾ ਸਿੱਧਾ ਕਰ। ਓਕੇ, ਜੀ ਇੱਧਰ ਅੱਗੇ ਆ ਜਾਓ। ਲਓ ਜੀ, ਇਹਨਾਂ ਦੀ ਪਗੜੀ, ਇਹਨਾਂ ਨੂੰ ਨਾਲ ਸਨਮਾਨ ਕੀਤਾ ਜਾ ਰਿਹਾ ਹੈ। ਜਨਾਬ ਅੰਜੁਮ ਨਿਸਾਰ ਜੀ, ਜਿਨ੍ਹਾਂ ਦੀਆਂ ਬੜੀਆਂ ਸਾਂਝਾਂ ਨੇ ਸਾਡੇ ਇਸ ਕਾਨਫਰੰਸ ਦੇ ਨਾਲ, ਇੱਕ ਵਾਰੀ ਭਰਪੂਰ ਤਾੜੀਆਂ ਜੀ ਤੁਹਾਡੇ ਸਾਹਿਬ ਦੀਆਂ। ਆਹ, ਹੈ 2 ਮਿੰਟ ਕਰ ਅੱਜ ਬਿਸਮਿਲ੍ਲਾ। ਬਿਸਮਿਲ੍ਲਾਹਿਰਰਹਿਮਾਨਿਰਰਹੀਮ ਜੀ। ਮੈਂ तमाम ਦੋਸਤਾਂ ਦਾ, ਭਰਾਵਾਂ ਦਾ, ਭੈਣਾਂ ਦਾ ਜਿਹੜੇ ਵਿਦੇਸ਼ ਮੁਲਕਾਂ ਤੋਂ ਇੱਥੇ ਤਸ਼ਰੀਫ ਲਿਆਏ ਨੇ, ਉਹਨਾਂ ਸਭ ਦਾ ਸਵਾਗਤ ਕਰਨਾ ਜੀ। ਮਾਸ਼ਾਅੱਲਾ, ਤੁਹਾਡੀ ਆਮਦ ਦੇ ਨਾਲ ਇੱਥੇ ਰੌਣਕਾਂ ਲੱਗ ਗਈਆਂ ਜੀ, ਤਾਂ ਪਤਾ ਲੱਗਾ ਕਿ ਜੀ ਸਾਡੀ ਜਿਹੜੀ ਸਾਂਝੀ ਬੋਲੀ ਹੈ ਉਹ ਮੁੱਕਦੀ ਨਹੀਂ। ਮਾਸ਼ਾਅੱਲਾ, ਭਾਵੇਂ ਤੁਸੀਂ ਕੈਨੇਡਾ ਹੋ, UK ਹੋ, ਆਸਟ੍ਰੇਲੀਆ ਹੋ, ਜਿਸ ਮਰਜ਼ੀ ਮੁਲਕ 'ਚ ਹੈਗੇ ਹੋ, ਪਾਕਿਸਤਾਨ 'ਚ ਹੈਗੇ ਹੋ, ਇੱਥੇ ਤਾਂ ਖੈਰ ਅਸੀਂ ਪੰਜਾਬੀ ਬੋਲਣੀ ਹੈ ਜੀ। ਜਾਂ ਇੰਡੀਆ ਹੋਵੇ ਜੀ ਤਾਂ ਆਪਣਾ ਇੰਡੀਅਨ ਪੰਜਾਬ ਹੋਵੇ ਜਾਂ ਇੱਥੇ, ਤਾਂ ਖੈਰ ਪੰਜਾਬੀ ਬੋਲੀ ਜਾਂਦੀ ਹੈ। ਲੇਕਿਨ ਬਹਰਹਾਲ ਜਿਹੜੇ ਇਸ ਬੋਲੀ ਨੂੰ, ਇਸ ਮੁਹੱਬਤ ਨੂੰ ਮਜ਼ਬੂਤ ਕਰਨ ਵਾਸਤੇ, ਇਸ ਕਲਚਰ ਨੂੰ ਮਜ਼ਬੂਤ ਕਰਨ ਵਾਸਤੇ ਸਾਰੇ ਦੋਸਤ ਤਸ਼ਰੀਫ ਲਿਆਏ ਹੋ, ਜਿਨ੍ਹਾਂ ਦਾ ਜਿਹੜੇ ਮਾਸ਼ਾਅੱਲਾ ਬੜੇ ਅੱਛੇ ਲਿਖਾਰੀ ਨੇ, ਜਿਹੜੇ ਬੜੇ ਅੱਛੇ ਆਰਟਿਸਟ ਨੇ, ਜਿਨ੍ਹਾਂ ਨੇ ਸਿਨੇਮਾ ਦੇ ਜ਼ਰੀਏ, ਆਪਣੀ ਅੱਛੀ ਸੋਚ ਦੇ ਜ਼ਰੀਏ, ਲਿਟਰੇਚਰ ਦੇ ਜ਼ਰੀਏ ਸਾਰਿਆਂ ਨੂੰ ਜੋੜਿਆ ਹੋਇਆ। ਮੈਂ ਸਮਝਦਾ ਕਿ ਉਹਨਾਂ ਦੀ ਬੜੀ ਖਿਦਮਤ ਨੇ ਅਤੇ ਉਹਨਾਂ ਨੂੰ ਢੇਰ ਢੇਰ ਮੁਬਾਰਕਾਂ ਜੀ। ਦੂਜਾ ਇੱਥੇ ਪੰਜਾਬੀ ਕਾਨਫਰੰਸ ਹੋ ਰਹੀ ਹੈ ਜੀ, ਅਤੇ ਮੈਂ ਕੱਲ੍ਹ ਵੀ ਦੇਖਦੇ ਰਿਹਾ, ਰੌਣਕ ਲੱਗੀ ਹੋਈ ਸੀ। ਕੱਲ੍ਹ ਗਵਰਨਰ ਸਾਹਿਬ ਅਤੇ ਬਹੁਤ ਸਾਰੇ ਦੋਸਤ ਤਸ਼ਰੀਫ ਲਿਆਏ ਸਨ। ਮੇਰਾ ਕਿਉਂਕਿ ਤਾਲੁਕ ਟ੍ਰੇਡ ਐਂਡ ਇੰਡਸਟਰੀ ਦੇ ਨਾਲ ਹੈ ਜੀ, ਅਤੇ ਮੈਂ ਇਸ ਟਾਈਮ ਸਾਰਕ ਦਾ ਵਾਈਸ ਪ੍ਰੈਜ਼ੀਡੈਂਟ ਹੈਗਾ ਜੀ। ਲਾਹੌਰ ਚੈਂਬਰ ਦਾ ਵੀ ਮੈਂ ਪ੍ਰੈਜ਼ੀਡੈਂਟ ਰਹਿ ਚੁੱਕਾ ਜੀ। ਅਤੇ ਮੈਨੂੰ ਤਾਂ ਇਸ ਗੱਲ ਦੀ ਸਮਝ ਨਹੀਂ ਆਈ, ਦੁਨੀਆ ਨੇ ਬੜੇ ਬੜੇ ਖਤਰਨਾਕ ਮੋੜ ਦੇਖੇ ਨੇ, ਲੇਕਿਨ ਕਦੀ ਵੀ ਟ੍ਰੇਡ ਨੂੰ ਨਹੀਂ ਰੋਕਿਆ ਗਿਆ। ਹਰ ਸੂਰਤ, ਇਹ ਤੁਸੀਂ ਇਸ ਸਾਲ ਹੀ ਦੇਖ ਲਵੋ ਜਾਂ 8-10 ਮਹੀਨੇ ਪੁਰਾਣੀ ਗੱਲ ਹੀ ਹੈ, ਇਹ ਚਾਈਨਾ ਅਤੇ ਤਾਈਵਾਨ ਦੀ ਟੈਨਸ਼ਨ ਦੇ ਵਿੱਚ ਲੱਗ ਰਿਹਾ ਸੀ ਜਿਵੇਂ ਸ਼ਾਇਦ ਇੱਕ ਨਵੀਂ ਵਰਲਡ ਵਾਰ ਸ਼ੁਰੂ ਹੋ ਜਾਏਗੀ, ਜਿੰਨਾ ਅਸਲਾ, ਜਿੰਨਾ ਦੁਨੀਆ ਉੱਥੇ ਇਕੱਠੀ ਹੋ ਗਈ ਸੀ। ਲੇਕਿਨ ਉਸ ਦੇ ਬਾਵਜੂਦ ਤਜਾਰਤ ਨਹੀਂ ਰੁਕੀ, ਟ੍ਰੇਡ ਨਹੀਂ ਰੁਕਿਆ, ਉਹ ਸਿਲਸਿਲਾ ਚੱਲਦਾ ਰਿਹਾ। ਤਾਂ ਮੈਂ ਸਮਝਦਾ ਹਾਂ ਕਿ ਹਮਸਾਏ ਤਾਂ ਅਸੀਂ ਬਦਲ ਨਹੀਂ ਸਕਦੇ, ਨਾ
ਇੰਡੀਆ ਵਾਲੇ ਸਾਡੇ ਭਰਾ ਬਦਲ ਸਕਦੇ ਨਾ ਅਸੀਂ ਬਦਲ ਸਕਦੇ, ਇਹ ਤਾਂ ਸਾਡੀ ਚੋਇਸ ਹੈ ਹੀ ਨਹੀਂ। ਹੁਣ ਜ਼ਰੂਰਤ ਇਸ ਚੀਜ਼ ਦੀ ਹੈ ਕਿ ਜਿਹੜੇ ਸਾਡੇ ਮਸਾਇਲ ਨੇ ਉਹਨਾਂ ਨੂੰ ਇੱਕ ਸਾਈਡ ਤੇ ਰੱਖ ਕੇ ਉਹ ਵੀ ਟੋਰੀ ਰੱਖੋ, ਲੇਕਿਨ ਇਹ ਜਿਹੜੀ ਤਜਾਰਤ ਜਿਹੜੀ ਹੈ, ਇਹ ਆਮਦਰਫਤ ਜਿਹੜੀ ਹੈ, ਇਹ ਜਾਰੀ ਰਹਿਣਾ ਚਾਹੀਦਾ ਹੈ ਤਾਂ ਕਿ ਬਹੁਤ ਸਾਰੀ ਚੀਜ਼ਾਂ ਜਿਹੜੀਆਂ ਹੈ ਅਸੀਂ ਬੜੀ ਸਸਤੀ ਇੰਡੀਆ ਤੋਂ ਖਰੀਦ ਸਕਨੇ। ਖਾਸ ਤੌਰ ਤੇ ਸੀਜ਼ਨਲ ਆਈਟਮਸ ਕੁਝ ਉਧਰ ਪਹਿਲੇ ਹੋ ਜਾਂਦੀਆਂ ਨੇ, ਇੱਥੇ ਬਾਅਦ ਲੈ ਹੁੰਦੀਆਂ ਨੇ, ਜਾਂ ਇੱਥੇ ਕੋਈ ਘੱਟ ਕੋਈ ਚੀਜ਼ ਦੀ ਕਮੀ ਹੁੰਦੀ ਹੈ, ਅਸੀਂ ਫੌਰੀ ਤੌਰ ਤੇ ਇੰਡੀਆ ਤੋਂ ਮੰਗਾ ਲੈਂਦੇ ਹਾਂ। ਤੇ ਇੱਕ ਬਾਜ਼ ਔਕਾਤ ਇਸ ਤਰ੍ਹਾਂ ਉਲਟ ਵੀ ਹੋਇਆ ਹੈ ਕਿ ਜੀ ਇੰਡੀਆ ਸਾਈਡ ਤੇ ਜਦੋਂ ਉਹਨਾਂ ਨੂੰ ਜ਼ਰੂਰਤ ਪਈ ਹੈ ਤੇ ਅਸੀਂ ਹੁਣ ਕਾਰੋਬਾਰ ਤਾਂ ਹੁਣ ਵੀ ਕਰ ਰਹੇ ਹਾਂ, ਇੱਕ ਥਰਡ ਕੰਟਰੀ ਦੇ ਜ਼ਰੀਏ ਕਰ ਰਹੇ ਹਾਂ। ਮੈਂ ਸਮਝਦਾ ਕਿ ਇਹ ਜਿਹੜਾ ਤਰੀਕੇਕਾਰ ਜਿਹੜਾ ਹੈ ਕਾਰੋਬਾਰ ਹੋ ਰਿਹਾ ਹੈ, ਵਾਇਆ ਦੁਬਈ ਹੋ ਰਿਹਾ ਹੈ, ਵਾਇਆ ਹੋਰ ਕੰਟਰੀਜ਼ ਦੇ ਜ਼ਰੀਏ ਹੋ ਰਿਹਾ ਹੈ, ਲੇਕਿਨ ਮੈਂ ਸਮਝਦਾ ਕਿ ਅਸੀਂ ਅਗਰ ਡਾਇਰੈਕਟ ਕਾਰੋਬਾਰ ਕਰੀਏ ਤੇ ਉਹਦੇ 'ਚ ਹੀ ਬਿਹਤਰੀ ਹੈ, ਉਹਦੇ 'ਚ ਹੀ ਤਰੱਕੀ ਹੈ। ਖਾਸ ਤੌਰ ਤੇ ਇਹ ਜਿਹੜਾ ਸਾਡਾ ਪੰਜਾਬ ਹੈ ਇੰਡੀਅਨ ਸਾਈਡ ਤੇ, ਕਿਉਂਕਿ ਇਹ ਵੀ ਇੱਕ ਲੈਂਡਲੌਕਡ ਏਰੀਆ ਦੇ ਵਿੱਚ ਆ ਜਾਂਦਾ, ਇੱਥੇ ਵੀ ਉਹ ਤਰੱਕੀ ਨਹੀਂ ਹੋ ਸਕੀ ਜਿਹੜੇ ਵੱਡੇ ਸ਼ਹਿਰਾਂ 'ਚ ਹੋਈ ਹੈ। ਤਾਂ ਮੈਂ ਸਮਝਦਾ ਕਿ ਵੀਜ਼ਾ ਦੀ ਪਾਲਿਸੀ ਵੀ ਆਸਾਨ ਕੀਤੀ ਜਾਏ, ਕਿਉਂਕਿ ਸਾਰਕ ਦੇ 'ਚ ਅਸੀਂ ਘੱਟ ਪੂਰੇ ਵੀ ਹੋਣ ਤੇ 200-250 ਬੰਦਾ ਸਾਲ 'ਚ ਚਲੇ ਜਾਂਦੇ ਹਾਂ, ਲੇਕਿਨ ਇਹ ਪਬਲਿਕ ਟੂ ਪਬਲਿਕ ਜਿਹੜਾ ਹੈ, ਜਿਹੜਾ ਇੰਟਰੈਕਸ਼ਨ ਜਿੰਨਾ ਵਧੇਗਾ ਉਨਾ ਹੀ ਪਿਆਰ ਮੁਹੱਬਤ ਤੇ ਉਨਾ ਹੀ ਸਿਲਸਿਲਾ ਬਿਹਤਰ ਹੋਏਗਾ। ਤੇ ਇਹ ਵੀਜ਼ਾ ਪਾਲਿਸੀ ਨੂੰ ਵੀ ਲਿਬਰਲ ਕਰਨ, ਇਹ ਜਨਾਬ ਆਪਣਾ ਤਜਾਰਤ ਨੂੰ ਵੀ ਆਸਾਨ ਕਰਨ, ਤਾਂ ਕਿ ਸਾਡੇ ਜਿਹੜਾ ਆਪਸ ਦਾ ਪਿਆਰ ਮੁਹੱਬਤ ਜਿਹੜਾ ਹੈ ਉਹ ਵੀ ਵਧੇ ਤੇ ਜਿਹੜੀ ਕਦੂਰਤਾਂ ਜਿਹੜੀਆਂ ਹਨ ਉਹਦੇ 'ਚ ਕੋਈ ਕਮੀ ਆਏ, ਤਾਂ ਕਿ ਮਸਾਇਲ ਅਸੀਂ ਨਾਲ ਲੈ ਕੇ ਚੱਲੀਏ, ਲੇਕਿਨ ਨਾਲ ਅਸੀਂ ਤਜਾਰਤ ਨੂੰ ਕਦੀ ਵੀ ਬੰਦ ਨਾ ਕਰੇ। ਮੈਂ ਜਨਾਬ ਇਸ ਫੋਰਮ ਤੋਂ ਮੈਨੂੰ ਮੌਕਾ ਦਿੱਤਾ ਗਿਆ ਗੱਲ ਕਰਨ ਦਾ, ਮੈਂ ਜੀ ਬਹੁਤ ਸ਼ੁਕਰੀਆ ਕਰਨਾ ਇਸ ਫੋਰਮ ਦੇ ਤਮਾਮ ਜ਼ਿੰਮੇਦਾਰਾਂ ਦਾ ਵੀ, ਤੇ ਜਿਹੜੇ ਸਾਰੇ ਦੋਸਤ ਭਰਾ ਸਾਡੇ ਦੂਸਰੇ ਮੁਲਕਾਂ ਤੋਂ ਆਏ ਉਹਨਾਂ ਨੂੰ ਵੀ ਜੀ ਆਇਆਂ ਨੂੰ ਕਹਿੰਦੇ ਬਹੁਤ ਸ਼ੁਕਰੀਆ ਜੀ। ਬਹੁਤ ਸ਼ੁਕਰੀਆ ਸਭ ਦਾ ਹੀ, ਬੜੀ ਮਿਹਰਬਾਨੀ। ਗੋਗੀ ਸ਼ਾਹ ਤੁਹਾਡਾ ਵੀ ਸ਼ੁਕਰੀਆ, ਜਿਹੜੇ ਇਲਿਆਸ ਦੁੰਬਾ ਕੜਾਈ ਵਾਲਿਆਂ ਦੇ ਮਾਲਕ ਵੀ ਨੇ ਔਰ ਇਹਨਾਂ ਦੀ ਵੀ ਬੜੀਆਂ ਸਾਂਝਾਂ ਨੇ ਸਾਡੇ ਨਾਲ। ਪਰ ਇਹ ਕਿ ਜਿਹੜੀ ਗੱਲ ਮੀਆਂ ਅੰਜਮ ਨਿਸਾਰ ਉਹਨਾਂ ਨੇ ਕੀਤੀ ਹੈ ਕਿ ਇਹ ਕਿਉਂ ਰਲ ਕੇ ਕੋਈ ਸਾਂਝ ਦੇ ਨਾਲ ਬਣਾਉਣ, ਤੇ ਉਹ ਇਹ ਹੈ ਕਿ ਅਸੀਂ ਚਾਹਾਂਗੇ ਕਿ ਸਾਡੀ ਤੁਹਾਡੇ ਨਾਲ ਸਾਂਝਾਂ ਬਣਨ, ਕਿਸੇ ਤਰ੍ਹਾਂ ਗੱਲ ਅੱਗੇ ਟੁਰੇ। ਬਿਜ਼ਨਸ ਕਮਿਊਨਿਟੀ ਵੀ ਪੰਜਾਬੀ ਕਾਨਫਰੰਸ ਵਾਸਤੇ ਆਪਣੀ ਸਾਂਝ ਪਾਵੇ ਉਚੇਚੇ ਤੌਰ ਤੇ, ਤਾਂ ਜੇ ਅਸੀਂ ਜ਼ਿਆਦਾ ਵਧੀਆ ਤਰੀਕੇ ਨਾਲ ਕਰ ਸਕਿਓ। ਤੁਸੀਂ ਜਿਹੜਾ ਹੁੰਗਾਰਾ ਦਿੱਤਾ ਹੈ ਜਾਂ ਇਸ਼ਾਰਾ ਦਿੱਤਾ ਹੈ, ਅੱਲਾ ਕਰੇ ਉਹ ਅੱਖ ਵੱਜ ਜਾਵੇ, ਅਜੇ ਤੇ ਨਹੀਂ ਵੱਜੀ। ਅੱਗੇ ਅਸੀਂ ਅੱਜ ਦਾ ਸੈਸ਼ਨ ਸ਼ੁਰੂ ਕਰੀਏ ਪੰਜਾਬੀ ਪੱਤਰਕਾਰੀ ਦੇ ਹਵਾਲੇ ਨਾਲ, ਜਿਹਨੂੰ ਮੋਡਰੇਟ ਕਰ ਰਹੇ ਨੇ ਪ੍ਰੋਫੈਸਰ ਨਾਸਰ ਅਦੀਬ ਜੀ। ਪ੍ਰੋਫੈਸਰ ਨਾਸਰ ਅਦੀਬ ਹੈਡ ਆਫ ਡਿਪਾਰਟਮੈਂਟ ਨੇ ਗਵਰਨਮੈਂਟ ਦਿਆਲ ਸਿੰਘ ਕਾਲਜ ਦੇ ਮੈਸ ਕਮਿਊਨੀਕੇਸ਼ਨ ਦੇ, ਤੇ ਇਹ ਕਾਲਮਿਸਟ ਨੇ, ਕਾਲਮ ਨਿਗਾਰ ਨੇ ਔਰ ਬਲੌਗਰ ਵੀ ਨੇ ਤੇ ਵੀਲੌਗਰਸ ਵੀ ਨੇ ਤੇ ਲੇਖਕ ਵੀ ਨੇ, ਸੂਝਵਾਨ ਨੇ। ਔਰ ਪੰਜਾਬੀ ਇਹ ਜਿਹੜੀ ਕਾਨਫਰੰਸ ਹੋਈ ਹੈ ਇਹਦੇ ਵਿੱਚ ਐਡੀਟੋਰੀਅਲ ਬੋਰਡ ਦੇ ਵਿੱਚ ਵੀ ਸ਼ਾਮਲ ਸਨ। ਸੋ ਇਹਨਾਂ ਦੀਆਂ ਸਾਂਝਾਂ ਮੁਹੱਬਤਾਂ ਔਰ ਇਹਨਾਂ ਦੀਆਂ ਮੈਸ ਕਮਿਊਨੀਕੇਸ਼ਨ ਦੇ ਨਾਲ ਜਿਹੜੀਆਂ ਜੁੜਤਾਂ ਉਹ ਖਾਸ ਤੌਰ ਤੇ ਖਲਕਤ ਦੇ ਨਾਲ ਪੁੱਜਣ ਦੀਆਂ ਔਰ ਪੱਤਰਕਾਰੀ ਦੇ ਉੱਤੇ ਇਹਨਾਂ ਦੀ ਨਜ਼ਰ ਹੈ। ਇਹ ਆਪਣੇ ਪੈਨਲਿਸਟਾਂ ਨੂੰ ਖੁਦ ਬਣਾਉਣ। ਛੋਟਾ ਜਿਹਾ ਐਲਾਨ ਕਰਕੇ ਮਾਈਕ ਦੇ ਕਰਾਚੀ ਤੋਂ ਦੋਸਤ ਵੈਲਕਮ। ਹਾਂ ਜੀ ਅੱਛਾ ਜੀ, ਇੱਕ ਨਿੱਕਾ ਜਿਹਾ ਐਲਾਨ। ਪਾਕਿਸਤਾਨ ਪੰਜਾਬੀ ਆਰਗੇਨਾਈਜੇਸ਼ਨ ਕਰਾਚੀ ਸਿੰਧ ਦੇ ਵਿੱਚ ਵੀ ਸਾਡੇ ਦੋਸਤ ਬੈਠੇ ਨੇ, ਉਹ ਅੱਜ ਇੱਥੇ ਸਾਡੇ ਕੋਲ ਉਹਨਾਂ 'ਚ ਕੁਝ ਜੀ ਆਏ ਨੇ। ਉਹਨਾਂ ਦੇ ਵਿੱਚ ਜਨਾਬ ਕੀ ਲਿਖਿਆ, ਮਿਰਜ਼ਾ ਸਲੀਮ ਇਲਿਆਸ, ਨਦੀਮ ਪੰਜਾਬੀ ਐਡਵੋਕੇਟ, ਅਨਵਰ ਕੁਰੈਸ਼ੀ, ਅਜ਼ਹਰ ਜੱਟ, ਫਰਹਾਨ ਸਰਵਰ ਤੇ ਜ਼ੁਹੈਰ ਹਾਸ਼ਮੀ, ਜੀ ਜ਼ੁਬੈਰ ਹਾਸ਼ਮੀ। ਇਹਨਾਂ ਸਭ ਦਾ ਅਸੀਂ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਔਰ ਚਾਹਾਂਗੇ ਕਿ ਸਾਰੇ ਦੇ ਸਾਰੇ ਲੋਕ ਜਿੱਥੇ ਜਿੱਥੇ ਹੈ ਨੇ, ਵਿੱਚ ਕਿੰਨੀਆਂ ਕੁਰਸੀਆਂ ਖਾਲੀ ਨੇ, ਸਾਈਡ ਤੇ ਖੜੇ ਹੋ ਕੇ, ਮਤਲਬ ਕਿ ਇੱਥੇ ਤੁਸੀਂ ਮਤਲਬ ਬੜਾਵੇ ਬਣ ਕੇ ਖੜੇ ਹੋ ਜਾਂਦੇ ਹੋ, ਸਾਈਡ ਦੇ ਵਿੱਚ ਆ ਜਾਓ, ਅੰਦਰ ਬਹਿ ਜਾਓ ਪਲੀਜ਼। ਤੇ ਹੁਣ ਮੈਂ ਪ੍ਰੋਫੈਸਰ ਨਾਸਰ ਅਦੀਬ ਹੋਰਾਂ ਨੂੰ ਕਹਾਂਗਾ ਕਿ ਚੜ੍ਹਦੇ ਪੰਜਾਬ ਤੋਂ ਇੱਧਰੋਂ ਵੀ ਜਿਹੜੇ ਸਾਡੇ ਪੱਤਰਕਾਰੀ ਨਾਲ ਜੁੜੇ ਜੀ ਨੇ ਉਹਨਾਂ ਨੂੰ ਸਟੇਜ ਤੇ ਬੁਲਾਉਣ ਔਰ ਅੱਜ ਦੇ ਪੈਨਲ ਦਾ ਸੈਸ਼ਨ ਦਾ ਆਗਾਜ਼ ਕਰਨ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਸਾਡਾ ਅੱਜ ਦਾ ਪਹਿਲਾ ਸੈਸ਼ਨ। ਤਾੜੀਆਂ ਮਾਰੋ ਸਾਰਿਆਂ ਦੀਆਂ। ਮੇਰੇ ਮੂੰਹ ਨਿਕਲ ਗਿਆ। ਹੈਲੋ ਚੱਲ ਰਿਹਾ। ਸਭ ਨੂੰ ਸਲਾਮ ਤੇ ਸਤਿ ਸ੍ਰੀ ਅਕਾਲ ਜੀ। ਅਸੀਂ ਟਾਈਮ ਬਚਾਉਣ ਦੇ ਵਾਸਤੇ ਪਹਿਲੇ ਹੀ ਆ ਕੇ ਕੁਰਸੀ ਤੇ ਬਹਿ ਗਏ ਸੀ ਕਿ ਉੱਥੋਂ ਇੱਥੇ ਆਉਣ ਦਾ ਟਾਈਮ ਵੀ ਨਾ ਲੱਗੇ।
ਅਗਰ ਤੁਸੀਂ ਖਾਮੋਸ਼ੀ ਇਖਤਿਆਰ ਕਰੋ ਤੇ ਅਸੀਂ ਇਹ ਸੈਸ਼ਨ ਜਲਦੀ ਸ਼ੁਰੂ ਕਰ ਲਾਂਗੇ, ਕਿਉਂਕਿ ਅੱਜ ਦਾ ਜਿਹੜਾ ਸਾਡਾ ਸੀਕੁਐਂਸ ਹੈ ਉਹਦੇ ਵਿੱਚ ਬਹੁਤ ਸਾਰੇ ਪ੍ਰੋਗਰਾਮ ਨੇ ਹੋਰ ਵੀ ਕਰਨ ਵਾਲੇ, ਔਰ ਇਹ ਸ਼ਾਮ ਤੱਕ ਰਾਤ ਤੱਕ ਚੱਲਣਗੇ। ਕੁਝ ਟਾਈਮ ਸਾਡਾ ਸਿਨੇਮਾ ਦੇ ਲੋਕ ਲੈ ਗਏ, ਉਹ ਪਹਿਲੇ ਹੀ ਸਾਨੂੰ ਗਿਲਾ ਰਹਿੰਦਾ ਹੈ ਕਿ ਸਹਾਫੀ ਸਾਰਾ ਸਾਲ ਖਬਰਾਂ ਦਿੰਦੇ ਰਹਿੰਦੇ ਨੇ, ਜਰਨਲਿਜ਼ਮ ਕਰਦੇ ਰਹਿੰਦੇ ਨੇ, ਤੇ ਸਿਨੇਮਾ ਵਾਲੇ 2 ਫਿਲਮਾਂ ਬਣਾਉਂਦੇ ਨੇ ਸਾਲ ਵਿੱਚ ਤੇ ਉਹ ਮਾਸ਼ਾਅੱਲਾ ਛਾਏ ਰਹਿੰਦੇ ਨੇ, ਉਹਨਾਂ ਨੂੰ ਜਨਤਾ ਜਾਣਦੀ ਹੈ, ਉਹ ਆਪਣਾ ਪੈਗਾਮ ਵੀ ਤਗੜੇ ਤਰੀਕੇ ਨਾਲ ਦੇ ਲੈਂਦੇ ਨੇ। ਅਸੀਂ ਇਹ ਸੈਸ਼ਨ ਇਸ ਲਈ ਰੱਖਿਆ ਸੀ ਕਿ ਪਿਛਲੇ 2 ਦਿਨ ਤੋਂ ਲਗਾਤਾਰ ਅਸੀਂ ਪੰਜਾਬੀ ਤੇ ਇਨਫੋਰਮੇਸ਼ਨ ਟੈਕਨੋਲੋਜੀ, ਪੰਜਾਬੀ ਪੰਜਾਬ ਤੇ ਪੰਜਾਬ ਦੀ ਤਾਰੀਖ, ਪੰਜਾਬੀ ਪੰਜਾਬ ਤੇ ਪੰਜਾਬ ਦਾ ਕਲਚਰ, ਅਸੀਂ ਉਹ ਸਾਰੇ ਮੌਜ਼ੂਆਤ ਤੇ ਗੱਲ ਕਰ ਚੁੱਕੇ ਹਾਂ ਜਿਨ੍ਹਾਂ ਤੇ ਹੋਣੀ ਚਾਹੀਦੀ ਸੀ, ਬਣਦੀ ਸੀ। ਲੇਕਿਨ ਇੱਕ ਗੱਲ ਸਾਰੇ ਪੜ੍ਹੇ ਲਿਖੇ ਪੰਜਾਬੀਆਂ ਵਾਸਤੇ ਕਿ ਜਿੰਨੀ ਦੇਰ ਤੱਕ ਪੰਜਾਬੀ ਰਿਪੋਰਟਿੰਗ ਦੀ ਜ਼ੁਬਾਨ ਨਹੀਂ ਬਣੇਗੀ, ਜਰਨਲਿਜ਼ਮ ਦੀ ਜ਼ੁਬਾਨ ਨਹੀਂ ਬਣੇਗੀ, ਨਿਊਜ਼ ਮੀਡੀਆ ਦੀ ਜ਼ੁਬਾਨ ਨਹੀਂ ਬਣੇਗੀ, ਉਹ ਪਬਲਿਕ ਡਾਇਲੈਕਟ ਦੀ ਜ਼ੁਬਾਨ ਨਹੀਂ ਬਣੇਗੀ। ਕਿਉਂਕਿ ਅਸੀਂ ਜਿੰਨਾ ਵੀ ਸਾਡਾ ਪੋਲੀਟੀਕਲ ਕੰਟੈਂਟ ਹੈ ਜਾਂ ਸੋਸ਼ਲ ਕੰਟੈਂਟ ਹੈ ਉਹ ਅਸੀਂ ਡੇ ਟੂ ਡੇ ਜਰਨਲਿਜ਼ਮ 'ਚ ਡਿਸਕਸ ਕਰਨੇ ਆ, ਰੋਜ਼ ਦੀ ਰੋਜ਼ ਰਿਪੋਰਟਿੰਗ 'ਚ ਡਿਸਕਸ ਕਰਨੇ ਆ। ਉਹਦੇ ਵਾਸਤੇ ਬੜੇ ਸਾਰੇ ਮਸਾਇਲ ਨੇ, ਸਾਡੇ ਇੱਥੇ ਵੀ ਬੜੇ ਮਸਾਇਲ ਨੇ, ਯਕੀਨਨ ਨਾਲ ਵਾਲੇ ਪੰਜਾਬ 'ਚ ਵੀ ਹੋਣਗੇ। ਇਹ ਸਾਡੇ ਮਹਿਮਾਨ ਸਾਨੂੰ ਦੱਸਣਗੇ ਸਾਡੇ ਸਵਾਲਾਂ ਦੇ ਜਵਾਬਾਂ ਦੇ ਰਾਹੀਂ। ਸਾਡੇ ਕੋਲ ਬੜਾ ਬਿਹਤਰੀਨ ਪੈਨਲ ਹੈ ਔਰ ਬੜਾ ਇੰਟਰਨੈਸ਼ਨਲ ਕਿਸਮ ਦਾ ਪੈਨਲ ਹੈ। ਪਹਿਲੇ ਮਹਿਮਾਨ ਸਾਡੇ ਡਾਕਟਰ ਸੁਰਿੰਦਰ ਸਿੰਘ ਜੀ ਨੇ ਅਮਰੀਕਾ ਤੋਂ, ਇਹਨਾਂ ਦਾ ਆਪਣਾ ਨਿਊਜ਼ਪੇਪਰ ਹੈ ਅਮਰੀਕਾ ਤੋਂ। ਸਰ ਤੁਸੀਂ ਤਸ਼ਰੀਫ ਲਿਆਓ, ਉਨੀ ਦੇਰ ਮੈਂ ਤੁਹਾਡਾ ਤਾਰਫ ਕਰਵਾਉਣਾ। ਆਪਣਾ ਚੈਨਲ ਚਲਾਉਂਦੇ ਨੇ, ਵਾਈਟ ਹਾਊਸ ਦੇ ਰਿਪੋਰਟਰ ਨੇ, ਬ੍ਰਾਂਡ ਅੰਬੈਸਡਰ ਨੇ ਪੀਸ ਦੇ ਅਮਰੀਕਾ ਤੋਂ। ਇਹਨਾਂ ਨੂੰ ਪਾਕਿਸਤਾਨ ਔਰ ਕੋਰੀਆ ਅਮਨ ਦਾ ਅਵਾਰਡ ਵੀ ਦੇ ਚੁੱਕੇ ਨੇ। ਡਾਕਟਰ ਸੁਰਿੰਦਰ ਵਾਸਤੇ ਜ਼ਰਾ ਤਾਲੀਆਂ ਵਜਾਓ ਤਾਂ ਕਿ ਫਿਰ ਅਸੀਂ ਅਗਲੇ ਮਹਿਮਾਨ ਨੂੰ ਬੁਲਾਈਏ। ਜਿੰਨੇ ਲੋਕ ਇੰਡੀਅਨ ਪੰਜਾਬ ਦੀ ਜਰਨਲਿਜ਼ਮ ਨੂੰ ਫੋਲੋ ਕਰਦੇ ਨੇ, ਅਗਰ ਉਹ ਸਵਰਨ ਸਿੰਘ ਟੈਨਾ ਸਾਹਿਬ ਨੂੰ ਨਹੀਂ ਜਾਣਦੇ ਤੇ ਇਹ ਜ਼ਿਆਦਤੀ ਹੈ। ਐਡਾ ਸ਼ਾਨਦਾਰ ਨਾਮ ਨੇ, ਆਪਣਾ ਪ੍ਰੋਗਰਾਮ ਕਰਦੇ ਨੇ, ਆਪਣਾ ਚੈਨਲ ਚਲਾਉਂਦੇ ਨੇ, ਚੱਜ ਦਾ ਵਿਚਾਰ ਦੇ ਨਾਮ ਤੋਂ ਪ੍ਰੋਗਰਾਮ ਕਰਦੇ ਨੇ ਔਰ ਪ੍ਰਾਈਮ ਏਸ਼ੀਆ ਟੀਵੀ ਨਾਲ ਜੁੜੇ ਹੋਏ ਨੇ। ਸਵਰਨ ਸਿੰਘ ਟੈਨਾ ਜੀ ਨਾਲ ਹੀ ਮੇਰੀ ਬੇਨਤੀ ਹੈ, ਸਾਡੀ ਭੈਣ ਹਰਮਨਪ੍ਰੀਤ ਕੌਰ ਇਹਨਾਂ ਦਾ ਪੂਰਾ ਨਾਮ ਹੈ। ਇਹਨਾਂ ਵੀ ਸਾਡੇ ਤਰ੍ਹਾਂ ਜਰਨਲਿਜ਼ਮ 'ਚ ਡਿਗਰੀ ਕੀਤੀ ਹੋਈ ਆ, 8-9 ਸਾਲ ਤੋਂ ਪ੍ਰਾਈਮ ਏਸ਼ੀਆ ਨਾਲ ਜੁੜੇ ਹੋਏ ਨੇ, ਚੱਜ ਦੇ ਵਿਚਾਰ ਪ੍ਰੋਗਰਾਮ ਦੀ ਹੋਸਟ ਨੇ, ਪ੍ਰੋਡਿਊਸਰ ਵੀ ਨੇ। ਜ਼ਰਾ ਤਾਲੀਆਂ ਉੱਚੀ ਕਰ ਲਵੋ, ਜਰਨਲਿਜ਼ਮ ਦਾ ਸੈਸ਼ਨ ਹੈ। ਸਾਡੇ ਚੌਥੇ ਪ੍ਰਾਹੁਣੇ ਸੁਖਰੀਤ ਜੀ ਨੇ ਜਲੰਧਰ ਤੋਂ। ਇਹਨਾਂ ਦੇ ਵਾਲਦ ਸਾਹਿਬ ਜਗਜੀਤ ਸਿੰਘ ਨਵਾਂ ਜ਼ਮਾਨਾ ਦੇ ਨਾਮ ਤੋਂ ਅਖਬਾਰ ਕੱਢਦੇ ਸੀ ਔਰ ਉਹ 50 ਸਾਲ ਤੱਕ ਉਹ ਅਖਬਾਰ ਕੱਢਦੇ ਰਹੇ। ਹੁਣ ਇਹਨਾਂ ਕੋਲ ਉਹਦੀ ਐਡੀਟਰਸ਼ਿਪ ਹੈ, ਕਾਲਮ ਨਿਗਾਰ ਨੇ, ਕਹਾਣੀਕਾਰ ਨੇ, ਬੜੇ ਉੱਚੇ ਬੜੇ ਵੱਡੇ ਸਹਾਫੀ ਨੇ। ਸੁਖੀਰਤ ਆਨੰਦ ਜੀ, ਜ਼ਰਾ ਤਾਲੀਆਂ ਵਜਾ ਦਿਓ ਵੀ। ਇਹ ਤਾਂ ਕਹਿਣਾ ਤੇ ਨਹੀਂ ਪੈਂਦਾ ਨਾ, ਮਤਲਬ ਕਾਨਫਰੰਸ ਹੋ ਰਹੀ ਹੈ, ਇੰਝ ਤੇ ਨਾ ਕਰੋ। ਪਾਕਿਸਤਾਨ 'ਚ ਚूंकि ਇਹ ਵਾਲੇ ਪੰਜਾਬ 'ਚ ਤੁਸੀਂ ਜਾਣਦੇ ਹੋ ਕਿ ਪੰਜਾਬੀ ਜਰਨਲਿਸਟ ਤੇ ਹੈ ਨੇ, ਲੇਕਿਨ ਪੰਜਾਬੀ ਵਿੱਚ ਜਰਨਲਿਜ਼ਮ ਨਹੀਂ ਹੁੰਦੀ ਔਰ ਇਸ ਗੱਲ ਨੂੰ ਅਸੀਂ ਸਮਝਣ ਦੀ ਕੋਸ਼ਿਸ਼ ਵੀ ਕਰਾਂਗੇ ਕਿ ਕਿਉਂ ਨਹੀਂ ਹੁੰਦੀ। ਇੱਕ ਹੀ ਸ਼ਖਸੀਅਤ ਸਾਨੂੰ ਨਜ਼ਰ ਆਉਂਦੇ ਨੇ ਜਿਹੜੇ ਪੰਜਾਬੀ ਦੀ ਜਰਨਲਿਜ਼ਮ ਕਰ ਰਹੇ ਨੇ। ਮੁਦੱਸਰ ਇਕਬਾਲ ਬੱਟ ਸਾਹਿਬ ਬੁਲੇਖਾ ਦੇ ਨਾਮ ਤੋਂ ਅਖਬਾਰ ਕੱਢਦੇ ਨੇ। ਅਗਰ ਉਹ ਮੌਜੂਦ ਨੇ ਤੇ ਸਟੇਜ ਤੇ ਤਸ਼ਰੀਫ ਲੈ ਆਉਣ। ਮੁਦੱਸਰ ਇਕਬਾਲ ਬੱਟ ਸਾਹਿਬ। ਨਹੀਂ ਆਏ? ਚਲੋ ਜੀ, ਅਸੀਂ ਆਪਣੇ ਸੈਸ਼ਨ ਦਾ ਬਕਾਇਦਾ ਆਗਾਜ਼ ਕਰਨੇ ਆ। ਪਹਿਲੀ ਗੱਲ ਤੇ ਇਹ ਹੈ ਕਿ ਅਸੀਂ ਡਾਕਟਰ ਸਾਹਿਬ ਤੋਂ ਸ਼ੁਰੂ ਕਰਾਂਗੇ ਔਰ ਡਾਕਟਰ ਸਾਹਿਬ ਨੂੰ ਅਸੀਂ ਇਹ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਜਦੋਂ ਅਸੀਂ ਜਰਨਲਿਜ਼ਮ ਕਰ ਰਹੇ ਹੁੰਦੇ ਆ ਤੇ ਉਹਦਾ ਆਪਣੀ ਹੀ ਬੋਲੀ 'ਚ ਕਰਨਾ ਐਡਾ ਜ਼ਰੂਰੀ ਕਿਉਂ ਹੁੰਦਾ ਹੈ? ਕਿਉਂਕਿ ਜਰਨਲਿਜ਼ਮ ਦੀਆਂ ਟਰਮਾਂ, ਜਰਨਲਿਜ਼ਮ ਦੀ ਲੈਂਗੁਏਜ, ਜਰਨਲਿਜ਼ਮ ਦਾ ਕਨਸੈਪਟ ਜਿੰਨੀ ਦੇਰ ਤੱਕ ਤੁਹਾਨੂੰ ਤੁਹਾਡੀ ਜ਼ੁਬਾਨ 'ਚ ਸਮਝ ਨਹੀਂ ਆਏਗਾ ਉਹ ਤੁਹਾਡੇ ਸਿਰ ਤੋਂ ਲੰਘ ਜਾਏਗਾ। ਸਾਡੇ ਇੱਥੇ ਉਰਦੂ ਜਰਨਲਿਜ਼ਮ ਹੁੰਦੀ ਹੈ, ਅੰਗਰੇਜ਼ੀ ਜਰਨਲਿਜ਼ਮ ਹੁੰਦੀ ਹੈ, ਪੰਜਾਬੀ ਜਰਨਲਿਜ਼ਮ ਨਹੀਂ ਹੁੰਦੀ। ਡਾਕਟਰ ਸਾਹਿਬ ਚੁੱਕੇ ਇੱਕ ਅੰਗਰੇਜ਼ੀ ਮੁਲਕ 'ਚ ਬੈਠ ਕੇ ਪੰਜਾਬੀ ਜਰਨਲਿਜ਼ਮ ਕਰ ਰਹੇ ਨੇ ਤੇ ਅਸੀਂ ਉਹਨਾਂ ਨੂੰ ਪੁੱਛਾਂਗੇ ਕਿ ਸਰ ਜਰਨਲਿਜ਼ਮ ਦਾ ਆਪਣੀ ਮਾਂ ਬੋਲੀ 'ਚ ਹੋਣਾ ਕਿੱਡਾ ਜ਼ਰੂਰੀ ਹੈ, ਉਹਦਾ ਕੰਟੈਂਟ ਸਮਝਣ ਲਈ, ਉਹਦੀ ਪੋਲੀਟੀਕਲ ਸੈਂਸ ਸਮਝਣ ਲਈ ਇਹ ਕਿੰਨਾ ਜ਼ਰੂਰੀ ਹੈ ਸਾਡੇ ਵਾਸਤੇ? ਬਹੁਤ ਬਹੁਤ ਧੰਨਵਾਦ। ਮੈਂ ਅੱਜ ਦੀ ਇਸ
ਇਸ ਪੱਤਰਕਾਰੀ ਦੇ ਸੰਬੰਧ ਵਿੱਚ ਆਵਾਜ਼ ਆ ਰਹੀ ਹੈ? ਔਨ ਹੈ। ਹਾਂ, ਮੈਂ ਅੱਜ ਦੇ ਪੈਨਲ ਦੇ ਸੰਬੰਧ ਵਿੱਚ ਇਹ ਕਹਿਣਾ ਚਾਹਾਂਗਾ ਕਿ ਪੰਜਾਬੀ ਜਿਹੜੀ ਬੋਲੀ ਹੈ, ਜਿਹਨੂੰ ਮਾਂ ਬੋਲੀ ਕਿਹਾ ਜਾਂਦਾ ਹੈ, ਇਹ ਘਰ ਤੋਂ ਸ਼ੁਰੂ ਹੁੰਦੀ ਹੈ। ਔਰ ਜਿਹੜੀ ਬੋਲੀ ਘਰ ਤੋਂ ਸ਼ੁਰੂ ਹੁੰਦੀ ਹੈ ਉਹਦਾ ਮਜ਼ਾ ਹੀ ਅਲੱਗ ਹੁੰਦਾ ਹੈ। ਔਰ ਮੈਂ ਫਿਰ ਅੱਜ ਉਸੇ ਸ਼ੇਰ ਤੋਂ ਸ਼ੁਰੂ ਕਰਾਂਗਾ ਜਿਹੜਾ ਮੇਰੀ ਸ਼੍ਰੀਮਤੀ ਜੀ ਨੇ ਆਉਂਦੇ ਹੁੰਦੇ ਲਿਖਿਆ ਹੈ। ਉਹ ਕਹਿੰਦੇ ਜੀ, ਸੱਚੇ ਦਿਲ ਤੋਂ ਕਰੀ ਤੂੰ ਸੱਜਣਾ, ਕਰਨੀ ਹੈ ਜੇ ਪੱਤਰਕਾਰੀ, ਜੋ ਸੱਚ ਹੋਵੇ ਉਹੀ ਲਿਖਣਾ, ਮੰਗੀ ਨਾ ਕਦੇ ਸੋਚ ਉਧਾਰੀ। ਸੋ ਕਹਿਣ ਦਾ ਭਾਵ ਇਹ ਹੈ ਕਿ ਜਿਹੜੀ ਪੱਤਰਕਾਰੀ ਹੈ ਇਹ ਜ਼ਮਾਨੇ ਦੇ ਸਮਾਜ ਦਾ ਅਕਸ਼ ਹੈ, ਕਿਉਂਕਿ ਜੋ ਅਸੀਂ ਦੇਖਦੇ ਹਾਂ, ਜੋ ਸੁਣਦੇ ਹਾਂ, ਜੋ ਸਾਡੇ ਜ਼ਿਹਨ 'ਚ ਹੁੰਦਾ ਹੈ, ਉਹਦਾ ਪ੍ਰਗਟਾਵਾ ਅਸੀਂ ਕਰਕੇ ਆਵਾਮ ਨੂੰ ਦੱਸਦੇ ਹਾਂ ਕਿ ਕੀ ਚੱਲ ਰਿਹਾ ਹੈ। ਜਿਹੜੀ ਗੱਲ ਮੇਰੇ ਮੋਡਰੇਟਰ ਨੇ ਗੱਲ ਕੀਤੀ ਹੈ ਕਿ ਪੰਜਾਬੀ ਦੇ ਵਿੱਚ ਪੱਤਰਕਾਰੀ ਜਿਹੜੀ ਹੈ ਵਿਦੇਸ਼ ਵਿੱਚ ਕਿਉਂ ਹੋਣੀ ਲਾਜ਼ਮੀ ਹੈ। ਤੁਸੀਂ ਦੇਖੋ, ਅਸੀਂ ਆਪਣਾ ਮੁਲਕ ਛੱਡ ਕੇ ਦੂਜੇ ਦੇਸ਼ ਵਿੱਚ ਜਾਂਦੇ ਹਾਂ, ਜੇ ਆਪਾਂ ਆਪਣੀ ਪਹਿਚਾਣ, ਆਪਣੀ ਬੋਲੀ, ਆਪਣਾ ਸੱਭਿਆਚਾਰ, ਆਪਣਾ ਰੰਗ ਜਿਹੜਾ ਉਹ ਪੇਸ਼ ਨਹੀਂ ਕਰਾਂਗੇ ਤਾਂ ਅਸੀਂ ਇੱਕ ਮੁਰਦੇ ਦੀ ਤਰ੍ਹਾਂ ਹੋ ਜਾਵਾਂਗੇ। ਦੇਖੋ, ਸਾਡੇ ਪੰਜਾਬੀ ਬਾਹਰ ਜਾਂਦੇ ਹੈ, ਬਾਹਰ ਜਾ ਕੇ ਉਹ ਕਾਰੋਬਾਰੀਆਂ ਕਰਦੇ ਹੈ, ਆਪਣੇ ਮੁਲਕ ਦਾ ਨਾਂ ਉੱਚਾ ਕਰਦੇ ਹੈ, ਝੰਡੇ ਬੁਲੰਦ ਕਰਦੇ ਹੈ, ਪਰ ਜਿੰਨਾ ਚਿਰ ਮਾਂ ਬੋਲੀ ਜਿਹੜੀ ਹੈ ਉਹਦੀ ਪੇਸ਼ਕਾਰੀ ਨੂੰ ਸਾਹਮਣੇ ਨਹੀਂ ਲਿਆਉਂਦੇ, ਉਨਾ ਚਿਰ ਉਹ ਵਿਅਕਤੀ, ਉਹ ਸ਼ਖਸੀਅਤਾਂ ਕਿਤੇ ਵੀ ਜਾ ਕੇ ਕਾਮਯਾਬ ਨਹੀਂ ਹੁੰਦੀਆਂ। ਕਹਿੰਦੇ ਆ ਕਿ ਕੋਈ ਵੀ ਕਾਰੋਬਾਰ ਜੇ ਉਸ ਵਿੱਚ ਕਾਮਯਾਬੀ ਲਿਆਉਣੀ ਹੈ ਤੇ ਆਪਣੀ ਮਾਂ ਬੋਲੀ ਜਿਹੜੀ ਹੈ ਉਹਦੇ ਵਿੱਚ ਵਿਚਰਿਆ ਜਾਵੇ ਤੇ ਤਾਂ ਹੀ ਉਹ ਕਾਮਯਾਬ ਹੁੰਦਾ ਹੈ। ਸੋ ਮੇਰਾ ਸਫ਼ਰ ਜਿਹੜਾ ਪੱਤਰਕਾਰੀ ਦਾ ਹੈ ਉਹ ਕੋਈ 60 ਸਾਲ ਤੋਂ ਹੈ, ਔਰ ਇਸ ਪੱਤਰਕਾਰੀ ਕਰਕੇ ਮੈਂ ਆਪਣੀ ਨੌਕਰੀ ਵੀ ਗਵਾਈ। ਕਹਿੰਦੇ ਗੁਰੂਆਂ ਲਾਲ ਵਾਰ ਦਿੱਤੇ, ਅਸਾਂ ਨੌਕਰੀ ਕੁਰਬਾਨ ਕਰ ਦਿੱਤੀ। ਪੱਤਰਕਾਰੀ ਕੋਈ ਈਜ਼ੀ ਧੰਦਾ ਨਹੀਂ ਹੈ, ਇਹ ਮੇਰਾ ਪੈਸ਼ਨ ਸੀ ਔਰ ਇਸ ਪੈਸ਼ਨ ਨੂੰ ਮੈਂ ਜਾਰੀ ਰੱਖਿਆ। ਮੇਰੇ 2 ਆਪਣੇ ਪੇਪਰ ਹੈ, ਇੱਕ ਟੀਵੀ ਚੈਨਲ ਹੈ, ਔਰ ਉਹਦੇ ਜ਼ਰੀਏ ਅਸੀਂ ਰੋਜ਼ਮਰਾ ਜੋ ਵੀ ਕੋਈ ਵਾਪਰਦਾ ਹੈ, ਚਾਹੇ ਉਹ ਸਾਡੀ ਕਮਿਊਨਿਟੀ 'ਚ ਵਾਪਰਦਾ ਹੈ, ਚਾਹੇ ਸਾਡੇ ਬਿਜ਼ਨਸ ਨਾਲ ਵਾਪਰਦਾ ਹੈ, ਚਾਹੇ ਸਰਕਾਰੀ ਦਰਬਾਰੇ ਅਸੀਂ ਆਪਣੀ ਪਹੁੰਚ ਕਰਨੀ ਹੈ, ਆਪਣੀ ਬੋਲੀ ਦੇ ਨਾਲ ਉਸ ਦਾ ਪ੍ਰਗਟਾਵਾ ਕਰਦੇ ਹਾਂ। ਔਰ ਮੈਂ ਤਾਂ ਕਹਾਂਗਾ ਕਿ ਅੱਜ ਦੇ ਇਸ ਸੈਸ਼ਨ ਰਾਹੀਂ ਮੈਂ ਖਾਸ ਕਰਕੇ ਲਹਿੰਦੇ ਪੰਜਾਬ ਨੂੰ ਇਹ ਨਸੀਹਤ ਦੇਣਾ ਚਾਹਾਂਗਾ ਤੇ ਤੁਸੀਂ ਆਪਣੇ ਘਰ ਦੇ ਬਾਹਰ ਇਹ ਲਿਖੋ ਕਿ ਪੰਜਾਬੀ ਬੋਲਣੀ ਜ਼ਰੂਰੀ ਹੈ, ਪੰਜਾਬੀ ਸਿੱਖਣੀ ਜ਼ਰੂਰੀ ਹੈ ਔਰ ਪੰਜਾਬੀ ਪੜ੍ਹਨੀ ਜ਼ਰੂਰੀ ਹੈ। ਜੇ ਇਹ ਨੌਜਵਾਨ ਪੀੜ੍ਹੀ ਕਰ ਜੇ ਤਾਂ ਦੁਨੀਆ ਦੀ ਕੋਈ ਤਾਕਤ ਇਸ ਨੂੰ ਰੋਕ ਨਹੀਂ ਸਕਦੀ। ਔਰ ਪੱਤਰਕਾਰੀ ਦੇ ਖੇਤਰ ਵਿੱਚ ਮੈਂ ਕੱਲ੍ਹ ਹੀ ਡਿਸਕਸ ਕਰ ਰਿਹਾ ਸੀ ਆਪਣੇ ਮੋਡਰੇਟ ਨਾਲ ਕਿ ਜਿਵੇਂ ਇੱਥੇ ਪੰਜਾਬੀ 8 ਕਰੋੜ ਲੋਕ ਬੋਲਦੇ ਹੈ, ਲੇਕਿਨ 8 ਕਰੋੜ ਪੜ੍ਹ ਨਹੀਂ ਸਕਦੇ, ਲਿਖ ਨਹੀਂ ਸਕਦੇ। ਬੋਲਣਾ ਵੱਖਰੀ ਗੱਲ ਹੈ, ਇਹਨਾਂ ਨੂੰ ਲਿਖਣ ਵਾਸਤੇ, ਇਹਨਾਂ ਨੂੰ ਪੜ੍ਹਨ ਵਾਸਤੇ ਸੋਰਸਰ ਮੁਹੱਈਆ ਕਰਾਏ ਜਾਣ। ਕਿਉਂਕਿ ਪੁਰਾਣੇ ਜ਼ਮਾਨੇ 'ਚ ਦੇਖੋ ਅਖਬਾਰਾਂ ਜਾਂਦੀਆਂ ਸੀ, ਘਰਾਂ 'ਚ ਸੁੱਟੀਆਂ ਜਾਂਦੀਆਂ ਸੀ, ਜੇ ਆਪ ਨਹੀਂ ਪੜ੍ਹ ਸਕਦੇ ਉਹਨਾਂ ਦੇ ਮਾਂ ਪਿਓ ਪੜ੍ਹ ਕੇ ਸੁਣਾਉਂਦੇ ਸੀ। ਲੇਕਿਨ ਅੱਜ ਦੇ ਯੁੱਗ ਵਿੱਚ ਜਦੋਂ ਉਹਨਾਂ ਕੋਲ ਮਟੀਰੀਅਲ ਹੀ ਨਹੀਂ ਹੈਗਾ, ਉਹ ਕੀ ਪੜ੍ਹ ਕੇ ਸੁਣਾਉਣਗੇ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਇੱਥੇ ਅਖਬਾਰਾਂ ਦਾ ਬੋਲਬਾਲਾ ਹੋਵੇ, ਰੇਡੀਓ ਪੰਜਾਬੀ ਦਾ ਬੋਲਬਾਲਾ ਹੋਵੇ ਔਰ ਕੋਈ ਚੈਨਲ ਇਸ ਤਰ੍ਹਾਂ ਦਾ ਬਣਾਇਆ ਜਾਵੇ ਜਿਹਦੇ ਰਾਹੀਂ ਪੰਜਾਬੀ ਨੂੰ ਮਜ਼ਬੂਤ ਕੀਤਾ ਜਾਵੇ। ਜਿਵੇਂ ਅਸੀਂ ਵਿਦੇਸ਼ਾਂ ਵਿੱਚ ਪੰਜਾਬੀ ਨੂੰ ਮਜ਼ਬੂਤ ਕਰ ਰਹੇ ਹਾਂ, ਇਸੇ ਤਰ੍ਹਾਂ ਲਹਿੰਦੇ ਪੰਜਾਬ ਵਿੱਚ ਵੀ ਮਜ਼ਬੂਤ ਕੀਤਾ ਜਾਵੇ।
ਡਾਕਟਰ ਸਾਹਿਬ ਦਿਆਲ ਸਿੰਘ ਟਰਸਟ ਲਾਇਬ੍ਰੇਰੀ 'ਚ ਮਰਦਾਨਾ ਅਕੈਡਮੀ ਭਾਈ ਮਰਦਾਨਾ ਅਕੈਡਮੀ ਦੀ ਬੁਨਿਆਦ ਵੀ ਰੱਖ ਰਹੇ ਨੇ ਤੇ ਉਹਦੇ ਵਾਸਤੇ ਫੰਡਸ ਵੀ ਡਾਕਟਰ ਸਾਹਿਬ ਵੀ ਪ੍ਰੋਵਾਈਡ ਕਰ ਰਹੇ ਨੇ। ਜ਼ਰਾ ਇੱਕ ਦਫਾ ਤਾਲੀਆਂ ਵਜਾ ਦਿਓ। ਤੇ ਕੱਲ ਮੇਰੇ ਨਾਲ ਗੱਲ ਕਰਦੇ ਕਹਿ ਰਹੇ ਸਨ ਕਿ ਅਗਰ ਤੁਸੀਂ ਪੰਜਾਬੀ ਜਰਨਲਿਜ਼ਮ ਇੱਥੇ ਬੱਚਿਆਂ ਨੂੰ ਸਿਖਾਣੀ ਹੈ ਤੇ ਦਿਆਲ ਸਿੰਘ ਕਾਲਜ ਦੇ ਮੀਡੀਆ ਦੇ ਬੱਚਿਆਂ ਨਾਲ ਮੇਰਾ ਇੰਟਰੈਕਸ਼ਨ ਵੀ ਕਰਵਾਓ, ਬਲਕਿ ਮੈਂ ਮਹੀਨਾ ਪੂਰਾ ਇੱਥੇ ਆ ਕੇ ਕਲਾਸਿਸ ਵੀ ਬੱਚਿਆਂ ਨੂੰ ਪੜ੍ਹਾ ਦਿਆਂਗਾ ਔਰ ਮੈਂ ਉਹਦਾ ਕੋਈ ਚਾਰਜ ਵੀ ਨਹੀਂ ਕਰਾਂਗਾ। ਤੇ ਇਹ ਬਾਕਾਇਦਾ ਖਿਦਮਤ ਹੈ। ਸਾਡੇ ਨਾਲ ਸਵਰਨ ਸਿੰਘ ਟੈਣਾ ਜੀ ਮੌਜੂਦ ਨੇ ਤੇ ਇੰਨਾ ਨਾਮ ਕਮਾਇਆ ਇਹਨਾਂ ਪੂਰੀ ਦੁਨੀਆ 'ਚ, ਇਹਨਾਂ ਦੇ ਡਿਜੀਟਲ ਮੀਡੀਆ ਹੋਏ ਜਾਂ ਇਹਨਾਂ ਦਾ ਸੈਟਲਾਈਟ ਚੈਨਲ ਹੋਏ, ਉਹ ਸਾਰਾ ਵੇਖਿਆ ਜਾਂਦਾ ਹੈ। ਔਰ ਜਰਨਲਿਜ਼ਮ ਦੇ ਹਵਾਲੇ ਨਾਲ ਅਗਰ ਤੁਸੀਂ ਸਾਡੇ ਚੜ੍ਹਦੇ ਪੰਜਾਬ 'ਚੋਂ ਕਿਸੇ ਨੂੰ ਫੋਲੋ ਕਰਨਾ ਹੈ ਤੇ ਇਹਨਾਂ ਨਾਲੋਂ ਵੱਡੀ ਸ਼ਖਸੀਅਤ ਉੱਥੇ ਕੋਈ ਮੌਜੂਦ ਨਹੀਂ ਹੈ। ਸਰ ਜੀ, ਔਰ ਇੱਕ ਹੋਰ ਗੱਲ ਕਿ ਇਹਨਾਂ ਨੇ ਨਾ ਜਰਨਲਿਜ਼ਮ ਨੂੰ ਬੜਾ ਲਾਈਟ ਕਰ ਦਿੱਤਾ। ਆਮ ਤੌਰ ਤੇ ਸਮਝਿਆ ਜਾਂਦਾ, ਜਿਵੇਂ ਸੈਸ਼ਨ ਦੇ ਸਟਾਰਟ 'ਚ ਵੀ ਮੈਨੂੰ ਫੀਲ ਹੋ ਰਿਹਾ ਸੀ ਘੱਟ ਤਾਲੀਆਂ ਤੋਂ, ਕਿ ਜਰਨਲਿਜ਼ਮ ਜ਼ਰਾ ਖੁਸ਼ਕ ਮਜ਼ਮੂਨ ਹੈ। ਲੇਕਿਨ ਸਵਰਨ ਸਿੰਘ ਟੈਣਾ ਜੀ ਨੇ ਇਹਨੂੰ ਇੰਨਾ ਲਾਈਟ, ਇੰਨਾ ਮਜ਼ੇਦਾਰ, ਇਹਨਾਂ ਚੁਟਕਲਿਆਂ ਨਾਲ ਭਰਿਆ ਹੋਇਆ ਕਰਕੇ ਪੇਸ਼ ਕੀਤਾ ਕਿ ਹਰ ਬੰਦੇ ਨੂੰ ਉਹ ਪਸੰਦ ਆਈ, ਉਹ ਗੱਲ ਸਮਝ ਵੀ ਆਈ, ਉਹਦੀ ਜ਼ੁਬਾਨ ਵੀ ਬੜੀ ਆਸਾਨ ਸੀ। ਮੈਨੂੰ ਚੁੱਕੇ ਇਹ ਮੇਰੇ ਗੈਸਟ ਸਨ, ਮੈਂ ਬਹੁਤ ਅਰਸੇ ਤੋਂ ਉਹਨਾਂ ਨੂੰ ਫੋਲੋ ਕਰ ਲਿਆ, ਜਰਨਲਿਜ਼ਮ ਦਾ ਉਸਤਾਦ ਹੋਣ ਦੀ ਵਜ੍ਹਾ ਤੋਂ ਵੀ ਕੰਟੈਂਟ ਵੇਖੀਦਾ ਤੇ ਇਹ ਮੇਰੇ ਫੇਵਰੇਟ ਸਹਾਫੀਆਂ 'ਚ ਸ਼ਾਮਿਲ ਨੇ। ਸਰ, ਸਾਨੂੰ ਇਹ ਦੱਸੋ ਕਿ ਸਾਡੇ ਇੱਥੇ ਬੜਾ ਮਸਲਾ ਹੈ ਕਿ ਪੰਜਾਬੀ 'ਚ ਜੁਗਤ ਹੋ ਜਾਂਦੀ ਹੈ, ਪੰਜਾਬੀ 'ਚ ਸਟੇਜ ਹੋ ਜਾਂਦਾ ਹੈ, ਪੰਜਾਬੀ 'ਚ ਸਹਾਫਤ ਨਹੀਂ ਹੁੰਦੀ। ਤੁਸੀਂ ਉੱਥੋਂ ਦੀ ਜਰਨਲਿਜ਼ਮ ਕਰਕੇ ਇੱਕ ਤੇ ਆਪਣੇ ਮਗਰ ਇਹਨੇ ਲੋਕਾਂ ਨੂੰ ਲਾਇਆ ਕਿਸ ਤਰ੍ਹਾਂ, ਫਿਰ ਉਹਨੂੰ ਮੇਨਟੇਨ ਕਿਸ ਤਰ੍ਹਾਂ ਕੀਤਾ ਹੈ, ਤੇ ਸਾਡੇ ਵਾਸਤੇ ਕੀ ਸੁਝਾਅ ਤੁਸੀਂ ਦਿਓਗੇ? ਬਹੁਤ ਮਿਹਰਬਾਨੀ ਜੀ। ਪਹਿਲਾਂ ਤਾਂ ਸਾਰਿਆਂ ਨੂੰ ਹੀ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜੀ ਜਿਹੀ ਗੱਲ ਮੈਂ ਦਿਲ ਦੀ ਕਰਦਾ, ਬਾਅਦ ਦੇ ਵਿੱਚ ਆਪ ਜੀ ਦੇ ਵਿਸ਼ੇ ਦੀ ਕਰਦਾ। ਉਹ ਇਹ ਆ ਕਿ ਅਸੀਂ ਨਾ ਅੱਜ ਸਵੇਰ ਦੇ ਵੇਲੇ ਸਾਈਂ ਜ਼ਹੂਰ ਸਾਹਿਬ ਦੀ ਇੰਟਰਵਿਊ ਕਰਨ ਦੇ ਲਈ ਤੇ ਉਹਨਾਂ ਦੇ ਘਰ ਦੇ ਵਿੱਚ ਗਏ। ਉਹਨਾਂ ਦੇ ਪੁੱਤਰ ਵੀ ਸੀ, ਉਹਨਾਂ ਦਾ ਪੋਤਾ ਵੀ ਉੱਥੇ ਸੀ। ਤੇ ਜਦੋਂ ਮੈਂ ਪੋਤੇ ਨੂੰ ਇਹ ਗੱਲ ਕਹੀ, ਮੈਂ ਕਿਹਾ ਜੀ ਤੁਹਾਨੂੰ ਕਦੇ ਇਉਂ ਨਹੀਂ ਲੱਗਦਾ ਕਿ ਦਾਦਾ ਜੀ ਜੇਕਰ ਥੋੜੇ ਜਿਹੇ ਮਾਡਰਨ ਹੋ ਜਾਂਦੇ ਤੇ ਫਿਰ ਰੁਪਈਏ ਵੱਧ ਆਉਂਦੇ? ਮੈਂ ਕਿਹਾ ਤੁਹਾਡਾ, ਤੁਸੀਂ ਤਾਂ ਨਵੀਂ ਪੀੜ੍ਹੀ ਹੋ, ਤੁਹਾਡਾ ਮਨ ਨਹੀਂ ਕਰਦਾ ਕਿ ਸਾਈਂ ਜ਼ਹੂਰ ਇਨ ਦਾ ਹਾਊਸ ਬੇਬੀ ਆਹ ਗੱਲ ਕਹਿੰਦੇ? ਕਹਿੰਦੇ ਨਹੀਂ, ਸਾਡਾ ਚਿੱਤ ਨਹੀਂ ਕਰਦਾ ਇਦਾਂ, ਅਸੀਂ ਤੀਜੀ ਪੀੜ੍ਹੀ ਦੇ ਵਿੱਚ ਵੀ ਇਉਂ ਹੀ ਗਾਵਾਂਗੇ ਜਿਵੇਂ ਕਿ ਅਸੀਂ ਪਹਿਲਾਂ ਗਾਉਂਦੇ ਆ। ਸੋ ਸਲਾਮ ਆ ਜੀ। ਸਾਈਂ ਜ਼ਹੂਰ ਸਾਹਿਬ ਦਾ ਚੜ੍ਹਦੇ ਪੰਜਾਬ ਦੇ ਵਿੱਚ ਬਹੁਤ ਵੱਡਾ ਨਾਂ। ਜਿਸ ਦਿਨ ਤੋਂ ਅਸੀਂ ਆਏ ਆ, ਜਿੰਨੀ ਮੁਹੱਬਤ ਅਸੀਂ ਦੇਖੀ ਆ, ਨਾ ਤਾਂ ਇੱਥੇ ਬੈਠ ਕੇ ਅੱਜ ਤੀਜੇ ਦਿਨ ਦੇ ਵਿੱਚ ਕੋਈ ਨਫ਼ਰਤੀ ਸ਼ਬਦ ਸੁਣਿਆ, ਨਾ ਹੀ ਦੋਵਾਂ ਦੇਸ਼ਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਭਾਵਨਾ ਵਾਲਾ ਸ਼ਬਦ ਸੁਣਿਆ, ਨਾ ਹੀ ਕੋਈ ਕਲੇਸ਼ੀ ਜੀ ਗੱਲ ਕਿਸੇ ਨੇ ਕੀਤੀ ਆ। ਤੇ ਮੈਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦੀ ਆ। ਨਾਸਰ ਜੀ ਸਾਡੇ ਬਹੁਤ ਸਤਿਕਾਰਯੋਗ ਨੇ, ਅਹਿਮਦ ਰਜ਼ਾ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਨੇ। ਸਾਰੀਆਂ ਹੀ ਹਸਤੀਆਂ ਬਹੁਤ ਵੱਡੀਆਂ ਮਾਣਯੋਗ ਆ, ਜਿਹੜੀਆਂ ਉੱਥੋਂ ਆਈਆਂ, ਜਿਹੜੀਆਂ ਇੱਥੇ ਰਹਿਣ ਵਾਲੀਆਂ। ਅਸੀਂ ਇੱਥੇ ਆ ਕੇ ਦੇਖਿਆ ਲਾਹੌਰ ਦੀਆਂ ਸੜਕਾਂ ਦੇ ਉੱਤੇ ਕਿ ਜਿਹਦੇ ਦਸਤਾਰ ਸਜਾਈ ਆ ਉਹ ਬ੍ਰਾਂਡ ਐਂਬੈਸਡਰ ਆ। ਉਹਨੂੰ ਆਮ ਸਧਾਰਨ ਬੰਦਾ ਵੀ ਜਾਂ ਦੁਕਾਨਦਾਰ ਵੀ, ਰੇੜੀ ਫੜੀ ਵਾਲਾ ਵੀ ਇਹ ਗੱਲ ਕਹਿੰਦਾ, ਸਰਦਾਰ ਸਾਹਿਬ ਇੱਕ ਫੋਟੋ ਬਣਵਾਣੀ ਸੀ, ਇੱਕ ਫੋਟੋ ਬਣਵਾਣੀ ਚਾਹੁੰਦੇ ਆ। ਤੇ ਸਾਡੇ ਨਾਲ ਸਾਡਾ ਕਰਮਾ ਦੋਸਤ ਆ, ਉਹ ਇਸ ਵੇਲੇ ਸਾਡਾ ਕੈਮਰਾਮੈਨ ਆ ਤੇ ਉਹ ਸਾਡਾ ਸੁਪਰਸਟਾਰ ਆ, ਕਿਉਂਕਿ ਅਸੀਂ ਉਹਦੇ ਪਿੱਛੇ ਪਿੱਛੇ ਹੁੰਦੇ। ਉਹ ਕਹਿੰਦਾ ਆ ਜਾਓ, ਥੋੜਾ ਜਿਹਾ ਅੱਗੇ ਆ ਜਾਓ, ਮੇਰਾ ਤਾਂ ਕੰਮ ਚੱਲਦਾ ਹੁਣ। ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ। ਸੋ ਤੁਸੀਂ ਇਸ ਤਰੀਕੇ ਦੇ ਨਾਲ ਹੀ ਮੁਹੱਬਤ ਆ ਜਿਹੜੀ ਉਹ ਖਿਲਾਰਦੇ ਰਹੋ, ਵੰਡਦੇ ਰਹੋ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਉਸ ਤੋਂ ਅਗਲੀ ਗੱਲ ਇਹ ਜੀ, ਕਈ ਵਾਰ ਨਾ ਕਲਾ ਦੀ ਗੱਲ ਕਰਦੇ ਆ। ਕਲਾ ਕੀ ਹੈ? ਜ਼ਿੰਦਗੀ ਦੇ ਦੀਦਿਆਂ ਦਾ ਨੂਰ ਹੈ। ਕਲਾ ਜਲਵਾ ਕਵੀ ਮੂਸਾ ਜ਼ਿੰਦਗੀ ਕੋ ਤੂਰ ਹੈ, ਪਰ ਕਲਾ ਨੇ ਜ਼ਿੰਦਗੀ ਦੀ ਜਾਨ ਬਣਨਾ ਹੈ ਅਜੇ, ਕਲਾਕਾਰਾਂ ਨੇ ਤਾਂ ਇਨਸਾਨ ਬਣਨਾ ਹੈ ਅਜੇ। ਉਹ ਭਾਵੇਂ ਕੋਈ ਵੀ ਆ, ਪੱਤਰਕਾਰਤਾ ਵੀ ਕਲਾ, ਬਾਕੀ ਤੁਸੀਂ ਵੀ ਸਾਰੇ ਕਲਾਕਾਰ ਆ। ਕੋਈ ਇੱਥੇ ਖਰਾਦ ਦਾ ਕੰਮ ਕਰਦਾ ਹੋ ਸਕਦਾ, ਕੋਈ ਇੱਥੇ ਟੈਕਸੀ ਡਰਾਈਵਰ ਹੋ ਸਕਦਾ, ਕੋਈ ਪੱਤਰਕਾਰਤਾ ਨੂੰ ਪੜ੍ਹਾਉਣ ਵਾਲਾ ਹੋ ਸਕਦਾ। ਆਪਾਂ ਸਾਰੇ ਦਿਹਾੜੀ ਕਰਨ ਵਾਲੇ ਆ, ਆਪਾਂ ਸਾਰੇ ਜੋਤਾ ਲਾਉਣ ਵਾਲੇ ਆ। ਅਗਲੀ ਗੱਲ ਤੁਸੀਂ ਕਹੀਏ ਜੀ ਕਿ ਪੱਤਰਕਾਰਤਾ ਨੂੰ ਆਸਾਨ ਕਿਵੇਂ ਬਣਾਤਾ। ਅਸਲ ਦੇ ਵਿੱਚ ਇਸ ਤੋਂ ਪਹਿਲਾਂ ਵੀ ਤੁਹਾਡੇ ਇੱਥੇ ਪ੍ਰੋਗਰਾਮ ਹਾਸਬੇ ਹਾਲ ਬਹੁਤ ਸਾਰੇ ਪ੍ਰੋਗਰਾਮ ਆ, ਬਾਹਰਲੇ ਮੁਲਕਾਂ ਦੇ ਵਿੱਚ ਵੀ ਬੜੇ ਪ੍ਰੋਗਰਾਮ ਆ। ਜਦੋਂ ਅਸੀਂ ਚੱਜ ਦਾ ਵਿਚਾਰ ਪ੍ਰਾਈਮ ਏਸ਼ੀਆ ਟੀਵੀ ਦੇ ਉੱਤੇ ਸ਼ੁਰੂ ਕੀਤਾ, ਹਰਮਨ ਜੀ ਪਹਿਲਾਂ ਸੀ, ਮੈਂ ਬਾਅਦ ਦੇ ਵਿੱਚ ਆ ਕੇ ਜੁੜਿਆ। ਸਾਡੀ ਇੱਛਾ ਸੀ, ਕਿਉਂਕਿ ਮੈਨੂੰ ਨਵਾਂ ਜ਼ਮਾਨਾ ਅਖਬਾਰ ਦੇ ਵਿੱਚ ਕੰਮ ਕਰਦਿਆਂ ਨੂੰ ਲਗਭਗ 23 ਸਾਲ ਹੋ ਗਏ। ਸੁਕੀਰਤ ਆਨੰਦ ਜੀ ਉਸ ਅਖਬਾਰ ਦੇ ਟਰਸਟੀ ਆ। ਇਹਨਾਂ ਦੇ ਪਿਤਾ ਜੀ ਕਾਮਰੇਡ ਜਗਜੀਤ ਸਿੰਘ ਆਨੰਦ, ਉਹ ਬਹੁਤ ਵੱਡਾ ਨਾਂ, ਸਨ ਵੀ ਤੇ ਹਨ ਵੀ। ਉਹਨਾਂ ਨੇ ਅਕਸਰ ਇਹ ਗੱਲ ਕਹਿਣੀ ਸੀ, ਜਿਹਾ ਬੋਲੋ ਤੇਹਾ ਲਿਖੋ। ਉਹਨਾਂ ਨੇ ਅਕਸਰ ਇਹ ਗੱਲ ਕਹੀ ਕਿ ਇੱਕ ਪਹਿਰੇ ਦੇ ਵਿੱਚ ਜੇਕਰ ਇੱਕ ਸ਼ਬਦ ਵਰਤ ਲਿਆ ਤਾਂ ਦੂਜੀ ਵਾਰ ਉਹੀ ਸ਼ਬਦ ਉੱਥੇ ਆਉਣਾ ਨਹੀਂ ਚਾਹੀਦਾ। ਜੇਕਰ ਤੁਸੀਂ ਇਹ ਗੱਲ ਕਰਦੇ ਹੋ ਉਦਾਹਰਨ ਦੇ ਤੌਰ ਤੇ ਵੀ ਪੰਜਾਬ ਦੀ ਧਰਤੀ ਬਹੁਤ ਜ਼ਰਖੇਜ਼ ਹੈ, ਇੱਥੋਂ ਦੀਆਂ ਜ਼ਮੀਨਾਂ ਬਹੁਤ ਖੁੱਲੀਆਂ ਹਨ, ਧਰਤੀ ਸ਼ਬਦ ਨਾ ਆਵੇ, ਫਿਰ ਭੂਮੀ ਆ ਜੇ। ਤੁਹਾਡੇ ਕੋਲੇ ਸ਼ਬਦ ਦਾ ਭੰਡਾਰ ਇੰਨਾ ਹੋਣਾ ਚਾਹੀਦਾ
ਵੀ ਤੁਹਾਡੇ ਕੋਲੇ ਵਾਰ-ਵਾਰ ਦੁਹਰਾ ਨਾ ਹੋਵੇ ਉਸ ਗੱਲ ਦਾ। ਉਹਨਾਂ ਨੇ ਜੋ ਜੋ ਬੋਲਿਆ ਪਤਾ ਨਹੀਂ ਮੈਂ ਉਹਦੇ ਵਿੱਚੋਂ ਕੁਝ ਸਿੱਖਣ ਦੇ ਕਾਬਿਲ ਹੋਇਆ ਕਿ ਨਹੀਂ ਹੋਇਆ, ਪਰ ਉਸ ਤੋਂ ਅਗਲੀ ਗੱਲ ਹੈ ਜੀ ਕਿ ਅੱਜ ਦੀ ਦੌਰ ਦੇ ਵਿੱਚ ਨਾ ਪੱਤਰਕਾਰੀ ਸਭ ਤੋਂ ਖੁਸ਼ਕ ਵਿਸ਼ਾ ਮੰਨਿਆ ਜਾਂਦਾ। ਸਾਡੇ ਵੀ ਉੱਥੇ ਚੜ੍ਹਦੇ ਪੰਜਾਬ 'ਚ, ਇੱਥੇ ਵੀ ਲਹਿੰਦੇ ਪੰਜਾਬ 'ਚ, ਉੱਥੇ ਪੱਤਰਕਾਰਤਾ ਉਹ ਵੀ ਹੈਗੀ ਆ ਜਿਹੜੀ ਰਵੀਸ਼ ਕੁਮਾਰ ਹੋਈ ਕਰਦੇ ਆ, ਪੱਤਰਕਾਰਤਾ ਉਹ ਵੀ ਹੈਗੀ ਆ ਜਿਹੜੀ ਇੱਕ ਵਿਧਾਇਕਾ ਦੇ ਵਿਆਹ ਦੇ ਮੌਕੇ ਸਾਡੇ ਕੁਝ ਪੱਤਰਕਾਰ ਭਾਈਚਾਰੇ ਵਾਲੇ ਕੈਮਰੇ ਲੈ ਲੈ ਕੇ ਉਹਦੇ ਨਿੱਜੀ ਬੈਡਰੂਮ ਤੱਕ ਪਹੁੰਚ ਜਾਂਦੇ ਆ ਕਿ ਇੱਥੇ ਵਿਆਹ ਹੋਏਗਾ, ਆਹ ਦੇਖੋ ਜੀ ਫੁੱਲ ਵਿਛਾਏ ਗਏ ਹਨ, ਇੱਦਾਂ ਹੋਏਗਾ, ਇੱਦਾਂ ਹੋਊਗਾ। ਹਰ ਥਾਂ ਦੇ ਉੱਤੇ ਹਰ ਤਰ੍ਹਾਂ ਦੇ ਲੋਕ ਪਾਏ ਜਾਂਦੇ। ਪਰ ਕਿਉਂਕਿ ਮੈਨੂੰ ਆਉਂਦੀਆਂ ਹੀ ਖਬਰਾਂ ਸੀ, ਹੋਰ ਮੈਨੂੰ ਆਉਂਦਾ ਕੁਛ ਨਹੀਂ, ਨਾ ਮੈਨੂੰ ਹੱਸਣਾ ਆਉਂਦਾ ਸੀ, ਨਾ ਮੈਨੂੰ ਹਸਾਉਣਾ ਆਉਂਦਾ ਸੀ। ਮੈਂ ਕਿਹਾ ਜੀ ਆਪਾਂ ਖਬਰਾਂ ਦੇ ਉੱਤੇ ਹੀ ਗੱਲ ਕਰਦੇ ਹਾਂ, ਇੱਕ ਆਪਾਂ ਚੰਗੇ ਫਨਕਾਰਾਂ ਨੂੰ ਆਪਣੇ ਸਮਾਗਮ ਦੇ ਵਿੱਚ ਲੈ ਕੇ ਆਇਆ ਕਰਕੇ ਝਾਜਰਾ ਵਿਚਾਰ 'ਚ। ਉਹ ਫਿਰ ਅਸੀਂ ਖਬਰਾਂ ਨੂੰ ਯਾਨੀ ਕਿ ਕੁਨੀਨ ਦੀ ਗੋਲੀ ਨੂੰ ਗੁੜ ਦੇ ਵਿੱਚ ਦੇਣ ਦੀ ਕੋਸ਼ਿਸ਼ ਕੀਤੀ ਤੇ ਤੁਸੀਂ ਉਹਨੂੰ ਪ੍ਰਵਾਨ ਕਰ ਲਿਆ। ਸਾਡਾ ਕੰਮ ਸਿਰਫ ਇੰਨਾ ਹੀ ਹੈ। ਉਹ ਭਾਰੀਆਂ ਗੱਲਾਂ, ਉਹ ਬੋਝਲ ਗੱਲਾਂ, ਉਹ ਖੁਸ਼ਕ ਗੱਲਾਂ, ਉਹ ਜਿਹੜੀਆਂ ਅਖੜ ਦੀਆਂ ਗੱਲਾਂ ਜਿਹਨੂੰ ਆਪਾਂ ਨੌਜਵਾਨ ਪੀੜ੍ਹੀ ਇਹ ਗੱਲ ਕਹਿੰਦੀ ਆ ਕਿ ਯਾਰ ਇਹਨੂੰ ਛੱਡੋ ਕੋਈ ਗਾਣਾ ਲਾ ਲੈਂਦੇ ਆ, ਇਹਨੂੰ ਛੱਡੋ ਕੋਈ ਹਾਸੇ ਵਾਲੀ ਗੱਲ ਕਰ ਲੈਂਦੇ ਆ, ਇਹਨੂੰ ਛੱਡੋ ਆਪਾਂ ਠੁਮਕੇ ਵਾਲੀ ਵੀਡੀਓ ਦੇਖਦੇ ਆ, ਇਹਨੂੰ ਛੱਡੋ ਆਪਾਂ ਫੋਲੋਅਰ ਵਧਾਉਣ ਵਾਲੀ ਕੋਈ ਚੀਜ਼ ਦੇਖਦੇ ਆ, ਆਪਾਂ ਟਿਕਟੌਕ ਦੇਖਦੇ ਆ, ਆਪਾਂ ਇੰਸਟਾਗ੍ਰਾਮ ਦੇਖਦੇ ਆ। ਉਹਨੂੰ ਅਸੀਂ ਥੋੜਾ ਜਿਹਾ ਨਰਮ, ਉਹਨੂੰ ਥੋੜਾ ਜਿਹਾ ਲਚਕੀਲਾ, ਉਹਨੂੰ ਥੋੜਾ ਜਿਹਾ ਲਾਈਟ ਕਰਨ ਦੀ ਕੋਸ਼ਿਸ਼ ਕੀਤੀ। ਤੁਸੀਂ ਉਹਨੂੰ ਪ੍ਰਵਾਨ ਕਰ ਲਿਆ। ਹਾਲਾਂਕਿ ਇੱਥੋਂ ਸਾਨੂੰ ਭਾਸ਼ਾ ਦੀ ਅਮੀਰੀ, ਬੋਲੀ ਦੀ ਅਮੀਰੀ ਬਹੁਤ ਜ਼ਿਆਦਾ ਲੱਗੀ ਆ। ਤੁਹਾਡੇ ਸ਼ਬਦਾਂ ਦੇ ਵਿੱਚੋਂ ਫੁੱਲ ਕਿਰਦੇ ਆ, ਤੁਹਾਡੇ ਬੋਲਾਂ ਦੇ ਵਿੱਚੋਂ ਫੁੱਲ ਕਿਰਦੇ ਆ। ਉਹ ਬਨਾਉਟੀ ਗੱਲ ਨਹੀਂ ਹੈਗੀ। ਸਾਡੇ ਵੀ ਉੱਥੇ ਸਾਰੇ ਬਹੁਤ ਹਰ ਤਰ੍ਹਾਂ ਦੀ ਬਨਗੀ ਹਰ ਥਾਂ ਦੇ ਉੱਤੇ ਪਾਈ ਜਾਂਦੀ ਆ। ਪਰ ਪੱਤਰਕਾਰਤਾ ਦੇ ਵਿੱਚ ਅਸੀਂ ਇੱਥੇ ਆ ਕੇ ਵੀ ਦੇਖਿਆ, ਸਾਨੂੰ ਉੱਥੇ ਬਾਬਾ ਨਾਨਕ ਨੇ ਗੱਲ ਕਹੀ ਆ ਕਿ ਕਿਛ ਸੁਣੀਏ ਕਿਛ ਕਹੀਏ, ਸਾਨੂੰ ਵੀ ਨਹੀਂ ਸੁਣਨਾ ਆਇਆ। ਤੇ ਮੈਂ ਅੱਜ ਦੇਖੀ ਜਾਂਦਾ ਸੀ, ਮੈਂ ਕਿਹਾ ਹੈ ਤਾਂ ਹਾਊਸਫੁੱਲ, ਕਈਆਂ ਨੂੰ ਇੱਥੇ ਵੀ ਨਹੀਂ ਸੁਣਨਾ ਆਇਆ। ਗੱਲ ਇਹ ਜੀ ਕਿ ਸਾਰੀਆਂ ਥਾਵਾਂ ਤੇ ਹਰ ਤਰ੍ਹਾਂ ਦੇ ਲੋਕ ਹੁੰਦੇ ਆ। ਉਹਨਾਂ ਲੋਕਾਂ ਨੂੰ ਮੇਰੇ ਖਿਆਲ ਵੀ ਆਪਾਂ ਪੀੜਦਾਇਕ ਨਹੀਂ ਮੰਨਦੇਗੇ, ਸਾਰੇ ਹੀ ਬਹੁਤ ਚੰਗੇ ਆ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਜਿਹੜਾ ਨਵਾਂ ਮੀਡੀਆ, ਸੋਸ਼ਲ ਮੀਡੀਆ, ਇਹਨੇ ਰੁਜ਼ਗਾਰ ਵੀ ਬੜੇ ਵੀਰਾਂ ਨੂੰ ਦਿੱਤਾ। ਜੇ ਤੁਹਾਡੇ ਕੋਲੇ ਬਦੋਬਦੀ ਹੈਗਾ, ਸਾਡੇ ਕੋਲੇ ਸੋਨੂ ਸੀਤੋ ਵਾਲਾ ਹੈਗਾ। ਸਾਰੇ ਤਰ੍ਹਾਂ ਦੇ ਰੰਗ ਹੀ ਹੈਗੇ ਆ। ਸਾਡੇ ਕੋਲੇ ਵੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ। ਸਾਡੇ ਕੋਲੇ ਵੀ ਵੱਡੇ ਕਲਾਕਾਰ ਆ। ਜੇ ਦਲੇਰ ਮਹਿੰਦੀ ਸਾਹਿਬ ਤੋਂ ਲੈ ਕੇ ਕਰਮਜੀਤ ਅਨਮੋਲ ਹੋਰਾਂ ਤੋਂ ਲੈ ਕੇ ਹੰਸਬਾਈ ਤੋਂ ਲੈ ਕੇ ਸਰਦੂਲ ਸਿਕੰਦਰ ਸਾਹਿਬ ਜਿਹੜੇ ਦੁਨੀਆ ਤੋਂ ਚਲੇ ਗਏ, ਜੇਕਰ ਸਾਡੇ ਕੋਲੇ ਲਾਲਚੰਦ ਯਮਲਾ ਜੱਟ ਤੇ ਬੇਬੇ ਸੁਰਿੰਦਰ ਕੌਰ ਦੇ ਗੀਤ ਹੈਗੇ ਆ, ਤੁਹਾਡੇ ਕੋਲੇ ਵੀ ਮਹਿੰਦੀ ਹਸਨ ਸਾਹਿਬ ਹੈਗੇ ਆ। ਤੁਹਾਡੇ ਗੀਤਾਂ ਨੂੰ ਅਸੀਂ ਗੁਲਾਮ ਅਲੀ ਸਾਹਿਬ ਨੂੰ ਮੰਨਦੇ ਆ, ਜਾਣਦੇ ਆ, ਬਹੁਤ ਕੁਝ ਸੁਣਦੇ ਤੇ ਸਿੱਖਦੇ ਆ। ਪਰ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਸੋਸ਼ਲ ਮੀਡੀਆ, ਮੈਂ ਸੋਚਦਾ ਹੁੰਦਾ ਇੱਕ ਬਰੂਦ ਵਰਗੀ ਚੀਜ਼ ਆ। ਇਹ ਬਰੂਦ ਕਿਹੜੇ ਪਾਸੇ ਨੂੰ ਚੱਲ ਜੇ ਕਈ ਵਾਰੀ ਖੁਦ ਨੂੰ ਵੀ ਨਹੀਂ ਪਤਾ ਹੁੰਦਾ। ਮੈਂ ਤਾਂ ਉੱਥੇ ਬੈਠ ਕੇ ਗੱਲ ਸੋਚਦਾ, ਸਮਝਦਾ ਤੇ ਸੁਣਦਾ ਹੁੰਦਾ ਕਿ ਕੋਈ ਜਿਹੜਾ ਵੀ ਬੰਦਾ ਸਿਖਰ ਦੇ ਉੱਤੇ ਸੋਸ਼ਲ ਮੀਡੀਆ ਤੇ ਜਾ ਰਿਹਾ ਵੀ ਇਹ ਅੱਤ ਕਰਾਊ, ਇਹ ਸਿਰਾ ਲਾਊ, ਇਹ ਗਾਡਰ, ਇਹ ਬੰਬ, ਇਹ ਕਹਿਰ ਢਾਊ, ਫਲਾਂ ਕਰੂ, ਮਹੀਨੇ ਕੁ ਬਾਅਦ ਉਹਦਾ ਪੁੱਠਾ ਪਾਸਾ ਆਉਣਾ ਹੀ ਆਉਣਾ। ਇਸ ਕਰਕੇ ਸੋਸ਼ਲ ਮੀਡੀਆ ਦੀ ਵਰਤੋਂ ਕਰਨੀ ਚਾਹੀਦੀ ਹੈ, ਦੁਰਵਰਤੋਂ ਨਹੀਂ। ਤੇ ਸੋਸ਼ਲ ਮੀਡੀਆ ਦਾ ਪੱਤਰਕਾਰਤਾ ਦੇ ਵਿੱਚ ਬਹੁਤ ਵੱਡਾ ਰੋਲ ਆ। ਪਹਿਲਾਂ ਅਸੀਂ ਨੈਸ਼ਨਲ ਟੀਵੀ ਚੈਨਲਾਂ ਦੇ ਉੱਤੇ ਵੇਖਦੇ ਹੁੰਦੇ ਸੀ ਕਿ ਫਲਾਣੇ ਨੇ ਫਲਾਣੀ ਥਾਂ ਦੇ ਉੱਤੇ ਪ੍ਰੈਸ ਕਾਨਫਰੰਸ ਕਰਦੇ ਹੋਏ ਕਿਹਾ ਕਿ ਇਉਂ ਨਹੀਂ ਇਉਂ ਹੈ। ਹੁਣ ਅਸੀਂ ਪੜ੍ਹਦੇ, ਸੁਣਦੇ ਤੇ ਦੇਖਦੇ ਆ, ਉਹਨਾਂ ਟਵੀਟ ਕਰਦੇ ਹੋਏ ਕਿਹਾ ਕਿ, ਉਹਨਾਂ ਐਕਸ ਦੇ ਉੱਤੇ ਪੋਸਟ ਕਰਦੇ ਹੋਏ ਕਿਹਾ ਕਿ, ਉਹਨਾਂ ਨੇ ਫੇਸਬੁੱਕ ਦੇ ਉੱਤੇ ਆ ਲਿਖਿਆ ਕਿ ਇਹ ਬਦਲਾ, ਇਹ ਵੱਡੀ ਗੱਲ ਆ, ਇਹਨੂੰ ਚੰਗੇ ਪਾਸੇ ਲੈਣਾ ਕਿ ਮਾੜੇ ਪਾਸੇ, ਇਹ ਸਾਡੀ ਆਪੋ ਆਪਣੀ ਮਰਜ਼ੀ ਹੈ ਜੀ। ਬਹੁਤ ਸ਼ੁਕਰੀਆ ਜੀ, ਤਾਲੀਆਂ। ਇੱਕ ਤੇ ਤੁਸੀਂ ਦੇਖਿਆ ਉਹ ਜਿੰਨੀ ਦੇਰ ਬੋਲੇ ਨੇ ਕੋਈ ਫੰਬਲ ਨਹੀਂ ਹੈ, ਕੋਈ ਫਲॉ ਨਹੀਂ ਹੈ, ਮਤਲਬ क्या बात है। मैं ਤੁਹਾਨੂੰ ਮਾਸ਼ਾਅੱਲਾ ਹੀ ਕਹਿ ਸਕਣਾ। ਬਹੁਤ ਸਾਰੇ ਇੱਥੇ ਸਾਡੇ ਜਰਨਲਿਜ਼ਮ ਦੇ ਸਟੂਡੈਂਟ ਬੈਠੇ ਹੋਏ ਨੇ, ਜਰਨਲਿਜ਼ਮ ਕਰਨ ਵਾਲੇ ਲੋਕ, ਵੀਲੌਗਰ, ਟਿਕਟੌਕਰ ਬੈਠੇ ਹੋਏ ਨੇ। ਉਹਨਾਂ ਵਾਸਤੇ ਸੈਸ਼ਨ ਨਾ ਇੱਕ ਲੈਕਚਰ ਦੀ ਤਰ੍ਹਾਂ ਤੇ ਇਹਨੂੰ ਤੁਸੀਂ ਬੜੇ ਧਿਆਨ ਨਾਲ ਸੁਣਨਾ। ਇੱਕ ਇੱਕ ਜੁਮਲਾ ਇਹਨਾਂ ਵੱਡੀਆਂ ਹਸਤੀਆਂ ਦਾ ਸਾਡੇ ਸਾਰਿਆਂ ਦੇ ਕੰਮ ਦਾ, ਭਲੇ ਅਸੀਂ ਸਟੂਡੈਂਟ ਆ ਜਾਂ ਲਿਟਰੇਚਰ ਦੇ ਲੋਕ ਵੀ ਜਿੰਨੇ ਮੌਜੂਦ ਨੇ। ਸਾਡੇ ਨਾਲ ਸੁਕਰੀਤ ਜੀ ਨੇ ਜੀ, ਸੁਕੀਰਤ ਜੀ। ਅਸੀਂ ਨਾ ਸੋਸ਼ਲ ਮੀਡੀਆ ਦੀ ਗੱਲ ਕਰਨੇ ਆ, ਡਿਜੀਟਲ ਮੀਡੀਆ ਦੀ ਗੱਲ ਕਰਨੇ ਆ। ਤੁਸੀਂ ਪ੍ਰਿੰਟ ਦਾ ਵੱਡਾ ਨਾਮ ਹੋ, ਤੁਹਾਡੇ ਬਾਪੂ ਵੀ ਪ੍ਰਿੰਟ ਦਾ ਵੱਡਾ ਨਾਮ ਸੀ। ਹੁਣ ਬੱਚਿਆਂ ਦਾ ਪ੍ਰਿੰਟ ਜਰਨਲਿਜ਼ਮ ਵੱਲ ਕੋਈ ਐਡਾ ਧਿਆਨ ਨਹੀਂ ਜਾਂਦਾ, ਉਹ ਅਖਬਾਰ ਪੜ੍ਹਨ ਨੂੰ ਬੋਰੀਅਤ ਵਾਲਾ ਕੰਮ ਸਮਝਦੇ ਨੇ। ਤੇ ਇਹ ਕਿਵੇਂ ਅਸੀਂ ਕਰੀਏ ਕਿ ਇਹਨਾਂ ਲੋਕਾਂ ਨੂੰ ਵੀ, ਬਲਕਿ ਕਈ ਵੱਡੇ ਵੀ ਅਖਬਾਰ ਨਹੀਂ ਪੜ੍ਹਦੇ ਹੋਣੇ, ਅਖਬਾਰ ਪੜ੍ਹਨ ਵੱਲ ਲਾਈਏ ਲੋਕਾਂ ਨੂੰ? ਕਿਉਂਕਿ ਕਿੰਨੀ ਕੁ ਦੇਰ ਸੁਣਦੇ ਰਹਿਣਗੇ, ਜਦੋਂ ਜ਼ੁਬਾਨ ਮਿਸ ਹੋ ਜਾਏਗੀ, ਪੜ੍ਹਨ ਤੇ ਨਹੀਂ ਆਣਗੇ, ਤੇ ਉਸ ਜ਼ੁਬਾਨ ਨੂੰ ਸ਼ਾਇਦ ਕਦੀ ਸੁਣਨਾ ਵੀ ਬੰਦ ਕਰ ਦੇਣ। ਕੰਮ ਕਰ ਰਹੇ ਕਿ ਨਹੀਂ ਕਰ ਰਹੇ? ਕੰਮ ਕਰ ਰਹੇ ਕਿ ਨਹੀਂ ਕਰ ਰਹੇ? ਕਰ ਰਹੇ। ਉਹ ਤੁਸੀਂ ਬਦੋਬਦੀ ਵਾਲੇ ਦੀ ਗੱਲ ਕੀਤੀ, ਉਹ ਜਾਂਦੇ ਹੋਏ ਲੈ ਜਿਓ ਸਾਡੇ ਕੋਲੋਂ। ਦੇਖੋ ਤੁਸੀਂ ਜਿਹੜੀ ਗੱਲ ਕੀਤੀ ਹੈ ਨਾ ਸੋਸ਼ਲ ਮੀਡੀਆ ਦੀ, ਉਹ ਮੈਂ ਜਿਹੜੀ ਤੁਸੀਂ ਸੋਸ਼ਲ ਮੀਡੀਆ ਦੀ ਗੱਲ ਕੀਤੀ ਹੈ ਨਾ,
ਇਹ ਠੀਕ ਹੈ ਕਿ ਅੱਜ ਦੀ ਜਿਹੜੀ ਪੁਸ਼ਤ ਹੈ ਉਹਦਾ ਜ਼ਿਆਦਾ ਧਿਆਨ ਸੋਸ਼ਲ ਮੀਡੀਆ ਵੱਲ ਹੈ ਜਾਂ ਆਪਣੇ ਮੋਬਾਈਲਾਂ ਵੱਲ ਹੈ, ਉਹਨਾਂ ਦਾ ਧਿਆਨ ਅਖਬਾਰਾਂ ਵੱਲ ਘੱਟ ਹੈ। ਪਰ ਮੈਂ ਨਾ ਇੱਥੇ ਫਿਰ ਤੁਹਾਨੂੰ ਇੱਕ ਗੱਲ ਕਹਿਣਾ ਚਾਹਾਂਗਾ ਕਿ ਦੇਖੋ ਅਸਲ ਵਿੱਚ ਕੀ, ਮੈਂ ਥੋੜ੍ਹਾ ਜਿਹਾ ਇਹਦਾ ਘੇਰਾ ਆਪਣੀ ਗੱਲ ਦਾ ਵਸੀ ਕਰਕੇ ਕਹਿਣਾ ਕਿ ਗੱਲ ਹੈ ਕਿ ਜਿਹੜਾ, ਕਿਉਂਕਿ ਸਾਡਾ ਮੌਜੂ ਜਿਹੜਾ ਹੈ ਸਹਾਫਤ ਦਾ ਜਾਂ ਪੱਤਰਕਾਰੀ ਦਾ, ਕੱਲ੍ਹ ਅੱਜ ਤੇ ਅਗਲਾ ਭਲਕ ਆਉਣ ਵਾਲਾ, ਮੈਂ ਉਸ ਗੱਲ ਵੱਲ ਜਾਣਾ ਚਾਹੁੰਦਾ ਕਿ ਦੇਖੋ ਗੱਲ ਹੈ ਕਿ ਖਬਰ ਨੂੰ ਬਾਰੇ ਜਾਣਨਾ, ਮਤਲਬ ਕਿ ਕਿੱਥੇ ਕੀ ਹੋ ਰਿਹਾ ਹੈ, ਇਹਦੀ ਆਮਦ ਜਿਹੜੀ ਹੈ ਇਹ ਸਾਡੇ ਮੁਆਸ਼ਰੇ ਦੇ ਵਿੱਚ ਜਾਂ ਕਿਸੇ ਵੀ ਮੁਆਸ਼ਰੇ ਦੇ ਵਿੱਚ ਕਾਗਜ਼ ਜਾਂ ਛਾਪੇਖਾਨੇ ਦੀ ਆਮਦ ਤੋਂ ਵੀ ਪਹਿਲਾਂ ਹੈ। ਖਬਰ ਇੱਕ ਪਿੰਡ ਤੋਂ ਦੂਜੇ ਪਿੰਡ ਪਹੁੰਚਾਉਣ ਲਈ ਉਸ ਵੇਲੇ ਢੰਡੋਰਚੀ ਮੁਨਿਆਦੀ ਕਰਨ ਵਾਲੇ ਵੀ ਹੁੰਦੇ ਸੀ, ਕਿਉਂਕਿ ਖਬਰ ਹਰ ਇੱਕ ਦਾ ਹੁੰਦਾ ਕਿ ਕਿਤੇ ਕੀ ਵਾਪਰ ਰਿਹਾ। ਮੀਡੀਅਮ ਬਦਲਦੇ ਰਹੇ ਨੇ। ਜਦੋਂ ਕਾਗਜ਼ ਆਇਆ, ਫਿਰ ਹਾਲੇ ਛਾਪਾਖਾਨਾ ਨਹੀਂ ਸੀ ਆਇਆ, ਤਕਰੀਬਨ 1000 ਸਾਲ ਅਖਬਾਰਾਂ ਦਾ ਦੌਰ ਰਿਹਾ। ਮਤਲਬ 10ਵੀਂ ਸਦੀ ਤੋਂ ਅਖਬਾਰਾਂ ਛਪਣੀਆਂ ਸ਼ੁਰੂ ਹੋਈਆਂ, ਛਾਪੇਖਾਨੇ ਉਸ ਤੋਂ ਬਾਅਦ ਆਏ, ਅਖਬਾਰ ਚੱਲੀ, ਪਰ ਬੜੀ ਤੇਜ਼ੀ ਨਾਲ ਜਿਹੜੀ ਬਦਲਾਅ ਆਇਆ ਨਾ ਉਹ ਆਇਆ ਵੇ 20ਵੀਂ ਸਦੀ ਦੇ ਸ਼ੁਰੂ ਵਿੱਚ, ਜਦੋਂ ਅਖਬਾਰ ਤੋਂ ਇੱਕ ਨਵਾਂ ਜ਼ਰੀਆ ਪੈਦਾ ਹੋਇਆ ਖਬਰ ਪਹੁੰਚਾਉਣ ਦਾ, ਉਹ ਸੀ ਰੇਡੀਓ। ਫਿਰ 20ਵੀਂ ਸਦੀ ਦੇ ਮੱਧ ਵਿੱਚ ਜ਼ਰੀਆ ਤੀਜਾ ਆਇਆ ਟੈਲੀਵਿਜ਼ਨ। ਹੁਣ ਆ ਗਿਆ ਚੌਥਾ ਸੋਸ਼ਲ ਮੀਡੀਆ। ਔਰ ਸੋਸ਼ਲ ਮੀਡੀਆ ਦੇ ਵਿੱਚ ਵੀ ਦੋ ਕਿਸਮ ਦਾ ਮੀਡੀਆ, ਇੱਕ ਪਰਸਨਲਾਈਜ਼ਡ ਹੈ, ਇੱਕ ਜਿਸ ਤਰ੍ਹਾਂ ਵੀਲੌਗ ਹੈ, ਜਿਹੜੇ ਜਿਸ ਤਰ੍ਹਾਂ ਰਵੀਸ਼ ਕੁਮਾਰ ਉਹਨਾਂ ਦਾ ਨਾਂ ਲਿਆ। ਜਿਹੜੀ ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ ਉਹ ਇਹ ਹੈ ਕਿ ਇਸੇ ਲਈ ਅਸੀਂ ਹੁਣ ਅਸਲ 'ਚ ਲਫ਼ਜ਼ ਮੀਡੀਆ ਵਰਤਣਾ ਸ਼ੁਰੂ ਕਰ ਦਿੱਤਾ ਹੈ। ਮੀਡੀਅਮ ਹੁੰਦਾ ਜ਼ਰੀਆ, ਸੋ ਇਸੇ ਲਈ ਕਿਉਂਕਿ ਵੱਖਰੇ ਵੱਖਰੇ ਜ਼ਰੀਏ ਨੇ, ਅਸੀਂ ਮੀਡੀਆ ਲਫ਼ਜ਼ ਉਹਦਾ ਜਿਹੜਾ ਪਲੂਰਲ ਹੈ ਉਹਨੂੰ ਵਰਤਣਾ ਸ਼ੁਰੂ ਕਰ ਦਿੱਤਾ। ਪਰ ਦੇਖੋ ਗੱਲ ਇਹ ਹੈ ਕਿ ਰੇਡੀਓ ਦੀ ਆਮਦ ਨਾਲ ਅਖਬਾਰ ਨਹੀਂ ਸਨ ਖਤਮ ਹੋਏ, ਟੈਲੀਵਿਜ਼ਨ ਦੀ ਆਮਦ ਨਾਲ ਰੇਡੀਓ ਨਹੀਂ ਸੀ ਖਤਮ ਹੋਇਆ। ਵੱਖਰੀ ਗੱਲ ਹੈ ਕਿ ਰੇਡੀਓ ਪਹਿਲਾਂ ਘਰਾਂ ਦੀਆਂ ਅੰਗੀਠੀਆਂ ਤੇ ਪਿਆ ਹੁੰਦਾ ਸੀ ਤੇ ਰੇਡੀਓ ਹੁਣ ਕਾਰਾਂ ਦੇ ਡੈਸ਼ਬੋਰਡ ਤੇ ਆ ਗਿਆ ਵਾ। ਠੀਕ ਹੈ, ਮੋਬਾਈਲ ਤੇ ਵੀ ਆ ਗਿਆ। ਇਸੇ ਤਰ੍ਹਾਂ ਮੋਬਾਈਲ ਤੇ ਵੀ ਆ ਗਿਆ। ਇਸੇ ਤਰ੍ਹਾਂ ਸੋਸ਼ਲ ਮੀਡੀਆ ਦੀ ਆਮਦ ਨਾਲ ਮੈਂ ਇਹ ਤੇ ਨਹੀਂ ਮੰਨ ਕੇ ਤੁਰਾਂਗਾ ਕਿ ਅਖਬਾਰ ਖਤਮ ਹੋ ਜਾਣਗੇ, ਕਿਉਂਕਿ ਹਰ ਚੀਜ਼ ਦੀ ਇੱਕ ਆਪਣੀ ਵਕਤ ਔਰ ਇੱਕ ਆਪਣੀ, ਜਿਹਨੂੰ ਕਹਿੰਦੇ ਨੇ, ਇੱਕ ਤਾਸੀਰ ਵੀ ਹੁੰਦੀ ਹੈ। ਕੁਝ ਲੋਕ ਹੁੰਦੇ ਨੇ ਜਿਹੜੇ ਕਿ, ਔਰ ਇਹ ਸਿਰਫ ਇਹ ਨਹੀਂ ਕਿ ਯੰਗ ਪੁਸ਼ਤੀ ਚੇਂਜ ਦੇ ਲੋਕ ਨੇ, ਬਜ਼ੁਰਗਾਂ 'ਚ ਵੀ ਇੰਝ ਹੁੰਦੇ ਨੇ। ਕੁਝ ਲੋਕੀ ਹੁੰਦੇ ਨੇ ਜਿਨ੍ਹਾਂ ਨੂੰ ਨਾ ਸਿਰਫ 3 ਮਿੰਟ ਦੇ ਵਿੱਚ ਖੁਲਾਸਾ ਚਾਹੀਦਾ ਹੁੰਦਾ ਹੈ। ਕੁਝ ਲੋਕੀ ਹੁੰਦੇ ਨੇ ਜਿਨ੍ਹਾਂ ਨੇ ਸਿਰਫ ਖੁਲਾਸੇ ਪੜ੍ਹ ਕੇ ਇਮਤਿਹਾਨ ਦੇਣੇ ਹੁੰਦੇ ਨੇ, ਉਹ ਵੀ ਠੀਕ ਹੈ, ਕੋਈ ਨਹੀਂ। ਪਰ ਕੁਝ ਲੋਕ ਹੁੰਦੇ ਨੇ ਜਿਨ੍ਹਾਂ ਨੇ ਕਿ ਜ਼ਿਆਦਾ ਤਫਸੀਲ ਵਿੱਚ ਜਾ ਕੇ ਸਮਝਣਾ ਹੁੰਦਾ ਕਿ ਕਿੱਥੇ ਕੀ ਵਾਪਰ ਰਿਹਾ। ਕੁਝ ਲੋਕ ਹੁੰਦੇ ਨੇ ਇੰਨਾ ਹੀ ਕਾਫੀ ਹੈ ਕਿ ਫਲਸਤੀਨ ਜੰਗ ਲੱਗੀ ਹੈ। ਕੁਝ ਲੋਕ ਨੇ ਜਿਹੜੇ ਜਾਣਨਾ ਚਾਹੁੰਦੇ ਨੇ ਉਹ 'ਚ ਕਿਹਦਾ ਕਸੂਰ ਵੱਡਾ ਹੈ, ਕਿਹਦਾ ਘੱਟ ਹੈ। ਕੁਝ ਲੋਕ ਨੇ ਜਿਹੜੇ ਉਦੋਂ ਵੀ ਅੱਗੇ ਜਾਣਾ ਚਾਹੁੰਦੇ ਨੇ ਕਿ 1947-48 ਤੋਂ ਕਿਉਂ ਇਹ ਚੱਲ ਰਿਹਾ ਹੈ। ਸੋ ਮੈਨੂੰ ਜਾਪਦਾ ਹੈ ਕਿ ਮੈਂ ਇਹ ਤੇ ਨਹੀਂ ਕਹਾਂਗਾ ਕਿ ਇਸ ਤਰੀਕੇ ਦੇ ਨਾਲ ਅਖਬਾਰ ਬੰਦ ਹੋ ਜਾਣਗੇ। ਮੈਂ ਕਹਿੰਦਾ ਕਿ ਪੁਸ਼ਤ ਵੀ ਆਪੋ ਆਪਣੇ ਪੜਾਅ 'ਚੋਂ ਲੰਘਦੀ ਹੈ। ਤੁਸੀਂ ਇੱਕ ਵੇਲੇ 'ਚੋਂ ਲੰਘਦੇ ਹੋ ਜਦੋਂ ਤੁਹਾਡਾ ਸਾਰਾ ਧਿਆਨ ਸਿਰਫ ਸ਼ਾਇਦ ਮੋਬਾਈਲਾਂ 'ਚ ਹੁੰਦਾ ਹੋਵੇ, ਪਰ ਤੁਹਾਡੇ 'ਚੋਂ ਹੀ ਕੁਝ ਨਿਕਲਦੇ ਨੇ ਜਿਨ੍ਹਾਂ ਦਾ ਧਿਆਨ ਉਸ ਤੋਂ ਵੱਧ ਕੇ ਕਿਧਰੇ ਵਡੇਰੀ ਚੀਜ਼ ਵੱਲ ਵੀ ਜਾਂਦਾ ਹੈ, ਕਿਤਾਬ ਵੱਲ ਵੀ ਹੋ ਜਾਂਦਾ। ਬਿਲਕੁਲ ਠੀਕ ਹੈ। ਹਰਮਨਥਿੰਨ ਜੀ ਸਾਡੇ ਨਾਲ ਮੌਜੂਦ ਨੇ ਤੇ ਅਸੀਂ ਜਦੋਂ ਇਹਨਾਂ ਨੂੰ ਦੇਖਦੇ ਆ ਨਾ ਇੰਡੀਅਨ ਚੈਨਲਸ ਤੇ ਪਹਿਲੇ ਤਾਂ ਇਹਨਾਂ ਦੇ ਸਵਾਲ ਕਰਨ ਦੇ ਅੰਦਾਜ਼ ਤੇ, ਫਿਰ ਉਸ ਤੋਂ ਬਾਅਦ ਇਹਨਾਂ ਦੀ ਮੁਸਕਰਾਹਟ ਤੇ ਆ, ਹੁਣ ਤੁਸੀਂ ਵੀ ਦੇਖੋਗੇ ਇੱਕ ਦਫਾ ਤੇ ਵਿਊਅਰਸ ਰੁਕ ਜਾਂਦੇ ਨੇ ਕਿ ਨਹੀਂ ਇਹਨਾਂ ਦੀ ਗੱਲ ਵੀ ਸੁਣ ਲਈਏ ਤੇ ਇਹਨਾਂ ਦੇ ਸਵਾਲ ਵੀ ਸਾਰੇ ਸੁਣ ਲਈਏ। ਫਿਰ ਜ਼ਾਹਰ ਹੈ ਟੈਨਾ ਸਾਹਿਬ ਤੇ ਮਿਲ ਕੇ ਚੱਜ ਦੇ ਵਿਚਾਰ ਤੋਂ ਨਾਮ ਤੋਂ ਪ੍ਰੋਗਰਾਮ ਕਰਦੇ ਨੇ ਔਰ ਬੜਾ ਮਸ਼ਹੂਰ ਪ੍ਰੋਗਰਾਮ ਹੈ। ਹਰਮਨ ਜੀ, ਸਾਡੇ ਬਹੁਤ ਸਾਰੀ ਇੱਥੇ ਬੱਚੀਆਂ ਨਾ ਸਟੂਡੈਂਟ ਨੇ ਜਿਹੜੀਆਂ ਮੀਡੀਆ ਪੜ੍ਹ ਰਹੀਆਂ ਨੇ, ਤੁਹਾਡੀ ਆਪਣੀ ਡਿਗਰੀ ਵੀ ਜਰਨਲਿਜ਼ਮ ਦੀ ਹੈ, ਔਰ ਕਦੀ ਕਦੀ ਐਸਾ ਹੁੰਦਾ ਕਿ ਇਹਨਾਂ ਨੂੰ ਸ਼ਾਇਦ ਮੇਰੀ ਗੱਲ ਉਸ ਤਰ੍ਹਾਂ ਸਮਝ ਨਾ ਆਏ, ਹਾਲਾਂਕਿ ਮੈਂ ਇਹਨਾਂ ਦਾ ਹੈੱਡ ਆਫ ਡਿਪਾਰਟਮੈਂਟ ਆ, ਜਿਸ ਤਰ੍ਹਾਂ ਤੁਹਾਡੀ ਗੱਲ ਸਮਝ ਆਏ। ਤੇ ਇਹਨਾਂ ਨੂੰ ਜ਼ਰਾ ਦੱਸੋ ਕਿ ਕੁੜੀਆਂ ਵਾਸਤੇ ਜਰਨਲਿਜ਼ਮ ਕਰਨਾ ਔਖਾ ਕੰਮ ਹੈ, ਸੌਖਾ ਕੰਮ ਹੈ, ਫਿਰ ਡਿਜੀਟਲ ਮੀਡੀਆ ਦੀ ਜਰਨਲਿਜ਼ਮ ਕਰਨਾ ਔਰ ਫਿਰ ਇੰਨੇ ਚੱਜ ਨਾਲ ਕਰਨਾ ਜਿਵੇਂ ਤੁਸੀਂ ਕਰ ਰਹੇ ਹੋ, ਇਹ ਲੜਕੀਆਂ ਵਾਸਤੇ ਖਾਸ ਤੌਰ ਤੇ ਕਿੰਜ ਦਾ ਪ੍ਰੋਫੈਸ਼ਨ ਹੈ ਔਰ ਇਹਨੂੰ ਕਿਵੇਂ ਉਹਨਾਂ ਨੂੰ ਲੈ ਕੇ ਚੱਲਣਾ ਚਾਹੀਦਾ? ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਆਪਣੇ ਆਪ ਨੂੰ ਇਸ ਕਾਬਲ ਨਹੀਂ ਸਮਝਦੀ ਕਿ ਸੁਕੀਰਤ ਭਾਜੀ ਦੇ ਇੱਥੇ ਬੈਠਿਆਂ ਹੁੰਦਿਆਂ ਹੋਇਆਂ ਤੇ ਟਹਿਣਾ ਸਾਹਿਬ ਦੇ ਬੈਠਿਆਂ ਹੁੰਦਿਆਂ ਤੇ ਮੈਂ ਕੋਈ ਸੁਝਾਅ ਦਿਆਂ, ਕਿਉਂਕਿ ਮੈਂ ਆਪ ਇਹਨਾਂ ਤੋਂ ਸਿੱਖਿਆ। ਟਹਿਣਾ ਸਾਹਿਬ ਇਸ ਖੇਤਰ 'ਚ ਮੈਂ ਇਹਨਾਂ ਨੂੰ ਆਪ ਦਾ ਗੁਰੂ ਵੀ ਮੰਨਦੀ ਹਾਂ। ਚਾਹੇ ਪ੍ਰੋਗਰਾਮ ਦੇ ਵਿੱਚ ਪਹਿਲਾਂ ਮੈਂ ਸੀ, ਪਰ ਉਸ ਤੋਂ ਬਾਅਦ 'ਚ ਜਦੋਂ ਤੋਂ ਟਹਿਣਾ ਸਾਹਿਬ ਚੱਜ ਦਾ ਵਿਚਾਰ ਪਿਆ ਕਿ ਮੈਂ ਬਹੁਤ ਸ਼ੁੱਧਤਾ ਵੱਲ ਖਿਆਲ ਕੀਤਾ, ਮੈਂ ਬਹੁਤ ਕੁਝ ਸਿੱਖਿਆ, ਮੈਂ ਬੋਲਣ ਲਾਇਕ ਦੇ ਚੰਗੀ ਪੰਜਾਬੀ ਬੋਲਣ ਲਾਇਕ ਹੋਈ ਹਾਂ। ਇਹਦੇ ਵਿੱਚ ਜਾਂ ਤਾਂ ਮੇਰੇ ਮਾਂ-ਬਾਪ ਦਾ ਹੱਥ ਹੈ ਤੇ ਜਾਂ ਇੱਕ ਟਹਿਣਾ ਸਾਹਿਬ ਦਾ ਹੱਥ ਹੈ ਕਿ ਮੈਂ ਇੰਨੀ ਸ਼ੁੱਧਤਾ ਦੇ ਨਾਲ ਇਹ ਗੱਲਬਾਤ ਕਰ ਪਾਉਂਦੀ ਹਾਂ। ਸੋ ਜਿੱਥੋਂ ਤੱਕ ਜਰਨਲਿਜ਼ਮ ਦੀ ਗੱਲ ਹੈ, ਦੇਖੋ ਕੋਈ ਵੀ ਕੰਮ ਮੈਨੂੰ ਇਹ ਲੱਗਦਾ ਖਾਸ ਤੌਰ ਤੇ ਇੱਕ ਔਰਤ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਇੱਕ ਕੁੜੀ ਦੀ ਗੱਲ ਕਰਦੇ ਹਾਂ, ਤੇ ਪਰਮਾਤਮਾ ਦੇ ਵੱਲੋਂ, ਅੱਲਾ ਵੱਲੋਂ, ਉਸ ਕੁਦਰਤ ਦੇ ਵੱਲੋਂ ਇੱਕ ਔਰਤ ਨੂੰ ਜ਼ਿਆਦਾ ਬਲ ਬਖਸ਼ਿਆ ਉਸ ਕੁਦਰਤ ਨੇ।
ਕੁਦਰਤ ਦੇ ਵਿੱਚ ਆਪਾਂ ਕੁਦਰਤ ਵੀ ਇੱਕ ਫੀਮੇਲ ਸ਼ਬਦ ਹੈ ਨਾ, ਸਿਰਜਣਹਾਰੀ ਹੈ ਉਹ, ਔਰਤ ਵੀ ਸਿਰਜਣਹਾਰੀ ਹੈ। ਤੇ ਮੈਨੂੰ ਇਹ ਲੱਗਦਾ ਵੀ ਜੇ ਉਹ ਠਾਣ ਲਵੇ ਵੀ ਮੈਂ ਕੁਝ ਹਾਸਲ ਕਰਨਾ ਹੈ, ਮੈਂ ਕਿਤੇ ਪਹੁੰਚਣਾ ਹੈ, ਮੈਂ ਜ਼ਿੰਦਗੀ ਦੇ ਵਿੱਚ ਇੱਕ ਰੁਤਬਾ ਕਾਇਮ ਕਰਨਾ ਹੈ, ਤਾਂ ਕੋਈ ਵੀ ਕੰਮ ਔਖਾ ਨਹੀਂ ਹੈ। ਗੱਲ ਨੀਤ ਹੈ, ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ, ਆਪਾਂ ਅਕਸਰ ਇਹ ਗੱਲ ਕਹਿੰਦੇ ਆ। ਸੋ ਜੇ ਤੁਸੀਂ ਆਪਣੇ ਅੰਦਰ ਇਹ ਤਹਈਆ ਕਰ ਲਓ ਕਿ ਮੈਂ ਚੰਗੀ ਪੱਤਰਕਾਰੀ ਕਰਨੀ ਹੈ, ਮੈਂ ਸੁਚੱਜੀ ਪੱਤਰਕਾਰੀ ਕਰਨੀ ਹੈ, ਮੈਂ ਆਪਣਾ ਇੱਕ ਜਿਹੜਾ ਏਮ ਹੈ ਉਹਨੂੰ ਇੱਥੇ ਲੈ ਕੇ ਚੱਲਣਾ ਹੈ, ਇੱਕ ਜਿਹੜਾ ਮੈਂ ਨਿਸ਼ਾਨਾ ਮਿੱਥਿਆ ਹੋਇਆ ਹੈ ਉਹਨੂੰ ਇੱਥੇ ਲੈ ਕੇ ਚੱਲਣਾ ਹੈ, ਤਾਂ ਕੋਈ ਵੀ ਚੀਜ਼ ਔਖੀ ਨਹੀਂ ਹੈ। ਪਰ ਇੱਕ ਚੰਗਾ ਪੱਤਰਕਾਰ ਹੋਣ ਦੇ ਲਈ ਟਾਣਾ ਸਾਹਿਬ ਅਕਸਰ ਇਹ ਗੱਲ ਕਹਿੰਦੇ ਹੁੰਦੇ ਆ ਵੀ ਪੱਤਰਕਾਰਤਾ ਕੋਈ 9 to 5 ਵਾਲੀ ਜੌਬ ਨਹੀਂ ਹੈ ਵੀ ਸਵੇਰੇ 9 ਵਜੇ ਕੰਮ ਤੇ ਗਏ ਤੇ 5 ਵਜੇ ਛੁੱਟੀ ਹੋ ਗਈ ਤੇ ਚਲੋ ਆਪੋ ਆਪਣੇ ਘਰੇ। ਪੱਤਰਕਾਰ 24 ਘੰਟੇ ਔਨ ਡਿਊਟੀ ਹੈ। ਬਿਲਕੁਲ ਇਹ ਮਾਇਨੇ ਨਹੀਂ ਰੱਖਦਾ ਕਿ ਉਹ ਕੁੜੀ ਹੈ, ਉਹ ਮੁੰਡਾ ਹੈ, ਉਹ ਬੱਚਾ ਹੈ, ਉਹ ਕੌਣ ਹੈ। ਜੇ ਉਹ ਪੱਤਰਕਾਰ ਹੈ ਤਾਂ ਉਹਦੇ ਮੋਢਿਆਂ ਤੇ ਜ਼ਿੰਮੇਵਾਰੀ ਹੋਰ ਜ਼ਿਆਦਾ ਵੱਧ ਜਾਂਦੀ ਹੈ, ਕਿਉਂਕਿ ਸਮਾਜ ਦੇ ਲੋਕ ਤੁਹਾਡੇ ਉੱਤੇ ਵਿਸ਼ਵਾਸ ਕਰਦੇ ਨੇ, ਤੁਹਾਨੂੰ ਸੁਣਦੇ ਨੇ, ਤੁਹਾਡੇ ਵੱਲੋਂ ਕਹੀਆਂ ਹੋਈਆਂ ਗੱਲਾਂ ਨੂੰ ਵਿਚਾਰਦੇ ਨੇ ਤੇ ਉਹਨਾਂ ਗੱਲਾਂ ਨੂੰ ਸੱਚ ਮੰਨਦੇ ਨੇ। ਸੋ ਜਦੋਂ ਤੁਸੀਂ ਇਸ ਖੇਤਰ ਦੇ ਵਿੱਚ ਆ ਜਾਂਦੇ ਹੋ, ਨਿੱਤ ਖੂਹ ਪੁੱਟਣਾ ਹੈ ਤੇ ਨਿੱਤ ਪਾਣੀ ਪੀਣਾ ਹੈ। ਤੁਸੀਂ ਇਹ ਨਹੀਂ ਕਹਿ ਸਕਦੇ ਵੀ ਕੁਝ ਬਣਿਆ ਬਣਾਇਆ ਜਾਂ ਕੀਤਾ ਕਰਾਇਆ ਲੱਭ ਜਾਊਗਾ। ਤੁਹਾਨੂੰ ਆਪਣੀ ਮਿਹਨਤ ਆਪ ਕਰਨੀ ਪਏਗੀ। ਵਲਗਣਾ ਹਰ ਪਾਸੇ ਹੁੰਦੀਆਂ ਨੇ, ਰੋਕਾਂ ਹਰ ਪਾਸੇ ਹੁੰਦੀਆਂ ਨੇ। ਕੀ ਕੁੜੀਆਂ ਜਿਹੜੀਆਂ ਇਸ ਵੇਲੇ ਡਾਕਟਰੀ ਦੇ ਨਾਲ ਜੁੜੀਆਂ ਹੋਈਆਂ ਨੇ ਉਹਨਾਂ ਨੂੰ ਕੋਈ ਵੀ ਸਮੱਸਿਆ ਨਹੀਂ ਆਉਂਦੀ? ਕਿ ਜਿਹੜੀਆਂ ਕੁੜੀਆਂ ਇੰਜੀਨੀਅਰ ਬਣਨਾ ਚਾਹੁੰਦੀਆਂ ਨੇ ਉਹਨਾਂ ਨੂੰ ਕੋਈ ਸਮੱਸਿਆ ਨਹੀਂ ਆਉਂਦੀ? ਆ ਗੁਰਪ੍ਰੀਤ ਕੌਰ ਭੰਗੂ ਹੋਰੀ ਇੱਥੇ ਬੈਠੇ ਨੇ, ਕੀ ਲੱਗਦਾ ਹੈ ਕਿ ਆਸਾਨੀ ਨਾਲ ਹੀ ਇਸ ਮੁਕਾਮ ਦੇ ਉੱਪਰ ਪਹੁੰਚ ਗਏ? ਤਾਲੀਆਂ ਬਈ, ਇੰਨੀ ਖਾਮੋਸ਼ੀ। ਅਸੀਂ ਅਕਸਰ ਕਿਸੇ ਇਨਸਾਨ ਨੂੰ ਕਿਸੇ ਮੁਕਾਮ ਦੇ ਉੱਪਰ ਬੈਠਾ ਹੋਇਆ ਵੇਖਦੇ ਹਾਂ, ਪਰ ਉਹਨੇ ਉੱਥੋਂ ਤੱਕ ਪਹੁੰਚਣ ਦੇ ਲਈ ਕੀ ਕੀ ਕੁਝ ਆਪਣੇ ਤਨ ਮਨ ਦੇ ਉੱਪਰ ਹੰਢਾਇਆ ਹੈ, ਇਹ ਸਿਰਫ ਉਹ ਬੰਦਾ ਜਾਣਦਾ ਹੁੰਦਾ, ਉਹ ਔਰਤ ਜਾਣਦੀ ਹੁੰਦੀ ਹੈ। ਕਹਿੰਦੇ ਹਰ ਬੰਦੇ ਦੀਆਂ ਦੋ ਕਹਾਣੀਆਂ ਨੇ, ਇੱਕ ਉਹ ਜਿਹੜੀ ਉਹ ਲੋਕਾਂ ਨੂੰ ਦੱਸਦਾ ਹੈ ਤੇ ਇੱਕ ਉਹ ਜਿਹੜੀ ਉਹਨੂੰ ਸਿਰਫ ਆਪ ਨੂੰ ਪਤਾ ਹੁੰਦੀ ਹੈ ਵੀ ਮੇਰੇ ਤੇ ਕੀ ਕੀ ਬੀਤੀ ਹੈ। ਕਹਿੰਦੇ ਜ਼ਿੰਦਗੀ ਦੇ ਕੁਝ ਸਫ਼ਰ ਇਹੋ ਜਿਹੇ ਹੁੰਦੇ ਨੇ ਜਿੱਥੇ ਤੁਹਾਨੂੰ ਕੱਲਿਆਂ ਸਫ਼ਰ ਕਰਨਾ ਪੈਂਦਾ। ਕੋਈ ਮਾਂ-ਬਾਪ ਨਹੀਂ, ਕੋਈ ਭੈਣ ਭਰਾ ਨਹੀਂ, ਕੋਈ ਦੋਸਤ ਮਿੱਤਰ ਨਹੀਂ, ਸਿਰਫ ਤੇ ਸਿਰਫ ਤੁਸੀਂ ਤੇ ਤੁਹਾਡਾ ਸਿਰੜ, ਉਹ ਤੁਹਾਨੂੰ ਉਸ ਰਾਹ ਦੇ ਉੱਪਰ ਤੋਰਦਾ। ਸੋ ਇਰਾਦੇ ਪੱਕੇ ਹੋਣ, ਕੋਈ ਵੀ ਖੇਤਰ ਮੈਨੂੰ ਨਹੀਂ ਲੱਗਦਾ ਅੱਜ ਦੇ ਸਮੇਂ ਤਾਂ ਖਾਸ ਤੌਰ ਤੇ ਤੁਸੀਂ ਵੇਖੋ, ਮੈਂ ਉਸ ਪਰਿਵਾਰ ਦੀ ਧੀ ਹਾਂ, ਮੈਨੂੰ ਬੜਾ ਮਾਣ ਹੁੰਦਾ ਇਹ ਗੱਲ ਦੱਸਣ ਦੇ ਵਿੱਚ ਵੀ ਮੇਰੇ ਦਾਦੀ ਜੀ ਸਵਰਗਵਾਸੀ ਜਸਵੰਤ ਕੌਰ, ਉਹ ਉਹਨਾਂ ਵੇਲਿਆਂ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਹੈਡਮਿਸਟ੍ਰੈਸ ਸੀ ਜਦੋਂ ਕੁੜੀਆਂ ਨੂੰ ਪੜ੍ਹਾਇਆ ਹੀ ਨਹੀਂ ਸੀ ਜਾਂਦਾ। 1945 ਦੇ ਵਿੱਚ ਆ ਕੇ ਉਹਨਾਂ ਨੇ ਸੰਸਾਰਪੁਰ ਵਾਲੇ ਸਰਕਾਰੀ ਸਕੂਲ ਦੇ ਵਿੱਚ ਆਪਣੀਆਂ ਸੇਵਾਵਾਂ ਦੇਣੀਆਂ ਸ਼ੁਰੂ ਕੀਤੀਆਂ। ਉਸ ਤੋਂ ਬਾਅਦ ਦੇ ਵਿੱਚ ਮੇਰੇ ਭੂਆ ਜੀ ਸਵਰਗਵਾਸੀ ਸੁਰਿੰਦਰਜੀਤ ਕੌਰ, ਉਹ ਲੈਂਗੁਏਜ ਟੀਚਰ ਹੈ, ਪੰਜਾਬੀ ਪੜ੍ਹਾਉਂਦੇ ਰਹੇ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੇ ਉਸ ਦੌਰ ਦੇ ਵਿੱਚ ਜਦੋਂ ਧੀਆਂ ਨੂੰ ਘਰੋਂ ਬਾਹਰ ਵੀ ਨਹੀਂ ਸੀ ਕੱਢਿਆ ਜਾਂਦਾ, ਜਦੋਂ ਉਹਨਾਂ ਨੂੰ ਪੜ੍ਹਾਇਆ ਨਹੀਂ ਸੀ ਜਾਂਦਾ, ਜੇਕਰ ਉਦੋਂ ਇਹ ਸਾਰਾ ਕੁਝ ਉਹ ਕਰ ਸਕਦੇ ਨੇ, ਉਹਨਾਂ ਵਰਗੇ ਹੋਰ ਬਹੁਤ ਸਾਰੇ ਲੋਕਾਂ ਨੇ ਕੀਤਾ। ਤੇ ਅੱਜ ਤਾਂ ਸਾਡੇ ਕੋਲ ਮੈਨੂੰ ਲੱਗਦਾ ਕਿ ਬਹੁਤ ਸਾਰੀਆਂ ਓਪਰਚੁਨਿਟੀਜ਼ ਨੇ, ਸਾਡੇ ਕੋਲ ਸਾਰੇ ਬੂਹੇ ਖੁੱਲੇ ਹੋਏ ਨੇ। ਅਸੀਂ ਜੇ ਚੰਗਾ ਕਰਨਾ ਚਾਹੀਏ ਤੇ ਅਸੀਂ ਕਰ ਸਕਦੇ ਹਾਂ। ਨਿੱਤ ਪੜ੍ਹੀਏ, ਕਿਤਾਬਾਂ ਨਾਲ ਜੁੜਨਾ ਪਊਗਾ, ਸਾਡੀ ਭਾਸ਼ਾ ਨਾਲ ਜੁੜਨਾ ਪਊਗਾ। ਅਸੀਂ ਮਾਂ ਬੋਲੀ ਦਾ ਦਿੱਤਾ ਖਾਂਦੇ ਹਾਂ। ਅਸੀਂ ਅਕਸਰ ਇਹ ਕਹਿੰਦੇ ਆ ਕਿ ਮਾਂ ਬੋਲੀ ਦੀ ਸੇਵਾ ਕਰ ਰਹੇ ਹਾਂ, ਪਰ ਮੈਨੂੰ ਇਹ ਲੱਗਦਾ ਹੈ ਵੀ ਮਾਂ ਬੋਲੀ ਸਾਡੀ ਸੇਵਾ ਕਰੀ ਜਾਂਦੀ ਹੈ। ਜੇ ਮਾਂ ਬੋਲੀ ਨਾ ਹੋਵੇ ਤੇ ਆਪਾਂ ਇੱਥੇ ਹੀ ਨਾ ਹੋਈਏ। ਮੈਨੂੰ ਨਹੀਂ ਲੱਗਦਾ ਵੀ ਫਿਰ ਇੰਨਾ ਇਕੱਠ ਹੋਵੇ ਅਸੀਂ ਇੱਥੇ ਹੋਈਏ। ਔਰ ਸਭ ਤੋਂ ਵੱਡੀ ਗੱਲ ਤੁਸੀਂ ਇਹ ਵੇਖੋ, ਇੱਕ ਮਾਂ ਢਿੱਡੋਂ ਕਦੇ ਨਹੀਂ ਚਾਹੁੰਦੀ ਹੁੰਦੀ ਵੀ ਉਹਦੇ ਪੁੱਤਾਂ 'ਚ ਵੰਡ ਪਵੇ, ਉਹਦੇ ਪੁੱਤ ਅੱਡ-ਅੱਡ ਹੋਣ, ਉਹਦੇ ਪੁੱਤਾਂ ਦੇ ਘਰ ਅੱਡ-ਅੱਡ ਹੋਣ। ਤੇ ਸਾਡੀ ਮਾਂ ਵੀ ਸ਼ਾਇਦ ਇਹ ਨਹੀਂ ਚਾਹੁੰਦੀ ਸੀ ਮਾਂ ਬੋਲੀ, ਤਾਂ ਹੀ ਸਾਰੇ ਪੁੱਤ ਆਪਣੇ ਇੱਥੇ ਇਕੱਠੇ ਕੀਤੇ ਨੇ ਉਹਨੇ। ਵਾਹ। ਤੇ ਅਸੀਂ ਆ ਬੈਠੇ ਆ, ਸੋ ਬੜਾ ਮਾਣ ਹੈ। ਮਾਂ ਬੋਲੀ ਪੰਜਾਬੀ ਜ਼ਿੰਦਾਬਾਦ, ਸਦਾ ਹੀ ਜ਼ਿੰਦਾਬਾਦ। ਬੜਾ ਮਾਣ ਹੈ ਸਾਨੂੰ ਸਾਡੀ ਬੋਲੀ ਦੇ ਉੱਪਰ। ਇਹ ਬੋਲੀ ਜ਼ਿੰਦਾਬਾਦ ਸੀ, ਹੈ ਤੇ ਰਹੂਗੀ। ਸੋ ਗੱਲ ਇੱਥੇ ਆ ਕੇ ਮੁੱਕਦੀ ਹੈ ਜੀ ਕਿ ਨਿਸ਼ਚਾ ਕਰ ਲਓ, ਤੁਸੀਂ ਜ਼ਿੰਦਗੀ ਦੇ ਵਿੱਚ ਕੁਝ ਵੀ ਹਾਸਲ ਕਰ ਸਕਦੇ ਹੋ। ਇੱਕ ਦ੍ਰਿੜ ਇਰਾਦਾ ਹੋਣਾ ਜ਼ਰੂਰੀ ਹੈ। ਕਿਆ ਬਾਤ। ਡਾਕਟਰ ਸਾਹਿਬ, ਇੱਕ ਮੁਸ਼ਕਿਲ ਕੰਮ ਹੈ ਸਾਨੂੰ ਇੱਥੇ ਬੜਾ ਦਰਪੇਸ਼ ਹੈ। ਸਾਡਾ ਜਿਹੜਾ ਮੀਡੀਆ ਇਨਵੈਸਟਰ ਹੈ ਉਹ ਕਦੀ ਵੀ ਇਨਵੈਸਟ ਨਹੀਂ ਕਰਦਾ ਸਟੇਟ ਤੇ, ਨਾ ਸਟੇਟ ਇੰਟਰਸਟ ਲੈਂਦੀ ਹੈ ਨਾ ਮੀਡੀਆ ਇਨਵੈਸਟਰ ਇਹਦੇ 'ਚ ਇਨਵੈਸਟ ਕਰਦਾ। ਤੁਸੀਂ ਇੱਕ ਤੀਜੇ ਮੁਲਕ ਬੈਠੇ ਹੋਏ ਹੋ, ਆਪਣੇ ਮੁਲਕ 'ਚ ਵੀ ਨਹੀਂ ਬੈਠੇ, ਉੱਥੋਂ ਵੀ ਤੁਸੀਂ ਚੈਨਲ ਚਲਾਈ ਜਾ ਰਹੇ ਹੋ, ਅਖਬਾਰ ਚਲਾਈ ਜਾ ਰਹੇ ਹੋ ਔਰ ਮਾਂ ਬੋਲੀ 'ਚ ਚਲਾਈ ਜਾ ਰਹੇ ਹੋ। ਤੁਹਾਨੂੰ ਉੱਥੇ ਸਟੇਟ ਕੋਈ ਰੁਕਾਵਟ ਨਹੀਂ ਪਾਉਂਦੀ, ਉੱਥੋਂ ਦਾ ਮੀਡੀਆ ਇਨਵੈਸਟਰ ਤੁਹਾਡੇ ਨਾਲ ਜੁੜ ਜਾਂਦਾ ਹੈ। ਇਹ ਕਿਵੇਂ ਹੁੰਦਾ ਹੈ? ਕੋਈ ਐਡ ਸ਼ੈਡ ਮਿਲ ਜਾਂਦਾ ਤੁਹਾਨੂੰ?
ਦੇਖੋ, ਜਿੱਥੋਂ ਤੱਕ ਪੱਤਰਕਾਰੀ ਦੀ ਗੱਲਬਾਤ ਹੈ, ਜਦੋਂ ਤੁਸੀਂ ਹਰਮਨ ਜੀ ਨੇ ਕਿਹਾ ਵੀ ਸੁਚੱਜੀ ਪੱਤਰਕਾਰੀ ਹੋਣੀ ਚਾਹੀਦੀ ਹੈ, ਸਾਫ਼ ਸੁਥਰੀ ਪੱਤਰਕਾਰੀ ਹੋਣੀ ਚਾਹੀਦੀ ਹੈ, ਜਦੋਂ ਤੁਸੀਂ ਸੱਚ ਜਿਹੜਾ ਹੈ ਉਹ ਪੇਸ਼ ਕਰੋਗੇ, ਲੋਕ ਪਸੰਦ ਕਰਨਗੇ, ਲੋਕ ਤੁਹਾਡੇ ਵੱਲ ਵਧਣਗੇ। ਜੇ ਤੁਸੀਂ ਉਹਨੂੰ ਤੋੜ ਮਰੋੜ ਕੇ ਲਿਖੋਗੇ ਔਰ ਲੋਕ ਇਹ ਸਮਝਣਗੇ ਕਿ ਗੱਲ ਤੇ ਕੁਝ ਹੋਰ ਹੋਈ, ਲਿਖ ਕੁਝ ਹੋਰ ਦਿੱਤੀ ਹੈ, ਤੇ ਤੁਹਾਡੇ ਤੋਂ ਦੂਰ ਜਾਣਗੇ। ਮੈਂ ਤੇ ਕਹਾਂਗਾ ਕਿ ਸਾਨੂੰ ਨਾ ਕਿਸੇ ਗ੍ਰਾਂਟ ਦੀ ਲੋੜ ਹੈ, ਨਾ ਸਾਨੂੰ ਕਿਸੇ ਸਹਿਯੋਗ ਦੀ ਲੋੜ ਹੈ। ਤੁਹਾਡੀ ਕਲਮ ਵਿੱਚ ਜੇ ਤਾਕਤ ਹੈ ਤੇ ਲੋਕ ਤੁਹਾਡੇ ਨਾਲ ਆਪਣੇ ਆਪ ਜੁੜਨਗੇ, ਕਿਉਂਕਿ ਅੱਜ ਦੇ ਯੁੱਗ ਵਿੱਚ ਮੀਡੀਆ ਜਿਹੜਾ ਹੈ ਉਹ ਪੋਲਿਊਟਡ ਹੋ ਗਿਆ ਹੈ, ਸਰਕਾਰੀ ਮੀਡੀਆ ਹੋ ਗਿਆ ਹੈ, ਔਰ ਸਾਡੇ ਆਪਣੇ ਪੱਤਰਕਾਰ ਜਿਹੜੇ ਆ ਉਹ ਖਰੀਦੇ ਗਏ ਹੈ, ਔਰ ਉਹ ਬੋਲੀ ਬੋਲਦੇ ਆ, ਉਹ ਬੋਲੀ ਲਿਖਦੇ ਆ ਜਿਹੜੀ ਸਰਕਾਰ ਚਾਹੁੰਦੀ ਹੈ ਜਾਂ ਜਿਹੜੀ ਉਹਨਾਂ ਨੂੰ ਚੰਗੀ ਲੱਗਦੀ ਹੈ, ਜਿਸ ਕਰਕੇ ਇਹਦੇ ਵਿੱਚ ਨਿਘਾਰ ਆ ਰਿਹਾ ਹੈ। ਲੇਕਿਨ ਤੁਹਾਡੇ ਕੋਲ ਇਹੋ ਜਿਹਾ ਜ਼ਰੀਆ ਆ ਗਿਆ ਅੱਜ ਦੇ ਸਮੇਂ ਦੇ ਵਿੱਚ, ਜਿਹੜਾ ਮੀਡੀਆ ਹੈ ਪ੍ਰਿੰਟਡ ਤੋਂ ਉੱਠ ਕੇ ਡਿਜੀਟਲ ਆ ਗਿਆ ਹੈ। ਜਿਹੜੀ ਗੱਲ ਤੁਹਾਨੂੰ ਕੋਈ ਬਾਹਰ 'ਚ ਆ ਕੇ ਰੋਕੇ, ਤੁਸੀਂ ਉਸ ਤੋਂ ਪਹਿਲਾਂ ਹੀ ਜਿਹੜੀ ਹੈ ਉਹ ਗੱਲ ਨੂੰ ਛਾਪ ਸਕਦੇ ਜੀ। ਮੈਂ ਆਮ ਤੌਰ 'ਤੇ ਜ਼ਿਕਰ ਕਰਦਾ ਹੁੰਦਾ ਕਿ ਮੇਰੀ ਜਿਹੜੀ ਖਬਰ ਹੈ ਉਹ ਜਹਾਜ਼ ਨਾਲੋਂ ਫਾਸਟ ਹੈ। ਵਾਹ। ਇੱਥੇ ਵੀ ਮੈਂ ਬੈਠਾ ਬੈਠਾ ਜਿਹੜਾ ਹੈ, ਜਦੋਂ ਲੋਕ ਬਾਹਰ ਜਾਂਦੇ ਸੀ, ਖਬਰ ਜਿਹੜੀ ਹੀ ਛਪੀ ਹੁੰਦੀ ਸੀ, ਔਰ ਮੈਨੂੰ ਇਹ ਕਹਿ ਰਹੇ ਵੀ ਤੁਸੀਂ ਕਿਵੇਂ ਕਰਦੇ ਹੋ। ਮੈਂ ਉਹਨਾਂ ਨੂੰ ਕਿਹਾ ਕਿ ਤੁਹਾਡੇ ਦਿਮਾਗ ਵਿੱਚ ਜਿਹੜੀ ਗੱਲ ਆਈ ਹੈ ਉਹਨੂੰ ਤੁਸੀਂ ਜਿਹੜਾ ਹੈ ਸ਼ਬਦਾਂ ਵਿੱਚ ਪਰੋਣ ਵਾਸਤੇ ਕੋਈ ਸਮਾਂ ਨਹੀਂ ਲੱਗਦਾ। ਤੁਹਾਡੇ ਵਿੱਚ ਹਿੰਮਤ ਚਾਹੀਦੀ ਹੈ, ਤੁਹਾਡੇ 'ਚ ਤਾਕਤ ਚਾਹੀਦੀ ਹੈ। ਤੁਹਾਡੀ ਕਲਮ ਜਿਹੜੀ ਹੈ ਉਹ ਸਾਫ਼ ਸੁਥਰੇ ਅਕਸ਼ ਨੂੰ ਪ੍ਰਗਟ ਕਰੇਗੀ, ਲੋਕੀ ਆਪਣੇ ਆਪ ਜੁੜਨਗੇ, ਲੋਕੀ ਆਪਣੇ ਆਪ ਐਡਸ ਕਰਨਗੇ। ਮੈਂ ਪਿਛਲੇ 20 ਸਾਲ ਤੋਂ ਅਮਰੀਕਾ 'ਚ ਬੈਠਾ ਆਪਣੇ ਪੱਧਰ ਦੇ ਉੱਤੇ ਜਿਹੜੀ ਹੈ ਪੱਤਰਕਾਰੀ ਕਰ ਰਿਹਾ। ਮੈਂ ਨਾ ਕਿਸੇ ਕੋ ਐਡ ਮੰਗਣ ਗਿਆ ਹੈ, ਔਰ ਮੇਰੇ ਕੋ ਐਡ ਜਿਹੜੀਆਂ ਹੈ ਧੜਾ ਧੜ ਆਉਂਦੀਆਂ, ਮੈਂ ਆਪਣੀ ਮਰਜ਼ੀ ਨਾਲ ਐਡ ਜਿਹੜਾ ਹੈ ਉਹ ਸਿਲੈਕਟ ਕਰਕੇ ਉਹ ਲਾਉਣਾ ਹੈ। ਉਹਦਾ ਕਾਰਨ ਇਹ ਹੈ ਕਿ ਜੇ ਤੁਹਾਡੀ ਚੀਜ਼ ਜਿਹੜੀ ਹੈ ਉਹ ਮਾਰਕੀਟ ਦੇ ਕਾਬਲ ਹੀ ਨਹੀਂ ਹੈ ਜਾਂ ਉਹਦਾ ਸਟੈਂਡਰਡ ਹੀ ਨਹੀਂ ਹੈ, ਤਾਂ ਮੈਂ ਉਹਦੀ ਪਬਲਿਸਿਟੀ ਕਿਉਂ ਕਰਾਂ। ਠੀਕ ਹੈ। ਜਦੋਂ ਤੁਸੀਂ ਇਹ ਚੀਜ਼ਾਂ ਆਪਣੇ ਜ਼ਿਹਨ ਵਿੱਚ ਲੈ ਲੋਗੇ ਤੇ ਕੁਦਰਤੀ ਤੌਰ ਤੇ ਮੈਂ ਇਹ ਕਹਾਂਗਾ ਕਿ ਤੁਹਾਡੀ ਪੱਤਰਕਾਰੀ, ਤੁਹਾਡਾ ਪੇਪਰ, ਤੁਹਾਡਾ ਨਿਊਜ਼ ਚੈਨਲ ਜਿਹੜਾ ਹੈ ਉਹਦੇ ਵੱਲ ਲੋਕ ਆਪਣੇ ਆਪ ਵਧਣਗੇ। ਤੁਹਾਨੂੰ ਕਿਸੇ ਸਿਫਾਰਿਸ਼ ਦੀ ਲੋੜ ਨਹੀਂ, ਤੁਹਾਨੂੰ ਕਿਸੇ ਤਰੱਦਦ ਕਰਨ ਦੀ ਲੋੜ ਨਹੀਂ ਹੋਵੇਗੀ। ਤਾਲੀਆਂ ਜੀ। ਟੈਨਾ ਸਾਹਿਬ, ਤੁਸੀਂ ਮਤਲਬ ਅਗਰ ਹਿੰਦੀ 'ਚ ਜਰਨਲਿਜ਼ਮ ਕਰਦੇ ਤਾਂ ਤੁਹਾਨੂੰ ਜ਼ਿਆਦਾ ਆਡੀਅנס ਤੇ ਵਿਊਅਰਸ਼ਿਪ ਮਿਲ ਸਕਦੀ ਸੀ ਨਾ। 1.5 ਅਰਬ ਦਾ ਮੁਲਕ ਹੈ, ਤੁਸੀਂ ਪੰਜਾਬੀ ਹੀ ਕਿਉਂ ਚੁਣੀ? ਪੰਜਾਬੀ ਮੈਂ ਤਾਂ ਚੁਣੀ ਜੀ ਕਿਉਂਕਿ ਇਹ ਮੇਰੀ ਮਾਂ ਦੀ ਬੋਲੀ ਹੈ, ਉਹਦੀ ਮਾਂ ਦੀ ਬੋਲੀ ਹੈ, ਉਹਦੀ ਵੀ ਮਾਂ ਦੀ ਬੋਲੀ ਹੈ, ਉਹਦੀ ਵੀ ਮਾਂ ਦੀ ਬੋਲੀ ਹੈ, ਤੇ ਮੈਨੂੰ ਆਪਦੀ ਮਾਂ ਬੋਲੀ ਤੋਂ ਬਿਨਾਂ ਹੋਰ ਕੁਝ ਆਉਂਦਾ ਨਹੀਂਗਾ। ਗੱਲ ਸਿੱਧੀ ਇੱਕ ਤਾਂ ਇਹ ਹੈ ਜੀ। ਦੂਜੀ ਗੱਲ ਇਹ ਹੈ ਕਿ ਹਿੰਦੀ ਪੱਤਰਕਾਰਤਾ ਦਾ ਦਾਇਰਾ ਜਿਹੜਾ ਉਹ ਵੀ ਵਿਸ਼ਾਲ ਆ, ਬਹੁਤ ਵੱਡਾ ਹੈਗਾ, ਪਰ ਪੰਜਾਬੀ ਦੁਨੀਆ ਦੇ ਵਿੱਚ ਕਿਤੇ ਵੀ ਗਏ ਆ, ਉਹਨਾਂ ਨੇ ਵੀ ਵਿਸ਼ਾਲਤਾ ਦੇ ਵਿੱਚ ਕਸਰ ਨਹੀਂ ਛੱਡੀ। ਐਸ ਅਸ਼ੋਕ ਭੌਰਾ ਸਾਹਿਬ ਬੈਠੇ ਆ, ਇਹ ਕਿਸੇ ਵੇਲੇ ਇੱਥੋਂ ਪੰਜਾਬ ਚੋਂ ਪੱਤਰਕਾਰੀ ਕਰਦੇ ਸੀ, ਅੱਜ ਅਮਰੀਕਾ ਚੋਂ ਕਰਦੇ ਆ। ਅਦਾਰਾ ਇੱਕੋ ਹੀ ਆ, ਅਜੀਤ। ਅੱਜ ਵੀ ਇਹਨਾਂ ਦੀ ਖਬਰ ਉੱਥੇ ਬੈਠਾ ਨਹੀਂ, ਇੱਥੇ ਪੜ੍ਹੀ ਜਾਂਦੀ ਹੈ, ਤੇ ਇੱਥੋਂ ਜਿਹੜੀ ਭੇਜਦੇ ਆ ਤੇ ਹੁਣ ਉਹ ਚਾਰੇ ਪਾਸੇ ਪੜ੍ਹੀ ਜਾਂਦੀ ਆ। ਮਤਲਬ ਇਹ ਆ ਕਿ ਇਹ ਵੀ ਮਾਂ ਬੋਲੀ ਦੇ ਕਰਕੇ ਆ। ਕਹਿਣ ਦਾ ਭਾਵ ਇਹ ਜੀ ਕਿ ਸਾਨੂੰ ਆਪਣੀ ਖੇਤਰੀ ਜ਼ੁਬਾਨ ਆ ਜਿਹੜੀ ਉਹ ਚੰਗੀ ਲੱਗਦੀ ਆ, ਸਾਨੂੰ ਆਪਣੀ ਖੇਤਰੀ ਜ਼ੁਬਾਨ ਨਾਲੋਂ ਟੁੱਟਣ ਨੂੰ ਚਿੱਤ ਨਹੀਂ ਕਰਦਾ। ਮੈਨੂੰ ਇਉਂ ਲੱਗਦਾ ਵੀ ਜੇਕਰ ਮੈਂ ਹੁਣ ਸਿੱਖਣੀ ਚਾਹਾਂ ਤਾਂ ਹੈ ਮੇਰੇ ਲਈ ਸਾਰੀਆਂ ਭਾਸ਼ਾਵਾਂ ਬਹੁਤ ਵਧੀਆ, ਮੈਂ ਹਮਕਾ ਤੁਮਕਾ ਦੇ ਵਿੱਚ ਫਸ ਜਾਊਂਗਾ। ਤੇ ਮੈਂ ਚਾਹੁੰਦਾ ਕਿ ਜੋ ਆਉਂਦਾ ਉਹਨੂੰ ਪੱਲੇ ਨਾਲ ਬੰਨ੍ਹ ਕੇ ਰੱਖਾਂ, ਜੋ ਆਉਂਦਾ ਉਹਦੇ ਵਿੱਚ ਸਾਂਝ ਪ੍ਰਵਾਹ ਚੱਲੀ ਜਾਵੇ, ਜੋ ਕੁਝ ਆਉਂਦਾ ਉਹਦੇ ਵਿੱਚ ਹੀ ਜਿਹੜੀ ਉਹ ਲਗਾਤਾਰਤਾ ਬਰਕਰਾਰ ਰਹਿਣੀ ਚਾਹੀਦੀ। ਪਰ ਮੈਂ ਦੁਨੀਆ ਦੀ ਕਿਸੇ ਵੀ ਜ਼ੁਬਾਨ ਨੂੰ ਸਿੱਖਣ ਦੇ ਖਿਲਾਫ ਨਹੀਂ ਹੈਗਾ। ਦੁਨੀਆ ਭਰ ਦੀਆਂ ਜ਼ੁਬਾਨਾਂ ਸਿੱਖੋ। ਉਹ ਜਿਵੇਂ ਇੱਕ ਗੀਤ ਦੇ ਬੋਲ ਆ ਕਿ ਮੇਰੀ ਮਾਂ ਤੇ ਮੇਰੀ ਮਾਂ ਬੋਲੀ ਦੋਵੇਂ ਸਕੀਆਂ ਭੈਣਾਂ ਨੇ, ਇਹ ਭੈਣਾਂ ਹਨ ਸਨ ਤੇ ਰਹਿਣਗੀਆਂ। ਪਰ ਗੱਲ ਇਹ ਜੀ ਕਿ ਅਸੀਂ ਥੋੜ੍ਹਾ ਜਿਹਾ ਮਿਲਗੋਬਾ ਜਿਹਾ ਹੋ ਗਿਆ ਜਦੋਂ ਹੁਣ ਸਾਡੇ ਅਖਬਾਰ ਦੇ ਵਿੱਚ ਨਵਾਂ ਜ਼ਮਾਨਾ ਅਖਬਾਰ ਦੇ ਵਿੱਚ ਨਾ ਜੀ ਉਹਦੇ ਵਿੱਚ ਇੱਕ ਬਿੰਦੀ ਦੇ ਪਿੱਛੇ ਕਾਮਰੇਡ ਜਗਜੀਤ ਸਿੰਘ ਆਨੰਦ ਹੋਰੀ ਸਾਡੀ ਕਲਾਸ ਵੀ ਲਾਉਂਦੇ ਹੁੰਦੇ ਸੀ। ਜੇ ਫਰਜ਼ ਫੱਫੇ ਪੈਰ ਬਿੰਦੀ ਤੇ ਜੱਜੇ ਪੈਰ ਬਿੰਦੀ ਨਹੀਂ ਪਈ ਤਾਂ ਫਿਰ ਇਉਂ ਬਣ ਜਾਂਦਾ ਸੀ ਵੀ ਭਾਈ ਇੱਕ ਬਹੁਤ ਵੱਡਾ ਯੁੱਧ ਲੱਗਣਾ। ਜੇ ਅਸੀਂ ਜ਼ਮੀਨ ਜੱਜੇ ਪੈਰ ਬਿੰਦੀ ਨਹੀਂ ਲਾਈ ਤੇ ਸਾਨੂੰ ਅੱਜ ਵੀ ਇਉਂ ਲੱਗਦਾ ਵੀ ਜਿਵੇਂ ਬੜੀ ਸਵਾਦੀ ਦਾਲ ਬਣੀ ਤੇ ਵਿੱਚ ਉਹਦੇ ਕੋਕੜੂ ਆ ਗਿਆ। ਜਦੋਂ ਹੁਣ ਅਸੀਂ ਕਲਾਕਾਰਾਂ ਨੂੰ ਜਾਂ ਹੋਰਾਂ ਨੂੰ ਕਹਿੰਦੇ ਆ ਜੱਟ ਦੀ ਜ਼ਮੀਨ ਹੁੰਦੀ ਹੈ, ਜੱਟ ਦੇ ਫਰਜ਼ ਹੁੰਦੇ ਹਨ, ਸਾਨੂੰ ਇਉਂ ਲੱਗਦਾ ਵੀ ਜਿਹੜੀਆਂ ਬਿੰਦੀਆਂ ਕੋਈ ਖੋ ਕੇ ਲੈ ਗਿਆ।
ਇਹ ਬਿੰਦੀਆਂ ਤਾਂ ਸੁਹਾਗਣਾ ਦਾ ਤਾਜ ਵੀ ਹੁੰਦੀਆਂ, ਪਰ ਅਸੀਂ ਬੋਲੀ ਦਾ ਤਾਜ ਨਹੀਂ ਰਹਿਣ ਦਿੱਤੀਆਂ। ਸੋ ਸਾਨੂੰ ਇਹ ਲੱਗਦਾ ਜੀ ਕਿ ਅਸੀਂ ਪੰਜਾਬੀ ਦੇ ਵਿੱਚ ਹੀ ਵਿਚਰੀਏ। ਮੈਂ ਹਿੰਦੀ ਵੀ ਖਬਰਾਂ ਪੜ੍ਹ ਲੈਣਾ, ਥੋੜੀ ਬਹੁਤੀ ਅੰਗਰੇਜ਼ੀ ਦੇ ਵਿੱਚ ਵੀ ਜਾਣਕਾਰੀ ਲੈ ਲੈਣਾ। ਤੁਹਾਡੇ ਵੱਲੋਂ ਜਿਹੜੀ ਉਰਦੂ ਬੋਲੀ ਜਾਂਦੀ ਆ ਇਹਦੇ ਵਿੱਚ ਵੀ ਇੱਕ ਵੱਖਰੀ ਮੜਕ ਆ, ਉਹਨੂੰ ਵੀ ਸਿੱਖਣ ਦੀ ਕੋਸ਼ਿਸ਼ ਕਰਨਾ, ਪਰ ਮਾਂ ਬੋਲੀ ਦੇ ਵਿੱਚ ਸਵਾਦ ਵੱਖਰਾ ਆਉਂਦਾ। ਕੀ ਬਾਤ। ਆਨੰਦ ਜੀ, ਸਾਨੂੰ ਟਾਈਮ ਚੁੱਕੇ ਸਾਡੇ ਕੋਲ ਬੜਾ ਥੋੜਾ ਹੈ, ਅਸੀਂ ਅੱਜ ਸਾਡੀ ਮਸਰੂਫੀਅਤ ਜ਼ਿਆਦਾ ਹੈ। ਇਹ ਦੱਸੋ ਕਿ ਹੁਣ ਡਿਜੀਟਲ ਮੀਡੀਆ ਦੇ ਦੌਰ 'ਚ ਜਦੋਂ ਹਰ ਕੋਈ ਅੱਜ ਮੋਬਾਈਲ ਫੜ ਕੇ ਕੈਮਰਾ ਖੋਲ ਕੇ ਤੇ ਆਪਣੀ ਰਿਪੋਰਟਿੰਗ ਸ਼ੁਰੂ ਕਰ ਦਿੰਦਾ, ਉਹਨੂੰ ਅਸੀਂ ਪੜ੍ਹਨ ਵੱਲ ਕਿਵੇਂ ਲੈ ਕੇ ਆਈਏ, ਉਹਨੂੰ ਅਸੀਂ ਪ੍ਰਿੰਟ ਵੱਲ ਕਿਵੇਂ ਲੈ ਕੇ ਆਈਏ? ਕੋਈ 4 ਲਫ਼ਜ਼ ਉਹ ਪੜ੍ਹ ਲਵੇ, ਫਿਰ ਜੋ ਮਰਜ਼ੀ ਕਰੇ, ਕੈਮਰਾ ਖੋਲ ਕੇ ਲਗਾ ਫਿਰੇ, ਸਾਨੂੰ ਕੋਈ ਇਤਰਾਜ਼ ਨਹੀਂ। ਦੇਖੋ, ਮੈਂ ਮੇਰੇ ਖਿਆਲ ਇਹ ਗੱਲ ਪਹਿਲਾਂ ਵੀ ਕਹੀ ਹੈਗੀ ਹੈ ਕਿ ਇਹ ਕੁਝ ਲੋਕ ਹੈ ਜਿਹੜੇ ਹਮੇਸ਼ਾ ਉਸ ਪੱਧਰ ਤੱਕ ਹੀ ਰਹਿਣਗੇ, ਉਹ ਨਹੀਂ ਜਾਣਗੇ ਸ਼ਾਇਦ ਉਹਦੇ ਵੱਲ। ਪਰ ਬੜੇ ਸਾਰੇ ਲੋਕ ਨੇ ਇਹ ਸੋਚ ਲੈਣਾ ਕਿ ਸਾਰੀ ਦੀ ਸਾਰੀ ਪੁਸ਼ਤ ਜਿਹੜੀ ਹੈ ਇਹ ਸਿਰਫ ਮੋਬਾਈਲ ਵਿੱਚ ਹੈ। ਮੈਂ ਇਹਨੂੰ ਮੰਨਣ ਨੂੰ ਰਾਜ਼ੀ ਨਹੀਂ ਹਾਂ। ਠੀਕ ਹੈ। ਕਿਉਂਕਿ ਮੈਨੂੰ ਲੱਗਦਾ ਕਿ ਕਿਉਂਕਿ ਸਾਨੂੰ ਲੱਗਦਾ ਕਿ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਸਿਰਫ ਮੋਬਾਈਲਾਂ 'ਚ ਤੇ ਕੋਈ ਬੱਚਾ ਹੈ ਹੀ ਨਹੀਂ। ਮੈਂ ਬੜੇ ਲੋਕਾਂ ਨੌਜਵਾਨਾਂ ਨੂੰ ਮਿਲਦਾ ਜਿਨ੍ਹਾਂ ਦਾ ਬੜਾ ਸਾਰਾ ਧਿਆਨ ਹੋਰਨਾਂ ਗੱਲਾਂ ਵੱਲ ਵੀ। ਬਿਲਕੁਲ ਠੀਕ ਹੈ। ਸੋ ਇਹ ਮੈਂ ਨਹੀਂ ਕਹਿੰਦਾ ਹੈਗਾ, ਸਿਰਫ ਹੈ ਕਿ ਹਰ ਦੌਰ ਦੇ ਵਿੱਚ ਇੱਕ ਆਂਦਾ ਉਬਾਲ ਜਿਹਾ ਆਂਦਾ, ਉਹ ਚਲਾ ਵੀ ਜਾਂਦਾ ਹੈ। ਪਰ ਇਹ ਜ਼ਰੂਰ ਗੱਲ ਹੈ ਕਿ ਕੁਝ ਤਬਦੀਲੀਆਂ ਆ ਰਹੀਆਂ ਨੇ। ਜਿਸ ਤਰ੍ਹਾਂ ਜਿਹੜਾ ਸਾਡਾ ਰਵਾਇਤੀ ਪ੍ਰਿੰਟ ਮੀਡੀਆ ਸੀ, ਉਹ ਹੁਣ ਕੁਝ ਚਿਰ ਤੋਂ ਇਹ ਹੋ ਰਿਹਾ ਕਿ ਉਹਦੀ ਜਿਹੜਾ ਕਾਗਜ਼ੀ ਰੂਪ ਹੈ, ਜਿਹੜਾ ਛਪਿਆ ਹੋਇਆ ਰੂਪ ਹੈ, ਉਹਦੇ 'ਚ ਉਹਦੀ ਅਸ਼ਾਇਤ ਘਟੀ ਹੈ। ਔਰ ਬੜੇ ਵੱਡੇ ਵੱਡੇ ਅਖਬਾਰ ਵੀ ਜਿਹੜੇ ਨੇ ਉਹਨਾਂ ਦੀ ਇੱਕ ਤਾਂ ਟੈਕਨੋਲੋਜੀ ਦਾ ਇੰਜ ਦਾ ਹੋ ਗਿਆ ਹੈ ਪਸਾਰਾ ਕਿ ਫਟਾਫਟ ਚੀਜ਼ ਜਿਹੜੀ ਹੈਗੀ ਉਹ ਵੈਬ ਰਾਹੀਂ, ਜੇ ਨਿਊਯਾਰਕ ਟਾਈਮਜ਼ ਨਿਊਯਾਰਕ ਤੋਂ ਛਪਦਾ ਤੇ ਅਗਲੇ ਦਿਨ ਸਵੇਰੇ ਪਹੁੰਚਣਾ ਹੈ, ਉਹਨੇ ਉਸੇ ਵੇਲੇ ਰਾਤ ਨੂੰ ਜਦੋਂ ਆਣਾ ਛਪਣਾ ਹੈ। ਜਾਂ ਅਜੀਤ ਅਖਬਾਰ ਲੈ ਲਓ ਨਾ, ਜੋ ਵੈਬ ਤੇ ਪਿਆ ਉਹ ਨਾਲ ਦੀ ਨਾਲ ਪਹੁੰਚ ਜਾਂਦਾ ਹੈ। ਹੁਣ ਇਹ ਵੇ ਕਿ ਇਹ ਤਬਦੀਲੀ ਤੇ ਆ ਸਕਦੀ ਹੈ ਕਿ ਜਿਹੜੇ ਅਖਬਾਰਾਂ ਨੂੰ ਪੜ੍ਹਨ ਵਾਲੇ ਲੋਕ ਨੇ ਉਹ ਸ਼ਾਇਦ ਅਗਲੀਆਂ ਪੁਸ਼ਤਾਂ ਵੈਬ ਤੇ ਹੀ ਪੜ੍ਹਨ ਜਾਂ ਮੋਬਾਈਲ ਤੇ ਹੀ ਪੜ੍ਹਨ, ਪਰ ਜਿਨ੍ਹਾਂ ਨੇ ਅਖਬਾਰ ਪੜ੍ਹਨੀ ਹੈ ਉਹ ਭਾਵੇਂ ਕੋਈ ਵੀ ਮੀਡੀਅਮ ਹੋਏਗਾ, ਭਾਵੇਂ ਉਹਨਾਂ ਦਾ ਲੈਪਟਾਪ ਹੋਵੇਗਾ, ਅਖਬਾਰ ਜ਼ਰੂਰ ਪੜ੍ਹਨਗੇ। ਤੇ ਬੜੇ ਸਾਰੇ ਲੋਕ ਸਨ ਜਿਹੜੇ ਸਾਡੀਆਂ ਪੁਸ਼ਤਾਂ 'ਚ ਵੀ ਅਖਬਾਰ ਨਹੀਂ ਸਨ ਪੜ੍ਹਦੇ। ਸੋ ਇਹ ਤਾਂ ਨਹੀਂ ਮੈਂ ਮੰਨਣਾ ਚਾਹੁੰਦਾ ਕਿ ਅਖਬਾਰ ਜਾਂ ਇਸ ਕਿਸਮ ਦਾ ਜਿਹੜਾ ਸੀਰੀਅਸ ਜਰਨਲਿਜ਼ਮ ਹੈ ਉਹਦਾ ਕੋਈ ਅੰਤ ਹੀ ਆ ਗਿਆ ਹੈ। ਠੀਕ ਹੈ। ਹਰਮਨ ਭੈਣ, ਜਰਨਲਿਜ਼ਮ ਤੇ ਬੜੀਆਂ ਗੱਲਾਂ ਹੋ ਗਈਆਂ ਨੇ। 2 ਮਿੰਟ ਮੈਨੂੰ ਤੁਹਾਡੇ ਵਿਚਾਰ ਚਾਹੀਦੇ ਨੇ ਕਿ ਤੁਹਾਨੂੰ ਲਾਹੌਰ ਆ ਕੇ ਕਿਹਦਾ ਲੱਗਿਆ, ਤੇ ਤੁਹਾਨੂੰ ਅਸੀਂ ਸਾਰੇ ਲੋਕਾਂ ਨੂੰ ਮਿਲ ਕੇ, ਇੱਧਰ ਲਹਿੰਦੇ ਪੰਜਾਬ ਦੇ ਲੋਕਾਂ ਨੂੰ ਮਿਲ ਕੇ ਕਿਹਦਾ ਲੱਗਿਆ। ਇਹਦਾ ਅਸੀਂ ਵੱਖਰਾ ਕਲਿੱਪ ਰਿਕਾਰਡ ਕਰਨਾ ਹੈ ਤਾਂ ਕਿ ਅਸੀਂ ਆਪਣੇ ਸੋਸ਼ਲ ਮੀਡੀਆ ਤੇ ਪਾ ਸਕੀਏ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ ਕਿ ਜਦੋਂ ਮੈਂ ਤੁਹਾਨੂੰ ਇਹ ਸੱਚੀਆਂ ਗੱਲਾਂ ਦੱਸਣ ਲੱਗਿਆ, ਵੀ ਜਦੋਂ ਮੈਨੂੰ ਟੈਣਾ ਸਾਹਿਬ ਨੇ ਦੱਸਿਆ ਵੀ ਆਪਾਂ ਲਾਹੌਰ ਜਾਣਾ, ਤੇ ਮੈਂ ਸੱਚੀ ਇਹ ਕਹਿੰਦੀ ਆ ਕਿ ਇੰਨਾ ਚਾਅ ਮੈਨੂੰ ਕਦੇ ਨਹੀਂ ਚੜਿਆ ਜਿੰਨਾ ਲਾਹੌਰ ਆਉਣ ਤੇ ਚੜਿਆ ਸੀ। ਉਦਾਂ ਹੀ ਆਉਂਦੀ ਹੈ ਨਾ ਇੱਕ ਮਸ਼ਹੂਰੀ, ਦਿਲ ਮੇ ਲੱਡੂ ਫੂਟਾ, ਤੇ ਕਈ ਸਾਰੇ ਫੁੱਟੇ ਸੀ। ਮੈਂ ਉਦੋਂ ਹੀ ਤਿਆਰੀ ਖਿੱਚ ਲਈ ਸੀ ਕਿ ਲਾਹੌਰ ਜਾਵਾਂਗੇ। ਅਸੀਂ ਉਹ ਅਕਸਰ ਨਿੱਕੇ ਹੁੰਦਿਆਂ ਤੋਂ ਸੁਣਦੇ ਰਹੇ ਹਾਂ ਵੀ ਜਿਹਨੇ ਲਾਹੌਰ ਨਹੀਂ ਵੇਖਿਆ ਉਹ ਜੰਮਿਆ ਹੀ ਨਹੀਂ, ਤੇ ਮੈਨੂੰ ਲੱਗਦਾ ਵੀ ਇਸ ਤਾਂ ਜਨਮ ਦਿਨ ਮਨਾ ਲੈਨੇ ਆਪਾਂ ਆਪਣੇ, ਅਸੀਂ ਜਿਉਂਦਿਆਂ 'ਚ ਹੋ ਗਏ ਹਾਂ। ਸੋ ਸਭ ਤੋਂ ਵੱਡੀ ਗੱਲ ਇਹ ਹੈ ਵੀ ਮੈਂ ਜਿਸ ਵੇਲੇ ਜ਼ੀਰੋ ਲਾਈਨ ਨੂੰ ਟੱਪਿਆ ਤੇ ਮੈਂ ਆਪਦੇ ਕਦਮਾਂ ਦੀ ਵੀਡੀਓ ਬਣਾਈ, ਕਿਉਂਕਿ ਮੈਂ ਇਸ ਧਰਤੀ ਤੇ ਪਹਿਲਾ ਕਦਮ ਰੱਖਦਿਆਂ ਉਹਨੂੰ ਰਿਕਾਰਡ ਕਰਨਾ ਚਾਹੁੰਦੀ ਸੀ। ਜਦੋਂ ਮੈਂ ਇੱਧਰ ਆਈ ਤੇ ਜਿਸ ਹਿਸਾਬ ਦੇ ਨਾਲ, ਇਹ ਸੱਚੀ ਦਿਲ ਦੀਆਂ ਗੱਲਾਂ ਨੇ, ਆਉਂਦਿਆਂ ਹੀ ਨਾਸਰ ਭਾਜੀ ਸਭ ਤੋਂ ਪਹਿਲਾਂ ਮੈਨੂੰ ਮਿਲੇ, ਅੱਗੇ ਅੰਜੁਮ ਗਿੱਲ ਜੀ ਸੀ ਨਾਲ, ਤੇ ਜਦੋਂ ਨਾਲ ਅਹਿਮਦ ਰਜ਼ਾ ਪੰਜਾਬੀ ਜੀ ਸੀ ਉੱਥੇ, ਤੇ ਜਦੋਂ ਇਹਨਾਂ ਨੇ ਮੇਰੇ ਗਲ ਦੇ ਵਿੱਚ ਫੁੱਲਾਂ ਵਾਲਾ ਹਾਰ ਪਾਇਆ ਤਾਂ ਸੱਚ ਜਾਣਿਓ ਜਿਹੜੀ ਉਹਨਾਂ ਗੁਲਾਬਾਂ 'ਚੋਂ ਮਹਿਕ ਆ ਰਹੀ ਸੀ ਉਹ ਪੰਜਾਬੀ ਦੀ ਮਹਿਕ ਸੀ, ਉਹ ਮੇਰੀ ਮਾਂ ਬੋਲੀ ਦੀ ਮਹਿਕ ਸੀ। ਤੇ ਜਿਵੇਂ ਹੀ ਉਸ ਤੋਂ ਅੱਗੇ ਅਸੀਂ ਵਧੇ ਤੇ ਸਾਨੂੰ ਅੱਗੇ ਸ਼ਹਿਜ਼ਾਦ ਭਾਜੀ ਮਿਲੇ, ਤੇ ਉਹਨਾਂ ਨੇ ਜਿਹੜਾ ਕਿੱਸਾ ਸੁਣਾਇਆ ਉਹਨੇ ਮੈਨੂੰ ਬਹੁਤ ਭਾਵੁਕ ਕਰ ਦਿੱਤਾ। ਉਹ ਕਹਿੰਦੇ ਵੀ ਮੇਰੇ ਜਿਹੜੇ ਦਾਦਾ ਜੀ ਸੀ ਉਹ ਅਬੋਹਰ ਤੋਂ ਆਏ ਸੀ, ਤੇ ਸਾਰੀ ਉਮਰ ਉਹਨਾਂ ਨੇ ਆਪਣੇ ਮੰਜੇ ਦੀ ਪੈਂਦ ਅਬੋਹਰ ਵੱਲ ਨਹੀਂ ਕੀਤੀ ਵੀ ਇੱਧਰ ਮੇਰਾ ਮੱਕਾ ਹੈ, ਮੇਰਾ ਅਬੋਹਰ ਇੱਧਰ ਹੈ। ਵਾਹ ਵਾਹ ਵਾਹ। ਤੇ ਉਸ ਤੋਂ ਬਾਅਦ ਅਸੀਂ ਉੱਥੋਂ ਆਏ ਤਾਂ ਮੈਨੂੰ ਲੱਗਦਾ ਵੀ 20-25 ਜਣੇ ਸੀ, ਪਰ ਇੱਥੇ ਅਸੀਂ ਕਈ 100 ਤੇ ਕਈ ਹਜ਼ਾਰਾਂ ਤੇ ਕਈ ਲੱਖਾਂ ਹੀ ਹੋ ਗਏ ਆ। ਜਿਹੜੀ ਗਲੀ ਚੋਂ ਨਿਕਲਦੇ ਆ, ਜਿੱਥੋਂ ਵੀ ਅਸੀਂ ਲੰਘਦੇ ਆ, ਹਰ ਕੋਈ ਪਿਆਰ ਦੇ ਨਾਲ ਸਾਨੂੰ ਜੀ ਆਇਆਂ ਨੂੰ ਕਹਿੰਦਾ ਹੈ, ਹਰ ਕੋਈ ਸਤਿਕਾਰ ਦਿੰਦਾ ਹੈ। ਔਰ ਸੱਚ ਜਾਣਿਓ, ਤੁਹਾਡਾ ਦਿੱਤਾ ਪਿਆਰ, ਸਤਿਕਾਰ, ਇੱਜ਼ਤ ਅਸੀਂ ਆਪਦੀ ਝੋਲੀ 'ਚ ਲੈ ਕੇ ਜਾਵਾਂਗੇ, ਤੇ ਤੁਹਾਡੇ ਨਾਲ ਇਹ ਵਾਅਦਾ ਹੈ ਕਿ ਦੁਨੀਆ 'ਚ ਅਸੀਂ ਜਿੱਥੇ ਵੀ ਜਾਵਾਂਗੇ ਤੇ ਚੱਜ ਦਾ ਵਿਚਾਰ ਪ੍ਰੋਗਰਾਮ ਜਿੰਨੀ ਦੇਰ ਤੱਕ ਵੀ ਚੱਲੂਗਾ, ਅਸੀਂ ਇਸ ਪਿਆਰ ਦਾ, ਇਸ ਸਤਿਕਾਰ ਦਾ ਜ਼ਿਕਰ ਜ਼ਰੂਰ ਕਰਦੇ ਰਵਾਂਗੇ। ਇਹ ਵਾਅਦਾ ਰਹਿ ਗਿਆ। ਤੁਸੀਂ ਸਾਡੇ ਦਿਲ 'ਚ ਵਸ ਗਏ ਹੋ ਤੇ ਅਸੀਂ ਵੀ ਇਨਸ਼ਾਅੱਲਾ ਇੰਜ ਹੀ ਤੁਹਾਨੂੰ ਯਾਦ ਰੱਖਾਂਗੇ। ਪੈਗਾਮ ਇਸ ਸਾਰੀ ਡਿਸਕਸ਼ਨ ਦਾ ਇਹ ਹੈ ਕਿ ਮਾਂ ਬੋਲੀ 'ਚ ਜਰਨਲਿਜ਼ਮ ਕਰੋਗੇ ਤਾਂ ਤੁਹਾਨੂੰ ਗੱਲ ਦੀ ਜ਼ਿਆਦਾ ਸਮਝ ਆਏਗੀ। ਕੋਈ ਦੂਜੀ ਜ਼ੁਬਾਨ ਵਾਲਾ,
ਕੋਈ ਸਟੇਟ ਵਾਲਾ ਕੋਈ ਪ੍ਰੋਪੇਗੈਂਡੇ ਵਾਲਾ ਤੁਹਾਨੂੰ ਰਾਹ ਤੋਂ ਨਹੀਂ ਭਟਕਾ ਸਕੇਗਾ। ਲਿਹਾਜ਼ਾ ਆਪਣੀ ਮਾਂ ਬੋਲੀ 'ਚ ਜਰਨਲਿਜ਼ਮ ਕਰਨ ਨਾਲ ਤੁਹਾਨੂੰ ਵਿਊਅਰਸ਼ਿਪ ਵੀ ਹੁਣ ਜ਼ਿਆਦਾ ਮਿਲੇਗੀ। ਸਾਡੇ ਫਨਕਾਰ ਦੋਸਤ ਵੀ ਆ ਗਏ ਨੇ, ਹੁਣ ਅਸੀਂ ਬਾਕੀਆਂ ਵਾਸਤੇ ਟਾਈਮ ਦਈਏ। ਬਹੁਤ ਸ਼ੁਕਰੀਆ ਤਮਾਮ ਮਹਿਮਾਨਾਂ ਦਾ ਔਰ ਤੁਹਾਡੀ ਸਮਾਂ ਖਰਾਸ਼ੀ ਦਾ ਵੀ। ਅੱਲਾ ਹਾਫਿਜ਼ ਜੀ। ਸਾਰੇ ਪੈਨਲਿਸਟ ਇੱਥੇ ਲਾਈਨ 'ਚ ਆ ਜਾਓ, ਬਲਕਿ ਉਹ ਹੈਂਪਰ ਲੈਣ 'ਚ ਆ ਜਾਓ। ਸ਼ਹਜ਼ਾਦ ਜੋਈਆ ਸਾਹਿਬ ਤੁਸੀਂ ਜ਼ਰਾ ਨੇੜੇ ਆਨ ਕਰੀਬ ਹੋ ਜਾਓ। ਤੇ ਸਾਡਾ ਅਗਲਾ ਸੈਸ਼ਨ ਬੜੀ ਜਜ਼ਬਾਤੀ ਕਰ ਦਿੱਤਾ ਹੈ ਸਿੰਧ ਜੀ ਤੁਸੀਂ। ਕਿਹਦੀ ਗੱਲ ਸੁਣਾਈ? ਅੱਖਾਂ 'ਚ ਭਿਉਂ ਦਿੱਤੀਆਂ ਮੇਰੀਆਂ। ਇੰਨੀ ਅਲੜ ਬਣ ਕੇ, ਇੰਨੀ ਮੁਟਿਆਰ ਬਣ ਕੇ ਫੱਬ ਕੇ ਆਈ ਹੈ ਤੇ ਆਉਂਦੇ ਸਾਨੂੰ ਰਵਾ ਛੜਿਆ ਜੀ। ਬਹੁਤ ਵਧੀਆ ਲੱਗਾ, ਸੋਹਣੇ ਨਾਲ ਖਲੂਸ ਨਾਲ ਫੋਟੋ ਖਿੱਚੋ ਵੀ ਸਾਰੇ। ਸਭ ਤੋਂ ਬੇਸਿਕ ਮੁੱਦਾ ਪੰਜਾਬ ਦਾ ਕਿਸਾਨੀ ਦਾ ਹੈ, ਇਸ ਮਿੱਟੀ ਦਾ ਹੈ, ਪਾਣੀਆਂ ਦਾ ਹੈ ਔਰ ਇਹਦੇ ਨਾਲ ਜੁੜੀਆਂ ਸਾਰੀਆਂ ਕਹਾਣੀਆਂ ਚੜ੍ਹਦੇ ਤੇ ਲਹਿੰਦੇ ਦੀਆਂ। ਸਾਡਾ ਅਗਲਾ ਸੈਸ਼ਨ ਹੈ ਪੰਜਾਬੀ ਕਿਸਾਨ ਨਾਲ ਸਰਕਾਰਾਂ ਦਾ ਵਰਤਾਰਾ। ਸੋ ਮੋਡਰੇਟਰ ਨੇ ਸ਼ਹਜ਼ਾਦ ਜੋਈਆ ਜੀ ਔਰ ਮਹਿਮਾਨ ਨੇ ਪੈਨਲਿਸਟ ਨੇ ਅੰਜਮ ਸਰੋਇਆ, ਮਲਕੀਤ ਰੌਣੀ जी, आमर हयात भंडारा जी और राजा सादकुल्ला जी। अंजम सरोया साहब चले गए ने, बस 3 कुर्सियां ही ने। हाँ, उसामा रामे ਇਹਨਾਂ ਦਾ ਤਾਰਫ ਸਾਡੇ ਮੋਡਰੇਟਰ ਸ਼ਹਜ਼ਾਦ ਜੋਈਆ ਜੀ ਕਰਾਣਗੇ। ਮੈਂ ਇੱਥੇ ਸਾਡੇ ਮਹਿਮਾਨ ਨੇ ਜੋ ਜਿਨ੍ਹਾਂ ਨੇ ਆ ਕੇ ਗੱਲ ਕਰਨੀ ਉਹਨਾਂ ਨੂੰ ਆਉਣ ਦਿਓ, ਰਸਤਾ ਦਿਓ। ਆਮਰ ਹਯਾਤ ਭੰਡਾਰਾ ਜੀ, ਰਾਜਾ ਸਾਦਕੁੱਲਾ ਜੀ, ਮਲਕੀਤ ਰੌਣੀ ਜੀ, ਤੁਹਾਡੀ ਫਿਰ ਵਾਰੀ ਆ ਜਾਓ। ਪੈਨਲ ਦੇ ਵਿੱਚ ਤੁਹਾਡਾ ਨਾਮ ਲਿਖਿਆ ਹੋਇਆ ਤੇ ਨਾਲ ਬੜੇ ਹੀ ਅਲਬੇਲੇ, ਬੜੇ ਕਹਿੰਦੇ ਨੇ ਪੰਜਾਬੀ ਦੇ ਉੱਚ ਕੋਟੀ ਦੇ ਜਿਹੜੇ ਹਾਸ ਰਸੀ ਫਨਕਾਰ, ਮਤਲਬ ਪੰਜਾਬੀ ਦੇ ਮਾਣਯੋਗ ਜਿਹੜੇ ਕਾਮੇਡੀਅਨ ਗੋਗਾ ਪਸਰੂਰੀ ਜੀ ਔਰ ਉਹਨਾਂ ਦੇ ਉਸਤਾਦ ਸਲੀਮ ਅਲਬੇਲਾ ਜੀ, ਉਹ ਵੀ ਆ ਗਏ ਨੇ। ਥੋੜੀ ਦੇਰ ਬਾਅਦ ਉਹਨਾਂ ਦੀ ਪਰਫਾਰਮੈਂਸ ਹੋਏਗੀ। ਹੈ अब बैठे तो है ना सामने। ओके, दो नाल साहब, बल्कि उसामा रामे साहब उपरलियाँ कुर्सियाँ हटा दो। हाँ, आमर हयात भंडारा साहब कितने ने? हाँ बस ठीक है। दोस्तों अगर तुसी बह जाओगे ना तो ये ना, मैंने ये नहीं कहना, मैं अगे मैं सारे बह जाओ। ਅਸੀਂ ਸਭ ਮਿੱਤਰਾਂ ਦਾ ਸਵਾਗਤ ਕਰਦੇ ਹਾਂ, ਮਾਣ ਸਤਿਕਾਰ ਕਰਦੇ ਹਾਂ ਤੇ ਮੈਂ ਵੀ ਚਾਹਾਂਗਾ ਕਿ ਔਰ ਉਹਨੂੰ ਮੈਂ ਇਹ ਜਿਹੜੇ ਇੱਥੇ ਜਿਨ੍ਹਾਂ ਨੇ ਇੱਥੇ ਕੜਮਾਸ ਪਾਇਆ ਇਹਨਾਂ ਨੂੰ ਜ਼ਰਾ ਕੋ ਬਾਹਰ ਕਰਦੇ ਹਾਂ। ਇੱਥੇ ਜਿਹੜੇ ਜ਼ਿੰਮੇਦਾਰ ਪਰ ਤੁਸੀਂ ਕੀ ਕਾਰ ਕਰਦੇ ਆ? ਬਹੁਤ ਅੱਛੇ ਲਵੀ ਹੈ, ਗੁਲਵਕੜੀਆਂ ਪੈ ਲੈਣ ਜ਼ਰਾ ਤੇ ਚੀਜ਼ਾਂ ਲੋਕ ਟਿਕ ਕੇ ਬਹਿ ਲੈਣ। ਬਹੁਤ ਅਹਿਮ ਮੁੱਦਾ, ਯਕੀਨਨ ਤੁਸੀਂ ਸਾਰੇ ਦੇ ਸਾਰੇ ਸਾਡਾ ਜੀਵਨ ਉਹਦੇ ਨਾਲ ਜੁੜਿਆ ਹੈ, ਧਰਤੀ ਨਾਲ, ਗਿਜ਼ਾ ਨਾਲ, ਖੁਰਾਕ ਨਾਲ, ਇੱਥੇ ਦੇ ਅਨਾਜਾਂ ਨਾਲ। ਤੇ ਉਹਨਾਂ ਦੀ ਜਿਹੜੀ ਉਪਜ ਸਾਡੇ ਤੱਕ ਆਉਂਦੀ ਹੈ ਉਹ ਕਿਸਾਨੀ ਰਾਹੀਂ ਆਉਂਦੀ ਹੈ। ਸੋ ਮੈਂ ਚਾਹਾਂਗਾ ਕਿ ਪਲੀਜ਼ ਉਹ ਭਾਈਜਾਨ ਉਹ ਉੱਤੇ ਵਾਲੇ ਉੱਤੇ ਰਹਿ ਜਾਓ, ਤੁਹਾਡਾ ਕਿਹੜਾ ਭੰਗੂੜਾ ਥੱਲੇ ਨਹੀਂ ਆਉਣਾ, ਰਹਿਣ ਦਿਓ, ਬਹਿ ਜਾਓ ਆਰਾਮ ਨਾਲ। ਜਿਹੜੇ ਬਾਹਰ ਲੋਕ ਨੇ ਸਾਨੂੰ ਸੁਣਦੇ ਪਏ ਉਹਨਾਂ ਨੂੰ ਵੀ ਕਹਾਂਗਾ ਕਿ ਜਿਹੜੇ ਪੰਜਾਬੀ ਕਿਸਾਨਾਂ ਦੇ ਮੁੱਦੇ ਔਰ ਮਾਮਲਿਆਂ ਤੇ ਉਹਨਾਂ ਦੇ ਨਾਲ ਜੋ ਸਰਕਾਰਾਂ ਨੇ ਵਰਤਾਰੇ ਕੀਤੇ ਨੇ ਜਾਂ ਕਰ ਰਹੀ ਹੈ ਉਹਦੇ ਉੱਤੇ ਗੱਲਬਾਤ ਲਈ ਸਾਡੇ ਕਿਸਾਨ ਭਰਾ ਆਏ ਹੋਏ ਨੇ ਤੇ ਉਹ ਉਹਨਾਂ ਦੀ ਗੱਲਬਾਤ ਸੁਣਨ ਲਈ ਤੁਸੀਂ ਸਾਰੇ ਦੇ ਸਾਰੇ ਪੰਡਾਲ 'ਚ ਹਾਲ 'ਚ ਤਸ਼ਰੀਫ ਲੈ ਆਓ। ਪੰਡਾਲ ਵਿੱਚੋਂ ਇੱਧਰ ਆ ਜਾਓ।
ਤੇ ਇਹ ਜਿਹੜੇ ਅੱਗੇ ਖੜੇ ਹੋ ਗਏ ਨੇ, ਹੈਲੋ ਭਾਈਜਾਨ, ਤੁਸੀਂ ਬਹੁਤ ਅੱਛੇ ਹੋ ਲੇਕਿਨ ਸਾਡੀ ਨਜ਼ਰਾਂ 'ਚ ਬੁਰੇ ਬਣੀ ਜਾਣ ਡਏ ਹੋ। ਚਲੋ ਅੱਗੇ ਪਿੱਛੇ ਹੋ ਜਾਓ। ਯਾਰ ਜਿਨ੍ਹਾਂ ਦੇ ਨਾਲ ਵੀ ਤੁਸੀਂ ਬਹਿ ਜਾਓ। ਫਿਰ ਇਹ ਭਾਈ ਜੀ ਕਹਿੰਦੇ ਨੇ ਕਿ ਮੈਂ ਫਲਾਣੇ ਦੇ ਨਾਲ ਹਾਂ, ਤੂੰ ਨਾਲ ਰਹਿ ਨਾ, ਫਿਰ ਖੜਾ ਕਿਉਂ ਹੋ ਗਿਆ? ਜੀ ਬਿਸਮਿਲ੍ਲਾ ਜੀ। ਸ਼ਹਿਜ਼ਾਦ ਜੋਈਆ ਸਾਹਿਬ ਨੂੰ ਅਸੀਂ ਮੋਡਰੇਟਰ ਨੇ, ਇਹਨਾਂ ਨੂੰ ਜ਼ਰਾ ਬਿਠਾ ਲਓ। ਤੁਸੀਂ ਆਪ ਕਾਰੀਗਰ ਬੰਦੇ ਹੋ ਤੇ ਮੈਨੂੰ ਜ਼ਰਾ ਜੀ ਬਹੁਤ ਬਿਸਮਿਲ੍ਲਾ। ਪਲੀਜ਼ ਸਾਰੇ ਦੋਸਤਾਂ ਅੱਗੇ ਗੁਜ਼ਾਰਿਸ਼ ਹੈ ਕਿ ਆਪਣੀ ਆਪਣੀਆਂ ਸੀਟਾਂ ਤੇ ਬਹਿ ਜਾਣ, ਕਿਉਂਕਿ ਇਸ ਵਕਤ ਅਸੀਂ ਜਿਸ ਮੁੱਦੇ ਤੇ ਗੱਲ ਕਰਨੀ ਹੈ ਉਹਦੇ ਨਾਲ ਇਨਡਾਇਰੈਕਟ 70% ਸਾਡੀ ਆਬਾਦੀ ਔਰ ਬਾਕੀ ਇਨਡਾਇਰੈਕਟ ਉਸ ਨਾਲ ਡਾਇਰੈਕਟ 70% ਔਰ ਇਨਡਾਇਰੈਕਟ 30% ਉਸ ਨਾਲ ਮੁੰਸਲਿਕ ਹੈ। ਕਿਸਾਨੀ ਦੇ ਮੁੱਦੇ ਤੇ ਗੱਲ ਕਰਾਂਗੇ। ਜਦੋਂ ਤੋਂ ਤਾਰੀਖ ਸ਼ੁਰੂ ਹੋਈ ਹੈ, ਮੇਰੇ ਖਿਆਲ ਦੇ ਵਿੱਚ ਸਭ ਨਾਲੋਂ ਪੁਰਾਣਾ ਪੇਸ਼ਾ ਕਿਸਾਨੀ ਹੈ, ਕਿਉਂਕਿ ਜਿਹੜੀ ਗਿਜ਼ਾ ਹੈ, ਜਿਹੜੀ ਖੁਰਾਕ ਹੈ, ਉਹ ਇਨਸਾਨ ਦੀ ਬੁਨਿਆਦੀ ਜ਼ਰੂਰਤ ਸੀ। ਸੋ ਇਨਸਾਨ ਨੇ ਸਭ ਨਾਲੋਂ ਪਹਿਲੇ ਖੇਤੀਬਾੜੀ ਕੀਤੀ, ਉਹ ਵਾਈ ਵਾਣ ਬਣਿਆ। ਅੱਛਾ, ਕੁਝ 200 ਸਾਲ ਪਹਿਲੇ ਜਦੋਂ ਸੰਤੀ ਇਨਕਲਾਬ ਆਇਆ ਤੇ ਥੋੜੀ ਜੀ ਇਹਦੀ ਅਹਿਮੀਅਤ ਘਟੀ, ਲੇਕਿਨ 2020 ਦੇ ਵਿੱਚ ਜਦੋਂ ਕਰੋਨਾ ਆਇਆ ਉਦੋਂ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਬਾਕੀ ਸਾਰੇ ਕਾਰੋਬਾਰ ਫੇਲ ਹੋ ਸਕਦੇ ਨੇ, ਬਾਕੀ ਸਾਰੇ ਕਾਰੋਬਾਰਾਂ ਤੇ ਮੰਦਾ ਆ ਸਕਦਾ ਹੈ, ਲੇਕਿਨ ਕਿਸਾਨੀ ਫਿਰ ਵੀ ਤੁਹਾਨੂੰ ਰੋਟੀ ਦਿੰਦੀ ਹੈ। ਸੋ ਕਿਸਾਨੀ ਨੇ ਹੀ ਉਹ ਕਰੋਨਾ ਦੇ ਦੌਰ ਦੇ ਵਿੱਚ ਵੀ ਆਪਾਂ ਨੂੰ ਸੰਭਾਲੀ ਰੱਖਿਆ। ਆਪਣੇ ਕਿਸਾਨ ਜਿਹੜੇ ਨੇ ਉਹ ਆਪਣੇ ਅੰਨਦਾਤਾ ਨੇ, ਉਹਨਾਂ ਦੇ ਮੁੱਦੇ ਤੇ ਗੱਲ ਕਰਾਂਗੇ। ਮੈਂ ਪੈਨਲਿਸਟ ਦਾ ਤਾਰਫ ਕਰਵਾ ਦੇਵਾਂ। ਰਾਜਾ ਸਾਦਕੁੱਲਾ ਸਾਹਿਬ ਸ਼ਾਇਰ ਵੀ ਨੇ, ਕਿਸਾਨ ਵੀ ਨੇ ਔਰ ਬਹੁਤ ਵੱਡੇ ਪੰਜਾਬੀ ਐਕਟਿਵਿਸਟ ਵੀ ਨੇ। ਵਜ਼ੀਰਾਬਾਦ ਤੋਂ ਬਿਲੋਂਗ ਕਰਦੇ ਨੇ, ਸੌਰੀ ਗੁਜਰਾਂਵਾਲਾ ਤੋਂ। ਉਹਨਾਂ ਦੇ ਨਾਲ ਆਮਰ ਹਯਾਤ ਭੰਡਾਰਾ ਸਾਹਿਬ ਪਾਕ ਪਤਨ ਤੋਂ ਤਸ਼ਰੀਫ ਲਿਆਏ ਨੇ। ਆਮਰ ਹਯਾਤ ਭੰਡਾਰਾ ਸਾਹਿਬ ਜਿਹੜੇ ਨੇ ਉਹ ਕਲਾਈਮੇਟ ਤੇ ਇਹਨਾਂ ਦਾ ਬਹੁਤ ਜ਼ਿਆਦਾ ਕੰਮ ਹੈ, ਸਮੋਕ ਦੇ ਹਵਾਲੇ ਨਾਲ ਖਸੂਸਨ ਇਹਨਾਂ ਦੀ ਰਿਪੋਰਟਸ ਸ਼ਾਇਆ ਹੁੰਦੀਆਂ ਰਹਿੰਦੀਆਂ ਨੇ। ਉਸ ਨੂੰ ਹਟ ਕੇ ਇਹ ਇੱਕ ਜਦੀਦ ਫਾਰਮਰ ਨੇ। ਤੇ ਨਾਲ ਸਾਡੇ ਉਸਾਮਾ ਰਾਮੇ ਸਾਹਿਬ ਚਿਸ਼ਤੀਆਂ ਤੋਂ ਤਸ਼ਰੀਫ ਲਿਆਏ ਨੇ। ਉਸਾਮਾ ਰਾਮੇ ਸਾਹਿਬ ਸੋਸ਼ਲ ਮੀਡੀਆ ਐਕਟਿਵਿਸਟ ਨੇ। ਸੋਸ਼ਲ ਮੀਡੀਆ ਤੇ ਮੰਡੀ ਦੇ ਨਾਮ ਨਾਲ ਇਹਨਾਂ ਦਾ ਇੱਕ ਚੈਨਲ ਹੈ, ਜਿੰਦੇ ਵਿੱਚ ਉਹ ਕਿਸਾਨੀ ਦੇ ਹਵਾਲੇ ਨਾਲ ਔਰ ਜਿੰਸ ਦੇ ਹਵਾਲੇ ਨਾਲ, ਜਿੰਸਾਂ ਦੇ ਰੇਟ ਦੇ ਹਵਾਲੇ ਨਾਲ ਗੱਲਬਾਤ ਕਰਦੇ ਰਹਿੰਦੇ ਨੇ। ਸੋ ਅਸੀਂ ਸੈਸ਼ਨ ਦਾ ਆਗਾਜ਼ ਕਰਨੇ ਜੀ। ਪਹਿਲਾ ਸਵਾਲ ਸਰ ਜੀ, ਸਿੱਧਾ ਜਿਹਾ ਸਵਾਲ ਰਾਜਾ ਸਾਹਿਬ ਜੀ, ਕਿ ਸਾਡੇ ਕਿਸਾਨ ਦਾ ਸਭ ਨੂੰ ਵੱਡਾ ਦੁੱਖ ਕੀ ਹੈ ਇਸ ਵਕਤ? ਸਾਡਾ ਕਿਸਾਨ ਜਿਹੜਾ ਹੈ ਉਹਦੇ ਤੇ ਸਭ ਨੂੰ ਵੱਡੀ ਮੁਸੀਬਤ ਕਿਹੜੀ ਪਈ ਹੋਈ ਹੈ? ਉਹ ਕਿਉਂ ਕਰਲਾ ਰਿਹਾ ਹੈ? ਉਹ ਕਿਉਂ ਰੋ ਰਿਹਾ ਹੈ? ਉਹ ਕਿਉਂ ਪਿੱਟ ਰਿਹਾ ਹੈ? ਇਸ ਤੇ ਜ਼ਰਾ ਚਾਨਣ ਪਾਓ। ਅਸਲਾਮ ਵਾਲੇਕਮ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿਹੜੇ ਦੋਸਤ ਬਾਹਰੋਂ ਵੀ ਆਏ ਹੋਏ ਹੋ। ਗੱਲ ਸ਼ੁਰੂ ਕਰਨ ਤੋਂ ਪਹਿਲੇ ਜ਼ਾਹਿਰ ਟਾਈਮ ਸਾਡੇ ਕੋਲ ਥੋੜਾ ਹੈ ਤੇ ਬਹੁਤ ਸਾਰਾ ਵੇ, ਕੋਸ਼ਿਸ਼ ਕਰਾਂਗੇ ਔਕੜਾਂ ਤਕਲੀਫਾਂ ਤੋਂ ਆਉਣ ਤੋਂ ਪਹਿਲੇ ਜ਼ਰਾ ਵੇਖ ਲਈਏ ਕਿ ਜ਼ਰਾਤ ਹੈ ਕੀ ਹੈ। ਜਿਵੇਂ ਤੁਸੀਂ ਕਿਹਾ ਕਿ ਜ਼ਰਾਤ ਪੁਰਾਣੇ ਤਰੀਨ ਪੇਸ਼ਿਆਂ 'ਚੋਂ ਇੱਕ ਪੇਸ਼ਾ ਵੇ, ਤੇ ਜੇ ਥੋੜੀ ਜਿਹੀ ਖੋਜ ਕਰੋ ਤੇ ਪਤਾ ਲੱਗਦਾ ਹੈ ਕਿ ਆਈਸ ਏਜ ਜਿਸ ਵੇਲੇ ਮੁੱਕੀ ਤੇ ਉਹਦੇ ਬਾਅਦ ਤਕਰੀਬਨ 11-12 ਹਜ਼ਾਰ ਸਾਲ ਪਹਿਲੇ ਬੰਦੇ ਨੇ YBGL ਧਿਆਨ ਕੀਤਾ। ਉਸ ਤੋਂ ਪਹਿਲੇ ਸ਼ਿਕਾਰ ਕਰਦਾ ਸੀ, ਹੰਟਰ ਐਂਡ ਗੈਦਰਰ ਜਿਹੜੇ ਸਨ, ਤੇ ਇੱਧਰੋਂ ਉੱਧਰੋਂ ਇਕੱਠਾ ਕਰਦਾ ਸੀ ਜੋ ਫਲ ਫਰੂਟ ਲੱਗੇ ਨੇ ਜਾਂ ਸਬਜ਼ੀਆਂ ਜਾਂ ਜੋ ਕੁਝ ਵੀ ਲੱਗਾ ਹੁੰਦਾ ਸੀ, ਪੱਤਰ ਖਾਂਦਾ ਸੀ, ਪੱਤਰ ਪਾਉਂਦਾ ਸੀ। ਤੇ ਫਿਰ ਬੰਦੇ ਨੂੰ ਵਾਹੀ ਦਾ ਵੱਲ ਆ ਗਿਆ। ਤੇ ਜਿਹੜਾ ਵਾਹੀ ਦਾ ਵੱਲ ਆਇਆ ਤੇ ਪਹਿਲੇ ਸਮੇਰੀਅਨ ਜਿਹੜਾ ਟ੍ਰਾਇੰਗਲ ਹੈ ਉੱਥੇ ਉਹਨੇ ਵਾਹੀ ਕੀਤੀ, ਦਜਲਾ ਔਰ ਫਰਾਤ ਦੇ ਕੰਢੇ, ਨੀਲ ਦੇ ਕੰਢੇ। ਤੇ ਉਹਨੂੰ ਟੁਰਦਾ, ਉੱਤੇ ਫਸਲਾਂ ਹਰ ਕਿਸਮ ਦੀਆਂ ਹੁੰਦੀਆਂ ਰਹੀਆਂ। ਤੇ ਉੱਥੋਂ ਟੁਰਦਾ, ਫਿਰ ਥੋੜਾ ਹਲਕਾ ਜਿਹਾ ਪਿਛੋਕੜ ਦੱਸ ਕੇ ਤੇ ਫਿਰ ਉਸ ਗੱਲ ਤੇ ਆ ਜਾਵਾਂਗਾ। ਉਹ ਟੁਰਦਾ ਫਿਰ ਆ ਜਾਂਦਾ ਹੈ, ਔਰ ਉਹ ਇੱਕ 5500 BC ਉਹਦੇ ਨੇੜੇ, 4000 BC ਨੇੜੇ ਫਿਰ ਸਾਡੀ ਇੰਡਸ ਵੈਲੀ ਸਿਵਲਾਈਜੇਸ਼ਨ ਆ ਜਾਂਦੀ ਹੈ। ਇਹ ਵੀ ਐਗਰੇਰੀਅਨ ਸੋਸਾਇਟੀ ਸੀ, ਐਗਰੇਰੀਅਨ ਸੋਸਾਇਟੀ ਸੀ। ਔਰ ਇਸ ਐਗਰੇਰੀਅਨ ਸੋਸਾਇਟੀ ਦੇ ਵਿੱਚ, ਜ਼ਰਾਇਤੀ ਸੋਸਾਇਟੀ ਦੇ ਵਿੱਚ ਜ਼ਰਾਤ ਦਾ ਜਿਸਲੇ ਹੋਇਆ ਤੇ ਫਿਰ ਇਹ ਹੋਇਆ ਕਿ ਉਹਦੇ ਨਾਲ ਸਿਵਲਾਈਜੇਸ਼ਨ ਜੁੜੀ ਹੋਈ ਹੈ, ਬੰਦੇ ਦੀ ਤਹਿਜ਼ੀਬ ਜੁੜੀ ਹੋਈ ਹੈ।
गुजरात आए तो बंदे इकट्ठे होए तो उन्हें सरप्लस पैदा किया, अनाज पैदा किया, अनाज आया तो लोगों के जुड़त की वजह बनी, कारोबार चले। और इस वजह से कि जड़ियाँ जिन्नियां भी ऐसा साड़ियाँ तहजीबां समेरियन होन या इंडस वैली सिविलाइजेशन होन, जिथे कणक भी लाते सन, कपाह भी लाते सन, बारले भी होर भी बड़ा कुछ लगता सी, तो वो इस तरह दुनिया के ज़राअत नाल चलती रही, बंदे दे नाल ज़राअत नाल ही चली है। तो इंडस वैली सिविलाइजेशन दे विच क्योंकि असी वाईमान बहुत चंगे सां ते साडे कोल उस वाईवानी दे नाल जिहड़ी औकड़ां अज दी औकड़ां ते आउण तो पहले मैं थोड़ा जिहा इस पासे पिछोकड़ दसना वा कि साडी क्योंकि ज़मीन फर्टाइल ते ज़रखेज़ ज़मीन सी, उगा चंगा कर लेंदे सां, जिहदे नाल सानूं फायदे भी बड़े होंदे सन पर उहदे नाल नुकसान भी बड़े होंदे रहे। वो नुकसान की सन कि बाहरों हमला करने वाले इन्वेडर्स धाड़ भी आते रहे, साड़ी फसल पकती सी ते पहाड़ों तो बंदे लै आते सन, असी लड़ते रहे, मरते रहे, परवाही बीजी करते रहे, तो इस तरह चलते रहे। तो अज दियाँ औकड़ां ते आने तो पहला जे तुसी कहो तो मैं गल नूं उस तरह करी जावांगा। औकड़ां है ने लेकिन इनू तरीखी पसे मंजर भी वेख लेना चाहिए। किसानां नाल जदों जदों औकड़ां आईयां, मैं समझना कि मैं अपनी गल 5-4 मिनट मुका लाँगा ताकि अगले साहब को वक्त आ जाए। इस धरती ते बाहरों बंदे आते रहे और हमलावर आते रहे, रियासतां बनदियां रहियां, सल्तनतां बनदियां रहियां, लेकिन किसानां दियां औकड़ां भी उन्नियां ही पुरानियां ने जिन्नी वाई बीजी आप पुरानी। तुसीं वेखो, मैं जरा छाल मार के अगे आ जाना कि दुल्ला भट्टी साडा फोक हीरो है जी जी, लोड़ी च भी गांदे हो, उन्होंने हीरो के तौर पर लैंदे भी हो, लेकिन दुल्ले का पीरियड जोड़ा वे वो की है, वो अपराइजिंग किसानां दी वाईवाना दी वो अपराइजिंग सी जिसले टोडर मल ने अकबर दे उस वजीर ने वो टैक्सेशन की, वो टैक्स लाए जिहड़े बड़े औखे सन देने, ते किसान गोडे गोडे तंग सी, तो वो अपराइजिंग भी सांदल फिर फरीदल फिर दुल्ला ये सारे सी। उन्होंने निरा असी समझिए बाहर दे धाड़वियां का भी मुकाबला किया, लेकिन असल मुगलों नाल चुकतिया नाल उहदा झगड़ा असल ऐ सी कि वो टैक्सेशन सिस्टम इन्ना ताकतवर सी पावे। इस तरह असी अगे मैं पैंडा जरा थोड़ा जिहा करना वा, जिहड़ी पंजाब दे विच बड़ी वड्डी तब्दीली आई, जिहड़ी लोग पग्गां पा के बैठे ने ते दाड़ियां वाले सरदार भरा साडे बंदा सिंह बहादुर जिस गुरु गोबिंद को टुरिया तो बड़े थोड़े जे बंदे उहदे नाल सन, पंजाब विच आया, उन्हें आख्या जा जाके सरहंद का कुछ कर, सरहंद का जिसले करन आया तो उन्होंने बहुत अच्छा रिस्पांस मिलिया। रिस्पांस मिलने की वजह एक मेन वजह ऐसी कि उदों भी मुगलों चुकतियां का जिहड़ा सी टैक्सेशन सिस्टम इन्ना सख्त सी कि वाईवान किसान सारे तंग सन। जिमीदारा सी वो जिहड़ा पेजेंट सी किसान सी वो वांदा सी, लेकिन माल कोई होर लैके टुर जाता सी। सो उन्हें जिसले किया तो नाल धर्म का भी जो लगा तो फिर सरहंद भी उन्हें पुट छड़िया, तो उस वेले वो पहला बंदा जिन्हें फिर जोड़े टेनेंट सन जोड़े मुजारीन सन उत्थे दे उन्होंने उन्हें मलकीयत भी दी, कह लो मलकीयत तुसी वाहो तो अपना खाओ आके करके। सो तोड़ो तोड़ चलती चलती गल मैं अपनी गल नूं जरा के होर लै आना। अंग्रेज़ आ जाता है, अंग्रेज़ दे वेले भी फिर 1849 पंजाब ते कब्जा करता है अंग्रेज़, तो फिर उसदे बाद नाल ही एक कोका तहरीक चल जाती है, वो भी किसानां दी तहरीक सी, उसदे खिलाफ के जिहड़े टैक्स लाए गए, जिहड़ा जुल्म रियासतां करदियां ने। उतों जिसले तुसीं अगे निकलते हो तो फिर अगे आके पगड़ी संभाल जट्टा 1903 वाले आ जाते हैं। उस वेले उन्हें कहा जिम्मेदारां नाल वाईमाना नाल ज्यादती भी होंदी, उहदा कुछ करो, तो ये 1903 की कहते ने कि वो जी पगली संभाल जट्टा तहरीक सी वही असल तहरीक बाद की आज़ादी की तहरीक भी बन गई। मैं तहरीकी पिछोकड़ दसदा पिया ना, अगों चलद्या चलद्या जे असीं टुर जाइए हुण अज दियां औकड़ां ते आ जाइए, तोड़ो तोड़ ही किसान कोई ना किधरे उहदा
ਲੜਾਈ ਝਗੜਾ ਲੱਗਾ ਰਿਹਾ, ਜ਼ਮੀਨ ਨੂੰ ਤੇ ਉਹ ਵਾਹੁੰਦਾ ਰਿਹਾ, ਜ਼ਮੀਨ ਨੂੰ ਠੀਕ ਕਰਦਾ ਰਿਹਾ, ਸੱਪਾਂ ਦੀਆਂ ਸਿਰੀਆਂ ਉਹ ਕਹਿੰਦੇ ਨੇ ਨਾ ਸੱਪਾਂ ਮਿੱਧਦਾ ਰਿਹਾ, ਤੇ ਹਰ ਸ਼ਹਿਰ ਨੂੰ ਆਪਣੇ ਤੇ ਬਰਦਾਸ਼ਤ ਕਰਦਾ ਰਿਹਾ। ਲੇਕਿਨ ਦੂਜੇ ਪਾਸੋਂ ਰਿਆਸਤਾਂ ਵੀ ਉਹਨੂੰ ਪੂਰਾ ਨਿਚੋੜਨ ਦਾ ਹਿਸਾਬ ਕਰਦੀਆਂ ਰਹੀਆਂ। ਹੁਣ ਅੱਜ ਦੀਆਂ ਔਕੜਾਂ ਤੇ ਜੇ ਆ ਜਾਈਏ, ਮੈਂ ਛਾਲ ਮਾਰ ਕੇ ਤੇ ਅੱਗੇ ਆਉਣਾ ਵਾ ਕਿਉਂਕਿ ਦੂਜੇ ਦੋਸਤਾਂ ਦਾ ਵੀ ਵਕਤ ਹੋਵੇਗਾ। ਔਕੜਾਂ ਇਹ ਹੀ ਨੇ ਕਿ ਜਿਹੜੀ ਅਸੀਂ ਖਾਦ ਖਰੀਦਣ ਜਾਂਦੇ ਹਾਂ, ਇਸ ਪਾਸੇ ਦੀ ਮੈਂ ਗੱਲ ਕਰਨ ਲੱਗਾ, ਸਾਨੂੰ ਸਰਕਾਰੀ ਕੀ ਯਾਨੀ ਕਿ ਉਹ ਜਿਹੜਾ ਰੇਟ ਹੁੰਦਾ ਮੁਕਰਰ ਤੇ ਨਹੀਂ ਮਿਲਦੀ, ਬਲੈਕ ਮਿਲਦੀ ਏ, ਉਹਨੂੰ ਕੋਈ ਪੁੱਛਣ ਵਾਲਾ ਨਹੀਂ। ਇੰਜੀ ਹੈ ਜੀ, ਉਹਨੂੰ ਕੋਈ ਨਹੀਂ ਪੁੱਛਦਾ। ਬੀਜ ਲੈਣ ਜਾਂਦੇ ਆ, ਅਗਲੇ ਸਾਲ ਨਾਲੋਂ 10-20% ਮਹਿੰਗਾ ਹੁੰਦਾ ਹੈ, ਬਿਜਲੀ 20% ਮਹਿੰਗੀ ਹੁੰਦੀ ਹੈ, ਤੇਲ ਪੈਟਰੋਲ 20-25% ਮਹਿੰਗਾ ਹੁੰਦਾ ਹੈ। ਲੇਕਿਨ ਜਿਸ ਵੇਲੇ ਸਾਡੀ ਜਿਣਸ ਆਉਂਦੀ ਹੈ ਤੇ ਫਿਰ ਕੀ ਹੁੰਦਾ ਹੈ, ਆੜਤ ਵੀ ਜੁੜ ਜਾਂਦੀ ਹੈ ਔਰ ਸਰਕਾਰ ਵੀ ਜਿਹੜੀ ਹੈ ਲੈਣ ਤੋਂ ਇਨਕਾਰੀ ਹੋ ਜਾਂਦੀ ਹੈ। ਪਿਛਲੀ ਵਾਰ ਤੁਹਾਨੂੰ ਪਤਾ ਕੀ ਹੋਇਆ, ਅੱਜ ਤੋਂ 3 ਸਾਲ ਪਹਿਲੇ ਗੱਲ ਮੁਕਤਸਰ ਕਰਨਾ ਮੈਂ, 3 ਸਾਲ ਪਹਿਲੇ ਜਦੋਂ ਹੀਟ ਵੇਵ ਆਈ ਗਰਮੀ ਦੀ ਤੇ ਕਣਕਾਂ ਪਹਿਲੇ ਪੱਕ ਗਈਆਂ ਤੇ ਦਾਣਾ ਪੂਰਾ ਨਾ ਹੋਇਆ ਤੇ ਕਣਕਾਂ ਨਹੀਂ ਸਨ ਹੁੰਦੀਆਂ ਪਈਆਂ, ਬਿਲਕੁਲ ਉਹਨਾਂ ਕਣਕਾਂ ਲਈ ਰੇਟ ਵੱਧ ਗਿਆ, ਸਰਕਾਰੀ ਰੇਟ ਤੋਂ ਵੱਧ ਗਵਰਨਮੈਂਟ ਉਦੋਂ ਲੈਂਦੀ ਸੀ। ਤੇ ਫਿਰ ਕੀ ਹੋਇਆ, ਉਹ ਜਿਹੜੇ ਤਹਿਸੀਲਦਾਰ ਨੇ, ਜਿਹੜੇ ਪੁਲਿਸ ਵਾਲੇ ਨੇ, ਉਹਨਾਂ ਜਿਹੜੇ ਥਾਣੇਦਾਰ ਨੇ, ਇਹਨਾਂ ਸਾਰਿਆਂ ਨੇ ਜੱਟਾਂ ਦੇ ਜ਼ਿਮੀਂਦਾਰਾਂ ਦੇ ਭੜੋਲੇ ਵੀ ਜਾ ਕੇ ਫਰੋਲੇ ਕਿ ਕਣਕ ਅਸਾਂ ਲੈਣੀ ਹੈ ਸਰਕਾਰੀ ਰੇਟ ਤੇ, ਕਿਉਂਕਿ ਬਾਹਰ ਦਾ ਰੇਟ ਜ਼ਿਆਦਾ ਸੀ। ਤੇ ਇਸ ਸਾਲ ਕੀ ਹੋਇਆ, ਜਿਹੜਾ ਪਿਛਲਾ ਸਾਲ ਲੰਘਿਆ ਕਣਕ ਦੇ ਨਾਲ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵਾਈ ਵਨ ਹੈ ਕਿ ਨਹੀਂ ਆਇਆ। ਸ਼ਹਿਰਾਂ 'ਚ ਬੈਠਿਆਂ ਨੂੰ ਕਈ ਵਾਰੀ ਗੱਲ ਦੀ ਸਮਝ ਨਹੀਂ ਆਉਂਦੀ। ਮੈਂ ਅੱਗੇ ਮਖੌਲ ਨਾਲ ਕਹਿੰਦਾ ਹੁੰਦਾ ਕਿ ਜਦੋਂ ਵਿਸਾਖ ਚੜ੍ਹਦਾ ਹੈ ਤੇ ਧੁੱਪ ਪੈਂਦੀ ਹੈ, ਕਣਕਾਂ ਪੱਕੀਆਂ ਹੁੰਦੀਆਂ ਨੇ, ਤੇ ਉੱਥੋਂ ਹਰ ਜ਼ਿਮੀਂਦਾਰ ਚਾਹੁੰਦਾ ਹੈ ਕਿ ਤੋੜੋ ਤੋੜ ਅਸਲੇ ਬਾਰਿਸ਼ ਨਾ ਹੋਵੇ, ਸੋਨੇ ਦੀ ਕਣੀ ਵੀ ਨਾ ਪਵੇ। ਤੇ ਸ਼ਹਿਰ 'ਚ ਕਦੀ ਆਓ ਤੇ ਮੌਲਵੀ ਕਹਿ ਰਿਹਾ ਹੁੰਦਾ ਗਰਮੀ ਬੜੀ ਏ, ਅੱਲਾ ਮੀਆਂ ਬਾਰਿਸ਼ ਬਰਸਾ। ਉਹ ਸਮਝਦੇ ਨਹੀਂ। ਸ਼ਹਿਰ ਵਾਲਿਆਂ ਨੂੰ ਇਹ ਗੱਲ ਸਮਝਾਉਣ ਲਈ ਕਿ ਇਹ ਸਾਰੀ ਜਿਸ ਵੇਲੇ ਉਹ ਕਣਕ ਦੀ ਵਾਰੀ ਆਈ ਵੇਚਣ ਦੀ, ਤੇ ਪਤਾ ਲੱਗਾ ਜੀ 3.5 ਮਿਲੀਅਨ ਟਨ ਬਾਹਰੋਂ ਇੰਪੋਰਟ ਕਰ ਲਈ ਗਈ ਹੈ। ਹੈਲੋ, ਨਹੀਂ ਆਵਾਜ਼ ਨਹੀਂ ਆ ਰਹੀ, ਆ ਗਈ ਜੀ। ਤੇ ਜਿਹੜੀ ਕਿਸਾਨ ਦੀ ਕਣਕ ਸੀ ਉਹ ਰੁਲ ਗਈ। 3900 ਰੁਪਇਆ ਸਰਕਾਰੀ ਰੇਟ ਸੀ, ਸਰਕਾਰ ਨੇ ਲਿਆ ਨਾ ਤੇ 2300-2500 ਤੇ ਰੋ ਪਿੱਟ ਕੇ ਜ਼ਿਮੀਂਦਾਰ ਨੇ ਵੇਚੀ ਤੇ ਉਹਦਾ ਗੁਜ਼ਾਰਾ ਨਹੀਂ ਹੋਇਆ। ਐਤਕੀ ਹੁਣ ਜਿਸ ਵੇਲੇ ਇਹ ਆਈਏ ਮੂੰਜੀ ਦੀ ਫਸਲ ਆਈਏ, ਹਰ ਸ਼ੈ ਮਹਿੰਗੀ, 20% ਬਿਜਲੀ ਤੇਲ ਪਾਣੀ ਹਰ ਸ਼ੈ ਮਹਿੰਗੀ। ਲੇਕਿਨ ਜਿਸ ਵੇਲੇ ਵੇਚਣ ਗਏ ਤੇ ਪਤਾ ਲੱਗਾ ਕਿ ਪਿਛਲੇ ਸਾਲ ਨਾਲੋਂ ਚਾਵਲ ਸੁਪਰ ਜਿਹੜਾ ਸੀ 4500 ਵਾਲਾ 4000 ਤੇ ਵਿਕਿਆ, 3700 ਵਾਲੇ 1509 ਜਿਹੜਾ ਸੀ 5-700 ਰੁਪਏ ਮਨ ਕਟਾ ਕੇ ਲਿਆ। ਇਹ ਮੰਡੀ ਮਾਫੀਆ ਸੀ ਜੀ। ਸ਼ੁਕਰੀਆ ਰਾਜ ਸਾਹਿਬ ਟਾਈਮ ਥੋੜਾ ਹੈ ਤੇ ਇੱਕ ਨਾ ਸਾਡਾ ਸੈਸ਼ਨ ਉਸ ਟਾਈਮ ਤੇ ਆ ਗਿਆ ਜਿਸ ਟਾਈਮ ਰੋਟੀ ਖੁੱਲਦੀ ਹੈ। ਸੋ ਸਾਡੀ ਆਵਾਮ ਨੇ ਹਮੇਸ਼ਾ ਰੋਟੀ ਨੂੰ ਅੱਗੇ ਰੱਖਿਆ। ਇਹ ਜਿਹੜੇ ਬੈਠੇ ਨੇ ਇਹਨਾਂ ਦੀ ਮਿਹਰਬਾਨੀ, ਬਾਕੀ ਸਾਰੇ ਉਧਰ ਚਲੇ ਗਏ ਨੇ। ਅਮਰ ਹਯਾਤ ਭੰਡਾਰਾ ਸਾਹਿਬ, ਤੁਸੀਂ ਕਲਾਈਮੇਟ ਐਕਟਿਵਿਸਟ ਵੀ ਹੋ। ਪੰਜਾਬ ਦੇ ਵਿੱਚ ਕੋਈ ਪਿਛਲੇ 3-4 ਸਾਲਾਂ ਤੋਂ ਸਮੋਗ ਦੇ ਹਵਾਲੇ ਨਾਲ ਵੀ ਇੱਕ ਨਾ ਇਹਦੇ ਵਿੱਚ ਵੈਸੇ ਤੇ ਸਰਕਾਰ ਆਪਣੇ ਤੇ ਕੋਈ ਗੱਲ ਵੀ ਨਹੀਂ ਲੈਂਦੀ, ਉਹ ਸਾਰੀ ਕਿਸਾਨ ਤੇ ਹੀ ਪੈ ਜਾਂਦੀ ਹੈ। ਤੇ ਇਸ ਸਮੋਗ ਦੇ ਹਵਾਲੇ ਨਾਲ ਵੀ ਕਿਸਾਨ ਨੂੰ ਜ਼ਿੰਮੇਦਾਰ ਠਹਿਰਾਇਆ ਜਾਂਦਾ ਹੈ। ਇਸ ਵਿੱਚ ਕਿਸ ਹੱਦ ਤੱਕ ਸਦਾਕਤ ਹੈ? ਔਰ ਨਾਲ ਹੀ ਮੈਂ ਦੂਸਰਾ ਸਵਾਲ ਕਰ ਦੇਵਾਂ, ਟਾਈਮ ਥੋੜਾ ਹੈ, ਕਿ ਇਹ ਸਾਰਾ ਕੁਝ ਜਿਹੜੀਆਂ ਔਕੜਾਂ ਦਸੀਆਂ ਨੇ ਰਾਜਾ ਸਾਹਿਬ ਨੇ, ਇਹਨਾਂ ਦਾ ਹੱਲ ਕੀ ਹੈ ਤੁਹਾਡੀ ਨਜ਼ਰ ਵਿੱਚ? ਕੀ ਫਰੇਮਵਰਕ ਹੋਣਾ ਚਾਹੀਦਾ ਹੈ ਔਰ ਉਹਦੇ 'ਚ ਕਿਸਾਨ ਦਾ ਕੀ ਹੋ ਸਕਦਾ ਹੈ ਕੰਟਰੀਬਿਊਸ਼ਨ? ਬਹੁਤ ਸ਼ੁਕਰੀਆ ਜੋਈਆ ਸਾਹਿਬ, ਸ਼ੁਕਰੀਆ। ਸਭ ਨੂੰ ਇੰਤਹਾਈ ਮਾਜ਼ਰਤ ਜੀ, ਥੋੜਾ ਜਿਹਾ ਲੇਟ ਤੇ ਹੋ ਹੀ ਰਿਹਾ, ਬਟ ਖੈਰ ਐਨੀਵੇਜ਼ ਮੈਂ ਬਹੁਤ ਸ਼ੁਕਰੀਆ ਅਦਾ ਕਰਨਾ ਆਰਗੇਨਾਈਜ਼ਰਸ ਦਾ, ਉਹਨਾਂ ਨੇ ਬੁਲਾਇਆ। ਔਰ ਸ਼ੁਕਰੀਆ ਉਹਨਾਂ ਦਾ ਵੀ ਜਿਹੜੇ ਸਾਥੀ ਸਾਡੇ ਬਾਰਡਰ ਪਾਰ ਤੋਂ ਪੰਜਾਬ ਤੋਂ ਤਸ਼ਰੀਫ ਲਿਆਏ ਨੇ, ਉਹਨਾਂ ਨੂੰ ਵੈਲਕਮ। ਵੈਸੇ ਹਾਲ 'ਚ ਥੋੜ੍ਹਾ ਹੀ ਰਹਿ ਗਏ ਨੇ, ਟਾਈਮ ਫਰੇਮ ਤੋਂ ਨਜ਼ਰ ਆ ਰਿਹਾ। ਬਟ ਤੁਸੀਂ ਜਿਹੜਾ ਸਵਾਲ ਕੀਤਾ ਹੈ ਉਹ
ਡਾਇਰੈਕਟਿਆ ਦੇ ਲੈ ਆਇਓ ਸਾਡੇ ਪੈਨਲ ਦੇ ਟਾਈਟਲ ਨਾਲ ਵੀ ਕਿ ਸਰਕਾਰਾਂ ਦਾ ਵਰਤਾਰਾ। ਵੇਖੋ, ਅਗਰ ਤੁਸੀਂ ਚੈਲੰਜਸ ਦੀ ਗੱਲ ਕਰੋ ਨਾ ਕਿ ਜ਼ਰਾਅਤ ਨੂੰ ਅੱਜ ਦੀ ਨੂੰ ਕੀ ਮਸਾਇਲ ਨੇ, ਤਾਂ ਉਹਦੇ ਵਿੱਚ ਬਹੁਤ ਸਾਰੇ ਮਸਲਿਆਂ ਦੇ ਵਿੱਚ ਇੱਕ ਵੱਡਾ ਮਸਲਾ ਮੌਸਮੀਆਤੀ ਤਬਦੀਲੀ ਦਾ ਵੀ ਹੈ। ਅਸੀਂ ਗੱਲ ਕਰਦੇ ਹਾਂ ਕਿ ਖਾਦ ਮਹਿੰਗੀ ਹੋ ਗਈ, ਬੀ ਮਹਿੰਗਾ ਹੋ ਗਿਆ, ਬਿਜਲੀ ਮਹਿੰਗੀ ਹੋ ਗਈ, ਔਰ ਗੱਲ ਆ ਕੇ ਮੁੱਕ ਜਾਂਦੀ ਹੈ ਕਿ ਸਰਕਾਰਾਂ ਦਾ ਵਰਤਾਰਾ ਕੀ ਹੈ। ਸਹੀ, ਸਾਨੂੰ ਆਪ ਵੱਲ ਵੀ ਵੇਖਣਾ ਚਾਹੀਦਾ ਹੈ ਕਿ ਸਾਡਾ ਵਰਤਾਰਾ ਕੀ ਹੈ। ਬੜੀ ਸੋਹਣੀ ਗੱਲ। ਆਪਣੇ ਆਪ ਨਾਲ, ਆਪਣੀ ਧਰਤੀ ਨਾਲ, ਮਿੱਟੀ ਨਾਲ, ਪਿੰਡ ਨਾਲ, ਤੇ ਫਿਰ ਵਾਕਈ ਸਰਕਾਰ ਨਾਲ। ਸਰਕਾਰ ਨੇ ਸਾਡੇ ਨਾਲ ਬਾਅਦ 'ਚ ਵਰਤਣਾ ਹੁੰਦਾ ਹੈ, ਅਸੀਂ ਪਹਿਲੇ ਸਰਕਾਰ ਨਾਲ ਵਰਤਣਾ ਹੁੰਦਾ ਹੈ ਤੇ ਫਿਰ ਸਾਰੀ ਆਵਾਮ ਨਾਲ ਵਰਤਣਾ ਹੁੰਦਾ ਹੈ। ਮੌਸਮੀਆਤੀ ਤਬਦੀਲੀ ਸਿਰਫ ਇੱਕ ਮਸਲਾ ਹੈਗਾ ਜਿਹਦੇ ਉੱਤੇ ਅਗਰ ਗੱਲ ਕਰੀਏ ਤੇ ਬਹੁਤ ਲੰਬੀ ਹੋ ਸਕਦੀ ਹੈ, ਲੇਕਿਨ ਮੋਡਰੇਟਰ ਦੀ ਜੌਬ ਬੜੀ ਅਹਿਮ ਹੁੰਦੀ ਹੈ। ਸੋ ਤੁਸੀਂ ਸਾਨੂੰ ਕਿਹਾ ਗਿਆ ਕਿ 3 ਵਜੇ ਟਾਈਮ ਨੋਟ ਕਰ ਲੈਣਾ, ਜਦੋਂ 5 ਮਿੰਟ ਹੋਣ ਤਾਂ ਮੈਨੂੰ ਟੋਕ ਦੇਣਾ। ਜੀ ਸਰ, ਓਕੇ, ਇਹ ਤੁਹਾਡਾ ਕੰਮ ਹੈ। ਜੀ ਜੀ ਜੀ, ਕਿਉਂਕਿ ਸਪੀਕਰ ਨੂੰ ਫਲੋ 'ਚ ਪਤਾ ਨਹੀਂ ਲੱਗਦਾ। 9 ਮਿੰਟ ਆਪਣੇ ਕੋਲ ਮਜ਼ੀਦ ਹਨ ਸਰ ਪੂਰੇ ਸੈਸ਼ਨ ਵਾਸਤੇ। ਜੀ ਸਰ, ਚਲੋ ਮੈਂ ਸਰ 5 ਮਿੰਟ ਹੀ ਹਾਂ। ਤੇ ਮਸਲਾ ਇਹ ਹੈ ਕਿ ਮੈਂ ਬਹੁਤ ਸਾਰੇ ਹਾਲ 'ਚ ਦੋਸਤ ਜਿਹੜੇ ਨੇ ਮੇਰੇ ਤਰ੍ਹਾਂ ਬਗੈਰ ਜੈਕਟ ਤੋਂ, ਬਗੈਰ ਸਵੈਟਰ ਤੋਂ ਬੈਠੇ ਹੋਏ ਨੇ, ਔਰ ਨਵੰਬਰ ਤਕਰੀਬਨ ਮੁੱਕ ਚੱਲਿਆ। ਇਹ ਸ਼ਾਇਦ ਮੇਰੀ ਜ਼ਿੰਦਗੀ ਦਾ ਤਾਂ ਪਹਿਲਾ ਨਵੰਬਰ ਹੈ ਕਿ ਮੈਂ ਇੰਨੀ ਮਾਹੌਲ 'ਚ ਗਰਮੀ ਵੇਖ ਰਿਹਾ। ਇਹਦੇ ਤੋਂ ਇੱਕ ਗੱਲ ਤੇ ਸਾਬਿਤ ਹੁੰਦੀ ਹੈ ਕਿ ਮੌਸਮੀਆਤੀ ਤਬਦੀਲੀ ਵਾਕਈ ਹੋ ਰਹੀ ਹੈ। ਔਰ ਹੋ ਕਿੱਦੋਂ ਰਹੀ ਹੈ? ਇਹਦੇ ਵਿੱਚ ਸ਼ਾਇਦ ਕੁਦਰਤ ਦਾ ਘੱਟ ਕਿਰਦਾਰ ਹੈ, ਅਗੇਨ ਸਾਡੇ ਵਰਤਾਰੇ ਦਾ ਜ਼ਿਆਦਾ ਕਿਰਦਾਰ ਹੈ। ਅਸੀਂ ਦੁਨੀਆ ਦੀ, ਅਗਰ ਮੈਂ ਲੋਕਲ ਬਾਤ 'ਚ ਗੱਲ ਕਰਨਾ, ਇੰਟਰਨੈਸ਼ਨਲ ਅਗਰ ਗੱਲ ਇੱਕ ਕਰਾਂ, ਤੇ ਪਿਛਲੇ 124 ਸਾਲ ਬੜੇ ਅਹਿਮ ਸਨ ਇਨਸਾਨੀ ਤਾਰੀਖ ਦੇ। ਜਿਹੜੇ ਸਾਡੇ ਦੋਸਤ ਚੜ੍ਹਦੇ ਪੰਜਾਬ ਤੋਂ ਆਏ ਨੇ, ਉਹ ਚੂੰਕਿ ਇੰਟਰਨੈਸ਼ਨਲ ਕਮਿਊਨਿਟੀ 'ਚ ਨੇ, ਉਹਨਾਂ ਨੂੰ ਜ਼ਿਆਦਾ ਬਿਹਤਰ ਪਤਾ ਹੈ, ਸਾਨੂੰ ਵੀ ਪਤਾ ਹੈ। ਇਹਨਾਂ 124 ਸਾਲਾਂ ਦੇ ਵਿੱਚ ਅਸੀਂ ਢੱਗਿਆਂ, ਬਲਦਾਂ ਤੇ ਵਾਹੀਆਂ ਕਰਦਿਆਂ ਅੱਜ ਡਰੋਨ ਤੇ ਡਰਾਈਵਰਲੈਸ ਟਰੈਕਟਰ ਨੂੰ ਵੀ ਵਗਦਿਆਂ ਵੇਖਦੇ ਪਏ ਹਾਂ। ਜੀ ਜੀ ਬਿਲਕੁਲ। ਮੇਰੇ ਮੋਬਾਈਲ 'ਚ ਅੱਜ ਵੀ, ਹੁਣ ਵੀ ਅਗਰ ਮੈਂ ਚਾਹਾਂ ਤੇ ਮੇਰੇ ਇੱਕ ਕਿੱਲੇ ਦੇ ਇੱਕ ਪਿਕਸਲ ਦੀ ਡਿਟੇਲ ਆ ਰਹੀ ਹੋਏਗੀ ਕਿ ਕਿਹੜੀ ਥਾਂ ਤੇ ਪਾਣੀ ਲੱਗਦਾ ਹੈ, ਕਿਹੜੀ ਥਾਂ ਤੇ ਮਿੱਟੀ ਸੁੱਕੀ ਹੈ, ਕਿਹੜੀ ਥਾਂ ਤੇ ਕੀ ਕਰਨਾ ਹੈ। ਇਹ ਉਹ ਜਿੱਦਤ ਹੈ ਜਿਹੜੀ 124 ਸਾਲ ਪਹਿਲੇ ਨਹੀਂ ਸੀ। ਕੁਝ ਸਾਇੰਸਦਾਨਾਂ ਦਾ ਖਿਆਲ ਹੈ, ਮੈਨੂੰ ਨਹੀਂ ਪਤਾ ਕਿੰਨੀ ਤੱਕ ਦਰੁਸਤ ਹੈ ਗੱਲ, ਬਈ ਪਿਛਲੇ 124 ਸਾਲਾਂ 'ਚ ਜਿਹੜਾ ਪਿਛਲਾ ਨੋਨ ਇਨਫੋਰਮੇਸ਼ਨ ਸੀ, ਨੌਲੇਜ ਸੀ, ਇਲਮ ਸੀ, ਉਹ ਇਹਨਾਂ 124 ਸਾਲਾਂ 'ਚ ਡਬਲ ਹੋ ਗਿਆ। ਜਿਹੜਾ ਫਰਜ਼ ਕਰੋ ਅਗਰ 1 ਸੀ, ਉਹ ਜ਼ਰਬ 1 ਕਰਕੇ 2 ਹੋ ਗਿਆ, ਜਾਂ ਜਮਾ 1 ਕਰਕੇ 2 ਹੋ ਗਿਆ। ਲੇਕਿਨ ਇਹਨਾਂ 124 ਸਾਲਾਂ 'ਚ ਅਸੀਂ ਹੋਰ ਵੀ ਬੜਾ ਕੰਮ ਕੀਤਾ, ਜਿਹੜਾ ਮੈਂ ਵਰਤਾਰੇ ਦੀ ਗੱਲ ਕਰਦਾ ਪਿਆ ਕਿ ਸਾਡਾ ਵਰਤਾਰਾ ਕੀ ਸੀ। ਅਸੀਂ ਗਾਰਜੀਅਨ, ਇੱਕ ਬਹੁਤ ਨਾਮਵਰ ਔਰ ਮੁਸਤਨਦ ਇੱਕ ਜਰੀਦਾ ਹੈ, ਉਹਦੀ ਇੱਕ ਰਿਪੋਰਟ ਸੀ ਅੱਜ ਤੋਂ ਕੁਝ 4-5 ਸਾਲ ਪਹਿਲੇ, ਜੀ ਜੀ ਸਰ, ਕਿ ਜਿਹੜੀ ਗੈਰ ਬਰਫੀਲੀ ਸਤਹ ਹੈ ਇਸ ਦੁਨੀਆ ਦੀ, ਅਸੀਂ 72% ਉਹਨੂੰ ਜ਼ਾਇਆ ਕਰ ਦਿੱਤਾ ਹੈ। ਐਕਸਪਲੋਇਟ ਲਫ਼ਜ਼ ਅੰਗਰੇਜ਼ੀ 'ਚ ਇਸਤੇਮਾਲ ਕੀਤਾ ਗਿਆ ਹੈ, ਪੰਜਾਬੀ ਉਰਦੂ 'ਚ ਮੈਨੂੰ ਨਹੀਂ ਪਤਾ ਕੀ ਹੋਏਗਾ। ਲੇਕਿਨ ਉਹ ਜਿਹੜੀ 72% ਅਸੀਂ ਨੌਨ ਆਈਸ ਸਰਫੇਸ ਸੀ, ਉਹਨੂੰ ਆਪਣੀ ਰੋਟੀ, ਆਪਣੇ ਕੱਪੜੇ, ਆਪਣੇ ਜਾਨਵਰਾਂ ਵਾਸਤੇ ਉਖਾੜ ਤੇ ਉੱਥੇ ਵਾਹੀ ਵਾਣੀ ਕਰ ਲਈ, ਔਰ ਅਸੀਂ ਅੱਗੇ ਨਿਕਲਦੇ ਚਲੇ ਗਏ। ਅਸੀਂ ਪੋਪੂਲੇਸ਼ਨ ਤੇ ਧਿਆਨ ਨਹੀਂ ਰੱਖਿਆ, ਅਸੀਂ ਮਸ਼ੀਨਰੀ ਤੇ ਧਿਆਨ ਨਹੀਂ ਰੱਖਿਆ। ਸਸਟੇਨੇਬਲ ਬੜਾ ਕਾਮਨ ਲਫ਼ਜ਼ ਹੈ, ਅੱਜ ਕੱਲ੍ਹ ਬਜ਼ਵਰਡ ਬਣਿਆ ਹੋਇਆ। ਅਸੀਂ ਪਾਏਦਾਰ ਤਰੱਕੀ ਦਾ ਜ਼ੇਨ 'ਚ ਨਹੀਂ ਰੱਖਿਆ। ਅਸੀਂ ਆਪਣੇ ਜਾਨਵਰਾਂ ਤੇ ਆਪਣੀ ਖੁਰਾਕ ਵਾਸਤੇ ਉਹ ਜਿਹੜੀ 72% ਸਰਫੇਸ ਸੀ, ਉਹ ਇਸਤੇਮਾਲ ਕਰ ਰਹੀ। ਹੁਣ ਸਾਡੀ ਇਸ ਨਸਲ ਤੇ ਔਰ ਸਾਡੇ ਤੋਂ ਆਉਣ ਵਾਲੀ ਨਸਲ ਤੇ ਜ਼ਿਆਦਾ ਅਹਿਮ ਜ਼ਿੰਮੇਦਾਰੀ ਹੈ, ਕਿਉਂਕਿ ਪਿਛਾਂ ਸਿਰਫ ਉਹ 28% ਬਚਦਾ ਹੈ, ਜਿੱਦੇ ਤੇ ਪਤਾ ਨਹੀਂ ਅੱਗੇ ਕਿੰਨੀਆਂ ਨਸਲਾਂ ਆਉਣੀਆਂ ਨੇ, ਕੀ ਹੋਣਾ ਹੈ। ਇਹ ਜੇ ਮੌਸਮੀਆਤੀ ਤਬਦੀਲੀ ਤੇ ਸਾਡੇ ਵਰਤਾਰੇ। ਸਮੌਗ ਦੀ ਗੱਲ ਤੁਸੀਂ ਕੀਤੀ, ਵੇਖੋ ਸਮੌਗ ਨੇ ਜਾਂ 에ਅਰ ਪੋਲੂਸ਼ਨ ਨੇ ਪਾਕਿਸਤਾਨ ਔਰ ਹਿੰਦੁਸਤਾਨ ਦੇ ਵਿੱਚ, ਹਿੰਦੁਸਤਾਨ ਦਾ ਤਾਂ ਮੈਨੂੰ ਨਹੀਂ ਪਤਾ, ਸ਼ਾਇਦ ਪਾਕਿਸਤਾਨ 'ਚ ਉਦੋਂ ਜ਼ਿਆਦਾ ਫੇਮ ਔਰ ਜ਼ਿਆਦਾ ਉਹ ਡਿਸਕਸ਼ਨ ਦਾ ਮੌਜਬ ਬਣੀ ਤਾਂ ਜੋ 2017 ਵਿੱਚ ਲੈਂਸਟ ਕਮਿਸ਼ਨ ਦੀ ਰਿਪੋਰਟ ਆਈ, ਜਿਹਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਸਾਡੀ 에ਅਰ ਪੋਲੂਸ਼ਨ ਦੀ ਹਾਲਤ ਕੋਈ ਅੱਛੀ ਨਹੀਂ ਹੈ। ਉਸ ਤੋਂ ਬਾਅਦ ਖੈਰ ਗੱਲਾਂ ਹੁੰਦੀਆਂ ਰਹੀਆਂ। ਵੇਖੋ ਇੱਕ ਗੱਲ ਤਾਂ ਤੈਅ ਹੈ ਕਿ ਜ਼ਮੀਂਦਾਰ ਅੱਗ ਲਾਉਂਦਾ ਹੈ, ਮੈਂ ਕਦੇ ਵੀ ਰੈਜ਼ੀਡਿਊ ਜਾਂ ਆਪਣੀ ਜਿਹੜੀ ਵਾਹੀ ਹੈ ਉਹਨੂੰ ਸਾੜਨ ਦੇ ਹੱਕ 'ਚ ਨਹੀਂ ਰਿਹਾ। ਇਹਦੇ ਵਿੱਚ ਸ਼ਾਇਦ ਮੈਨੂੰ
ਗਵਰਨਮੈਂਟ ਤੋਂ ਸਖਤੀ ਤੋਂ ਜ਼ਿਆਦਾ ਆਪਣਾ ਅਹਿਸਾਸ ਜਿਹੜਾ ਹੈ ਉਹ ਬੜਾ ਜ਼ਰੂਰੀ ਹੈ। ਔਰ ਅਗਰ ਮੈਂ ਹੋਰ ਮਸਾਇਲ ਦੀ ਤਰਫ ਨਿਸ਼ਾਨਦੇਹੀ ਕਰਾਂ, ਮੇਰੇ ਖਿਆਲ 'ਚ ਕੋਈ 1 ਮਿੰਟ ਰਹਿ ਗਿਆ ਮੇਰੇ ਕੋਲ, ਤੇ ਉਹਦੇ ਵਿੱਚ ਸਾਡੇ ਜਿਹੜੇ ਅਹਿਮ ਮਸਲੇ ਨੇ ਪਾਕਿਸਤਾਨ ਦੇ ਪੰਜਾਬ ਦੇ ਵਿੱਚ, ਉਹਦੇ ਵਿੱਚ ਸਾਨੂੰ ਮਾਰਕੀਟ ਦੇ ਮਸਲੇ ਆਉਂਦੇ ਨੇ, ਸਾਨੂੰ ਜਿਹੜੀ ਸਾਡੀ ਕ੍ਰੌਪ ਪ੍ਰੋਡਕਟਿਵਿਟੀ ਹੈ ਉਹਦੇ ਮਸਲੇ ਆਉਂਦੇ ਨੇ, ਔਰ ਸਾਨੂੰ ਸਰਟਨਲੀ ਯਕੀਨਨ ਮੌਸਮੀਆਤੀ ਤਬਦੀਲੀ ਦੇ ਵੀ ਮਸਲੇ ਆਉਂਦੇ ਨੇ। ਜੀ ਭੰਡਾਰਾ ਸਾਹਿਬ ਸਰਕਾਰਾਂ ਦਾ ਸਰ ਫਾਈਨਲ ਕਰ ਰਿਹਾ, ਆਈ ਹੈਵ 1 ਮਿੰਟ, ਲੇਕਿਨ ਮੈਨੂੰ ਅਗਰ ਦੇ ਦਿਓ ਤੇ ਸਰ ਪਲੀਜ਼। ਸਰਕਾਰਾਂ ਦੇ ਮਸਲੇ ਦੀ ਤਰਫ ਵੇਖਾਂ ਤੇ ਮੈਂ ਸ਼ਾਇਦ ਰਹਿ ਨਹੀਂ ਸਕਦਾ ਕਰੰਟ ਗਵਰਨਮੈਂਟ ਦੀ ਇੱਕ ਗੱਲੋਂ ਤਾਰੀਫ ਕਰਦਿਆਂ ਕਿ ਦੇਖੋ ਮੈਂ ਖੁਦ ਥੋੜਾ ਜਿਹਾ ਕੁਝ ਕੰਟਰੀਬਿਊਟ ਕੀਤਾ ਉਸ ਜਗ੍ਹਾ ਦੇ ਉੱਪਰ। ਸਾਡੀ ਸੋਲਰਾਈਜੇਸ਼ਨ ਦੀ ਪਹਿਲੀ ਦਫਾ ਕੰਮ ਸ਼ੁਰੂ ਹੋਇਆ ਕਿ ਸਟੇਟ ਲੈਵਲ ਦੇ ਉੱਪਰ ਫੈਡਰਲ ਗਵਰਨਮੈਂਟ ਨੇ ਟਿਊਬਵੈਲ ਜਿਹੜੇ ਪੰਜਾਬ ਦੇ ਸੀ ਔਰ ਪਾਕਿਸਤਾਨ ਦੇ ਸੀ ਉਹਨਾਂ ਨੂੰ ਸੋਲਰ ਕਰਨ ਦੇ ਉੱਪਰ ਇੱਕ ਵਜ਼ੀਰਨ ਪਾਕਿਸਤਾਨ ਦੀ ਤਰਫੋਂ ਇੱਕ ਇਨੀਸ਼ੀਏਟਿਵ ਲਿਆ ਗਿਆ। ਜੀ ਜ਼ਬਰਦਸਤ। ਸੈਕੰਡ ਗੱਲ, ਮੈਂ ਇੱਕ ਪੰਜਾਬ ਗਵਰਨਮੈਂਟ, ਚੂੰਕਿ ਪੰਜਾਬੀ 'ਚ ਬੈਠੇ ਆ, ਪੰਜਾਬ ਗਵਰਨਮੈਂਟ ਦੀ ਇੱਕ ਵੇਖੋ ਹਰ ਬੰਦੇ ਨੂੰ ਇਖਤਲਾਫ ਹੋ ਸਕਦਾ, ਮੈਨੂੰ ਵੀ ਕੁਝ ਇਖਤਲਾਫ ਹੋਣਗੇ, ਲੇਕਿਨ ਪੋਜ਼ਿਟਿਵ ਗੱਲ ਮੈਂ ਜ਼ਰੂਰ ਕਰਾਂਗਾ। ਮੰਡੀਆਂ ਦੀ ਗੱਲ ਹੁੰਦੀ ਹੈ, ਮਾਰਕੀਟ ਦੀ ਗੱਲ ਹੁੰਦੀ ਹੈ, ਹਮੇਸ਼ਾ ਪ੍ਰੋਬਲਮ ਫਾਈਨਾਂਸ ਦਾ ਆਉਂਦਾ ਹੈ। ਔਰ ਕਿਸਾਨ ਕਾਰਡ ਇਹ ਸਿਰਫ ਕਿਸਾਨ ਕਾਰਡ ਨਹੀਂ ਹੈ, ਇੱਕ ਕ੍ਰੈਡਿਟ ਕਾਰਡ ਹੈਗਾ ਜੀ, ਔਰ ਜ਼ਿਮੀਂਦਾਰ ਨੂੰ ਕ੍ਰੈਡਿਟ ਕਾਰਡ ਕੋਈ ਬੈਂਕ ਨਹੀਂ ਦਿੰਦਾ, ਤੁਸੀਂ ਜਾ ਕੇ ਕਿਸੇ ਕੋਲ ਵੇਖ ਲਓ। ਦਿਸ ਇਜ਼ ਫਸਟ ਟਾਈਮ ਇਨ ਦ ਹਿਸਟਰੀ, ਪਹਿਲੀ ਵਾਰੀ ਤੁਹਾਨੂੰ ਇੱਕ ਮੰਡੀ ਦੇ ਵਿੱਚੋਂ ਸੌਖਾ ਕੀਤਾ ਜਾ ਰਿਹਾ ਹੈ। ਔਰ ਕ੍ਰੈਡਿਟ, ਮੈਂ ਇਹ ਨਾ ਸਮਝਣਾ ਕਿ ਮੈਂ ਸ਼ਾਇਦ ਹਕੂਮਤ ਦੀ ਨੁਮਾਇੰਦਗੀ ਕਰ ਰਿਹਾ ਇੱਥੇ, ਮੈਂ ਇੱਕ ਤੁਹਾਨੂੰ ਹਕੀਕਤ ਦੱਸ ਰਿਹਾ ਕਿ ਇਹ ਜ਼ਿੰਮੇਦਾਰ ਦੀ ਪ੍ਰੋਡਕਟਿਵਿਟੀ ਦੇ ਵਿੱਚ ਹਿੱਸਾ ਇਹਦਾ ਪਾਏਗਾ। ਔਰ ਜਦੋਂ ਤੁਸੀਂ ਲਿਖਣ ਪੜ੍ਹਨ ਕਰੋਗੇ ਆਪਣੀ ਵਾਈ ਦੀ ਕ੍ਰੌਪ ਦਾ, ਤੁਹਾਡੇ ਜਿਹੜੇ ਆਮ ਬੰਦੇ ਖਾਣ ਵਾਲੇ ਨੇ ਉਹਨਾਂ ਤੇ ਵੀ ਜ਼ਰੂਰ ਉਹਦਾ ਅਸਰ ਪਾਏਗਾ। ਬਹੁਤ ਸ਼ੁਕਰੀਆ, ਮੇਰਾ ਟਾਈਮ ਸਰ ਮੁਕੰਮਲ ਹੋ ਗਿਆ। ਥੈਂਕ ਯੂ ਸਾਹਿਬ, ਬਹੁਤ ਸ਼ੁਕਰੀਆ। ਅਸਲ ਟਾਈਮ ਦੀ ਕਮੀ ਹੈ ਤੇ ਵਰਨਾ ਤੁਹਾਡੀ ਬੜੀ ਅੱਛੀ ਡਿਸਕਸ਼ਨ ਸੀ ਖੁਸੂਸਨ ਸਮੋਗ ਦੇ ਹਵਾਲੇ ਨਾਲ, ਕਿਉਂਕਿ ਕਿਸਾਨ ਨੂੰ ਹੀ ਕਸੂਰਵਾਰ ਠਹਿਰਾਇਆ ਜਾਂਦਾ, ਲੇਕਿਨ ਤੁਸੀਂ ਬੜੀ ਸੋਹਣੀ ਗੱਲਬਾਤ ਕੀਤੀ, ਕਾਫੀ ਹੱਦ ਤੱਕ ਇਹ ਗੱਲ ਕਲੀਅਰ ਕਰ ਦਿੱਤੀ। ਉਸਾਮਾ ਰਾਮੇ ਸਾਹਿਬ, ਮਾਸ਼ਾਅੱਲਾ ਤੁਸੀਂ ਸੋਸ਼ਲ ਮੀਡੀਆ ਐਕਟਿਵਿਸਟ ਹੋ, ਪੰਜਾਬੀ ਦੇ ਹਵਾਲੇ ਨਾਲ, ਮੰਡੀ ਦੇ ਹਵਾਲੇ ਨਾਲ ਤੁਹਾਡਾ ਬੜਾ ਕੰਮ ਹੈ। ਇੱਕ ਤੇ 2 ਸਵਾਲ ਮੈਂ ਇਕੱਠੇ ਹੀ ਕਰਾਂਗਾ ਕਿ ਮੰਡੀ ਦੇ ਮਾਡਲ ਨੂੰ ਤੁਸੀਂ ਪੰਜਾਬ ਦੇ ਵਿੱਚ ਕਿਵੇਂ ਵੇਖਦੇ ਹੋ? ਇੱਕ ਗੱਲਾ ਮੰਡੀ ਹੈ ਜਾਂ ਸਬਜ਼ੀ ਮੰਡੀ ਹੈ? ਸਬਜ਼ੀ ਮੰਡੀ। ਹਾਂਜੀ। ਤੇ ਦੂਸਰਾ ਮੇਰਾ ਸਵਾਲ ਇਹ ਹੈ ਕਿ ਤੁਹਾਡੇ ਕੋਲ ਕਾਫੀ ਉਧਰ ਚੜ੍ਹਦੇ ਪੰਜਾਬ ਵੱਲੋਂ ਸਿੱਖ ਭਰਾ ਆਉਂਦੇ ਨੇ, ਉਹਨਾਂ ਦੀ ਕਿਸਾਨੀ ਔਰ ਸਾਡੀ ਕਿਸਾਨੀ ਦੇ ਵਿੱਚ ਸਾਫ਼ ਜ਼ਾਹਿਰ ਹੈ ਤੁਸੀਂ ਉਹਨਾਂ ਨਾਲ ਗੱਲਾਂ ਕਰਦੇ ਹੋਵੋਗੇ, ਕੀ ਤੁਸੀਂ ਐਕਸਪੀਰੀਅੰਸ ਕੀਤਾ ਹੈ ਕਿ ਉਧਰ ਕੀ ਬਿਹਤਰ ਹੋ ਰਿਹਾ ਹੈ ਜਾਂ ਇੱਧਰ ਬਿਹਤਰ ਹੈ, ਕੀ ਆਪਣੇ 'ਚ ਖਰਾਬੀ ਹੈ ਜਾਂ ਉਹਨਾਂ 'ਚ ਕੋਈ ਖਰਾਬੀ ਹੈ, ਦੱਸੋ ਪਲੀਜ਼। ਅਸਲਾਮ ਵਾਲੇਕੁਮ ਜੀ। ਸਭ ਤੋਂ ਪਹਿਲਾਂ ਮੈਂ ਪੰਜਾਬੀ ਵਿਚਾਰ ਤੇ ਪੰਜਾਬੀ ਲਹਿਰ ਵਾਲਿਆਂ ਦਾ ਸ਼ੁਕਰੀਆ ਅਦਾ ਕਰਦਾ ਜਿਨ੍ਹਾਂ ਨੇ ਸਾਨੂੰ ਅੱਜ ਇੱਥੇ ਬੁਲਾਇਆ, ਇਨਵਾਈਟ ਕੀਤਾ, ਇਸ ਸਟੇਜ ਤੇ ਬੈਠ ਕੇ ਬੋਲਣ ਦਾ ਮੌਕਾ ਦਿੱਤਾ। ਮੇਰਾ ਤਾਰੁਫ ਉਸਾਮਾ ਰਾਮੇ, ਫਰੂਟ ਮੰਡੀ ਚਿਸ਼ਤੀਆਂ ਤੋਂ ਮੈਂ ਬਿਲੋਂਗ ਕਰਦਾ। ਪੰਜਾਬੀ ਜ਼ੁਬਾਨ ਨੇ ਮੈਨੂੰ ਅੱਜ ਇੱਥੇ ਤੱਕ ਪਹੁੰਚਾਇਆ। ਮੈਂ ਖੁੱਲ੍ਹ ਕੇ ਪੰਜਾਬੀ ਬੋਲੀ, ਮਾਣ ਨਾਲ ਪੰਜਾਬੀ ਬੋਲੀ, ਫਖਰ ਨਾਲ ਪੰਜਾਬੀ ਬੋਲੀ। ਸੋਸ਼ਲ ਮੀਡੀਆ ਤੇ ਲੋਕ ਸੋਸ਼ਲ ਮੀਡੀਆ ਤੇ ਪੰਜਾਬੀ ਦੇ ਵਿੱਚ ਗੱਲ ਕਰਨਾ ਹੱਕਤ ਸਮਝਦੇ ਆ, ਪਰੇਸ਼ਾਨ ਹੁੰਦੇ ਆ। ਮੈਂ ਖੁੱਲ੍ਹ ਕੇ ਪੰਜਾਬੀ 'ਚ ਗੱਲ ਕੀਤੀ, ਜੋ ਕੁਛ ਵੀ ਮੈਂ ਦਿਖਾਇਆ ਪੰਜਾਬੀ ਦੇ ਵਿੱਚ ਗੱਲ ਕੀਤੀ, ਮੈਨੂੰ ਲੋਕਾਂ ਬੜੀ ਇੱਜ਼ਤ ਦਿੱਤੀ। ਪਹਿਲਾਂ ਮੇਰੇ ਸ਼ਹਿਰ 'ਚ ਇੱਜ਼ਤ ਮਿਲੀ, ਫਿਰ ਮੇਰੇ ਜ਼ਿਲ੍ਹੇ 'ਚੋਂ ਇੱਜ਼ਤ ਮਿਲੀ, ਫਿਰ ਪੰਜਾਬ 'ਚੋਂ ਇੱਜ਼ਤ ਮਿਲੀ, ਫਿਰ ਚੜ੍ਹਦੇ ਪੰਜਾਬ 'ਚੋਂ ਇੱਜ਼ਤ ਮਿਲੀ, ਫਿਰ ਸਮੁੰਦਰੋਂ ਪਾਰ ਇੱਜ਼ਤ ਮਿਲੀ, ਇੱਕ ਪੰਜਾਬੀ ਮਾਂ ਬੋਲੀ ਜ਼ੁਬਾਨ ਤੇ। ਇਹਦੇ ਬੋਲਾ ਕਿ ਮੈਂ ਜੰਮਿਆ ਵਿੱਚ ਪੰਜਾਬ ਦੇ, ਪੰਜਾਬੀ ਮੇਰੀ ਮਾਂ, ਕਿ ਮੈਂ ਜੰਮਿਆ ਵਿੱਚ ਪੰਜਾਬ ਦੇ, ਪੰਜਾਬੀ ਮੇਰੀ ਮਾਂ, ਮੈਨੂੰ ਗੁੜਤੀ ਦੇ ਕੇ ਦੱਸਿਆ ਪੰਜਾਬਣ ਮੇਰੀ ਮਾਂ, ਕਿ ਜਿਹੜੇ ਜਾਏ ਨੇ ਦੇਸ਼ ਪੰਜਾਬ ਦੇ, ਹਰ ਹਾਲ ਪੰਜਾਬੀ ਬੋਲਦੇ, ਮੈਂ ਆਪ ਪੰਜਾਬੀ ਬੋਲਦਾ ਤੇ ਮੇਰੇ ਬਾਲ ਪੰਜਾਬੀ ਬੋਲਦੇ। ਤੇ ਅੱਛਾ ਸਰ, ਸਵਾਲ ਵਾਲੇ ਆਵੇ ਜੇ ਪਲੀਜ਼ ਨਾ, ਟਾਈਮ ਮੇਰੇ ਕੋ ਮੰਡੀਆਂ ਦੇ ਮਾਡਲ ਨੂੰ ਮੈਂ ਇਸ ਤਰ੍ਹਾਂ ਦੇਖਦਾ। ਸਭ ਤੋਂ ਪਹਿਲਾਂ ਮੰਡੀਆਂ ਦੀ ਗੱਲ ਕਰਦੇ ਹਾਂ। ਮੇਰਾ ਫਾਰਮਿੰਗ ਹੈਗੀ ਫਰੂਟ ਦੀ। ਕਿਸਾਨੀ ਦੇ ਵਿੱਚ 2 ਤਰ੍ਹਾਂ ਦੀ ਇਕਸਾਮ ਹੈ, ਇੱਕ ਤਾਂ ਫਸਲ ਕਾਸ਼ਤ ਕਰਦੇ ਆ ਲੋਕ, ਮੈਂ ਫਰੂਟ ਦੀ ਫਾਰਮਿੰਗ ਕਰਦਾ, ਕਿੰਨੂ ਦਾ ਤੇ ਤਰਬੂਜ਼ ਦਾ ਸਪੈਸ਼ਲਿਸਟ। ਆਪਣਾ ਵੱਡੇ ਲੈਵਲ ਤੇ ਤਰਬੂਜ਼ ਦੀ, ਕਿੰਨੂ ਦੀ ਕਾਸ਼ਤ ਕਰੀਦੀ ਆ। 3-4 ਸਾਲ ਤੋਂ ਆਪਣੇ ਮੁਲਕ ਪਾਕਿਸਤਾਨ ਦੇ ਵਿੱਚ, ਖਾਸ ਪੰਜਾਬ ਦੇ ਵਿੱਚ, ਸਭ ਤੋਂ ਪਹਿਲੀ ਚੀਜ਼ ਆ ਇਨਸਾਨ ਵਾਸਤੇ, ਜ਼ਿੰਦਾ ਰਹਿਣ ਵਾਸਤੇ ਰੋਟੀ। ਫਰੂਟ ਜਾਂ ਉਸ ਤੋਂ ਬਾਅਦ ਆਉਂਦਾ ਸਾਰਾ ਕੁਝ, ਰੋਟੀ ਤੋਂ ਬਾਅਦ ਆਉਂਦਾ। ਆਵਾਮ ਰੋਟੀ ਪੂਰੀ ਕਰਨ ਦੇ ਚੱਕਰ 'ਚ ਆ ਤੇ ਫਰੂਟ ਖਾਣਾ ਜਾਂ ਆਪਣੇ ਮੁਲਕ ਦੇ ਵਿੱਚ ਫਰੂਟ ਦੀ ਕਾਸ਼ਤ ਕਰਕੇ ਉਹਦੇ ਤੋਂ ਇੱਕ ਮੁਨਾਫਾ ਕਮਾਉਣਾ ਬਹੁਤ ਪਿੱਛੇ ਚਲੇ ਗਈ ਇਹ ਗੱਲ। ਅਗਰ ਇੰਡੀਆ ਦੇ ਬਾਰਡਰ ਖੁੱਲ ਜਾਣ,
ਮੇਰੀਆਂ ਸਰਕਾਰਾਂ ਤੋਂ ਅਪੀਲ ਹੈ, ਇਸ ਪਲੇਟਫਾਰਮ ਤੇ ਬੈਠ ਕੇ ਮੈਂ ਇੱਕ ਹੀ ਅਪੀਲ ਕਰਨਾ ਚਾਹੁੰਦਾ, ਜਿੱਦਾਂ ਪਹਿਲਾਂ ਇੰਡੀਆ ਦੇ ਬਾਰਡਰ ਖੁੱਲੇ ਸੀ, ਉਧਰੋਂ ਚੀਜ਼ਾਂ ਆਉਂਦੀਆਂ ਸੀ, ਇਧਰੋਂ ਚੀਜ਼ਾਂ ਜਾਂਦੀਆਂ ਸੀ। ਜ਼ਬਰਦਸਤ ਟ੍ਰੇਡ ਹੋਣੀ ਚਾਹੀਦੀ। ਹਾਂ, ਟ੍ਰੇਡ ਹੋਣੀ ਚਾਹੀਦੀ ਆ। ਅੱਗੇ ਵੀ ਹਜ਼ਰਾਤ ਗੱਲ ਕਰਕੇ ਗਏ ਕਿ ਟ੍ਰੇਡ ਬੰਦ ਆ, ਬਾਕੀ ਸਾਰੀ ਦੁਨੀਆ 'ਚ ਟ੍ਰੇਡ ਨਹੀਂ ਬੰਦ ਹੁੰਦੀ, ਜੋ ਵੀ ਨੌਈਅਤ ਆ ਜਾਵੇ, ਲੇਕਿਨ ਪਾਕਿਸਤਾਨ ਦੀ ਤੇ ਇੰਡੀਆ ਦੀ ਟ੍ਰੇਡ ਬੰਦ ਕੀਤੀ ਆ। ਇਹਦੀ ਤੇ ਜ਼ੇਰੇ ਗੌਰ ਕੀਤਾ ਜਾਵੇ। ਹਕੂਮਤ ਪੰਜਾਬ ਨੂੰ ਮੇਰੀ ਅਪੀਲ ਆ, ਫਿਰ ਬਿਹਤਰ ਹੋ ਸਕਦਾ ਮੰਡੀਆਂ ਦਾ ਨਿਜ਼ਾਮ। ਦੂਸਰੇ ਨੰਬਰ ਤੇ ਭਾਈ ਤੁਸੀਂ ਗੱਲ ਕੀਤੀ ਕਿ ਚੜ੍ਹਦੇ ਪੰਜਾਬ ਤੋਂ ਜਿਹੜੇ ਦੋਸਤ ਅਹਿਬਾਬ ਆਉਂਦੇ ਆ, ਉਹ ਮੁਹੱਬਤ ਦੀ ਗੱਲ ਆ, ਮੁਹੱਬਤ ਵਧਾਉਣ ਆਏ ਬੈਠੇ ਆ। ਹੁਣ ਵੀ ਗਾਂ ਪਹਿਲਾਂ ਸੋਸ਼ਲ ਮੀਡੀਆ ਦਾ ਸ਼ੁਕਰੀਆ ਅਦਾ ਕਰਦੇ ਆ, ਜਿਸ ਨੇ ਬਹੁਤ ਸਾਰੇ ਲੋਕਾਂ ਦੇ ਜ਼ਿਹਨ 'ਚ ਜਿਹੜੀਆਂ ਗਲਤ ਫਹਿਮੀਆਂ ਸੀ ਉਹ ਦੂਰ ਕੀਤੀਆਂ। ਆਸਤਾ ਆਸਤਾ ਹੁਣ ਇਹ ਕੱਲੀ ਅੱਗੇ ਵੀਡੀਓ ਤੱਕ ਗੱਲ ਸੀ, ਹੁਣ ਮੁਲਾਕਾਤਾਂ ਹੋਣ ਲੱਗ ਪਈਆਂ। ਮੁਕਾਫਾਤ ਤੋਂ ਪਹਿਲੇ ਮੁਲਾਕਾਤ, ਜਦੋਂ ਮੁਲਾਕਾਤ ਹੋਣ ਲੱਗ ਪਵੇ ਫਿਰ ਗੱਲ ਵੱਧ ਜਾਂਦੀ ਆ। ਇਨਸ਼ਾਅੱਲਾ ਤਾਲਾ ਚੜ੍ਹਦੇ ਪੰਜਾਬ ਦੇ ਜਿਹੜੇ ਦੋਸਤ ਅਹਿਬਾਬ ਇੱਧਰ ਆਉਂਦੇ ਆ, ਉਹ ਬਹੁਤ ਅੱਛਾ ਔਰ ਉਧਰ ਜਾ ਕੇ ਸਾਡੇ ਬਾਰੇ ਦੱਸਦੇ ਆ, ਮੈਸੇਜ ਦਿੰਦੇ ਆ, ਮੁਹੱਬਤ ਵੱਧਦੀ ਆ। ਆਸਤਾ ਆਸਤਾ ਇਹਨੂੰ ਵਧਾਵਾਂਗੇ, ਅੱਡੀਆਂ ਚੁੱਕ ਕੇ ਜ਼ੋਰ ਲਾਵਾਂਗੇ ਇਸ ਕੰਮ ਵਾਸਤੇ। ਤੇ ਟਾਈਮ ਥੋੜਾ ਜੀ, ਮੈਂ ਆਪਣੀਆਂ ਜਿਹੜੀਆਂ ਦੋ ਗੱਲਾਂ ਦੱਸਦੀਆਂ, ਸਾਹਿਬ ਤੁਸੀਂ ਸਮਝ ਗਏ ਹੋਵੋਗੇ। ਕਿਸਾਨੀ ਦਾ ਮੁਸਤਕਬਲ ਕੀ ਵੇਖਦੇ ਹੋ ਪਾਕਿਸਤਾਨ ਦੇ ਵਿੱਚ, ਪੰਜਾਬ ਦੇ ਵਿੱਚ? ਬਸ ਹਾਂ, ਤੇ ਬਸ 30 ਸੈਕਿੰਡ ਸਰ, 1 ਮਿੰਟ। ਚਲੋ ਜੀ, ਮੈਂ 30 ਸੈਕਿੰਡ ਲਈ ਨਾ ਮੈਨੂੰ ਆਖਰੀ ਜ਼ਿੰਮੇ ਲਾਇਆ। ਮੈਂ ਕੋਸ਼ਿਸ਼ ਕਰਾਂਗਾ 30 ਸੈਕਿੰਡਾਂ 'ਚ ਗੱਲ ਨੂੰ ਮੁਕਾ ਦਿਆਂ। ਮੈਂ ਸਮਝਦਾ ਕਿ ਸਭ ਤੋਂ ਵੱਡੀ ਜਿਹੜੀ ਗੱਲ ਹੈ ਸਾਡੇ ਕਰਨ ਵਾਲੀ, ਸਮੋਕ ਦੇ ਬਾਰੇ 'ਚ ਨਾ ਗੱਲ ਕੀਤੀ ਹੈ ਕਿ ਸਟਬਲ ਬਰਨਿੰਗ, ਉਹ ਮੁੱਢ ਸਾੜਨ ਨਾਲ ਸ਼ਾਇਦ ਉਹ ਸਿਰਫ 8 ਤੋਂ 9%, 6% ਦਾ ਫਰਕ ਪੈਂਦਾ ਹੈ। ਬਾਕੀ 85.15% ਜਿਹੜੇ ਅਸੀਂ ਗਲਤ ਪੈਟਰੋਲ ਪੇ ਇਸਤੇਮਾਲ ਕਰਨੇ ਆ, ਇਹਦੀ ਵਜ੍ਹਾ ਵੇ। ਗੱਡੀਆਂ ਘੱਟ ਇਸਤੇਮਾਲ ਕਰੋ, ਬਿਲਕੁਲ ਰਾਈਟ ਨਾ ਕਰ ਦਿਆ ਕਰੋ। ਤੇ ਹਕੂਮਤ ਕਿੱਥੇ ਰਹਿੰਦੀ ਹੈ ਮੈਂ ਤੁਹਾਨੂੰ ਦੱਸਣਾ। ਤੁਹਾਡੇ ਆਪਣੇ ਹਲਕਿਆਂ 'ਚ ਜਾਓ, 85-65% ਤੁਹਾਡੇ MNA MPA ਪਿੰਡਾਂ 'ਚੋਂ ਜਾਂਦੇ ਨੇ। ਉਹ ਨਾ ਤੇ ਜਾ ਕੇ ਗੱਲ ਕਰਦੇ ਨੇ ਅਸੈਂਬਲੀਆਂ 'ਚ, ਨਾ ਬੋਲਦੇ ਨੇ, ਪਤਾ ਨਹੀਂ ਪਲਾਟ ਲੈ ਲੈਂਦੇ ਨੇ ਜਾਂ ਕੀ ਕਰਦੇ ਨੇ। ਉਹਨਾਂ ਦੇ ਗੱਲ ਕੱਪੜਾ ਪਾਇਆ ਕਰੋ, ਕਿਵੇਂ ਆਪਣੇ ਹਲਕਿਆਂ 'ਚ ਉਹਨਾਂ ਦੇ ਗੱਲ ਕੱਪੜੇ ਪਾਓ ਜਾ ਕੇ। ਔਰ ਆਖਰੀ ਗੱਲ ਮੈਂ ਮੁਕਾਨ ਲਗਾ ਇੱਥੇ ਕਿ ਖਾਦਾਂ ਤੇ ਬੀਜਾਂ ਦਾ ਕੰਟਰੋਲ ਹਕੂਮਤ ਕਿਉਂ ਨਹੀਂ ਕਰ ਸਕਦੀ? ਜਦੋਂ ਜੱਟਾਂ ਦੇ ਭੜੋਲਿਆਂ 'ਚੋਂ ਦਾਣੇ ਕੱਢ ਸਕਦੀ ਏ ਤੇ ਉਹਨਾਂ ਦੇ ਕੋਲੋਂ ਕਿਉਂ ਨਹੀਂ ਉਹਨਾਂ ਨੂੰ ਫੜ ਸਕਦੀ ਏ? ਇਸ ਉਮੀਦ ਦੇ ਨਾਲ ਕਿ ਇਹ ਗੱਲ ਕਿਸੇ ਜਗ੍ਹਾ ਪਹੁੰਚ ਜਾਏਗੀ। ਮੈਂ ਸਰਕਾਰੀ ਮੁਲਾਜ਼ਮ ਨਹੀਂ, ਇਹ ਜਿਹੜੇ ਹੈ ਨੇ ਉਹਨਾਂ ਦੀ ਮਜਬੂਰੀ, ਮੈਂ ਸਾਫ਼ ਗੱਲਾਂ ਕਰ ਦਿੱਤੀਆਂ। ਨਹੀਂ ਕੋਈ ਮਜਬੂਰੀ। ਬਹੁਤ ਸ਼ੁਕਰੀਆ ਜੀ ਸਭ ਸਾਰੇ ਪੈਨਲਿਸਟ ਦਾ, ਥੈਂਕ ਯੂ ਵੈਰੀ ਮਚ। ਪਲੀਜ਼ ਨਾ ਲਾਈਨ ਵਿੱਚ 2 ਮਿੰਟ ਜੀ, ਇੱਕ ਤਸਵੀਰ ਕਰਵਾਉਣੀ। ਸਾਰੇ ਮਹਿਮਾਨ ਲਾਈਨ ਹਾਜ਼ਰ ਹੋ ਕੇ, ਅੱਗੇ ਵੀ ਮੈਂ ਹਾਜ਼ਰੀ ਸਾਂ, ਕਹਿ ਰਹੇ ਨੇ ਬਾਰ-ਬਾਰ ਲਾਈਨ 'ਚ ਬਣਾ ਆ ਕੇ ਤੇ ਇਨਾਮ ਲੈ ਲਓ। ਆਪਣੇ ਸਾਡੇ ਵੱਲੋਂ ਅਸੀਂ ਪ੍ਰਾਈਜ਼ ਦੇ ਰਹੇ ਹਾਂ, ਛੋਟਾ ਜਿਹਾ ਸਾਡੇ ਵੱਲੋਂ ਟੋਕਨ ਆਫ ਥੈਂਕਸ ਹੈ। ਪਲੀਜ਼ ਤਾਲੀਆਂ ਵਜਾ ਦਿਓ। ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ ਸ਼ਹਿਜ਼ਾਦ ਸਾਹਿਬ, ਬੜਾ ਅੱਛਾ ਸੈਸ਼ਨ ਰਿਹਾ। ਮਾਲ ਲਓ ਸਾਡੇ ਕੋਲ ਟਾਈਮ ਬਹੁਤ ਘੱਟ ਹੈ, ਅਸੀਂ ਇਸ ਘੱਟ ਟਾਈਮ ਵਿੱਚ ਕੋਸ਼ਿਸ਼ ਕਰ ਰਹੇ ਹਾਂ ਕਿ ਚੀਜ਼ਾਂ ਮੈਨੇਜ ਵੀ ਹੋ ਜਾਣ, ਜਿਹੜੇ ਸਾਡੇ ਸੈਸ਼ਨ ਨੇ ਉਹ ਵੀ ਕੰਪਲੀਟ ਹੋਣ, ਤੇ ਜਿਹੜੇ ਬਾਕੀ ਕੁਝ ਸਾਡੀਆਂ ਮਸਰੂਫੀਆਤ ਨੇ ਅਸੀਂ ਉਹਨਾਂ ਨੂੰ ਵੀ ਕਵਰ ਕਰ ਸਕੀਏ। ਅਸੀਂ ਅਗਲੇ ਸੈਸ਼ਨ ਵੱਲ ਵੱਧਦੇ ਹਾਂ। ਹੁਣ ਅਗਲਾ ਸੈਸ਼ਨ ਜਿਹੜਾ ਹੈ ਠੀਕ ਹੈ ਜੀ, ਅਗਲਾ ਸੈਸ਼ਨ ਹੈ ਸਾਡਾ ਕਾਨੂੰਨੀਗਿਰੀ ਦਾ ਪੰਜਾਬ ਤੇ ਪਰਛਾਵਾਂ। ਇਹਦਾ ਮੋਡਰੇਟਰ ਹੈਗੇ ਨੇ ਜੀ ਸਾਡੇ ਨਾਲ ਡਾਕਟਰ ਅਰੂਜ ਅਹਿਸਾਨ ਨੇ। ਡਾਕਟਰ ਅਰੂਜ ਅਹਿਸਾਨ ਸਾਹਿਬਾ GCU 'ਚ ਇੰਗਲਿਸ਼ ਦੇ ਪ੍ਰੋਫੈਸਰ ਨੇ। PhD ਤੇ ਇਹਨਾਂ ਦਾ ਜਿਹੜਾ ਇਹਨਾਂ PhD ਤੇ ਕੰਮ ਕੀਤਾ ਹੈ ਡਰਾਮੇ ਤੇ ਕਾਨੂੰਨੀ ਦੌਰ ਤੋਂ ਬਾਅਦ। ਇਹ ਜ਼ਰਾ ਕੀ ਹੋ ਗਿਆ, ਰੋਲਾ ਕਿਹੜੀ ਗੱਲ ਦਾ ਪੈ ਗਿਆ? ਪਿਆਰ ਨਾਲ ਗਿਲਾ ਵੀ ਪਿਆਰ ਨਾਲ ਕਰ ਲਓ। ਸ਼ਹਿਜ਼ਾਦ ਸਾਹਿਬ ਅੱਛਾ ਜੀ, ਮੈਂ ਦੁਬਾਰਾ ਦੱਸਦੀ ਜਾਵਾਂ, ਕਾਨੂੰਨੀਗਿਰੀ ਦਾ ਜਿਹੜਾ ਹੈ ਉਹ ਪੰਜਾਬ ਤੇ ਪਰਛਾਵਾਂ, ਇਸ ਟੌਪਿਕ ਦੇ ਅੰਡਰ ਹੁਣ ਸਾਡਾ ਅਗਲਾ ਸੈਸ਼ਨ ਹੋਣ ਵਾਲਾ ਹੈ। ਤੇ ਇਹਦੇ ਮੋਡਰੇਟਰ ਸਟੇਜ ਤੇ ਤਸ਼ਰੀਫ ਲਿਆ ਚੁੱਕੇ ਨੇ ਡਾਕਟਰ ਅਰੂਜ ਅਹਿਸਾਨ ਸਾਹਿਬਾ, GCU ਤੋਂ ਇੰਗਲਿਸ਼ ਦੇ ਅਸਿਸਟੈਂਟ ਪ੍ਰੋਫੈਸਰ ਨੇ। PhD ਜਿਹਨਾਂ ਜਿਹੜਾ ਕੰਮ ਕੀਤਾ ਹੈ ਡਰਾਮੇ ਤੇ ਕੀਤਾ ਹੈ ਕਿ ਕਾਨੂੰਨੀ ਦੌਰ ਤੋਂ ਬਾਅਦ ਡਰਾਮੇ ਤੇ ਉਹਦਾ ਕੀ ਅਸਰ ਹੋਇਆ ਹੈ। ਤੇ ਬਾਕੀ ਮਹਿਮਾਨਾਂ ਦਾ ਤਾਰੁਫ ਮੈਡਮ ਕਰਵਾਉਣਗੇ, ਮੈਡਮ ਵਾਸਤੇ ਭਰਪੂਰ ਤਾੜੀਆਂ। अस्सलाम वालेकुम जी, मेरी आवाज़ ਤੁਹਾਡੇ ਕੋਲ ਪਹੁੰਚ ਰਹੀ ਹੈ? ਨਹੀਂ।
ਅੱਛਾ ਠੀਕ ਤੇ ਮੇਰਾ ਨਾਂ ਜੀ ਇੰਟਰੋਡਿਊਸ ਹਾਲੇ ਕਰਾਇਆ ਉਹਨਾਂ ਨੇ। ਮੇਰਾ ਨਾਂ ਅਰੂਜ ਅਹਿਸਾਨ ਹੈ ਤੇ ਮੈਂ ਗਵਰਨਮੈਂਟ ਕਾਲਜ ਯੂਨੀਵਰਸਿਟੀ 'ਚ ਪੜ੍ਹਾਉਂਦੀ ਹਾਂ। ਅੱਜ ਅਸੀਂ ਇਸ ਪੈਨਲ 'ਚ ਬਹਿ ਕੇ ਗੱਲ ਕਰਾਂਗੇ ਕਲੋਨੀਅਲਿਜ਼ਮ ਤੇ ਅਸੀਂ ਸਭ ਜਾਣਦੇ ਹਾਂ ਕਿ ਅੰਗਰੇਜ਼ ਨੇ ਸਾਨੂੰ ਬੜੀ ਅਰਸੇ ਤੱਕ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਹਿਸਾਰ 'ਚ ਰੱਖਿਆ ਤੇ ਉਹ ਹਿਸਾਰ ਮੈਨੂੰ ਲੱਗਦਾ ਅੱਜ ਵੀ ਖਤਮ ਨਹੀਂ ਹੋਇਆ ਹਾਲੇ ਵੀ। ਕਿਸੇ ਨਾ ਕਿਸੇ ਤਰੀਕੇ ਨਾਲ ਕਿਸੇ ਨਾ ਕਿਸੇ ਜਦੋਂ ਅਸੀਂ ਚੀਜ਼ਾਂ ਵੇਖਦੇ ਹਾਂ ਤਾਂ ਸਾਨੂੰ ਮਹਿਸੂਸ ਹੁੰਦਾ ਹੈ ਕਿ ਅਸੀਂ ਅੱਜ ਵੀ ਕੋਲੋਨਾਈਜ਼ਡ ਹੀ ਹਾਂ। ਤੇ ਇਸ ਬਾਰੇ 'ਚ ਗੱਲ ਕਰਨ ਲਈ ਸਾਡੇ ਕੋਲ ਮਹਿਮਾਨ ਮੌਜੂਦ ਨੇ। ਸਭ ਤੋਂ ਪਹਿਲੇ ਮਹਿਮਾਨ ਜਿਹੜੇ ਸਾਡੇ ਕੋਲ ਮੌਜੂਦ ਨੇ ਉਹ ਨੇ ਡਾਕਟਰ ਕੰਵਲ ਖਾਲਿਦ। ਡਾਕਟਰ ਕੰਵਲ ਖਾਲਿਦ ਜਿਹੜੇ ਨੇ ਉਹ ਡਾਇਰੈਕਟਰ ਰਹੇ ਨੇ ਪੰਜਾਬ ਨੈਸ਼ਨਲ ਆਰਕਾਈਵ ਦੇ ਤੇ ਨਾਲ ਵੀ ਉਹ ਡਿਪਟੀ ਡਾਇਰੈਕਟਰ ਵੀ ਰਹੇ ਨੇ ਲਾਹੌਰ ਮਿਊਜ਼ੀਅਮ ਦੇ। ਤੁਹਾਨੂੰ ਬਹੁਤ ਖੁਸ਼ ਆਮਦੀਦ ਮੈਡਮ। ਮੈਡਮ ਦਾ ਕੰਮ ਜਿਹੜਾ ਹੈ ਮਿਨੀਏਚਰ ਆਰਟ 'ਤੇ ਹੈਗਾ ਜੇ ਤੇ ਅੱਜ ਅਸੀਂ ਗੱਲ ਕਰਾਂਗੇ ਉਹਨਾਂ ਦੇ ਨਾਲ ਕਿ ਕਿਸ ਤਰ੍ਹਾਂ ਪੰਜਾਬ ਦਾ ਜਿਹੜਾ ਹੈ ਫਨ ਨੇ ਨਾ ਤੇ ਕਿੱਥੋਂ ਬਾਹਰੋਂ ਨਜ਼ਰ ਆਉਂਦਾ ਹੈ ਪੰਜਾਬ ਦੇ ਬਾਹਰੋਂ ਤੇ ਨਾ ਇਹਦੇ ਬਾਰੇ 'ਚ ਕੋਈ ਥਿਊਰੀ ਹੈਗੀ ਹੈ ਜਿਹੜੀ ਮੈਡਮ ਨੇ ਯਕੀਨਨ ਉਹਦੇ ਬਾਰੇ 'ਚ ਕੁਝ ਲਿਖਿਆ ਹੋਏਗਾ। ਤੇ ਦੂਜੇ ਮਹਿਮਾਨ ਸਾਡੇ ਜਿਹੜੇ ਨੇ ਉਹ ਆਮਿਰ ਰਿਆਜ਼ ਟੂਟੂ ਨੇ। ਤੁਹਾਡਾ ਬਹੁਤ ਮਿਹਰਬਾਨੀ ਤੁਸੀਂ ਆਏ ਹੋ ਅੱਜ ਜੀ। ਆਮਿਰ ਰਿਆਜ਼ ਟੂਟੂ ਸਾਹਿਬ ਜਿਹੜੇ ਨੇ ਉਹ ਰੇਡੀਓ ਮਸਤ FM 103 'ਚ ਕਰੰਟ ਨਿਊਜ਼ ਤੇ ਕੰਮ ਕਰਦੇ ਨੇ। ਇਹਨਾਂ ਦਾ ਵੀ ਇੱਕ ਤਨਜ਼ੀਮ ਵੀ ਹੈ ਜੀ ਪੰਜਾਬ ਲੋਕ ਜਿਹੜੀ ਉਹਨਾਂ ਨੇ 1988 'ਚ ਸ਼ੁਰੂ ਕੀਤੀ ਹੈ। ਜਰਨਲਿਜ਼ਮ 'ਚ ਇਹਨਾਂ ਦਾ ਤਾਲੁਕ ਹੈ ਤੇ ਵਿਚਾਰ.com ਦੀ ਵੀ ਇੰਚਾਰਜ ਹੈਗੇ ਨੇ। ਤੇ ਨਾਲ ਮੈਂ ਵੀ ਦੱਸਣਾ ਚਾਹਾਂਗੀ ਕਿ ਇਹਨਾਂ ਨੇ ਕੰਮ ਕੀਤਾ ਹੈ ਐਜੂਕੇਸ਼ਨ 'ਚ ਹੀ ਬੜਾ ਜੈਂਡਰ ਤੇ ਸੈਕਟਰੀਏਰੀਅਨ ਵਾਇਲੈਂਸ ਜਿਹੜੀ ਪੰਜਾਬ ਟੈਕਸਟ ਬੁੱਕ ਬੋਰਡ 'ਚ ਵੀ ਸਾਨੂੰ ਉਹਦੀ ਝਲਕ ਨਜ਼ਰ ਆਉਂਦੀ ਹੈ। ਸ਼ੁਕਰੀਆ ਸਰ ਤੁਹਾਡਾ ਆਉਣ ਦਾ। ਤੇ ਤੀਜੇ ਸਾਡੇ ਕੋਲ ਹੈਗੇ ਨੇ ਡਾਕਟਰ ਜ਼ਹੀਰ ਭੁੱਟੋ ਸਾਹਿਬ। ਜ਼ਹੀਰ ਭੁੱਟੋ ਸਾਹਿਬ ਨੇ ਸਭ ਤੋਂ ਪਹਿਲੇ ਤਾਰੁਫ ਇਹਨਾਂ ਦਾ ਹੈ ਤੇ ਕਿ GC ਯੂਨੀਵਰਸਿਟੀ 'ਚ ਪੜ੍ਹਾਉਂਦੇ ਨੇ। ਇਲਮ ਅਤੇ ਤਦਰੀਸ ਦੇ ਨਾਲ ਇਹਨਾਂ ਦਾ ਤਾਲੁਕ ਹੈ ਤੇ ਇਹਨਾਂ ਦੇ ਇੱਕ ਦੋ ਕਿਤਾਬਾਂ ਹੈਗੀਆਂ ਨੇ ਮਕਾਲੇ ਹੈਗੇ ਨੇ। 1857 ਦੀ ਜਿਹੜੀ ਜੰਗ ਹੈ ਉਹਦੇ ਵਿੱਚ ਪੰਜਾਬ ਦਾ ਕਿਰਦਾਰ ਹੈ ਉਹਦੇ 'ਚ ਇਹਨਾਂ ਨੇ ਗੱਲ ਕੀਤੀ ਹੈ ਕਿ ਕਿਸ ਤਰ੍ਹਾਂ ਪੰਜਾਬੀ ਲੋਕ ਅਦਬ 'ਚ ਕਿ ਰਾਵਾਂ ਨਿਕਲੀਆਂ ਜ਼ਰੀਏ ਨਿਕਲੇ ਨੇ। ਪੰਜਾਬੀ ਫੋਕ ਟੇਲ ਜਿਹੜੀ ਹੈ ਫੋਕ ਕਹਾਣੀਆਂ ਉਹਨਾਂ ਦੇ ਬਾਰੇ 'ਚ ਵੀ ਇਹ ਗੱਲ ਕਰਨਗੇ। ਇਹਨਾਂ ਦੀ ਇੱਕ ਹੋਰ ਕਿਤਾਬ ਹੈ ਦੀ 11th Hour Man ਜਿਹੜੀ ਫੋਕਲੋਰ ਦੇ ਬਾਰੇ 'ਚ ਹੀ ਹੈ। ਤੇ ਅਸੀਂ ਗੱਲਬਾਤ ਦਾ ਆਗਾਜ਼ ਕਰਨੇ ਆ। ਸਭ ਤੋਂ ਪਹਿਲੇ ਡਾਕਟਰ ਕੰਵਲ ਤੁਹਾਡੇ ਕੋਲੋਂ ਮੈਂ ਪੁੱਛਾਂਗੀ ਸਵਾਲ ਕਿ ਇਹ ਜਿਹੜੀ ਆਰਕਾਈਵ ਨੇ ਪੰਜਾਬ ਦੇ ਇਹਨਾਂ ਦੀ ਕੀ ਸੂਰਤ ਹਾਲ ਹੈ ਤੇ ਸਾਨੂੰ ਇਹ ਕਿਸੇ ਤਰੀਕੇ ਨਾਲ ਮਿਲ ਸਕਦੇ ਨੇ ਕਿ ਅਸੀਂ ਇਹਦੇ 'ਤੇ ਆਪਣੀ ਰਿਸਰਚ ਕਰੀਏ ਪੰਜਾਬੀ ਕਹਾਣੀਆਂ ਲੱਭੀਏ ਤੇ ਉਹਨਾਂ ਦੇ ਬਾਰੇ 'ਚ ਸੋਚੀਏ। ਥੈਂਕ ਯੂ। ਸਭ ਤੋਂ ਪਹਿਲੇ ਤਾਂ ਜੀ ਮੈਂ ਸ਼ੁਕਰੀਆ ਅਦਾ ਕਰਨੀ ਹੈ ਤਮਾਮ ਆਰਗੇਨਾਈਜ਼ਰਸ ਦਾ। ਪਹਿਲੀ ਦਫਾ ਹੈ ਕਿ ਮੈਂ ਪੰਜਾਬੀ ਕਾਨਫਰੰਸ ਦੇ ਵਿੱਚ ਸ਼ਿਰਕਤ ਕਰ ਰਹੀ ਹਾਂ ਔਰ ਜਦ ਇੰਨੇ ਦੋਸਤ ਬੈਠੇ ਨੇ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਤੇ ਮੇਰਾ ਖਿਆਲ ਹੈ ਕਿ ਮੈਂ ਸ਼ੇਅਰ ਕਰਨਾ ਚਾਹਾਂ ਕਿ ਮੇਰੇ ਮਾਪੇ ਦੋਵੇਂ ਜਿਹੜੇ ਸਨ ਉਹ ਅੰਮ੍ਰਿਤਸਰ ਦੇ ਸਨ। ਸੋ ਸਾਡਾ ਸਾਰਿਆਂ ਦਾ ਇੱਕ ਕਨੈਕਸ਼ਨ ਹੈ ਵਾ। ਦੂਜਾ ਹੈ ਕਿ ਜਿਹੜਾ ਤੁਸੀਂ ਆਰਕਾਈਵ ਦੇ ਹਵਾਲੇ ਨਾਲ ਗੱਲ ਕੀਤੀ ਹੈ ਤੇ ਜਿਹੜੀ ਮੇਰੀ PhD ਸੀ ਉਹ ਮੈਂ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਉੱਤੇ ਜਿਹੜੀ ਉਹਨਾਂ ਦੀ ਮਿਨੀਏਚਰ ਪੇਂਟਿੰਗਸ ਹੋਈਆਂ ਸਨ ਉਹਨਾਂ ਦੇ ਉੱਤੇ ਆਰਟ ਦੇ ਹਵਾਲੇ ਦੇ ਨਾਲ ਦੈਟ ਇਜ਼ ਮਾਈ PhD। ਤੇ ਮੈਂ ਉਦੋਂ ਤੋਂ ਹੀ ਪੰਜਾਬ ਆਰਕਾਈਵਸ ਜਿਹੜਾ ਨਾ ਉਹ ਮੈਂ ਕੰਸਲਟ ਕਰਦੀ ਰਹੀ ਹਾਂ ਔਰ ਡਾਕੂਮੈਂਟੇਸ਼ਨ ਦੇ ਹਵਾਲੇ ਦੇ ਨਾਲ ਅਗਰ ਦੇਖਿਆ ਜਾਏ ਤੇ ਸਿੱਖ ਪੀਰੀਅਡ ਔਰ ਬ੍ਰਿਟਿਸ਼ ਐਰਾ ਇਹਨਾਂ ਦੋਵਾਂ ਦੀ ਜਿਹੜੀ ਹੈ ਨਾ ਉਹ ਮੇਰੇ ਖਿਆਲ ਸਭ ਤੋਂ ਵੱਡੀ ਰਿਪੋਜ਼ਿਟਰੀ ਜਿਹੜੀ ਹੈ ਉਹ ਤੁਹਾਨੂੰ ਪੰਜਾਬ ਆਰਕਾਈਵਸ ਹੀ ਤੋਂ ਮਿਲਦੀ ਹੈ। ਔਰ ਮੈਂ ਸਮਝਦੀ ਹਾਂ ਕਿ ਕੋਈ ਵੀ ਹਿਸਟਰੀ ਦਾ ਸਟੂਡੈਂਟ ਪੋਲੀਟਿਕਸ ਦਾ ਸਟੂਡੈਂਟ ਲਿੰਗੁਇਸਟਿਕਸ ਦਾ ਲੈਂਗੁਏਜ ਦਾ ਅਗਰ ਉਹਨੇ ਆਪਣੇ ਰੀਜਨ ਨੂੰ ਸਮਝਣਾ ਹੈ ਔਰ ਉਹਨੂੰ ਜਾਣਨਾ ਚਾਹੁੰਦਾ ਹੈ ਤੇ ਉਹਨੂੰ ਫਿਰ ਸਭ ਤੋਂ ਪਹਿਲੇ ਪੰਜਾਬ ਆਰਕਾਈਵਸ ਹੀ ਨੂੰ ਕੰਸਲਟ ਕਰਨਾ ਚਾਹੀਦਾ। ਔਰ ਡਾਕੂਮੈਂਟਸ ਉੱਥੇ ਮੌਜੂਦ ਨੇ ਤੁਹਾਨੂੰ ਮੁਖਤਲਿਫ ਉਹਨਾਂ ਦੀਆਂ ਜਿਹੜੀਆਂ ਨੇ ਪ੍ਰੈਸ ਲਿਸਟ ਵੀ ਮਿਲ ਜਾਂਦੀਆਂ ਨੇ। ਉਸ ਤੋਂ ਇਲਾਵਾ ਰੀਸੈਂਟਲੀ ਜਿਹੜਾ ਇੱਕ ਕੰਮ ਹੋਇਆ ਜਿਹਨ ਕਿ ਮੈਂ ਹੈਡ ਕਰਦੀ ਸਾਂ ਦੈਟ ਵਾਜ਼ ਉਹਨਾਂ ਦਾ ਡਿਜੀਟਾਈਜੇਸ਼ਨ ਦਾ ਜਿਹੜਾ ਪ੍ਰੋਜੈਕਟ ਹੈ
ਤੇ ਅਨਕਰੀਬ ਉਹ ਆਨਲਾਈਨ ਹੋ ਜਾਏਗਾ ਔਰ ਮੈਂ ਸਮਝਦੀ ਹਾਂ ਕਿ ਉਸ ਤੋਂ ਬਾਅਦ ਮਜ਼ੀਦ ਆਸਾਨੀ ਹੋ ਜਾਏਗੀ। ਲੇਕਿਨ ਹੁਣ ਵੀ ਅਗਰ ਤੁਸੀਂ ਜਾਓ ਤੇ ਥੋੜਾ ਕੁ ਲੱਭਣਾ ਪੈਂਦਾ, ਥੋੜੀ ਕੁ ਖਪਾਈ ਜ਼ਰੂਰ ਹੁੰਦੀ ਹੈ, ਲੇਕਿਨ ਜ਼ਿੰਦਗੀ 'ਚ ਕੋਈ ਵੀ ਚੀਜ਼ ਜਿਹੜੀ ਉਹ ਇੰਨੀ ਆਸਾਨੀ ਨਾਲ ਨਹੀਂ ਮਿਲਦੀ। ਤੇ ਉਹ ਡੈਫੀਨੇਟਲੀ ਤੁਹਾਨੂੰ ਉੱਥੇ ਬਹੁਤ ਜ਼ਿਆਦਾ ਮਟੀਰੀਅਲ ਮੌਜੂਦ ਹੈ ਜਿਹਦੇ 'ਚ ਕਿ ਸਟੂਡੈਂਟ ਜਿਹੜੇ ਨੇ ਕੰਮ ਕਰ ਸਕਦੇ ਨੇ। ਔਰ ਖਸੂਸਨ 19 ਸੈਂਚੁਰੀ ਦਾ ਜੋ 2 ਪੀਰੀਅਡ ਸਾਡੇ, ਇੱਕ ਸਿੱਖ ਪੀਰੀਅਡ ਔਰ ਇੱਕ ਬ੍ਰਿਟਿਸ਼ ਪੀਰੀਅਡ, ਉਹਦੇ ਹਵਾਲੇ ਨਾਲ ਮੈਂ ਸਮਝਦੀ ਹਾਂ ਕਿ ਦੁਨੀਆ ਦੀ ਚੰਦ ਬਿਹਤਰੀਨ ਰਿਪੋਜ਼ਿਟਰੀਜ਼ 'ਚੋਂ ਇੱਕ ਰਿਪੋਜ਼ਿਟਰੀ ਹੈ ਪੰਜਾਬ ਆਰਕਾਈਵਜ਼, ਐਂਡ ਪੀਪਲ ਕੈਨ ਹੈਵ ਐਕਸੈਸ ਟੂ ਦੈਟ ਐਨੀ ਟਾਈਮ। ਮੈਡਮ ਗੱਲ ਇਹ ਵੇ ਕਿ ਅਸੀਂ ਜਦੋਂ ਕਲੋਨੀਅਲਿਜ਼ਮ ਦੀ ਗੱਲ ਕਰਨੇ ਆ ਤੇ ਨਾਲ ਹੀ ਖਿਆਲ ਆਉਂਦਾ ਹੈ ਕਿ ਸਭ ਤੋਂ ਪਹਿਲਾ ਕੰਮ ਜਿਹੜਾ ਅੰਗਰੇਜ਼ ਨੇ ਕੀਤਾ ਉਹ ਇਹ ਸੀ ਕਿ ਸਾਡੇ ਜਿਹੜੇ ਲਿਖਾਰੀ ਸਨ ਜਾਂ ਜੋ ਵੀ ਅਸੀਂ ਲਿਖਿਆ ਹੋਇਆ ਸੀ ਆਪਣੀ ਮਾਦਰੀ ਜ਼ੁਬਾਨ 'ਚ, ਉਹ ਸਾਰੇ ਅਸੀਂ ਲੁਕਾ ਲਿੱਤੇ। ਤੇ ਜਦੋਂ ਅਸੀਂ ਫਿਰ ਸੋਚਦੇ ਹਾਂ ਕਿ ਪੰਜਾਬ ਡਿਜੀਟਲ ਆਰਕਾਈਵ ਆ ਜਾਏਗਾ ਤੇ ਤੁਹਾਡਾ ਕੀ ਖਿਆਲ ਹੈ ਕਿ ਡੀਕੋਲੋਨਾਈਜੇਸ਼ਨ ਜਿਹੜੀ ਹੈ ਉਹ ਜ਼ਰਾ ਜਲਦੀ ਅਮਲ 'ਚ ਆਏਗੀ? ਦੇਖੋ ਜੀ, ਗੱਲ ਇਹ ਵੇ ਕਿ ਅਸੀਂ ਬੜੀਆਂ ਗੱਲਾਂ ਸੁਣੀਆਂ ਨੇ, ਬੜਾ ਜ਼ਿਕਰ ਸੁਣਨੇ ਹੁੰਦੇ ਸਾਂ ਕਿ ਜੀ ਅੰਗਰੇਜ਼ ਨੇ ਇਹ ਕੀਤਾ ਉਹ ਕੀਤਾ, ਤੇ ਸਾਡੇ ਵਰਗੇ ਲਿਖਾਰੀ ਜਿਹੜੇ ਅੰਗਰੇਜ਼ ਪਾਲਿਸੀ ਦੇ ਬਾਰੇ ਲਿਖਦੇ ਸਨ ਤੇ ਉਹਨਾਂ ਨੇ ਇਹੀ ਕਿਹਾ ਜਾਂਦਾ ਸੀ ਕਿ ਜੀ ਤੁਹਾਡੀ ਕਨਸਪੀਰੇਸੀ ਥਿਊਰੀਜ਼ ਨੇ, ਐਸਾ ਕੁਝ ਨਹੀਂ ਸੀ ਹੋਇਆ, ਉਹਨਾਂ ਦੀਆਂ ਪਾਲਿਸੀਜ਼ ਜਿਹੜੀਆਂ ਸੀ ਉਹ ਬੜੀਆਂ ਪੰਜਾਬ ਫਰੈਂਡਲੀ ਸਨ। ਲੇਕਿਨ ਜਿਸਲੇ ਆਰਕਾਈਵਸ 'ਚ ਜਾ ਕੇ ਮੈਂ ਬੈਠੀ ਤੇ ਮੈਂ ਉੱਥੇ ਰਿਸਰਚ ਕਰਨੀ ਸ਼ੁਰੂ ਕੀਤੀ ਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਅਸੀਂ ਸਮਝਦੇ ਸਾਂ ਕਿ ਸ਼ਾਇਦ ਗਲਤ ਨੇ ਤੇ ਝੂਠ ਨੇ, ਉਹਨਾਂ ਦੇ ਬਾਰੇ 'ਚ ਤੁਹਾਨੂੰ ਇੱਕ ਬਕਾਇਦਾ ਡਾਕੂਮੈਂਟਸ ਮਿਲਣੇ ਸ਼ੁਰੂ ਹੋ ਜਾਂਦੇ ਨੇ। ਔਰ ਉਹ ਸਾਰੇ ਹੀ ਡਾਕੂਮੈਂਟਸ ਜਿਹੜੇ ਨੇ, ਮੈਂ 100% ਨਹੀਂ ਹਾਲੇ, ਲੇਕਿਨ ਉਹਨਾਂ 'ਚੋਂ ਮੈਜੋਰਿਟੀ ਜਿਹੜੀ ਹੈ ਉਹ ਇਸ ਵਕਤ ਆਰਕਾਈਵਸ ਦੇ ਵਿੱਚ ਡਿਜੀਟਾਈਜ਼ ਹੋ ਚੁੱਕੀ ਹੈ। ਉਮੀਦ ਹੈ ਕਿ ਜਲਦੀ ਆਨਲਾਈਨ ਅਵੇਲੇਬਲ ਹੋਵੇਗੀ। ਔਰ ਇੱਥੇ ਮੈਂ ਇੱਕ ਗੱਲ ਕਹਿਣਾ ਚਾਹਾਂਗੀ ਕਿ ਡੀਕੋਲੋਨਾਈਜੇਸ਼ਨ ਦਾ ਜਿਹੜਾ ਇੱਕ ਕਨਸੈਪਟ ਹੈ, ਜਿਹੜਾ ਵੀ ਰਿਸਰਚਰ ਗੱਲ ਕਰਦਾ ਹੈ ਉਹਦੇ ਹੱਥ ਦੇ ਵਿੱਚ ਜਿਹੜੀਆਂ ਨੇ ਇੱਕ ਪ੍ਰੋਪਰ ਡਾਕੂਮੈਂਟ ਜਦ ਤੱਕ ਰੈਫਰੈਂਸ ਨਹੀਂ ਹੋਏਗਾ ਉਸ ਰੈਫਰੈਂਸ ਦੇ ਬਗੈਰ ਗੱਲ ਨਹੀਂ ਕਰ ਸਕਦਾ। ਤੇ ਉਹ ਰੈਫਰੈਂਸਿਸ ਜਿਹੜੇ ਨੇ ਉਹ ਤੁਹਾਨੂੰ ਫਸਟ ਹੈਂਡ ਉੱਥੇ ਮਿਲਦੇ ਨੇ। ਦੂਜਾ, ਆਰਕਾਈਵਸ ਦੀ ਇੱਕ ਹੋਰ ਖੂਬੀ ਇਹ ਹੈ ਕਿ ਉਹ ਕਿਸੇ ਕਿਤਾਬ ਦਾ ਹਿੱਸਾ ਨਹੀਂ ਹੈ। ਦੇ ਆਰ ਡਾਕੂਮੈਂਟ, ਜਿਸ ਤਰ੍ਹਾਂ ਤੁਹਾਡੇ ਸਰਕਾਰੀ ਖੱਤ ਆਉਂਦੇ ਨੇ ਜਾਂ ਤੁਹਾਨੂੰ ਗਵਰਨਮੈਂਟ ਵੱਲੋਂ ਜਿਹੜੇ ਮੁਖਤਲਿਫ ਨੋਟੀਫਿਕੇਸ਼ਨਸ ਆਉਂਦੇ ਨੇ, ਉਹ ਨੋਟੀਫਿਕੇਸ਼ਨਸ ਉੱਥੇ ਪਏ ਨੇ। ਔਰ ਜਿਸਲੇ 1849 ਦੇ ਵਿੱਚ ਇਹਨਾਂ ਦਾ ਪੰਜਾਬ ਦੇ ਉੱਤੇ ਕਬਜ਼ਾ ਮੁਕੰਮਲ ਹੁੰਦਾ ਹੈ ਤੇ ਉਸ ਤੋਂ ਬਾਅਦ ਜਿਹੜੀ ਪੂਰੀ ਬ੍ਰਿਟਿਸ਼ ਐਡਮਿਨਿਸਟ੍ਰੇਸ਼ਨ, ਉਹਨਾਂ ਦਾ ਆਰਮੀ, ਉਹਨਾਂ ਦੇ ਸਿਵਲ ਡਿਪਾਰਟਮੈਂਟਸ ਦਾ ਜਿਹੜਾ ਸੈਟਅਪ ਹੈ, ਉਸ ਸੈਟਅਪ ਦੇ ਬਾਰੇ 'ਚ ਤੁਹਾਨੂੰ ਪੂਰੀ ਮੀਟਿੰਗਸ ਦੇ ਮਿਨਟਸ ਮਿਲਦੇ ਨੇ ਔਰ ਤੁਹਾਨੂੰ ਸਮਝਣ 'ਚ ਬੜੀ ਆਸਾਨੀ ਹੁੰਦੀ ਹੈ ਕਿ ਉਸ ਦੌਰ 'ਚ ਕੀ ਸੋਚ ਕੇ ਇਹ ਡਿਪਾਰਟਮੈਂਟ ਬਣਾਏ ਗਏ। ਔਰ ਇੱਕ ਹੋਰ ਗੱਲ ਚੇਤਾ ਰੱਖਿਆ ਜੇ ਕਿ ਇਹ ਸਾਡੀ ਖਾਮ ਖਿਆਲੀ ਨਹੀਂ ਹੈਗੀ ਕਿ ਪੰਜਾਬੀਆਂ ਨੂੰ ਜਿਹੜਾ ਖਸੂਸੀ ਤੌਰ ਦੇ ਉੱਤੇ ਜਿਹੜਾ ਉਹਨਾਂ ਨੂੰ ਪੁਸ਼ ਬੈਕ ਕੀਤਾ ਗਿਆ ਤੇ ਦਬਾਇਆ ਗਿਆ, ਕਿਉਂਕਿ ਬਾਈ ਪਾਲਿਸੀ ਇੱਕ ਚੀਜ਼ ਡਿਸਾਈਡ ਹੋਈ ਸੀ ਕਿ ਇੱਕ ਆਲਮਗੀਰ ਨੂੰ ਤੇ ਦੂਜਾ ਮਹਾਰਾਜਾ ਰਣਜੀਤ ਸਿੰਘ ਨੂੰ ਜਿੰਨਾ ਬੁਰਾ ਭਲਾ ਕਿਹਾ ਜਾ ਸਕਦਾ ਹੈ ਔਰ ਜਿਤਨਾ ਕੁ ਉਹਨਾਂ ਨੂੰ ਡੀਫੇਮ ਕੀਤਾ ਜਾ ਸਕਦਾ ਹੈ ਉਹ ਕੀਤਾ ਗਿਆ ਔਰ ਉਹਨੂੰ ਫਿਰ ਕਰਿਕੂਲਮ ਦਾ ਹਿੱਸਾ ਬਣਾਇਆ ਗਿਆ। ਔਰ ਅੱਜ ਤੱਕ ਸਾਡੇ ਬਾਲ ਜਿਹੜੇ ਨੇ ਉਹ ਉਹੀ ਚੀਜ਼ਾਂ ਪੜ੍ਹਦੇ ਪਏ ਨੇ, ਉਹੀ ਗੱਲਾਂ ਕਰਦੇ ਪਏ ਨੇ। ਤੇ ਮੈਂ ਸਮਝਦੀ ਕਿ ਪੰਜਾਬ ਆਰਕਾਈਵ ਦੀ ਡਾਕੂਮੈਂਟਸ ਜਿਹੜੀਆਂ ਨੇ ਉਹ ਬਹੁਤ ਸਾਰੇ ਜਿਹੜੇ ਮਿਸਕਨਸੈਪਟਸ ਨੇ ਉਹਨਾਂ ਨੂੰ ਕਰੈਕਟ ਕਰਨਗੇ। ਹੁਣ ਅਸੀਂ ਚੱਲਨੇ ਆਮਿਰ ਰਿਆਜ਼ ਟੂਟੂ ਸਾਹਿਬ ਦੇ ਕੋਲ। ਤੁਹਾਡਾ ਕੰਮ ਬਹੁਤ ਜ਼ਿਆਦਾ ਹੈਗਾ ਹੈ ਨਿਊਜ਼ ਦੇ ਬਾਰੇ 'ਚ, ਤੁਸੀਂ ਰੇਡੀਓ ਵੀ ਇੱਕ ਚਲਾਉਂਦੇ ਹੋ ਤੇ ਮੈਂ ਵੇਖਿਆ ਕਿ ਜਦੋਂ ਅੰਗਰੇਜ਼ ਇੱਥੇ ਆਇਆ ਕਲੋਨਿਸਟ ਦੇ ਤੌਰ 'ਤੇ ਤਾਂ ਉਹਨੇ ਸਭ ਤੋਂ ਪਹਿਲੇ ਇਹ ਕੀਤਾ ਕਿ ਸਾਡੇ ਜਿਹੜੀ ਫਨ ਸੀ ਨਾ ਉਹਨੂੰ ਸਾਡੇ ਕੋਲੋਂ ਜੁਦਾ ਕਰ ਦਿੱਤਾ। ਕਿ ਅਗਰ ਅਸੀਂ ਦੇਖੀਏ ਕਿ ਫਨਕਾਰ ਵੀ ਕੋਈ ਹੈਗਾ ਤੇ ਫਨਕਾਰ ਨੂੰ ਵੀ ਉਹਨੇ ਕਿਹਾ ਕਿ ਜੀ ਹੁਣ ਤੁਸੀਂ ਸੂਫੀ ਕਲਾਮ ਪੜ੍ਹਨਾ ਹੈ, ਪਰ ਕਿਉਂਕਿ ਰੇਡੀਓ ਦਾ ਟਾਈਮ 5 ਮਿੰਟ ਦਾ ਹੀ ਹੈ ਤੇ ਤੁਸੀਂ ਕਿਸੇ ਤਰੀਕੇ ਨਾਲ ਆਪਣਾ ਕਲਾਮ ਛੋਟਾ ਕਰ ਲਓ। ਤੇ ਇਹ ਜਿਹੜੀਆਂ ਤਰੀਕੇ ਸਨ, ਜੈਸੇ ਰੇਡੀਓ ਹੋ ਗਿਆ ਜਾਂ ਥੀਏਟਰ ਬੰਦ ਕਮਰਿਆਂ 'ਚ ਲਿਆਏ ਪੰਡਾਲ ਦੀ ਬਜਾਏ, ਤੇ ਹੁਣ ਜੇ ਤੁਸੀਂ ਹੁਣ ਰੇਡੀਓ 'ਚ ਕੰਮ ਕਰਦੇ ਹੋ ਤੇ ਤੁਹਾਡਾ ਕੀ ਵਿਜ਼ਨ ਹੈ? ਤੁਸੀਂ ਕਿਸ ਤਰ੍ਹਾਂ ਉਹਨੂੰ ਪੰਜਾਬੀਅਤ ਜਾਂ ਵਾਪਸ ਅਸੀਂ ਆਪਣੀ ਹਿਸਟਰੀ ਦੇ ਕੋਲ ਵਾਪਸ ਜਾ ਸਕਦੇ ਹਾਂ? ਕਿਸ ਤਰ੍ਹਾਂ ਉਹ ਵਾਲਾ ਫਨ ਜਿਹੜਾ ਕਲੋਨੀਅਲਿਜ਼ਮ ਦੇ ਦੌਰ ਤੋਂ ਪਹਿਲੇ ਸੀ ਉਹ ਵਾਪਸ ਇਹ ਮਾਡਰਨ ਡਿਜੀਟਲਾਈਜ਼ਡ ਵਰਲਡ ਦਾ ਹਿੱਸਾ ਬਣ ਸਕਦਾ ਹੈ? ਸ਼ੁਕਰੀਆ ਜੀ। ਗੱਲ ਇਹ ਹੈ ਕਿ ਜਿਹੜੀ ਡੀਕੋਲੋਨਾਈਜੇਸ਼ਨ ਦਾ ਅਮਲ ਹੈ ਉਹਦੇ ਵਾਸਤੇ ਜ਼ਰੂਰੀ ਹੈ ਕਿ ਤੁਹਾਨੂੰ ਪ੍ਰੀ ਕੋਲੋਨਾਈਜੇਸ਼ਨ ਜਿਹੜਾ ਪੰਜਾਬ ਹੈ ਉਹਦੇ ਮੁਤਲਕ ਪਤਾ ਹੋਏ। ਜੇ ਤੁਹਾਨੂੰ ਇਹ ਪਤਾ ਹੀ ਨਹੀਂ ਹੈਗਾ
ਕਿ ਤੁਹਾਡੀ ਸੁਸਾਇਟੀ ਦੀ ਸਟਰੈਂਥ ਔਰ ਉਹਦੇ ਘਾਟੇ ਔਰ ਵਾਧੇ ਕੀ ਹੈਗੇ ਸਨ ਅੰਗਰੇਜ਼ਾਂ ਦੇ ਕਬਜ਼ੇ ਤੋਂ ਪਹਿਲੇ, ਤੇ ਫਿਰ ਤੁਸੀਂ ਕਿਸ ਤਰ੍ਹਾਂ ਡੀਕੋਲੋਨਾਈਜੇਸ਼ਨ ਦਾ ਅਮਲ ਸ਼ੁਰੂ ਕਰ ਸਕਦੇ ਹੋ। ਔਰ ਇਹੀ ਵਾਪਰੀ ਹੈ ਨਾ ਸਿਰਫ ਪਾਕਿਸਤਾਨ ਵਿੱਚ ਬਲਕਿ ਇੰਡੀਆ 'ਚ, ਬੰਗਲਾਦੇਸ਼ ਵਿੱਚ, ਇਹ ਤਿੰਨੋਂ ਮੁਲਕ ਜਿਹੜੇ ਹੈਗੇ ਨੇ ਉਹ ਬੁਨਿਆਦੀ ਤੌਰ 'ਤੇ ਇੱਥੇ ਡੀਕੋਲੋਨਾਈਜੇਸ਼ਨ ਦੇ ਨਾਂ ਦੇ ਉੱਤੇ ਵੀ ਮੇਰਾ ਆਪਣਾ ਖਿਆਲ ਹੈ ਕਾਫੀ ਕੰਮ ਖਰਾਬ ਹੋਇਆ ਹੈ। ਹਕੀਕਤ ਇਹ ਹੈਗੀ ਹੈ ਕਿ ਜਿਹੜੇ ਲੋਕਾਂ ਨੇ, ਇੱਕ ਤਾਂ ਅੰਗਰੇਜ਼ ਹੈਗੇ ਸਨ, ਅੰਗਰੇਜ਼ਾਂ ਦੇ ਹਮਾਇਤੀ ਇੱਥੇ ਇੱਕ ਬਹੁਤ ਵੱਡਾ ਟੋਲਾ ਹੈਗਾ ਸੀ, ਉਹਨਾਂ ਨੂੰ ਜਗੀਰਾਂ ਤੋਂ ਲੈ ਕੇ ਹਰ ਚੀਜ਼ ਮਿਲੀ, ਉਹਨਾਂ ਦੇ ਖਾਨਦਾਨ ਅੱਜ ਵੀ ਇੰਡੀਆ, ਪਾਕਿਸਤਾਨ, ਬੰਗਲਾਦੇਸ਼ ਹਰ ਜਗ੍ਹਾ ਤੁਹਾਨੂੰ ਮਿਲਦੇ ਨੇ। ਲੇਕਿਨ ਜਿਨ੍ਹਾਂ ਅੰਗਰੇਜ਼ਾਂ ਦੇ ਖਿਲਾਫ ਸਟਰਗਲ ਕੀਤੀ ਬੁਨਿਆਦੀ ਤੌਰ 'ਤੇ ਉਹਨਾਂ ਨੇ ਵੀ ਬਹੁਤ ਸਾਰੇ ਅੰਗਰੇਜ਼ਾਂ ਦੇ ਪ੍ਰੋਜੈਕਟ ਹੀ ਚਲਾਏ, ਯਾਨੀ ਉਹਨਾਂ ਨੇ ਬਜ਼ਾਹਿਰ ਤੇ ਅੰਗਰੇਜ਼ ਦੇ ਖਿਲਾਫ ਸਟਰਗਲ ਕੀਤੀ, ਲੇਕਿਨ ਅਗਰ ਕੋਈ ਪੰਜਾਬੀ ਦੀ ਗੱਲ ਨਹੀਂ ਕਰਦਾ ਤੇ ਇਹ ਉਹ ਪ੍ਰੋਜੈਕਟ ਸੀ ਜਿਹੜਾ ਅੰਗਰੇਜ਼ ਬਣਾ ਕੇ ਗਿਆ ਸੀ ਇੱਥੇ, ਕਿ ਉਹਨਾਂ ਨੇ ਇੱਥੇ ਵੁਡਸ ਡਿਸਪੈਚ ਆਇਆ ਸੀ 1854 ਵਿੱਚ, ਤੇ ਉਹਨਾਂ ਨੇ ਉਹਦੇ ਵਿੱਚ ਹੀ ਦੱਸ ਦਿੱਤਾ ਸੀ ਕਿ ਇੱਥੇ ਪੰਜਾਬੀ ਨਹੀਂ ਪੜ੍ਹਾਉਣੀ, ਔਰ ਜਿਹੜੀ ਪੰਜਾਬੀ ਨਹੀਂ ਪੜ੍ਹਾਉਣੀ ਉਹਦੇ ਟਾਰਗੇਟ ਉਹਨਾਂ ਦੀ ਜਿਹੜੀ ਹੈਗਾ ਸੀ ਉਹ ਪੰਜਾਬੀ ਮੁਸਲਮਾਨ ਹੈਗਾ ਸੀ। ਗੁਰਮੁਖੀ ਉਹਨਾਂ ਨੇ ਲਾਈ, ਔਰ ਸਾਡੇ ਲਾਹੌਰ ਦੇ ਵਿੱਚ ਵੀ ਸੈਂਟਰਲ ਮਾਡਲ ਸਕੂਲ ਤੱਕ 1947 ਤੱਕ ਗੁਰਮੁਖੀ ਪੜ੍ਹਾਈ ਜਾਂਦੀ ਸੀ, ਲੇਕਿਨ ਸਿਰਫ ਸਿੱਖਾਂ ਲਈ, ਕਿਉਂਕਿ ਨੈਰੇਟਿਵ ਹੈਗਾ ਸੀ ਕਿ ਇੱਕ ਹਿੰਦੂ ਦੌਰ ਹੈਗਾ, ਇੱਕ ਹਿੰਦੂ ਮੁਸਲਿਮ ਦੌਰ ਹੈਗਾ, ਇੱਕ ਸਿੱਖ ਦੌਰ ਹੈਗਾ। ਹਿੰਦੂ ਔਰ ਮੁਸਲਿਮ ਦੌਰ ਦੀ ਤੇ ਰੁਮੇਲਾ ਥਾਪਰ ਜੀ ਨੇ ਬਹੁਤ ਅੱਛੀ ਗੱਲ ਕੀਤੀ ਸੀ, ਅਗਰ ਤੁਸੀਂ ਉਹਨਾਂ ਨੂੰ ਪੜ੍ਹੋ ਕਿਤਾਬਾਂ ਤੇ ਉਹਨਾਂ ਨੇ ਬਹੁਤ ਅੱਛਾ ਡੀਕਨਸਟਰਕਟ ਕਰਤਾ ਸੀ। ਲੇਕਿਨ ਸਿੱਖ ਦੌਰ ਤੇ ਹਲੇ ਅਸੀਂ ਉਹ ਕੰਮ ਨਹੀਂ ਕਰ ਸਕੇ, ਕਿਉਂਕਿ ਇਹ ਸਿੱਖ ਦੌਰ ਵੀ ਔਰ ਰਣਜੀਤ ਸਿੰਘ ਨੂੰ ਇੱਕ ਸਿੱਖ ਹੁਕਮਰਾਨ ਕਹਿਣਾ ਇਹ ਉਸੇ ਪ੍ਰੋਜੈਕਟ ਦਾ ਹਿੱਸਾ ਸੀ। ਔਰ ਪੰਜਾਬੀ ਮੁਸਲਮਾਨ ਨੂੰ ਇਹ ਕਿਹਾ ਗਿਆ ਕਿ ਤੂੰ ਪੰਜਾਬੀ ਨਹੀਂ ਬੋਲਣੀ, ਤੂੰ ਉਰਦੂ ਬੋਲਣੀ ਹੈ। ਇਸੇ ਤਰ੍ਹਾਂ ਹਿੰਦੂਆਂ ਨੂੰ ਇਹ ਕਿਹਾ ਗਿਆ ਹਿੰਦੀ ਨਾਮ ਦੀ ਕੋਈ ਜ਼ਬਾਨ ਨਹੀਂ ਹੈਗੀ ਸੀ, ਉਹਨਾਂ ਨੇ ਕਿਹਾ ਹਿੰਦੀ ਹੈ ਤੇਰੀ ਜ਼ਬਾਨ, ਅੱਜ ਤੋਂ ਹਿੰਦੂਆਂ ਦੀ ਜ਼ਬਾਨ ਹਿੰਦੀ ਹੈ। ਤੇ ਸਿੱਖਾਂ ਨੂੰ ਇਹ ਕਿਹਾ ਗਿਆ ਕਿ ਤੁਹਾਡੀ ਜ਼ਬਾਨ ਪੰਜਾਬੀ ਹੈਗੀ ਹੈ, ਔਰ ਇਹ ਗੁਰਮੁਖੀ ਦੇ ਵਿੱਚ ਲਿਖੀ ਜਾਂਦੀ ਹੈ। ਹਾਲਾਂਕਿ ਸ਼ਾਹਮੁਖੀ ਦੇ ਵਿੱਚ ਸਾਡੇ ਕੋਲ ਬਾਬਾ ਨਾਨਕ ਦਾ ਕਲਾਮ ਸ਼ਾਹਮੁਖੀ 'ਚ ਮਿਲਿਆ, ਪਹਿਲਾਂ ਸਾਡੇ ਕੋਲ ਬਾਬਾ ਫਰੀਦ ਦਾ ਕਲਾਮ ਸ਼ਾਹਮੁਖੀ ਦੇ ਵਿੱਚ ਮਿਲਿਆ, ਔਰ ਬਹੁਤ ਪਹਿਲੇ ਮਿਲਿਆ। ਇਸ ਵਾਸਤੇ ਜਦੋਂ ਅਸੀਂ ਡੀਕੋਲੋਨਾਈਜੇਸ਼ਨ ਦੀ ਗੱਲ ਕਰਨੇ ਆ ਤਾਂ ਸਾਨੂੰ ਇਹ ਦੇਖਣਾ ਪਏਗਾ ਕਿ ਜਿਹੜਾ ਉਹਨਾਂ ਨੇ ਲਾਅ ਬਣਾਇਆ, ਜਿਹੜਾ ਉਹਨਾਂ ਨੇ ਇਹ ਸਾਰਾ ਲਾਅ ਦਾ, ਅਦਾਲਤਾਂ ਦਾ ਸਿਸਟਮ, ਤਾਲੀਮ ਦਾ ਸਿਸਟਮ, ਸਕਾਲਰਸ਼ਿਪ ਦਾ ਸਿਸਟਮ, ਮੀਡੀਆ ਦਾ ਸਿਸਟਮ, ਇਹਨਾਂ ਦੇ ਉੱਤੇ ਉਹਨਾਂ ਨੇ ਜਿਹੜਾ ਸਭ ਤੋਂ ਧੁਰਾ ਬਣਾਇਆ ਜਿਹਦੇ ਨਾਲ ਇਹ ਸਾਰੇ ਸਿਸਟਮ ਖਰਾਬ ਕੀਤੇ, ਉਹ ਸੀ ਤੁਹਾਡੀ ਲੈਂਗੁਏਜਸ ਨੂੰ ਖਰਾਬ ਕਰਨ ਦਾ। ਤੁਹਾਡੀ ਸਾਰੀਆਂ ਜ਼ਬਾਨਾਂ ਦੀ ਡਿਕਸ਼ਨਰੀਆਂ ਅੰਗਰੇਜ਼ਾਂ ਨੇ ਬਣਾਈਆਂ ਨੇ, ਕਿਉਂਕਿ ਸਾਡੀ ਰਿਟਨ ਟ੍ਰੈਡੀਸ਼ਨ ਨਹੀਂ ਸੀ, ਸਾਡੀ ਓਰਲ ਟ੍ਰੈਡੀਸ਼ਨ ਜ਼ਿਆਦਾ ਹੈਗੀ ਸੀ। ਅਸੀਂ ਓਰਲ ਗੱਲ ਕਰਨੇ ਹੈਗਾ, ਸਾਨੂੰ ਪੂਰਾ ਕੁਰਾਨ ਸ਼ਰੀਫ ਸਿਰਫ ਯਾਦ ਨਹੀਂ, ਸਾਨੂੰ ਗੀਤਾ ਵੀ ਪੂਰੀ ਯਾਦ ਹੁੰਦੀ ਸੀ, ਸਾਨੂੰ ਹੀਰ ਪੂਰੀ ਯਾਦ ਹੁੰਦੀ ਸੀ। ਹੀਰ ਨੂੰ ਤੁਸੀਂ ਦੇਖ ਕੇ ਪਰੇਸ਼ਾਨ ਹੋ ਜਾਓਗੇ, ਇੰਨੀ ਵੱਡੀ ਕਿਤਾਬ, ਲੋਕਾਂ ਨੂੰ ਜ਼ਬਾਨੀ ਯਾਦ ਹੁੰਦੀ ਸੀ ਸਾਰੀ। ਇਹ ਜ਼ਬਾਨੀ ਇਲਮ ਨੂੰ ਜਦੋਂ ਰਾਈਟਿੰਗ ਦੇ ਵਿੱਚ ਤੁਸੀਂ ਲੈ ਕੇ ਗਏ ਤੇ ਪਹਿਲਾ ਜ਼ੁਲਮ ਉਸ ਲਈ ਕੀਤਾ ਕਿ ਤੁਸੀਂ ਜ਼ਬਾਨੀ ਇਲਮ ਨੂੰ ਖਤਮ ਕਰਨਾ ਸ਼ੁਰੂ ਕਰਤਾ। ਉਹ ਸਾਰਾ ਕੁਝ ਨਹੀਂ ਰਾਈਟਿੰਗ ਦੇ ਵਿੱਚ ਆਇਆ, ਉਹਦੇ ਜੋ ਉਹਨਾਂ ਨੂੰ ਸੂਟ ਕਰਦਾ ਸੀ ਆਇਆ। ਸੋ ਅਸੀਂ ਇਹ ਕਹਿ ਸਕਦੇ ਹਾਂ ਕਿ ਅਸੀਂ 150 ਸਾਲ ਦੇ ਵਿੱਚ ਅਸੀਂ ਜਿਹੜੀ ਪ੍ਰੋਡਕਟ ਹੈਗੀ ਹੈ, ਇੰਡੀਆ ਹੋਏ, ਪਾਕਿਸਤਾਨ ਹੋਏ, ਬੰਗਲਾਦੇਸ਼ ਹੋਏ, ਇਹ ਸਾਰੇ ਪ੍ਰੋਡਕਟ ਹੈਗੇ ਨੇ ਉਸੇ ਸਾਰੇ ਪ੍ਰੋਜੈਕਟ ਦੀ ਜਿਹੜੀ ਅੰਗਰੇਜ਼ਾਂ ਨੇ ਚਲਾਇਆ। ਅਗਰ ਅਸੀਂ ਇਸ ਨੂੰ ਦੁਬਾਰਾ ਤੋਂ ਦੇਖਣਾ ਚਾਹੁੰਦੇ ਹਾਂ ਤਾਂ ਸਾਨੂੰ ਆਪਣੀ ਓਰਲ ਟ੍ਰੈਡੀਸ਼ਨ ਨਾਲ ਦੇਖਣਾ ਪਏਗਾ, ਔਰ ਸਾਨੂੰ ਕਮ ਅਜ਼ ਕਮ ਸੰਸਕ੍ਰਿਤ ਔਰ ਅਰਬੀ, ਫਾਰਸੀ ਔਰ ਟਰਕਿਸ਼ ਜ਼ਬਾਨਾਂ ਦੇ ਵਿੱਚ ਜੋ ਸਾਡੇ ਮੁਤਲਕ ਲਿਖਿਆ ਗਿਆ ਅੰਗਰੇਜ਼ਾਂ ਤੋਂ ਪਹਿਲੇ, ਫਿਰ ਜਾ ਕੇ ਸਾਨੂੰ ਕੁਝ ਮਿਲੇਗਾ। ਮਹਿਜ਼ ਅੰਗਰੇਜ਼ੀਆਂ ਪੜ੍ਹਨ ਦੇ ਨਾਲ ਅਸੀਂ ਡੀਕਨਸਟਰਕਸ਼ਨ ਨਹੀਂ ਕਰ ਸਕਦੇ, ਅੰਗਰੇਜ਼ੀ ਦੇ ਵਿੱਚ ਨਹੀਂ ਹੋ ਸਕਦੀ। ਤੁਹਾਨੂੰ ਪੜ੍ਹਨਾ ਪਏਗਾ ਕਿ ਜਰਮਨਾਂ ਨੇ ਤੁਹਾਡੇ ਮੁਤਲਕ 17ਵੀਂ ਸੈਂਚੁਰੀ 'ਚ ਕੀ ਕਿਹਾ ਸੀ। ਮੈਂ ਇੱਕ ਪੁਰਤਗਾਲੀਆਂ ਦੀ ਕਿਤਾਬ ਹੈ, ਉਹ 1538 ਦੀ ਹੈਗੀ ਹੈ, ਜਿਹੜੇ ਪੁਰਤਗਾਲੀ ਆਏ ਉਹਨਾਂ ਨੇ ਕਿਤਾਬ ਲਿਖੀ ਪੰਜਾਬ ਦੇ ਬਾਰੇ। ਧਰਤੀ ਪੰਜ ਦਰਿਆਈ ਦਾ ਜ਼ਿਕਰ ਤੁਸੀਂ ਦੇਖੋ, ਇਹ ਬਾਕੀ ਸੂਬੇ ਪਾਕਿਸਤਾਨ ਦੇ ਨਹੀਂ ਕਹਿ ਸਕਦੇ। ਧਰਤੀ ਪੰਜ ਦਰਿਆਈ ਦਾ ਜ਼ਿਕਰ ਤੁਹਾਨੂੰ ਰਾਮਾਇਣ ਦੇ ਵਿੱਚ ਮਿਲਦਾ ਹੈ। ਰਾਮਾਇਣ ਦੇ ਵਿੱਚ ਲਿਖਿਆ ਹੈ ਕਿ ਅਸੀਂ ਜਦੋਂ ਪਹਿਲਵੀਆਂ ਦੇ ਦੇਸ਼ ਤੋਂ ਉੱਡੇ ਤੇ ਅਸੀਂ ਧਰਤੀ ਪੰਜ ਦਰਿਆਈ ਦੇ ਵਿੱਚ ਆਏ। ਗ੍ਰੀਕਸ ਨੇ ਕਿਹਾ ਕਿ ਪੈਂਟਾਪੋਟਾਮੀਆ ਹੈ, ਯਾਨੀ ਪੰਜ ਦਰਿਆਵਾਂ ਦੀ ਸਰਜ਼ਮੀਨ ਹੈ, ਤੇ ਉਹਦੇ ਵਿੱਚ ਸਿੰਧ ਵੀ ਹੈਗਾ ਸੀ ਸ਼ਾਮਲ। ਸੋ ਮਤਲਬ ਹੈ ਕਿ ਤੁਹਾਨੂੰ ਪੰਜਾਬ ਦਾ, ਸਾਡੇ ਇੱਥੇ ਤਾਂ ਕਹਿੰਦੇ ਜੀ ਪੰਜਾਬ ਦਾ ਨਾਂ ਹੀ ਜਿਹੜਾ ਹੈਗਾ ਫਾਰਸੀ ਦੇ ਵਿੱਚ ਹੈਗਾ ਤੇ ਮੁਗਲਾਂ ਦੇ ਦੌਰ 'ਚ ਰੱਖਿਆ ਗਿਆ, ਪਤਾ ਚੱਲਿਆ ਗ੍ਰੀਕਸ ਨੇ ਵੀ ਕਿਹਾ ਸੀ। ਇਸੇ ਤਰ੍ਹਾਂ ਪੁਰਾਣੀ ਕਿਤਾਬਾਂ ਦੇ ਅੰਦਰ ਤੁਹਾਨੂੰ ਪੰਜ ਦਾ ਜ਼ਿਕਰ ਵੀ ਮਿਲਦਾ ਹੈ। ਸੋ ਅਗਰ ਤੁਸੀਂ ਆਪਣੇ ਇਲਾਕੇ ਨੂੰ ਜਾਣਨਾ ਚਾਹੁੰਦੇ ਹੋ, ਸਮਝਣਾ ਚਾਹੁੰਦੇ ਹੋ, ਤੇ ਤੁਹਾਨੂੰ ਇਹ ਮੌਜੂਦ ਤੁਹਾਡੀ ਜਿਹੜੀ ਸਕਾਲਰਸ਼ਿਪ ਹੈ ਉਸ ਤੋਂ ਥੋੜ੍ਹਾ ਜਿਹਾ ਪਿੱਛੇ ਹਟਣਾ ਪਏਗਾ। ਔਰ ਉਹ ਮਹਿਜ਼ ਤੁਸੀਂ ਦੇਖੋ, ਤੁਹਾਡੇ ਬਹੁਤ ਸਾਰੀ ਕਿਤਾਬਾਂ ਐਸੀਆਂ ਨੇ ਕਿ ਜਿਨ੍ਹਾਂ ਦਾ ਉਹਨਾਂ ਨੇ ਤਰਜਮਾ ਹੀ ਨਹੀਂ ਕੀਤਾ ਹੈਗਾ ਅੰਗਰੇਜ਼ਾਂ ਨੇ,
ਤੁਸੀਂ ਕੋਈ ਐਸੇ ਇਦਾਰੇ ਨਹੀਂ ਬਣਾਏ ਕਿ ਜਿਹੜੇ ਉਹਨੂੰ ਤਰਜਮਾ ਕਰ ਦੇਣ। ਇਹ ਜਿਹੜੀ ਆਰਕਾਈਵ ਦੀ ਗੱਲ ਕਰ ਰਹੇ ਨੇ, ਇਹ ਆਰਕਾਈਵ ਦੀ ਗੱਲ ਜਿਹੜੀ ਬਹੁਤ ਅਹਿਮ ਹੈ। ਤੁਹਾਡੀ ਯੂਨੀਵਰਸਿਟੀਆਂ ਨੂੰ ਇਹਦੇ ਨਾਲ ਜੋੜਨਾ ਚਾਹੀਦਾ ਸੀ, ਔਰ ਉਸ ਇਲਮ ਦੇ ਉੱਤੇ ਤੁਹਾਡੇ ਇਹ ਜਿਹੜੇ ਤੁਸੀਂ 2 ਨੰਬਰ ਕਿਸਮ ਦੀ PhDਆਂ ਕਰਾਉਂਦੇ ਫਿਰਦੇ ਹੋ, ਇਹਦੀ ਕੋਈ ਜ਼ਰੂਰਤ ਨਹੀਂ ਹੈਗੀ ਸੀ। ਤੁਹਾਨੂੰ ਉਹ PhDs ਕਰਾਉਣੀ ਸਨ ਕਿ ਜਿਹੜੀਆਂ ਇਹਨਾਂ ਆਰਕਾਈਵ ਦੇ ਵਿੱਚੋਂ ਡਾਕੂਮੈਂਟ ਨਿਕਲੇ। ਇੱਕ ਡਾਕੂਮੈਂਟ ਦੇ ਪਿੱਛੇ ਕਹਾਣੀ ਹੈਗੀ ਹੈ, ਲੱਖਾਂ ਡਾਕੂਮੈਂਟ ਹੈਗੇ ਨੇ, ਲੇਕਿਨ ਤੁਹਾਡੀ ਯੂਨੀਵਰਸਿਟੀਆਂ ਦੇ ਅੰਦਰ ਜੋ ਮਤਲਬ ਹੈ ਕਿ ਫਜ਼ੂਲ ਰਿਸਰਚ ਉਹ ਕਰਾਈ ਜਾਂਦੀ ਹੈ। ਸਾਨੂੰ ਪਤਾ ਹੈ ਸਾਰਾ ਕੁਝ। ਇਸ ਵਾਸਤੇ ਅਗਰ ਤੁਸੀਂ ਡੀਕੋਲੋਨਾਈਜੇਸ਼ਨ ਦਾ ਅਮਲ ਸ਼ੁਰੂ ਕਰਨਾ ਹੈ ਤੇ ਇੱਥੋਂ ਸ਼ੁਰੂ ਕਰਨਾ ਪਏਗਾ, ਵਰਨਾ ਇਹ ਸਾਰਾ ਕੁਝ ਜਿਹੜਾ ਹੈ ਖੇਡ ਹੈਗਾ। ਬਹੁਤ ਮਿਹਰਬਾਨੀ। ਅੱਛਾ, ਮੇਰੀ ਆਵਾਜ਼ ਬਾਹਰ ਵੀ ਜਾ ਰਹੀ ਤੇ ਅੰਦਰ ਵੀ। 9232 ਚਿੱਟੀ ਕਰੋਲਾ ਗੱਡੀ ਹੈ, ਉਹਦੀ ਵਜ੍ਹਾ ਨਾਲ ਕੋਈ ਲੋਕ ਫਸੇ, ਉਹਨਾਂ ਦੀ ਗੱਡੀ ਨਿਕਲਣੀ ਹੈ। 9232 9232 ਚਿੱਟੀ ਕਰੋਲਾ। ਉਹ ਇੱਕ ਹੋਰ ਗੱਡੀ ਦਾ ਓਲਾ, ਜ਼ਰਾ ਪਹੁੰਚੋ, ਮਿਹਰਬਾਨੀ। ਹੁਣ ਅਸੀਂ ਆਉਂਦੇ ਹਾਂ ਡਾਕਟਰ ਜ਼ਹੀਰ ਭੁੱਟੋ ਕੋਲ। ਸਰ, ਅਸੀਂ ਅੰਗਰੇਜ਼ੀ ਜ਼ੁਬਾਨ 'ਚ ਤਾਂ ਇਹੀ ਪੜ੍ਹਾਉਂਦੇ ਹਾਂ ਕਿ ਜਿਹੜਾ ਫੋਕ ਟੇਲ ਹੁੰਦੀ ਹੈ ਨਾ, ਜਾਂ ਮਿਥ ਹੁੰਦਾ ਜਿਹੜਾ, ਉਹ ਸਾਡੀ ਜਿਹੜੀ ਸੁਸਾਇਟੀ ਹੈ ਉਹਦੇ ਬਾਰੇ 'ਚ ਅਕਾਸੀ ਕਰਦਾ। ਅਤੇ ਸਭ ਤੋਂ ਪਹਿਲੇ ਮੈਨੂੰ ਲੱਗਦਾ ਹੈ ਕਿ ਅੰਗਰੇਜ਼ ਨੇ ਇਸ ਤਰਫੋਂ ਵੀ ਸਾਡੇ 'ਤੇ ਕਬਜ਼ਾ ਕੀਤਾ ਕਿ ਹੁਣ ਸਾਡੇ ਬੱਚੇ ਨੂੰ ਪਤਾ ਹੈ ਕਿ ਸਿੰਡਰੈਲਾ ਕੌਣ ਹੈ ਅਤੇ ਸਨੋ ਵਾਈਟ ਕੌਣ ਹੈ, ਪਰ ਸਾਡੇ ਕਿਸੇ ਬੱਚੇ ਨੂੰ ਇਹ ਨਹੀਂ ਪਤਾ ਹੋਏਗਾ ਹੀਰ 'ਚ ਕੀ ਹੋਇਆ, ਜਾਂ ਸੱਸੀ ਕੌਣ ਸੀ, ਜਾਂ ਹੋਰ ਮਤਲਬ ਇਸ ਤਰ੍ਹਾਂ ਦੇ ਬਹੁਤ ਸਾਰੇ ਕਿਰਦਾਰ ਹੁੰਦੇ। ਤੁਹਾਡਾ ਕੰਮ ਇਹਦੇ 'ਤੇ ਹੀ ਹੈ। ਤੇ ਤੁਸੀਂ ਕੀ ਸਮਝਦੇ ਹੋ ਕਿ ਇਹ ਸਾਰੀ ਜਿਹੜੀ ਫੋਕ ਟੇਲਸ ਨੇ, ਇਹ ਕਿਸ ਤਰੀਕੇ ਨਾਲ ਵਾਪਸ ਅਸੀਂ ਆਪਣੇ ਬੱਚਿਆਂ ਨਾਲ ਪਹੁੰਚਾ ਸਕਦੇ ਹਾਂ? ਜੀ ਸ਼ੁਕਰੀਆ। ਤੁਹਾਡੇ ਸਵਾਲ ਦੇ ਜਵਾਬ ਤੋਂ ਪਹਿਲੇ ਯਾਰ ਚੁੱਪ ਕਰ ਜਾਓ। ਜੇ ਤੁਹਾਡੇ 'ਚੋਂ ਕਿਸੇ ਨੂੰ ਬਹੁਤੀਆਂ ਗੱਲਾਂ ਆਈਆਂ ਨੇ ਤੇ ਅਸੀਂ ਉੱਥੇ ਆ ਜਾਂਦੇ, ਤੁਸੀਂ ਇੱਥੇ ਆ ਜਾਓ ਅਗਰ ਨਹੀਂ ਰੋਕਦੀਆਂ ਪਈਆਂ ਤਾਂ। ਅਦਰਵਾਈਜ਼ ਇਹ ਹੈ ਕਿ ਕੋਈ 10 ਮਿੰਟ ਬੈਠੇ ਹੋ ਤਾਂ ਚੁੱਪ ਕਰ ਜਾਓ। ਅੱਛਾ, ਤੁਹਾਡਾ ਸਵਾਲ ਸੀ ਕਿ ਜਿਹੜੀਆਂ ਸਾਡੀਆਂ ਲੋਕ ਦਾਸਤਾਨਾਂ ਨੇ, ਕਹਾਣੀਆਂ ਨੇ, ਉਹਨਾਂ ਨੂੰ ਪਿਛਾਂ ਕਿਸ ਤਰੀਕੇ ਨਾਲ ਰੱਖਿਆ ਗਿਆ। ਅੱਛਾ, ਇਹ ਨਾ ਆਰਸੀ ਟੈਂਪਲ ਉਹਨਾਂ ਦਾ ਅਜਿਹਾ ਇੱਕ ਕਿਰਦਾਰ ਸਾਹਮਣੇ ਆਇਆ ਕਿ ਜਿਹਨੇ ਨਾ ਪੰਜਾਬੀ ਦੀਆਂ ਦਾਸਤਾਨਾਂ ਨੂੰ ਖੋਜ ਕੇ ਮੁਖਤਲਿਫ ਥਾਵਾਂ ਤੋਂ ਫਿਰ ਉਹਨਾਂ ਨੂੰ ਕੰਪਾਈਲ ਕਰਨ ਦੀ ਸੂਰਤ 'ਚ ਲਿਆਂਦਾ। ਅੱਛਾ, ਗੱਲ ਹੋਈ ਜਿਹੜੀ ਆਮਰ ਰਿਆਜ਼ ਸਾਹਿਬ ਕਰਦੇ ਪਏ ਸਨ ਕਿ ਆਰਸੀ ਟੈਂਪਲ ਦੇ ਕੀਤੇ ਹੋਏ ਕੰਮ ਨੂੰ ਜਾਂ ਨਾਲ ਜਿਹੜੀ ਸਾਡੇ ਕਬੀਲਿਆਂ ਦੀਆਂ ਮੁਖਤਲਿਫ ਤਾਰੀਖਾਂ ਨੂੰ ਇਕੱਠਾ ਕੀਤਾ ਗਿਆ ਹੈ, ਸਾਡੇ ਅਖਾਣਾਂ ਨੂੰ ਇਕੱਠਾ ਕੀਤਾ ਗਿਆ ਹੈ, ਜੇ ਉਹਨੂੰ ਥੋੜ੍ਹਾ ਜਿਹਾ ਨੀਝ ਨਾਲ ਵੇਖੋ ਨਾ ਤੇ ਉਹਦੇ ਵਿੱਚ ਵੀ ਬੜੇ ਟੈਕਟਸ ਵਰਤੇ ਗਏ ਨੇ ਕਿ ਕਿਹੜੀ ਕਹਾਣੀ ਲਿਆਵਣੀ ਹੈ ਤੇ ਕਿਹੜੀ ਕੱਢਣੀ ਹੈ। ਇਹ ਉਹਨਾਂ ਬੜਾ ਖਿਆਲ ਕੀਤਾ ਹੈ। ਮਸਲਨ ਇੱਕ ਤਾਂ ਉਹਨਾਂ ਦਿਬਾਚਿਆਂ ਦੇ ਵਿੱਚ ਬਕਾਇਦਾ ਕਿਹਾ ਹੈ ਕਿ ਇਹ ਕਹਾਣੀਆਂ ਅਸੀਂ ਆਮ ਪਿੰਡ ਦੇ ਬੰਦਿਆਂ ਕੋਲ ਇਕੱਠੀਆਂ ਕੀਤੀਆਂ ਜਿਹੜੀਆਂ ਕਿ ਥੋੜ੍ਹੀ ਜਿਹੀ ਅਫੀਮ, ਪੋਸਤ, ਇਹਨਾਂ ਸ਼ੈਵਾਂ ਉੱਤੇ ਸਾਨੂੰ ਦੇ ਦਿੰਦੇ ਸਨ। ਸੋ ਪਹਿਲਾਂ ਤਾਂ ਇਹ ਹੈ ਕਿ ਜਿਹੜਾ ਪ੍ਰਾਇਮਰੀ ਰੈਫਰੈਂਸ ਸੀ ਉਹਨਾਂ ਦੇ ਕੋਲ, ਉਹਨੂੰ ਮਸ਼ਕੂਕ ਕਰਨ ਦੇ ਲਈ ਕਿ ਉਹ ਇੱਕ ਬਸ ਸੈਂਜੀ ਸਨ, ਕੋਈ ਵੀ ਸ਼ੈ ਸਾਨੂੰ ਦੇ ਦਿੰਦੇ ਆਏ ਔਰ ਅਸੀਂ ਉਹਨਾਂ ਨੂੰ ਫਿਰ ਇਕੱਠਾ ਕਰਦੇ ਆਏ। ਅੱਛਾ, ਦੂਸਰੀ ਗੱਲ ਉਹਦੇ ਉੱਤੇ ਇਹ ਕਿ ਜਿਹੜਾ ਬੰਦਾ ਕੰਮ ਕਰਾਉਣ ਵਾਲਾ ਹੈ ਉਹ ਬੋਲੀ ਨੂੰ ਉਸ ਸਤ੍ਹਾ 'ਤੇ ਜਾ ਕੇ, ਬੇਸ਼ੱਕ ਉਹਨੇ ਪੰਜਾਬੀ ਸਿੱਖੀ ਪਰ ਉਸ ਸਤ੍ਹਾ 'ਤੇ ਨਹੀਂ ਸਿੱਖ ਸਕਦਾ ਸੀ ਜਿਸ ਸਤ੍ਹਾ ਦੇ ਉੱਤੇ ਇੱਕ ਲੋਕਲ ਬੰਦਾ ਉਹਨਾਂ ਕਹਾਣੀਆਂ ਦੀ ਔਰ ਉਹਨਾਂ ਦੀ ਮਿਠਾਸ ਨੂੰ ਸਮਝਦਾ ਸੀ। ਅੱਛਾ, ਤੀਜੀ ਗੱਲ, ਉਹਦੇ ਵਿੱਚ ਕਹਾਣੀਆਂ ਜ਼ਿਆਦਾਤਰ ਉਹ ਲਈਆਂ ਗਈਆਂ ਨੇ ਮਿਥ। ਇਹਦੇ ਉੱਤੇ ਤਾਂ ਖੁਦ ਮੈਂ ਮਤਲਬ ਇਸ ਪੁਆਇੰਟ ਆਫ ਵਿਊ ਨਾਲ ਮੰਨਣਾ ਮੈਨੂੰ ਕਿ ਮਿਥ ਕਿਸੇ ਵੀ ਥਾਂ ਦੀ ਬਹੁਤ ਮੋਤਬਰ ਹੁੰਦੀ ਹੈ ਔਰ ਜ਼ਬਾਨ ਨੂੰ ਮਿਥ ਦੇ ਵਿੱਚੋਂ ਅਲਾਮਤਾਂ ਦੇ ਰਾਹੀਂ ਤਾਕਤ ਮਿਲਦੀ ਹੈ ਜਿਹੜੀ ਕਿ ਕਿਸੇ ਜ਼ਬਾਨ ਮਿਸਰੇ ਦੇ ਅੰਦਰ ਜਿਹੜਾ ਸੱਤ ਹੁੰਦਾ ਹੈ, ਅਰਕ ਹੁੰਦਾ ਹੈ, ਉਸ ਮਿਥ ਦੇ ਰਾਹੀਂ ਆ ਰਿਹਾ ਹੁੰਦਾ ਹੈ। ਲੇਕਿਨ ਉਹਨਾਂ ਉਹ ਕਹਾਣੀਆਂ ਦੀ ਚੋਣ ਕਰਨ ਦੇ ਵਿੱਚ ਔਰ ਉਹਨਾਂ ਨੂੰ ਸਿਲੈਕਟ ਕਰਨ ਦੇ ਵਿੱਚ ਸਪੈਸ਼ਲੀ ਉਹ ਕਹਾਣੀਆਂ ਲਈਆਂ ਨੇ ਜਿਹੜੀਆਂ ਕਿ ਬਾਅਦ 'ਚ ਜਿਹਨੂੰ ਸਾਇੰਸ ਜਿਹੜੀ ਹੈ ਨਾ ਉਹ ਕੋਈ ਆਪਣੇ ਇਲਮ ਉੱਤੇ ਨਥਾਰ ਨਾ ਸਕੇ। ਸਾਡੇ ਕੋਲ ਵੈਲਿਊਜ਼ ਦੀਆਂ ਕਿਰਦਾਰ ਜਿੰਨੇ ਵੀ ਹੈਗੇ ਸਨ ਉਹਨਾਂ ਨੂੰ ਸ਼ਾਮਲ ਨਹੀਂ ਕੀਤਾ ਗਿਆ। ਅੱਛਾ, ਸਾਡੇ ਕੋਲ ਐਸੇ ਕਿਰਦਾਰ ਜਿਨ੍ਹਾਂ ਕੋ ਬਹੁਤ ਰੈਜ਼ਿਸਟ ਕੀਤਾ ਆਪਣੇ ਵੇਲੇ ਦੇ ਅੰਦਰ, ਉਹਨਾਂ ਨੂੰ ਇੱਕ ਤਾਂ ਉਹਨਾਂ ਨੂੰ ਡੀਫੇਮ ਕਰਕੇ ਜੇ ਸ਼ਾਮਲ ਕੀਤਾ ਗਿਆ ਤਾਂ ਕੀਤਾ ਗਿਆ। ਸਿਰਫ ਉਹ ਕਹਾਣੀਆਂ ਕੀਤੀਆਂ ਗਈਆਂ ਨੇ ਜਿਨ੍ਹਾਂ ਦੇ ਕੋਈ ਮਾਵਰਾਈ ਸੂਰਤ ਦੀਆਂ ਦਾਸਤਾਨਾਂ ਸਨ ਔਰ ਫਿਰ ਨਾਲ ਉਹਨਾਂ ਦੇ ਉੱਤੇ ਕਮੈਂਟ ਦੀ ਸੂਰਤ 'ਚ ਉਹਨਾਂ ਨੂੰ ਖਰਾਬ ਵੀ ਕੀਤਾ ਗਿਆ।
ਅੱਛਾ, ਇਸ ਤੋਂ ਬਾਅਦ ਇੱਕ ਉਹਨਾਂ ਜਿਹੜੀ ਫਰਿਸ਼ਤ ਦਿੱਤੀ ਹੋਈ ਸੀ ਆਪਣੀ ਅਗਲੀਆਂ ਕਿਤਾਬਾਂ ਦੀ ਸੂਰਤ ਦੇ ਵਿੱਚ, ਉਹ ਫਰਿਸ਼ਤ ਵੀ ਮੌਜੂਦ ਹੈ। ਉਹ ਕਹਾਣੀਆਂ ਜਿਹੜੀਆਂ ਇਕੱਠੀਆਂ ਕੀਤੀਆਂ ਹੋਈਆਂ ਨੇ ਉਹ ਉਸ ਆਖਰੀ ਜਿਲਦ ਦੇ ਲਈ ਰੱਖੀਆਂ ਹੋਈਆਂ ਨੇ ਜਿਹੜੀ ਕਿ ਛਾਪੀ ਨਹੀਂ। ਅੱਛਾ, ਅਗਲੀ ਗੱਲ ਸੀ ਕਿ ਉਹਦੀ ਹਕਾਇਤ ਪੰਜਾਬ ਦੇ ਤੌਰ 'ਤੇ ਫਿਰ ਉਹਦਾ ਉਰਦੂ ਦੇ ਵਿੱਚ ਟਰਾਂਸਲੇਸ਼ਨ ਹੋਈ, ਔਰ ਉਸ ਟਰਾਂਸਲੇਸ਼ਨ ਦੇ ਉੱਤੇ ਵੀ ਤੁਹਾਨੂੰ ਵੇਖਿਆ ਪਤਾ ਲੱਗੇਗਾ ਕਿ ਜਦੋਂ ਦੂਜੇ ਹੱਥ 'ਚ ਆਈ, ਔਰ ਦੂਜਾ ਹੱਥ ਫਿਰ ਉਹ ਹੀ ਸੀ ਜਿਹੜਾ ਕਿ ਕਲੋਨਾਈਜ਼ਰ ਦੀ ਉਂਗਲ ਫੜ ਕੇ ਆਇਆ ਸੀ, ਤੇ ਫਿਰ ਰਹੀ ਕਈ ਕਸਰ ਜਿਹੜੀ ਹੈ ਉਹ ਉਹਨੇ ਕੱਢ ਛੱਡੀ। ਸੋ ਸਾਡੇ ਕੋਲ ਦੇਖੋ ਹੀਰ ਇੱਕ ਕਰੈਕਟਰ, ਇੱਕ ਸਿੰਬਲ ਹੈ ਪੂਰੇ ਪੰਜਾਬ ਦਾ। ਅੱਛਾ, ਅਗਰ ਹੀਰ ਦਾ ਕਨਸੈਪਟ ਪੂਰਾ ਲੈਂਦੇ ਹੋ ਤੇ ਉਹ ਵਾਰਿਸ ਸ਼ਾਹ ਨੇ ਉਹਨੂੰ ਠੀਕ ਹੈ ਆਪਣੇ ਹਵਾਲੇ ਦੇ ਨਾਲ, ਜਿਸ ਤਰ੍ਹਾਂ ਕੋਈ ਬੰਦਾ ਡਰਾਮਾ ਦੀ ਸੂਰਤ 'ਚ ਲਿਆਉਂਦਾ ਹੈ ਤਾਂ ਉਹਨੇ ਚੀਜ਼ਾਂ ਆਪਣੇ ਕੋਲ ਵੀ ਐਡ ਕਰਨੀਆਂ ਹੁੰਦੀਆਂ ਨੇ, ਲੇਕਿਨ ਐਸਾ ਤੇ ਉਹ ਪੰਜਾਬ ਦੀ ਇੱਕ ਤਾਕਤ ਦਾ ਕਰੈਕਟਰ ਹੈ ਜਿਹੜੀ ਮਤਲਬ ਦਮੋਦਰ ਦੀ ਹੀਰ ਦਾ ਇੱਕ ਮਿਸਰਾ ਮੈਂ ਲਵਾਂ ਔਰ ਇੱਕ ਵਾਰਿਸ ਦਾ ਲਵਾਂ ਤੇ ਉਹਦੇ ਅੰਦਰ ਜਿਹੜੀ ਉਹ ਤਾਕਤ ਮੌਜੂਦ ਸੀ। ਦਮੋਦਰ ਦੀ ਹੀਰ ਕਹਿੰਦੀ ਹੈ, ਜਦੋਂ ਉਹਨੂੰ ਮਾਪੇ ਕਹਿੰਦੇ ਨੇ ਨਾ ਕਿ ਤੂੰ ਰਾਂਝੇ ਵਾਲੇ ਪਾਸੇ ਉਹ ਛੱਡ ਦੇ, ਤਾਂ ਕਹਿੰਦੀ ਹੈ ਕਿ ਦੂਜਾ ਰਾਂਝਾ ਸਾਈਂ ਸਾਨੂੰ ਮੁਬਾਰਕ ਖੇੜਾ ਅੰਮਾ ਤਾਈ, ਵੀ ਖੇੜਾ ਹੁਣ ਤੁਸੀਂ ਆਪ ਹੀ ਸਮਝ ਗਏ ਹੋ, ਮੇਰੇ ਖਿਆਲ ਇਹਦੀ ਵਜ਼ਾਹਤ ਨਹੀਂ ਹੈਗੀ ਕਿ ਉਹਦੇ ਵਿੱਚ ਜਿਹੜੀ ਤਾਕਤ ਮੌਜੂਦ ਸੀ ਉਸ ਕਰੈਕਟਰ ਦੇ ਅੰਦਰ, ਇਹ ਸਾਰਾ ਕੁਝ ਸਾਨੂੰ ਫੋਕ 'ਚ ਮਿਲਦਾ ਪਿਆ ਸੀ। ਇਹ ਸਾਰਾ ਕੁਝ ਸਾਨੂੰ ਇਹ ਧਰਤੀ, ਇਹ ਮਿੱਟੀ ਔਰ ਇਹਦੇ ਪਿੱਛੇ ਹਜ਼ਾਰਾਂ ਸਾਲ ਦੀ ਜਿਹੜੀ ਟ੍ਰੈਡੀਸ਼ਨ ਸੀ ਉਹ ਜੁੜੀ ਹੋਈ ਸੀ, ਜਿਹੜਾ ਕਰੈਕਟਰ ਦੇ ਅੰਦਰ ਤਾਕਤ ਭਰਦਾ ਸੀ ਔਰ ਉਹ ਫਿਰ ਕਰੈਕਟਰ ਸਾਡੇ 'ਚ ਖਲੋ ਸਕਦਾ ਸੀ। ਹੁਣ ਜਿਹੜਾ ਬ੍ਰਿਟਿਸ਼ ਦੌਰ ਤੋਂ ਬਾਅਦ ਵਾਲੀ ਸੂਰਤ ਹੈ ਸਾਡੇ ਪੰਜਾਬ ਦੀ, ਇਹਦੇ 'ਚ ਵੇਖੋ ਨਾ, ਤੇ ਮੈਂ ਸਾਰਿਆਂ ਤੋਂ ਮਾਜ਼ਰਤ ਦੇ ਨਾਲ ਕਿ ਅਸੀਂ ਨਾ ਇਜਾਦ ਸ਼ੈਵਾਂ ਕੋਈ ਹੋਰ ਕਰਦਾ ਹੈ, ਅਸੀਂ ਉਹਦੀ ਨਕਲ ਬੜੀ ਚੰਗੀ ਕਰ ਲੈਂਦੇ। ਯਾਨੀ ਵੱਡਾ ਕੰਮ, ਵੱਡਾ ਬੰਦਾ ਪੈਦਾ ਕਰਨਾ, ਵੱਡੀ ਸ਼ੈ ਲਿਆਵਣਾ, ਉਹ ਪੰਜਾਬੀ ਨਹੀਂ ਕਰ ਪਾ ਰਹੇ, ਉਹ ਕਰਦੇ ਨੇ ਯੂਰਪੀਅਨ ਜਾਂ ਕੋਈ ਵੀ, ਈਵਨ ਚਾਈਨੀਜ਼ ਵੀ ਸਾਡੇ ਨਾਲ ਦੇ ਰਹੇ ਨੇ। ਯਾਨੀ 2 ਨੰਬਰ ਸ਼ੈ ਬਣਾਵਣ ਉਹਨਾਂ ਦੇ ਵੀ ਡਾਢਾ ਕੰਮ ਹੈ। ਵੱਡਾ ਜ਼ਹਿਨ ਕਦੋਂ ਪੈਦਾ ਹੋਵੇਗਾ? ਜਦੋਂ ਧਰਤੀ ਨਾਲ ਤੇ ਬੋਲੀ ਨਾਲ ਜੁੜਨਗੇ, ਜਦੋਂ ਆਪਣੀ ਕਰੋੜਾਂ ਸਾਲ ਦੀ ਉਸ ਮਿੱਥ ਨਾਲ, ਉਸ ਰੀਤ ਨਾਲ ਜੁੜਨਗੇ। ਔਰ ਅੱਜ ਦੀ ਤੁਸੀਂ ਸੂਰਤ ਵੇਖੋ ਨਾ, ਮਤਲਬ ਜਿਹੜਾ ਕਲੋਨੀਅਲਿਜ਼ਮ ਹੈ ਨਾ ਮੈਮ ਡਾਕਟਰ ਸਾਹਿਬਾ, ਉਹ ਉਹਦੀਆਂ ਹੁਣ ਜਿੱਤਾਂ ਬਹੁਤ ਸਾਰੀਆਂ ਬਦਲ ਗਈਆਂ ਨੇ। ਮਤਲਬ ਮੈਂ ਤਾਂ ਇਹ ਸਮਝਣਾ ਕਿ 1857 ਔਰ ਉਸ ਤੋਂ ਬਾਅਦ ਬ੍ਰਿਟਿਸ਼ ਉਹ ਚਲੇ ਗਏ ਸਾਡੇ ਕੋਲ, ਲੇਕਿਨ ਕਲੋਨੀ ਤੋਂ ਆਜ਼ਾਦ ਤਾਂ ਅੱਜ ਵੀ ਨਹੀਂ ਹੋਏ। ਔਰ ਇਹਦੇ ਸਭ ਤੋਂ ਵੱਡਾ ਸਵਾਲ ਹੈ ਹੁਣ ਜੇ ਇੰਡਸਟਰੀਅਲਿਜ਼ਮ ਦੇ ਲਈ ਸਾਨੂੰ ਤਰੱਕੀ ਚਾਹੀਦੀ ਹੈ ਤੇ ਉਹਦੇ ਲਈ ਸਾਨੂੰ ਕੈਪੀਟਲਿਜ਼ਮ ਚਾਹੀਦਾ ਹੈ। ਹੁਣ ਇੰਡਸਟਰੀਅਲਿਜ਼ਮ ਤੇ ਕੈਪੀਟਲਿਜ਼ਮ ਦੋਨੋਂ ਜਿਹੜੇ ਨੇ, ਇਹਦੇ ਤੋਂ ਬਗੈਰ ਜਿਹੜੀ ਹੈ ਉਹ ਅਸੀਂ ਇਹਦੇ 'ਚੋਂ ਨਿਕਲ ਨਹੀਂ ਪਾ ਰਹੇ। ਔਰ ਮੇਰੇ ਖਿਆਲ ਹੈ ਕੋਈ ਕਲੋਨੀ ਸਿਰਫ ਪੰਜਾਬ ਨਹੀਂ ਪੂਰੀ ਦੁਨੀਆ ਦਾ ਇਸ਼ੂ ਹੈ। ਅੱਛਾ, ਇਹ ਦੋਨੋਂ ਇੱਕ ਮੈਨੂੰ ਕਾਰਬਨ ਦਿੰਦੇ ਪਏ ਨੇ, ਔਰ ਉਹ ਜਿਹੜਾ ਕਾਰਬਨ ਹੈ ਉਹ ਸਾਡੇ ਲਈ ਮੌਤ ਬਣਿਆ ਹੋਇਆ ਹੈ। ਇਸ ਟਾਈਮ ਇਹ ਕਲੋਨੀ ਸਵਾਲ ਇਹ ਹੈ ਕਿ ਅਸੀਂ ਪ੍ਰੋਡਕਸ਼ਨ ਦੇ ਨਾਲ, ਆਪਣੇ ਜੀਵਨ ਦੇ ਨਾਲ ਆਪਣਾ ਰੋਟੀ ਪੈਦਾ ਕਰਨੀ ਹੈ ਜਾਂ ਕਾਰਬਨ ਤੋਂ ਸਾਹ ਲੈਣ ਤੋਂ ਬਚਣਾ ਹੈ। ਸੋ ਇਸ ਟਾਈਮ ਕਲੋਨੀਅਲਿਜ਼ਮ ਦਾ ਜਿਹੜਾ ਰੋਲ ਹੈ ਉਹ ਇਸ ਤਹਿਤ ਸਾਨੂੰ ਉਹਨੇ ਪਕੜਿਆ ਹੋਇਆ, ਜਿਹੜਾ ਕਿ ਯਕੀਨਨ ਸਾਡੀ ਮਿੱਥ ਔਰ ਟ੍ਰੈਡੀਸ਼ਨ ਦੇ ਵਿੱਚੋਂ ਹੀ ਕੋਈ ਸਵਾਲ ਲੱਭੇਗਾ ਇਹਦਾ। ਬਹੁਤ ਸ਼ੁਕਰੀਆ। ਡਾਕਟਰ ਕੰਵਲ, ਮੈਂ ਬਹੁਤ ਇੰਟਰਸਟਿਡ ਸਾਂ ਤੁਹਾਡੇ PhD ਦੇ ਥੀਸਿਸ ਦੇ ਬਾਰੇ 'ਚ। ਮਿਨੀਏਚਰ ਆਰਟ ਤੁਹਾਡਾ ਟੌਪਿਕ ਸੀ, ਤੇ ਮਿਨੀਏਚਰ ਆਰਟ ਦੇ ਬਾਰੇ 'ਚ ਸਾਡੀ ਕਲੋਨੀਅਲਿਜ਼ਮ ਤੋਂ ਪਹਿਲੇ ਕੀ ਅਪਰੋਚ ਸੀ ਤੇ ਉਹਦੇ ਬਾਅਦ ਕੀ ਇਸ ਇਲਮ ਨੂੰ ਵੀ ਰੋਕਿਆ ਗਿਆ? ਕਿਆ NCA ਜਾਂ ਇਹੋ ਜਿਹੇ ਜਿਹੜੇ ਅਦਬੀ ਸਕੂਲ ਸਨ ਉਹਦੇ ਵਿੱਚ ਇਹਨੂੰ ਰੋਕਿਆ ਗਿਆ? ਤੇ ਜੇ ਰੋਕਿਆ ਗਿਆ ਤੇ ਸਾਡੇ ਜਿਹੜੇ ਆਪਣੇ ਲੋਕ ਸਨ, ਘਰਾਂ 'ਚ ਪੇਂਟਿੰਗ ਕਰ ਰਹੇ ਸਨ, ਮੁਸੱਵਰੀ ਕਰ ਰਹੇ ਸਨ, ਕਿਆ ਉਹਨਾਂ ਨੇ ਵੀ ਰੋਕ ਦਿੱਤਾ ਹੈ ਸਾਰਾ ਕੰਮ? ਦੇਖੋ ਜੀ, ਗੱਲ ਹੈ ਵੇ ਕਿ ਮਿਨੀਏਚਰ ਪੇਂਟਿੰਗ ਦਾ ਜਿਹੜਾ ਮੇਰਾ ਟਾਈਮ ਪੀਰੀਅਡ ਹੈ ਉਹ ਮੈਂ ਦੱਸਿਆ ਕਿ ਮਹਾਰਾਜਾ ਰਣਜੀਤ ਸਿੰਘ, ਮਹਾਰਾਜਾ ਸ਼ੇਰ ਸਿੰਘ ਦਾ ਟਾਈਮ ਪੀਰੀਅਡ ਹੈ ਜਿਸ 'ਚ ਕਿ ਮੈਂ ਕੰਮ ਕੀਤਾ। ਮੇਰੇ ਖਿਆਲ ਹੈ ਦੁਨੀਆ 'ਚੋਂ ਵਾਹਿਦ ਸ਼ਾਇਦ ਮੇਰੀ PhD ਹੈ ਇਸ ਟੌਪਿਕ ਦੇ ਉੱਤੇ। ਔਰ ਉਸ ਤੋਂ ਬਾਅਦ ਜਿਸਲੇ ਅੰਗਰੇਜ਼ ਆ ਜਾਂਦੇ ਨੇ ਤੇ ਯਕਲਖਤ ਇੱਕ ਬੜੀ ਚੇਂਜ ਆਉਂਦੀ ਹੈ, ਔਰ ਉਹਨਾਂ ਨੇ ਜੀ ਆਰਟ ਐਂਡ ਕਰਾਫਟ ਦਾ ਇੱਕ ਜਿਹੜੀ ਲਾਈਨ ਡਰਾ ਕੀਤੀ। ਔਰ ਜਿਹੜੇ ਸਾਡੇ ਮਿਨੀਏਚਰ ਦੇ ਵੱਡੇ ਵੱਡੇ ਆਰਟਿਸਟ ਸਨ ਉਹਨਾਂ ਨੂੰ ਸਿਰਫ ਇੱਕ ਕਰਾਫਟਮੈਨ ਕਿਹਾ ਗਿਆ। ਜਿੱਥੋਂ ਤੱਕ NCA ਵਗੈਰਾ ਬਣਾਉਣ ਦਾ ਸਵਾਲ ਹੈ ਤੇ ਉਹ ਬੇਸਿਕਲੀ ਕਿਸੇ ਆਰਟਿਸਟ ਲਈ ਨਹੀਂ ਸੀ ਬਣੇ। ਉਹ ਉਹਨਾਂ ਦਾ ਕਨਸੈਪਟ ਸੀ ਕਿ ਇਹ ਕਰਾਫਟਮੈਨ ਨੇ, ਇਹ ਮਜ਼ਦੂਰ ਨੇ ਜਿਹੜਾ ਕੰਮ ਕਰਦੇ ਨੇ, ਤੇ ਕੁਝਾ ਤੁਸੀਂ ਮੁਸੱਵਿਰ ਹੋਵੋ
ਤੇ ਕੁਝਾ ਤੁਸੀਂ ਮਜ਼ਦੂਰ ਹੋਵੋ ਤਾਂ ਦੈਟ ਇਜ਼ ਸਮਥਿੰਗ ਵੈਰੀ ਔਕਵਰਡ। ਦੂਜੀ ਗੱਲ ਹੁਣੀ ਡਾਕਟਰ ਸਾਹਿਬ ਕਹਿ ਰਹੇ ਸਨ ਕਿ ਜੀ ਬੜਾ ਮਸਲਾ ਪੇਸ਼ ਆਉਂਦਾ ਪਿਆ ਕਿ ਸਾਡੇ ਇੱਥੇ ਵੱਡੇ ਆਦਮੀ ਜਿਹੜੇ ਨੇ ਪੈਦਾ ਕਰਨਾ ਓਰੀਜਨਲ ਕੰਮ। ਮੈਂ ਕਹਾਂਗੀ ਇੱਥੇ ਓਰੀਜਨਲ ਕੰਮ ਵੀ ਹੋ ਰਿਹਾ ਹੈ, ਇੱਥੇ ਬੜੇ ਬੜੇ ਵੱਡੇ ਜ਼ੇਨ ਜਿਹੜੇ ਨੇ ਉਹ ਵੀ ਲਿਖਦੇ ਪਏ ਨੇ, ਲੇਕਿਨ ਬਦਕਿਸਮਤੀ ਇਹ ਹੈ ਕਿ ਜਿਸ ਲਈ ਹੁਣ ਪੇਸ਼ ਕਰਨ ਦਾ ਟਾਈਮ ਆਉਂਦਾ ਹੈ ਤਾਂ ਉਸ ਵਕਤ ਕੋਈ ਵੀ ਉੱਥੇ ਖਲੋਤਾ ਨਹੀਂ ਹੁੰਦਾ। ਤੀਸਰੀ ਅਹਿਮ ਗੱਲ ਇਹ ਹੈ ਕਿ ਜੋ ਇਸ ਵਕਤ ਹਾਲਾਤ ਚੱਲ ਰਹੇ ਨੇ, ਈਸਟ ਤੇ ਵੈਸਟ ਪੰਜਾਬ ਦੇ ਵਿੱਚ ਇੱਕ ਬੜੀ ਪੋਲੀਟੀਕਲ ਸਟੇਟਮੈਂਟ ਦਿੱਤੀ ਜਾਂਦੀ ਹੈ ਜੀ ਕਿ ਪੰਜਾਬ 'ਚੋਂ ਅੱਜ ਤੱਕ ਕਿਸੇ ਕਿਸਮ ਦੀ ਕੋਈ ਰੈਜ਼ਿਸਟੈਂਸ ਜਾਂ ਕੁਝ ਨਹੀਂ, ਕਿ ਜੀ ਇਹ ਜਿਨ੍ਹਾਂ ਨੂੰ ਆਇਆ ਉਹਨਾਂ ਨੂੰ ਅਸੀਂ ਕੰਪਨਸੇਟ ਕਰ ਲਿਆ ਤੇ ਬਿਠਾ ਲਿਆ ਤੇ ਖਵਾ ਲਿਆ ਤੇ ਪਿਆ ਲਿਆ। ਇਹ ਇੱਕ ਬਹੁਤ ਵੱਡੀ ਜਿਹੜਾ ਮਿਸਕਨਸੈਪਟ ਹੈ ਜਿਹਨੂੰ ਕਿ ਇੱਥੇ ਬੜਾ ਐਨਹਾਂਸ ਕੀਤਾ ਜਾਂਦਾ ਹੈ। ਸੋਸ਼ਲ ਮੀਡੀਆ ਦੇ ਉੱਤੇ ਬਾਤ ਗੱਲ ਹੁੰਦੀ ਹੈ, ਐਕਸਕਿਊਜ਼ ਮੀ, ਹੈਲੋ, ਬਸ ਮਾਜ਼ਰਤ ਚਾਹੁੰਦੀ ਹਾਂ ਜੀ, ਮੈਂ ਡਿਸਟਰੈਕਟ ਹੁੰਦੀ ਹਾਂ। ਤੇ ਕਹਿਣ ਦਾ ਮਕਸਦ ਇਹ ਹੈ ਕਿ ਜੇ ਇਹ ਗੱਲ ਕਰਦੇ ਨੇ ਕਿ ਜੀ ਇੱਥੇ ਕੋਈ ਰੈਜ਼ਿਸਟੈਂਸ ਨਹੀਂ ਸੀ, ਮਜ਼ਾਮਤ ਨਹੀਂ ਸੀਗੀ, ਉਹਨਾਂ ਨੂੰ ਮੈਂ ਸਿਰਫ ਇੱਕ ਵਾਕਿਆ ਕਹਾਂਗੀ ਕਿ ਕਦੀ ਬਹਿ ਕੇ ਜਲਿਆਂਵਾਲਾ ਬਾਗ ਦੇ ਬਾਰੇ 'ਚ ਜਿਸ ਵੇਲੇ ਤੁਸੀਂ ਪੜ੍ਹ ਲਵੋ, ਔਰ ਮੈਂ ਸਿਰਫ ਇੱਕ ਵਾਕਿਆ ਛੋਟਾ ਦੱਸਣੀ, ਨਾ ਛੋਟਾ ਲਾਈਕ। ਤੇ ਕਹਿਣ ਦਾ ਮਕਸਦ ਇਹ ਹੈ ਕਿ ਇਸ ਵਕਤ ਜੋ ਇੱਕ ਓਵਰਆਲ ਇੱਕ ਚੱਲ ਰਹੀ ਹੈ ਕੈਂਪੇਨ, ਉਹ 150 ਸਾਲ ਹੋ ਗਿਆ ਇਸੇ ਤਰ੍ਹਾਂ ਚੱਲਦਿਆਂ। ਹਾਂ ਇਹ ਹੈ ਕਿ ਹੁਣ ਸਾਡੇ ਕੋਲ ਵੀ ਪਲੇਟਫਾਰਮ ਆ ਰਹੇ ਨੇ, ਸੋਸ਼ਲ ਮੀਡੀਆ ਆ ਰਿਹਾ ਹੈ ਕਿ ਜਿਹਦੇ 'ਚ ਅਸੀਂ ਆਪਣੀ ਗੱਲ ਕਹਿ ਸਕਦੇ ਹਾਂ। ਔਰ ਮੈਂ ਖੁਦ ਜਿਹੜਾ ਮੈਂ ਸੋਸ਼ਲ ਮੀਡੀਆ ਦੇ ਉੱਤੇ ਟੋਟਲ ਟਰਾਂਸਫਰ ਕਰ ਗਈ ਹਾਂ ਕਿ ਤਾਂ ਕਿ ਸਾਡੀ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਅਸੀਂ ਕੁਝ ਤੇ ਦੱਸੀਏ, ਕਿਉਂਕਿ ਉਹ ਉਹੀ ਸੁਣਦੇ ਪਏ ਨੇ, ਉਹੀ ਪੜ੍ਹਦੇ ਪਏ ਨੇ ਕਿ ਜੋ ਸਾਨੂੰ 100-150 ਸਾਲ ਤੱਕ ਪੜ੍ਹਾਇਆ ਲਿਖਾਇਆ ਜਾਂਦਾ ਸੀ। ਤੇ ਕਹਿਣ ਦਾ ਮਕਸਦ ਇਹ ਹੈ ਕਿ ਇਹ ਸਾਰੀਆਂ ਚੀਜ਼ਾਂ ਸਾਡੇ ਇਰਦ ਗਿਰਦ ਮੌਜੂਦ ਨੇ, ਅਗਰ ਤੁਸੀਂ ਥੋੜ੍ਹਾ ਜਿੰਨਾ ਖੋਜੋ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ ਉਹਨਾਂ ਨੂੰ ਖੁਦਾ ਦਾ ਵਾਸਤਾ ਆਪਣੇ ਨਾਲ ਜੋੜੋ, ਉਹਨਾਂ ਨੂੰ ਸਮਝਾਓ, ਪੜ੍ਹਾਓ, ਲਿਖਾਓ, ਤਾਂ ਕਿ ਅੱਗੇ ਜਿਹੜੀ ਉਹ ਮੁਸਤਕਬਲ ਲੈ ਕੇ ਚੱਲਣ ਉਹਦੇ 'ਚ ਉਹ ਗੱਲਾਂ ਨਾ ਹੋਣ ਜਿਹੜੀਆਂ ਸਾਡੇ 'ਚ ਸਨ। ਔਰ ਅਸੀਂ, ਮੇਰਾ ਖਿਆਲ ਹੈ, ਇਹਨੂੰ ਯਕੀਨ ਕਰ ਲਓ ਕਿ ਵੀ ਆਰ ਦ ਲਾਸਟ ਜਨਰੇਸ਼ਨ ਟੂ ਡੂ ਦੈਟ, ਕਿਉਂਕਿ ਸਾਡੇ ਅਗਲੇ ਬੱਚਿਆਂ ਨੂੰ ਕੋਈ ਕਹਾਣੀਆਂ, ਕੋਈ ਗੱਲਾਂ ਨਹੀਂ ਜੇ ਪਤਾ ਹੈਗੀਆਂ, ਤੇ ਅਸੀਂ ਦੱਸਣਾ ਤੇ ਤੁਸੀਂ ਦੱਸਣਾ। ਔਰ ਉਸ ਦੇ ਲਈ ਜਿਹੜਾ ਨਾ ਤੁਹਾਡੇ ਕੋਲ ਬਹੁਤ ਸਾਰੇ ਪਲੇਟਫਾਰਮਸ ਮੌਜੂਦ ਨੇ, ਜਿਹਦੇ ਕੋਲ ਜੋ ਵੀ ਕੋਈ ਇਲਮ ਹੈ, ਜੋ ਵੀ ਨੌਲੇਜ ਹੈ, ਉਹਨੂੰ ਆਉਣ ਵਾਲੇ ਬੱਚਿਆਂ ਨਾਲ ਡੈਫੀਨੇਟਲੀ ਸ਼ੇਅਰ ਕਰੋ। ਥੈਂਕ ਯੂ। ਆਮਿਰ ਰਿਆਜ਼ ਸਾਹਿਬ, ਤੁਹਾਡੇ ਕੋਲੋਂ ਮੇਰਾ ਸਵਾਲ ਹੈ, ਤੁਸੀਂ ਬੜੇ ਕਰੰਟ ਅਫੇਅਰ ਤੇ ਨਿਊਜ਼ ਦੇ ਬਾਰੇ 'ਚ ਲਿਖਦੇ ਰਹਿੰਦੇ ਹੋ। ਸਾਡੇ ਦੋਵਾਂ ਪੰਜਾਬਾਂ ਦਾ ਅੱਜ ਕੱਲ੍ਹ ਇੱਕ ਮਸਲਾ ਚੱਲ ਰਿਹਾ ਜਿਹਨੂੰ ਕਹਿੰਦੇ ਨੇ ਸਮੌਗ, ਤੇ ਇਸ ਬਾਰੇ 'ਚ ਕਦੀ ਅਸੀਂ ਕਹਿ ਰਹੇ ਹਾਂ ਇੱਥੋਂ ਉੱਥੇ ਤੇ ਉੱਥੋਂ ਇੱਥੇ। ਤੇ ਕਲੋਨੀਅਲਿਜ਼ਮ ਜਿਹੜਾ ਹੈਗਾ ਸੀ, ਅਗਰ ਅਸੀਂ ਵੇਖੀਏ ਉਸ ਜ਼ਮਾਨੇ 'ਚ ਜਿਹੜੇ ਮੌਸਮ ਸਨ ਉਹਦੇ 'ਚ ਇਹ ਛਟਾ ਮੌਸਮ ਨਹੀਂ ਸੀ। ਤੇ ਇਹ ਜਿਹੜੀ ਨਵੀਆਂ ਇਜਾਦਾਂ ਅਸੀਂ ਆਪੇ ਕਰ ਰਹੇ ਹਾਂ, ਇਹਦੇ 'ਚ ਅਸੀਂ ਮਿਲ ਕੇ ਕੀ ਕਰ ਸਕਦੇ ਹਾਂ, ਸਾਡੀ ਕੀ ਕੰਟਰੀਬਿਊਸ਼ਨ ਹੋ ਸਕਦੀ ਹੈ। ਇਹ ਕਲੋਨੀਅਲਿਜ਼ਮ ਤੋਂ ਨਿਕਲਣਾ ਕਿਸ ਤਰ੍ਹਾਂ, ਮਤਲਬ ਅਸੀਂ ਇੱਕ ਦੂਜੇ ਨੂੰ ਕਹਿਣ ਦੀ ਬਜਾਏ ਅਸੀਂ ਹੋਰ ਕੋਈ ਗੱਲ ਕਿਉਂ ਨਹੀਂ ਕਰਦੇ? ਦੇਖੋ, ਵੈਸੇ ਤੇ ਅਗਰ ਤੁਸੀਂ ਦੇਖੋ ਕਿ ਜਿੱਥੇ ਜਿਹੜੀ ਇੱਥੇ ਨਹਿਰਾਂ ਬਣੀਆਂ ਸਨ, ਉਹਨਾਂ ਨੇ ਸਾਡਾ ਪੂਰਾ ਸਮਾਜ ਬਦਲ ਦਿੱਤਾ ਸੀ। ਔਰ ਹੁਣ ਐਸੇ ਪੇਪਰਸ ਆ ਗਏ ਨੇ ਕਿ ਜਿਹੜੇ ਤੁਹਾਨੂੰ ਦੱਸਣ ਕਿ ਲਾਹੌਰ ਵਿੱਚ ਜਿਹੜਾ ਪਹਿਲਾਂ ਇਹਨਾਂ ਨੇ ਮੈਡ ਡਿਪਾਰਟਮੈਂਟ ਬਣਾਇਆ, ਉਹ ਇਸ ਵਾਸਤੇ ਬਣਾਇਆ ਕਿ ਵਬਾ ਜਿਹੜੀ ਹੈਗੀ ਹੈ ਫੈਲ ਰਹੀਆਂ ਸਨ। ਇੱਥੇ ਲਾਹੌਰ ਵਿੱਚ ਜੇਲ੍ਹ ਰੋਡ 'ਤੇ ਹਲੇ ਵੀ ਮੌਜੂਦ ਹੈ ਉਹਦਾ। ਅਤੇ ਵਬਾ ਜਿਹੜੀ ਹੈਗੀ ਹੈ ਉਸ ਨੂੰ ਕੰਟਰੋਲ ਕਰਨ ਵਾਸਤੇ ਉਹਨਾਂ ਨੇ ਉਹ ਸੈਂਟਰ ਬਣਾਇਆ। ਔਰ ਸਾਡੇ ਜਿਹੜੇ ਦਰਿਆ ਹੈਗੇ ਨੇ ਉਹਨਾਂ ਦਾ ਪਾਣੀ ਘੱਟ ਹੋ ਗਿਆ ਨਹਿਰਾਂ ਬਣਾਉਣ ਦੇ ਨਾਲ। ਔਰ ਬਹੁਤ ਸਾਰੀ ਬਿਮਾਰੀਆਂ ਸਾਡੇ ਕੋਲ ਉਸ ਨਹਿਰੀ ਨਿਜ਼ਾਮ ਦੀ ਵਜ੍ਹਾ ਤੋਂ ਨਵੀਆਂ ਆਈਆਂ। ਇੱਥੇ ਫਸਟ ਵਰਲਡ ਵਾਰ ਵਿੱਚ ਤਾਂ ਬਿਮਾਰੀਆਂ ਆਈਆਂ ਸਨ, ਲੇਕਿਨ ਉਸ ਤੋਂ ਪਹਿਲੇ ਵੀ ਬਿਮਾਰੀਆਂ ਆਈਆਂ ਸਨ। ਜਦੋਂ ਮੈਂ ਇੰਡਸ ਡੋਲਫਨ 'ਤੇ ਕੰਮ ਕਰ ਰਿਹਾ ਸਾਂ ਅਤੇ ਪਤਾ ਚੱਲਿਆ ਕਿ ਇੰਡਸ ਡੋਲਫਨ ਦਾ ਘਾਟਾ ਉਸ ਵੇਲੇ ਪੈਦਾ ਹੋਇਆ ਜਦੋਂ ਤੁਸੀਂ ਕੌਂਸਾ ਬਰਾਜ ਦੇ ਵਿੱਚ ਜਿਹੜਾ ਬਿਰਾਜ ਬਣਾਏ, ਐਸੇ ਬਿਰਾਜ ਬਣਾਏ ਕਿ ਆਪਣੇ ਮੁਲਕਾਂ ਦੇ ਅੰਦਰ ਉਹਨਾਂ ਨੇ ਹੈਂਗਿੰਗ ਬ੍ਰਿਜ ਬਣਾਏ। ਹਲੇ ਵੀ ਲੰਡਨ ਦੇ ਵਿੱਚ ਔਰ ਪੈਰਿਸ ਦੇ ਤੁਸੀਂ ਚਲੇ ਜਾਓ, ਉੱਥੇ ਹੈਂਗਿੰਗ ਬ੍ਰਿਜ ਨੇ। ਲੇਕਿਨ ਉਸੇ ਟਾਈਮ ਦੇ ਵਿੱਚ ਜਦੋਂ ਸਾਡੇ ਇੱਥੇ ਬਣਾਏ ਤੇ ਇੱਥੇ ਪੱਕੇ ਬ੍ਰਿਜ ਬਣਾਏ ਤਾਂ ਕਿ ਸਾਡੀ ਰਿਵਰ ਚੈਨਲ ਟ੍ਰੇਡ ਵੀ ਬੰਦ ਹੋ ਜਾਏ ਔਰ ਉਹਦੇ ਨਾਲ ਸਾਡੀ ਰਿਵਰ ਲਾਈਫ ਖਤਮ ਹੋਈ। ਲੇਕਿਨ ਅਸੀਂ ਇਹਨਾਂ ਚੀਜ਼ਾਂ 'ਤੇ ਗੌਰ ਨਹੀਂ ਕਰਨਾ। ਸਾਡਾ ਕੰਮ ਹੈਗਾ ਕਿ ਅਸੀਂ ਜਿਹੜਾ ਬਾਂਦਰ ਨੂੰ ਭਾੜਾ ਪੜਾਇਆ ਸੀ ਉਹੀ ਬੋਲੀ ਜਾਣਾ, ਔਰ ਅਸੀਂ ਉਹ ਬੋਲ ਰਹੇ ਹਾਂ ਪਿਛਲੇ 100-150 ਸਾਲ ਤੋਂ ਕਮ ਸੇ ਕਮ ਅਸੀਂ ਬੋਲ ਰਹੇ ਹਾਂ। ਸਾਨੂੰ ਚਾਹੀਦਾ ਹੈਗਾ ਕਿ ਸਾਨੂੰ ਆਪਣੇ ਪੁਰਾਣੇ ਸਮਾਜ ਦੇ ਵੱਲ ਜਾਈਏ ਔਰ ਉਹਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਔਰ ਮੈਂ ਤਾਂ ਸਮੌਗ ਵੱਡੀ ਸਮਝਦਾ ਹੈਗਾ ਕਿ ਅੱਜ ਮੇਰੇ ਜਿਹੜੇ ਪੰਜਾਬੀ ਹੈਗੇ ਨੇ, ਜਿਹੜੇ ਉੱਧਰ ਵੀ ਨੇ ਤੇ ਜਿਹੜੇ ਇੱਧਰ ਵੀ ਨੇ, ਉਹ ਆਪਸ 'ਚ ਗੱਲ ਨਹੀਂ ਕਰ ਸਕਦੇ ਕਿਉਂਕਿ ਉੱਥੇ ਦੀ ਪੰਜਾਬੀ ਹਿੰਦੀ ਮਾਰਕਾ ਹੋ ਗਈ ਔਰ ਇੱਥੇ ਦੀ ਪੰਜਾਬੀ ਵੀ ਬਹੁਤ ਜ਼ਿਆਦਾ ਅਰਬੀ ਫਾਰਸੀ ਪਾਤੀ ਉਹਦੇ 'ਚ।
ਸਰਕਾਰ ਤੁਸੀਂ ਆਪਣੀ ਜ਼ਬਾਨ ਨੂੰ ਪੋਲੂਸ਼ਨ ਤੋਂ ਬਚਾਓ, ਵਰਨਾ ਤੁਹਾਡਾ ਕੁੱਖ ਨਹੀਂ ਬਚਣਾ। ਪੁਰਾਣੇ ਹਿੰਦੂ, ਮੈਂ ਦੱਸਾਂ, ਮੈਂ ਜਦੋਂ ਪੰਜਾ ਸਾਹਿਬ ਪਹਿਲੀ ਵਾਰੀ ਗਿਆ ਤੇ ਕੈਨੇਡਾ ਤੋਂ ਆਏ ਸਨ ਲੋਕ, ਔਰ ਉਹਨਾਂ ਨੇ ਆ ਕੇ ਮੈਨੂੰ ਕਿਹਾ ਕਿ ਅਸੀਂ ਤੇ ਪੰਜਾਬੀ ਪੜ੍ਹ ਲੈਂਦੇ ਸ਼ਾਹਮੁਖੀ ਦੀ, ਮੇਰਾ ਪੁੱਤਰ ਨਹੀਂ ਪੜ੍ਹ ਸਕਦਾ। ਵਜ੍ਹਾ ਉਹਦੀ ਇਹ ਸੀ ਕਿ ਪੁਰਾਣੀ ਪੰਜਾਬੀ ਦੇ ਸਾਰੇ ਪੜ੍ਹ ਰਹੇ ਸਨ ਸ਼ਾਹਮੁਖੀ, ਉਸ ਵੇਲੇ ਤਾਂ ਪੜ੍ਹ ਲੈਂਦੇ ਸਨ। ਅੱਜ ਦਾ ਜਿਹੜਾ ਹੈਗਾ ਤੁਹਾਡੀ ਜ਼ਬਾਨ, ਉਹ ਪੋਲੂਸ਼ਨ ਜ਼ਿਆਦਾ ਹੈਗੀ ਹੈ, ਉੱਧਰ ਵੀ ਤੇ ਇੱਧਰ ਵੀ। ਉਹਨੂੰ ਬਚਾਉਣ ਵਾਸਤੇ ਐਸਾ ਸੌਫਟਵੇਅਰ ਬਣਾਓ ਕਿ ਬੰਦਾ ਕਲਿੱਕ ਕਰੇ, ਜਿਸ ਤਰ੍ਹਾਂ ਜਰਮਨ ਤੇ ਇੰਗਲਿਸ਼ ਟਰਾਂਸਲੇਟ ਹੋ ਜਾਂਦੀ ਹੈ, ਇੰਝ ਹੀ ਸਾਡੀ ਆਪਣੀ ਜ਼ਬਾਨਾਂ ਬਈ ਐਸੀ ਪੰਜਾਬੀ ਗੁਰਮੁਖੀ ਪੜ੍ਹਨੇ ਹੈ ਜਿਹੜੇ ਸਮਝ ਹੀ ਨਹੀਂ ਆਉਂਦੀ ਹੈਗੀ। ਉਹ ਇੰਨੀ ਹਿੰਦੀ ਮਾਰਕਾ ਹੈਗੀ ਹੈ ਕਿ ਉਹ ਜਾਣ ਕੇ ਕੀਤੀ ਗਈ ਹੈ, ਉਹ ਐਸੇ ਵਾਸਤੇ ਕੀਤੀ ਗਈ ਹੈ ਕਿ ਪੰਜਾਬੀਆਂ ਦੇ ਅੰਦਰ ਪਾੜ ਉਹਨਾਂ ਦੇ ਹੱਡਾਂ ਦੇ ਵਿੱਚ ਪਾ ਦਿਓ, ਤੇ ਇਸ ਸਮੌਗ ਤੋਂ ਬਚੋ। ਬਸ ਇੱਕ ਛੋਟਾ ਜਿਹਾ ਸਵਾਲ ਕਰ ਲਓ। ਜੀ ਜੀ ਤੇ ਤੁਹਾਡੇ ਤਿੰਨਾਂ ਕੋਲੋਂ ਮੇਰਾ ਸਵਾਲ ਹੈ ਵੇ ਕਿ ਜੇ ਤੁਸੀਂ ਕਲੋਨੀਅਲਿਜ਼ਮ ਦੇ ਬਾਰੇ 'ਚ ਹੁਣ ਅੱਜ ਦੇਖਦੇ ਹੋ, ਤੇ ਕੀ ਇੱਕ ਇਹੋ ਜਿਹੀ ਚੀਜ਼ ਹੈ ਜੋ ਤੁਸੀਂ ਕਰਨਾ ਚਾਹੋਗੇ ਤਾਂ ਕਿ ਅਸੀਂ ਉਸ ਤੋਂ ਬਚ ਸਕੀਏ, ਡੀਕੋਲੋਨਾਈਜ਼ ਹੋ ਸਕੀਏ? ਮੈਂ ਜਿਹੜੀ ਮੇਰੇ ਤੋਂ ਹੈ ਅੱਛਾ, ਮੇਰਾ ਜਿਹੜਾ ਇਹਦੇ ਹਵਾਲੇ ਨਾਲ ਮੈਂ ਪਹਿਲੇ ਵੀ ਜਿਵੇਂ ਗੱਲ ਪੇ ਕਰਦਾ ਸਾਂ ਡਾਕਟਰ ਸਾਹਿਬ ਕਿ ਅਸੀਂ ਸ਼ਾਇਦ ਉਵੇਂ ਨਹੀਂ ਬਚ ਸਕਦੇ। ਉਹਦੀ ਵਜ੍ਹਾ ਇਹ ਹੈ ਕਿ ਅਸੀਂ ਇੰਡਸਟਰੀਅਲਿਜ਼ਮ ਤੋਂ ਬਾਅਦ ਪੂਰੀ ਤਰ੍ਹਾਂ ਕਲੋਨੀਅਲਿਜ਼ਮ, ਇੱਕ ਨਵੀਂ ਤਰ੍ਹਾਂ ਦੇ ਕਲੋਨੀਅਲਿਜ਼ਮ ਦੇ ਵਿੱਚ ਫਸੇ ਹੋਏ ਹਾਂ। ਅਸੀਂ ਤੇ ਕੋਈ ਵੀ ਕੰਮ ਕਰਨਾ ਹੋਵੇ ਸਾਡਾ IMF ਤੋਂ ਬਗੈਰ ਹੁੰਦਾ ਹੀ ਕੋਈ ਨਹੀਂ। ਹੁਣ ਇਹਨਾਂ ਸਾਰੀਆਂ ਗੱਲਾਂ ਤੋਂ ਬਾਅਦ ਜੇ ਅਸੀਂ ਆਖੀਏ ਕਿ ਅੱਜ ਅਸੀਂ ਮਸ਼ੀਨਰੀ ਬੰਦ ਕਰ ਦਈਏ ਤੇ ਜੀ ਧੂੰ ਆ ਰਿਹਾ ਸਮੋਗ ਦੀ ਵਜ੍ਹਾ ਹੈ ਤੇ ਮਸ਼ੀਨਰੀ ਬੰਦ ਕਰੋ ਤੇ ਫਿਰ ਕਿੱਧਰ ਜਾਓ? ਅੱਛਾ, ਆਹ ਬਣਾਇਆ ਹੋਇਆ ਜਿੰਨੀ ਦੇਰ ਕੁਝ ਵੀ ਨਹੀਂ ਹੈਗਾ ਉਨੀ ਦੇਰ ਤੱਕ ਅਸੀਂ ਕਿਸੇ ਨਾ ਕਿਸੇ ਹੱਦ ਤੱਕ ਕਾਨੂੰਨੀ ਦਾ ਹਿੱਸਾ ਰਵਾਂਗੇ। ਹੁਣ ਇਹ ਇਸ਼ੂ ਹੈ ਮੇਰੇ ਖਿਆਲ ਹੈ ਕੋਐਗਜ਼ਿਸਟ ਵਾਲਾ ਮਾਮਲਾ, ਪਹਿਲੇ ਕਿ ਜੀਓ ਤੇ ਜੀਵਨ ਦਿਓ। ਉਹਦੇ ਵਿੱਚ ਹਮੇਸ਼ਾ ਗੱਲ ਉਸ ਵੇਲੇ ਹੁੰਦੀ ਹੈ ਕਿ ਜਿਸਲੇ ਤੁਸੀਂ ਬਰਾਬਰ ਦੀ ਟੇਬਲ ਤੇ ਬੈਠੇ ਹੋਵੋ ਨਾ, ਉਸ ਟਾਈਮ ਤੁਸੀਂ ਵੇਖੋ ਨਾ ਇੱਥੇ ਜਿਵੇਂ ਹੁਣ ਸਮੋਗ ਦੀ ਇੱਕ ਸੂਰਤ ਬੋਲੀ 'ਚ ਉਹਨਾਂ ਗੱਲ ਕੀਤੀ। ਅੱਛਾ, ਦੂਸਰੀ ਸੂਰਤ ਜਿਹੜੀ ਕਲਾਈਮੇਟ ਚੇਂਜ 'ਚ ਫਿਰਦੀ ਹੈ, ਉਹਨਾਂ ਕਿਹਾ ਜੀ ਰਿਕਸ਼ਾ ਰੋਕ ਦਿਓ, ਧੂੰ ਦਿੰਦਾ ਤੇ ਮਰਿਆ ਮੋੜੋ ਗਰੀਬ। ਅੱਛਾ, ਜੇ ਕਾਰ ਰੋਕੀ ਹੈ ਤਾਂ ਕਾਰ ਵੀ ਧੂੰ ਦੇਵੇਗੀ ਤਾਂ ਫਿਰ ਗਰੀਬ ਦੀ ਕਾਰ ਹੀ ਦੇਵੇਗੀ, ਅਮੀਰ ਦੀ ਕਾਰ ਤਾਂ ਨਹੀਂ ਦੇਵੇਗੀ। ਅੱਛਾ, ਉਹਨੇ ਵੈਸੇ ਵੀ ਕਈ ਮਸ਼ੀਨਾਂ ਆਪਣੇ ਘਰ 'ਚ ਲਾ ਕੇ ਕਿ ਏਅਰ ਪਿਉਰੀਫਾਈ ਕਰਕੇ ਉਹਨੇ ਤਾਂ ਫਿਰ ਵੀ ਜੀ ਲੈਣਾ। ਆਮ ਬੰਦਾ ਹਰ ਪਾਸੋਂ ਮੁਤਾਸਰ ਆਮ ਬੰਦਾ ਹੁੰਦਾ ਹੈ, ਕਿਉਂਕਿ ਲੋਅਰ ਮਿਡਲ ਕਲਾਸ ਜਿਹੜੀ ਹੈ ਨਾ ਔਰ ਗਰੀਬ ਕਲਾਸ ਹੈ, ਕਲੋਨੀ ਦੇ ਵਿੱਚ ਸਭ ਤੋਂ ਜ਼ਿਆਦਾ ਜੀਵਨ ਔਖਾ ਹੀ ਇਹਨਾਂ ਦਾ। ਅੱਛਾ, ਜਿਹੜੇ ਕਲੋਨੀ ਦਾ ਹਿੱਸਾ ਬਣ ਜਾਂਦੇ ਨੇ, ਅੱਛਾ ਉਹ ਬੇਸ਼ੱਕ ਉਹਨਾਂ ਦੇ ਲਈ ਜੋ ਕੁਝ ਮਰਜ਼ੀ ਆਉਂਦਾ ਪਿਆ ਹੋਵੇ, ਉਹਨਾਂ ਦਾ ਘਰ ਤੇ ਉਹਨਾਂ ਦੀ ਜੀਵਨ ਉਹਨਾਂ ਦੀ ਜ਼ਾਤ ਤੱਕ ਹੁੰਦੀ ਹੈ ਔਰ ਉਹ ਇੱਕ ਤਬਕਾ ਬਣ ਕੇ ਸਾਹਮਣੇ ਆ ਰਹੇ ਹੁੰਦੇ ਨੇ। ਜਿਹੜਾ ਨਾ ਕਿ ਅਸੀਂ ਇਹ ਸਾਰੇ ਰੋਲੇ ਤੋਂ ਜਾਂ ਕਾਨੂੰਨੀ ਤੋਂ ਬਚ ਕਿਵੇਂ ਸਕਨੇ ਆ? ਇੱਕ ਮੈਨੂੰ ਤਾਂ ਹੁਣ ਵੇਖੋ 47 ਤੋਂ ਬਾਅਦ 47 'ਚ ਸਾਨੂੰ ਅਗਰ 1846 ਤੋਂ ਲੈ ਕੇ 47 ਦੇ ਤੱਕ ਜੋ ਉਹਨਾਂ ਨੂੰ ਚਾਹੀਦਾ ਸੀ ਉਹਨਾਂ ਉਹ ਸਾਈਡਾਂ ਤਗੜੀਆਂ ਕੀਤੀਆਂ। ਸਾਨੂੰ ਤਗੜੀਆਂ ਤਰੀਨ ਸਾਈਡਾਂ 47 'ਚ ਲੱਭੀਆਂ। ਅੱਛਾ, ਬਾਕੀ ਜਿਹੜੇ ਸਾਰੇ ਮਹਿਕਮਿਆਂ ਦੀ ਸੂਰਤ ਹੈ ਤਾਂ ਪੈਰਾਮਾਉਂਟ ਸਟਰਕਚਰ ਤੇ ਖਲੇ ਨੇ। ਮੈਂ ਐਜੂਕੇਸ਼ਨ ਨਾਲ ਮੇਰਾ ਤਲਕ ਹੈ, ਮੇਰੇ ਉੱਤੇ ਤੇ ਇੱਕ ਅਜਿਹਾ ਬੰਦਾ ਬੈਠਾ ਹੁੰਦਾ ਜਿਹੜਾ ਪਾਲਿਸੀ ਬਣਾਉਂਦਾ, ਜਿਹਨੂੰ ਇਹ ਨਹੀਂ ਪਤਾ ਹੈਗਾ ਕਿ ਕਲਾਸ 'ਚ ਬੱਚਾ ਤੇ ਸਟੂਡੈਂਟ ਰਿਲੇਸ਼ਨ ਜਿਹੜਾ ਹੈ ਉਹਨੇ ਕਿਵੇਂ ਨਿਬੇੜਨਾ। ਜਾਂ ਮੇਰੇ ਪਿੰਡ 'ਚ ਅਗਰ ਟਾਹਲੀ ਦੇ ਥੱਲੇ ਜਿਹੜਾ ਸਕੂਲ ਹੈ ਉਹ ਇਸਲਾਮਾਬਾਦ ਜਾਂ ਲਾਹੌਰ ਦੇ ਸੈਕਟਰੀਏਟ 'ਚ ਬੈਠੇ ਹੋਏ ਕਿਸੇ ਬੰਦੇ ਨੇ ਉਹਦੇ ਬਾਰੇ ਪਾਲਿਸੀ ਬਣਾਉਣੀ ਹੈ ਤੇ ਉਹ ਕਿੱਥੇ ਬਣਨੀ ਹੈ? ਉਹ ਉਸਤਾਦ ਜਿਹੜਾ ਹੈ ਨਾ ਉਹ ਮੁਅੱਲਮ ਤੋਂ ਮੁਲਾਜ਼ਮ ਬਣਿਆ। ਅੱਛਾ, ਉਹਨੇ ਕੀ ਕੀਤਾ? ਰਹਿੰਦੀ ਕਸਰ ਕਿਵੇਂ ਕੱਢੀ ਹੈ ਸਾਡੀ? ਉਹਨੇ ਕਿਹਾ ਜੀ ਡੈਂਗੀ ਵਾਕ ਕਰੋ, ਸਮੋਗ ਅਗਾਈ ਕਰੋ। ਅੱਛਾ, ਉਹਨਾਂ ਕਿਹਾ ਕਤਰੇ ਪਵਾਓ ਪੋਲੀਓ ਦੇ। ਅੱਛਾ, ਵੋਟਾਂ ਦੇ ਮਰਦਮਸ਼ੁਮਾਰੀ ਕਰੋ, ਖਾਨਾ ਸ਼ੁਮਾਰੀ ਕਰੋ। ਅੱਠ ਤੇ ਉਹਨਾਂ ਆਖਿਆ ਜੀ ਸਿਆਸੀ ਆ ਗਿਆ ਉੱਥੇ ਬਹਿ ਤੇ ਤਾੜੀਆਂ ਮਾਰੋ। ਇਹ ਮੈਂ ਉਹਨੇ ਆਪਣੇ ਮਹਿਕਮੇ ਦੀ ਗੱਲ ਪੈ ਕਰਨਾ। ਇਸੇ ਤਰੀਕੇ ਨਾਲ ਪੁਲਿਸ ਦਾ ਮਹਿਕਮਾ ਹੈ, ਇਸੇ ਤਰੀਕੇ ਨਾਲ ਸਿਹਤ ਹੈ, ਬਾਕੀ ਜਿਹੜੀ ਬੇਸਿਕ ਨੀਡ ਵਾਲੀਆਂ ਸਾਰੀਆਂ ਸ਼ੈਵਾਂ ਨੇ। ਅੱਛਾ, ਪਹਿਲੀ ਗੱਲ ਤਾਂ ਇਹ ਹੈ ਕਿ ਇਹਦੇ ਵਿੱਚ ਪੈਸਾ ਚਾਹੀਦਾ ਸਾਰੀਆਂ ਸ਼ੈਵਾਂ ਨੂੰ ਆਪਣੀ ਆਪਣੀ ਥਾਂ 'ਤੇ ਪਹੁੰਚਾਉਣ ਦੇ ਲਈ। ਔਰ ਦੂਜੀ ਗੱਲ ਹੈ ਕਿ ਸਾਡੇ ਕੋਲ ਜਦੋਂ ਹੈ ਕੁਝ ਨਹੀਂ ਤੇ ਅਸੀਂ ਫਿਰ ਯੂਰਪੀਅਨ ਵੱਲ, ਵੈਸਟ ਦੀਆਂ ਕਿਸੇ ਸੂਰਤਾਂ ਵੱਲ ਹੀ ਮੂੰਹ ਕਰਨਾ ਹੈ। ਤੇ ਉਸ ਮੂੰਹ ਕਰਨ ਤੇ ਸਾਨੂੰ ਜੋ ਕੁਝ ਮਿਲਣਾ ਹੈ ਉਹਦੇ ਨਾਲ ਇਹਦਾ ਮਤਲਬ ਹੈ ਕਿ ਅਸੀਂ ਕੋਈ ਕਾਨੂੰਨੀ ਗਿਰੀ ਤੋਂ ਬਿਲਕੁਲ ਉਵੇਂ ਆਜ਼ਾਦ ਨਹੀਂ ਹੋ ਸਕਦੇ।
ਇਹ ਤੇ ਜਿੰਨਾ ਕਰਨਾ ਹੈ, ਅਗਰ ਇਸ ਸਵਾਲ ਇਸ ਵੇਲੇ ਬਹੁਤ ਤਰੀਕਿਆਂ ਨਾਲ ਅਹਿਮ ਹੈ ਕਿ ਬੰਦਾ ਖਲੋਵੇ ਔਰ ਆਪਣੇ ਆਪ ਨੂੰ ਜਿੰਨਾ ਅਸੀਂ ਉੱਪਰ ਕੱਢਾਂਗੇ। ਵੇਖੋ ਨਾ ਸਾਡੇ ਦੋਸਤ ਬੈਠੇ ਨੇ, ਅਸੀਂ ਅੱਜ ਵੀ ਕਲੋਨੀਅਲਿਜ਼ਮ ਦਾ ਕੀ ਰੋਲ ਹੈ ਕਿ ਵਿੱਚੋਂ ਇੱਕ ਲਾਈਨ ਹੈ ਤੇ ਅਸੀਂ ਲੱਗੇ ਹੋਏ ਸਨ, ਸਾਡਾ ਤੁਹਾਡਾ ਧੂੰ ਸਾਡੇ ਵੱਲ ਲਿਆਇਆ ਤੇ ਸਾਡਾ ਧੂੰ ਤੁਹਾਡੇ ਵੱਲ ਜਾ ਰਿਹਾ। ਇਹ ਖੁਦ ਇੱਕ ਕਲੋਨੀਅਲਿਜ਼ਮ ਹੈ ਕਿ ਤੁਸੀਂ ਉਹਨੂੰ ਜੋੜਨ ਦੀ ਬਜਾਏ ਡਿਵਾਈਡ ਕਰਨ ਦੀਆਂ ਕਿੰਨੀਆਂ ਸੂਰਤਾਂ ਨੇ ਕਿ ਜੀ ਇਹ ਤੁਹਾਡਾ ਧੂੰ ਹੈ। ਇਹ ਐਵੇਂ ਹੀ ਹੈ ਕਿ ਜਿਵੇਂ ਆਪਣਾ ਵਿਹੜਾ ਉਂਝਿਆ ਤੇ ਗੰਦ ਦੂਜੇ ਦੇ ਵਿਹੜੇ ਸੱਟ ਦਿੱਤਾ, ਹਾਲਾਂਕਿ ਸਾਡੇ 'ਚ ਕਿਸੇ ਦਾ ਵੀ ਧੂੰ ਨਹੀਂ ਹੈਗਾ। ਚਲੋ ਥੈਂਕ ਯੂ। ਬਸ ਦੇਖੋ ਇਹ ਜਿਹੜੀ ਅਹਿਮ ਗੱਲ ਹੈ ਉਹ ਇਹੀ ਹੈ, ਤੁਸੀਂ ਪੰਜਾਬੀ ਬੋਲੋ, ਪੰਜਾਬੀਆਂ ਦੇ ਵਿੱਚ ਤੁਸੀਂ ਏਕਤਾ ਦੀ ਗੱਲ ਕਰੋ। ਹੁਣ ਜਿੰਨੇ ਬਾਰਡਰ ਬਣਨੇ ਸਨ 100 ਸਾਲ ਪਹਿਲੇ ਬਣ ਗਏ ਨੇ, ਇਹਨਾਂ ਬਾਰਡਰਾਂ ਦੇ ਵਿੱਚੋਂ ਕੁਛ ਨਹੀਂ ਨਿਕਲਿਆ। 100 ਸਾਲ ਤੋਂ ਦੁਨੀਆ ਨੂੰ ਬਾਦਸ਼ਾਹਤ ਤੋਂ ਕੱਢ ਕੇ ਨੇਸ਼ਨ ਸਟੇਟ ਦੇ ਵਿੱਚ ਲੈ ਕੇ ਗਏ। ਇਸ ਨੇਸ਼ਨ ਸਟੇਟ ਨੇ ਕਿਹਾ ਸੀ ਅਸੀਂ ਸਿਟੀਜ਼ਨ ਦੀ ਇੱਜ਼ਤ ਕਰਾਂਗੇ। ਸਿਟੀਜ਼ਨ ਦੀ ਇੱਜ਼ਤ ਕੋਈ ਨਹੀਂ ਹੈਗੀ। ਸਿਟੀਜ਼ਨ ਦਾ ਤਰਜਮਾ ਹੈਗਾ ਬਸ਼ਿੰਦੇ, ਵਾਸੀ। ਉਹਦਾ ਤਰਜਮਾ ਵੀ ਕਰਦੇ ਨੇ ਸ਼ਹਿਰੀ। ਇਹਦਾ ਮਤਲਬ ਪੇਂਡੂ ਜਿਹੜਾ ਹੈਗਾ ਉਹ ਤਾਂ ਸਿਟੀਜ਼ਨ ਨਹੀਂ ਹੈਗਾ, ਉਹ ਤਰਜਮਾ ਹੀ ਗਲਤ ਹੈ। ਉਹ ਤਰਜਮਾ ਹੀ ਗਲਤ ਹੈ। ਤੁਹਾਨੂੰ ਜ਼ਰੂਰ ਅਸੀਂ ਸਿਟੀਜ਼ਨ ਹੈਗੇ ਹਾਂ, ਸਾਨੂੰ ਸਿਟੀਜ਼ਨ ਬਣ ਕੇ ਰਹਿਣਾ ਹੈ। ਇਹ ਜਦੋਜਹਿਦ ਹੈ ਔਰ ਆਪਣੀ ਬੋਲੀ ਬੋਲਣੀ ਹੈ ਔਰ ਨੇੜੇ ਹੋਣਾ ਹੈ। ਅਸੀਂ ਪੋਰਸ ਬਾਰਡਰ ਦੀ ਗੱਲ ਕਰਨੀ ਹੈ ਤੇ ਕੰਮ ਆਪੇ ਹੀ ਠੀਕ ਹੋ ਜਾਏਗਾ ਜੀ। ਦੇਖੋ ਜੀ, ਡਾਕਟਰ ਸਾਹਿਬ ਨੇ ਗੱਲ ਕੀਤੀ ਕਿ ਤਬਦੀਲੀ ਦੀ, ਔਰ ਤਬਦੀਲੀ ਆਉਂਦੀ ਹੈ ਸੋਚ ਦੇ ਨਾਲ, ਔਰ ਸੋਚ ਨੂੰ ਤਬਦੀਲ ਕਰਨਾ ਸਾਡੇ ਸਭ ਦੇ ਹੱਥ 'ਚ ਹੈ। ਔਰ ਉਸ ਤਬਦੀਲੀ ਦੁਨੀਆ ਜਿਹੜੀ ਹੈ ਉਹਦੇ 'ਚ ਤੁਸੀਂ ਚੇਂਜ ਦੇਖੋਗੇ ਤਾਂ ਉਦੋਂ ਹੁੰਦੀ ਹੈ ਜਦੋਂ ਇਨਸਾਨ ਦੀ ਸੋਚ ਬਦਲਦੀ ਹੈ। ਔਰ ਮੈਂ ਫਿਰ ਇਹੀ ਗੱਲ ਕਹਾਂਗੀ ਕਿ ਸਾਡੇ ਕੋਲ ਜਿੰਨਾ ਇਲਮ ਮੌਜੂਦ ਹੈ, ਜਿੰਨੀ ਇਨਫੋਰਮੇਸ਼ਨ ਹੈ, ਜੋ ਸਾਡਾ ਪੁਰਖਾਂ ਦਾ ਜੋ ਵੀ ਕਦੀਮ ਵਿਜ਼ਡਮ ਹੈ, ਉਹਨੂੰ ਅਗਲੀ ਪੀੜ੍ਹੀ ਤੱਕ ਪਹੁੰਚਾਓ। ਉਹ ਆਪਣੀ ਸੋਚ ਬਦਲੋ, ਉਹਨਾਂ ਦੀ ਸੋਚ ਬਦਲੋ, ਔਰ ਯਕੀਨ ਕਰੋ ਕਿ ਜਿਹੜੀ ਬੇਬਸੀ ਅਸੀਂ ਸਾਰੇ ਮਹਿਸੂਸ ਕਰਨੇ ਪਏ ਹਾਂ, ਕੋਈ ਹੈਦਤ ਨਹੀਂ ਹੋਏਗੀ 10 ਸਾਲ ਬਾਅਦ, 20 ਸਾਲ ਬਾਅਦ ਜਿਹੜਾ ਨਾ ਤੁਹਾਨੂੰ ਵਾਕਿਅਤਨ ਦੁਨੀਆ ਬਦਲਦੀ ਨਜ਼ਰ ਆ ਜਾਵੇਗੀ। ਕਿਉਂਕਿ ਸਾਡੀ ਜਿਹੜੀ ਅਗਲੀ ਜਨਰੇਸ਼ਨ ਹੈ ਉਹ ਇਹਨਾਂ ਮਾਮਲਿਆਂ 'ਚ ਸਾਡੇ ਕੋਲੋਂ ਵੀ ਕहीं ਜ਼ਿਆਦਾ ਸਮਾਰਟ ਹੈ, ਲੇਕਿਨ ਉਹਨਾਂ ਨੂੰ ਜ਼ਰੂਰਤ ਹੈ ਸਾਡੀ ਗਾਈਡੈਂਸ ਦੀ ਔਰ ਸਾਡੇ ਵੱਲੋਂ ਇਲਮ ਦੀ। ਥੈਂਕ ਯੂ। ਬਿਹਤਰੀਨ ਹੈ, ਸਾਰੀ ਗੱਲ ਵੀ ਹੋ ਗਈ। ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ ਜੀ। ਬਹੁਤ ਮਿਹਰਬਾਨੀ। ਤੇ ਤੁਹਾਡਾ ਵੀ ਸ਼ੁਕਰੀਆ ਤੁਸੀਂ ਬੈਠੇ, ਪਰ ਤੁਹਾਡੇ ਕੋਲੋਂ ਦਰਖਾਸਤ ਹੈ ਵੇ ਕਿ ਥੋੜਾ ਜਿਹਾ ਜਿਹੜਾ ਹੈਗਾ ਨਾ ਜਿਹਨੂੰ ਕਹਿੰਦੇ ਨੇ ਸਾਇਲੈਂਸ, ਉਹਦਾ ਇਸਤੇਮਾਲ ਕਰੋ। ਇਹ ਰਿਕਸ਼ੇ ਦਾ ਸਾਇਲੈਂਸ ਨਹੀਂ ਹੈਗਾ ਜਿਹਦੀ ਬੜੀ ਆਵਾਜ਼ ਹੋਏਗੀ, ਪਰ ਤੁਹਾਡੀ ਮਿਹਰਬਾਨੀ। ਹੁਣ ਸਾਡੇ ਸਾਂਝੀ ਤਸਵੀਰ ਜਿਹੜੀ ਦੇਣ ਵਾਸਤੇ ਅਸ਼ੋਕ ਗੌਰਾ ਸਾਹਿਬ ਨੂੰ ਬੁਲਾਇਆ। ਹਾਂ, ਤੇ ਫਿਰ ਕੁਝ ਸ਼ੀਲਡਾਂ ਦੇ ਲਿਸਟ ਨਹੀਂ ਹੈ ਨਾ। ਅਗਲੀ ਸ਼ੀਟ ਮੈਂ ਤੁਹਾਡੇ ਅੱਗੇ ਰੱਖ ਦੇਵਾਂਗਾ, ਬੱਚਾ ਰੱਖ ਦਿਓ, ਤੁਸੀਂ ਨਾਮ ਲਿਖ ਦਿਓ। 2-3 ਬੁੱਢੇ ਬੁਲਾ ਲਓ। 2-3 ਤੇ ਫਾਈਲ ਹੋ ਗਏ, 2-3 ਫਾਈਲ ਹੋ ਗਏ, ਉਹਨਾਂ ਨੂੰ ਪਹਿਲੇ ਗੌਰਾ ਸਾਹਿਬ ਨੂੰ ਬੁਲਾ ਲਓ। ਇੱਕ ਮਿੰਟ ਸ਼ਹਿਰੀ ਆ ਖੋਲੀਏ? ਨਹੀਂ ਨਹੀਂ, ਤੇ ਖੋਲ ਕੇ ਨਹੀਂ ਦੇਣੀ। ਬੱਚੇ ਕਿੱਥੇ ਨੇ? ਇਹ ਦੇ ਕੇ ਪਰੇਸ਼ਾਨ ਨਹੀਂ ਹੋਣਾ। ਇਹ ਬੁਲਾਣਾ ਹੈ ਸੁਖਵਿੰਦਰ ਸਿੰਘ ਨੂੰ ਕਿ ਬਹਿਰੂ ਆਏ ਉਹ ਹੈ ਨਾ ਖਲੋਤਾ ਹੋਇਆ। ਸਰ ਮੇਰੀ ਗੱਲ ਸਮਝ ਲੈ ਤੂੰ। ਸਮਝ। ਇਹ ਸ਼ੀਲਡਾਂ ਅਸੀਂ ਤੇ ਨਾਮ ਵਾਸਤੇ ਦਿੰਦੇ ਜਾਂਦੇ ਹਾਂ, ਅਸੀਂ ਮਾਣ ਸਤਿਕਾਰ ਨਾਲ ਕਰ ਰਹੇ ਹਾਂ ਸਭ ਜੀਆਂ ਦਾ। ਜਿਹੜੇ ਸਾਡੇ ਪ੍ਰਾਹੁਣੇ ਆਏ ਨੇ ਉਚੇਚੇ ਤੌਰ ਤੇ ਮੈਂ ਨਾਮ ਬੋਲੀ ਜਾਵਾਂਗਾ ਤੇ ਤੁਸੀਂ ਫਟਾਫਟ ਤਰਤੀਬ ਨਾਲ ਆਈ ਜਾਣਾ। ਅਸੀਂ ਚਾਹੁੰਦੇ ਹਾਂ ਕਿ ਇਸ ਤੋਂ ਬਾਅਦ ਹਾਸ ਰਸ ਦੀ ਬੜੀ ਸੋਹਣੀ ਮਹਿਫਲ ਹੋਣ ਲੱਗੀ ਹੈ। ਗੋਗਾ ਪਸਰੂਰੀ ਔਰ ਸਲੀਮ ਅਲਬੇਲਾ ਇਹਨਾਂ ਨੇ ਰੰਗ ਲਾਉਣੇ ਨੇ ਤੇ ਮੈਂ ਤਰਸੇਮ ਸਿੰਘ ਹੋਰਾਂ ਨੂੰ ਕਹਾਂਗਾ ਉਹ ਆ ਜਾਣ। ਤਰਸੇਮ ਸਿੰਘ ਜੀ, ਸੁਖਵਿੰਦਰ ਸਿੰਘ ਥਿੰਦ ਜੀ, ਮੈਂ ਨਾਮ ਬੋਲੀ ਜਾ ਰਿਹਾ, ਆ ਜਾਓ। ਤੇ ਸੁਰਿੰਦਰਪਾਲ ਸਿੰਘ, ਅੱਗੇ ਕੀ ਹੈ, ਜਗਤਾਰ ਸਿੰਘ, ਬੜਾ ਬੁਝਿਆ ਜਗਤਾਰ ਲਿਖਿਆ, ਸੁਰਿੰਦਰਪਾਲ ਸਿੰਘ। ਆਈ ਜਾਓ ਨਾ, ਸਟੇਜ ਤੇ ਆ ਜਾਓ ਸਾਰੇ ਜਿਹਨਾਂ ਦਾ ਨਾਮ ਬੋਲਿਆ। ਫਟਾਫਟ ਅਸੀਂ ਇਹ ਜ਼ਰਾ ਨਿਬੇੜ ਲਈਏ। ਆ ਜਾਓ। ਨਹੀਂ ਤੇ ਇਹ ਤੇ ਫਿਰ ਪਈਆਂ ਹੀ ਨੇ। ਅਸ਼ੋਕ ਸਾਹਿਬ ਨੂੰ ਬੁਲਾਓ ਨਾ। ਅਸ਼ੋਕ ਭੋਰਾ ਜੀ,
ਨਾਮ ਕਰੋ ਨਾ ਇੰਨਾ। ਹਾਂ ਅਸ਼ੋਕ ਭੌਰਾ ਜੀ ਬਿਸਮਿਲ੍ਲਾ ਕਰੋ ਜ਼ਰਾ ਇੱਧਰ ਆ ਕੇ ਸਾਰੇ ਪ੍ਰਾਹੁਣਿਆਂ ਨੂੰ ਸਾਡੇ ਵੱਲੋਂ ਸ਼ੀਲਡਸ ਦਿਓ ਪਲੀਜ਼, ਜ਼ਰਾ ਜਲਦੀ ਆਇਓ। ਹਾਂ ਬੋਲਦੇ ਜਾਓ ਨਾ ਲੋਕ। ਹਾਂ ਅੱਜ ਜਿਨ੍ਹਾਂ ਦੇ ਨਾਮ ਬੋਲੇ ਨੇ ਉਹ ਹੈ ਨੇ ਪ੍ਰਾਹੁਣਿਆਂ ਚੋਂ। ਇੰਡੀਆ ਤੋਂ ਫਿਰ ਇੰਡੀਆ ਤੋਂ ਸੁਰਿੰਦਰਪਾਲ ਸਿੰਘ, ਜਗਤਾਰ ਸਿੰਘ ਜੀ, ਸੁਖਵਿੰਦਰ। ਪਤਾ ਚੱਲੇਗਾ ਆਈ ਜਾਣ ਨਾ, ਆਈ ਜਾਣ ਜਿੱਥੇ ਜਿੱਥੇ ਆਵਾਜ਼ ਜਾ ਰਹੀ ਹੈ। ਅਗਰ ਬਾਹਰ ਵਾਲੇ ਨੂੰ ਵੀ ਮਾਈਕ ਖੋਲ ਦਿਓ ਉਹਨਾਂ ਕੋਲ, ਬਾਹਰ ਵਾਲੇ। ਸ਼ੀਲਡ ਦਾ ਫਿਰ ਕਿੰਜ ਪਤਾ ਚੱਲੇਗਾ ਵੀ ਕਿਹੜਾ ਬੰਦਾ ਫਿਰ ਬੋਲਣਾ ਤਾਂ ਆਏਗਾ, ਉਹ ਕਹਿ ਦੇਗਾ। ਆ ਰਹੇ ਨੇ ਪ੍ਰਾਹੁਣੇ, ਪ੍ਰਾਹੁਣੇ ਆਣ। ਤਰਸੇਮ ਸਿੰਘ ਜੀ ਆ ਜਾਣ ਸਟੇਜ ਤੇ। ਸੁਖਵਿੰਦਰ ਸਿੰਘ ਥਿੰਦ ਜੀ, ਜਗਤਾਰ ਸਿੰਘ ਹੈ ਜੀ, ਤਰਸੇਮ ਸਿੰਘ ਜੀ, ਤਰਸੇਮ ਸਿੰਘ ਜੀ ਆਓ ਜੀ, ਤਾੜੀਆਂ ਮਾਰੋ ਜੀ ਇਹਨਾਂ ਨੂੰ ਮਾਣ ਸਤਿਕਾਰ। ਆਪਣੀ ਸ਼ੀਲਡ ਤਸੀਲ ਕਰੋ ਜੀ। ਜਗਤਾਰ ਸਿੰਘ, ਸੁਖਵਿੰਦਰ ਸਿੰਘ ਥਿੰਦ ਸਟੇਜ ਤੇ ਆ ਜਾਣ। ਆ ਗਏ ਬਿਸਮਿਲ੍ਲਾ ਥਿੰਦ ਜੀ। ਹੈਲੋ ਜੀ ਯਾਰ ਕੋਈ ਕਰਾਓ ਉਹਨਾਂ ਨੂੰ, ਕਰਾਓ ਫੋਟੋ ਛੇਕ ਫੋਟੋ। ਹੋਰ ਕਿਹੜੇ ਕਿਹੜੇ ਨੇ? ਲਿਓ ਦੋ ਲਿਓ ਇਕੱਠੇ। ਕੀ ਦਰਬਜੀਤ ਸਿੰਘ ਪੂਨੀਆ ਯਾਰ ਕਿਹਨੇ ਅੰਗਰੇਜ਼ੀ ਇੰਨੀ ਸੋਹਣੀ ਪੁੱਠੀ ਕਰਕੇ ਲਿਖੜੀ? ਬਹੁਤ ਅੱਛੀ। ਹਰਮਿੰਦਰ ਸਿੰਘ ਜੀ ਆਈ ਜੋ। ਨਹੀਂ ਤੇ ਜਿੱਥੇ ਤੁਸੀਂ ਬੈਠੇ ਹੋ ਸਾਡੀਆਂ ਸ਼ੀਲਡਾਂ ਫਿਰ ਇੱਥੇ ਬੈਠੀਆਂ ਨੇ, ਜਾਂ ਉੱਥੇ ਪਹੁੰਚਾ ਦਿਆਂਗੇ। ਅਸੀਂ ਨਾਂ ਬੋਲਦੇ ਨੇ ਸਾਰਿਆਂ ਦੇ। ਹਾਂ ਜਿਹੜੇ ਜਿਹੜੇ ਨਾਂ ਨੇ ਉਹ ਦਿਖਾ ਦਿਓ। ਉਹ ਲਿਸਟ ਮੈਨੂੰ ਲਿਆ ਦੇ ਬਸ। ਉਹਨਾਂ ਨੂੰ ਪਹਿਲੇ ਉਹਨਾਂ ਨੂੰ ਪੁੱਛ ਪਹਿਲੇ। ਹਾਂ ਨੀਤੂ ਜੀ ਔਰ ਨਾਂ ਬੋਲ ਦਿਓ ਇੱਕ ਵਾਰੀ ਨਾ। ਗੁਰਚਰਨ ਕੌਰ ਜੀ, ਇਹ ਸਾਡਾ ਇੱਕ ਜੀ ਉੱਥੇ ਨੁੱਕਰ 'ਚ ਬੈਠ ਜਾਏਗਾ। ਉੱਥੇ ਅਸੀਂ ਇਹਨਾਂ ਦੇ ਸ਼ੀਲਡਸ ਦਾ ਉੱਥੇ ਰੱਖ ਦਿਆਂਗੇ ਤੇ ਤੁਸੀਂ ਆਪਣਾ ਆਪਣਾ ਨਾਂ ਦੇ ਨਾਲ ਨਾਮ ਬੋਲੋ, ਲੋਕ ਸਟੇਜ ਤੇ ਆਈ ਜਾ ਰਹੇ। ਜੀ ਜੀ ਤਾਰਾ ਕੀ ਨਾਂ ਜੀ? ਗੁਰਚਰਨ ਕੌਰ ਜੀ ਦੀ ਸ਼ੀਲਡ। ਕੋਈ ਨਹੀਂ ਸ਼ਮਾਇਲਾ ਹੁਸੈਨ ਜੀ ਤੁਸੀਂ ਸ਼ੀਲਡਸ ਦਿਓ। ਤਾੜੀਆਂ ਮਾਰੋ ਜੀ। ਅੱਛਾ ਸ਼ਮਾਇਲਾ ਦੀ ਗੱਲ ਸੁਣੋ। ਇੱਥੇ ਖੜੀ ਨਾ ਕਰੀ, ਮੈਂ ਨਹੀਂ ਜਾਣਾ। ਮੈਂ ਮਾਈਕ ਤੇ ਆ ਕੇ ਸ਼ਮਾਇਲਾ ਜੀ ਹੁਣ ਸ਼ੀਲਡਸ ਦੇਣਗੇ ਤੇ ਇੰਜ ਕਰ ਐਡੀ। ਨੀਤੂ ਜੀ ਹਾਏ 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 ਹਾਏ, ਬੜੀ ਅਲਬੇਲੀ ਬੰਦੀ ਹੈ ਜੀ। ਇਹਨਾਂ ਲਈ ਤਾੜੀਆਂ। ਇਹ ਵੀ ਐਂਕਰ ਨੇ, ਹੋਸਟ ਨੇ। रेडी ने चलो शफात। दोस्तों निक्की जी गल टोर के अपने अज दी खास इस कॉन्फ्रेंस दी खास पेशकारी है, खास परफॉर्मेंस है। असी सारा हसदा खेडदा ही हाँ, भावें दुखों च रहिंदे हाँ, हर पासे साडे मसले ने चढ़ते लेंदे पंजाब च। ਅਸੀਂ ਕਹਿੰਦੇ ਨੇ ਦੁੱਖ ਦੀ ਤੇ ਭੁੱਖ ਦੀ ਕੁੱਖ 'ਚ ਜੰਮਦੇ ਆ ਸਾਰੇ, ਪਰ ਫਿਰ ਵੀ ਹੱਸਦੇ ਰਹਿੰਦੇ ਆ, ਹਸਾਉਂਦੇ ਰਹਿੰਦੇ ਆ। ਤੋ ਪੂਰੀ ਜਗਤ ਵਿੱਚ ਹੱਸਣ ਹਸਾਉਣ ਵਿੱਚ ਜਿਨ੍ਹਾਂ ਨੇ ਮਤਲਬ ਬਹੁਤ ਵੱਡੀ ਸਾਂਝ ਪਾਈ, ਸੀਰ ਪਾਇਆ। ਅਲਬੇਲਾ ਟੀਵੀ ਤੁਸੀਂ ਸਾਰੇ ਜਾਣਦੇ ਹੋ, ਫਿਲਮ ਐਂਡ ਟੀਵੀ ਔਰ ਥੀਏਟਰ ਦਾ ਸਾਡੇ ਦੋਵੇਂ ਹੀ ਫਨਕਾਰ ਬਹੁਤ ਵੱਡਾ ਨਾਂ ਨੇ। ਸਲੀਮ ਅਲਬੇਲਾ ਜੀ ਉਸਤਾਦ ਨੇ, ਗੋਗਾ ਪਸਰੂਰੀ ਹੋਰਾਂ ਦੇ। ਇਹਨਾਂ ਨੇ ਸਪੈਸ਼ਲ ਇੱਕ ਪਰਫਾਰਮੈਂਸ ਸਾਡੀ ਇਸ ਕਾਨਫਰੰਸ ਵਾਸਤੇ ਤਿਆਰ ਕੀਤੀ ਹੈ ਔਰ ਇੱਕ ਗੀਤ ਇਹਨਾਂ ਨੇ ਤਿਆਰ ਕੀਤਾ ਹੈ ਜਿਹੜਾ ਬਿਲਕੁਲ
ਇਸ ਕਾਨਫਰੰਸ ਵਾਸਤੇ, ਜਿਵੇਂ ਇਹਨਾਂ ਨੇ ਪਿਛਲੀ ਕਾਨਫਰੰਸ 'ਚ ਗੀਤ ਤਿਆਰ ਕੀਤਾ ਸੀ, ਇਹਦੇ ਵਾਸਤੇ ਵੀ ਬੂਟਾ ਸ਼ਾਕਰ ਸਾਹਿਬ ਨੇ ਹਾਂ, ਬੂਟਾ ਸ਼ਾਕਰ ਸਾਹਿਬ ਨੇ ਇਹ ਗੀਤ ਲਿਖਿਆ, ਬੂਟਾ ਸ਼ਾਕਰ ਨੇ, ਤੇ ਇਹਨਾਂ ਨੇ ਸਲੀਮ ਸਾਹਿਬ ਨੇ ਉਹ ਗੀਤ ਗਾਇਆ। ਉਹ ਸਾਂਝ ਦਾ, ਪਿਆਰ ਦਾ, ਪੰਜਾਬ ਦਾ ਗੀਤ ਹੈ। ਤੇ ਨਹੀਂ ਉਹ ਪੁੱਛ ਲਓ ਪੂਰੀ ਤਰ੍ਹਾਂ ਉਹਦਾ ਕਾਸਟਿਊਮ ਰੈਡੀ ਨੇ ਉਹਨਾਂ ਨੇ ਦੱਸਿਆ ਜੀ ਮੈਨੂੰ। ਚਲੋ ਲਓ ਜੀ, ਹੁਣ ਜ਼ਰਾ ਖਾਮੋਸ਼ ਹੋ ਜਾਓ। ਮੈਨੂੰ ਹੁਕਮ ਹੋਇਆ ਸੀ ਕਿ ਉਹ ਗੱਲ ਕਰ ਦੇਣਾ, ਕਿਉਂਕਿ ਜਿਹੜੀ ਪਰਫਾਰਮੈਂਸ 'ਚ 2 ਕਰੈਕਟਰ ਇਹਨਾਂ ਨੇ ਬਣਾਏ ਨੇ ਨਾ, ਉਸ ਬਜ਼ੁਰਗੋ ਬਹੁਤ ਅੱਛੇ। ਇਹਨਾਂ ਵਾਸਤੇ ਇੰਜ ਕਰਕੇ ਤਾੜੀਆਂ ਮਾਰੋ। ਅੱਛਾ, ਉਹ ਮੈਨੂੰ ਪਤਾ ਹੈ ਯਾਰ, ਨਾ ਹੁਣ ਗੱਲ ਨਾ ਰੋਕਿਓ ਨਾ। ਇੱਕ ਬੰਦਾ ਨਾ, ਇਹਨਾਂ ਨੇ ਮਿਊਜ਼ਿਕ ਦੇ ਹਵਾਲੇ ਨਾਲ ਇੱਕ ਸਕਿੱਟ ਬਣਾਇਆ। ਹੈਲੋ ਸਰ, ਖਾਮੋਸ਼ ਹੋ ਜਾਓਗੇ ਸਾਰੇ ਦੋਸਤ? ਚੁੱਪ ਕਰਕੇ ਵੀ ਤੇ ਚੜ ਸਕਦੇ ਹੋ ਨਾ। ਇੱਕ ਬੰਦਾ ਨਾ ਦੁਕਾਨ ਤੇ ਤੋਤਾ ਲੈਣ ਗਿਆ, ਅਨਮੋਲ ਜੀ ਤੁਹਾਡੇ ਨਾਲ ਕਰਦਾ, ਤੋਤਾ ਲੈਣ ਗਿਆ ਤੇ ਉਹ ਗਿਆ ਤੇ ਦੁਕਾਨ ਤੇ ਨਾ 4 ਤੋਤੇ ਤਾਰ ਤੇ ਬਿਠਾਏ ਨੇ। ਤੇ ਉਹ ਜਾ ਕਹਿੰਦਾ ਕਿ ਭਾਈ ਇਹ ਪਹਿਲਾ ਤੋਤਾ ਕਿੰਨੇ ਦਾ? ਕਹਿੰਦਾ ਇਹ 5000 ਦਾ। ਕਹਿੰਦਾ ਮਰੇ ਤੋਤਾ 5000 ਦਾ ਲਾ ਛੜਿਆ, ਇਹਦੇ 'ਚ ਕਿਹੜੀ ਗੱਲ ਹੈ? ਕਹਿੰਦਾ ਇਹ ਆਲਮ ਲਵਾਰ ਨੂੰ ਸੇਮ ਗਾਉਂਦਾ ਹੀ। ਅੱਛਾ ਜੀ। ਕਹਿੰਦਾ ਜਿਹੜਾ ਨਾਲ ਦਾ ਦੂਸਰਾ ਤੋਤਾ, ਕਹਿੰਦਾ ਇਹ 10000 ਦਾ। ਕਹਿੰਦਾ ਉਹ ਕਿਉਂ? ਕਹਿੰਦਾ ਨੁਸਰਤ ਫਤਿਹ ਅਲੀ ਖਾਂ ਹੀ ਸਮਝ ਲਓ, ਇੰਨਾ ਸੋਹਣਾ ਸੁਰੀਲਾ। ਤੇ ਤੀਸਰਾ ਤੋਤਾ ਕਹਿੰਦਾ ਉਹ, ਕਹਿੰਦਾ ਇਹ 15000 ਦਾ। ਇਹ ਕਿਉਂ? ਕਹਿੰਦਾ ਇਹ ਮਹਿਦੀ ਹਸਨ ਖਾਨ ਸਾਹਿਬ ਦੀ ਡਿਟੋ ਕਾਪੀ। ਤੇ ਆਖਰ ਤੇ ਇੱਕ ਚੌਥਾ ਤੋਤਾ ਪਿਆ, ਤੇ ਉਹਦੇ ਨੇ ਮਾਸ ਉਧੜਿਆ ਹੈ, ਧੌਣ ਨੰਗੀ ਜੀ ਹੋਈ ਹੈ, ਅੱਖਾਂ 'ਚ ਗਿੱਦ ਜੀ ਖਰੇਂਡ ਜੇ ਬਣੇ ਹੋਏ ਹੈ, ਤੇ ਪੈਰ ਵੀ ਲਿਬੜੇ ਜੀ ਪਿੱਠਾਂ ਨਾਲ, ਬੁਰਾ ਹਾਲ, ਤੇ ਹੰਭਿਆ ਜਿਹਾ ਜਿਵੇਂ। ਉਹਨੇ ਵੀ ਭੈੜੇ ਜਿਹੇ ਦਿਲ ਨਾਲ ਪੁੱਛਿਆ, ਕਹਿੰਦਾ ਇਹ ਕਿੰਨੇ ਦਾ? ਕਹਿੰਦਾ ਇਹ 20000 ਦਾ। ਕਹਿੰਦਾ ਇਹ 20000 ਦਾ? ਇਹ ਕਿਉਂ? ਇਹ ਕੀ ਗਾਉਂਦਾ? ਕਹਿੰਦਾ ਗਾਉਂਦੇ ਗਾਉਂਦੇ ਦਾ ਤੇ ਮੈਨੂੰ ਪਤਾ ਨਹੀਂ, ਪਰ ਇਹ ਤਿੰਨੇ ਹੀ ਇਹਨੂੰ ਖਾਨ ਸਾਹਿਬ ਕਹਿੰਦੇ ਨੇ, ਇਜਾਜ਼ਤ ਮੰਗਦੇ ਇਹਦੇ ਕੋਲ। ਇਹਦੇ ਕੋਲੋਂ ਇਜਾਜ਼ਤਾਂ ਮੰਗਦੇ ਆ, ਇਸ ਲਈ ਬੜਾ ਮਹਿੰਗਾ ਹੈ। ਉਹ ਕਲਾਸੀਕਲ ਗਾਉਂਦਾ ਸੀ ਵਿਚਾਰਾ। ਲਓ ਜੀ, ਇਹ ਉਚੇਚੀ ਪਰਫਾਰਮੈਂਸ। ਤਾਰਫ ਮੈਂ ਕੀ ਕਰਾਉਣਾ, ਆਪਣਾ ਤਾਰਫ ਹਵਾ ਬਹਾਰ ਦੀ। ਇਹਨਾਂ ਇਹ ਮਹਿਕੀਲੇ ਸੁਰੀਲੇ ਵੀ ਨੇ, ਮਹਿਕੀਲੇ ਵੀ ਨੇ, ਹਸੀਲੇ ਵੀ ਨੇ। ਸੋ ਸਾਰੀਆਂ ਮੁਹੱਬਤਾਂ ਦੇ ਨਾਲ ਦੂਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਦੀ ਉਚੇਚੀ ਪੇਸ਼ਕਾਰੀ ਪੰਜਾਬੀ ਜਗਤ ਦੇ 2 ਉੱਘੇ ਕਾਮੇਡੀਅਨ ਤਸ਼ਰੀਫ ਲਿਆਉਂਦੇ ਨੇ ਆਪਣੀ ਪੇਸ਼ਕਾਰੀ ਦੇ ਨਾਲ। ਜਨਾਬ ਸਲੀਮ ਅਲਬੇਲਾ ਤੇ ਗੋਗਾ ਪਸਰੂਰੀ। लबी खान साहब आ गए लगता। भाईजान ला दियो सैट भी। लो जी, पूरे इलाके वर्गे बंदे फिरन डे, बहुत अच्छे, बहुत अच्छे। यार पौड़ियां च बड़ी थां है, बह जाओ। यार मैं उस
हेलो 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 भाईजान शूटर जरा इधर उधर हो जाओ, उतो आओ, पैराशूटर लगोगे। माइक ऑन करो। मैं कहा मैं उस्तादा नूं उठाया है, सुते सी नहीं नहीं सारी सारी रात रियाज करते हैं। मैं ही बचा दूंगा, ये नहीं बचाऊंगा, मैं बोल रहे हैं कोई नहीं बोलना भाई, कोई नहीं कह। मैं कहा उस्तादा नूं उठाया है, सुते सी सारी सारी रात रियाज करते हैं। खामोश। ਅੱਜ ਮੈਂ ਉਸਤਾਦਾਂ ਨੂੰ ਕਹਿ ਹੀ ਦੇਣਾ, ਮੈਨੂੰ ਸਿਖਾਓ 3 ਸਾਲ ਹੋ ਗਏ ਆ ਉਸਤਾਦਾਂ ਦੇ ਸ਼ਾਗਿਰਦ ਹੋਏ ਨਾ। ਉਸਤਾਦ ਮੇਰੇ ਗਾਉਂਦੇ ਸਰੀਲਾ ਵਾ, ਪਕਾਉਂਦੇ ਬਹੁਤ ਮਾੜਾ ਵਾ, ਐਡਾ ਮਾੜਾ ਪਕਾਉਂਦੇ ਆ। ਮੈਂ ਕਿ क्या कहने बेटे, यानी कि सियाणिया ने सच किया है, बेअदबा मकसूद ना हासिल ना दरगाहे ढोई। ओ की लै लू दुनिया दे जद दुकान ना खुली होई। पुत दुकान टाइम ना खोलनी चाहिए आ, यही साडी रिजक रोटी है। ਉਸਤਾਦ ਜੀ ਦੁਕਾਨ ਤੇ ਮੈਂ ਸਵੇਰ ਦੀ ਖੋਲੀ ਹੈ। आहो थोड़ा जिहा गला भी खोल पुत। क्या कहने जी, साडे प्राहुणे होए होया जी, चढ़दा ते लहिंदा पंजाब इकट्ठा होया, असीं उन्हां नूं जी आयां नूं कहने आ। बहुत वधिया जी। हाँ बेटे ਮੈਂ ਕਿਹਾ ਉਸਤਾਦ ठीक ਜੀ है। हाँ जी ਮੈਨੂੰ ਵੀ ਨਾ ਕੋਈ ਗਾਣਾ ਸਿਖਾਓ। हाँ जी 3 ਸਾਲ ਹੋ ਗਏ ਮੈਨੂੰ ਇੱਥੇ ਆਉਂਦੇ ਆ, ਮੈਨੂੰ ਹਜੇ ਨਾ ਆ ਸਿਖਾਈਏ ਨਾ ਹਜੇ ਜਾ ਸਿਖਾਈਏ। ले पुत्र आ हुणे सिखा देने तेनू। सिखाओ। कह आ चला पोते तो सदियां बीत जांदियां, ये काम आउंदा ही नहीं, ये तो समंदर आ। 3 ਸਾਲ ਹੋ ਗਏ ਉਸਤਾਦ ਜੀ ਮੈਨੂੰ ਇੱਥੇ ਆਇਆ, ਦਾਲ ਖਵਾਈ ਜਾਂਦੇ ਆ, ਹਾਂਜੀ। ਕੋਈ ਹੋਰ ਹਾਂਡੀ ਪਕਾ ਲਓ, ਐ ਜਿਵੇਂ ਜੇਲ੍ਹ ਹੋਈ ਹੈ ਦਾਲ ਹੀ ਖਵਾਈ ਜਾਂਦੇ। ते पुत मैं तेन दाल ही खवानी, तू मेरा शागिर्द आ कि मेरा जवाई है? बहुत फिटे मुंह भी तेरा। ਆ ਬਾਜਾ ਮੈਂ ਅੰਦਰ ਲੈ ਜਾਣਾ, ਅੰਦਰੋਂ ਬਾਹਰ ਲੈ ਆਉਣਾ, ਇਹ ਵੱਜਦਾ ਵੀ ਹੈ। ये वजदा पुत, ਵਜਾਓ। इत्थे हाथ रखो। ਹਾਲੋ आ ये इंज वजदा। ਇੰਜ ਨਹੀਂ ਗਿਆ ਉਸਤਾਦ ਜੀ। बहुत अच्छे पुत्र, गाना बजाना हो रहा ही नहीं। ਸਹੀ ਗੱਲ किड्डे किड्डे वधिया सिंगर टुर गया, हुण तां गाने ने होर जगह ले ली है। ਸਹੀ ਗੱਲ यकीन कर भी नवे गुलूकार हस्पताल बनाई जाते हैं, पुराने विच दुख ना दाखल होई जाते हैं। पुत गाने की शक्ल ही चेंज हो गई है। यकीन कर पार्टी जीन्स पै के ते वर्ल्ड टूर कर आउंदे अगले, पता ही नहीं। एवें सुनने वाला थले तड़फी जाता, गाउण वाला उत्ते तड़फी जाता। ते गाउण वाला भी देख अगले नूं कही जाता, दोनों हाथ उठा के अगले दी भावें जेब कट्टी जाए। एक फिक्र आप कहना है कि तुम कहोगे मामा तू कादे पैसे लाए आ? तुम कहोगे। ਮੈਂ ਵੀ ਚਾਹੁੰਦਾ ਮੈਨੂੰ ਇਦਾਂ ਦਾ ਹੀ ਗਾਣਾ ਸਿਖਾਓ। इदां दा ही पुत क्लासिकल जाना, इहदे चों सारा कुछ निकलिया। मैं क्या सात सुरों का बहता दरिया तेरे नाम। आहा मैं क्या और की हाल जोजी खां? बात अच्छी। ए मुंडा ढोलक वाला भी बहुत वधिया है। ਮੈਂ ਕਿਹਾ ਉਸਤਾਦ ਜੀ हाँ जी ਗੁਲਾਮ ਅਲੀ ਸਾਹਿਬ ਰਿਆਜ਼ ਕਰਦੇ ਆ, हाँ जी ਮੂੰਹ ਚੋਂ ਫੁੱਲ ਕਿੜਦੇ ਆ, ਆਹਾ। ਜੇ ਤੁਸੀਂ ਕਰਦੇ ਤੁਹਾਡੇ ਦੰਦ ਡਿੱਗ ਪੈਂਦੇ ਆ। पुत उम्र भी तो इन्नी हो गई है ना
ਮੈਂ ਕਹਿੰਦਾ ਕਿਆ ਬਾਤ ਹੈ ਪੁੱਤਰ ਕਲਾਸੀਕਲ ਦੀ, ਐਡੇ ਸੋਹਣੇ ਸਿੰਗਰ ਹੋਏ ਆ ਸਾਡੇ। ਆਪਣਾ ਲੈਲਪੁਰ ਦੇ ਫੈਸਲਾਬਾਦ ਜਿਹਨੂੰ ਅੱਜ ਕੱਲ੍ਹ ਕਹਿੰਦੇ ਆ, ਉੱਥੋਂ ਦੇ ਹੋਏ ਸਾਦਕ ਇਕਬਾਲ। ਕਿਆ ਉਹਨਾਂ ਨੇ ਸੋਹਣੀ ਭੈਰਵੀ ਗਾਈ ਹੈ, ਐਸਾ ਭੈਰਵੀ ਤੇ ਉਹਨਾਂ ਨੇ ਪੈਰਵਾਈ ਕੀਤੀ ਹੈ ਨਾ। ਲੈ ਮੈਂ ਤੈਨੂੰ ਉਹਨਾਂ ਦਾ ਕਲਾਮ ਸਿਖਾਉਣਾ ਪੁੱਤ। ਆਹ ਜੋ ਜੀ ਠੀਕ ਹੈ। ਨਹੀਂ ਨਹੀਂ ਉਹ ਰਹਿਣ ਦਿਓ, ਅਸੀਂ ਕਿਹੜਾ ਸਿੰਗਰ ਆ, ਅਸੀਂ ਵੈਸੇ ਹੀ ਆ। ਆਪੇ ਘੱਲਿਆ ਨੀ ਮੈਂ ਨਾਲ ਮੱਜੀ ਦੇ ਤੇ ਪਛਤੋਂ, ਠੇਕਾ ਵੀ ਪੁੱਤ ਲਾਈਦਾ ਹੁੰਦਾ, ਤੇ ਪਛਤੋਨੀਆਂ ਪੇ ਨਿਗਲ ਕੇ। ਇਹ ਲੱਗਦਾ ਇਹਦੇ ਤੇ ਜਾਵੋ ਨੀ ਕੋਈ ਮੋੜ ਲਿਆਵੋ ਨੀ ਮੇਰੇ ਨਾਲ ਗਿਆ ਜੇ ਲੜਕੇ। ਅੱਲਾ ਕਰੇ ਆ ਜਾਵੇ ਸੋਹਣਾ ਦੇਵਾਂ ਜਾਨ ਕਦਮਾਂ ਵਿੱਚ ਧਰ ਕੇ। ਕਿਆ ਕਹਿਣ ਕੈਸਾ ਪੁੱਤਰ, ਹਾਏ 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 ਪੁੱਤਰ। ਇਹਦੀ ਸਾਨੀ ਸਤਾਈ ਵੀ ਸੁਣਾਓ। ਇਹਦੀ ਸਾਨੀ? ਹਾਂਜੀ। ਇਹਦੀ ਸਾਨੀ ਕੋਈ ਨਹੀਂ, ਇਹਦੀ ਉਸਤਾਨੀ ਸੀ ਪੁੱਤਰ। ਚਲੋ ਜੀ ਆਪਣਾ। ਟੁਰ ਗਏ ਨੇ ਜਾਨੀਓ ਸਾਡੇ ਲੱਗੀਆਂ ਨੂੰ ਤੋੜ ਕੇ, ਟੁਰ ਗਏ ਨੇ ਜਾਨੀਓ ਸਾਡੇ ਲੱਗੀਆਂ ਨੂੰ ਤੋੜ ਕੇ। ਉਮਰਾਂ ਦੇ ਰੋਣੇ ਦੇ ਗਏ, ਉਮਰਾਂ ਦੇ ਰੋਣੇ ਦੇ ਗਏ ਮੁਖ ਸਾਥੋਂ ਮੋੜ ਕੇ। ਟੁਰ ਗਏ ਨੇ ਜਾਨੀਓ ਸਾਡੇ ਲੱਗੀਆਂ ਨੂੰ ਤੋੜ ਕੇ, ਉਹ ਟੁਰ ਗਏ ਨੇ ਜਾਨੀਓ ਸਾਡੇ ਲੱਗੀਆਂ ਨੂੰ ਤੋੜ ਕੇ। ਆਪਣੇ ਪਿਆਰਿਆਂ ਨੂੰ ਲਾਰਾ ਨਹੀਂ ਓ ਲਾਈਦਾ, ਆਪਣੇ ਪਿਆਰਿਆਂ ਨੂੰ ਲਾਰਾ ਨਹੀਂ ਓ ਲਾਈਦਾ। ਸੋਹਣੇ ਵੇਖ ਕੋਝਿਆਂ ਨੂੰ ਭੁੱਲ ਨਹੀਂ ਹੋ ਜਾਈ, ਸੋਹਣੇ ਵੇਖ ਕੋਝਿਆਂ ਨੂੰ ਭੁੱਲ ਨਹੀਂ ਹੋ ਜਾਈਦਾ। ਉਹ ਮਿੰਨਤਾਂ ਕਰਾ ਲੈ ਉਹ ਸਜਣਾ ਸਾਥੋਂ ਹੱਥ ਜੋੜ ਕੇ, ਉਹ ਮਿੰਨਤਾਂ ਕਰਾ ਲੈ ਉਹ ਸਜਣਾ ਸਾਥੋਂ ਹੱਥ ਜੋੜ ਕੇ। ਉਮਰਾਂ ਦੇ ਰੋਣੇ ਦੇ ਗਏ, ਉਮਰਾਂ ਦੇ ਰੋਣੇ ਦੇ ਗਏ ਮੁਖ ਸਾਥੋਂ ਮੋੜ ਕੇ। ਟੁਰ ਗਏ ਨੇ ਜਾਨੀਓ ਸਾਡੇ ਲੱਗੀਆਂ ਨੂੰ ਤੋ। ਹਾਏ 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 ਬੇਟੇ ਕੈਸੇ ਆਲਾ ਲੋਕ ਹੋਏ ਆ। ਮੈਂ ਕਹਿੰਦਾ ਉਸਤਾਦ ਜੀ ਇਦਾਂ ਦਾ ਸਿਖਾਓ। ਹਾਂਜੀ ਮੈਂ ਤੁਹਾਡੇ ਕੋਲ ਸਿੱਖ ਕੇ ਤੁਹਾਡੇ ਮੁਖਾਲਫ ਨੂੰ ਅਕੈਡਮੀ ਬਣਾਵਾਂ। ਬਹੁਤ ਅੱਛੇ ਬੇਟੇ, ਇੱਧਰ ਹੋ ਜਾ। ਅਬੇ ਹਿਮਾਲ ਜਾ ਰਿਹਾ ਇੱਧਰ ਨੂੰ, ਕਿਆ कहने। ਲੈ ਪੁੱਤਰ ਗਾਣਾ ਸਿੱਖ ਲੈ, ਮੇਰੇ ਕੋਲੋਂ ਦਿਨ ਥੋੜੇ ਹੀ ਆ। ਤੁਹਾਡੇ ਜੀ? ਹੈਂ ਪੁੱਤਰ ਮੇਰੇ ਵਾਲਦ ਸਾਹਿਬ। ਹਾਂਜੀ। ਹਾਏ ਹਾਏ ਹਾਏ, ਐਸੀ ਐਸੀ ਧੁੰਦ ਬਣਾਈ ਉਹਨੇ, ਬਲਕਿ ਧੁੰਦ ਚ ਆਪ ਵੀ ਨਜ਼ਰ ਨਹੀਂ ਆਏ ਕਿਸੇ ਟਾਈਮ। ਉਸਤਾਦ ਜੀ ਮੈਂ ਕਹਿੰਦਾ ਮੈਨੂੰ ਸਿਖਾਓ। 3 ਸਾਲ ਹੋ ਗਏ ਮੈਂ ਤੁਹਾਡੀਆਂ ਜੁੱਤੀਆਂ ਚੁੱਕਦੇ ਆ। ਮੈਂ ਵੀ ਕਹਾਂ ਮੈਂ ਨੰਗੇ ਪੈਰੀ ਕਿਉਂ ਫਿਰਦੇ ਆ, ਦੁਰ ਫਿੜੇ ਨੂੰ ਤੂੰ ਚੁੱਕਣ ਦਿਆਂ। ਉਦਾਂ ਨਹੀਂ ਉਸਤਾਦ ਜੀ। ਹਾਏ ਹਾਏ, ਬੜੇ ਬੜੇ ਵਧੀਆ ਲੋਕ ਆਏ, ਕਲਾਕਾਰ ਆਏ ਆ। ਦੇਖੋ ਜੀ ਇਹਨਾਂ ਵਾਸਤੇ ਵੀ ਕਲੈਪ ਹੋਣੀ ਚਾਹੀਦੀ ਹੈ ਜੀ, ਬਹੁਤ ਵਧੀਆ। ਇਹਨਾਂ ਜੀ ਮਾਨ ਵਧਾਇਆ। ਆ ਜਾ ਪੁੱਤਰ ਆ ਜਾ, ਹੁਣ ਤੈਨੂੰ ਮੈਂ ਸਿਖਾਉਣਾ ਵਾ, ਆ ਜਾਈਦਾ ਹੁੰਦਾ। ਮੈਂ ਕਿਹਾ ਉਸਤਾਦ ਜੀ। ਚਲੋ ਜੀ। ਮੈਂ ਕਿਹਾ ਉਸਤਾਦ ਜੀ। ਧੋਂਦਾ ਕੱਪੜੇ ਵਿੱਚ ਦਰਿਆ ਦੇ ਵੜ ਕੇ, ਧੀ ਬਣਾ ਲਈ ਧਰਮ ਦੀ ਉਹਨੇ ਬਾਹ ਤੇ ਉਹਨੂੰ ਫੜ ਕੇ। ਚੱਡ ਕਲਮ ਤੋਂ ਬਾਅਦ ਮੰਗਾ ਲਈ 2 ਕਾਗਜ਼ ਦੇ ਵਰਕੇ, ਖਤ ਲਿਖਦੀ ਆਦਮ ਜਾਮ ਨੂੰ ਕਾਗਜ਼ ਪਟਾ ਤੇ ਧਰ ਕੇ। ਉਹ ਤੈਨੂੰ ਆਵੇ ਕਿਸੇ ਦੀ ਆਈ
ਫੜੱਪਾ ਲੜ ਜੇ ਨਿਕਲੇ ਖੂਹ ਵਿੱਚੋਂ ਮਰ ਕੇ, ਦੱਸ ਵੀ ਜੋੜੀ ਵਾਲਿਆ ਫੇ ਕੀ ਸਵਾਲ ਕਰਦੀ ਸੀ। ਹੱਥੀ ਰੋੜ ਕੇ ਨਦੀ ਦੇ ਵਿੱਚ ਬਾਵਲਾ ਤੂੰ ਹੁਣ ਮੇਰਾ ਸਾਥ ਮੰਗ, ਹੱਥੀ ਰੋੜ ਕੇ ਨਦੀ ਦੇ ਵਿੱਚ ਬਾਵਲਾ ਤੂੰ ਮੇਰਾ ਸਾਥ ਮੰਗਣਾ, ਵੀ ਮਾਰੇ ਫੱਟਾਂ ਤੇ ਉਹ ਮਾਰੇ ਫੱਟਾਂ ਤੇ ਤੂੰ ਹੱਥ ਜੋੜ ਕੇ ਤੂੰ ਹੁਣ ਮੇਰਾ ਸਾਥ ਮੰਗਣਾ, ਹੱਥੀ ਰੋੜ ਕੇ ਨਦੀ ਦੇ ਵਿੱਚ ਬਾਵਲਾ ਤੂੰ ਹੁਣ ਮੇਰਾ ਸਾਥ ਮੰਗਣਾ, ਵੀ ਹੱਥੀ ਰੋੜ ਕੇ ਹੱਥੀ ਰੋੜ ਕੇ ਨਦੀ ਦੇ ਵਿੱਚ ਬਾਬਲਾ ਤੂੰ ਹੁਣ ਮੇਰਾ ਸਾਕ ਮੰਗਣਾ। ਯਮ ਉਹ ਪਰਾਂ ਯਮ ਮਰੇ ਯਮ ਕੇ ਇੱਧਰ ਹੀ ਸੁੱਟੀ ਜਾਂਦੇ। ਉਹ ਕਿਹੜਾ ਯਮ? ਸਦੀਕ ਰਾਗੀ ਨੂੰ ਕੌਣ ਨਹੀਂ ਜਾਣਦਾ? ਮੈਂ ਨਹੀਂ ਜਾਣਦਾ। ਹਾਂ, ਕੋਈ ਸ਼ਾਦੀ ਵਿਆਹ ਕੋਈ ਐਸਾ ਫੰਕਸ਼ਨ ਨਹੀਂ ਹੁੰਦਾ ਸੀ ਜਿੱਥੇ ਸਦੀਕ ਰਾਗੀ ਨੂੰ ਨਹੀਂ ਬੁਲਾਉਂਦੇ ਸੀ। ਹੁਣ ਕੋਈ ਸਾਡੇ ਸੁਣਨ ਵਾਲਾ ਨਹੀਂ ਰਿਹਾ। ਚੰਗਾ ਰਿਹਾ ਹੈ। ਹਾਂ, ਮੈਂ ਕਹਿੰਦਾ ਸਦੀਕ ਰਾਗੀ ਤੋਂ ਬਗੈਰ ਧੀਆਂ ਦੇ ਡੋਲੇ ਨਹੀਂ ਸੀ ਉੱਠਦੇ। ਕਿਉਂ? ਤੇਰੇ ਕੋਲ ਡੋਲੀ ਦਾ ਬਾਂਸ ਹੁੰਦਾ ਸੀ? ਮਰੇ ਜਾਂ ਡੋਲੀ ਦੀ ਚਾਬੀ ਸੀ ਤੇਰੇ ਕੋਲ? ਮੈਂ ਕਹਿੰਦਾ ਮੈਂ ਕਿ ਸਾਨੂੰ ਇਸ ਵਕਤ ਦਾ ਗਾਣਾ ਸਿਖਾਓ ਤਾਂ ਕਿ ਸਾਡਾ ਵੀ ਰੋਜ਼ਗਾਰ ਚੱਲੇ। ਕਿਹੜਾ ਜੀ? ਸਾਨੂੰ ਹੁਣ ਕੋਈ ਸੁਣਨ ਵਾਲਾ ਨਹੀਂ ਰਿਹਾ, ਕੋਈ ਪੰਜਾਬੀ ਦਾ ਅੰਗ ਸਿਖਾਓ ਤਾਂ ਕਿ ਅਸੀਂ ਵੀ ਆਪਣਾ ਕਾਰੋਬਾਰ ਚਲਾ ਸਕੀਏ। ਇਹ ਤੈਨੂੰ ਕੀ ਸਿਖਾਈਏ? ਤੇਰੇ ਕੱਪੜੇ ਦਾ ਵੇਖ, ਲੱਗਦਾ ਪੀਸੀ ਦਾ ਗੇਟ ਖੋਲਦਾ ਤੂੰ। ਮਰੇ ਉਤੋਂ ਸਾਜ਼ ਵੇਖ ਲਾ। ਇਹੋ ਜਿਹੇ ਬੰਦੇ ਨੂੰ ਇਸੇ ਤਾਰ ਤੋਂ ਕਰੰਟ ਪੈ ਜਾਂਦਾ। ਮੈਂ ਕਹਿੰਦਾ ਮੈਨੂੰ ਗਾਣਾ ਸਿਖਾਓ। ਇਹੋ ਜਿਹੇ ਬੰਦੇ ਦੀ ਪੱਗ ਖੋਲੋ ਨਾ, ਵਿੱਚ ਸੱਪ ਬੈਠਾ ਹੁੰਦਾ। ਮੈਂ ਕਹਿੰਦਾ ਗਾਣਾ ਸਿਖਾਓ, ਸਾਨੂੰ ਵੀ ਰੋਜ਼ਗਾਰ ਚੱਲੇ। ਲੇਕਿਨ ਸਾਡਾ ਗਾਣਾ ਬੜਾ ਮੁਸ਼ਕਿਲ ਆ ਪੁੱਤਰੇ। ਬਹਿ ਕੇ ਕੰਮ ਨਾ ਚੱਲੇ ਚ ਗੂਗਲ ਦੀ ਧੂਣੀ ਦਿਓ ਦੁਕਾਨਾਂ 'ਚ ਜਾ ਕੇ ਫਿੱਡੇ ਮੂੰਹ। ਇਹ ਤੇ ਇਹਦੀ ਸਾਲਗਿਰਾ, ਇਹਨੇ ਹਾਰ ਲਾਏ ਇਹਨੂੰ। ਇੱਕ ਥਾਰਾ ਸਾਡਾ ਸਕਾਫਤੀ ਸਿੰਗਰ ਆ, ਇਹ ਸਕਾਫਤੀ ਸਾਡਾ ਸਾਜ਼ ਆ। ਅੱਛਾ ਜੀ। ਹਾਂ ਜੀ। 1000 ਰੁਪਇਆ ਰੋਜ਼ ਲੱਗੂ, ਤੁਹਾਨੂੰ ਗਾਣਾ ਸਿਖਾ ਦਿਆਂਗੇ। ਸਦੀਕ ਰਾਗੀ ਨੂੰ ਨਾ ਤਾਂ ਰਾਗਾਂ ਦੀ ਕਮੀ ਆ ਨਾ ਪੈਸਿਆਂ ਦੀ ਕਮੀ ਆ। ਨਹੀਂ, ਸਿਰਫ ਗੈਰਤ ਦੀ ਕਮੀ ਆ, ਜਾਂ ਮੇਰਾ ਖਿਆਲ ਆ ਕੈਲਸ਼ੀਅਮ ਦੀ ਕਮੀ ਆ। ਕਿੰਨੀ ਫੀਸ ਆ ਤੁਹਾਡੀ ਦੱਸੋ? 1000 ਰੁਪਇਆ ਰੋਜ਼। 1000 ਰੁਪਇਆ ਰੋਜ਼? ਹਾਂਜੀ। ਮੈਂ ਕਿ ਨਿਹਾਰੀ ਖਾਣ ਆਉਣਾ ਉਰੇ? 1000 ਰੁਪਇਆ ਰੋਜ਼ ਲੱਗਣਾ ਜੀ। 1000 ਰੁਪਇਆ ਰੋਜ਼? ਹਾਂਜੀ। ਆ ਲੋ ਚੱਕੋ, ਆ ਚੱਕੋ 1000 ਰੁਪਇਆ ਦਾ ਛੇਤੀ ਸਿਖਾਓ ਮੈਨੂੰ। ਦੁਰ ਫਿੜੇ ਮੂੰਹ ਉਸਤਾਦਾਂ ਨੂੰ ਇੰਜ ਦੇਈਦਾ। ਤੂੰ ਤਾਂ ਇੰਜ ਸੁੱਟਣ ਦਿਆ, ਮੈਂ ਮਹਿਕ ਮਲਕੇ ਕੋ ਗਾਣਾ ਸਿੱਖਣਾ ਹੈ? ਇਹਦਾ ਨਜ਼ਰ ਦਈਦੀ ਹੁੰਦੀ ਇੰਜ ਕਰਕੇ। ਨਜ਼ਰ ਤੇਰੀ ਘੱਟ ਆ, ਕਿਤੇ ਚੈੱਕ ਕਰਾ। ਬਹੁਤ ਅੱਛੀ। ਮੈਂ ਕਿਹਾ ਹਾਲੋ ਉਸਤਾਦ ਜੀ ਅੱਗੇ ਹੀ ਮੰਨਦੇ ਆ। ਲੈ ਡੈਡੀ ਖਾਂ ਬੇਟੇ, ਇਹਨੂੰ ਘਰ ਲੈ ਜਾ। ਸਾਦਨੀ ਨੂੰ ਕਹਿ ਅੱਜ ਕਰੇਲੇ ਗੋਸ਼ਤ ਪਕਾ ਲਾ। ਤੇ ਕਰੇਲੇ ਪੁੱਤ ਛੋਟੇ ਲਿਆਈ ਤੂੰ, ਪਹਿਲੇ ਏਡੇ ਏਡੇ ਲੈ ਆ, ਵਿੱਚ ਊਂਠ ਦਾ ਗੋਸ਼ਤ ਪਾਉਣਾ ਪਿਆ, ਫੇਰ ਭਰੇ ਆ। ਦੇਖੋ ਜੀ, ਮੈਂ ਤੁਹਾਨੂੰ 1000 ਦੇਤਾ, ਮੇਰੇ ਭਾਲੋ ਜ਼ਹਿਰ ਵਾਲੇ ਕਰੇਲੇ ਪਕਾ ਲਓ। ਤੁਹਾਡੇ ਵਾਸਤੇ? ਹਾਂ ਜੀ। ਤੁਹਾਡਾ ਮੂੰਹ ਹੀ ਜ਼ਹਿਰ ਵਰਗਾ। ਇਹੋ ਜੀ ਸ਼ਕਲ ਦੇ ਬੰਦੇ ਨੂੰ ਡਾਕਟਰ ਕਹਿੰਦਾ ਤੂੰ ਸੇਬ ਨਹੀਂ ਖਾਣੇ। ਹਾਂ ਜੀ। ਸਿੱਖਣਾ ਗਾਣਾ ਚਾਹੁੰਦੇ ਹੋ? ਹਾਂ ਜੀ, ਗਾਣਾ ਸਿਖਾਓ ਜੀ। ਲਓ ਜੀ, ਸਿਖਾ ਦਿੰਦੇ ਆ। ਇਧਰੋਂ ਰੌਲਾ ਮੁੱਕਦਾ ਫਿਰ। ਬਹਿ ਜਾਓ ਭਾਜੀ, ਬਹਿ ਜਾਓ। ਇੱਧਰ ਵੱਖੀਆਂ ਵੋਟਾਂ ਪੈਣ ਲੱਗ ਗਈਆਂ। ਆਹੋ ਭਾਜੀ, ਤਸਵੀਰਾਂ ਹੀ ਬਣਾ ਜਾਂਦੇ, ਆਪਣੀ ਆਖਰਤ ਵੀ ਬਣਾਓ। ਕੀ ਹੋ ਗਿਆ? ਸੈਲਫੀਆਂ ਦੁਨੀਆ ਤੇ ਰਹਿ ਜਾਣੀਆਂ ਜੀ। ਕੀ ਬਾਤ ਹੈ। ਹਾਂਜੀ। ਰਜ਼ਾ ਸਾਹਿਬ ਨੇ ਕੀ ਰੌਣਕ ਲਾਈ ਆ, ਮਾਨਾ ਫਿਰ ਫਿਰ ਕੇ ਹੋਰ ਛੋਟੇ ਹੋ ਗਏ। ਪੌਰਾ ਸਾਹਿਬ ਵੀ ਆਏ ਹੋਏ ਆ ਜੀ ਇੱਥੇ, ਹੈ ਟਾਣਾ ਸਾਹਿਬ ਵੀ, ਔਰ ਸਾਡੇ ਵਧੀਆ ਕਲਾਕਾਰ ਆਇਆ ਜੀ। ਚਲੋ ਜੀ, ਸਾਨੂੰ ਸਿਖਾਓ ਤਾਂ ਕਿ ਮੈਂ ਵੀ ਪਰਫਾਰਮ ਕਰ ਸਕਾਂ। ਸਾਡੇ ਚੜ੍ਹਦੇ ਪੰਜਾਬ ਤੋਂ ਬੜੇ ਕਰਮਜੀਤ ਅਨਮੋਲ ਸਾਹਿਬ ਆਏ ਹੋਏ ਆ। ਉਹਨਾਂ ਲਈ ਵੀ ਕਲੈਪ ਹੋਣੀ ਚਾਹੀਦੀ ਹੈ ਜੀ। ਬਾਤ ਅੱਛੀ। ਹਾਂਜੀ, ਨਾਲ ਬਾਜੀ ਹੁਣ ਵੀ ਆਏ ਆ। ਹਾਂ ਜੀ, ਬਾਜੀ ਹੁਣ ਵੀ ਆਏ। ਸਤਿ ਸ੍ਰੀ ਅਕਾਲ ਜੀ। ਹਾਂ, ਹੋਰ ਕਿਹੜੇ ਕਿਹੜੇ ਨਾਂ ਆਉਂਦੇ? ਲੈ ਲਾ। ਮਨਜੀਤ ਰੋਮੀ ਸਾਹਿਬ ਵੀ ਬੈਠੇ ਹੋਏ ਆ। ਹਾਂਜੀ। ਚਲੋ ਹੁਣ ਤੁਸੀਂ 1000 ਲੈ ਲਿਆ, ਮੈਨੂੰ ਹੋਰ ਆ ਰਹੇ ਨਾ ਲਾਓ, ਮੈਨੂੰ ਗਾਣਾ ਸਿਖਾਓ ਤੁਸੀਂ। ਲਓ ਜੀ, ਸਿੱਖੋ ਜੀ ਗਾਣਾ ਫਿਰ। ਉਸਤਾਦ ਜੀ ਉਹੀ ਨੂੰ 27 ਅੰਤਰਾ ਸਿਖਾਓ। ਲਓ ਜੀ। 1000 ਹੋਰ ਫੜੋ। ਲੈ ਪੁੱਤਰ, ਤੂੰ ਇਹਦਾ ਬਸ ਜਾ ਕੇ ਨਾ ਖਾਣਾ ਬਾਣਾ ਪਕਾਉਣ। ਚਲੋ ਬਈ, ਲਓ ਜੀ, ਸੁਣ ਲਓ ਹੁਣ। ਹਾਂ ਜੀ, ਸੁਣਾਓ। ਅੱਖਾਂ ਵਿੱਚ ਕਜਲਾ ਢੋਲਣਾ ਵੇ ਤੇਰੇ ਨਾਂ ਦਾ, ਅੱਖਾਂ ਵਿੱਚ ਕਜਲਾ ਢੋਲਣਾ ਵੇ ਤੇਰੇ ਨਾਂ ਦਾ, ਤੇਰੀ ਸੌਖਾਨੀਆਂ ਸੋਚਾਂ ਵਿੱਚ ਰਹਿਨੀਆਂ, ਤੇਰੀ ਸੌਖਾਨੀਆਂ ਸੋਚਾਂ ਵਿੱਚ ਰਹਿਨੀਆਂ, ਪਾਲਿਆ ਚੋਲਾ ਢੋਲਣਾ ਵੇ ਤੇਰੇ ਨਾਂ ਦਾ,
ਇਹਦੀ ਥੀਮ ਇਹਦੀ ਹਰ ਸ਼ੈ ਦਾ ਮੈਨੂੰ ਪਤਾ ਲੱਗ ਗਿਆ। ਮੈਨੂੰ ਇੱਕ ਵਾਰੀ ਹੋਰ ਕਹਾ, ਇੱਕ ਵਾਰੀ ਹੋਰ ਕਹਾ, ਦੂਣੀ ਦਾ ਪਹਾੜਾ ਵਾ, ਇੱਕ ਵਾਰੀ ਹੋਰ ਕਹਾ। ਤੁਹਾਨੂੰ 1000 ਰੁਪਇਆ ਦਿੱਤਾ, ਮੈਂ ਜਿੰਨੀ ਮਰਜ਼ੀ ਕਹਾ ਉਨੀ ਵਾਰੀ ਤੁਹਾਨੂੰ ਸਿਖਾਉਣਾ ਪਊਗਾ। ਇੱਕ ਵਾਰੀ ਮੈਨੂੰ ਫੇਰ ਕਹਾ। ਅੱਛਾ ਕਹਾਉਨੇ ਆ ਜੀ, ਕਹਾਉਨੇ ਆ। ਇਹਦੀ ਥੀਮ, ਇਹਦੀ ਤਰਜ, ਇਹਦੇ ਮੈਨੂੰ ਠਰਾਕ ਠਾੜ ਦਾ ਸਭ ਕੁਝ ਪਤਾ ਲੱਗ ਗਿਆ। ਲੱਗ ਗਿਆ। ਇਹੋ ਜਿਹਾ ਬੰਦਾ ਨਹਿਰ 'ਚ ਛਾਲ ਮਾਰੇ ਨਾ ਤੇ ਅੱਗੋਂ ਸੱਪ ਨਿਕਲ ਕੇ ਇਹਨੂੰ ਵੇਖ ਕੇ ਕਹਿੰਦਾ ਓਏ ਸੱਪ। ਬਹੁਤ ਫਿੜੇ ਮੂੰਹ ਮਨ। ਇਹਦੀ ਸ਼ਕਲ ਤਾਂ ਵੇਖ ਲੱਗਦਾ ਮਰਨ ਵਾਲੇ ਦਾ ਦੋਸਤ ਹੁੰਦਾ। ਗੌਰ ਨਾਲ ਸ਼ਾਗਿਰਦਾ ਇਹਦੀ ਸ਼ਕਲ ਵੇਖ ਲਾ, ਲੱਗਦਾ ਲਾਸ਼ ਨਾਲ ਸਿਗਰਟ ਬੁਝਾਈ ਹੁੰਦੀ ਹੈ। ਅੱਲਾ ਮਾਫੀ ਦੇ 6-7 ਭਰਾ ਸੀਗੇ, ਕਮੀਜ਼ਾਂ ਲਾ ਕੇ ਛੱਤ ਤੇ ਸੁੱਤੇ। ਮਹੱਲੇ ਵਾਲੇ ਮੁਬਾਰਕ ਦੇਣ ਆ ਗਏ। ਭੈਣਾ ਮੁਬਾਰਕ ਹੋਵੇ, ਸੋਲਰ ਸਿਸਟਮ ਲਵਾ ਲਿਆ। ਦੁਰਫਿੜਮ ਚਿੱਟਾ ਸੂਟ ਪਾਇਆ, ਗਾਣਾ ਸਿੱਖਣ ਆਇਆ ਕਿ ਜਨਾਜ਼ੇ ਨਾ ਆਇਆ ਤੂੰ? ਇਹੋ ਜਿਹੇ ਬੰਦੇ ਨੂੰ ਕੋਈ ਜਨਾਜ਼ਾ ਫੜਾ ਦੇਵੇ ਤਾਂ ਮੁੜ ਕੇ ਫੜਦਾ ਹੀ ਕੋਈ ਨਹੀਂ। ਅਖੀਰ ਰੱਖ ਕੇ ਕਹਿੰਦਾ ਇਹਨੂੰ ਮੇਰੇ ਕੋਲ ਫੜੋ, ਮੈਂ ਮਾਰਿਆ। ਬਹੁਤ ਅੱਛੇ। ਇੱਕ ਵਾਰੀ ਫੇਰ ਸੁਣ ਲਾ, ਇੱਕ ਵਾਰੀ ਮੈਨੂੰ ਫੇਰ ਕਹਾਓ। ਅੱਖਾਂ ਵਿੱਚ ਕਜੀਲਾ ਢੋਲਣਾ ਵੇ ਤੇਰੇ ਨਾਂ ਦਾ, ਤੇਰੀ ਸੌਖਾਨੀਆਂ ਸੋਚਾਂ ਵਿੱਚ ਰਹਿਨੀਆਂ, ਤੇਰੀ ਸੌਖਾਨੀਆਂ ਸੋਚਾਂ ਵਿੱਚ ਰਹਿਨੀਆਂ, ਪਾਲਿਆ ਝੋਲਾ ਢੋਲਣਾ ਵੇ ਤੇਰੇ ਨਾਂ ਦਾ, ਅੱਖਾਂ ਵਿੱਚ ਕਜੀਲਾ ਢੋਲਣਾ ਵੇ ਤੇਰੇ ਨਾਂ। ਲੱਗਿਆ। ਇੱਕ ਵਾਰੀ ਮੈਨੂੰ ਹੋਰ ਕਹਾਓ। ਇੱਕ ਵਾਰੀ ਫੇਰ ਕਹਾਓ। ਅਬੀਰੇ ਦਾ ਵੀ ਮਾਈਕ ਚਲਾਓ। ਇੱਕ ਵਾਰੀ ਫੇਰ ਕਹਾਓ। ਅੱਲਾ ਮਾਫੀ। ਸਾਰੇ ਭਰਾ ਕਾਲੇ ਕਾਲੇ ਤੇ ਘਰ ਦੇ ਬਾਹਰ ਲਹਾਇਆ ਵਾਈਟ ਹਾਊਸ। क्या कहने। चलो जी आ भी चला दो। हेलो। ये लगता तेरे सेक ना बंद हो रहा। आज जिन्नी पिछले दिन स्मोक सी ना मोटरसाइकिल ते जा रहा, उन्हें मोटरसाइकिल छड्ड दी, इनू लॉक करता। भाजी की गल है? मेरे बोलना बंद होंदा है? नहीं नहीं हुण बोलो बोलो। खान साहब ने दिन दे टाइम कुत्ता लई फिरे। मैं क्या ये की? कहंदा घर दी हिफाजत करूगा। ते मैं क्या रात नूं? कहंदा रात नूं तां मैं भी घर ही हुन्ना वां। ला हुण गौर नाल सुन ला, एक आखिरी बारी आ, नहीं तो आ तेरा 1000 बल्कि 1000 नहीं, ये 700 कट के 300 बकाया दे देन। कुत्ते दा पटा लैन गया कि दुकानदार कहंदा साइज ते बड़े फखर नाल कहंदा सेम टू मी। हुण ज्यादा कुत्तिया कुत्तिया करनी या गाना सीखना तू? हाँ नहीं गाना सिखाओ मैनू। आ ले सुन लो फिर। बड़े कलाकार बैठे हुए हैं, सानू फखर आ के उन्हां दे सामने असीं परफॉर्म कर रहे हैं। ਇਹੋ ਜਿਹਾ ਬੱਚਾ ਮਾਂ ਪਿਓ ਪਤਾ ਕਿਉਂ ਜੰਮਦਾ? ਕਿ ਵੱਡਾ ਹੋ ਕੇ ਨਾ ਲੜਾਈ 'ਚ ਮਰਵਾਵਾਂਗੇ ਤੇ ਸੁਲ੍ਹਾ 'ਚ ਪੈਸੇ ਲਵਾਂਗੇ। खान साहब इन्नी देर दे बीमार आ, गौरमेंट पाकिस्तान ने अग के एंबूलेंस गिफ्ट करती इन्हां नूं। रोज दिहाड़ी दा जब मुकाओ। ਇਹੋ ਜਿਹੇ ਬੱਚੇ ਨੂੰ ਨਾ ਮਾਂ ਪਿਓ ਜਾਣ ਕੇ ਸੜਕ ਦੇ ਵਿੱਚ ਨਾ ਉਂਗਲ ਛੱਡ ਦਿੰਦੇ ਵੀ ਚੜਾ ਦੇ ਕੋਈ। ਲੈ ਸੁਣ ਲਓ ਇੱਕ ਵਾਰੀ, ਆਖਰੀ ਵਾਰੀ ਮੈਂ ਸੁਣਾਉਣਾ। ਆਖਰੀ ਵਾਰੀ ਸੁਣਾਓ, ਤੁਹਾਨੂੰ ਫੀਸ ਦਿੱਤੀ ਹੋਈ ਆ। ਅੱਖਾਂ ਵਿੱਚ ਕਜੀਲਾ ਢੋਲਣਾ ਵੇ ਤੇਰੇ ਨਾਂ ਦਾ, ਤੇਰੀ ਸੌਖਾਨੀਆਂ ਸੋਚਾਂ ਵਿੱਚ ਰਹਿਨੀਆਂ, ਤੇਰੀ ਸੌਖਾਨੀਆਂ ਸੋਚਾਂ ਵਿੱਚ ਰਹਿਨੀਆਂ, ਪਾਲਿਆ ਝੋਲਾ ਢੋਲਣਾ ਵੇ ਤੇਰੇ ਨਾਂ ਦਾ, ਅੱਖਾਂ ਵਿੱਚ ਕਜੀਲਾ ਢੋਲਣਾ ਵੇ ਤੇਰੇ ਨਾਂ ਦਾ। ਲਓ ਜੀ ਮੈਨੂੰ ਸਾਰੀਆਂ ਗੱਲਾਂ ਦਾ ਪਤਾ ਲੱਗ ਗਿਆ। ਜੇ ਤੈਨੂੰ ਪਤਾ ਲੱਗ ਗਿਆ ਕਿਸੇ ਹੋਰ ਨੂੰ ਨਾ ਦੱਸੀਆਂ, ਤੂੰ ਸ਼ਕਲੋਂ ਹੀ ਚੁਗਲਖੋਰ ਜਿਹਾ ਲੱਗਦਾ। ਕਹੋ ਗਾਣਾ ਏ। ਹੁਣ ਤੁਹਾਡੀ ਇਜਾਜ਼ਤ ਹੋਵੇ ਕਿ ਮੈਂ ਕਹਾਂ? ਕਹੋ ਕਹੋ। ਅੱਧਾ ਧੋਬੀ ਧੋਂਦਾ ਕੱਪੜੇ ਵਿੱਚ ਦਰਿਆ ਦੇ ਵੜ ਕੇ ਧੀ ਬਣਾ ਲਈ ਧਰਮ ਦੀ ਉਹਨੇ ਬਾਹਾਂ ਤੇ ਉਹਨੂੰ ਫੜ ਕੇ ਚੱਟ ਕਲਮ ਤੋਂ ਬਾਅਦ ਮੰਗਾ ਲਈ 2 ਕਾਗਜ਼ ਦੇ ਭਰ ਕੇ ਖਤ ਲਿਖਦੀ ਆਦਮ ਜਾਮ ਨੂੰ ਕਾਗਜ਼ ਪਟਾਂ ਤੇ ਧਰ ਕੇ। ਉਹ ਤੈਨੂੰ ਆਵੇ ਕਿਸੇ ਦੀ ਆਈ ਸੱਪ ਖੜੱਪਾ ਲੜ ਜਾ। ਉਹ ਤੈਨੂੰ ਕਿਸੇ ਦੀ ਆਈ ਆ ਸੱਪ ਤੈਨੂੰ ਲੱਗੇ ਮਰੇ। 1000 ਦਿੱਤਾ ਤੂੰ ਬਦਦੁਆਵਾਂ ਲਈ ਦਿੱਤਾ ਸਾਨੂੰ। ਸੱਪ ਖੜੱਪਾ ਲੜ ਜਾਵੇ ਨਿਕਲੇ ਖੂਹ ਵਿੱਚੋਂ ਮਰ ਕੇ ਧੀਆਂ ਦੇ ਡੋਲੇ ਮੰਗਦਾ ਸ਼ਰਮਾ ਤੈਨੂੰ ਸ਼ਰਮ ਨਹੀਂ ਆਉਂਦੀ। ਦੱਸ ਵੀ ਜੋੜੀ ਵਾਲਿਆ ਫੇ ਕੀ ਕਹਿੰਦਾ ਸੀ? ਹੱਥੀ ਰੋੜ ਕੇ ਨਦੀ ਦੇ ਵਿੱਚ ਬਾਵਲਾ ਤੂੰ ਮੇਰਾ ਸਾਕ ਮੰਗਣ ਵੀ, ਹੱਥੀ ਰੋੜ ਕੇ ਨਦੀ ਦੇ ਵਿੱਚ ਬਾਵਲਾ ਤੂੰ ਮੇਰਾ ਸਾਕ ਮੰਗਣ ਵੀ, ਮਾਰੇ ਪੱਟਾਂ ਦੇ 2 ਹੱਥੜ ਜੋੜ
ਉਹ ਕਿਹਨੇ ਕਹਿਣਾ ਅੱਖਾਂ ਵਿੱਚ ਕੱਜਲਾ? ਕਿਹੜਾ ਕੱਜਲਾ? ਜੋ ਮੇਰੇ ਮਨ ਚ ਆਊਗਾ 1000 ਦਿੱਤਾ ਹੋਇਆ ਮੈਂ ਜੋ ਮਰਜ਼ੀ ਗਾਵਾਂ। ਅਸੀਂ ਕਿਹੜਾ ਕਿਸੇ ਦੇ ਕਾਣੇ ਆ? ਪਿਓ ਦਾ ਰਾਜ ਆ ਕਿਸੇ ਦਾ ਸਾਨੂੰ ਆਪਣਾ ਗਾਉਣ ਸਿਖਾ ਦੂ? ਇਹੋ ਜਿਹਾ ਬੰਦਾ ਗੋਸ਼ਤ ਲੈਣ ਵੀ ਜਾਵੇ ਨਾ, ਸ਼ਕਲ ਦੇ ਕੇ ਕਹਿੰਦੇ ਭਾਜੀ ਬਤਾਉ ਬਹੁਤ ਵਧੀਆ ਆਇਆ। ਦੋਹਰ ਫਿਟੇ ਮੂੰਹ। ਅੱਛਾ ਗੱਲ ਸੁਣ ਲਓ, ਹੁਣ ਤੁਸੀਂ ਗਾਣਾ ਤੁਹਾਨੂੰ ਆ ਗਿਆ, ਤੁਸੀਂ ਹੁਣ ਚਲੇ ਜਾਓ, ਇਹ ਯਾਦ ਕਰਕੇ ਤਾਂ ਫੇਰ ਆਓ। ਹਾਂਜੀ ਫੇਰ ਆਓ। ਕਦੋਂ ਆਉਣਾ ਮੈਂ? ਤੂੰ ਸਾਲ ਨਹੀਂ ਆਉਣਾ ਹੈ? ਹਾਂਜੀ, ਇਹ ਉਸਤਾਦਾਂ ਦਾ ਪਰਹੇਜ਼ ਆ। ਚਲੋ ਜੀ, ਹੁਣ ਮੈਂ ਅਗਲੇ ਮਹੀਨੇ ਫੇ ਆਵਾਂ ਜਾਂ ਸਾਲ ਨੂੰ ਆਵਾਂ? ਨਹੀਂ, ਜਦੋਂ ਮਰਜ਼ੀ ਆ ਜਾਓ, ਪਰ ਇੱਧਰ ਨਹੀਂ ਆਉਣਾ। ਕਿਉਂ ਜੀ? ਹਾਂਜੀ, ਆ ਛੱਡ ਦਿਓ, ਧੋਤੀ ਹੈਂਡ ਬ੍ਰੇਕ ਖਿੱਚੀ ਆ। ਲੱਖ ਲੈਣਾ ਤੇਰੀ ਜ਼ਿੰਦਗੀ ਤੇ ਏਡਾ। ਹਾਂਜੀ, ਚਲੋ ਟੈਡੀ ਆਪਣਾ ਰਿਆਜ਼ ਕਰੀਏ। ਤੁਸੀਂ ਮੈਨੂੰ ਸਿਖਾਓ, ਉਹਨੂੰ ਰਹਿਣ ਦਿਓ। ਲੈ ਸਿੱਖ ਫਿਰ। ਹੱਥੀ ਰੋੜ ਕੇ ਦੇ ਵਿੱਚ ਬਾਬੁਲਾ ਤੂੰ ਹੁਣ। ਲੱਖ ਲਾਨਤ ਓਏ, ਸਾਨੂੰ ਵੀ ਕਿਹੜੇ ਪਾਸੇ ਲਾ ਗਿਆ। ਲਓ ਜੀ, ਟਾਈਮ ਘੱਟ ਆ। ਇੱਕ ਮੈਂ ਗੀਤ ਲਿਖਿਆ ਆਪਣੇ ਪੰਜਾਬੀ ਵੀਰਾਂ ਵਾਸਤੇ, ਗਾਇਆ। ਵੈਸੇ ਮੈਂ ਸਿੰਗਰ ਤੇ ਨਹੀਂ, ਤੁਹਾਨੂੰ ਪਤਾ ਪ੍ਰੋਫੈਸ਼ਨਲ। ਕਦੀ ਕਦੀ ਨਾ ਇਹ ਫਿਰ ਮਨ 'ਚ ਉੱਠਦੀ, ਕਿਉਂਕਿ ਅਸੀਂ ਪੰਜਾਬ ਦੇ ਰਹਿਣ ਵਾਲੇ ਆ ਤੇ ਪੰਜਾਬ ਦੀ ਆਵਾਜ਼ ਹਰ ਤੱਕ ਪਹੁੰਚਣੀ ਚਾਹੀਦੀ ਆ। ਕਿਉਂ ਜੀ ਵਾਜਿਦ ਖਾਨ ਸਾਹਿਬ? ਤੇ ਡਾਕਟਰ ਸਾਹਿਬ ਵੀ ਆਏ ਅਮਰੀਕਾ ਤੋਂ ਜੀ। ਅਸੀਂ ਅਮਰੀਕਾ ਗਏ ਆ, ਡਾਕਟਰ ਸਾਹਿਬ ਨੇ ਬੜਾ ਸਾਡਾ ਉੱਥੇ ਸਨਮਾਨ ਕੀਤਾ, ਮਾਣ ਕੀਤਾ ਸਾਨੂੰ, ਗੱਡੀਆਂ ਤੇ ਹਰ ਚੀਜ਼। ਤਾਂ ਇੱਕ ਇਹਨਾਂ ਨੇ ਉੱਥੇ ਰੱਖੀ ਸੀ, ਆਪਣਾ ਇਕੱਠ ਕੀਤਾ ਸੀ ਬੜਾ ਵਧੀਆ ਨਾ, ਮੀਟ ਐਂਡ ਗ੍ਰੀਟ। ਤੇ ਉੱਥੇ ਇਹਨਾਂ ਨੇ ਸਾਨੂੰ ਬੜੀ ਨਜ਼ਰ ਨਿਆਜ਼ ਵੀ ਕੀਤੀ ਆ। ਅੱਜ ਖਰੇ ਕਿਉਂ ਨਹੀਂ ਕਰ ਰਹੇ? ਨਹੀਂ, ਅੱਜ ਤਾਂ ਅਸੀਂ ਕਰਨੀ। ਲਓ ਜੀ, ਸੈਫ ਲਵਾਤਾ। ਗੋਗੇ ਆ ਜਾ ਅੰਦਰ। ਨਹੀਂ, ਬਦਲਣ ਗਿਆ ਏਡਾ ਅੱਗੇ ਕਿਹੜਾ ਹੁੰਦਾ। ਗੋਗੇ ਆ ਜਾ। ਚਲੋ ਭਾਜੀ, ਲਾ ਦਿਓ ਗਾਣਾ। ਆ ਦੇ ਦਿਓ। ਹੈਲੋ, ਕੋਈ ਭੰਗੜਾ ਪਾਉਣਾ ਚਾਹਵੇ ਤਾਂ ਪਾ ਸਕਦਾ, ਕੋਈ ਐਡੀ ਗੱਲ ਨਹੀਂ, ਕਿਉਂਕਿ ਸਾਡਾ ਹੈ ਹੀ ਕੰਮ ਭੰਗੜੇ ਵਾਲਾ। ਦਿਲ 'ਚ ਹੋਣੀ ਚਾਹੀਦੀ, ਦਿਲ 'ਚ ਪਾਈ ਜਾਓ। ਹੈਲੋ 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 ਯਾਰ। ਔਰ ਪੰਜਾਬ ਤੋਂ ਸਾਡੀਆਂ ਭੈਣਾਂ ਵੀ ਆਈਆਂ ਜੀ, ਇਹਨਾਂ ਨੂੰ ਵੀ ਅਸੀਂ ਜੀ ਆਇਆਂ ਨੂੰ ਕਹਿੰਦੇ। ਸਮਝੋ ਤੁਸੀਂ ਆਪਣੇ ਘਰ 'ਚ ਹੀ ਆਏ ਹੋ। ਔਰ ਸਾਰੀ ਗਵਰਨਮੈਂਟ ਜਿਹੜੀ ਆ ਉਹ ਵੀ ਸਾਡੇ ਤੁਹਾਡੇ ਤਹਫੁਜ਼ ਲਈ। ਇੱਕ ਨਿੱਕੀ ਜਿਹੀ ਅਨਾਉਂਸਮੈਂਟ ਹੈ, ਗਵਰਨਰ ਸਾਹਿਬ ਦੀ ਗੱਡੀ ਆਣੀ ਹੈ। ਉਹ ਉੱਥੇ 2 ਗੱਡੀਆਂ ਪਤਾ ਨਹੀਂ SAJ 293। ਅੱਛਾ ਜੀ। ਵੀਗੋ ਗੱਡੀ ਹੈ, ਸਰਕਾਰੀ ਨੰਬਰ ਹੈ, 293 ਨੰਬਰ ਹੈ। ਤੇ ਇੱਕ LEG 1202 1202, ਇਹ ਕਾਲੇ ਰੰਗ ਦੀ ਗੱਡੀ ਹੈ, ਵੀ ਸਰਕਾਰੀ ਨੰਬਰ ਪਲੇਟ ਹੈ। ਇਹ ਦੋਵੇਂ ਗੱਡੀਆਂ ਅੱਗੇ ਪਿੱਛੇ ਹੋਣੀਆਂ ਜ਼ਰੂਰੀ ਨੇ। ਇਹ ਜਿਹੜੇ ਜਿਨ੍ਹਾਂ ਦੀਆਂ ਵੀ ਹੈਗੀਆਂ ਨੇ, ਇਹ ਉੱਥੇ ਨਾ ਕਿਧਰੇ ਜਾਣ, ਕਿਧਰੇ ਹੋਰ ਨਿਕਲ ਜਾਣ। ਤੇ ਮਿਹਰਬਾਨੀ ਗੱਡੀ ਲੈ ਗਏ, ਪਰੇ ਕਰ ਲਓ। ਵਾਕਈ ਗਵਰਨਰ ਸਾਹਿਬ ਵੀ ਆ ਰਹੇ। ਜ਼ਰੂਰੀ ਹੈ ਜਰਾ ਜਲਦੀ। 293 ਵੀਗੋ ਗੱਡੀ ਹੈ ਜੀ, ਤੇ 1202 ਬਲੈਕ ਗੱਡੀ ਹੈ, ਜਰਾ ਪਹੁੰਚੋ। ਹਾਂਜੀ ਭਾਜੀ, ਲਾ ਦਿਓ। ਤਾਲੀਆਂ ਬਾਬਾ ਨਜਮੀ ਸਾਹਿਬ ਵੀ ਆਏ।
ਔਰ ਇਸ ਗਾਣੇ ਦੇ ਸ਼ਾਇਰ ਬੂਟਾ ਸ਼ਾਕਰ ਉਹ ਇੱਥੇ ਬੈਠੇ ਨੇ, ਜਰਾ ਉੱਠ ਕੇ ਖਲੋ ਜਾਓ, ਇਹਨਾਂ ਨਾਲ ਵੀ ਭਰਪੂਰ ਕਲੈਪ ਹੋਣੀ ਚਾਹੀਦੀ ਜੀ। ਇਹਨਾਂ ਨੇ ਲਿਖਿਆ ਜੀ ਇਹ ਗੀਤ, ਇਹ ਬਸ 1 ਘੰਟੇ 'ਚ ਲਿਖਿਆ ਤੇ ਮੈਂ ਅੱਧੇ ਘੰਟੇ 'ਚ ਗਾ ਲਿਆ। ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਜੀ। ਲਵ ਯੂ ਥੈਂਕ ਯੂ। ਸਭ ਸਾਡੇ ਪ੍ਰਾਹੁਣੇ, ਸਾਡੇ ਪਿਆਰੇ ਪੰਜਾਬ ਦੇ ਪਿਆਰੇ, ਇਸ ਮਿੱਟੀ ਨਾਲ ਪਿਆਰ ਕਰਨ ਵਾਲੇ ਸਾਰਿਆਂ ਨੂੰ ਬੇਨਤੀ ਹੈ ਕਿ ਹੁਣ ਆਪਣੀਆਂ ਆਪਣੀਆਂ ਸੀਟਾਂ ਤੇ ਬਹਿ ਜਾਓ, ਅਸੀਂ ਅਗਲੀ ਕਾਰਵਾਈ ਕਰੀਏ। ਇਹ ਲੋਕ ਜਿਹੜੇ ਨੇ ਉਹ ਉੱਤੇ ਬੜੀ ਜਗ੍ਹਾ, ਪਲੀਜ਼ ਉੱਤੇ ਚਲੇ ਜਾਓ, ਇੱਥੇ ਕੜਮਾਸ ਨਾ ਪਾਓ। ਆ ਸਾਰੇ ਨੌਜਵਾਨ ਜਿਹੜੇ ਮੀਡੀਆ ਵਾਲੇ, ਮੋਬਾਈਲ ਮੀਡੀਆ, ਇਹ ਪਰੇ ਕਰ ਲਓ ਜ਼ਰਾ ਪਲੀਜ਼। ਦੋਸਤੋ ਬੈਠੋ ਬੈਠੋ ਜ਼ਰਾ ਜਲਦੀ, ਤਾਂ ਜੇ ਅਸੀਂ ਅਗਲਾ ਰੰਗ ਤਾਨਾ ਸਾਂਝਾ ਕਰੀਏ, ਅਗਲੀ ਆਵਾਜ਼ ਤੁਹਾਡੇ ਨਾਲ ਸਾਂਝੀ ਕਰੀਏ, ਜਿਹਨੇ ਜਗਤ ਭਰ ਦੇ ਵਿੱਚ ਪੰਜਾਬੀਆਂ ਨੂੰ ਖਬਰਦਾਰ ਕੀਤਾ, ਜਿਨ੍ਹਾਂ ਨੇ ਕੀਤਾ ਰਲ ਕੇ ਕੀਤਾ, ਉਹ ਜੋੜੀ ਸਾਡੇ ਕੋਲ ਆ ਗਈ ਹੈ। ਜੋੜੀਆਂ ਜੱਗ ਥੋੜੀਆਂ ਨਰੜ ਬਥੇਰੇ, ਤੇ ਇਹਨੇ ਵਾਲੇ ਜੱਗ ਧੁੰਮੀ ਜੋੜੀ, ਜਿਨ੍ਹਾਂ ਨੇ ਲੋਕ ਪੰਜਾਬ, ਪੰਜਾਬੀ ਔਰ ਪੰਜਾਬੀਅਤ ਦੀ ਧਰਤੀ ਦੀ ਜ਼ਿੰਦਗੀ ਦੀ, ਲੋਕਾਂ ਦੀ, ਉਹਨਾਂ ਦੇ ਭਲੇ ਦੀ, ਉਹਨਾਂ ਦੀ ਖੈਰ ਦੀ ਗੱਲ ਕੀਤੀ ਹੈ, ਸੂਝ ਸਿਆਣਪ ਦੀ ਗੱਲ ਕੀਤੀ ਹੈ, ਮੁਹੱਬਤ ਦੀ ਗੱਲ ਕੀਤੀ ਹੈ, ਅਮਨ ਦੀ ਗੱਲ ਕੀਤੀ ਹੈ। ਸੋ ਉਹ ਕਰਨ ਵਾਲੇ ਕੌਣ ਨੇ? ਦੋ ਵੱਡੇ ਨਾਂ, ਮਾਣਯੋਗ ਸਵਰਨ ਸਿੰਘ ਟਹਿਣਾ ਜੀ। ਸਵਰਨ ਸਿੰਘ ਟਹਿਣਾ ਵਾਸਤੇ ਤਾੜੀਆਂ। ਤੇ ਇਹਨਾਂ ਦੀ ਕੋ ਹੋਸਟ ਜਿਹੜੀ ਇਹਨਾਂ ਦੇ ਨਾਲ ਪ੍ਰੋਗਰਾਮ ਕਰਦੀ ਹੈ, ਚੱਜ ਦਾ ਵਿਚਾਰ, ਉਹ ਹਰਮਨ ਥਿੰਦ ਜੀ। ਅਸੀਂ ਉਹਨਾਂ ਦੋਵਾਂ ਦਾ ਸਵਾਗਤ ਕਰਦੇ ਹਾਂ ਤੁਹਾਡੇ ਸਾਰਿਆਂ ਦੀਆਂ ਭਰਪੂਰ ਤਾੜੀਆਂ 'ਚ। ਖੁੱਲ੍ਹ ਕੇ ਆਓ। ਲਓ ਜੀ, ਹੁਣ ਖੁੱਲੀਆਂ ਗੱਲਾਂ ਇਹਨਾਂ ਪਿਆਰਿਆਂ ਦੀਆਂ ਵੀ ਸੁਣਦੇ ਹਾਂ, ਤੇ ਅਸੀਂ ਦੋਵੇਂ ਮਾਈਕ ਕਰ ਦਿਆਂਗੇ, ਭਾਵੇਂ ਤੁਸੀਂ ਪਰਫਾਰਮ ਕਰ ਦੇਣਾ, ਭਾਵੇਂ ਗੱਲ ਕਰ ਦੇਣਾ। ਟਹਿਣਾ ਸਾਹਿਬ, ਸਵਰਨ ਸਿੰਘ ਟਹਿਣਾ ਸਾਹਿਬ ਦੀ ਗੱਲ ਸ਼ੁਰੂ ਮੈਂ ਚਾਹੁੰਦਾ ਤਾਂ ਹੋਵੇ ਜਿਸ ਹੋਇਆ ਕਿੱਧਰ ਹੋਇਆ। ਹੈਲੋ, ਆ ਦੱਸੋ। ਹਾਏ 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 ਹਾਏ। ਅੱਛਾ ਯਾਰ ਪਲੀਜ਼, ਆ ਜਿੰਨਾ ਔਰ ਸਿਸਟਮ ਦੇ ਕੋਲੋਂ ਪਰੇ ਹੋ ਜਾਓ, ਸਾਡਾ ਕਿਉਂ ਕੰਮ ਖਰਾਬ ਕਰਨਾ। ਤੁਸੀਂ ਬਹੁਤ ਸਿਆਣੇ ਹੋ, ਉੱਤੇ ਚਲੇ ਜਾਓ, ਉੱਤੇ। ਆ ਦੂਸਰੇ ਦੇ ਚੱਲ ਜਾਏਗਾ, ਉਹ ਤੇ ਚੱਲ ਰਿਹਾ, ਲੇਕਿਨ ਇਹ ਕਿ ਆ ਸਟੇਜ ਦੇ ਅੱਗੋਂ ਪਲੀਜ਼ ਆਪਣਾ ਕਲਿਆਣ ਸਿੰਘ ਜੀ, ਆਪਣੇ ਹਜ਼ਾਰਾਂ ਸਾਥੀਆਂ ਨੂੰ ਲੈ ਕੇ ਅੱਗੇ ਪਿੱਛੇ ਹੋ ਜਾਓ ਪਲੀਜ਼। ਇਹ ਕਰਨਾ ਹਾਂ ਬਿਸਮਿਲ੍ਲਾ, ਇਹਨਾਂ ਦੀ ਗੱਲ। ਆਓ ਜੀ। ਜੀ ਬਹੁਤ ਬਹੁਤ ਮਿਹਰਬਾਨੀ ਜੀ। 5 ਮਿੰਟ ਦੇ ਲਈ ਚੁੱਪ ਦਾ ਦਾਨ ਬਖਸ਼ੋ ਜੀ, ਕਿਰਪਾ ਕਰਕੇ। ਸਭ ਤੋਂ ਪਹਿਲਾਂ ਆਪੋ ਆਪਣੇ ਨਾਂ ਦੇ ਉੱਤੇ ਤਾੜੀ ਮਾਰ ਲਓ। ਮਾਂ ਬੋਲੀ ਪੰਜਾਬੀ ਦੇ ਲਈ ਇੰਨੇ ਵੱਡੇ ਇਕੱਠ ਹੋਣੇ। ਅਸੀਂ ਪੰਜਾਬੀ ਫਿਲਮਾਂ, ਹਿੰਦੀ ਫਿਲਮਾਂ ਦੀ ਜਦੋਂ ਕਾਮਯਾਬੀ ਹੁੰਦੀ ਆ, ਇਹ ਗੱਲਾਂ ਸੁਣਦੇ ਕਿ ਹਾਊਸਫੁੱਲ ਸੀ, ਸ਼ਾਨਦਾਰ ਦੂਜਾ ਹਫਤਾ, ਸ਼ਾਨਦਾਰ ਤੀਜਾ ਹਫਤਾ, ਪਰ ਅੱਜ ਸ਼ਾਨਦਾਰ ਤੀਜਾ ਦਿਨ ਆ, ਜਿੰਨੇ ਬੰਦੇ ਅੰਦਰ ਆ ਉਦੋਂ ਵੱਧ ਬਾਹਰ ਆ। ਇਹ ਮਾਂ ਬੋਲੀ ਦੀ ਖਿੱਚ ਆ, ਇਹ ਮਾਂ ਬੋਲੀ ਦੇ ਪਿਆਰਿਆਂ ਦਾ ਪਿਆਰ ਤੇ ਸਤਿਕਾਰ ਆ। ਉਹ ਜਿਵੇਂ ਬਾਬਾ ਨਜ਼ਮੀ ਸਾਹਿਬ ਨੇ ਲਿਖਿਆ ਕਿ ਹੱਕ ਜਦੋਂ ਮੈਂ ਜੀਣ ਦਾ ਮੰਗਾ ਤਾਂ ਪੱਥਰ ਮਾਰੇ ਜਾਂਦੇ ਨੇ, ਹੱਕ ਜਦੋਂ ਮੈਂ ਜੀਣ ਦਾ ਮੰਗਾ ਤਾਂ ਪੱਥਰ ਮਾਰੇ ਜਾਂਦੇ ਨੇ, ਮਰ ਜਾਵਾਂ ਤਾਂ ਮੇਰੇ ਉੱਤੇ ਫੁੱਲ ਖਿਲਾਰੇ ਜਾਂਦੇ ਨੇ। ਕੋਈ ਨਾ ਜਾਵੇ ਮੈਂ ਤੇ ਜਾਣਾ, ਪੁੱਛਣ ਸ਼ਹਿਰ ਦੇ ਹਾਕਮ ਨੂੰ, ਤੇਰੇ ਸਿਰ ਦੇ ਉੱਤੋਂ ਸਾਡੇ ਸਿਰ ਕਿਉਂ ਵਾਰੇ ਜਾਂਦੇ ਨੇ। ਤੁਸੀਂ ਸਿਰਾਂ ਵਾਲੇ ਪੰਜਾਬੀ ਹੋ। ਗੁਰਭਜਨ ਗਿੱਲ ਸਾਹਿਬ ਨੇ ਲਿਖਿਆ ਕਿ ਆਪਣੇ ਵੱਲੋਂ ਤਾਂ ਉਹ ਵੱਡੇ ਕਰ ਜਾਂਦਾ ਹੈ, ਆਪਣੇ ਵੱਲੋਂ ਤਾਂ ਉਹ ਵੱਡੇ ਕਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਦਰਿਆ ਮਰ ਜਾਂਦਾ ਹੈ। ਉਹ ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ, ਬੇਸ਼ਰਮਾ ਦਾ ਤਾਂ ਨੀਵੀਂ ਪਾ ਕੇ ਸਰ ਜਾਂਦਾ ਹੈ। ਤੁਸੀਂ ਨੀਵੀਂ ਨਹੀਂ ਪਾਉਂਦੇਗੇ, ਤੁਸੀਂ ਭਾਵੇਂ ਚੜ੍ਹਦੇ ਪੰਜਾਬ ਵਾਲੇ ਹੋ, ਭਾਵੇਂ ਲਹਿੰਦੇ ਪੰਜਾਬ ਵਾਲੇ ਹੋ, ਆਪਾਂ ਸਾਰੇ ਹੀ ਇੱਕ ਹਾਂ। ਤੁਸੀਂ ਵਲਗਣਾ ਨੂੰ ਮਿਟਾਉਣ ਵਾਲੇ ਪੰਜਾਬੀ ਹੋ। ਤੁਹਾਡੀ ਜੈ ਜੈਕਾਰ ਹੋਣੀ ਚਾਹੀਦੀ ਹੈ, ਤੁਸੀਂ ਹਮੇਸ਼ਾ ਜ਼ਿੰਦਾਬਾਦ ਰਹਿਣਾ ਚਾਹੀਦੇ ਆ। ਮਾਂ ਬੋਲੀ ਪੰਜਾਬੀ ਜ਼ਿੰਦਾਬਾਦ ਸੀ, ਜ਼ਿੰਦਾਬਾਦ ਹੈ ਤੇ ਜ਼ਿੰਦਾਬਾਦ ਰਹੂ। ਤੁਸੀਂ ਆਹ ਦੇਖ ਲਓ ਸਾਡੀ ਮਾਂ ਬੋਲੀ ਦੀ ਖਿੱਚ ਕੀ ਆ। ਕੱਲ ਸਾਨੂੰ ਸਿਰਫ ਤੇ ਸਿਰਫ 1 ਘੰਟਾ ਵਿਚਾਲੇ ਮੌਕਾ ਮਿਲਿਆ। ਅਸੀਂ ਉਸ 1 ਘੰਟੇ ਦੇ ਵਿੱਚ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਵਾਲੇ ਸਥਾਨ ਦੇ ਉੱਤੇ ਗਏ ਆ, ਗੁਰਦੁਆਰਾ ਡੇਰਾ ਸਾਹਿਬ ਦੇ ਵਿੱਚ ਗਏ ਆ। ਉਸ ਤੱਤੀ ਤਵੀ ਤੇ ਜਿੱਥੇ ਬਿਠਾ ਕੇ ਸ਼ਹੀਦ ਕੀਤੇ ਗਏ ਆ, ਪਰਲ ਪਰਲ ਅੱਖਾਂ ਦੇ ਵਿੱਚੋਂ ਅਥਰੂ ਵਗੇ ਆ। ਤੁਸੀਂ ਸੰਭਾਲ ਲਿਆ। ਅਸੀਂ ਦੁੱਲੇ ਭੱਟੀ ਦੀ ਸਮਾਧ ਦੇ ਉੱਤੇ ਗਏ ਆ,
ਉੱਥੇ ਜਾ ਕੇ ਸਾਨੂੰ ਪਤਾ ਲੱਗਾ ਵੀ ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਧੀ ਵਿਆਹੀ ਹੋ, ਸ਼ੇਰ ਸ਼ੱਕਰ ਪਾਈ ਹੋ। ਇਹਨਾਂ ਗੱਲਾਂ ਦੀ ਅਹਿਮੀਅਤ ਕੀ ਆ? ਉੱਥੇ ਮੌਲਵੀ ਸਾਹਿਬ ਖੜੇ ਸੀ। ਅਸੀਂ ਆਖਿਆ ਮੌਲਵੀ ਸਾਹਿਬ ਤੁਹਾਨੂੰ ਇਹਦੇ ਬਾਰੇ ਵੱਧ ਪਤਾ ਹੋਊਗਾ, ਸਾਨੂੰ ਦੱਸੋ। ਉਹ ਕਹਿੰਦੇ ਜੀ ਹਮਕੋ ਥੋੜਾ ਸਾ ਕਮ ਮਾਲੂਮ ਹੈ। ਮੈਂ ਕਿਹਾ ਅਸੀਂ ਉੱਥੇ ਨਹੀਂ ਸੰਭਾਲਿਆ, ਤੁਸੀਂ ਇੱਥੇ ਨਹੀਂ ਸੰਭਾਲਿਆ। ਆਪਾਂ ਸਾਰੇ ਹੀ ਇੱਕੋ ਜਿਹੇ ਆ, ਸਾਡੀਆਂ ਆਦਤਾਂ ਵੀ ਇੱਕੋ ਜਿਹੀਆਂ, ਸਾਡੀ ਪੱਤਰਕਾਰਤਾ ਵੀ ਇੱਕੋ ਜਿਹੀ ਆ, ਸਾਡੀ ਟਿਕਟੌਕ ਇੱਕੋ ਜਿਹੀ ਨਹੀਂ, ਕਿਉਂਕਿ ਸਾਡੇ ਵਾਲੇ ਪਾਸੇ ਬਣਦਾ। ਬਸ ਗੱਲ ਇੰਨੀ ਆ। ਬਹੁਤ ਕੁਛ ਆ, ਬੜਾ ਕੁਝ ਅਸੀਂ ਪਿਆਰ ਦੇ ਨਾਲ ਪੱਲੇ ਨਾਲ ਬੰਨ ਕੇ ਲੈ ਕੇ ਜਾਣਾ। ਆ ਸਾਡਾ ਵੀਰ ਜਿਹੜਾ ਕਰਮਾ, ਆ ਭੌਰਾ ਸਾਹਿਬ ਆ, ਬਸਿਆਲਾ ਸਾਹਿਬ ਆ, ਇੱਥੇ ਮੰਗੜ ਸਾਹਿਬ ਆ, ਜਿੰਨੇ ਵੀ ਇੱਥੇ ਸਿੱਧੂ ਸਾਹਿਬ ਆ, ਵੀਰ ਸਿੰਘ ਜੀ ਆ, ਕਰਮਜੀਤ ਅਨਮੋਲ ਆ, ਜਿਨ੍ਹਾਂ ਦੇ ਦਸਤਾਰਾਂ ਸਜਾਈਆਂ, ਉਹਨਾਂ ਦੀ ਦਸਤਾਰ ਦਾ ਮੁੱਲ ਤੁਸੀਂ ਕਿਵੇਂ ਪਾਉਣੇ? ਲਾਹੌਰ ਦੀਆਂ ਗਲੀਆਂ ਦੇ ਵਿੱਚ ਅਸੀਂ ਰਾਤ ਨੂੰ ਤੋਰੇ ਫੇਰੇ ਤੇ ਚਲੇ ਗਏ। ਅਸੀਂ ਆਖਿਆ ਚਲੋ ਮਾੜੇ ਮੋਟੇ ਅੱਖਾਂ ਦੇ ਵਿੱਚ ਦ੍ਰਿਸ਼ ਕੈਦ ਤਾਂ ਕਰੀਏ। ਜਦੋਂ ਰਾਹ ਜਾਂਦੇ ਸੀ ਤੇ ਆਹ ਸਾਡਾ ਬੰਦਾ ਜਿਹੜਾ ਸਾਡਾ ਸਤਿਕਾਰਯੋਗ ਆ, ਸਾਡਾ ਕੈਮਰਾਮੈਨ ਵੀ ਹੈ, ਸਾਡਾ ਭਰਾ ਵੀ ਆ, ਇਹ ਮੂਰੇ ਮੂਰੇ ਇਹਦੇ ਮਗਰ ਕਈ ਜਾਣੇ ਕਹਿੰਦੇ ਸਰਦਾਰ ਸਾਹਿਬ ਇੱਕ ਫੋਟੋ ਬਣਵਾਣੀ ਸੀ, ਇੱਕ ਫੋਟੋ ਬਣਵਾਣੀ ਸੀ। ਮੈਂ ਕੈਮਰਾਮੈਨ ਸੀ, ਇਹ ਫੋਟੋ ਖਿਚਵਾਉਣ ਵਾਲਾ ਸੀ। ਮੈਨੂੰ ਇੱਕੋ ਡਰ ਲੱਗੀ ਜਾਵੇ ਕਮਰੇ ਚੋਂ ਬਾਹਰ ਨਾ ਕੱਢ ਦੇਵੇ। ਮੈਂ ਸਟਾਰ ਹੁੰਨਾ ਅੱਜ ਕੱਲ। ਸੋ ਤੁਸੀਂ ਚੜ੍ਹਦੀ ਕਲਾ ਚ ਰਹੋ। ਤੁਸੀਂ ਬਹੁਤ ਆਹ ਦੇਖੋ ਜੀ, ਜਿਵੇਂ ਡੋਰੀਆ ਉੜਦਾ ਹੁੰਦਾ ਖੱਟੇ ਰੰਗ ਦਾ, ਮੈਂ ਨਾ ਪੱਛੋਂ ਦੀ ਵਾਰ ਕੇ ਸ਼ਬਦ ਆਉਂਦੇ ਆ ਤੇ ਸ਼ਬਦਾਂ ਦੀਆਂ ਬੁੱਝੀਆਂ ਕਿਵੇਂ ਪਵਾਈ ਦੀਆਂ ਇਸ ਵੀਰ ਤੋਂ ਸਿੱਖਣਾ ਚਾਹੀਦਾ। ਸੱਚੀ ਮੁੱਚੀ ਇੱਕ ਜ਼ੋਰਦਾਰ ਤਾੜੀ ਇਹਨਾਂ ਦੇ ਨਾਂ ਦੇ ਉੱਤੇ। ਸਾਡੇ ਵੀ ਪੰਜਾਬ ਦੇ ਵਿੱਚ ਅੱਜ ਕੱਲ ਗੀਤ ਪਤਾ ਕਿਵੇਂ ਚੱਲਦੇ ਆ ਕਿ ਛਾਲ ਮਾਰ ਕੇ ਗਿੱਧੇ ਦੇ ਵਿੱਚ ਆ ਗਈ ਤੇ ਮੂਵੀ ਵਾਲਾ ਭਾਈ ਢਾਲਿਆ। ਸਾਡੇ ਵੀ ਐਂ ਚੱਲਦੇ ਹੁਣ, ਤੁਹਾਡੇ ਵੀ ਬਦੋਬਦੀ ਚੱਲਦੀ ਆ। ਪਰ ਤੁਸੀਂ ਚੰਗੇ ਵੀ ਸੁਣਨ ਵਾਲੇ ਆ, ਚੰਗੇ ਦੇ ਆਸ਼ਿਕ ਵੀ ਆ। ਅਹਿਮਦ ਰਜ਼ਾ ਪੰਜਾਬੀ ਸਾਹਿਬ ਦੇ ਲਈ ਤਾੜੀ ਇੱਕ ਵਾਰੀ ਜ਼ੋਰਦਾਰ ਮਾਰ ਦਿਓ। ਤੁਸੀਂ ਚੰਗੀਆਂ ਗੱਲਾਂ ਸੁਣੀਆਂ, ਇੱਕ ਵਾਰੀ ਆਪ ਦੇ ਲਈ ਮਾਰ ਦਿਓ। ਔਰ ਨਾਸਰ ਢਿੱਲੋਂ ਮੇਰਾ ਵੀਰ ਨਹੀਂ, ਮੈਂ ਸਰੂ ਨੂੰ ਕਲਾਵੇ ਵਿੱਚ ਲੈ ਲਿਆ ਆਪਣਾ ਪਿਆਰਾ ਜਾਣ ਕੇ, ਸਰੂ ਵਰਗਾ ਬੰਦਾ ਉਹਨੂੰ ਵੀ ਮਾਰੋ ਤਾੜੀ ਉਹਦੇ ਲਈ ਵੀ। ਅੰਜਮ ਗਿੱਲ ਸਾਹਿਬ ਸਾਨੂੰ ਪਹਿਲੇ ਦਿਨ ਤੋਂ ਮਿਲੇ। ਤੇ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਉੱਥੇ ਬੈਠੇ ਸੀ ਚਿੱਟੇ ਰੰਗ ਦੇ ਕੁੜਤੇ ਪਜਾਮੇ ਦੇ ਵਿੱਚ ਵੀਰ ਆ। ਉਹ ਮੈਨੂੰ ਕਹਿੰਦਾ ਤੁਹਾਡਾ ਪ੍ਰੋਗਰਾਮ ਸੁਣਦੇ ਹੁੰਨੇ ਬਾਈ ਜਾਨ। ਮੈਂ ਕਿਹਾ ਮਿਹਰਬਾਨੀ। ਕਦੇ ਅਜਮੇਰ ਸ਼ਰੀਫ ਗਏ ਤਾਂ ਸਾਡੇ ਵੱਲੋਂ ਦੁਆ ਕਰ ਆਇਓ। ਮੇਰੀਆਂ ਅੱਖਾਂ ਦੇ ਵਿੱਚ ਅਥਰੂ ਆ ਗਏ। ਜਦੋਂ ਅਸੀਂ ਵਾਹਗਾ ਤੇ ਗਏ ਤੇ ਉੱਥੇ ਸ਼ਹਿਜ਼ਾਦ ਸਾਹਿਬ ਨੇ ਕਿਹਾ ਕਿ ਮੇਰੇ ਦਾਦਾ ਜੀ ਜਿੰਨਾ ਚਿਰ ਜਿਉਂਦੇ ਰਹੇ ਇਹ ਗੱਲ ਕਹਿੰਦੇ ਰਹੇ ਕਿ ਮੇਰੇ ਪੈਰ ਤੇ ਮੇਰੇ ਮੰਜੇ ਦੀ ਪੈਂਦ ਆ ਜਿਹੜੀ ਉਹ ਤੁਸੀਂ ਅਬੋਰ ਵੱਲ ਨਾ ਕਰਿਓ, ਤੁਹਾਡੇ ਜਜ਼ਬੇ ਨੂੰ ਸਲਾਮ ਕਰਦੇ ਆ। ਇੱਥੇ ਗਜ਼ਨਫਰ ਸਾਹਿਬ, ਇੱਥੇ ਆ ਕੇ ਮੈਂ ਇੱਕ ਹੋਰ ਚੀਜ਼ ਲੈ ਕੇ ਚੱਲਿਆ ਰਜ਼ਾ ਸਾਹਿਬ। ਇੱਕ ਹੋਰ ਚੀਜ਼ ਆ, 1947 ਦੀ ਵੰਡ ਦੇ ਵੇਲੇ ਸਾਡੇ ਪਿੰਡ ਦੇ ਵਿੱਚੋਂ ਪਰਿਵਾਰ ਉਜੜ ਕੇ ਇੱਥੇ ਆਇਆ ਗਜ਼ਨਫਰ। ਉਹ ਦਾਦੇ ਦੀਆਂ ਗੱਲਾਂ ਉਹਨੇ ਕੱਲ ਸੁਣਾਈਆਂ ਮੈਨੂੰ, ਤੇ ਅਸੀਂ ਪਹਿਲੀ ਵਾਰ ਪਿੰਡ ਟਹਿਣੇ ਵਾਲੇ ਮਿਲੇ ਆ। ਉਹਨੇ ਘੁੱਟ ਕੇ ਗਲਵੱਕੜੀ ਚ ਪਾਇਆ, ਕਹਿੰਦਾ ਜੇ ਤੁਸੀਂ ਮੈਨੂੰ ਕਹੋਗੇ ਮੈਂ 250 ਕਿਲੋਮੀਟਰ ਚੱਲ ਕੇ ਆਇਆ, ਅੱਜ ਫੇਰ ਆਊਂ। ਅਸੀਂ ਤਾਂ ਕਹਿੰਦੇ ਨਨਕਾਣਾ ਸਾਹਿਬ ਇਸ ਕਰਕੇ ਜਾਂਦੇ ਵੀ ਕੀ ਪਤਾ ਸਾਡੇ ਪਿੰਡਾਂ ਵੱਲੋਂ ਕੋਈ ਆ ਜੇ। ਅਸੀਂ ਕਰਤਾਰਪੁਰ ਸਾਹਿਬ ਇਸ ਕਰਕੇ ਜਾਂਦੇ ਵੀ ਕਿਤੇ ਕੋਈ ਸਾਡੇ ਪਿੰਡਾਂ ਵੱਲੋਂ ਆ ਜੇ। ਤੁਹਾਡੇ ਸਿਰੜ ਨੂੰ ਸਲਾਮ ਆ, ਤੁਸੀਂ ਜਿਉਂਦੇ ਵਸਦੇ ਰਹੋ। ਇਹ ਮੇਲੇ ਪੰਜਾਬੀ ਦੇ ਲੱਗਦੇ ਰਹਿਣ। ਇਹ ਇਸ ਤਰੀਕੇ ਦੇ ਨਾਲ ਬੋਲੀ ਦੀ ਬਾਤ ਪੈਂਦੀ ਰਵੇ। ਆਪਣੀ ਚੱਜ ਦੇ ਵਿਚਾਰ ਦੀ ਸਾਂਝਾ ਆਪਾਂ ਸਾਂਝਾ ਪਾਉਂਦੇ ਰਹੀਏ। ਗਲਤੀ ਭੁੱਲ ਚੁੱਕ ਮਾਫੀ। ਜੇ ਕੁਝ ਚੰਗਾ ਹੋਇਆ ਉਹ ਤੁਹਾਡੇ ਜਜ਼ਬੇ ਕਰਕੇ ਆ, ਜੇ ਕੁਝ ਮਾੜਾ ਹੋਇਆ ਉਹ ਸਾਡੇ ਕਰਕੇ ਆ। ਬਹੁਤ ਬਹੁਤ ਮਿਹਰਬਾਨੀ। ਬਹੁਤ ਤੁਸੀਂ ਵੀ ਦੋ ਬੋਲ। ਅੱਛਾ, ਸਾਰੀਆਂ ਮੁਹੱਬਤਾਂ ਅਨੇ ਹੋ ਗਈਆਂ। ਠੀਕ ਹੈ, ਇਹ ਅਸੀਂ ਅਵਾਰਡ ਕਰ ਲਈਏ ਹੁਣ, ਜ਼ਰਾ ਹੋਰ ਸ਼ਗਨ ਪੂਰੇ ਕਰਨੇ ਆ। ਇਹਦਾ ਤੁਹਾਨੂੰ ਪਤਾ ਨਾ। ਹਾਂਜੀ, ਬਹੁਤ ਮੁਹੱਬਤ। ਹੁਣ ਕੁਰਸੀ ਜਿਹੜੀ ਨਾ ਇਹ ਮਤਲਬ ਜੇ ਲੱਭ ਜਾਵੇ ਤਾਂ ਤੁਹਾਡੀ। ਓਏ ਉਹ ਸਾਡੇ ਵਾਲਿਓ ਕੁਝ ਸਮਝ ਲਓ। ਹਾਂ, ਸਟੇਜ ਤੋਂ ਹੌਲਾ ਕਰ ਦਿਓ ਜਨਾਬ, ਤੇ ਇੱਥੋਂ ਤੁਸੀਂ ਛਾਲ ਮਾਰ ਕੇ ਬਾਹਰ ਜਾ ਸਕਦੇ ਹੋ। ਅੱਛਾ, ਇਹ ਜਨਰੇਟਰ ਤੇ ਚੱਲ ਰਿਹਾ, ਨਹੀਂ ਤੇ ਏਸੀ ਸਾਰੇ ਚੱਲ ਜਾਣੇ ਸਨ। ਲਾਈਟ ਦਾ ਥੋੜਾ ਜਿਹਾ ਰੌਲਾ, ਥੋੜਾ ਜਿਹਾ ਨਹੀਂ। ਅੱਛਾ ਜੀ, ਅੱਛਾ 3 ਬੜੀਆਂ। ਹੁਣ ਮੈਂ ਇੱਕ ਤੇ ਗੱਲ ਹੈ, ਜੇ ਕੋਈ ਸਾਡੀ ਮਾਣਯੋਗ ਹਸਤੀ ਕਿਧਰੇ ਦੂਰ ਬੈਠੀ ਹੋਵੇ ਉੱਤੇ, ਅਗਰ ਅਸੀਂ ਉਹਨੂੰ ਥੱਲੇ ਬੁਲਾਉਣਾ ਹੋਵੇ ਤੇ ਇੰਜ ਜਿਵੇਂ ਸਾਨੂੰ ਨਾ ਚੜ੍ਹਦੇ ਲੈਂਦੇ ਵਾਲੇ ਨੂੰ ਬਾਹਰ ਨਿਕਲਣ ਦਾ ਬਾਹਰ ਨਹੀਂ। ਅੱਛਾ ਵੀ ਮੈਂ ਤੁਹਾਨੂੰ ਇਹੀ ਦਰਖਾਸਤ ਕਰਾਂਗਾ ਕਿ ਵਿੱਚ ਇਸ ਤਰ੍ਹਾਂ ਜਿਵੇਂ ਉਹ ਫਿਲਮ ਦੇ ਵਿੱਚ ਉਹ ਨੂਹ ਵਾਲੀ ਫਿਲਮ ਦੇ ਵਿੱਚ ਨਹੀਂ ਤੂਫਾਨ ਆਇਆ ਸੀ, ਪਾਣੀ ਇੰਜ ਮਿਲ ਗਿਆ, ਇੰਜ ਪਰੇ ਪਰੇ ਹੋ ਜਾਣਾ। ਹਾਂ
ਆਖਰ ਤੇ ਉੱਤੇ ਚੜ੍ਹਾਈ ਕਰੋ, ਜਿਵੇਂ ਹਮਲਾ ਨਹੀਂ ਕਰੀਦਾ, ਹਮਲਾ ਕਰ ਦਿਓ, ਚਲੇ ਜਾਓ ਉੱਤੇ, ਬੜੀ ਜਗ੍ਹਾ। ਹਾਂ, ਉੱਥੇ ਨਾ ਪੁਰਾਣੀਆਂ ਜੰਜਾਂ ਵਾਂਗੂ ਨਾ 2-2 ਜਣੇ ਹੋ ਕੇ ਬਹਿ ਜਾਓ ਇਕੱਠੇ, ਜਾਓ ਉੱਤੇ, ਜਗ੍ਹਾ ਹੈ ਵੇ। ਹਾਂਜੀ ਬਿਲਕੁਲ ਠੀਕ ਹੈ। ਆਏ ਹਾਏ, ਚੰਗਾ ਕੀਤਾ ਤੂੰ ਦੱਸ ਦਿੱਤਾ ਸੋਹਣਿਆ, ਕਿੱਥੇ ਪਤਾ ਲੱਗਣਾ ਸੀ, ਏਡੀ ਵੱਡੀ ਗੱਲ ਕਰ ਗਿਆ, ਥੱਲੇ ਬਹਿ ਕੇ ਉੱਚੀ ਗੱਲ ਕਰਤੀ ਤੂੰ। ਅੱਛਾ, ਹੁਣ ਮੈਂ ਅਸ਼ੋਕ ਭੌਰਾ ਜੀ ਨੂੰ ਔਰ ਕਰਮਜੀਤ ਅਨਮੋਲ ਜੀ ਨੂੰ, ਕਿਉਂਕਿ ਸਾਡੇ ਮਾਣ ਵਾਲੇ ਐਕਸੀਲੈਂਸ ਅਵਾਰਡ ਨੇ ਜਿਹੜੇ ਅਸੀਂ 10-12 ਅਵਾਰਡ ਨੇ ਟੋਟਲ, ਉਹਦੇ ਵਿੱਚ ਗਵਰਨਰ ਸਾਹਿਬ ਵੀ ਦੇਣਗੇ, ਔਰ ਅਸੀਂ ਚਾਹੁੰਦੇ ਹਾਂ ਕਿ ਉਸ ਤੋਂ ਪਹਿਲੇ ਕੋਈ ਥੋੜ੍ਹਾ ਕੰਮ ਨਿਬੜਦਾ ਕਰੀਏ, ਤਾਂ ਜੇ ਆਰਫ ਲੋਹਾਰ ਦੀ ਪਰਫਾਰਮੈਂਸ ਹੈ, ਉਸ ਤੋਂ ਬਾਅਦ ਪੰਜਾਬੀ ਦਾ ਬਹੁਤ ਵਧੀਆ ਇੱਕ ਮੁਸ਼ਾਇਰਾ ਹੋ ਰਿਹਾ ਜਿਹਨੂੰ ਪ੍ਰਜ਼ਾਈਰ ਮਾਣਯੋਗ ਜਸਵੰਤ ਸਿੰਘ ਜ਼ਫਰ ਜੀ ਹੋਰੀ ਕਰਨਗੇ, ਔਰ ਸਾਡੇ ਚੜ੍ਹਦੇ ਲਹਿੰਦੇ ਔਰ ਤੀਜਾ ਪੰਜਾਬ, ਜਿੱਥੇ ਪੰਜਾਬੀ ਵਸਦੇ ਨੇ ਉੱਥੋਂ ਸਾਡੇ ਸ਼ਾਇਰ ਨੇ, ਪਰਵਿੰਦਰ ਸੋਢੀ ਜੀ ਜਾਪਾਨ ਤੋਂ, ਉਚੇਚੇ ਤੇ ਬਹੁਤ ਸਾਰੇ ਹੋਰ, UK ਤੋਂ, ਇੰਗਲੈਂਡ ਤੋਂ, ਆਸਟ੍ਰੇਲੀਆ, ਨਿਊਜ਼ੀਲੈਂਡ ਔਰ ਅਮਰੀਕਾ, ਕੈਨੇਡਾ, ਸਾਰੇ ਤੋਂ ਥਾਂ 'ਤੇ ਆਏ ਨੇ ਲੋਕ, ਤੇ ਉਹ ਹੋਏਗਾ ਹੁਣ। ਹਾਂ, ਤੇ ਫਿਰ 3-4 ਅਵਾਰਡ ਦਿਲਵਾ ਕੇ ਉਹਦੇ ਸੁਰਿੰਦਰ ਸਾਹਿਬ ਨੂੰ ਦਿਲਵਾਓ, ਫਿਰ ਸੁਰਿੰਦਰ ਸਾਹਿਬ ਨੂੰ ਇੱਥੇ ਖੜਾ ਕਰ ਲਾਂਗੇ, ਫਿਰ ਜਸਵੰਤ ਸਿੰਘ ਵਾਸਤੇ ਤੁਹਾਨੂੰ 2 ਦਿਲਵਾਓ, ਫਿਰ ਹਰਦੇਵ ਸਿੰਘ ਚਾਚਾ ਜੀ ਬੈਠੇ ਨੇ, ਉਹਨਾਂ ਚਾਚਾ ਜੀ ਹਰਦੇਵ ਸਿੰਘ ਉਹਨਾਂ ਤੋਂ ਅਵਾਰਡ ਹੁਣੇ ਬੁਲਾਓ, ਪੰਜਾਬੀ ਸੇਵਾ ਦੇ ਅਵਾਰਡ ਉਹਨਾਂ ਤੋਂ। ਹਾਂ, ਚਾਚਾ ਜੀ ਹਰਦੇਵ ਸਿੰਘ ਜੀ, ਤੁਸੀਂ ਵੀ ਸਟੇਜ ਤੇ ਤਸ਼ਰੀਫ ਲਿਆਓ, ਤੁਸੀਂ ਬੜੀ ਦੇਰ ਸਟੇਜ ਵਾਲੇ ਪਾਸੇ ਨਹੀਂ ਆਏ, ਆ ਜਾਓ ਜੀ। ਹਰਦੇਵ ਸਿੰਘ ਜੀ ਨੂੰ ਇਸ ਰਾਹ ਵੀ ਸਾਨੂੰ ਸੌਖਾ ਲੱਭ ਜਾਏਗਾ। ਆ ਭਾਈਆਂ ਸਿਕਿਉਰਟੀ ਵਾਲੇ ਵੇ ਭਾ, ਮੈਂ ਛਿੱਕੂ ਲਾ ਕੇ ਆਇਆ ਹੈ। 2 ਅਵਾਰਡ ਦਿਲਵਾ ਕੇ ਪੰਜਾਬੀ ਸੇਵਾ, ਪਹਿਲੇ 2-3 ਅਵਾਰਡ ਦਿਲਵਾਓ ਨਾ, ਫਿਰ ਅੱਗੇ ਅਸ਼ੋਕ ਭੌਰਾ ਜੀ ਹੈ। ਹਾਂ, ਖਿਜ਼ਰ ਵਲੀ ਦਾ ਗਾੜੀ, ਉਹ ਇੱਥੇ ਹੁਣ ਕਿੱਥੇ, ਇਹਨੂੰ ਲੈ ਕੇ ਆਓ, ਕਿੱਥੇ ਖਿਜ਼ਰ ਵਲੀ ਚਿਸ਼ਤੀ ਹੈ, ਨੇੜੇ ਕਿਹਨੂੰ? ਹਾਂਜੀ ਆ ਗਏ ਨੇ, ਹਰਦੇਵ ਜੀ ਆ ਗਏ ਨੇ, ਆ ਜਾਓ। ਸਾਡੇ ਬਹੁਤ ਪ੍ਰਸਿੱਧ ਬੋਲੋ। ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਕਿ ਜਿਹੜੀ ਪਰਸਨੈਲਿਟੀ ਸਾਡੇ ਦਰਮਿਆਨ ਹੈ, ਮੈਂ ਥੋੜੀ ਜਿਹੀ ਇੰਟਰੋਡਕਸ਼ਨ ਦੇ ਦੇਵਾਂ। ਇਹ ਸਰਦਾਰ ਹਰਦੇਵ ਸਿੰਘ ਕਾਮਾ ਨੇ, ਕਾਮਾ ਪਿੰਡ ਤੋਂ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਬੜੇ ਅੱਛੇ ਕਾਰੋਬਾਰੀ ਨੇ। ਮਾਲਪੁਰ ਸ਼ੌਂਕੀ ਮੇਲਾ ਜਿਹੜਾ ਅਸੀਂ ਲਾਇਆ, ਉਹ ਇਹਨਾਂ ਦੀ ਬਦੌਲਤ ਲਾਇਆ, ਔਰ ਇਹ ਸਾਰਾ ਹੀ ਭਾਰ ਚੱਕਦੇ ਰਿਹਾ। 9 ਸਾਲ ਅਸੀਂ ਸ਼ੌਂਕੀ ਮੇਲਾ ਲਾਇਆ ਸਟੇਟ ਲੈਵਲ ਦਾ। ਸੋ ਇਹ ਸੰਗੀਤ ਨੂੰ ਪਿਆਰ ਕਰਨ ਵਾਲੀ ਹਸਤੀ ਇਸ ਉਮਰ 'ਚ ਵੀ ਮੁਹੱਬਤ ਨਾਲ ਇੱਥੇ ਆਈ ਹੈ। ਮੈਂ ਜੀ ਆਇਆਂ ਨੂੰ ਆਖਦਾ। ਖਿਜ਼ਰ ਵਲੀ ਚਿਸ਼ਤੀ, ਮੈਂ ਦੱਸਣਾ, ਕਾਸ਼ਫ ਹੁਸੈਨ ਸਿੰਧੂ ਤੇ ਆਮਰ ਹਯਾਤ ਭੰਡਾਰਾ, ਇਹ ਤਿੰਨਾਂ ਹੀ ਜੀਆਂ ਨੂੰ ਅਸੀਂ ਕਵਾਂਗੇ ਸਾਡੇ ਮਾਣਯੋਗ ਜੀ, ਜਿਨ੍ਹਾਂ ਦਾ ਮਾਣ ਸਨਮਾਨ ਦਾ ਇਹ ਅਵਾਰਡ ਵੀ ਹੈ। ਖਿਜ਼ਰ ਵਲੀ ਚਿਸ਼ਤੀ ਹੋਰਾਂ ਨੂੰ ਅਸੀਂ ਬਹੁਤ, ਇਹਨਾਂ ਦੀ ਬਹੁਤ ਵੱਡੀ ਸੇਵਾ ਲਹਿੰਦੇ ਪੰਜਾਬ ਦੇ ਵਿੱਚ, ਇਹਨਾਂ ਨੂੰ ਗ੍ਰੀਨ ਪੰਜਾਬ ਅਵਾਰਡ ਤੋਂ ਸਨਮਾਨਿਆ ਜਾ ਰਿਹਾ ਹੈ। ਇਹਨਾਂ ਨੇ ਪੰਜਾਬ ਦੇ ਵਿੱਚ 1 ਲੱਖ ਤੋਂ ਜ਼ਿਆਦਾ ਬੂਟੇ ਲਾਏ ਨੇ, ਆਪਣੀ ਇਸ ਡਿਸੇਬਿਲਿਟੀ ਦੇ ਨਾਲ ਵੀ, ਆਪਣੇ ਹੱਥੀਂ 1 ਲੱਖ ਤੋਂ ਜ਼ਿਆਦਾ ਬੂਟੇ ਪੂਰੇ ਪੰਜਾਬ ਦੇ ਹਰ। ਔਰ ਕਰਮਜੀਤ ਅਨਮੋਲ ਜੀ ਉਹਨਾਂ ਨੂੰ ਵੀ ਕਹਾਂਗਾ ਕਿ ਉਹ ਵੀ ਆ ਕੇ ਇਸ ਤਰ੍ਹਾਂ ਦੀ ਮਾਣਯੋਗ ਹਸਤੀਆਂ ਨੂੰ, ਜਿਨ੍ਹਾਂ ਦੀ ਵੱਡੀ ਲੰਮੀ ਚੌੜੀ ਸੇਵਾ ਹੈ ਆਪਣੇ ਆਪਣੇ ਖੇਤਰ 'ਚ, ਇਹਨਾਂ ਦੇ ਅੰਦਰ ਅਹਿਸਾਸ, ਆਪਣੀ ਗੱਡੀ ਲੈ ਕੇ ਬੂਟੇ ਰੱਖ ਕੇ ਪੂਰੇ ਪੰਜਾਬ ਦੇ ਅੰਦਰ 1 ਲੱਖ ਤੋਂ ਜ਼ਿਆਦਾ ਬੂਟੇ, ਔਰ ਇਹਨਾਂ ਦਾ ਇੱਕ ਦਾ ਰਿਕਾਰਡ ਵੀ ਇਹਨਾਂ ਦੇ ਕੋਲ, ਤੇ ਇਹਨਾਂ ਇਹ ਸੇਵਾ ਇਸ ਪੰਜਾਬ ਨੂੰ ਦਿੱਤੀ ਹੈ। ਇਸ ਪੰਜਾਬ ਨੂੰ ਸੱਚੀ ਮੁੱਚੀ ਹਰਾ ਭਰਾ ਪੰਜਾਬ ਕਰਨ ਦੇ ਵਿੱਚ ਇਹਨਾਂ ਦਾ ਯੋਗਦਾਨ ਹੈ। ਇਸ ਯੋਗਦਾਨ 'ਤੇ ਅਸੀਂ ਇਹਨਾਂ ਨੂੰ ਖਿਜ਼ਰ
ਵਲੀ ਚਿਸ਼ਤੀ ਹੋਰਾਂ ਨੂੰ ਗ੍ਰੀਨ ਪੰਜਾਬ ਐਵਾਰਡ ਤੋਂ ਸਨਮਾਨ ਰਹੇ। ਇਸੇ ਤਰ੍ਹਾਂ ਕਾਸ਼ਿਫ ਹੁਸੈਨ ਸਿੰਧੂ ਇਹਨਾਂ ਨੇ ਖੋਜ ਨਾਲ, ਆਪਣੀ ਖੋਜ ਨਾਲ ਪਰਖ ਦਾ, ਰਿਸਰਚ ਦਾ ਕੰਮ ਕੀਤਾ ਔਰ ਪੰਜਾਬ ਤੇ ਪੰਜਾਬੀ ਦਾ ਮੁਕੱਦਮਾ ਪੂਰੀ ਦੁਨੀਆ ਦੇ ਅੱਗੇ ਰੱਖਿਆ ਔਰ ਬਹੁਤ ਵਧੀਆ ਇਹਨਾਂ ਦੀ ਰਿਸਰਚ ਹੈ। ਇਹਨਾਂ ਦੀ ਰਿਸਰਚ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਪੰਜਾਬੀ ਦਾ ਮੁਕੱਦਮਾ ਜਿੰਨੇ ਸੋਹਣੇ ਤਰੀਕੇ ਨਾਲ ਕਾਸ਼ਿਫ ਹੁਸੈਨ ਸੰਧੂ ਹੋਰੀ ਲੜ ਰਹੇ ਨੇ, ਉਹ ਵਿਰਲੇ ਇਹਨਾਂ ਦਾ ਕੰਮ ਜਿਹੜਾ ਨਾ ਉਹ ਆਪਣੀ ਮਿਸਾਲ ਆਪ ਹੈ। ਸੋ ਪੰਜਾਬੀ ਕਾਨਫਰੰਸ, ਪੰਜਾਬੀ ਪ੍ਰਚਾਰ, ਇਹਨਾਂ ਦੀ ਇਸ ਉਚੇਚੇ ਆਰ ਉੱਤੇ, ਇਸ ਖੋਜ ਪਰਖ ਉੱਤੇ ਪੰਜਾਬ ਰਿਸਰਚ ਐਵਾਰਡ ਤੋਂ ਅਸੀਂ ਇਹਨਾਂ ਨੂੰ ਸਨਮਾਨ ਰਹੇ ਹਾਂ। ਅਮਰ ਹਯਾਤ ਭੰਡਾਰਾ ਜੀ ਹੋਰਾਂ ਨੂੰ ਪੰਜਾਬ ਕਿਸਾਨੀ ਐਵਾਰਡ ਤੋਂ ਅਸੀਂ ਸਨਮਾਨਿਆ ਜਾ ਰਿਹਾ ਹੈ। ਅਮਰ ਹਯਾਤ ਭੰਡਾਰਾ ਹੋਰਾਂ ਇੱਕ ਡਿਜੀਟਲ ਡੇਰਾ ਬਣਾਇਆ ਹੈ ਔਰ ਉਹਦੇ ਵਿੱਚ ਬਹੁਤ ਸਾਰੇ ਮਾਡਰਨ ਕਨਸੈਪਟਸ ਲੈ ਕੇ ਆਏ ਨੇ ਔਰ ਦੁਨੀਆ ਭਰ ਦੇ ਵਿੱਚ ਉਹਨਾਂ ਕਨਸੈਪਟਸ ਨੂੰ, ਨਵੇਂ ਤਸਵਰਾਂ ਨੂੰ ਕਿਸਾਨੀ ਦੇ ਹਵਾਲੇ ਨਾਲ ਪੂਰੀ ਦੁਨੀਆ 'ਚ ਇਹਨਾਂ ਨੂੰ ਬੁਲਾਇਆ ਜਾਂਦਾ ਹੈ। ਸੋ ਇਹਨਾਂ ਦੀ ਇੱਕ ਲੰਬੀ ਚੌੜੀ ਸੇਵਾ ਹੈ। ਇਹ ਕਿਸਾਨੀ ਨੂੰ ਡਿਜੀਟਲ ਵਰਲਡ ਦੇ ਨਾਲ ਜੋੜ ਕੇ, ਉਸ ਨੂੰ ਨਵੀਂ ਦੁਨੀਆ ਦੇ ਨਾਲ ਜੋੜ ਕੇ ਤੇ ਇਹ ਅੱਗੇ ਵਧਾ ਰਹੇ ਨੇ ਪੂਰੀ ਦੁਨੀਆ 'ਤੇ। ਇਹਨਾਂ ਦਾ ਨਾਮ ਹੈ ਅਮਰ ਹਯਾਤ ਭੰਡਾਰਾ ਜੀ ਹੋਰਾਂ ਨੂੰ ਅਸੀਂ ਪੰਜਾਬ ਕਿਸਾਨੀ ਐਵਾਰਡ ਤੋਂ ਸਨਮਾਨ ਰਹੇ। ਤੇ ਸਗੀਰ ਤਬਸਮ ਆ ਗਏ ਨੇ। ਸਗੀਰ ਤਬਸਮ ਦਾ ਇੱਕ ਗੀਤ ਹੈ, ਉਰਦੂ ਬੋਲਣ ਵਾਲੀ ਹੈ ਕੁੜੀਏ, ਇੱਕ ਬੜੀ ਕਵਿਤਾ ਹੈ। ਉਹਨੇ ਚੜ੍ਹਦੇ ਲਹਿੰਦੇ ਪੰਜਾਬ ਦੇ ਵਿੱਚ ਉਹਨਾਂ ਦੀ ਕਵਿਤਾ ਦੀਆਂ ਕਿਤਾਬਾਂ ਛਪੀਆਂ ਨੇ। ਜੇ ਤੇ ਹੈਗੇ ਨੇ ਤੇ ਠੀਕ ਹੈ, ਨਹੀਂ ਤੇ ਮੈਂ ਤੇ ਹੈ ਹੀ ਹਾਂ ਇੱਥੇ। ਸਗੀਰ ਤਬਸਮ ਸਾਹਿਬ ਜੇ ਅਗਰ ਆਏ ਨੇ ਤੇ ਆਵਾਜ਼ ਹੀ ਦੇ ਦੇਣ, ਐਵਾਰਡ ਤੁਹਾਨੂੰ ਦੇ ਦਿਆਂਗਾ ਆਵਾਜ਼ ਉੱਤੇ ਹੀ। ਅੱਛਾ, ਡਾਕਟਰ ਸ਼ਬਨਮ ਇਸਹਾਕ ਜੀ, ਇਹ ਪੰਜਾਬੀ ਸੂਫੀ ਕਾਫੀ ਦੀ ਰੀਤ ਉੱਤੇ ਇਹਨਾਂ ਦਾ ਕੰਮ ਹੈ, ਰਿਸਰਚ ਦਾ ਕੰਮ ਹੈ ਔਰ ਇਹਦੇ ਨਾਲ ਇਹਨਾਂ ਦੀ ਪੰਜਾਬੀ ਸੇਵਾ ਜਿਹੜੀ ਹੈ ਉਹ ਵੀ ਬਹੁਤ ਵੱਧ ਹੈ। ਡਾਕਟਰ ਸ਼ਬਨਮ ਇਸਹਾਕ ਗਵਰਨਮੈਂਟ ਕਾਲਜ ਯੂਨੀਵਰਸਿਟੀ ਦੇ ਵਿੱਚ ਪੰਜਾਬੀ ਦੀ ਪ੍ਰੋਫੈਸਰ ਨੇ, ਪੜ੍ਹਾਉਂਦੇ ਨੇ। ਪੰਜਾਬੀ ਖੋਜ ਪਰਖ ਨਾਲ ਵੀ ਇਹਨਾਂ ਦਾ ਤਾਲੁਕ ਹੈ ਔਰ ਪੰਜਾਬ ਦੀਆਂ ਸਵਾਣੀਆਂ ਵੱਲੋਂ ਇਹਨਾਂ ਨੂੰ ਪੰਜਾਬੀ ਸਵਾਣੀਆਂ ਵੱਲੋਂ ਇੱਕ ਪੰਜਾਬੀ ਸੇਵਕ ਦਾ ਐਵਾਰਡ ਜਾ ਰਿਹਾ ਹੈ। ਡਾਕਟਰ ਸ਼ਬਨਮ ਇਸਹਾਕ ਅਗਰ ਮੇਰੀ ਆਵਾਜ਼ ਸੁਣ ਰਹੇ ਨੇ ਤੇ ਉਹ ਫਿਰ ਆ ਜਾਣ, ਆਪਣਾ ਐਵਾਰਡ ਵਸੂਲ ਕਰ ਲੈਣ, ਨਹੀਂ ਤੇ ਉਹਨਾਂ ਦਾ ਅਵਾਰਡ ਅਸੀਂ ਮਹਿਫੂਜ਼ ਕਰ ਲੈਂਦੇ ਹਾਂ। ਅੱਛਾ, ਅਗਰ ਯਾਰ ਕੋਈ ਜੀ ਕਹਿ ਰਿਹਾ ਨਾ ਕਿ ਅੱਛਾ ਇਹਨਾਂ ਨੂੰ ਦੱਸ ਦਿਓ ਮੇਰਾ ਐਵਾਰਡ ਹੈ, ਸ਼ਾਇਦ ਫਿਰ ਹੀ ਪਰੇ ਹੋ ਜਾਣ, ਠੀਕ ਹੈ। ਨਹੀਂ ਤੇ ਇਹਨਾਂ ਨੂੰ ਲੱਗਦਾ ਕਿ ਨਹੀਂ ਅਸੀਂ ਤੇਰੇ ਤੋਂ ਪਹਿਲਾਂ ਲੈਣ ਆਏ ਹਾਂ। ਹਾਂ, ਅੱਛਾ, ਵੈਸੇ ਲੈ ਅੱਛਾ, ਅਸੀਂ ਸਾਈਂ ਜ਼ਹੂਰ ਹੋਰਾਂ ਨੂੰ ਪੰਜਾਬੀ ਸੂਫੀ ਗਾਇਕੀ ਦਾ ਐਵਾਰਡ, ਅਸੀਂ ਅਗਰ ਉਹਨਾਂ ਦਾ ਕੋਈ ਸਾਹਿਬਜ਼ਾਦਾ ਹੈ ਵੇ ਤੇ ਅਸੀਂ ਉਹਨਾਂ ਨੂੰ ਉਹ ਪੇਸ਼ ਕਰ ਦਿਆਂਗੇ। ਪੰਜਾਬੀ ਸੂਫੀ ਗਾਇਕੀ, ਸੂਫੀ ਸਿੰਗਿੰਗ ਦਾ ਐਵਾਰਡ ਮੇਰਾ ਖਿਆਲ ਹੈ ਸਖਾਵਤ ਨਾਜ਼ ਜੀ ਹੋਰੀ ਉਹ ਸਾਈਂ ਜ਼ਹੂਰ ਹੋਰਾਂ ਦਾ ਐਵਾਰਡ ਉਹ ਵਸੂਲ ਕਰ ਲੈਣ ਤੇ ਅਸੀਂ ਫਿਰ ਉਹਨਾਂ ਦੇ ਹਵਾਲੇ ਤੁਹਾਡੇ ਕੋਲ ਲੈ ਕੇ ਕਰ ਦਿਆਂਗੇ। ਸਗੀਰ ਤਬਸਮ ਜੀ ਆ ਗਏ, ਸਗੀਰ ਤਬਸਮ। ਹਾਂ, ਪਹਿਲੇ ਸਗੀਰ ਤਬਸਮ ਹੋਰਾਂ ਨੂੰ ਜੋ ਬਹਾਵਲ ਨਗਰ ਜ਼ਿਲ੍ਹਾ ਅੱਜ ਤੋਂ 200-300 ਮੀਲ ਦੂਰ ਨੇ, ਪੰਜਾਬੀ ਸ਼ਾਇਰੀ ਦਾ ਐਵਾਰਡ ਉਹਨਾਂ ਦੇ ਨਾਮੇ ਲੱਗਿਆ ਇਸ ਸਾਲ ਦਾ ਪੰਜਾਬੀ ਕਾਨਫਰੰਸ ਵੱਲੋਂ। ਉਰਦੂ ਬੋਲਣ ਵਾਲੀ ਇਹ ਕੁੜੀਏ ਤੇ ਇੱਕ ਹੋਰ ਇਸ ਤਰ੍ਹਾਂ ਦੀ ਕਿਤਾਬ ਇਹਨਾਂ ਦੀ ਹੈ। ਅੱਜ ਦੇ ਮੁਸ਼ਾਇਰੇ ਦੇ ਵਿੱਚ ਵੀ ਤੁਸੀਂ ਇਹਨਾਂ ਦਾ ਕਲਾਮ ਸੁਣੋਗੇ। ਸੋ ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਸਗੀਰ ਤਬਸਮ ਨੂੰ ਪੰਜਾਬੀ ਸ਼ਾਇਰੀ ਦਾ ਐਵਾਰਡ ਜਾ ਰਿਹਾ ਹੈ। ਤੇ ਹੁਣ ਅਗਲਾ ਬੜਾ ਹੀ ਸੋਹਣਾ ਐਵਾਰਡ ਹੈ, ਪੰਜਾਬੀ ਹਾਸ ਰਸ, ਪੰਜਾਬੀ ਕਾਮੇਡੀ ਦਾ ਐਵਾਰਡ। ਪਿਛਲੇ ਸਾਲ ਇਹ ਐਵਾਰਡ ਇਹਨਾਂ ਦੇ ਉਸਤਾਦਾਂ ਨੂੰ ਗਿਆ ਸੀ, ਅੱਜ ਇਸ ਵਾਰੀ ਇਹਨਾਂ ਨੂੰ, ਮੇਰੇ ਸ਼ਹਿਰ ਦੇ ਨੇ, ਨਾਮ ਪਸਰੂਰ ਹੈ, ਪਸਰੂਰੀ ਨਹੀਂ ਹੈਗੇ, ਇਹ ਲੈਲਪੁਰੀ ਹੈ, ਗੋਗਾ ਫੈਸਲਾਬਾਦੀ ਹੈ। ਤਾਂ ਗੋਗਾ ਪਸਰੂਰੀ ਜਿਹੜੇ ਨੇ ਲੈਲਪੁਰ ਵਾਲੇ ਉਹਨਾਂ ਨੂੰ ਇਸ ਸਾਲ ਦਾ ਪੰਜਾਬੀ
ਕਾਮੇਡੀਅਨ ਦਾ ਐਵਾਰਡ ਪੰਜਾਬੀ ਕਾਨਫਰੰਸ ਵੱਲੋਂ, ਪੰਜਾਬੀ ਪ੍ਰਚਾਰ ਵੱਲੋਂ, ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ ਪੰਜਾਬੀ ਲੋਕਾਂ ਨੂੰ, ਪੰਜਾਬੀ ਜਗਤ ਨੂੰ ਹਸਾਇਆ, ਉਹਨਾਂ ਦੇ ਮਨਾਂ ਨੂੰ ਮਹਿਕਾਇਆ, ਬਹੁਤ ਮਾਣ ਖੱਟਿਆ। ਪੂਰੀ ਦੁਨੀਆ 'ਚ ਇਹਨਾਂ ਦੀ ਸਲਾਨਾ ਹੁੰਦੀ ਹੈ। ਬਹੁਤ ਮਕਬੂਲ ਪ੍ਰੋਗਰਾਮ ਕਰਦੇ ਨੇ ਅਲਬੇਲਾ ਟੀਵੀ ਦੇ ਉੱਤੇ ਔਰ ਥੀਏਟਰ ਦੇ ਉੱਤੇ ਵੀ, ਔਰ ਪੈਰਲ ਇਲੈਕਟ੍ਰੋਨਿਕ ਮੀਡੀਆ 'ਤੇ ਵੀ ਵੱਡਾ ਨਾਂ ਹੈ। ਉਹ ਗੋਗਿਆ ਇੱਕ ਵਾਰੀ ਜ਼ਰਾ ਹਿਲ ਗਏ। ਤੇ ਇੰਝ ਹੀ ਇੱਕ ਜੀ ਜਿਹੜਾ ਜਿਹਨੂੰ ਸਿਆਣਿਆਂ ਨੇ ਇੰਨਾ ਕੁਝ ਕਹਿ ਦਿੱਤਾ ਹੈ, ਮੈਨੂੰ ਲੱਗਦਾ ਪੂਰੇ ਪੰਜਾਬ ਦਾ ਹਰ ਸਿਆਣਾ ਉਸੇ ਬੰਦੇ ਨੂੰ ਟਕਰਿਆ ਹੈ, ਲੇਕਿਨ ਉਹਨੂੰ ਸਾਰੇ ਪੰਜਾਬੀਆਂ ਨੇ ਇੱਕ ਸਿਆਣਾ ਗੱਲਕਾਰ, ਇੱਕ ਆਰੀ, ਇੱਕ ਵਿਚਾਰ ਵਾਲਾ ਬੰਦਾ ਮੰਨ ਲਿਆ ਔਰ ਉਹਦੀ ਵੀ ਪੂਰੀ ਸੋਸ਼ਲ ਮੀਡੀਆ ਰਾਹੀਂ ਪੂਰੇ ਜੱਗ ਤੇ ਧੁੰਮ ਹੈ। ਉਹਦੀ ਗੱਲ ਬੜੀ ਗਹਿਰੀ ਹੁੰਦੀ ਹੈ ਤੇ ਆਖਰ ਤੇ ਜਿਹੜੀ ਉਹਨਾਂ ਨੇ ਇੱਕ ਮਰੋੜੀ ਪਾਈ ਹੁੰਦੀ ਹੈ, ਉਹਦੇ ਵਿੱਚ ਹਲਕੀ ਜੀ ਹਾਸਰਸੀ ਜੀ, ਜੁਗਤ ਜੀ ਜਾਂ ਲਤੀਫਾ ਜਿਹਾ ਸੁਣਾ ਕੇ ਗੱਲ ਨੂੰ ਮੁਕਾਉਂਦੇ ਨੇ। ਤੁਹਾਨੂੰ ਪਤਾ ਹੈ ਪੰਜਾਬੀ ਸੋਸ਼ਲ ਮੀਡੀਆ ਐਕਟਿਵਿਸਟ ਅੰਜੁਮ ਸਰੋਇਆ ਉਹਨਾਂ ਦਾ ਨਾਂ ਹੈ। ਅੰਜੁਮ ਸਰੋਇਆ ਜੇ ਇੱਥੇ ਕਿਤੇ ਹੋਇਆ ਤੇ ਫਿਰ ਤੇ ਉਹਨੂੰ ਐਵਾਰਡ ਜਾਣਾ ਹੈ, ਨਹੀਂ ਤੇ ਅਸੀਂ ਆਪਣੇ ਕੋਲ ਹੀ ਲੁਕਾਉਣਾ ਹੈ। ਹਾਂ, ਨਾਸਰ ਢਿੱਲੋਂ ਸਾਹਿਬ, ਨਾਸਰ ਢਿੱਲੋਂ ਸਾਹਿਬ, ਤੁਸੀਂ ਉਹਨਾਂ ਦਾ ਐਵਾਰਡ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ, ਤੁਸੀਂ ਢਿੱਲੇ ਮੂੰਹ ਵਸੂਲ ਕਰ ਲਓ, ਦੇਣਾ ਤੇ ਉਹਨਾਂ ਨੂੰ ਹੈ। ਹਾਂ, ਆ ਜਾਓ ਆ ਜਾਓ ਆ ਜਾਓ ਆ ਜਾਓ, ਬਿਸਮਿਲ੍ਲਾ ਬਿਸਮਿਲ੍ਲਾ। ਲਓ ਜੀ, ਅੰਜਮ ਸਰੋਇਆ ਦਾ ਐਵਾਰਡ ਵਸੂਲ ਕਰ ਰਹੇ ਨੇ ਆਪਣਾ। ਇਸੇ ਤਰ੍ਹਾਂ ਅੰਜਮ ਸਰੋਇਆ ਦੇ ਨਾਂ ਦੀਆਂ ਤਾੜੀਆਂ ਜਿਹੜੀਆਂ ਨਾਸਰ ਢਿੱਲੋਂ ਨੂੰ ਸੁਣਨੀਆਂ ਪੈ ਰਹੀਆਂ ਨੇ। ਬੜੀ ਮਿਹਰਬਾਨੀ, ਮੈਂ ਟਿਕ ਮਾਰ ਦਿੱਤੀ ਸੋਹਣਿਆ। ਅੱਛਾ, ਫਰਹਾਦ ਇਕਬਾਲ ਜੀ, ਇਹ ਪੰਜਾਬੀ ਪ੍ਰਚਾਰਕ ਐਵਾਰਡ ਇਹਨਾਂ ਨੂੰ ਜਾਂਦਾ ਹੈ। ਇਹਨਾਂ ਨੇ ਜਿੰਨੀ ਕਾਨਫਰੰਸ ਦੀ ਜਿੰਨਾ ਕੁਝ ਤੁਸੀਂ ਵੇਖ ਰਹੇ ਹੋ, ਜੋ ਫਲੈਕਸਿਸ ਨੇ, ਬੋਰਡ ਨੇ, ਜਿੰਨੇ ਬਰੋਸ਼ਰਸ ਨੇ, ਸੋਸ਼ਲ ਮੀਡੀਆ ਤੇ ਹਰ ਸ਼ੈ ਇਹਨਾਂ ਦੀ ਡਿਜ਼ਾਈਨ ਕੀਤੀ ਹੈ। ਪੰਜਾਬੀ ਦੇ ਸਵਾਲ ਨੂੰ ਬਹੁਤ ਵਧੀਆ ਇਹ ਤਰੀਕੇ ਨਾਲ ਅੱਗੇ ਵਧਾ ਰਹੇ ਨੇ। ਬਹੁਤ ਵਧੀਆ ਸ਼ਾਇਰ ਵੀ ਨੇ। ਅੱਜ ਦੇ ਮੁਸ਼ਾਇਰੇ 'ਚ ਤੁਸੀਂ ਇਹਨਾਂ ਦਾ ਕਲਾਮ ਵੀ ਸੁਣੋਗੇ ਔਰ ਪੰਜਾਬੀ ਦੇ ਸੁਪੁੱਤਰ ਨੇ ਪੰਜਾਬੀ ਪ੍ਰਚਾਰਕ ਐਵਾਰਡ। ਅੱਛਾ, ਐਵਾਰਡ ਇੱਕ ਮਿੰਟ, ਐਵਾਰਡ ਦੀ ਵਸੂਲੀ ਤੋਂ ਬਾਅਦ ਜਨਾਬ ਇੱਕ ਗੋਗਾ ਪਸਰੂਰੀ ਸਾਹਿਬ, ਅੱਛਾ ਨੋ ਦਸਤ, ਇੱਕ ਮਿੰਟ, ਮੈਨੂੰ ਪਤਾ ਹੈ ਅਸੀਂ ਕਰਨੀ ਪੂਰੀ। ਨੋ ਦਸਤਗੀਰ ਭੱਟ ਹੋਰਾਂ ਦਾ ਨਹੀਂ ਹੋਣਾ ਨਾ ਇੱਥੇ, ਅੱਛਾ ਉਹਨਾਂ ਦਾ ਐਵਾਰਡ ਅਸੀਂ ਰੱਖ ਲਿਆ। ਤੇ ਹੁਣ ਫਰਹਾਦ ਇਕਬਾਲ ਸਾਹਿਬ ਦਾ ਵੀ ਹੋ ਗਿਆ। ਗੋਗਾ ਪਸਰੂਰੀ ਦੇ ਦੋ ਬੋਲ ਅਸੀਂ ਸੁਣੀਏ ਜ਼ਰਾ, ਸਾਰੀ ਮੁਹੱਬਤ 'ਚ ਤੁਹਾਡੀਆਂ ਤਾੜੀਆਂ 'ਚ। ਬਹੁਤ ਸ਼ੁਕਰੀਆ ਜੀ, ਜਿੰਨੇ ਵੀ ਆਡੀਅנס ਜਿੰਨੇ ਸਾਨੂੰ ਪਸੰਦ ਕਰਦੇ ਆ, ਚੜ੍ਹਦੇ ਪੰਜਾਬ ਦੇ ਜਾਂ ਲਹਿੰਦੇ ਪੰਜਾਬ ਦੇ। ਮੇਰਾ ਤਾਂ ਸਟਾਰਟ ਹੀ ਆ ਤੇ ਰੱਬ ਦੀ ਮਿਹਰ ਆ ਕਿ ਇੱਥੇ ਤੱਕ ਮੈਨੂੰ ਪਹੁੰਚਾਤਾ। ਲੇਕਿਨ ਇਹਦੇ ਪਿੱਛੇ ਜਿਹੜਾ ਖਾਸ ਕ੍ਰੈਡਿਟ ਜਾਂਦਾ ਵਾ ਉਹ ਮੇਰੇ ਉਸਤਾਦ ਸਲੀਮ ਅਲਬੇਲਾ ਸਾਹਿਬ ਨੇ। ਇੱਕ ਵਾਰੀ ਉਹਨਾਂ ਵਾਸਤੇ ਕਲੈਪ ਕਰ ਦੇਵੋ। ਇਹ ਮੈਨੂੰ ਜਿਹੜਾ ਅਵਾਰਡ ਮਿਲਿਆ ਇਹ ਸਮਝੋ ਕਿ ਸਲੀਮ ਅਲਬੇਲਾ ਸਾਹਿਬ ਨੂੰ ਹੀ ਮਿਲਿਆ ਵਾ। ਮੈਂ ਉਸਤਾਦ ਜੀ ਇਹ ਬਾਹਰ ਮੇਨ ਸੜਕ ਤੇ ਬਾਹਰ ਦਾ ਸੁਣਨ ਵਾਲਿਓ, ਹੋ ਸਕਦਾ ਸਾਡਾ ਅੱਧਾ ਰਸ਼ ਘਟ ਜਾਏ। ਬਾਹਰ ਸਿਕਿਉਰਿਟੀ ਵਾਲੇ, ਪੁਲਿਸ ਵਾਲੇ ਵੀ ਇਹ ਕਹਿ ਰਹੇ ਨੇ ਔਰ ਇੱਥੇ ਦੇ ਅਦਾਰੇ ਵਾਲੇ ਵੀ ਕਹਿ ਰਹੇ ਨੇ, ਜਿਨ੍ਹਾਂ ਦੀਆਂ ਮੋਟਰਸਾਈਕਲਾਂ ਬਾਹਰ ਮੇਨ ਫਿਰੋਜ਼ਪੁਰ ਰੋਡ ਦੇ ਉੱਤੇ ਗੇਟ ਦੇ ਨਾਲ ਲੱਗੀਆਂ ਨੇ, ਉਹ ਰਹਿਣੀਆਂ ਨਹੀਂ ਜੇ ਤੁਸੀਂ ਇੱਥੇ ਰਹੇ ਤਾਂ। ਤੁਹਾਨੂੰ ਦੱਸ ਦਈਏ, ਪੁੱਜ ਲਓ ਫਿਰ ਨਾ ਕਿਉਂ ਦੱਸਿਆ ਨਹੀਂ। ਆ ਜਾ ਚੌਧਰੀ, ਬੰਦੇ ਹੋਰ ਵੀ ਨੇ। ਸਮੇਂ ਤੇ ਮੈਂ ਗਿਆ ਹਾਂ। ਹੁਣ ਇੱਕ ਐਸੀ ਸ਼ਖਸੀਅਤ ਦੇ ਨਾਂ ਅਸੀਂ ਅਵਾਰਡ ਕਰ ਰਹੇ ਹਾਂ ਪੰਜਾਬੀ ਸੇਵਾ ਦਾ, ਜਿਨ੍ਹਾਂ ਨੂੰ ਤੁਸੀਂ ਪਿਛਲੇ 3 ਦਿਨ ਤੋਂ ਇੱਥੇ ਵੇਖ ਹੀ ਰਹੇ ਹੋ। ਲੇਕਿਨ ਮੈਂ ਜਦੋਂ ਦਾ ਪੰਜਾਬੀ ਲਹਿਰ ਦੇ ਨਾਲ ਜੁੜਾ ਹਾਂ, ਮੈਂ ਉਹਨਾਂ ਨੂੰ ਹੀ ਦੇਖ ਰਿਹਾ ਹਾਂ। ਜਿਤਨੇ ਇੱਥੇ ਪੰਜਾਬੀ ਦੀ ਆਰਗੇਨਾਈਜੇਸ਼ਨਾਂ ਕੰਮ ਕਰਦੀਆਂ ਹਨ, ਪੰਜਾਬੀ ਦੀਆਂ ਸੱਥਾਂ ਕੰਮ ਕਰਦੀਆਂ ਹਨ, ਸਭ ਦੇ ਇਹ ਸਾਂਝੇ ਮਿੱਤਰ ਹਨ। ਔਰ ਜਿੱਥੇ ਪੰਜਾਬੀ ਦੀ ਆਵਾਜ਼ ਹੈ ਉੱਥੇ ਸਭ ਤੋਂ ਪਹਿਲੇ ਝੰਡਾ ਚੁੱਕ ਕੇ ਖੜੇ ਹੋਣਗੇ। 3 ਦਿਨ ਦਾ ਪ੍ਰੋਗਰਾਮ ਤੁਸੀਂ ਇਹਨਾਂ ਨੂੰ ਲੈ ਕੇ ਚੱਲਿਆ ਹੋਵੇ, ਯਕੀਨ ਜਾਣੋ ਕਿ ਕਿਸੇ ਵੀ ਬੰਦੇ ਨੂੰ, ਵੱਡੇ ਨਾਮੀ ਸ਼ਖਸੀਅਤ ਨੂੰ 2 ਘੰਟੇ ਦਾ ਪ੍ਰੋਗਰਾਮ ਦੇ ਦਿਓ ਤਾਂ ਉਹ ਕਹੇਗਾ ਹੁਣ ਮੇਰੀ ਜਾਨ ਛੁਡਾਓ। ਲੇਕਿਨ ਅਗਰ ਇਹਨਾਂ ਨੂੰ ਇਹੀ ਪ੍ਰੋਗਰਾਮ 3 ਦਿਨ ਦੀ ਬਜਾਏ 6 ਦਿਨ ਦਾ ਵੀ ਕਰਕੇ ਦੇ ਦਿੱਤਾ ਜਾਵੇ ਤੇ ਇਹ ਉਸ ਨੂੰ ਹੋਰ ਅੱਗੇ 12 ਦਿਨ ਦਾ ਵੀ ਤੱਕ ਵੀ ਲੈ ਜਾਣਗੇ। ਸੋ ਹਮੇਸ਼ਾ ਪੰਜਾਬੀਅਤ ਦੀ ਗੱਲ ਨਾ ਸਿਰਫ ਕੀਤੀ, ਪ੍ਰੈਕਟੀਕਲੀ ਕੰਮ ਕੀਤਾ ਪਿਛਲੀਆਂ 3-4 ਦਹਾਈਆਂ ਤੋਂ।
35 ਕੁ ਸਾਲਾਂ ਦੇ ਨਾਕਾਮ ਹੈ। ਤੇ ਮੈਂ ਅਕਸਰ ਪੁੱਛਦਾ ਉਹਨਾਂ ਕਿ ਯਾਰ ਫਿਰ ਤੇਰੀ ਉਮਰ ਕਿੰਨੀ ਸੀ ਜਦੋਂ ਤੂੰ ਕੰਮ ਕਰਨ ਲੱਗ ਗਿਆ? ਕਹਿੰਦਾ 7ਵੀਂ ਸੀ ਜਦੋਂ ਮੈਂ ਪਹਿਲੀ ਨਜ਼ਮ ਲਿਖ ਲਈ ਸੀ ਪੰਜਾਬੀ ਦੀ। ਸੋ ਉਦੋਂ ਤੂੰ ਬੜੇ ਖਲੂਸ ਦੇ ਨਾਲ, ਬੜੇ ਰਚਾਓ ਦੇ ਨਾਲ ਜਿਹੜੇ ਜੀ ਪੰਜਾਬੀ ਲਹਿਰ ਦੇ ਨਾਲ ਜੁੜੇ ਨੇ, ਜਿਨ੍ਹਾਂ ਤੇ ਸਾਨੂੰ ਫਖਰ ਹੈ, ਉਹ ਹੈ ਅਫਜ਼ਲ ਸਾਹਿਰ ਜੀ। ਔਰ ਬੜਾ ਮਾਣ ਲੈ ਰਹੇ ਹਾਂ ਇਸ ਵਾਰ ਪੰਜਾਬੀ ਅਵਾਰਡ ਉਹਨਾਂ ਦੇ ਨਾਂ ਕਰਕੇ। ਪੇਸ਼ ਕਰਨਾ ਸਾਡੀ ਮਾਣਯੋਗ, ਸਾਡੀ ਉਚੇਚੀ ਪ੍ਰਾਹੁਣੀ ਵੀ, ਸਾਡੀ ਮਹਾਨ ਇੱਕ ਕਲਾਕਾਰ ਵੀ ਗੁਰਪ੍ਰੀਤ ਕੌਰ ਭੰਗੂ ਜੀ, ਔਰ ਸਾਡੀ ਬਹੁਤ ਵਧੀਆ ਸ਼ਾਇਰਾ, ਲੇਖਕ ਔਰ ਪੇਂਟਰ, ਆਰਟਿਸਟ ਬੀਆ ਜੀ। ਅਸੀਂ ਉਹਨਾਂ ਨੂੰ ਖੁਰਸ਼ੀਦ, ਨਗਮਾਨਾ ਖੁਰਸ਼ੀਦ, ਹਾਂ, ਉਹ ਜਿਹੜਾ ਨਿਜ਼ਾਮਦੀਨ ਦੀਆਂ ਗੱਲਾਂ ਤੁਸੀਂ ਸੁਣਦੇ ਹੋਵੋਗੇ, ਨਿਜ਼ਾਮਦੀਨ ਦੀ ਨੂੰਹ ਜਿਹੜੀ ਹੈ ਉਹ ਬੈਠੀ ਹੈ ਗਜ਼ਾਲਾ। ਗਜ਼ਾਲਾ ਜੀ ਅਖਤਰ ਸਾਹਿਬ ਪ੍ਰਿੰਟ ਮੀਡੀਆ ਦੇ ਉੱਤੇ ਇਹਨਾਂ ਨੇ ਲੰਮੀ ਸੇਵਾ ਦਿੱਤੀ, ਅਸੀਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ। ਗੁਰਪ੍ਰੀਤ ਭੰਗੂ ਜੀ, ਇਹ ਜਨਾਬ ਅਵਾਰਡ ਡਾਕਟਰ ਸ਼ਬਨਮ ਇਸਹਾਕ ਨੂੰ ਪੰਜਾਬੀ ਸੇਵਾ ਦਾ ਸਵਾਣੀਆਂ ਵੱਲੋਂ, ਸਵਾਣੀਆਂ ਦਾ ਅਵਾਰਡ ਹੈ। ਡਾਕਟਰ ਸ਼ਬਨਮ ਇਸਹਾਕ ਪੰਜਾਬੀ ਦੀ ਰਿਸਰਚਰ ਹੈ ਔਰ ਖੋਜਕਾਰ ਹੈ, ਪੰਜਾਬੀ ਕਾਫੀ ਦੀ ਮੇਰਾ ਦਿਲ ਇਹ ਕਹੇ ਕਿ ਸਾਡਾ, ਕਿਉਂਕਿ ਜਿਨ੍ਹਾਂ ਦੇ ਗੱਲ ਦਾ ਮੈਨੇ ਨੇ, ਮਤਲਬ ਨੇ, ਰੋਣੀ ਸਾਹਿਬ ਤੇ ਮਲਕੀਤ ਸਾਹਿਬ ਤੇ ਰੋਣੀ ਸਾਹਿਬ, ਮੇਰਾ ਮਨ ਹੈ ਕਿ ਕਰਮਜੀਤ ਅਨਮੋਲ ਜੀ ਸਾਡੇ ਸਾਰੇ ਲਾਹੌਰੀਆਂ ਨਾਲ ਪਿਆਰ ਦੇ ਦੋ ਬੋਲ ਸਾਂਝੇ ਕਰਨ, ਆਜ ਆਪਣੀ ਗੱਲ ਕਰਨ ਸਾਰੀ ਮੁਹੱਬਤ ਨਾਲ। ਸਾਡੇ ਮਾਣਯੋਗ ਉਚੇਚੇ ਪ੍ਰਾਹੁਣੇ, ਮਹਾਨ ਕਲਾਕਾਰ, ਪੰਜਾਬੀ ਜਗਤ ਵਿੱਚ ਕਲਾ ਦੀ ਦੁਨੀਆ 'ਚ, ਸਿਨੇਮੇ ਦੀ ਦੁਨੀਆ 'ਚ
ਮਤਲਬ ਹਰ ਦੂਜੀ ਤੀਜੀ ਫਿਲਮ ਦੇ ਵਿੱਚ ਅਸੀਂ ਇਹਨਾਂ ਦਾ ਚਿਹਰਾ ਵੇਖਨੇ, ਇਹਨਾਂ ਦਾ ਰੰਗ, ਇਹਨਾਂ ਦਾ ਕੰਮ, ਤੇ ਸੋਸ਼ਲ ਮੀਡੀਆ ਤੇ ਇਹਨਾਂ ਦੇ ਗੀਤ ਸੁਣਨੇ ਆ। ਤੇ ਬਹੁਤ ਵਧੀਆ ਉੱਗੇ ਕਲਾਕਾਰ ਸਾਡੇ ਪਿਆਰੇ ਕਰਮਜੀਤ ਅਨਮੋਲ ਜੀ ਆਪਣੇ ਵਿਚਾਰ ਸਾਂਝੇ ਕਰਨ। ਬਿਸਮਿਲ੍ਲਾ ਜੀ। ਮਿਹਰਬਾਨੀ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ, ਸਲਾਮ, ਨਮਸਤੇ। ਬੜਾ ਜਿਵੇਂ ਅਸੀਂ ਸਾਰੇ ਜਿੰਨੇ ਵੀ ਚੜ੍ਹਦੇ ਪੰਜਾਬ ਤੋਂ ਆਏ ਹਾਂ, ਸਾਰੇ ਇਹ ਗੱਲ ਜ਼ਰੂਰ ਕਹਿੰਦੇ ਆ ਕਿ ਅਸੀਂ ਦੁਨੀਆ ਘੁੰਮ ਲਈ, ਵੀ ਜਿੰਨਾ ਚਾਹ ਲਹਿੰਦੇ ਪੰਜਾਬ ਵਿੱਚ ਆਉਣ ਦਾ ਸਾਨੂੰ ਸੀਗਾ, ਉਹਨਾਂ ਕਿਤੇ ਹੋਰ ਜਾਣ ਦਾ ਚਾਹ ਨਹੀਂ ਸੀ। ਹਾਂਜੀ ਲਾਹੌਰ ਜੀ ਆਇਆ, ਹਾਂਜੀ ਬਿਲਕੁਲ ਜੀ, ਮਿਹਰਬਾਨੀ, ਲਵ ਯੂ। ਔਰ ਜਦੋਂ ਇਸ ਧਰਤੀ ਤੇ ਪੈਰ ਰੱਖਿਆ ਤੇ ਸਾਨੂੰ ਮਹਿਸੂਸ ਹੀ ਨਹੀਂ ਹੋਇਆ ਅਸੀਂ ਕਿਸੇ ਬਗਾਨੇ ਮੁਲਕ ਦੇ ਵਿੱਚ ਆਏ ਹਾਂ। ਇਧਰੋਂ ਸਾਡੇ ਟੈਚੀ ਫੜਾਏ, ਇਧਰੋਂ ਸਾਂਭ ਲਏ, ਉਧਰੋਂ ਫੋਟੋਆਂ ਤੋਂ ਹਟੇ ਤੇ ਇਧਰੋਂ ਫੋਟੋਆਂ ਖਿੱਚਣੀਆਂ ਸ਼ੁਰੂ ਹੋ ਗਈਆਂ। ਸੋ ਇੰਨਾ ਮੁਹੱਬਤ, ਇੰਨਾ ਪਿਆਰ, ਇੰਨੀ ਮੁਹੱਬਤ ਮਿਲੀ ਕਿ ਅਸੀਂ ਸੱਚਮੁੱਚ ਝੋਲੀਆਂ ਨਹੀਂ ਬਲਕਿ ਪਿਆਰ ਦੀਆਂ ਪੰਡਾਂ ਭਰ ਕੇ ਲਿਜਾ ਰਹੇ ਹਾਂ ਇੱਥੋਂ, ਜਿਹੜੀਆਂ ਹਮੇਸ਼ਾ ਸਾਡੇ ਦਿਲ ਦੇ ਵਿੱਚ ਰਹਿਣਗੀਆਂ। ਇਹ ਪਿਆਰ ਦੀਆਂ ਪੰਡਾਂ ਅਸੀਂ ਤੁਹਾਨੂੰ ਵਿਆਜ ਦੇ ਸਮੇਤ ਵਾਪਸ ਕਰਾਂਗੇ। ਸੋ ਜਿੰਨਾ ਪਿਆਰ ਤੁਸੀਂ ਦਿੱਤਾ ਉਸ ਤੋਂ 10 ਗੁਣਾ ਵੱਧ ਪਿਆਰ ਤੁਹਾਨੂੰ ਮੋੜਾਂਗੇ। ਔਰ ਇਦਾਂ ਹੀ ਸਾਡੀਆਂ ਸਾਂਝਾਂ ਬਰਕਰਾਰ ਰਹਿਣ, ਸਾਡਾ ਇਦਾਂ ਹੀ ਮੋਹ ਬਣਿਆ ਰਹੇ ਦੋਵਾਂ ਮੁਲਕਾਂ ਦਾ। ਸੋ ਮੈਂ ਕਿਉਂਕਿ ਪੰਜਾਬੀ ਦੇ ਲਈ ਆਇਆ, ਮੈਂ ਪੰਜਾਬੀ ਦਾ ਬਹੁਤ ਮੁਰੀਦ ਹਾਂ। ਪੰਜਾਬੀ ਮੇਰੀ ਮਾਂ ਬੋਲੀ ਹੈ। ਪੰਜਾਬੀ ਸਾਡੇ ਵਿੱਚ ਕੁੱਟ ਕੁੱਟ ਕੇ ਭਰੀ ਹੋਈ ਹੈ। ਸਾਡੀ ਮਾਂ ਨੇ ਸਾਨੂੰ ਬਹੁਤ ਕੁੱਟਿਆ ਪੰਜਾਬੀ ਬੋਲ ਬੋਲ ਕੇ। ਸੋ ਸੱਚੀ ਪੰਜਾਬੀ ਦਾ ਕੋਈ ਗਲਤ ਸ਼ਬਦ, ਕੋਈ ਗਲਤ ਪ੍ਰੋਨਾਂਸ ਕਰ ਰਿਹਾ ਹੋਵੇ ਤੇ ਮੇਰੇ ਕੰਨਾਂ ਵਿੱਚ ਦੀ ਲੰਘ ਨਹੀਂ ਸਕਦਾ ਉਹ। ਇਹ ਮੇਰੇ ਨਾਲ ਦੇ ਕੁਲੀਗ ਹੈ, ਜਿਹੜੇ ਸਾਰਿਆਂ ਨੂੰ ਪਤਾ ਹੈ ਕਿ ਮੈਂ ਪੰਜਾਬੀ ਨੂੰ ਇੰਨਾ ਪਿਆਰ ਕਰਦਾ। ਤੁਸੀਂ ਸਾਰੇ ਪੰਜਾਬੀ ਨੂੰ ਇੰਨਾ ਪਿਆਰ ਕਰ, ਪਰਮਾਤਮਾ ਕਾ ਦੁਆ ਹੈ ਉਹ ਪੰਜਾਬੀ ਬੋਲੇ। ਸਾਡਾ ਇਹ ਖੁਆਬ ਹੈ, ਸਾਡਾ ਸੁਪਨਾ ਹੈ। ਸੋ ਮੇਰਾ ਛੋਟਾ ਵੀਰ ਹੈ, ਪੰਜਾਬ ਦਾ ਬਹੁਤ ਹੀ ਕਮਾਲ ਦਾ ਸ਼ਾਇਰ ਹੈ, ਕੁਲਦੀਪ ਕੰਡਿਆਰਾ। ਉਹਨੇ ਸਪੈਸ਼ਲ ਮੈਨੂੰ ਕਿਹਾ ਕਿ ਇਹ ਗੀਤ ਜ਼ਰੂਰ ਉੱਥੇ ਗਾਉਣਾ, ਤੇ ਮੇਰੀ ਵੀ ਦਿਲੀ ਤਮੰਨਾ ਸੀ ਕਿ ਮੈਂ ਇਹ ਗੀਤ ਥੋੜਾ ਜਿਹਾ ਤੁਹਾਡੇ ਰੂਬਰੂ ਕਰਾਂ। ਆਪਣੀ ਮਾਂ ਬੋਲੀ ਜਿਹੜੇ ਚਾਵਾਂ ਨਾਲ ਲਿਖਦੇ, ਊੜਾ ਆੜਾ ਈੜੀ ਸੱਸਾ ਪਾਉਣ ਜਿਹੜੇ ਸਿੱਖਦੇ, ਉਹਨਾਂ ਸਾਰੇ ਕਲੀਆਂ ਤੇ, ਉਹਨਾਂ ਸਾਰੇ ਕਲੀਆਂ ਤੇ ਫੁੱਲਾਂ ਨੂੰ ਸਲਾਮ ਏ। ਉਹ ਬੋਲਦੇ ਪੰਜਾਬੀ ਜਿਹੜੇ ਬੁੱਲਾਂ ਨੂੰ ਸਲਾਮ ਏ। ਉਹ ਬੋਲਦੇ ਪੰਜਾਬੀ ਜਿਹੜੇ ਬੁੱਲਾਂ ਨੂੰ ਸਲਾਮ ਏ। ਜਿਨ੍ਹਾਂ ਨੇ ਨਾ ਬੋਲੀ ਨੂੰ ਬਖਸ਼ਿਆ ਅਮੀਰੀਆਂ, ਡੋਲੇ ਜੋ ਕਦੇ ਨਾ ਹੱਸ ਕੱਟੀਆਂ ਫਕੀਰੀਆਂ। ਸ਼ਹਿਰਾਂ ਫਨਕਾਰਾਂ ਦੀਆਂ, ਸ਼ਹਿਰਾਂ ਫਨਕਾਰਾਂ ਦੀਆਂ ਕੁਲਾਂ ਨੂੰ ਸਲਾਮ ਏ। ਉਹ ਬੋਲਦੇ ਪੰਜਾਬੀ ਜਿਹੜੇ ਬੁੱਲਾਂ ਨੂੰ ਸਲਾਮ ਏ। ਉਹ ਬੋਲਦੇ ਪੰਜਾਬੀ ਜਿਹੜੇ ਬੁੱਲਾਂ ਨੂੰ ਸਲਾਮ ਏ। ਬੁੱਲੇ ਦੀਆਂ ਕਾਫੀਆਂ ਨੂੰ ਗਾਉਣ ਜਿਹੜੇ ਸ਼ੌਕ ਨਾ, ਵਾਰਿਸ ਦੀ ਹੀਰ ਨੂੰ ਸੁਣਾਉਣ ਜਿਹੜੇ ਸ਼ੌਕ ਨਾ। ਉਹ ਵਾਰਿਸ ਦੀ ਹੀਰ ਨੂੰ ਸੁਣਾਉਣ ਜਿਹੜੇ ਸ਼ੌਕ ਨਾ। ਸਾਰੇ ਸੂਫੀ ਗਾਇਕਾਂ ਦੇ, ਸਾਰੇ ਸੂਫੀ ਗਾਇਕਾਂ ਦੇ ਅਸੂਲਾਂ ਨੂੰ ਸਲਾਮ ਏ। ਉਹ ਬੋਲਦੇ ਪੰਜਾਬੀ ਜਿਹੜੇ ਬੁੱਲਾਂ ਨੂੰ ਸਲਾਮ ਏ। ਉਹ ਬੋਲਦੇ ਪੰਜਾਬੀ ਜਿਹੜੇ ਬੁੱਲਾਂ ਨੂੰ ਸਲਾਮ ਏ।
अखाण ते मुहावरे जो बोली च वरत दे ओयो पुत जाप दे ओए पंजाब दी तरत दे ओयो पुत जाप दे पंजाब दी तरत दे खुशबू खड़ाउंदे ओ खुशबू खड़ाउंदे ओना गुलां नूं सलाम ओ बोलदे पंजाबी जेड़े बुल्लां नूं सलाम ओ बोलदे पंजाबी जेड़े बुल्लां नूं सलाम जग ते पंजाबी लई दुआवां जेड़े मंगदे कंडियार मिठी बोली लई ने छावां जेड़े मंगदे ओ कंडियार मिठी बोली लई ने छावां जेड़े मंगदे भाइयां पुजारियां ते मुल्लां नूं सलाम ओ बोलदे पंजाबी जेड़े बुल्लां नूं सलाम ओ बोलदे पंजाबी जेड़े बुल्लां नूं सलाम। थैंक यू जी, मेहरबानी, थैंक यू सारिਆਂ ਦਾ बहुत बहुत शुक्रिया। वाह जी वाह। इसे धरती की कंपोजिशन साढ़े उस्ताद साईं ज़हूर जी तो प्रभावित होके या मेरे ख्याल मुतासर होके कहते हैं वो गाना मैं गाया, वो भी कुलदीप कंडियारे दे लिखा होया। हाँ सोने सजना सामने आके बैठा रह अखियां दे विच अखियां पाके बैठा रह अखियां दे विच अखियां पाके बैठा रह यारा वे यारा वे यारा वे यारा वे यारा यारा वे यारा यारा वे यारा वे यारा यारा वे यारा हो कंडे तेरे राह दे चुनदी मर जावा जी करदा तेरे बोल मैं सुनदी मर जावा हो कंडे तेरे राह दे चुनदी मर जावा जी करदा तेरे बोल मैं सुनदी मर जावा ओ वंजली बुलियां नाल चुहा के बैठा रह अखियां दे विच अखियां पाके बैठा रह अखियां दे विच अखियां पाके बैठा रह यारा वे यारा वे यारा वे यारा वे यारा यारा वे यारा यारा वे यारा वे यारा यारा वे यारा हो इश्क इबादत साडे लई सच कहंदी है दम दम तेरा ना कंडियारे लैंदी है दम दम तेरा ना कंडियारे लैंदी है हो दुनिया नू अज दिलों भुला के बैठा रह अखियां दे विच अखियां पाके बैठा रह अखियां दे विच अखियां पाके बैठा रह यारा वे यारा वे यारा वे यारा वे यारा यारा वे यारा यारा वे यारा वे यारा यारा वे यारा। थैंक यू जी, थैंक यू सो मच। जिਉਂਦੇ बसते रहो, जिਉਂਦੇ बसते रहो। साडे शखावत नाथ जी साडे नाल बहुत बारी गल हुई, इन्हां दी फोन ते पर मिले अज
ਤੇ ਜਿੰਨੇ ਵੀ ਸਾਡੇ ਬਾਕੀ ਫਨਕਾਰ ਗੋਗਾ ਜੀ ਐਂਡ ਅਲਵੇਲਾ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਤੁਸੀਂ ਆਏ। ਰਜਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਐਡਾ ਵੱਡਾ ਮੇਲਾ ਰਚਿਆ। ਥੈਂਕ ਯੂ, ਮਿਹਰਬਾਨੀ ਜੀ। ਜਿਉਂਦੇ ਵਸਦੇ ਰਹੋ ਸੱਤੇ ਖੈਰਾਂ ਔਰ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ। ਬਹੁਤ ਹੀ ਜਸ ਆ ਗਿਆ ਸੱਚੀ। ਹੁਣੇ ਹੀ ਜਿਨ੍ਹਾਂ ਨੇ ਅਨਮੋਲ ਜੀ ਹੋਰਾਂ ਕੋਲੋਂ ਆਪਣਾ ਪੰਜਾਬੀ ਕਵਿਤਾ ਦਾ ਐਵਾਰਡ ਵਸੂਲਿਆ, ਇਹਨਾਂ ਨੇ ਬਹੁਤ ਦੂਰ ਜਾਣਾ, ਕੋਈ 300 ਮੀਲ ਤੋਂ ਜ਼ਿਆਦਾ, ਤੇ ਇਹ ਮੁਸ਼ਾਇਰੇ ਲਈ ਸ਼ਾਇਦ ਇਹਨਾਂ ਲਈ ਰੁਕਣਾ ਮੁਸ਼ਕਿਲ ਹੋਵੇ। ਅਗਰ ਹੁਣੇ ਹੋ ਜਾਂਦਾ ਜਿਹੜਾ ਕਿ ਟਾਈਮ ਸੀ, ਮੁਸ਼ਾਇਰਾ ਸਾਡਾ ਆਰਫ ਲੋਹਾਰ ਹੋਰਾਂ ਦੀ ਪਰਫਾਰਮੈਂਸ ਤੋਂ ਬਾਅਦ ਹਾਲ ਵਿੱਚ ਅਸੀਂ ਰੱਖਿਆ ਹੈ, ਤੇ ਅਸੀਂ ਚਾਹੁੰਦੇ ਹਾਂ ਕਿ ਇੱਕ ਦੋ ਬੰਦ ਇਹਨਾਂ ਦੀ ਉਰਦੂ ਬੋਲਣ ਵਾਲੀ ਇੱਕ ਕੁੜੀਏ ਦੀ ਨਜ਼ਮ ਤੇ ਸੁਣ ਲਈਏ, ਤੇ ਉਸ ਤੋਂ ਬਾਅਦ ਇਹਨਾਂ ਨੂੰ ਇਜਾਜ਼ਤ ਹੋਏਗੀ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਪੰਜਾਬੀ ਦੇ ਅਜੋਕੀ ਪੰਜਾਬੀ ਸ਼ਾਇਰੀ ਦੇ ਵਿੱਚ ਬੜਾ ਇੱਕ ਮਸ਼ਹੂਰ ਨਾਮ ਸਗੀਰ ਤਬਸਮ, ਉਹਨਾਂ ਨੂੰ ਕਹਿ ਰਹੇ ਹਾਂ ਕਿ ਉਹ ਆਣ ਔਰ ਆਪਣੇ ਦੋ ਬੰਦ ਆਪਣੀ ਮਸ਼ਹੂਰ ਨਜ਼ਮ ਦੇ ਸਾਡੇ ਨਾਲ ਸਾਂਝੇ ਕਰਨ। ਹੋ ਗਈ ਗੱਲ, ਹੋ ਗਈ, ਉਧਰ ਕਰੋ ਨਾ, ਇਹਨਾਂ ਨਾਲ ਨਾ ਕਰੋ। ਅੱਛਾ, जीप है 6216 मेहमाना जाना वाटू साहब कह रहे हैं ऐलान करे जीप बार खलोती 6216 जीप, हाँ जी जीप है जी 6216, वो बाहर खलोती है हरे रंग दी, ਉਹ ਹਰੀ ਹਰੀ ਉਹਤੇ ਪੀਲੀ ਹੋਣ ਡਈ ਹੈ, ਬੰਦੇ ਲਾਲ ਪੀਲੇ ਹੁੰਦੇ ਨੇ। ਉਹ ਜਨਾਬ ਉਹ ਜੀਪ ਉਧਰ ਮੂਵਮੈਂਟ ਹੈ ਔਰ ਕਿਸੇ ਨੇ ਆਪਣੀ ਗੱਡੀ ਕੱਢਣੀ ਹੈ 6216 ਇਹੀ ਹੈ। ਲਓ ਜੀ ਆਓ ਫਿਰ ਅਸੀਂ ਕਵਿਤਾ ਦੇ ਦੋ ਬੋਲ ਸੁਣਨੇ ਆ। ਉਰਦੂ ਬੋਲਣ ਵਾਲੀ ਇਹ ਕੁੜੀਏ ਸਾਨੂੰ ਸੁਣਾਉਣਗੇ ਸਗੀਰ ਤਬਸਮ ਬਹਾਵਲ ਨਗਰ ਤੋਂ। ਤਾੜੀਆਂ ਤਾੜੀਆਂ। बहुत शुक्रिया जी अफजल साहिर साहब। चढ़ते तो लैंदे पासियों जेड़े भी दोस्त बैठे ने, नज़म दे कुछ बंद जिहड़ी इस वेले पूरी दुनिया च तुसी सुन रहे हो। उर्दू बोलन वाली कुड़िए तू की जाने वारिस शाह दी हीर कहानी, बुल्ले शाह दे पैर दे घुंगरू, शाह हुसैन दी सुचल काफ़ी, आदम ज़ात दी पहली माफ़ी। मांगट साहब सिर्फ 1 मिनट चाहिए तुहाडा। उर्दू बोलन वाली कुड़िए तू की जाने वारिस शाह दी हीर कहानी, बुल्ले शाह दे पैर दे घुंगरू, शाह हुसैन दी सुचल काफ़ी, आदम ज़ात दी पहली माफ़ी। ते उर्दू बोलन वाली कुड़िए तू की जाने चलदे खूह दियां वगदियां टिंडां, खेतां विच खलोते बन्ने औस फजर दी बांग डिगरदी। उर्दू बोलन वाली कुड़िए तू की जाने बग्गी अख दा काला सुरमा, संदल बां विच नचदा कंगन, नक दी नथली, सुर विच वजदी प्यार दी वंजली। ते उर्दू बोलन वाली कुड़िए तू की जाने फजरां दे विच रिड़की लस्सी, लस्सी दे विच तरदा मक्खन, शिकर दुपहरी भखदी रोटी, अंब दी फाड़ी विच तंदूर दे भुन्निया बैंगन, गुड़ गुड़ करदा शाम दा हुक्का, वेड़े दे विच गिड़दा नलका, हिजर विछोड़े कतदा चरखा। उर्दू बोलन वाली कुड़िए तू की जाने। ते उर्दू बोलन वाली कुड़िए तू की जाने लुकन मिट्टी, शक्कर भिजी, वांजू वाना, गुच्ची बंटे अंट ते पिल्ला, बांदर किला। तू की जाने लाटू पापे, लीड़ियां उत्ते वजदे थापे, जनता वर्गे बुढ़े मापे। ते उर्दू बोलन वाली कुड़िए तू की जाने कोकला छपाकी जुमे रात आई है, जेड़ा अगड़ पिछड़ वेखे ओदी शामत आई है। चढ़ते पासे जरा इसकी चैक करना कि हर शहर नाल किस तरह मैं उसनू रिसर्च की है कि उर्दू बोलन वाली कुड़िए तू की जाने अमृतसर दियां पापड़ बड़ियां, शहर जलंधर इश्क किताबां, फैल रहा है वांग गुलाबां। तू की जाने शहर बटिंडा, शहर लाहौर दे बुर्ज मनारे, भखदी अख दे सुरख अंगारे, अथरू खारे। तू की जाने शहर पटियाला, करमा वाला, देसी जुत्ती, पैर दा खुस्सा, रंगला नाला। देश पंजाब दे सिर दी पगड़ी अज भी तगड़ी। ते उर्दू बोलन वाली कुड़िए
तू की जाने शहर कसूर दी रंगली जुत्ती पिछे नसदी जंगली कुत्ती जान कसूती झंग दी चूड़ी मस्त परांदा शहर मुल्तान दा कंगन हलवा अमृतसर दे रूप दा जलवा उर्दू बोलन वाली कुड़िए तू की जाने टांगर मेवा बूंदी पारे फाजल के दे तोशे कोट कपूर दा टोडा संदल रुख दा छोडा भैन भरा दा मोढा। सत श्री अकाल। 136 सफ़ियां दी नज़म है, मेरा पेंडा बहुत है। जिंदे रहो, सलामत रहो, बहुत शुक्रिया जी। मेरा एक मन है कि साढ़े बड़े ही जिगर ਜਿਹੜੇ ਪੰਜਾਬੀਆਂ ਨੂੰ ਜਿਸ ਤਰ੍ਹਾਂ ਪੁਲ ਬਣ ਕੇ ਉਹਨਾਂ ਨੇ ਵੀ ਜੋੜਿਆ ਹੈ। ਮੈਂ ਮਾਣਯੋਗ ਸਹਿਜਪ੍ਰੀਤ ਮੰਗਟ ਹੋਰਾਂ ਨੂੰ ਅਰਜ਼ੀ ਕਰਨੀ ਹੈ ਕਿ ਉਹ ਆ ਕੇ ਦੋ ਬੋਲ ਸਾਂਝ ਦੇ ਪਿਆਰ ਦੇ ਮੁਹੱਬਤ ਦੇ ਸਾਡੇ ਨਾਲ ਸਾਂਝੇ ਕਰਨ। ਮਾਣਯੋਗ ਸਹਿਜਪ੍ਰੀਤ ਮੰਗਟ ਜਿਹੜੇ ਲੁਧਿਆਣੇ ਤੋਂ ਆਏ ਨੇ, ਵਰਲਡ ਪੰਜਾਬੀ ਕਾਨਫਰੰਸ ਦੇ ਕਨਵੀਨਰ ਨੇ, ਕੋਆਰਡੀਨੇਟਰ ਨੇ। ਪਿਛਲੇ 20 ਸਾਲ ਤੋਂ ਇਹ ਇੱਧਰ ਚੜ੍ਹਦੇ ਲਹਿੰਦੇ ਪੰਜਾਬ ਦੇ ਪੰਜਾਬੀਆਂ ਲੇਖਕਾਂ ਕਲਾਕਾਰਾਂ ਨੂੰ ਜੋੜਦੇ ਨੇ। ਬਹੁਤ ਵਧੀਆ ਸੂਝਵਾਨ ਔਰ ਲੇਖਕ ਨੇ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਸਾਡੇ ਮਾਣਯੋਗ ਪ੍ਰਾਹੁਣੇ ਸਹਿਜਪ੍ਰੀਤ ਮੰਗਟ ਜੀ ਹੋਰਾਂ ਨੂੰ ਕਹਾਂਗੇ ਕਿ ਉਹ 2 ਮਿੰਟ ਆਪਣੇ ਵਿਚਾਰ ਸਾਂਝੇ ਕਰਨ। ਬਹੁਤ ਸ਼ੁਕਰੀਆ ਮੇਰੇ ਵੀਰ ਅਫਜ਼ਲ ਨੂੰ। ਮੈਨੂੰ ਮਾਣ ਹੈ ਕਿ ਮੈਂ ਰੱਬ ਦੇ ਪਿਆਰੇ ਜੀਆਂ ਅੱਗੇ ਇਸ ਸਟੇਜ ਤੋਂ 9ਵੀਂ ਵਾਰ ਤੁਹਾਨੂੰ ਮੁਖਾਤਿਬ ਹੋ ਰਿਹਾ ਹਾਂ। ਮੇਰੀ ਇਹ 9ਵੀਂ ਵਾਰ ਹੈ ਕਿ ਇਹ ਪਿਲਾਕ ਦੀ ਇਸ ਸਟੇਜ ਤੇ ਮੈਨੂੰ ਮਾਣ ਮਿਲਿਆ, ਮੈਨੂੰ ਮੌਕਾ ਮਿਲਿਆ। ਤੁਸੀਂ ਸਾਰੇ ਬਹੁਤ ਪਿਆਰੇ ਲੋਕ ਹੋ। ਮੈਂ ਜਦੋਂ 20 ਸਾਲ ਪਹਿਲਾਂ ਆਉਣਾ ਸ਼ੁਰੂ ਕੀਤਾ ਤਾਂ ਮੈਂ ਇੱਕ ਬਹੁਤ ਤੁਹਾਨੂੰ ਇਮਾਨਦਾਰੀ ਨਾਲ ਗੱਲ ਦੱਸਦਾ ਕਿ ਮੈਨੂੰ ਲੱਗਿਆ ਕਿ ਜਿਹੜੀ ਨਵੀਂ ਨਸਲ ਆ ਲਾਹੌਰ ਦੀ ਉਹ ਸ਼ਾਇਦ ਹੌਲੀ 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 ਭੁੱਲੇਗੀ। ਉਹ ਸ਼ਾਇਦ ਸਾਡੇ ਉਹਨਾਂ ਦੇ ਵਡੇਰੇ ਸੀ ਉਹ ਭੁੱਲੇਗੀ। ਲੇਕਿਨ ਮੈਂ ਜਿਉਂ-ਜਿਉਂ ਇੱਥੇ ਆਉਂਦਾ ਗਿਆ ਮੈਂ ਦੇਖਿਆ ਕਿ ਜਿਹੜੀ ਨਵੀਂ ਨਸਲ ਆ ਉਹਨੂੰ ਪੁਰਾਣੀ ਤੋਂ ਵੀ ਜ਼ਿਆਦਾ ਖਿੱਚ ਆ। ਮੈਂ ਘਰਾਂ 'ਚ ਜਾਣਾ ਆਪਣੇ ਦੋਸਤਾਂ ਦੇ ਤਾਂ ਛੋਟੇ ਛੋਟੇ ਬੱਚੇ ਆ ਕੇ ਬੈਠਦੇ ਨੇ ਕਿ ਸਾਡੇ ਅੱਬੂ ਦਾ ਪਿੰਡ ਕੂਮ ਕਲਾਂ ਸੀ, ਸਾਡੇ ਅੱਬੂ ਦਾ ਪਿੰਡ ਹੈਬੋਵਾਲ ਸੀ, ਸਾਡਾ ਅੱਬੂ ਉੱਥੋਂ ਦਾ ਨੰਬਰਦਾਰ ਸੀ। ਸੋ ਇਹ ਜੋ ਸਾਡੇ ਤਾਣੇ ਬਾਣੇ ਨੇ, ਰੱਬ ਕਰੇ ਇਹ ਇਦੋਂ ਵੀ ਜਿਹੜੀਆਂ ਸਾਡੀਆਂ ਬੁਣਤਾਂ ਨੇ ਇਹ ਹੋਰ ਪੀੜ੍ਹੀਆਂ ਹੋਣ ਔਰ ਅਸੀਂ ਬੜੇ ਮਾਣ ਨਾਲ ਇਹ ਕਹਿ ਸਕੀਏ ਕਿ ਇਹ ਪੰਜਾਬ ਵੀ ਸਾਡਾ ਹੈ ਤੇ ਉਹ ਪੰਜਾਬ ਵੀ ਸਾਡਾ ਹੈ। ਮੈਂ ਇੱਕ ਵਾਰ ਇੱਕ ਯੂਨੀਵਰਸਿਟੀ 'ਚ ਉਹਨਾਂ ਨੇ ਮੈਨੂੰ ਸੱਦਿਆ, ਕੋਈ ਲੈਕਚਰ ਸੀ ਤਾਂ ਬਾਅਦ ਵਿੱਚ ਇੱਕ ਜਨਰਲ ਡਿਸਕਸ਼ਨ ਚੱਲ ਪਈ ਕਿ ਤੁਸੀਂ ਅਗਲੇ ਜਨਮ 'ਚ ਕੀ ਬਣਨਾ ਚਾਹੋਗੇ। ਮੈਂ ਕਿਹਾ ਕਿ ਮੈਂ ਅਗਲੇ ਜਨਮ 'ਚ ਬਾਜ ਬਣਨਾ ਚਾਹੂੰਗਾ ਤੇ ਜਿਹੜੀ ਉਹ ਕੰਡਿਆਲੀ ਤਾਰ ਆ ਮੈਂ ਉੱਡ ਕੇ ਸਵੇਰੇ ਇੱਧਰ ਜਾਵਾਂਗਾ ਤੇ ਸ਼ਾਮ ਨੂੰ ਇੱਧਰ ਆਵਾਂਗਾ। ਸੋ ਤੁਹਾਡਾ ਪਿਆਰ, ਤੁਹਾਡੀ ਮੁਹੱਬਤ ਸਾਲ ਵਿੱਚ 2-2 ਵਾਰ ਖਿੱਚ ਕੇ ਲੈ ਕੇ ਆਉਂਦੀ ਹੈ। ਸਾਡਾ ਬਹੁਤ ਹੀ ਵਧੀਆ ਡੈਲੀਗੇਟਸ ਕਰਮਜੀਤ ਅਨਮੋਲ ਜੀ, ਸਾਡੇ ਰੌਣੀ ਸਾਹਿਬ, ਟਹਿਣਾ ਸਾਹਿਬ, ਮੈਂ ਕਿਹਦਾ ਜ਼ਿਕਰ ਕਰਾਂ, ਭੌਰਾ ਸਾਹਿਬ ਬੈਠੇ ਨੇ ਅਮਰੀਕਾ ਤੋਂ, ਗਿੱਲ ਸਾਹਿਬ ਬੈਠੇ ਨੇ। ਬਹੁਤ ਸਾਡੀਆਂ ਮੁਅੱਜ਼ਜ਼ ਸ਼ਖਸੀਅਤਾਂ ਤੁਹਾਡੇ ਸਾਹਮਣੇ 2-3 ਦਿਨ ਰੂਬਰੂ ਹੋਈਆਂ ਨੇ ਔਰ ਸਾਨੂੰ ਮਾਣ ਆ ਸਾਡੇ ਪੰਜਾਬੀ ਵੀਰ ਸਿੰਘ ਤੇ ਕਿ ਜਿਸ ਨੇ ਇੱਥੇ ਰੰਗ ਬੰਨਿਆ। ਔਰ ਮੈਂ ਆਸ ਕਰਦਾ ਕਿ ਇਹ ਸਾਰੇ, ਕਿਉਂਕਿ ਇਹਨਾਂ ਨੂੰ ਇਹ ਇੱਕ ਸਾਨੂੰ ਪੰਜਾਬੀ 'ਚ ਅਸੀਂ ਉੱਧਰ ਵਰਡ ਵਰਤਦੇ ਹਾਂ ਭੁੱਸ ਪੈਣਾ, ਸਾਨੂੰ ਹੁਣ ਸਾਰਿਆਂ ਨੂੰ ਮੈਂ ਇਹਨਾਂ ਨੂੰ ਵੀ ਨਾਲ ਚਿੰਗਾਰੀ ਲਾ ਚੱਲਿਆ ਔਰ ਇਹ ਵੀ ਮੈਨੂੰ ਪੁੱਛਿਆ ਕਰਨਗੇ ਕਿ ਵੀਰੇ ਹੁਣ ਲਾਹੌਰ ਕਦੋਂ ਜਾਣਾ। ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਆਸਿਫ ਜੀ ਮੇਰੇ ਭਰਾ, ਉਹਨਾਂ ਨੇ ਐਡੀ ਸ਼ਾਨਦਾਰ, ਮੈਂ ਤੁਹਾਨੂੰ ਸਹੀ ਕਹਿ ਰਿਹਾ ਕਿ ਇਹ ਕਾਨਫਰੰਸ ਜਿਹੜੀ ਹੁਣ ਤੱਕ ਦੀਆਂ ਕਾਨਫਰੰਸਾਂ ਵਿੱਚੋਂ ਬਿਹਤਰੀਨ ਕਾਨਫਰੰਸ ਸੀ। ਬਿਹਤਰੀਨ ਪਰਚੇ ਪੜ੍ਹੇ ਗਏ, ਬਿਹਤਰੀਨ
ਸਭ ਗੱਲਾਂ ਸਟੇਜ ਤੋਂ ਬੋਲੀਆਂ ਗਈਆਂ ਔਰ ਮੈਂ ਇਹ ਸਾਰੀ ਜਿਹੜੀ ਟੀਮ ਆ ਅੰਜੁਮ ਗਿੱਲ ਆ, ਨਾਸਿਰ ਢਿੱਲੋਂ ਆ, ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ। ਇਹ ਤਾਂ ਮੇਰਾ ਵੀਰ ਆ। ਇਹ ਐਂ ਲੱਗਦਾ ਕਿ ਅਸੀਂ ਤਾਂ ਇੱਕੋ ਮਾਂ ਦੇ ਜਾਏ ਆ। ਪਿਛਲੇ 20 ਸਾਲਾਂ ਤੋਂ ਸਾਡਾ ਇੰਨਾ ਕੁ ਪਿਆਰ ਆ ਕਿ ਅਸੀਂ, ਮੈਨੂੰ ਲੱਗਦਾ ਨਹੀਂ ਕਿ ਕੋਈ ਵੀ ਦਿਨ ਹੋਵੇ ਕਿ ਅਸੀਂ ਆਪਸ 'ਚ ਕਾਲ ਨਾ ਕੀਤੀ ਹੋਵੇ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਹਾਏ ਹਾਏ ਦੋਸਤੋ, ਹਾਂ ਬੋਲੋ ਜੀ ਤੁਸੀਂ ਕਰੋ ਕੁਝ ਕਹਿਣ ਲੱਗੇ। ਹਾਂਜੀ, ਸਾਡੇ ਮਿੱਤਰ ਇਸ ਵੇਲੇ ਆਏ ਹਨ ਕਾਸ਼ਫ ਸਾਹਿਬ ਔਰ ਜੀ ਕਾਸਮ ਬੁੱਟਰ ਸਾਹਿਬ ਔਰ ਉਹਨਾਂ ਦੇ ਨਾਲ ਦੋਸਤ ਨੇ ਉਹਨਾਂ ਦੇ ਤੌਕੀਰ ਸਾਹਿਬ, ਔਰ ਇਹ ਪ੍ਰਾਈਵੇਟ ਸਕੂਲ ਐਸੋਸੀਏਸ਼ਨ ਜਿਹੜੀ ਹੈ ਸਾਡੇ ਇੱਥੇ, ਉਹਨਾਂ ਦੇ ਇਹ ਪ੍ਰੈਜ਼ੀਡੈਂਟ ਹਨ। ਖਾਸ ਉਚੇਚੇ ਤੌਰ ਤੇ ਕਾਨਫਰੰਸ ਦਾ ਹਿੱਸਾ ਵੀ ਰਹੇ ਔਰ ਇਹਨਾਂ ਨੇ ਜਿਹੜੇ ਸਾਡੇ ਉਚੇਚੇ ਪ੍ਰਾਹੁਣੇ ਆਏ ਹੋਏ ਨੇ ਦੁਨੀਆ ਭਰ ਤੋਂ, ਉਹਨਾਂ ਲਈ ਕੁਝ ਸੂਟ ਲੈ ਕੇ ਆਏ ਨੇ। ਇੱਕ ਮਾਣ ਸਨਮਾਨ ਹੁੰਦਾ ਹੈ ਤੇ ਉਹ ਤੁਹਾਡਾ ਕਰਨਾ ਚਾਹੁੰਦੇ ਨੇ ਤੇ ਅਸੀਂ ਕੁਝ ਸ਼ਖਸੀਅਤਾਂ ਨੂੰ ਬੁਲਾਉਂਦੇ ਆ। ਤੁਸੀਂ ਇਸ ਵੇਲੇ ਬਹੁਤ ਤੰਗੀ ਫੀਲ ਕਰੋਗੇ, ਲੇਕਿਨ ਤੁਸੀਂ ਆਣਾ ਹੈ ਤੇ ਜਾਂ ਇਹ ਹੈ ਕਿ ਤੁਹਾਨੂੰ ਅਸੀਂ ਉੱਥੇ ਅਪੜਾ ਦਈਏ। ਕਾਸ਼ਫ ਕਿਸ ਤਰ੍ਹਾਂ, ਕਾਸਮ ਸਾਹਿਬ ਕਿਸ ਤਰ੍ਹਾਂ ਹੋ ਸਕਦਾ? ਬੁਲਾਣਾ ਹੈ, ਉਹਨਾਂ ਦੀ ਖੁਆਇਸ਼ ਹੈ ਜੀ ਆ ਜਾਣ। ਸੋ ਆ ਜਾਓ ਸਰ। ਮਲਕੀਤ ਰੋਣੀ ਸਾਹਿਬ, ਮੈਂ ਕਹਿੰਦਾ ਕਿ ਇੰਜ ਹੀ ਰਾਹ ਬਣ ਜਾਏਗੀ ਨਾ। ਕਰਮਜੀਤ ਸਿੰਘ ਅਨਮੋਲ ਜੀ, ਫਿਰ ਰਾਹ ਤਾਂ ਬਣ ਹੀ ਗਿਆ। ਸਵਰਨ ਸਿੰਘ ਟਹਿਣਾ ਜੀ, ਮਾਨ ਜੀ, ਅਸ਼ੋਕ ਬੋਰਾ ਸਾਹਿਬ, ਬਲ ਸਿੱਧੂ ਸਾਹਿਬ, ਆ ਜਾਓ ਸਰ, ਜਿਵੇਂ ਜਿਵੇਂ ਰਾਹ ਬਣਦਾ ਜਾਂਦਾ। ਗੁਰਪ੍ਰੀਤ ਕੌਰ ਭੰਗੂ ਜੀ, ਮਲਕੀਤ ਰੌਣੀ ਜੀ, ਕਰਮਜੀਤ ਸਿੰਘ ਅਨਮੋਲ ਜੀ, ਵੀਰ ਸਿੰਘ ਜੀ, ਹਰਮਨ ਥਿੰਦ ਜੀ, ਗੁਰਚਰਨ ਕੌਰ ਥਿੰਦ ਜੀ, ਸਵਰਨ ਸਿੰਘ ਟਹਿਣਾ ਜੀ ਔਰ ਡਾਕਟਰ ਸੁਰਿੰਦਰ ਸਿੰਘ ਗਿੱਲ ਜੀ। ਸੁਰਿੰਦਰ ਸਾਹਿਬ ਨੂੰ ਬੁਲਾ ਲਓ। ਹਾਂ, ਮਨਜੀਤ ਕੌਰ ਗਿੱਲ ਉਰੀ, ਮਨਜੀਤ ਕੌਰ ਗਿੱਲ ਜੀ ਆਏ ਹੀ ਨਹੀਂ। ਚਲੋ ਉਹਨਾਂ ਨੂੰ ਅਸੀਂ ਸਟੇਜ ਤੇ ਲੈ ਆਏ, ਬੜੇ ਵੱਡੇ ਸ਼ਾਇਰ ਹਨ। ਰਮਨ ਕੁਮਾਰ ਤੇ ਮਨਜੀਤ ਸਿੰਘ, ਇਹਨਾਂ ਨੂੰ ਵੀ ਤਰਨਜੀਤ ਆ ਜਾਓ। ਸਾਂਝੀ ਫੋਟੋ ਹੋ ਜਾਏਗੀ ਇੱਕ ਨਾ ਜਾਂਦੀ ਜਾਂਦੀ। ਚਾਚਾ ਜੀ ਹਰਦੇਵ ਸਿੰਘ ਨੂੰ ਵੀ ਬੁਲਾ ਲਓ। ਚਾਚਾ ਜੀ ਹਰਦੇਵ ਸਿੰਘ, ਯਾਰ ਵਾਹ ਜੀ ਵਾਹ, ਸਰਦਾਰਾਂ 'ਚ ਚਾਚਾ। ਚਾਚਾ ਜੀ ਆਓ ਫਿਰ, ਸਾਡੇ ਵੀ ਚਾਚੇ ਅੱਜ ਤੋਂ ਪੱਕੇ। ਚਾਚਾ ਜੀ ਹਰਦੇਵ ਸਿੰਘ, ਜਲਦੀ ਕਰ ਲਓ ਜੀ। ਜਿਸ਼ਾਨ ਇੱਕ ਵਾਰੀ ਖੇਚਲ ਹੈ, ਉਸ ਤੋਂ ਬਾਅਦ ਫਿਰ ਖੇਚਲ ਹੀ ਹੈ। ਹਰਜਿੰਦਰ ਸਿੰਘ ਬਸਾਲਾ, ਬਸਿਆਲਾ। ਹਾਂ, ਬਸੀਆਲਾ। ਹਾਂ, ਨਿਊਜ਼ੀਲੈਂਡ ਤੋਂ ਆਏ ਨੇ। ਹਾਂ, ਨਿਊਜ਼ੀਲੈਂਡ ਤੋਂ ਆਏ ਬਸੀਆਲਾ ਜੀ। ਹਾਂ, ਆ ਜਾਓ ਹੈ ਉਹਨਾਂ ਦੇ। ਤੁਸੀਂ ਬਾਹਰ ਬਿਠਾਓ ਨਾ ਉਹਨਾਂ ਨੂੰ, ਸਕੂਨ ਦੇ ਨਾਲ ਬਿਠਾਓ। ਰਸ਼ ਘਟਾ ਕੇ ਤੇ ਆਪਾਂ ਫਿਰ ਉਹਨਾਂ ਤੇ ਲੈ ਆਨੇ, ਬੁਲਾ ਲੈ, ਫਿਰ ਲੈ ਆਨੇ। ਹਾਂ, ਜੇਬ ਚ ਪਾ ਲਓ। ਕੀ ਹੈ? ਟਰਾਫੀਆਂ ਜੀ ਭਾਈ। ਮੈਨੂੰ ਇੱਕ ਲਿਫਾਫਾ ਜਿਹਾ ਚਾਹੀਦਾ ਹੋਏਗਾ ਜਿਹਦੇ ਤਜਮਲ ਦਾ ਨਾ ਕੋਈ ਮਾਣ ਸਨਮਾਨ, ਪੈਸੇ ਨਸਲ ਉਹਨਾਂ ਦਿੱਤੇ ਨੂੰ। ਸ਼ਹਿਜ਼ਾਦ ਅਸਲਮ ਹੁਰੀ ਆ ਗਏ ਨੇ, ਇਹਨਾਂ ਦਾ ਅਵਾਰਡ ਦੇਖ ਕੇ ਸ਼ਾਮਿਲ। ਅੱਛਾ ਇਹ ਉਹਨਾਂ ਸ਼ਹਿਜ਼ਾਦ ਅਸਲਮ ਵਾਲਾ ਲਿਖੋ ਜੀ। ਡਾਕਟਰ ਸਾਹਿਬ ਹੋ ਗਿਆ ਸ਼ਹਿਜ਼ਾਦ। ਹੈਲੋ, ਹਾਂਜੀ ਡਾਕਟਰ ਸਾਹਿਬ। ਅੱਛਾ ਅਕਰਮ ਭਾਈ, ਤੁਸੀਂ ਸਕੂਲ ਨਾਲ ਮੈਂ ਬਹੁਤ ਮਸ਼ਹੂਰ ਹਾਂ, ਮੁਸ਼ਾਇਰੇ 'ਚ ਹਾਂ। ਉਹ ਪ੍ਰੋਗਰਾਮ ਗਵਰਨਰ ਕਰਕੇ ਫਿਰ ਅੰਦਰ ਲੈ ਤੁਸੀਂ ਬਿਠਾਓ ਇੱਥੇ ਪਲਾਕ 'ਚ ਹੀ। ਨਹੀਂ, ਤੁਸੀਂ ਬਿਠਾਓ, ਖੜੇ ਕਿਉਂ ਰਹਿਣਾ, ਬਿਠਾਓ ਜ਼ਰਾ। ਹਾਂ, ਖਤਮ ਹੋਣ ਲੱਗੀ ਹੈ ਤੇ ਮੈਂ ਗਵਰਨਰ ਸਾਹਿਬ ਆ ਰਹੇ ਤੇ ਮੈਂ ਉਹਨਾਂ ਨੂੰ ਕੰਡਕਟ ਕਰ ਰਿਹਾ ਤੇ ਇਸ ਵੇਲੇ ਜਿਹੜਾ ਤੇ ਮੈਂ ਤੁਹਾਨੂੰ ਠਹਿਰ ਕੇ ਆਪਾਂ ਗੱਲ ਕਰ ਸਕਦੇ ਹਾਂ ਹੁਣੇ ਹੀ, ਕੋਈ 15-20 ਮਿੰਟ, ਅੱਧੇ ਘੰਟੇ। ਬੱਤੀ ਆ ਨਹੀਂ ਗਈ? ਖਲਾਤੀ ਬੱਤੀ ਜੀ, ਚੱਲ ਗਿਆ ਹੁਣ ਬਸ। ਹਾਂ, ਆਏ ਨੇ। ਆ ਜਾਓ। ਹਾਂ, ਸ਼ਹਿਜ਼ਾਦ ਇੱਧਰ ਆ ਜਾ। बैठ जा, कोई नहीं नहीं कोई मसला नहीं यार नहीं कोई इशू। बहुत भाई जी मुबारक हो ਤੁਹਾਨੂੰ ਛਾ ਗਏ ਹੋ ਤੁਸੀਂ। ਬਹੁਤ ਮਿਹਰਬਾਨੀ। ਨਾਲ ਬੈਠੀ ਵੀ ਜਾਓ। ਟੁਰਦੇ ਵੀ ਜਾਣਾ, ਟੁਰਦੇ ਵੀ ਜਾਣਾ ਬਟ ਕਿਉਂਕਿ ਸਾਨੂੰ ਫੌਰੀ ਗਵਰਨਰ ਪੰਜਾਬ ਜਨਾਬ ਸਰਦਾਰ ਸਲੀਮ ਹੈਦਰ ਸਾਹਿਬ ਉਹ ਬਿਲਕੁਲ ਪਹੁੰਚਣ ਵਾਲੇ ਨੇ ਔਰ ਅੱਛਾ ਇੱਕ ਮੈਂ ਇੱਥੇ ਹੁਣੀ ਅਰਜ਼ੀ ਕਰਨੀ ਹੈ, ਬੇਸ਼ੱਕ ਕਿਸੇ ਦੇ ਨਾਲ ਸੀਟ ਵਟਾ ਲਓ। ਉਹ ਜਿਹੜੇ ਸਾਡੇ ਪ੍ਰਾਹੁਣੇ ਨੇ ਗੁਰਪ੍ਰੀਤ ਕੌਰ ਭੰਗੂ ਜੀ, ਮਲਕੀਤ ਰੌਣੀ ਜੀ, ਕਰਮਜੀਤ ਅਨਮੋਲ ਜੀ, ਵੀਰ ਸਿੰਘ ਜੀ, ਨਹੀਂ ਇਹਨਾਂ ਨੂੰ ਅਸੀਂ ਅਵਾਰਡ ਦੇਣੇ ਨੇ, ਗਵਰਨਰ ਪੰਜਾਬ ਹੋਰਾਂ ਨੇ, ਔਰ ਇਹਨਾਂ ਦੀ ਆਪਣੀ
ਗਵਰਨਰ ਸਾਹਿਬ ਦੀ ਟੀਮ ਆ ਗਈ ਗਵਰਨਰ ਸਾਹਿਬ ਦੀ ਸਿਕਿਉਰਿਟੀ ਔਰ ਟੀਮ ਆ ਗਈ, ਉਹਨਾਂ ਦੀ ਸਿਕਿਉਰਿਟੀ ਆ ਗਈ। ਸਾਰੇ ਉੱਤੇ ਚਲੇ ਜਾਓ, ਪਹਿਲੇ ਗਵਰਨਰ ਸਾਹਿਬ ਨੂੰ ਆ ਲੈਣ ਦਿਓ, ਫਿਰ ਆ ਕੇ ਖੜੇ ਹੋ ਜਾਣਾ। ਜਿਹੜੇ ਉੱਤੇ ਨੂੰ ਲੋਕ ਸਾਰੇ ਉੱਤੇ ਚਲੇ ਜਾਓ ਪਲੀਜ਼। ਤੇ ਸਾਰੀ ਜਗ੍ਹਾ ਖਾਲੀ ਕਰਵਾ ਦਿਓ, ਇਹ ਜਗ੍ਹਾ ਸਾਰੀ ਖਾਲੀ ਕਰਵਾਓ, ਸਿਕਿਉਰਿਟੀ ਪਲੀਜ਼। ਅਸੀਂ ਹੁਣ ਥੋੜਾ ਜਿਹਾ ਖਿੱਚਣਾ ਪੈਣਾ ਸਾਨੂੰ। ਇਹ ਲੋਕ ਜਿਹੜੇ ਇੱਥੇ ਸੀੜੀਆਂ ਜਿਹੜੇ ਸਾਰੇ ਉੱਤੇ ਚਲੇ ਜਾਓ, ਸਭ ਉੱਤੇ ਚਲੇ ਜਾਓ ਪਲੀਜ਼। ਕੋਈ ਵੀ ਨਹੀਂ ਜਾ ਰਿਹਾ, ਐਸ ਲਾਈਨ 'ਚ ਬੋਲੇ ਖੜੇ ਲੱਗਦਾ। ਯਾਰ ਇਹਨਾਂ ਨੂੰ ਕਰੋ ਆਰਾਮ ਨਾਲ, ਪਿਆਰ ਨਾਲ। अस्सलाम वालेकुम। अच्छा ਕੀ ਕਰਨਾ ਕੀ कहना है कि ये लॉबी खाली कर देना। ਅੱਛਾ ਜੀ, ਸਿਕਿਉਰਿਟੀ ਇੰਚਾਰਜ ਜਨਾਬ ਨਜਮ ਅਬਾਸੀ ਸਾਹਿਬ ਕਹਿ ਰਹੇ ਨੇ ਕਿ ਅਸੀਂ ਇਹ ਜਿਹੜੀ ਲੌਬੀ ਜਿਹੜੀ ਨਾ ਉਹ ਬਿਲਕੁਲ ਖਾਲੀ ਕਰ ਦਿਓ। ਜਿਹੜੇ ਲੋਕ ਹੈ ਨੇ ਉਹ ਉੱਤੇ ਜਗ੍ਹਾ ਸੀਟਾਂ ਵੀ ਖਾਲੀ ਨੇ। ਤੁਹਾਡੇ ਦਿਮਾਗ ਪਤਾ ਨਹੀਂ ਕਿਹੜੀ ਸ਼ੈ ਨਾਲ ਭਰੇ, ਉਹ ਖਾਲੀ ਸੀਟਾਂ ਤੇ ਜਾ ਕੇ ਇਹਨਾਂ ਨੂੰ ਖਾਲੀ ਕਰ ਲਓ। ਜਾਓ, ਤੁਹਾਡੀ ਮਿਹਰਬਾਨੀ। ਓਏ ਚੜ ਜਾਓ ਮਰਨੇ ਹੋ। ਅੱਛਾ ਹੁਣ ਕਿੱਦਾਂ ਇਹ ਖਾਲੀ ਹੋਏਗਾ? ਸ਼ੁਕਰ ਹੈ। ਇਧਰੋਂ ਵੀ ਪਲੀਜ਼ ਸਾਰੇ ਉੱਤੇ ਚਲੇ ਜਾਓ। ਥੱਲੇ ਕਿਹੜੀ ਸ਼ੈ ਕੋ ਮਿਲ ਜਾਣੀ ਤੁਹਾਨੂੰ? ਚਲੇ ਜਾਓ ਉੱਤੇ, ਕੋਈ ਨਹੀਂ। ਅੱਛਾ ਤੁਹਾਨੂੰ ਸਾਰਿਆਂ ਨੂੰ ਕਹਿ ਰਿਹਾ, ਜਿਹੜੇ ਨੂੰ ਨਹੀਂ ਸੁਣ ਰਿਹਾ, ਉੱਤੇ ਨੂੰ ਰਾਹ ਜਾਂਦਾ ਹੈ ਕਿ ਥੱਲੇ ਤੁਸੀਂ ਵੜਨ ਆਏ ਹੋ ਕਿਧਰੇ? ਥੋੜਾ ਜਿਹਾ ਕਹਿ ਗਏ ਕਿ ਸਿਕਿਉਰਿਟੀ ਦਾ ਮਾਮਲਾ ਹੈ, ਕਿਸੇ ਨਾਲ ਬਦਤਮੀਜ਼ੀ ਨਾ ਹੋ ਜਾਵੇ, ਸਕੂਨ ਦੇ ਨਾਲ ਤੁਸੀਂ ਆਪਣੇ ਤੁਹਾਨੂੰ तमाम लोग जो लॉबी 'ਚ बैठे ने, ਤੁਹਾਨੂੰ ਰਿਕੁਐਸਟ ਕੀਤੀ ਜਾਂਦੀ ਹੈ ਕਿ ਕਾਈਂਡਲੀ ਲੌਬੀ ਖਾਲੀ ਕਰ ਦਿਓ। ਤੁਸੀਂ ਸਾਰੇ ਖਾਸ ਹੋ, ਕੋਈ ਵੀ ਆਮ ਨਹੀਂ ਇੱਥੇ ਬੰਦਾ ਹੈ। ਪੜ੍ਹੇ ਲਿਖੇ ਲੋਕ ਹੋ, ਪੜ੍ਹੀ ਲਿਖੀ ਗੱਲ ਸਮਝੋ, ਮਿਹਰਬਾਨੀ ਤੁਹਾਡੀ। ਇਹ ਜੀ ਨਜਮ ਅਬਾਸੀ ਸਾਹਿਬ ਜਿਹੜੇ ਗਵਰਨਰ ਨਹੀਂ ਇੱਥੇ ਨਾ, ਹਾਂ ਅੱਛਾ ਸਮਝ ਆ ਗਈ, ਠੀਕ ਹੈ। ਅੱਛਾ ਮੀਡੀਆ ਦੇ ਦੋਸਤ ਵੀ ਜਿਹੜੇ ਨਾ ਇੱਥੇ ਰਸ਼ ਨਾ ਕਰਨ ਪਲੀਜ਼। ਅਸੀਂ ਮੋਬਾਈਲ ਮੀਡੀਆ ਕੋਲੋਂ ਮਾਫੀ ਮੰਗ ਰਹੇ ਹਾਂ ਅਸੀਂ, ਪਲੀਜ਼ ਮੋਬਾਈਲ ਮੀਡੀਆ ਜ਼ਰਾ ਮਾਫ ਕਰ ਦੇਵੇ। ਤੇ ਹੁਣ ਇਹ ਮੈਂ ਕਹਿਣਾ ਸੀ ਕਿ ਸਾਡੀ ਪਹਿਲੀ ਰੌ ਦੇ ਵਿੱਚ ਹੀ ਸਾਡੇ ਮਾਣਯੋਗ ਪ੍ਰਾਹੁਣੇ ਜਿਹੜੇ ਅਵਾਰਡੀ ਵੀ ਨੇ ਉਹ ਨੇੜੇ ਰਹਿਣਗੇ ਤੇ ਸਾਨੂੰ ਜ਼ਿਆਦਾ ਆਸਾਨੀ ਰਹੇਗੀ ਅਵਾਰਡ ਦੀ ਤਕਸੀਮ ਦੀ। ਆ ਜਿਹੜੇ ਜ਼ਮੀਨ ਤੇ ਬੈਠੇ ਨੇ ਜਿਹੜੇ ਕੁੜੀਆਂ ਮੁੰਡੇ, ਇਹ ਮਤਲਬ ਇੱਥੇ ਟੋਇਆ ਕੱਢ ਲਓ, ਤੁਹਾਡੀ ਇਹੀ ਬਣਦੀ ਹੈ ਬਸ। ਇਹ ਅੱਗੇ ਪਿੱਛੇ ਹੋ ਜਾਓ, ਹੈ ਨਾ। ਉੱਤੇ ਬੜੀ ਚੜਾਈ ਕਰੋ, ਚੜਾਈ ਚਲੋ। ਅੱਛਾ ਲੇਕਿਨ ਸਾਰੇ ਹੀ, ਹਾਂ ਮੈਂ ਸਮਝ ਗਿਆ। ਬਾਕੀ ਤੇ ਟੋਰੋ ਨਾ, ਟੋਰੋ। ਅੱਛਾ ਜਿਨ੍ਹਾਂ ਨੂੰ ਅਵਾਰਡ ਜਾ ਰਹੇ ਨੇ, ਥੋੜੀ ਜਿਹਾ ਆ ਰੌਲਾ ਜਿਹਾ ਇਹ ਚੱਲ ਲੈਣਾ, ਤੁਹਾਡੀ ਬਰਦਾਸ਼ਤ ਹੋਏਗੀ, ਤੁਹਾਡੀ ਮਿਹਰਬਾਨੀ। ਮੈਂ ਇਸ ਲਈ ਕਹਿ ਰਿਹਾ ਕਿ ਨੇੜੇ ਆ ਜਾਣ। ਅਗਰ ਉੱਤੇ ਦੂਰ ਕਿਸੇ ਰੌ 'ਚ ਹੈ ਨੇ ਮਹਿਮਾਨ ਤਾਂ ਥੱਲੇ ਪਹਿਲੀਆਂ ਸੀਟਾਂ ਤੇ ਆ ਜਾਣ। ਇਹਨਾਂ 'ਚ ਗੁਰਪ੍ਰੀਤ ਕੌਰ ਭੰਗੂ ਜੀ, ਮਲਕੀਤ ਰੌਣੀ ਜੀ, ਕਰਮਜੀਤ ਸਿੰਘ ਅਨਮੋਲ, ਅਬੀਰ ਸਿੰਘ ਜੀ, ਅਸ਼ੋਕ ਪੌਰਾ ਜੀ, ਜਸਵੰਤ ਸਿੰਘ ਜ਼ਫਰ ਜੀ, ਗੁਰਚਰਨ ਕੌਰ ਥਿੰਦ ਜੀ, ਸਵਰਨ ਸਿੰਘ ਟਹਿਣਾ ਜੀ और डॉक्टर सुरिंदर सिंह गिल जी और नाल नाल शहजाद असलम जी ने जो पंजाबी साहित्य का फिक्शन अवार्ड पंजाबी फिक्शन किताबां दे नाम जरा वाह ये तुम एडिशनल सैशन जज भी हो ये पढ़ना ही नहीं कोई नहीं सैशन जज हो ना एडिशनल और लिख दिता ते नाले हाँ ओके बस ठीक
ਅੱਗੇ ਉਹ ਹੁਣ ਯਾਦ ਰੱਖੀ ਤੇਰੀ ਮੈਂ ਸ਼ਾਇਦ ਦਾ ਕਹਿ ਸਵੇਰੇ ਤੂੰ ਮੁੰਡਿਆਂ ਨੂੰ ਕੀ ਭੇਜਿਆ ਤੈਨੂੰ ਕੀ ਹਾਂ ਹਾਂ ਇਹ ਜੋ ਲੌਬੀ ਵਾਲੇ ਨੇ ਤੁਹਾਡੀ ਮਿਹਰਬਾਨੀ ਸਾਨੂੰ ਸਖਤੀ ਕਹਿੰਦੇ ਮਜਬੂਰ ਨਾ ਕਰੋ। ਅੱਛਾ ਜੀ ਹੁਣ ਇਹ ਜਿਹੜੇ ਨੇ ਆ ਭਾਈ ਜਾਨ ਮੈਂ ਕਿਹਾ ਜੇ ਸਿਰ ਕਿਵੇਂ ਤੁਸੀਂ ਕੀ ਮਤਲਬ ਹੈ ਉੱਤੇ ਕਿਉਂ ਨਹੀਂ ਜਗ੍ਹਾ ਤੁਹਾਨੂੰ ਨਜ਼ਰ ਆਉਂਦੀ ਜੁਆ ਨਿਕਲ ਗਏ ਨੇ ਆ ਜਾਓ ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿ ਇੱਥੇ ਖੜੇ ਹੋਣ ਦਾ ਅੱਛਾ ਇੱਕ ਰੌ 'ਚ ਇੱਕ ਬੰਦਾ ਹੀ ਹੋ ਜਾਏ 4 ਕੈਮਰੇ ਤੁਸੀਂ ਇੱਥੇ ਇੰਜ ਫਿੱਟ ਕੀਤੇ ਨੇ ਜਿਵੇਂ ਦੁਰ ਫਿੱਟ ਕੀਤੇ ਹੁੰਦੇ ਨੇ ਕੀ ਲੋਕ ਹੋ ਤੁਸੀਂ ਯਾਰ ਇਹ ਖਾਲੀ ਕਰੋ ਜੀ ਮਿਹਰਬਾਨੀ ਇਹ ਲੌਬੀ ਖਾਲੀ ਕਰ ਦਿਓ ਸਟੇਜ ਦੇ ਅੱਗੇ ਉਹ ਯਾਰ ਬਸ ਕਰੋ ਪਲੀਜ਼ ਗੱਲ ਹੀ ਵਧਾਈ ਜਾਣ ਦਿਓ ਮੈਂ ਮੇਰੇ ਕੋਲੋਂ ਨਾ ਹੁਣ ਸੁਣਨਾ ਹੋ ਗਿਆ ਖਾਲੀ ਮੈਨੂੰ ਕਹਿੰਦੇ ਨੇ ਜੇ ਇਮੋਸ਼ਨਲ ਨਾ ਹੋਵੋ ਇਹ ਸਰਦਾਰ ਸਾਹਿਬ ਮਰ ਇੱਕ ਬਣਾਵਣ ਸ਼ੀਸ਼ਾ ਤੇ ਮਾਰ ਵਟਾ ਇੱਕ ਭੰਨ ਦੇ ਦੁਨੀਆ ਉੱਤੇ ਥੋੜੇ ਰਹਿੰਦੇ ਕਦਰ ਸ਼ਨਾਸ ਸੁਖਨ ਦੇ ठीक 6 ਵਜੇ ਆਰਫ ਲੋਹਾਰ ਦਾ ਗਾਣਾ ਸ਼ੁਰੂ ਹੋ ਜਾਏਗਾ ਉਸ ਤੋਂ ਪਹਿਲੇ ਇਹ 5 ਮਿੰਟ ਦਾ 10 ਮਿੰਟ ਦੀ ਅਵਾਰਡ ਸੈਰੇਮਨੀ ਹੈ ਔਰ 5-10 ਮਿੰਟ ਦੇ ਵਿਚਾਰ ਨੇ ਸਾਡੇ ਮਾਨਯੋਗ ਗਵਰਨਰ ਪੰਜਾਬ ਸਰਦਾਰ ਸਲੀਮ ਹੈਦਰ ਖਾਨ ਅਵਾਰਡ ਦਿਲਾ ਦਿਓ ਤੇ ਸ਼ਹਜ਼ਾਦ ਸਾਹਿਬ ਨੂੰ ਅਵਾਰਡ ਹੋ ਗਏ ਵਿੱਚ 10 ਨੇ ਬਸ ਉਹਨਾਂ ਨੇ ਦੋਨਾਂ ਨੂੰ ਅਵਾਰਡ ਅੱਛਾ ਇਹਨਾਂ ਨੂੰ ਨਹੀਂ ਹੈ ਅਸਲ 'ਚ ਨਾ ਜਗ੍ਹਾ ਹੁਣ ਸੌੜੀ ਹੋ ਗਈ ਜੀ ਅੱਛਾ ਕਿੰਨੀ ਦੇਰ ਇਹ ਇਕੱਠੇ ਦੋ ਅਵਾਰਡ ਉਹ ਦੇ ਦੇਣੇ ਇਕੱਠੇ ਨਹੀਂ ਇਵੈਂਟ ਹੋ ਰਿਹਾ ਉਹ ਦੋ ਵੀ ਫਿਰ ਉਹਨਾਂ ਦੀ ਦੀਵਾਰ ਨਿਕਲੇ ਪਰ ਉਹਨੇ ਕਿਹਾ ਸੀ ਕਿ 10 ਅਵਾਰਡ ਤੋਂ ਜ਼ਿਆਦਾ ਦੋ ਬਹੁਤ 10 ਕੀ ਹੈ ਲੰਮਾ ਕੰਮ ਨਹੀਂ ਠੀਕ ਹੈ ਕਿਹੜਾ ਕੋਈ ਹਾਂ ਤੇ ਜ਼ਰਾ ਕਨਫਰਮ ਲਓ ਜੀ ਭਾਈਆ ਪੁਲਿਸ ਹੋਏਗੀ ਉਹਨਾਂ ਨੇ ਦੱਸਣਾ ਅਮਜਦ ਅਲੀ ਜਵੇਦ ਸਾਹਿਬ ਦਾ ਨਾ ਤੁਹਾਨੂੰ ਐਮਪੀ ਨੇ ਹਾਂ ਬਾਹਰ ਵਾਲੇ ਮਾਈਕ ਵੀ ਖੋਲ ਦਿਓ ਜਾਂ ਇਧਰੋਂ ਅੰਦਰੋਂ ਜਾ ਕੇ ਖੁਲਵਾ ਲਓ ਖੁੱਲ ਗਏ ਨੇ ਯਾਰ ਤੇਰੇ ਬੜੇ ਕੰਨ ਨੇ ਇੱਥੇ ਹੀ ਸੁਣ ਲੈ ਨੇ ਬਾਹਰ ਦੇ ਮਾਈਕ ਕਿ ਅੰਦਰੋਂ ਬਾਹਰ ਰਹਿਣਾ ਤੂੰ ਅੱਛਾ ਅੱਛਾ ਇਹ ਜਿਹੜੀ ਜਗ੍ਹਾ ਦੇ ਵਿੱਚ ਹੈਲੋ ਭਾਈਜਾਨ ਮੀਡੀਆ ਸਾਹਿਬ मोबाइल मीडिया भाईजान और अंजुम गिल तेरे अगे जड़ा बंदा यार
ਅੱਛਾ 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 ਉਹ ਸਾਨੂੰ ਪਤਾ ਨਹੀਂ, ਪਾਓ ਨਾ ਵਿੱਚ ਗਲੇ 'ਚ ਪਾਓ ਨਾ, ਉਹ ਜੀਓ ਗਲੇ 'ਚ ਪਾਓ ਜੀਓ। ਅੱਛਾ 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 ਅੱਛਾ। ਸਾਡੇ ਮਾਣਯੋਗ ਬਹੁਤ ਹੀ ਪੰਜਾਬ ਦੇ ਸਪੁੱਤਰ ਕਹਿ ਲਓ, ਪੰਜਾਬੀ ਬੋਲੀ ਦੀ ਆਵਾਜ਼, ਪੰਜਾਬੀ ਦੀ ਆਵਾਜ਼, ਜਿਨ੍ਹਾਂ ਪੰਜਾਬ ਅਸੈਂਬਲੀ ਦੇ ਅੰਦਰ, ਜਿਵੇਂ ਕੱਲ ਗਵਰਨਰ ਸਾਹਿਬ ਸਪੀਕਰ ਸਾਹਿਬ ਨੇ ਕਿਹਾ ਸੀ ਕਿ ਅਸੀਂ ਪੰਜਾਬ ਅਸੈਂਬਲੀ ਚੋਂ ਰੈਜ਼ੋਲੂਸ਼ਨ ਪਾਸ ਕੀਤੀ ਹੈ ਕਿ ਪਹਿਲੀ ਤੋਂ BA ਤੱਕ ਪੰਜਾਬੀ ਮੀਡੀਅਮ ਆਫ ਇੰਸਟਰਕਸ਼ਨ ਬਣੇ, ਕੰਪਲਸਰੀ ਸਬਜੈਕਟ ਦੇ ਤੌਰ ਤੇ ਲਾਗੂ ਹੋਵੇ। ਉਸ ਲਾਗੂ ਕਰਨ ਵਾਸਤੇ ਟੋਭਾ ਟੇਕ ਸਿੰਘ ਤੋਂ ਇੱਕ ਜਿਹੜੀ ਆਵਾਜ਼ ਉੱਠੀ, ਜਿਹੜੇ ਸਾਡੇ ਆਵਾਮੀ ਨੁਮਾਇੰਦੇ ਮੈਂਬਰ ਪ੍ਰੋਵਿੰਸ਼ੀਅਲ ਅਸੈਂਬਲੀ ਜਨਾਬ ਮਾਨਯੋਗ ਅਮਜਦ ਅਲੀ ਜਾਵੇਦ ਜੀ, ਉਹ ਉੱਥੇ ਬੋਲੇ ਨੇ ਪੰਜਾਬ ਅਸੈਂਬਲੀ 'ਚ ਪੰਜਾਬੀ ਦੇ ਹੱਕ 'ਚ। ਫਿਰ ਉਹਨਾਂ ਨੇ ਕਰਾਰਦਾਦ ਲਿਆਂਦੀ ਔਰ ਫਿਰ ਹਰ ਬੰਦੇ ਨੂੰ ਜਿਹੜੀ ਉੱਥੇ ਪੰਜਾਬੀ ਬੋਲਣ ਦੀ, ਬਗੈਰ ਕਿਸੇ ਇਜਾਜ਼ਤ ਤੋਂ ਪੰਜਾਬੀ ਬੋਲਣ ਦੀ ਇਜਾਜ਼ਤ ਮਿਲੀ। ਉਹ ਇਹਨਾਂ ਦੀਆਂ ਮੁਹੱਬਤਾਂ ਦੇ ਸਦਕੇ ਹੈ। ਅੱਜ ਜਿਹੜੇ ਅਵਾਰਡ ਜਾ ਰਹੇ ਨੇ, ਜਿਵੇਂ ਕਿ ਮੈਂ ਹੋਰ ਦੋਸਤਾਂ ਦਾ, ਇੰਡੀਅਨ ਪੰਜਾਬ ਦੇ ਦੋਸਤਾਂ ਦਾ, ਪੰਜਾਬੀ ਪਾਕਿਸਤਾਨੀ ਪੰਜਾਬ ਦੇ ਉੱਘੇ ਲੋਕਾਂ ਦੇ ਅਵਾਰਡਸ ਦੀ ਅਸੀਂ ਅਨਾਉਂਸਮੈਂਟ ਕੀਤੀ ਹੈ। ਇੱਕ ਪੰਜਾਬੀ ਪਾਰਲੀਮੈਂਟੇਰੀਅਨ ਦਾ ਅਵਾਰਡ ਅਸੀਂ ਜਿਨ੍ਹਾਂ ਵਾਸਤੇ ਅਨਾਉਂਸ ਕੀਤਾ ਹੈ, ਉਹ ਸਾਡੇ MPA, ਉਹ ਅਵਾਰਡ ਗਵਰਨਰ ਪੰਜਾਬ ਸਾਹਿਬ ਉਹਨਾਂ ਨੂੰ ਪੇਸ਼ ਕਰਨਗੇ। ਮੇਰਾ ਖਿਆਲ ਹੈ ਯਾਰ ਰੌਲਾ ਪਾਓ ਨਾ ਤੇ ਮਜ਼ਾ ਬੜਾ ਆਉਂਦਾ ਜੀ। ਮਰੋ ਤੁਸੀਂ, ਇੰਨਾ ਸੋਹਣਾ ਰੌਲਾ ਪਾਉਂਦੇ ਹੋ ਤੁਸੀਂ, ਤੁਹਾਡੇ ਹੋਏ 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 ਐਦਾਂ ਦਾ ਤਾਂ ਫੌਤਗੀ ਤੇ ਰੌਲਾ ਨਹੀਂ ਪੈਂਦਾ ਜਿੱਦਾਂ ਦਾ ਤੁਸੀਂ ਇੱਥੇ ਪਾ ਛੜਿਆ ਹੈ। ਬਹੁਤ ਤੁਹਾਡੇ ਲਵੇ ਤੁਹਾਨੂੰ, ਉਹ ਤੁਸੀਂ, ਤੁਹਾਨੂੰ ਕੋਈ ਅੰਦਰੋਂ ਹੀ ਕੋਈ ਖਿੱਚ ਕੇ ਬਾਹਰ ਲੈ ਜਾਏ, ਤੁਹਾਡੇ ਆਪਣੇ ਅੰਦਰੋਂ ਹੀ ਉਹ ਤੁਹਾਨੂੰ ਲਵੇ। ਉਹ ਕਿਵੇਂ ਤੁਸੀਂ, ਅੱਛਾ ਵੀ ਇਸ ਸਾਲ ਨਾ ਮੈਨੂੰ ਪਤਾ ਲੱਗਾ ਕਿ ਹਦਵਾਣੇ ਤੇ ਨਿਆਣੇ ਬਹੁਤ ਹੋਏ ਨੇ ਇਸ ਸਾਲ, ਬਹੁਤ, ਤੇ ਮੁਲਕ ਭਰ ਗਿਆ ਸਾਡਾ ਭਾਈ। ਔਰ ਹਾਂ, ਜਿਹੜਾ ਪੰਨੋ ਲਾਲ ਦਿਨਾਂ ਚ ਜਵਾਨ ਅਵਾਰਡ ਸ਼ਹਜ਼ਾਦ ਸਾਹਿਬ ਦਾ ਤੇ MP ਸਾਹਿਬ ਨੂੰ ਦੇ ਦੇ, ਉਹਨਾਂ ਦੇ MP ਸਾਹਿਬ ਜੀ ਨਾਲ ਫਿਰ ਗੱਲ ਕਰਾ ਦੇ, ਉਨੀ ਦੇਰ ਨੂੰ ਪਹੁੰਚ ਜਾਂਦੇ ਨੇ ਗਵਰਨਰ ਸਾਹਿਬ ਤੇ ਫਿਰ ਅੱਗੇ ਪ੍ਰੋਗਰਾਮ ਫਿਰ ਬਾਹਰ ਉਹਨਾਂ ਨੂੰ ਗੱਲ ਚੱਲ ਰਹੀ ਹੋ ਜਾਏਗਾ ਨਾ, ਥੋੜਾ ਟਾਈਮ ਹੈ, ਬਸ ਨਿਬੇੜ ਲੈ। ਸਭ ਦੋਸਤੋ, ਅਵਾਰਡ ਇੱਥੇ ਅੱਗੇ ਆ ਕੇ ਮੈਂ ਹਰ ਬੰਦੇ ਨੂੰ ਜਿਹਦੇ ਤੱਕ ਮੇਰੀ ਆਵਾਜ਼ ਜਾ ਰਹੀ ਹੈ ਸਾਰੇ ਦੱਸੋ ਤਾੜੀਆਂ ਮਾਰ ਕੇ ਮੇਰੀ ਆਵਾਜ਼ ਜਾ ਰਹੀ ਹੈ। ਤੇ ਹੁਣ ਤੁਹਾਡੀ ਆਵਾਜ਼ ਨਾ ਆਵੇ, ਮੇਰੀ ਥੋੜੀ ਹੋਰ ਜਾਣ ਦਿਓ। ਹੁਣ ਇਹ ਵੇ ਗੱਲ ਕਿ ਅਸੀਂ ਜਿਨ੍ਹਾਂ ਨੂੰ ਮਾਣ ਸਨਮਾਨ ਦੇ ਰਹੇ ਹਾਂ, ਅਸੀਂ ਜਿਸ ਮੁੱਦੇ ਦੇ ਉੱਤੇ, ਆਓ ਪੰਜਾਬ ਤੇ ਪੰਜਾਬੀ ਦੀ ਗੱਲ ਕਰੀਏ। ਅਸੀਂ ਪੂਰੇ 17 ਸਾਲਾਂ ਤੋਂ ਉਡੀਕਦੇ ਸੀ ਕਿ ਪੰਜਾਬ ਤੇ ਪੰਜਾਬੀ ਦੀ ਗੱਲ ਅਸੀਂ ਤੇ ਕਰਦੇ ਸੀ, ਪਰ ਪੰਜਾਬ ਅਸੈਂਬਲੀ 'ਚ ਜਿਨ੍ਹਾਂ ਨੇ ਕੀਤੀ, ਜਿਨ੍ਹਾਂ ਨੇ ਪੰਜਾਬੀ ਦੇ ਹੱਕ 'ਚ ਰੈਜ਼ੋਲੂਸ਼ਨ ਲਿਆਂਦੀ, ਆਵਾਜ਼ ਚੁੱਕੀ, ਪੰਜਾਬੀ ਦੇ 'ਚ ਰੈਜ਼ੋਲੂਸ਼ਨ ਪਾਸ ਕਰਾਈ, ਮੁਤਫਿਕਾ ਤੌਰ ਤੇ ਸਾਰੀ ਆਪੋਜੀਸ਼ਨ ਵੱਲੋਂ ਵੀ ਇੱਕ ਸਹਾਇਤਾ ਦੇ ਨਾਲ, ਔਰ ਪੰਜਾਬੀ ਬੋਲੀ ਦੇ ਹੱਕ 'ਚ ਹਰ MPA ਨੂੰ, ਹਰ ਮੈਂਬਰ ਅਸੈਂਬਲੀ ਨੂੰ ਪੰਜਾਬੀ ਬੋਲਣ ਦੀ ਖੁੱਲ੍ਹੀ ਇਜਾਜ਼ਤ, ਜਿਨ੍ਹਾਂ ਦੋਸਤਾਂ ਦੇ ਵਸੀਲੇ ਮਿਹਨਤਾਂ ਨਾਲ ਉਹ ਸਾਡੇ MPA ਮੈਂਬਰ ਪੰਜਾਬ ਅਸੈਂਬਲੀ ਟੋਭਾ ਟੇਕ ਸਿੰਘ ਤੋਂ, ਇਹ ਸਾਡੇ ਪੰਜਾਬ ਦੇ ਸਪੁੱਤਰ ਮਾਨਯੋਗ ਅਮਜਦ ਅਲੀ ਜਾਵੇਦ ਜੀ, ਉਹਨਾਂ ਨੂੰ ਕਹਾਂਗੇ ਕਿ ਉਹ ਆਉਣ, ਆਪਣੇ ਕੁਝ ਵਿਚਾਰ, ਆਪਣਾ ਪਿਆਰ 3-4 ਮਿੰਟ ਦਾ ਸਾਡੇ ਨਾਲ ਸਾਂਝਾ ਕਰਨ। ਤੇ ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਅਸੀਂ ਚਾਹੁੰਦੇ ਹਾਂ ਪੂਰੇ ਪੰਜਾਬ ਦੀ ਉਹ ਪਰਿਆ ਪੰਚਾਇਤ ਪੰਜਾਬੀ ਦੇ ਹੱਕ 'ਚ ਭੁਗਤੇ, ਉਹ ਬਿੱਲ ਆਵੇ ਔਰ ਪੰਜਾਬ ਦੇ ਵਿੱਚ ਪੰਜਾਬੀ ਮੀਡੀਅਮ ਆਫ ਇੰਸਟਰਕਸ਼ਨ ਬਣੇ। ਬਹੁਤ ਮੁਹੱਬਤ, ਤੁਹਾਡੀਆਂ ਭਰਪੂਰ ਤਾੜੀਆਂ 'ਚ ਮਾਨਯੋਗ MPA ਟੋਭਾ ਟੇਕ ਸਿੰਘ ਅਮਜਦ ਅਲੀ ਜਾਵੇਦ ਜੀ। बिस्मिल्लाहिर्रहमानिर्रहीम। जीए जिंदाबाद, जीए पंजाबी। मैं मशहूर हाँ सारे दोस्तों का कि तुम मैनू इत्थे बुला के ते मेरा मान वधाया, इज्जत बख्शी। असी कोशिश की कि 70-75 वरियां तो जिस चीज़ लई असी तरस रहे सी कि बाकी सारिया सूबे, सारिया कौमां अपनी अपनी माँ बोली गल करन लई, पढ़ाउण लई, पढ़न लई सारे हक इस्तेमाल कर रहे सन।
ਲੇਕਿਨ ਸਾਨੂੰ ਪੰਜਾਬ ਵਾਸੀਆਂ ਨੂੰ ਇਹ 70-75 ਸਾਲ ਤੋਂ ਇਹ ਹੱਕ ਨਹੀਂ ਮਿਲਿਆ ਸੀ ਤੇ ਅਸੀਂ ਸਾਰੇ ਦੋਸਤਾਂ ਨੇ ਇਹਦੇ ਤੇ ਕੋਸ਼ਿਸ਼ ਕੀਤੀ। ਮੈਂ ਮਸ਼ਕੂਰ ਹਾਂ ਪੰਜਾਬ ਅਸੈਂਬਲੀ ਦੇ ਸਪੀਕਰ ਜਨਾਬ ਮਲਕ ਮੁਹੰਮਦ ਅਹਿਮਦ ਖਾਨ ਸਾਹਿਬ ਦੇ ਕਿ ਉਹਨਾਂ ਨੇ ਬਹੁਤ ਸਾਰੇ ਵਰਿਆਂ ਤੋਂ ਰੁਕੇ ਹੋਏ ਕੰਮ ਜਿਹੜੇ ਪੰਜਾਬ ਅਸੈਂਬਲੀ ਨੂੰ ਸਟਰੈਂਥਨ ਕਰਨ ਲਈ ਕੀਤੇ। ਉਹਨਾਂ ਦੇ ਵਿੱਚ ਇੱਕ ਬਹੁਤ ਬੜਾ ਵੱਡਾ ਮੁਤਾਲਬਾ ਕਿ ਸਾਨੂੰ ਪੰਜਾਬ 'ਚ ਰਹਿੰਦਿਆਂ ਹੋਇਆਂ ਪੰਜਾਬ ਦੇ ਸਭ ਤੋਂ ਵੱਡੇ ਐਵਾਨ ਦੇ ਅੰਦਰ ਆਪਣੀ ਮਾਂ ਬੋਲੀ 'ਚ ਗੱਲ ਕਰਨ ਦੀ ਇਜਾਜ਼ਤ ਨਹੀਂ ਸੀ। ਉਹਦੀ ਵਿੱਚ ਗੱਲ ਕਰਨ ਲਈ ਵੀ ਸਾਨੂੰ ਇਜਾਜ਼ਤ ਲੈਣੀ ਪੈਂਦੀ ਸੀ ਤੇ ਹੁਣ ਅੱਲਾਹ ਤਾਲਾ ਦੀ ਮਿਹਰਬਾਨੀ ਦੇ ਨਾਲ ਅਸੀਂ ਪੰਜਾਬ ਦੇ ਸਭ ਤੋਂ ਵੱਡੇ ਐਵਾਨ 'ਚ ਇਹ ਰੁਕਾਵਟ ਜਿਹੜੀ ਸੀ ਦੂਰ ਕੀਤੀ ਔਰ ਅੱਜ ਹਰ ਬੰਦਾ ਹਰ ਵੇਲੇ ਬਗੈਰ ਕਿਸੇ ਇਜਾਜ਼ਤ ਤੋਂ ਆਪਣੀ ਮਾਂ ਬੋਲੀ 'ਚ ਗੱਲ ਕਰ ਸਕਦਾ ਹੈ ਔਰ ਇਹ ਤਾਰੀਖ ਦਾ ਇੱਕ ਸੰਗੇ ਮੀਲ ਹੈ ਜਿਹਨੂੰ ਅਸੀਂ ਅਬੂਰ ਕੀਤਾ। ਉਸ ਤੋਂ ਬਾਅਦ ਅਸੀਂ ਅਗਲੇ ਮਰਹਲੇ ਦੀ ਤਰਫ ਕਦਮ ਵਧਾਇਆ ਕਿ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਦੂਸਰੇ ਸੂਬਿਆਂ 'ਚ ਸਿੰਧ 'ਚ ਬਲੋਚਿਸਤਾਨ 'ਚ ਪਖਤੂਨਖਵਾ ਔਰ ਉਹਨਾਂ ਦੀ ਆਪਣੀਆਂ ਜ਼ਬਾਨਾਂ ਬੋਲੀਆਂ ਪੜ੍ਹਾਈਆਂ ਜਾ ਰਹੀਆਂ ਤੇ ਪੰਜਾਬ ਦੇ ਅੰਦਰ ਵੀ ਸਾਨੂੰ ਇਹ ਹੱਕ ਮਿਲਣਾ ਚਾਹੀਦਾ ਹੈ ਕਿ ਸਾਡੀ ਮਾਂ ਬੋਲੀ ਵੀ ਸਾਡੀਆਂ ਦਰਸਗਾਹਾਂ 'ਚ ਸਾਡੇ ਸਕੂਲਾਂ 'ਚ ਬਤੌਰ ਲਾਜ਼ਮੀ ਮਜ਼ਮੂਨ ਦੇ ਪੜ੍ਹਾਈ ਜਾਏ। ਇਹ ਕਰਾਰਦਾਦ ਵੀ ਪੰਜਾਬ ਅਸੈਂਬਲੀ ਦੇ तमाम ਮੈਂਬਰਾਂ ਨੇ ਮੁਤਫਿਕਾ ਤੌਰ ਤੇ ਚਾਹੇ ਓਪੋਜੀਸ਼ਨ ਦੇ ਸੀ ਚਾਹੇ ਕਿਸੇ ਵੀ ਜਮਾਤ ਤੋਂ ਉਹਨਾਂ ਦਾ ਤਲਕ ਸੀ ਉਹਨਾਂ ਨੇ ਇਸ ਮੁੱਦੇ ਨੂੰ ਆਪਣਾ ਮੁੱਦਾ ਸਮਝਦਿਆਂ ਹੋਇਆਂ ਸਾਰਿਆਂ ਨੇ ਵੱਧ ਕੇ ਹਿੱਸਾ ਪਾਇਆ ਔਰ ਮੁਤਫਿਕਾ ਤੌਰ ਤੇ ਇਹ ਕਰਾਰਦਾਦ ਪਾਸ ਹੋਈ। ਜਿਹੜੇ ਦੋਸਤ ਅਸੈਂਬਲੀ ਦੇ ਸਿਸਟਮ ਨਾਲ ਆਗਾਹ ਨਹੀਂ, ਜਦੋਂ ਕੋਈ ਕਰਾਰਦਾਦ ਮੁਤਫਿਕਾ ਤੌਰ ਤੇ ਪਾਸ ਹੋ ਜਾਏ ਫਿਰ ਹਕੂਮਤ ਤੇ ਲਾਜ਼ਮ ਹੋ ਜਾਂਦਾ ਕਿ ਉਹਦੇ ਉੱਤੇ ਅਮਲ ਕਰੇ ਤੇ ਅਸੀਂ ਇਨਸ਼ਾਅੱਲਾ ਹੁਣ ਇਸ ਤੋਂ ਬਾਅਦ ਅਗਲੇ ਮਰਹਲੇ ਦੀ ਤਰਫ ਕਦਮ ਵਧਾਵਾਂਗੇ ਕਿ ਇਹ ਕਰਾਰਦਾਦ ਜਿਹੜੀ ਪੇਸ਼ ਹੋਈ ਹੈ ਹੁਣ ਇਹਨੂੰ ਬਾਕਾਇਦਾ ਕਾਨੂੰਨ ਦੀ ਸ਼ਕਲ ਦੇ ਕੇ ਅਸੀਂ ਜਲਦ ਅਜ ਜਲਦ ਆਪਣੇ ਸਕੂਲਾਂ ਦੇ ਅੰਦਰ ਆਪਣੀ ਮਾਂ ਬੋਲੀ 'ਚ ਬੋਲ ਸਕੀਏ ਲਿਖ ਸਕੀਏ ਔਰ ਗੱਲ ਕਰ ਸਕੀਏ ਤਾਂ ਜੇ ਸਾਡੇ ਸਕੂਲਾਂ ਤੋਂ ਗੱਲ ਚੱਲੇਗੀ ਸਾਡੀਆਂ ਯੂਨੀਵਰਸਿਟੀਆਂ ਕਾਲਜਾਂ ਦੇ ਅੰਦਰ ਆਏਗੀ तमाम ਬੜੇ ਐਵਾਨਾਂ ਦੇ ਅੰਦਰ ਇਹ ਹੱਕ ਮਿਲੇਗਾ ਔਰ ਲੋਕ ਬਗੈਰ ਕਿਸੇ ਕੰਪਲੈਕਸ ਤੋਂ ਇਸ ਤੇ ਫਖਰ ਕਰਦਿਆਂ ਹੋਇਆਂ ਇਹ ਆਪਣੀ ਜ਼ਬਾਨ ਬੋਲਣਗੇ ਤੇ ਫਿਰ ਹਰ ਤਰਫ ਪੰਜਾਬੀ ਦੀ ਬਹਾਰ ਹੋਏਗੀ ਜੀ। ਬਹੁਤ ਬਹੁਤ ਸ਼ੁਕਰੀਆ। ਅੱਲਾਹ ਤਾਲਾ ਤੁਹਾਡਾ ਸਾਡਾ ਸਾਰਿਆਂ ਦਾ ਹਾਮੀ ਨਾਸਰ। ਅਮਜਦ ਸਾਹਿਬ ਜ਼ਰਾ ਚੌਧਰੀ ਸਾਹਿਬ ਤੁਹਾਨੂੰ ਉਂਝ ਤੇ ਨਹੀਂ ਜਾਣ ਦੇਣਾ, ਤੁਹਾਡੇ ਕੋਲ ਹੋਰ ਖਿਦਮਤ ਲੈਣੀ ਹੈ। ਮੈਂ ਚੜ੍ਹਦੇ ਪੰਜਾਬ ਤੋਂ ਆਏ ਬਲਕਿ ਜੰਮੂ ਤੋਂ ਆਏ ਉਹਦੇ ਨਾਲ ਹੀ ਪੰਜਾਬ ਦੇ ਸਾਡੇ ਮਾਣਯੋਗ ਉੱਚ ਕੋਟੀ ਦੇ ਲੇਖਕ ਪਾਰਕ ਜਨਾਬ ਖਾਲਿਦ ਹੁਸੈਨ ਜੀ ਜਿਨ੍ਹਾਂ ਬਹੁਤ ਵਧੀਆ ਕਹਾਣੀਕਾਰ ਨੇ ਸਾਹਿਤਕ ਅਕੈਡਮੀ ਅਵਾਰਡ ਵੀ ਉਹਨਾਂ ਨੇ ਕਹਾਣੀਆਂ ਨੇ ਜਿੱਤਿਆ ਉਹਨਾਂ ਨੂੰ ਕਹਾਂਗੇ ਕਿ ਉਹ ਸਟੇਜ ਤੇ ਅਵਾਰਡ ਦੇਣ ਲਈ ਤਸ਼ਰੀਫ ਲਿਆਉਣ। ਮਾਣਯੋਗ ਖਾਲਿਦ ਹੁਸੈਨ ਜੀ ਹੋਰਾਂ ਨੂੰ ਬੇਨਤੀ ਹੈ ਕਿ ਉਹ ਆਉਣ ਔਰ ਨਾਲ ਮਾਣਯੋਗ ਜਸਵੰਤ ਸਿੰਘ ਜ਼ਫਰ ਜੀ ਹੋਰਾਂ ਨੂੰ ਕਿਉਂਕਿ ਇਹ ਲਿਟਰੇਚਰ ਦਾ ਫਿਕਸ਼ਨ ਦਾ ਅਵਾਰਡ ਹੈ ਇਸ ਕਰਕੇ ਅਸੀਂ ਚਾਹ ਰਹੇ ਹਾਂ ਕਿ ਉਹ ਮਾਣਯੋਗ ਜਸਵੰਤ ਸਿੰਘ ਜ਼ਫਰ ਜੀ ਹੋਰਾਂ ਹਾਂ ਉਹ ਅਗਰ ਆ ਜਾਣ ਸਾਡੇ ਪ੍ਰਾਹੁਣੇ ਆ ਗਏ ਜ਼ਫਰ ਜੀ ਦੋ ਤਿੰਨ ਅਵਾਰਡ ਵੀ ਇਹਨਾਂ ਤੋਂ ਦਿਲਵਾ ਦਿਓ ਅੱਗੇ ਦੋ ਕਦਮ ਨਾਲ ਲੰਬਾ ਹਾਸੇ ਖਾਲਿਦ ਹੁਸੈਨ ਅੱਛਾ ਚਲੋ ਅੱਗੇ ਠੀਕ ਹੋ ਗਿਆ। ਇਹ ਅਵਾਰਡ ਸਾਡਾ ਉਚੇਚਾ ਅਵਾਰਡ ਹੈ ਪੰਜਾਬੀ ਲਿਖਤ ਦਾ ਖਾਸ ਤੌਰ ਤੇ ਪੰਜਾਬੀ ਕਹਾਣੀ ਦਾ ਪੰਜਾਬੀ ਫਿਕਸ਼ਨ ਦਾ ਅਵਾਰਡ ਸਾਡੇ ਇੱਕ ਆ ਗਏ ਖਾਲਿਦ ਸਾਹਿਬ ਸਾਡੇ ਲੇਖਕ ਮਿੱਤਰ ਜਿਨ੍ਹਾਂ ਪੰਜਾਬੀ ਫਿਕਸ਼ਨ ਦਾ ਸਭ ਤੋਂ ਵੱਡਾ ਅਵਾਰਡ ਟਾਹਾਂ ਅਵਾਰਡ ਹੁੰਦਾ ਹੈ
ਉਸ ਅਵਾਰਡ ਦੇ ਵੀ ਜੇਤੂ ਨੇ ਪੰਜਾਬੀ ਇੱਥੋਂ ਵੀ ਜਿੰਨੇ ਵੀ ਅਹਿਮ ਅਵਾਰਡ ਨੇ ਉਹਨਾਂ ਨੇ ਜਿੱਤੇ ਨੇ ਪਾਕਿਸਤਾਨ ਦੇ ਅੰਦਰੋਂ ਵੀ। ਉਹਨਾਂ ਦੀਆਂ ਕਹਾਣੀਆਂ ਦੀਆਂ ਕਿਤਾਬਾਂ ਵਾਵ ਰੋਲੇ, ਦਰਿਆਵਾਂ ਦੇ ਹਾਣੀ ਔਰ ਜੰਗਲ ਰਾਖੇ ਜੱਗ ਦੇ, ਇਹ ਬਹੁਤ ਸਾਡੇ ਉੱਗੇ ਅਜੋਕੇ ਵੱਡੇ ਕਹਾਣੀਕਾਰ ਨੇ। ਕਿਤੇ ਵਜੋਂ ਐਡੀਸ਼ਨਲ ਸੈਸ਼ਨ ਜੱਜ ਨੇ, ਪਰ ਇਹ ਵੇ ਕਿ ਪੰਜਾਬੀ ਫਿਕਸ਼ਨ ਦਾ ਇੱਕ ਮੂੰਹ ਮੁਹਾਂਦਰਾ, ਨਵਾਂ ਮੁਹਾਂਦਰਾ ਬਣਾਉਣ ਵਾਲੀਆਂ ਕਹਾਣੀਆਂ ਲਿਖਦੇ ਨੇ। ਸੋ ਇਸ ਸਾਲ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਵੱਲੋਂ ਉਹਨਾਂ ਨੂੰ ਪੰਜਾਬੀ ਫਿਕਸ਼ਨ ਦਾ ਅਵਾਰਡ, ਪੰਜਾਬੀ ਲਿਟਰੇਚਰ ਦਾ, ਪੰਜਾਬੀ ਸਾਹਿਤ ਦਾ ਐਕਸੀਲੈਂਸ ਅਵਾਰਡ ਪੇਸ਼ ਕੀਤਾ ਜਾ ਰਿਹਾ ਹੈ। ਮੈਂ ਮਾਨਯੋਗ ਸ਼ਹਿਜ਼ਾਦ ਅਸਲਮ ਹੋਰਾਂ ਨੂੰ ਕਹਾਂਗਾ ਕਿ ਸ਼ਹਿਜ਼ਾਦ ਅਸਲਮ ਜੀ ਆ ਕੇ ਆਪਣਾ ਅਵਾਰਡ ਵਸੂਲ ਕਰਨ। ਮਾਨਯੋਗ ਅਮਜਦ ਅਲੀ ਜਾਵੇਦ ਜੀ, ਖਾਲਿਦ ਹੁਸੈਨ ਜੀ ਔਰ ਮਾਨਯੋਗ ਜਸਵੰਤ ਸਿੰਘ ਜ਼ਫਰ ਜੀ, मेरा ख्याल सेंटर से आ जाओ सर, सेंटर से। जी नहीं, रुको रुको, वो है जरा, अच्छा हो गया, ओके ओके। मेरा मानना है कि डॉक्टर सुरिंदर सिंह गिल जी वो भी अपना अवार्ड आके वसूल करन। डॉक्टर सुरिंदर सिंह गिल अमरीका च वसते ने और बहुत वधिया पंजाबी सोशल वर्क भी करते हैं, एक्टिविज्म भी किया है, पत्रकारी भी। जनाब ये 9 नंबर अवार्ड है उत्ते 9 लिखे लभ गया जी, लभ गया। डॉक्टर साहब का अवार्ड लभ गया। डॉक्टर सुरिंदर गिल जी होरां दा अवार्ड सानू लभ गया है, वो भी सानू लभ गए ने, अवार्ड देने वाले भी बंदे लभ गए ने, ते गल मतलब लभी लुभाई है। ते तुसां इस गल ते ताड़ी क्यों नहीं मार रहे? भी बहुत माण दे नाल असीं हसदे खेडदे डॉक्टर सुरिंदर गिल जी होरां नूं उन्हां दा सोशल वर्क अवार्ड, पंजाबी सोशल वर्क और पंजाबी पत्रकारी च इन्हां ने भी काम कीता है। हाँ ते हुण मैं मानयोग साडी पंजाबी गायकी दा एक बड़ा उगा ना, पंजाबी गायकी दा बड़ा उगा ना, जिन्हां अपनी गायकी दे नाल पूरे पंजाब नूं, पंजाबी जगत नूं निहाल कीता। पंजाबी नहीं, जिथे जिथे तक सुर नाल प्यार करने वाले उन्हां नूं निहाल कीता। और 3 दिन तो साडी इस कानफ्रेंस दे अंदर भी अपनी कोमल सुरां दा दीवा जगाई रखिया। पंजाब नूं इस पुत्र ते, इस लेखक ते, इस गायक ते सानू माण है। सो पूरे माण दे नाल पंजाबी गायकी दा, पंजाबी सूफी गायकी दा, पंजाबी सुरीली गायकी दा अवार्ड बीर सिंह होरां वास्ते उचेचे तौर ते ਤੁਸੀਂ 5 ਵਜੇ ਦਾ ਸਾਨੂੰ ਡੱਕੀ ਕਰਕੇ ਟੰਗ ਕੇ ਤੁਸੀਂ ਸਾਨੂੰ ਅਜੇ ਕਹਿ ਰਹੇ ਹੋ ਕਿ ਤੁਹਾਨੂੰ ਸਭ ਤੋਂ ਫਲਾਣਾ ਕਰੋ, ਫਲਾਣਾ ਕਰੋ। ਕੋਈ ਨਹੀਂ, ਅਸੀਂ ਕਰਦੇ। ਤੁਸੀਂ ਕਰਵਾਓ ਅਵਾਰਡ नहीं ਕਰਵਾਓ ਅਵਾਰਡ नहीं, अगर कुछ है ਤੁਸੀਂ ਸਾਨੂੰ ਇੰਜ ਡਿਕਟੇਟ ਕੀਤਾ ਸਵੇਰ ਦਾ। ओके ओके सर। अच्छा, अगला पंजाबी पंजाबी फिल्म दा, पंजाबी फिल्म करैक्टर दा ਉਹਦੇ ਵਿੱਚ जिस तरह का काम इन्होंने किया है, जिवें मैं अगे भी किया कि पंजाब की फिल्म इंडस्ट्री हुण बहुत उच्च पद्धर ते चली गई है। बड़ी बड़ी वड्डे वड्डे विषयों ते काम हो रहा है। हर विषय, हर किरदार नूं जिन्नी सुचल ढंग दे नाल इन्होंने निभाया है, ਉਹਦੇ 'ਚ रूह पाती है, जान पाती है। हर अख पंजाबियों की उन्होंने काम नूं जानदी है। ਉਹ
ਸਾਡੇ ਉਚੇਚੇ ਪ੍ਰਾਹੁਣੇ ਨੇ, ਅੱਗੇ ਉਹਨਾਂ ਦੇ ਵਿਚਾਰ ਵੀ ਸੁਣੇ, ਉਹਨਾਂ ਦੇ ਸੁਰ ਵੀ ਸੁਣੇ, ਉਹਨਾਂ ਦੇ ਹਾਸ ਰਸੀ ਔਰ ਮੁਹੱਬਤੀ ਵਿਚਾਰ ਵੀ ਸੁਣੇ ਔਰ ਉੱਘੇ ਲੋਕ ਪੱਖੀ ਵਿਚਾਰ ਵੀ। ਮੈਂ ਪੰਜਾਬੀ ਫਿਲਮ ਦਾ ਐਵਾਰਡ ਕਰਮਜੀਤ ਸਿੰਘ ਅਨਮੋਲ ਹੋਰਾਂ ਨੂੰ ਅਸੀਂ ਪੰਜਾਬੀ ਕਾਨਫਰੰਸ ਵੱਲੋਂ ਦੋ ਲੋਕਾਂ ਨੂੰ ਰੱਖ ਜ਼ਿਆਦਾ ਬਿਠਾ ਦਿਓ। ਕਰਮ ਅਮਜਦ ਅਲੀ ਜਵੇਦ ਸਾਹਿਬ ਨੂੰ ਚਲਾ ਗਿਆ ਅਵਾਰਡ। ਹਾਂ ਹਾਂ, ਉਹਨਾਂ ਨੂੰ ਬਿਠਾ ਦਿਓ। ਖਾਲਿਦ ਸਾਹਿਬ ਨੂੰ ਬਿਠਾ ਦਿਓ। ਕਰਮਜੀਤ ਅਨਮੋਲ ਸਾਹਿਬ ਨੂੰ ਰੋਕ ਦਿਓ। ਅਨਮੋਲ ਜੀ ਤੁਸੀਂ ਰੁਕਣਾ। ਹਾਂ ਤੁਸੀਂ ਰੋਕਣਾ ਤੇ ਜਸਵੰਤ ਸਿੰਘ ਜ਼ਫਰ ਸਾਹਿਬ ਰੁਕ ਜਾਣ। ਹਾਂ, ਜਸਵੰਤ ਸਿੰਘ ਜ਼ਫਰ ਜੀ ਔਰ ਕਰਮਜੀਤ ਅਨਮੋਲ ਜੀ ਰੁਕ ਜਾਣ। ਸਾਡੇ ਦੋਵੇਂ ਉਚੇਚੇ ਮਾਣਯੋਗ ਅਮਜਦ ਅਲੀ ਜਵੇਦ ਜੀ ਔਰ ਡਾਕਟਰ ਆਪਣਾ ਖਾਲਿਦ ਹੁਸੈਨ ਜੀ ਆਪਣੀਆਂ ਨਸ਼ਿਸਤਾਂ ਤੇ ਆਉਣ। ਬੜੀ ਮੁਹੱਬਤ। ਤੇ ਹੁਣ ਅਗਲਾ ਐਵਾਰਡ ਪੰਜਾਬੀ ਐਕਟਰਸ ਦਾ ਐਵਾਰਡ ਹੈ। ਉਹ ਤੇ ਪੂਰੇ ਪੰਜਾਬ ਦੀ ਇੱਕ ਤਰ੍ਹਾਂ ਸਮਝੋ ਮਾਂ ਹੋ ਨਿਤਰੀ ਨੇ, ਜਿਨ੍ਹਾਂ ਦਾ ਹਰ ਰੰਗ ਹਰ ਕਿਰਦਾਰ ਹੀ ਇੰਝ ਦਿਲਾਂ ਨੂੰ ਕਹਿੰਦੇ ਖਿੱਚ ਪਾਉਂਦਾ ਹੈ ਤੇ ਸਾਡੇ ਅੰਦਰ ਧਰਤੀ ਨਾਲ, ਮਾਂ ਨਾਲ, ਜ਼ਿੰਦਗੀ ਨਾਲ, ਇੱਥੇ ਦੀ ਸੂਝ ਸਿਆਣਪ ਨਾਲ, ਵਿਜ਼ਡਮ ਦੇ ਨਾਲ ਇੱਕ ਮੋਹ ਪੈਦਾ ਕਰ ਦਿੰਦਾ ਹੈ, ਉਹਦਾ ਇੱਕ ਜਾਗ ਪੈਦਾ ਕਰਦੀ। ਇਹਨਾਂ ਦੀ ਕਲਾ ਨੂੰ ਸਲਾਮ ਹੈ। ਅਸੀਂ ਪੰਜਾਬੀ ਕਾਨਫਰੰਸ ਵੱਲੋਂ ਪੰਜਾਬੀ ਐਕਟਰਸ ਅਵਾਰਡ ਗੁਰਪ੍ਰੀਤ ਕੌਰ ਪੰਗੂ ਜੀ ਹੋਰਾਂ ਨੂੰ ਦੇ ਰਹੇ ਹਾਂ। ਸਾਰੇ ਮਾਣ ਦੇ ਨਾਲ, ਤੁਹਾਡੀਆਂ ਸਾਰਿਆਂ ਦੀਆਂ ਭਰਪੂਰ ਤਾੜੀਆਂ ਦੇ ਨਾਲ ਸਾਡੇ ਪੰਜਾਬ ਦੀ ਮਾਣਯੋਗ ਕਲਾਕਾਰਾ, ਸਾਡੀ ਮਾਵਾਂ ਵਰਗੀ ਸੁਰੰਗਲੀ ਗੁਰਪ੍ਰੀਤ ਕੌਰ ਪੰਗੂ ਜੀ। ਆਹਾ, ਉਹ ਸਾਡਾ ਹੈ ਨਾ ਗਾਣਾ, ਸਾਨੂੰ ਵੀ ਲੈ ਚੱਲ ਨਾਲ ਵੇ, ਉਹ ਕੁੱਤੇ ਫਲਕ ਇਜਾਜ਼ ਕਿੱਥੇ ਵੇ ਕੁੜੀ, ਜੇ ਨੇੜੇ ਤੇੜੇ ਹੈ ਤੇ ਇੱਧਰ ਧੁੱਪੇ ਆ ਜਾ, ਇੱਧਰ ਧੁੱਪੇ ਆ ਜਾ। ਬਿਸਮਿਲ੍ਲਾ ਇੱਥੇ ਨਾਲ ਰੱਖੋ ਨਾ। ਬਸ ਇੱਕੋ ਸ਼ਬਦ ਕਹੂੰਗੀ, ਇੰਨਾ ਪਿਆਰ ਮੁਹੱਬਤ ਤੋਂ ਬਾਅਦ, ਜਦੋਂ ਮੈਂ ਮਰ ਜਾਵਾਂ ਰੋਣਾ ਨਾ ਮੁਸਕਰਾ ਦੇਣਾ, ਮੇਰੀ ਅਰਥੀ ਨੂੰ ਚੱਕਣਾ ਨਾ ਧਰਤੀ 'ਚ ਦਬਾ ਦੇਣਾ, ਮੇਰੇ ਤੇ ਕਫਨ ਨਾ ਪਾਣਾ ਉਹ ਮੇਰੇ ਹਮਦਰਦ ਦੋਸਤੋ, ਇੱਕ ਚੱਕਰ ਲਾਹੌਰ ਦਾ ਲਵਾ ਦੇਣਾ। ਵਾਹ ਜੀ ਵਾਹ ਜੀ ਮਾਂ, ਜਿਉਂਦੇ ਰਹੋ, ਰੱਬ ਸੋਹਣਾ ਵਕਤ ਬੁਲੰਦ ਰੱਖੇ। ਇੰਜੀ ਦੋ ਲਓ ਜੀ, ਇਸੇ ਤਰ੍ਹਾਂ ਹੁਣ ਇਸੇ ਰੰਗਾਂ ਨਾਲ ਰੰਗ ਤੇ ਸੰਗਾਂ ਨਾਲ ਸੰਗ ਮਿਲੇ ਹੈ ਜੀ। ਤੇ ਇੰਜ ਹੀ ਅਵਾਰਡ ਦੇ ਨਾਲ ਅਵਾਰਡ ਵੀ ਕਲਾ ਦਾ ਹੀ ਹੈ। ਤੇ ਕਲਾਕਾਰ ਸਾਡੇ ਜਿਨ੍ਹਾਂ ਦੀਆਂ ਗੱਲਾਂ ਸੁਣੀਆਂ ਫਿਲਮ ਬਾਰੇ ਅਸਾਂ 2 ਦਿਨ, ਔਰ ਉਹਨਾਂ ਨੇ ਐਸੀ ਗੁੱਝੀ ਗੱਲ, ਵੱਡੀ ਗੱਲ, ਨਵੀਂ ਗੱਲ ਸਾਰੇ ਲਾਹੌਰੀਆਂ ਤੱਕ ਔਰ ਪੂਰੀ ਸੋਸ਼ਲ ਮੀਡੀਆ ਰਾਹੀਂ ਪੂਰੀ ਦੁਨੀਆ ਤੇ ਪਹੁੰਚਾਈ। ਇਹਨਾਂ ਦੇ ਉੱਤੇ ਹਰ ਕਿਰਦਾਰ ਹੀ ਫੱਬਿਆ ਹੈ। ਪੰਜਾਬੀ ਬਾਪ ਤੋਂ ਲੈ ਕੇ ਤੇ ਮਤਲਬ ਜਣੇ ਖਣੇ ਦਾ ਹਰ ਤਰ੍ਹਾਂ ਦਾ ਰੰਗ ਔਰ ਕਲਾ ਦੇ ਬੜੇ ਜਾਣ ਉੱਗੇ, ਔਰ ਪੰਜਾਬੀ ਸਿਨੇਮੇ ਦੀ ਤਵਾਰੀਖ ਤੋਂ ਲੈ ਕੇ ਕਲਾ ਦੇ ਖੇਤਰ ਤੱਕ ਉਹਨਾਂ ਦਾ ਬੜਾ। ਮੈਂ ਮਲਕੀਤ ਰੌਣੀ ਜੀ ਹੋਰਾਂ ਨੂੰ ਇਹ ਅਵਾਰਡ ਜਾ ਰਿਹਾ ਹੈ, ਪੰਜਾਬੀ ਫਿਲਮ ਐਕਟਰ ਅਵਾਰਡ। ਮਲਕੀਤ ਰੌਣੀ ਜੀ ਹੋਰੀ ਦਾ ਮਤਲਬ ਸੈਂਕੜਿਆਂ ਫਿਲਮਾਂ ਤੁਸੀਂ ਵੇਖੀਆਂ, ਪੈਰਲਲ ਥੀਏਟਰ ਦੇ ਉੱਤੇ ਇਹਨਾਂ ਦਾ ਵੱਡਾ ਕੰਮ ਹੈ। ਨਾਲ ਖੜਾ ਹੋ। ਉਹ ਨਹੀਂ ਹੋ ਗਈ ਹੈ ਨਾ ਹੁਣ ਨਹੀਂ। ਹਾਂ, ਇਸੇ ਤਰ੍ਹਾਂ ਅਗਲਾ ਅਵਾਰਡ ਪੰਜਾਬੀ ਪੱਤਰਕਾਰੀ ਦਾ ਅਵਾਰਡ ਹੈ, ਜਿਨ੍ਹਾਂ ਨੇ ਹਜ਼ਾਰਾਂ ਲੇਖ ਲਿਖੇ ਲੈਂਦੇ ਔਰ ਤੀਜੇ ਪੰਜਾਬ ਦੇ ਵਿੱਚ ਵੀ, ਹੋਰ ਅਖਬਾਰਾਂ ਦੇ ਵਿੱਚ, ਆਪ ਅਮਰੀਕਾ ਵੀ ਵਸਦੇ ਨੇ ਤੇ ਲਾਹੌਰ ਵੀ ਵਸਦੇ ਨੇ ਤੇ ਜਲੰਧਰ ਵੀ ਵਸਦੇ ਨੇ। ਬੜੇ ਉੱਘੇ ਲੇਖਕ ਵੀ ਨੇ, ਸੰਗੀਤ ਦੇ ਉੱਤੇ ਵੀ ਉਹਨਾਂ ਦਾ ਬਹੁਤ ਵੱਡਾ ਕੰਮ ਹੈ।
ਪਰ ਅਸੀਂ ਇੱਥੇ ਉਹਨਾਂ ਨੂੰ ਪੰਜਾਬੀ ਪੱਤਰਕਾਰੀ ਦਾ ਐਵਾਰਡ ਦੇ ਰਹੇ ਹਾਂ ਜਨਾਬ ਮਾਣਯੋਗ ਅਸ਼ੋਕ ਭੌਰਾ ਜੀ ਹੋਰਾਂ ਨੂੰ। ਅੱਛਾ, ਉਹਨਾਂ ਨੂੰ ਅਸੀਂ ਤੁਹਾਨੂੰ ਦੱਸ ਦਈਏ ਕਿ ਹੁਣ ਹੀ ਪਤਾ ਲੱਗਾ, ਕਈਆਂ ਨੂੰ ਪਤਾ ਹੀ ਨਹੀਂ ਕਿ ਐਵਾਰਡ ਜਾ ਰਹੇ ਨੇ, ਤੇ ਜਾਂ ਫਿਰ ਮੈਨੂੰ ਨਹੀਂ ਪਤਾ। ਜਿੱਦਾਂ ਦੀ ਹੈਰਾਨੀ ਉਹ ਵਿਖਾ ਰਹੇ ਨੇ ਤੇ ਮੈਨੂੰ ਤਾਂ ਇੰਝ ਲੱਗ ਰਿਹਾ। ਮਾਣਯੋਗ ਇੱਕ ਫੋਟੋ, ਹਾਂ, ਅਗਲਾ ਐਵਾਰਡ ਪੰਜਾਬੀ ਪ੍ਰਚਾਰ ਦਾ, ਪੰਜਾਬੀ ਪ੍ਰਚਾਰਕ ਦੇ ਤੌਰ ਤੇ ਮਾਣਯੋਗ ਗੁਰਚਰਨ ਕੌਰ ਥਿੰਦ ਜੀ ਹੋਰਾਂ ਨੂੰ। ਗੁਰਚਰਨ ਕੌਰ ਥਿੰਦ ਜੀ ਹੋਰਾਂ ਨੇ ਪੰਜਾਬੀ ਦੀ ਬੜੀ, ਕਿੱਥੇ ਨੇ, ਨੇੜੇ ਨੇ। ਅੱਛਾ, ਅਗਲਾ ਐਵਾਰਡ, ਚੱਲ ਤੁਸੀਂ ਬੈਠੋ, ਬੈਠੋ, ਮੈਂ ਤੁਹਾਨੂੰ ਕਿਹਾ ਸੀ। ਅੱਛਾ, ਕਿਉਂ ਬੁਲਾਇਆ ਸੀ? ਅੱਛਾ ਅੱਛਾ, ਅਗਲਾ ਐਵਾਰਡ ਸ਼ਾਹ ਜੀ ਫਿਰ ਇੱਥੇ ਮਸਲਾ ਬਣ ਗਿਆ। ਪੁਲਿਸ ਵਾਲਿਆਂ ਨੂੰ ਕਹੋ ਕਿ ਫਿਰ ਇੱਥੇ ਯਾਰ ਪੁਲਿਸ ਵਾਲਿਆਂ ਨੂੰ ਹਾਂ ਪਲੀਜ਼ ਰਾਹ ਦਿਓ। ਹਾਂ, ਗੁਰਚਰਨ ਕੌਰ ਜੀ ਤੁਹਾਡਾ ਅਨਾਉਂਸਮੈਂਟ ਹੋ ਗਿਆ ਹੈ। ਐਵਾਰਡ ਤੁਹਾਨੂੰ ਅਸੀਂ ਦੇ ਰਹੇ ਹਾਂ ਪੰਜਾਬੀ ਪ੍ਰਚਾਰਕ ਦਾ ਗੁਰਚਰਨ ਕੌਰ ਥਿੰਦ ਜੀ ਹੋਰਾਂ ਨੂੰ ਪੰਜਾਬੀ ਪ੍ਰਚਾਰ ਦਾ, ਪੰਜਾਬੀ ਸੇਵਾ ਦਾ ਉਚੇਚਾ ਐਵਾਰਡ ਪੰਜਾਬ ਦੀ ਇਸ ਕਾਨਫਰੰਸ ਵੱਲੋਂ ਉਚੇਚੇ ਤੌਰ ਤੇ ਦਿੱਤਾ ਜਾ ਰਿਹਾ। ਤੁਹਾਡੇ ਸਾਰਿਆਂ ਦੀਆਂ ਤਾੜੀਆਂ। ਤੇ ਸਹਿਜਪ੍ਰੀਤ ਮੰਗਟ ਹੋਰਾਂ ਨੂੰ ਮੈਂ ਕਹਾਂਗਾ ਕਿ ਉਹ ਸਟੇਜ ਤੇ ਵੀ ਤਸ਼ਰੀਫ ਲੈ ਆਉਣ ਸਾਡੇ ਅਗਲੇ ਐਵਾਰਡ ਦੇਣ ਵਾਸਤੇ। ਅਗਲਾ ਐਵਾਰਡ ਕੈਸਾ ਇੰਜ ਰੈਲਾ, ਇੰਜ ਰਵਾਂ ਸਰਲ ਗੱਲਾਂ ਕਰਨ ਵਾਲਾ, ਔਰ ਇੰਜ ਜਿਵੇਂ ਮੈਨੂੰ ਨਹੀਂ ਕਿਧਰੇ ਕਿਧਰੇ ਉਤਾਰ ਜਿਹਾ, ਇੰਜ ਹੀ ਇੱਕ ਬੰਦਾ ਜਿਹਦੇ ਅੰਦਰ ਇੱਕ ਸਿਰਫ ਇੱਕ। ਅੱਛਾ ਆ ਜਾਓ, ਬਿਸਮਿਲ੍ਲਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਹਜ਼ਾਰਾਂ ਮੀਲ ਪੈਂਡਾ ਕਰਕੇ ਇੱਥੇ ਪਹੁੰਚੇ ਆ। ਪੰਜਾਬੀ ਦੀ ਗੱਲ ਹੋ ਰਹੀ ਹੈ, ਪੰਜਾਬ ਦੀ ਗੱਲ ਹੋ ਰਹੀ ਹੈ। ਸੱਚੀ ਮੁੱਚੀ ਬੜਾ ਮਾਣ ਮਹਿਸੂਸ ਹੋ ਰਿਹਾ ਹੈ। ਬਹੁਤ ਸਾਰੇ ਇੱਥੇ ਬਾਹਰ ਮਿਲਦੇ ਨੇ ਕਿ ਪੰਜਾਬੀ ਦੀ ਗੱਲ, ਮੈਨੂੰ ਇੰਝ ਲੱਗਦਾ ਹੈ ਕਿ ਪੰਜਾਬੀ ਸੁੱਤੀ ਹੋਈ ਸੀਗੀ ਤੇ ਉਹਨੂੰ ਟੁੰਬ ਕੇ ਜਗਾਉਣ ਦਾ ਹੀਲਾ ਵਸੀਲਾ ਕੀਤਾ ਗਿਆ। ਇਹ ਸਾਰੇ ਕਾਰਜ ਲਈ ਜਿਨ੍ਹਾਂ ਨੇ ਇਹ ਕਾਰਜ ਸ਼ੁਰੂ ਕੀਤਾ ਤੇ ਜਿਨ੍ਹਾਂ ਨੇ ਨੇਪਰੇ ਚਾੜਿਆ, ਉਹਨਾਂ ਦਾ ਨਾਂ ਲੈਣ ਦੀ ਤਾਂ ਲੋੜ ਨਹੀਂ, ਬਹੁਤ ਬਾਰ-ਬਾਰ ਲਿਆ ਗਿਆ। ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ, ਬਹੁਤ-ਬਹੁਤ ਵਧਾਈਆਂ। ਸ਼ਾਲਾ ਇਹ ਕਾਰਜ ਇਸੇ ਤਰ੍ਹਾਂ ਚੱਲਦੇ ਰਹਿਣ ਤੇ ਇਹ ਸਦਾ ਜਿਹੜੀ ਹੈ ਵਿਦੇਸ਼ਾਂ ਦੇ ਵਿੱਚ ਵੀ ਇਸੇ ਤਰ੍ਹਾਂ ਗੂੰਜਦੀ ਰਹੇ। ਪੰਜਾਬ, ਪੰਜਾਬੀਅਤ, ਪੰਜਾਬੀ ਬੋਲੀ ਜ਼ਿੰਦਾਬਾਦ। ਨਸੀਮ ਕੌਸਰ ਹਨ, ਸੋਸ਼ਲ ਮੀਡੀਆ ਐਕਟਿਵਿਸਟ ਸਾਡੇ ਸਾਹਮਣੇ ਬੈਠੇ, ਉਹਨਾਂ ਨੂੰ ਜੀ ਆਇਆਂ ਨੂੰ ਕਹਿ ਦਿਓ। ਤੇ ਫਿਰ ਨਸੀਮ ਕੌਸਰ ਸੋਸ਼ਲ ਮੀਡੀਆ ਐਕਟਿਵਿਸਟ ਨੇ, ਉਹ ਸਾਡੇ ਮਾਣਯੋਗ ਮਹਿਮਾਨ ਨੇ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ ਬੜੀ ਮੁਹੱਬਤ। ਅੱਛਾ, ਅਗਲਾ ਐਵਾਰਡ ਮੈਂ ਆਪ ਇੱਕ, ਹੁਣ ਮੈਂ ਇੱਕ ਐਵਾਰਡ ਜਿਹੜਾ ਨਾ ਉਹ ਥੋੜਾ ਤਰਤੀਬ ਉਹਦੀ ਬਦਲ ਲਈ ਹੈ, ਮੈਂ ਕਿ ਦੱਸ ਦਿਆਂ ਕਿਉਂਕਿ ਹੁਣ ਮੈਂ ਮੰਗਟ ਜੀ ਆ ਗਏ ਨੇ, ਸਟੇਜ ਤੇ ਆਓ ਨਾ। ਹਾਂ, ਅਸ਼ੋਕ ਭੌਰਾ ਜੀ ਤੁਸੀਂ ਵੀ ਆ ਜਾਓ, ਤੁਹਾਨੂੰ ਅਲੱਗ ਸਵਾਬ ਹੋਣਾ, ਤੁਸੀਂ ਵੀ ਤਾਂ ਅੱਗੇ ਵੀ ਜਾ ਕੇ ਹਿਸਾਬ ਦੇਣਾ ਹੀ ਹੈ ਨਾ। ਇੱਥੇ ਆਓ, ਇੱਥੇ ਹੀ ਦੇ ਦਿਓ ਥੋੜਾ ਜਿਹਾ। ਇਹਨਾਂ ਨਾਲ ਮੇਰਾ ਲਾਡ ਦਾ, ਪਿਆਰ ਦਾ ਰਿਸ਼ਤਾ ਹੈ। ਤੇ ਡਾਕਟਰ ਸਾਹਿਬ ਹੋ ਗਿਆ ਸੋਸ਼ਲ ਮੀਡੀਆ ਐਕਟਿਵਿਸਟ ਸੁਰਿੰਦਰ ਸਾਹਿਬ? ਹਾਂਜੀ, ਹੋ ਗਿਆ। ਹੁਣ 2 ਐਵਾਰਡ ਰਹਿ ਗਏ ਨੇ ਸਾਡੇ। ਇਹ ਐਵਾਰਡ ਦੇ ਵਿੱਚ ਉਹਨਾਂ ਨੇ ਕਿਹਾ ਮੈਂ ਵੀ ਨਾਲ ਰਲਣਾ, ਪਰ ਇਹ ਐਵਾਰਡ ਅਜੋਕੀ ਪੂਰੀ ਰੀਤ ਤੋਂ ਲੈ ਕੇ ਅਸੀਂ ਬਾਬਾ ਨਾਥ ਜੋਗੀਆਂ ਤੋਂ, ਬਾਬਾ ਫਰੀਦ ਤੋਂ ਲੈ ਕੇ ਜਿਹੜੀ ਸਾਡੀ ਪੰਜਾਬੀ ਕਲਾਸਿਕੀ ਸ਼ਾਇਰੀ ਦੀ ਰੀਤ ਹੈ, ਜਿਹਦੇ ਵਿੱਚ ਸਾਡਾ ਇੱਕ ਫਿਕਰ ਫਲਸਫਾ ਹੈ, ਜਿਹਦੇ ਅੰਦਰ ਪੂਰਾ ਜੀਵਨ ਹੈ, ਇੱਥੇ ਦੀ ਸਦੀਆਂ ਦੀ ਗੁਜ਼ਰਾਨ ਦਾ ਬਿਆਨ ਹੈ, ਉਸ ਰੀਤ ਨੂੰ ਅੱਗੇ ਟੋਰਦਿਆਂ ਉਸ ਨੂੰ ਨਵੀਂ ਅਜੋਕੀ ਜੀਵਨ ਨਾਲ, ਨਵੇਂ ਵਾਹ ਵਰਤਣ ਦੇ ਨਾਲ, ਕੁਦਰਤ ਦੇ ਖਾਸ ਕਰਮ ਜਿਹੜਾ ਇਹਨਾਂ ਦੇ ਅੰਦਰ ਹੈ, ਜਿੱਥੋਂ ਇਹ ਤੰਦ ਲੈਂਦੇ ਨੇ, ਇਹਨਾਂ ਨੇ ਨਾਨਕੀ ਰੰਗਤ ਨੂੰ ਕਿਸ ਤਰ੍ਹਾਂ, ਨਾਨਕੀ ਸਰੂਪ ਨੂੰ ਕਿਸ ਤਰ੍ਹਾਂ ਵੇਖਿਆ ਹੈ,
ਉਹਨਾਂ ਦੀ ਕਵਿਤਾਵਾਂ ਦੇ ਵਿੱਚ ਸਾਡੀ ਅਜੋਕੇ ਜੀਵਨ ਦੀ ਸਾਰੀ ਸੁਰਤ ਸਾਰ, ਉਹਦੇ ਅੰਦਰ ਦਾ ਵਿਚਾਰ, ਉਹ ਸਭ ਕੁਝ ਨਜ਼ਰ ਆਉਂਦਾ ਹੈ। ਭਾਸ਼ਾ ਵਿਭਾਗ ਦੇ ਉਹ ਇਸ ਵੇਲੇ ਮੁਖੀ ਨੇ ਔਰ ਸਾਡੀ ਅਜੋਕੀ ਪੰਜਾਬੀ ਕਹਿ ਲਓ ਕਿ ਸ਼ਾਇਰੀ ਦਾ ਇੱਕ ਸੁਰਖੇਲ ਨਾਂ ਹੈ ਮਾਣਯੋਗ ਜਸਵੰਤ ਸਿੰਘ ਜ਼ਫਰ ਜੀ। ਉਹਨਾਂ ਨੂੰ ਇਹ ਪੰਜਾਬੀ ਸ਼ਾਇਰੀ ਦਾ ਐਵਾਰਡ ਅਸੀਂ ਪੰਜਾਬ ਲਾਹੌਰ ਦੀ ਇਸ ਕਾਨਫਰੰਸ ਵੱਲੋਂ ਉਚੇਚੇ ਤੌਰ ਤੇ ਜਨਾਬ ਮਾਣਯੋਗ ਜਸਵੰਤ ਸਿੰਘ ਜ਼ਫਰ ਜੀ ਦਾ ਇੱਥੇ ਆਉਣਾ ਇਸ ਕਾਨਫਰੰਸ ਦਾ ਮਾਣ ਵਧਾਉਣ ਵਾਲੀ ਗੱਲ ਹੈ। ਉਹ ਇੱਕ ਅਜੋਕਾ ਔਰ ਉੱਘਾ ਔਰ ਵੱਡਾ ਨਾਂ ਹੈ ਪੰਜਾਬੀ ਸ਼ਾਇਰੀ ਦਾ। ਜਨਾਬ ਜਸਵੰਤ ਸਿੰਘ ਜ਼ਫਰ ਜੀ ਹੋਰਾਂ ਨੂੰ ਐਵਾਰਡ। ਲਓ ਜੀ, ਹੁਣ ਫਿਰ ਗੱਲ ਅੱਗੇ ਵਧਾਈਏ। ਮੈਨੂੰ ਤਾਂ ਲੱਗਦਾ ਥੋੜੀ ਜਿਹੀ ਰੌਣਕ ਲਾ ਲਈਏ ਪਹਿਲੇ ਆਪਣਾ। ਮੈਂ ਸੱਚ ਮੈਂ ਇਕੱਲਾ ਹੀ ਲੱਗਾ ਰਹਾਂ ਨਾ। ਇੱਕ ਵਾਰੀ ਮੈਂ ਆਸਟ੍ਰੇਲੀਆ ਗਿਆ ਤਾਂ ਉੱਥੇ ਮੈਂ ਗੱਲਾਂ ਹੀ ਵਧਾਤੀਆਂ। ਉਹ ਮੈਂ ਸਾਰਿਆਂ ਨੂੰ ਰਵਾ ਛੜਿਆ। ਐਵੇਂ ਪਤਾ ਨਹੀਂ ਕੀ ਟਰਾਂਸ ਬਣੀ ਉੱਥੇ। ਇੱਕ ਪੈਕਨਮ ਪਤਾ ਨਹੀਂ ਕੋਈ ਜਗ੍ਹਾ ਸੀ, ਅਤੇ ਉੱਥੇ ਮੇਰੇ ਕਾਰਜ ਆਪਣੇ ਕੀ ਆਪਣਾ ਲੰਮੀਆਂ ਗੱਲਾਂ ਨੇ ਰੇਡੀਓ ਹਾਂਜੀ ਵਾਲੀਆਂ, ਉੱਥੇ ਮੇਰੇ ਪ੍ਰੋਗਰਾਮ ਵੀ ਚੱਲਦੇ ਰਹੇ। ਮੈਂ ਆਪਣੀ ਵੀ ਮਸ਼ਹੂਰੀ ਕਰ ਰਿਹਾ। ਉਹ ਇਹ ਵੇ ਕਿ ਪਤਾ ਨਹੀਂ ਕੀ ਟਰਾਂਸ ਚੱਲਦੀ ਹੈ ਮੇਰਾ। ਮੈਂ ਇਸ ਲਈ ਇਹਨਾਂ ਦਾ ਪਹਿਲਾ ਵਾਰੀ ਉਹ ਪ੍ਰੋਗਰਾਮ ਵੇਖਿਆ ਨਾ, ਜਿਸ ਸਰਲਤਾ ਨਾਲ ਇਹ ਬੋਲ ਰਹੇ ਸਨ, ਜਿਸ ਤਰ੍ਹਾਂ ਲਹਿਕਦੇ। ਇਹ ਮੈਨੂੰ ਕਹਿੰਦੇ ਯਾਰ ਤੂੰ ਗੱਲਾਂ ਕਰਦਾ ਤੇ ਇੰਝ ਲੱਗਦਾ ਤੂੰ ਸ਼ਬਦਾਂ ਦੀਆਂ ਬੁੱਚੀਆਂ ਪਾਉਣਾ, ਜਿਵੇਂ ਅਸੀਂ ਉਹ ਗੁੱਲੀ ਡੰਡੇ ਤੇ ਨਾ ਬੁੱਚੀਆਂ ਪਾਈ ਦੀਆਂ ਸਨ। ਤਾਂ ਮੈਂ ਕਿਹਾ ਲੱਗਦਾ ਆਪਣੀ ਗੱਲ ਤੁਸੀਂ ਮੇਰੇ ਤੇ ਪਾਤੀ। ਇਹ ਵੀ ਇੰਝ ਹੀ ਕਰਦੇ ਨੇ। ਰੱਬ ਸੋਹਣਾ ਇਹਨਾਂ ਦੇ ਬਖਤ ਬੁਲੰਦ ਕਰੇ। ਇਹਨਾਂ ਨੇ ਮਤਲਬ ਪੰਜਾਬੀ ਬੋਲੀ ਨੂੰ, ਪੰਜਾਬੀ ਪੱਤਰਕਾਰੀ ਨੂੰ, ਪੰਜਾਬੀ ਦੀ ਜਿਹੜੀ ਹੋਸਟਿੰਗ ਹੈ, ਐਂਕਰਿੰਗ ਹੈ, ਉਸ ਨੂੰ ਵੀ ਇੱਕ ਨਵਾਂ ਰੂਪ ਦਿੱਤਾ, ਇੱਕ ਨਵੀਂ ਨੁਹਾਰ ਦਿੱਤੀ, ਇੱਕ ਨਵੀਂ ਆਵਾਜ਼ ਸਾਨੂੰ ਮਿਲੀ। ਮਤਲਬ ਹੁਣ ਤੁਸੀਂ ਇੱਥੇ ਬੈਠੇ ਨਹੀਂ ਰਹਿਣਾ, ਆਉਣਾ। ਜਿਨ੍ਹਾਂ ਨੂੰ ਇਹ ਅਵਾਰਡ ਜਾਣਾ ਹੈ ਉਹਨਾਂ ਦਾ ਨਾਂ ਹੈ ਸਵਰਨ ਸਿੰਘ ਟਹਿਣਾ। ਸਵਰਨ ਸਿੰਘ ਟਹਿਣਾ ਜੀ ਹੋਰਾਂ ਨੂੰ ਸਾਰੀਆਂ ਮੁਹੱਬਤਾਂ ਦੇ ਨਾਲ ਦੂਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਉਚੇਚੇ ਤੌਰ ਤੇ ਪੰਜਾਬੀ ਪੱਤਰਕਾਰੀ ਔਰ ਪੰਜਾਬੀ ਐਂਕਰਿੰਗ ਦਾ, ਪੰਜਾਬੀ ਹੋਸਟ ਦਾ, ਪੰਜਾਬੀ ਮਿਜ਼ਮਾਨ ਦਾ ਐਵਾਰਡ ਦਿੱਤਾ ਜਾ ਰਿਹਾ ਹੈ। ਔਰ ਇਹਦੇ ਵਿੱਚ ਸਮਝ ਲਓ ਕਿ ਅਹਿਸਾਸ ਦੀ ਪੱਧਰ ਤੇ ਔਰ ਸਾਂਝ ਦੀ ਪੱਧਰ ਤੇ ਓਨਾ ਹੀ ਹਿੱਸਾ ਹਰਮਨ ਥਿੰਦ ਜੀ ਹੋਰਾਂ ਦਾ ਹੈ। ਇਹਨਾਂ ਦੇ ਨਾਂ ਦੀਆਂ ਵੀ ਤਾੜੀਆਂ, ਜੇ ਉਹ ਰਲ ਕੇ ਚੱਜ ਦਾ ਵਿਚਾਰ ਕਰਦੇ ਨੇ ਤੇ ਮੈਂ ਇਸ ਵੇਲੇ ਇਹਨਾਂ ਨੂੰ ਵੀ ਯਾਦ ਕਰਦਾ। ਤੇ ਮੇਰਾ ਮਨ ਹੈ ਕਿ ਉਹ ਵੀ ਨਾਲ ਖੜੇ ਹੋ ਕੇ ਇੱਕ ਫੋਟੋ, ਇੱਕ ਤੇ ਉਹਨਾਂ ਦੀ ਹੋ ਜਾਏ ਤੇ ਨਾਲ ਤੁਹਾਡੀ ਵੀ ਹੋ ਜਾਏ, ਸਵਾਬ ਵੱਖਰਾ। ਸਵਾਬ ਲਈ ਹਾਂ ਹੁਣ ਅਵਾਰਡ ਮੁੱਕ ਗਏ। ਬਸ ਮੇਰੀ ਇੱਕ ਮਿੰਟ ਮੈਨੂੰ ਵੀ ਫੋਟੋ ਖਿਚਾ। सर जी सर जी अच्छा ठहर ਹੋ ਗਿਆ ਉਹਨਾਂ ਮੈਨੂੰ ਦੱਸ ਤਾ। बगैर सास दे कोई गीत सुन लेने महाराज अगर टाइम बताना। ਇੱਕ ਸੁਣਾ ਫਿਰ ਮੈਂ ਕੰਕਲੂਡਿੰਗ ਰਿਮਾਰਕਸ ਦੇ ਮੇਰੇ ਬੱਚੇ ਦੀ। हाँ कोई नहीं ਅਵਾਰਡ ਕਿਉਂਕਿ ਅਵਾਰਡ ਬਲੈਕ मुशायरे में क्यों देना ਇਕੱਲੇ ਤੇ ਜੰਮਲ ਨੂੰ ਦੇਖੋ, ਦੋ ਲੋਕਾਂ ਨੂੰ ਪਕੜ ਯਾਰ। ਉਹ शायरी ਅਵਾਰਡ वो तो कोई नहीं ਲਾਈਫ ਟਾਈਮ ਅਚੀਵਮੈਂਟ। ਹਾਂਜੀ वो कटो फिर। ये बिठा ली। अच्छा तो दूसरा केड़ा है? दूसरा लाइफ टाइम केड़ा है? दूसरा लाइफ ओके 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 हाँ हाँ मैंने लगता है इंजी है। बहुत सच्ची वो नहीं लैन जाना, वो व्हील चेयर पे लम्बा काम है बाहर है वो नहीं लाइव ਹਲਕਾ ਜਿਹਾ ਫਿਰ ਤੋਂ ਮੇਰੇ ਕੰਕਲੂਡਿੰਗ ਰਿਮਾਰਕਸ ਨੂੰ ਦੇਣਾ। हाँ हाँ ਸਿੰਗਿੰਗ ਉੱਥੇ ਆਉਣ ਬੋਲਣ ਦੇ ਇੱਥੇ
ਯਾਰ ਗੱਲ ਸਬੱਬ ਤੇ ਬੜਾ ਸੋਹਣਾ ਬਣਿਆ। ਸਾਡੇ ਬੜੇ ਬੜੇ ਇੱਧਰ ਦੇ ਵੀ ਕਹਿੰਦੇ ਕੁਆਂਦੇ ਜੀ ਆਏ ਨੇ। ਮੇਰਾ ਇੱਕ ਦਿਲ ਕਰਨ ਲੱਗ ਪਿਆ ਫਿਰ ਕਿ 2 ਬੋਲ ਵੀਰ ਸਿੰਘ ਹੋਰਾਂ ਕੋਲੋਂ ਫਿਰ ਸੁਣੀਏ। ਆ ਜਾ ਵੀਰਿਆ, ਮੇਰਾ ਮਨ ਹੈ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਪੰਜਾਬੀ ਦਾ ਬੜਾ ਸੁਰੰਗਲਾ, ਬੜਾ ਅਲਬੇਲਾ ਗਾਇਕ ਵੀਰ ਸਿੰਘ ਜੀ ਕੋਲੋਂ ਅਸੀਂ ਇੱਕ ਗੀਤ ਸੁਣਨੇ ਆ ਜੀ। ਕੀ ਸੁਣੋਗੇ? ਜੋ ਆਪਦੇ ਮਨ ਦਾ ਇਸ ਵੇਲੇ ਜੋ ਜਜ਼ਬਾ। ਉਹ ਕੋਈ ਰੋਮਾਂਟਿਕ ਜਿਹਾ ਸੁਣਾ ਸੋਹਣਿਆ। ਚਲੋ ਮੈਂ ਇੱਕ ਨਵਾਂ ਗਾਣਾ ਸੁਣਾਉਣਾ ਜਿਹੜਾ ਅਜੇ ਅਸੀਂ ਰਿਲੀਜ਼ ਕਰਨਾ। ਓਏ ਵਾਹ, ਸੁਣਾਵਾ ਜੀ? ਇਜਾਜ਼ਤ? ਓਪਨ ਜੀ। ਚੱਲੀਏ ਤੂੰ ਐਵੇਂ ਦਿਲ ਨਾ ਛੱਡੀ, ਕਹਿਤਾ ਮੈਂ ਰੱਬ ਨੂੰ ਕਿ ਇਕੱਠਿਆਂ ਨੂੰ ਸੱਦੀ। ਚੱਲੀਏ ਤੂੰ ਐਵੇਂ ਦਿਲ ਨਾ ਛੱਡੀ, ਕਹਿਤਾ ਮੈਂ ਰੱਬ ਨੂੰ ਕਿ ਇਕੱਠਿਆਂ ਨੂੰ ਸੱਦੀ। ਹਰ ਮੁਸ਼ਕਿਲ ਨੂੰ ਕਰਕੇ ਆਸਾਨ ਦਿਆਂਗਾ, ਮੈਂ ਛੱਡ ਕੇ ਨਹੀਂ ਜਾਂਦਾ ਨਾ ਜਾਣ ਦਿਆਂਗਾ। ਮੈਂ ਛੱਡ ਕੇ ਨਹੀਂ ਜਾਂਦਾ ਨਾ ਜਾਣ ਦਿਆਂਗਾ। ਜੋ ਫਿਕਰ ਹੈ ਤੇਰੀ ਉਹ ਪਹਿਲਾਂ ਏ ਮੇਰੀ, ਜੋ ਫਿਕਰ ਹੈ ਤੇਰੀ ਉਹ ਪਹਿਲਾਂ ਏ ਮੇਰੀ। ਤੇਰੇ ਉਤਰੇ ਮੂੰਹ ਨੂੰ ਮੁਸਕਾਨ ਦਿਆਂਗਾ, ਤੇ ਤੇਰੀ ਅੱਖ ਦੇ ਜਿੰਨੇ ਵੀ ਸੁਪਨੇ, ਤੇਰੀ ਅੱਖ ਦੇ ਜਿੰਨੇ ਵੀ ਸੁਪਨੇ, ਮੈਂ ਆਪਣੇ ਬਣਾ ਕੇ ਅੰਜਾਮ ਦਿਆਂਗਾ। ਮੈਂ ਛੱਡ ਕੇ ਨਹੀਂ ਜਾਂਦਾ ਨਾ ਜਾਣ ਦਿਆਂਗਾ। ਤੂੰ ਹਿੱਸਾ ਏ ਰੂਹ ਦਾ ਤੇ ਪੱਗ ਮੇਰੇ ਸਿਰ ਦੀ, ਤੂੰ ਹਿੱਸਾ ਏ ਰੂਹ ਦਾ ਤੇ ਪੱਗ ਮੇਰੇ ਸਿਰ ਦੀ। ਤੂੰ ਹੱਕਦਾਰ ਜਿਸ ਦੀ ਸਨਮਾਨ ਦਿਆਂਗਾ। ਮੈਂ ਛੱਡ ਕੇ ਨਹੀਂ ਜਾਂਦਾ ਨਾ ਜਾਣ ਦਿਆਂਗਾ। ਤੈ ਉਮਰ ਲਿਖਾਵੀਂ ਮੈਂ ਗੀਤ ਲਿਖਾਂਗਾ, ਨੀ ਤੇਰੇ ਅਹਿਸਾਸਾਂ ਨੂੰ ਜ਼ੁਬਾਨ ਦਿਆਂਗਾ। ਮੈਂ ਛੱਡ ਕੇ ਨਹੀਂ ਜਾਂਦਾ ਨਾ ਜਾਣ ਦਿਆਂਗਾ। ਤੇ ਕੋਈ ਬਾਗ ਗੁਲਾਬਾਂ ਦਾ, ਹਾਏ ਕੋਈ ਬਾਗ ਗੁਲਾਬਾਂ ਦਾ, ਉਹ ਰੱਬ ਸੋਹਣਾ ਮੇਲ ਕਰੇ ਦੋਵੇਂ ਵਿਛੜੇ ਪੰਜਾਬਾਂ ਦਾ। ਉਹ ਰੱਬ ਸੋਹਣਾ ਮੇਲ ਕਰੇ ਦੋਵੇਂ ਵਿਛੜੇ ਪੰਜਾਬਾਂ ਦਾ। ਬਹੁਤ ਸ਼ੁਕਰੀਆ ਜੀ, ਧੰਨਵਾਦ ਧੰਨਵਾਦ। ਉਹ ਮੈਨੂੰ ਜਾਣਦਾ ਉੱਪਰ ਦਾ ਬੈਠੋ। ਇਹ ਲੈ ਜਾਣੀ ਹੈ ਹੋਟਲ ਦੇ ਮੁਕਾਈਓ ਮੇਰੇ ਦਿਮਾਗ 'ਚ ਲੈ ਲੈ ਇਹਦਾ ਹਲਕਾ ਜਿਹਾ ਜਾੜੀ ਲੇਕਿਨ ਉਹ ਪੈਰ ਜਾਣਾ ਹੈ ਇਹ ਫਿਰ ਪੈਰ ਜਾਣਾ ਨਹੀਂ। ਫਲਕ ਇਜਾਜ਼ ਆਇਆ ਤੂੰ ਵੀ ਸੁਰ ਦੇ ਇੱਕ ਅੰਤਰਾ ਸਥਾਈ ਜਰਾ ਸਾਂਝਾ ਕਰ ਲੈ। ਇੱਕ ਮਿੰਟ ਹੀ ਸੁਰ ਲਾ। ਹਾਂਜੀ ਕਿੱਥੇ ਇੱਥੇ ਭੈਣ ਲਾਈਵ ਕੋਈ ਵੀ। ਹਾਂਜੀ ਬਾਬੂਲੇ ਸ਼ਾਹ ਦਾ ਕਲਾਮ ਤੁਹਾਡੀ ਨਜ਼ਰ ਪੇਸ਼ ਕਰਾਂਗੀ। ਇਸ ਤੋਂ ਬਾਅਦ ਦੱਸ ਦੇਣਾ ਵੀ ਆਰਿਫ ਲੋਹਾਰ ਸਾਹਿਬ ਆ ਚੁੱਕੇ। ਆਏ ਦੱਸ ਦਈਏ ਕਿ ਆਰਿਫ ਲੋਹਾਰ ਜੀ ਆ ਚੁੱਕੇ ਨੇ ਔਰ ਅਸੀਂ ਇਹ ਹੁਣ ਇਹਨਾਂ ਤੋਂ ਬਾਅਦ ਇੱਥੇ ਦੇ ਸੈਸ਼ਨ ਨੂੰ ਮੁਕਾ ਕੇ ਬਾਹਰ ਖੁੱਲੇ ਫਿਰ ਪੰਡਾਲ 'ਚ ਆਰਿਫ ਲੋਹਾਰ ਨੂੰ ਸੁਣਾਂਗੇ। ਉਸ ਤੋਂ ਬਾਅਦ ਆ ਕੇ ਇੱਥੇ ਅਸੀਂ ਕਵੀ ਦਰਬਾਰ ਔਰ ਮੁਸ਼ਾਇਰਾ ਇੱਥੇ ਹੋਏਗਾ ਐਸੇ ਹਾਲ 'ਚ। ਠੀਕ ਹੈ, ਉਹ ਤੁਸੀਂ ਸਾਰਿਆਂ ਨੇ ਸਾਡੇ ਨਾਲ ਐਂਡ ਤੱਕ ਰਹਿਣਾ, ਬੜਾ ਤੁਹਾਨੂੰ ਆਨੰਦ ਆਏਗਾ। ਤੇ ਹੁਣ ਇਹ ਆਨੰਦ ਲਓ। ਨਹੀਂ ਆਨੰਦਪੁਰ ਨੇ ਚੱਲ
इजाजत है थोड़े साड़ियां दी हेलो आवाज खोलो जरा इको फुल खोल दो थोड़ी इजाजत है जी ईको ही खोलनी किते ईगो ना खोल दे मैं क्या कुड़ी इन्नी तरले करन रही है नेड़े नेड़े वास्ते मैं क्या कुछ यार कोई भी इथों हेलो प्लीज अजे साडे उधर बाहर दे सैशन च तुसी अपने वारे दा सुन रहे हो ना साडे वारे लिए कोई 2-5 मिनट बह जाओ किसी ने भी जाना नहीं फिर तुसी इत्थे कड़मास होगे इत्थे फिर एक नवा पीण पेगा ते साडे यार की निकल जाता मेरे मुंह मेरे को रह ही नहीं होता ते ताड़ी बड़ी मेहरबानी अपना इधर ही पा लो इधर ना आयो आओ भी उतलिया हुण थले नहीं आन देना क्योंकि इन्होंने बड़े तरले करके चढ़ाया अच्छा जी हाँ दोस्तों भाईजान मंजी ले आओ इतने बहुत अच्छा लम्बे पै के खिंचो फोटोग्राफरी बिस्मिल्लाह बिस्मिल्लाह देखिए कितने कड़ाला ना पै जाए कोई चौधरी अच्छा गल है वे असी मैं अहमद रजा वट्टू होरा पंजाबी प्रचार दिओ मोरी ने मेरे मित्र प्यारे ने पंजाबी लहर वाले पिलाक वालों सारे इधर दे पंजाबियां वालों सारे जेडे होस्ट ने इन्हां वालों असी शुकराना नहीं शुकराने दे बोल सारे कोल बहुत थोड़े ने यार प्लीज बहुत अच्छा सर साहब ते तू इहदे पिछे है इनू फिर भी कोई डर नहीं उन्होंने पता कर दे बहुत हाँ जी बोल लो सर साहब इजाजत है हाँ मैं तेरी गल कर लगा सी ओ यार मैं क्या तू चुप करा के कुछ सुर बना के भाई नहीं मैनू काला वो छाड़ तू अच्छा मेरियां दो गल्लां होर कर ले अच्छा ਇਹਦਾ ਫੋਨ ਆ ਗਿਆ बोलन लगे ਇਹਨੇ रिमार्क्स दे नहीं ठहर ले कर ले हुण मैनू कर लेंदे
ਐਵੇਂ ਵਿੱਚ ਮੇਰੇ ਛਾਬੇ 'ਚ ਹੱਥ ਮਾਰਨ ਲੱਗ ਪਿਆ ਆ ਕੇ। ਬਸ ਇੰਨੀ ਗੱਲ ਹੈ। ਮੇਰਾ ਇੰਜ ਤਾਂ ਕੰਮ ਨਹੀਂ ਹੈ ਸੱਚੀ ਮੁੱਚੀ, ਪਰ ਇਹ ਕਿ ਕਾਨਫਰੰਸ ਨੂੰ ਹਰ ਸਾਲ ਕੰਡਕਟ ਕਰਨਾ, ਇਸ ਲਈ ਕਿ ਇਹ ਬੜੀ ਖਾਸ ਘੜੀ ਹੁੰਦੀ ਹੈ, ਮੌਕਾ ਹੁੰਦਾ ਹੈ ਕਿ ਜਿੱਥੇ ਅਸੀਂ ਸਾਰੇ ਜਗਤ ਭਰ ਦੇ ਪੰਜਾਬੀ ਜੁੜ ਕੇ ਬਹਿਨੇ ਔਰ ਪੰਜਾਬ ਔਰ ਪੰਜਾਬੀਅਤ ਦੀ ਗੱਲ ਕਰਨੇ ਆ। ਗੱਲਾਂ ਬੜੀਆਂ ਡੂੰਘੀਆਂ ਗੁੱਝੀਆਂ ਵੀ ਹੋ ਸਕਦੀਆਂ ਨੇ, ਪਰ ਇਹ ਵੇਲਾ ਨਹੀਂ ਹੈ। ਇਹ ਸਾਂਝਾਂ ਔਰ ਪ੍ਰੀਤਾਂ ਦਾ ਔਰ ਮੁਹੱਬਤਾਂ ਦਾ ਹੈ। ਇੰਸ਼ਾਅੱਲਾ ਅਸੀਂ ਸਮਝ ਲਓ ਕਿ ਨੋ ਮੈਨਸ ਲੈਂਡ ਤੇ ਬਹਿ ਕੇ ਅਸੀਂ ਗੱਲ ਕਰਦੇ ਹਾਂ। ਦੋਵਾਂ ਸਰਕਾਰਾਂ ਨੂੰ ਕਹਿੰਦੇ ਹਾਂ ਕਿ ਆਵਾਜਾਈ ਖੋਲੋ, ਇਸ ਰੀਜਨ ਦੀ ਤਰੱਕੀ ਹੋਵੇ, ਲੋਕ ਪੀਪਲ ਟੂ ਪੀਪਲ ਇੰਟਰੈਕਸ਼ਨ ਹੋਵੇ, ਵੀਜ਼ੇ ਦੇ ਵਿੱਚ ਆਸਾਨੀਆਂ ਹੋਣ, ਆਪਸ 'ਚ ਕਾਰ ਵਪਾਰ ਜਿਹੜਾ ਉਹ ਸਾਂਝਾ ਕੀਤਾ ਜਾਏ, ਤਾਂ ਜੇ ਅਸੀਂ ਗੁਆਂਢੀਆਂ ਦੇ ਨਾਲ ਲੜਾਈ ਕਰਕੇ ਕੀ ਕਿਸੇ ਨੇ ਵਸਣਾ ਹੈ ਵੀ ਉਸ ਮਹੱਲੇ 'ਚ, ਕੀ ਉੱਥੇ ਵਾਸਾ ਕਾਹਦਾ। ਆ ਮੇਰਾ ਇੱਧਰ ਵੀ ਲੜਨ ਡਿਆ, ਇੱਧਰ ਵੀ ਲੜੇ। ਤੇ ਹੁਣ ਅਸੀਂ ਇਹ ਚਾਹੁੰਦੇ ਹਾਂ ਕਿ ਇੰਸ਼ਾਅੱਲਾ ਇਸੇ ਤਰ੍ਹਾਂ ਕੁਝ ਸਾਡੀਆਂ ਸਰਕਾਰਾਂ ਵੀ ਸੋਚਣ। ਸਾਡੇ ਲੋਕ ਤਾਂ ਇੱਕ ਦੂਸਰੇ ਨੂੰ ਮਿਲਣ ਲਈ ਸਿੱਖਦੇ ਨੇ। ਇੰਸ਼ਾਅੱਲਾ ਇਹ ਸਿੱਖ ਆਬਾਦ ਰਹੇ, ਇਹ ਪੰਜਾਬੀਅਤ ਦਾ ਬੋਲਬਾਲਾ ਰਹੇ। ਇਸ ਅੱਜ ਜਿਨ੍ਹਾਂ ਨੇ ਇਹ, ਮੈਂ ਇੱਦਾਂ ਦਾ ਹੀ ਹਾਂ, ਉਹ ਮਰਨੇ ਉਹ ਆਦਰ ਵੀ ਕੁਛ ਹੈ ਹੁੰਦੀ ਹੈ। ਇਹ ਤੂੰ ਅੱਗੇ ਪਿੱਛੇ ਹੋ ਜਾ। ਚੰਗਾ ਭਲਾ ਲਾਡ ਸ਼ਰਾਰਤਾਂ ਜਿਹਾ ਉਹਨਾਂ ਨਾਲ ਮਜ਼ਾ ਆ ਰਿਹਾ ਸੀ। ਲੇਕਿਨ ਇਹ ਵੀ ਦੱਸ ਦਈਏ ਕਿ ਇਹ ਅਦਾਰਾ ਜਿਨ੍ਹਾਂ ਨੇ ਬਲਕਿ ਸਾਡੀ ਸਹਾਇਤਾ ਸਾਂਝ ਕੀਤੀ, ਐਸ ਐਡੀ ਵੱਡੀ ਕਾਨਫਰੰਸ ਨੂੰ ਪੂਰੇ ਅਦਾਰੇ ਦੀ ਹਰ ਵੈਨਿਊ ਨੂੰ ਇਹਨਾਂ ਨੇ ਸਾਡੇ ਵਾਸਤੇ ਖੋਲ੍ਹਿਆ, ਔਰ ਹਰ ਤਰ੍ਹਾਂ ਦੀ ਜਿਹੜੀ ਵੀ ਇਹਨਾਂ ਵੱਲੋਂ ਸਾਨੂੰ ਸਾਂਝ ਦੀ ਲੋੜ ਪਈ, ਇਹਨਾਂ ਨੇ ਸਾਡੀ ਉਹ ਸਾਂਝ ਪੂਰੀ ਦੀ ਪੂਰੀ ਸਾਂਝ ਪਾਈ। ਔਰ ਇਸ ਕਾਨਫਰੰਸ ਨੂੰ ਮੁਨੱਕਦ ਕਰਨ ਦੇ ਵਿੱਚ ਪੰਜਾਬ ਇੰਸਟੀਚਿਊਟ ਆਫ ਲੈਂਗੁਏਜ ਆਰਟ ਐਂਡ ਕਲਚਰ ਦਾ ਬਹੁਤ ਵੱਡਾ ਯੋਗਦਾਨ ਹੈ। ਉਹਦੀ ਡੀਜੀ ਡਾਇਰੈਕਟਰ ਜਨਰਲ ਮੋਹਤਰਮਾ ਬੀਨਸ਼ ਫਾਤਮਾ ਸਾਈ ਉਹ ਸਾਡੇ ਨਾਲ ਨੇ। ਪਿਲਾਕ ਦੇ ਨਾਂ ਦੀਆਂ ਇੱਕ ਵਾਰੀ ਖੁੱਲ੍ਹ ਕੇ ਤਾੜੀਆਂ ਕਿ ਇਹਨਾਂ ਦੇ ਜਿਵੇਂ ਤੁਹਾਨੂੰ ਲੱਗਾ ਹੈ ਸਾਰੀ ਥਾਂ ਤੇ ਅਸੀਂ ਉਹਨਾਂ ਦੇ ਸ਼ੁਕਰਾਨੇ ਦੇ ਕੁਝ ਬੋਲ ਉਹਨਾਂ ਵੱਲੋਂ ਅਸੀਂ ਸੁਣਨੇ। ਬੜੀ ਮਿਹਰਬਾਨੀ ਅਫਜ਼ਲ ਸਾਹਿਬ ਸਾਹਿਬ, ਤੁਸੀਂ ਜ਼ਰਾ ਛੇਤੀ ਮੈਨੂੰ ਮਾਈਕ ਫੜਾਤਾ, ਨਹੀਂ ਤੇ ਮੈਂ ਵੀ ਕਹਿਣਾ ਸੀ ਮੈਂ ਨਹੀਂ ਬੋਲਣਾ ਹੁਣ, ਕਿਸੇ ਹੋਰ ਨੂੰ ਬੁਲਾ ਲਓ। ਥੈਂਕ ਯੂ ਵੈਰੀ ਮਚ ਜੀ। ਤੁਸੀਂ ਸਾਰਿਆਂ ਨੇ ਇਹ ਜਿਹੜੇ ਸਾਡੇ ਨਾਲ 3 ਦਿਨ ਗੁਜ਼ਾਰੇ ਨੇ, ਔਰ ਜਿਤਨਾ ਅਸੀਂ ਤੁਹਾਡੀ ਮੌਜੂਦਗੀ ਨੂੰ ਔਰ ਤੁਹਾਡੇ ਆਪਣੇ ਨਾਲ ਹੋਣ ਨੂੰ ਇੰਜੋਏ ਕੀਤਾ ਹੈ, ਮੇਰਾ ਖਿਆਲ ਹੈ ਕਿ ਤੁਹਾਨੂੰ ਵੀ ਅੱਛਾ ਲੱਗਿਆ ਹੋਏਗਾ ਸਾਡੇ ਨਾਲ ਆ ਕੇ। ਤੇ ਅਸਲ 'ਚ ਮਸਲਾ ਹੈ ਕਿ ਤੁਹਾਡੀ ਔਰ ਸਾਡੀ ਜਿਹੜੀ ਸ਼ੈ ਸਾਂਝੀ ਹੈ ਉਹ ਹੈ ਸਾਡੀ ਬੋਲੀ, ਤੇ ਉਸ ਬੋਲੀ ਦੇ ਨਾਲ ਜੁੜੀਆਂ ਹੋਈਆਂ ਸਾਰੀਆਂ ਸਾਡੀਆਂ ਰੀਤਾਂ ਤੇ ਉਹ ਸਾਰੇ ਸਾਡੇ ਟ੍ਰੈਡੀਸ਼ਨਸ ਜਿਹੜੇ ਸਾਨੂੰ ਜਿਹੜਾ ਹੈ ਇੱਕ ਸਾਂਝਾ ਵਿਰਸਾ ਜਿਹੜਾ ਸਾਨੂੰ ਲੱਭਿਆ, ਔਰ ਜਿਸ ਦਾ ਸਾਡਾ ਬੁਨਿਆਦੀ ਫਰਜ਼ ਹੈ ਕਿ ਇਸ ਨੂੰ ਸਾਂਭੀਏ ਔਰ ਆਪਣੀ ਅਗਲੀ ਜਨਰੇਸ਼ਨਸ ਤੱਕ ਲੈ ਕੇ ਜਾਈਏ। ਤੇ ਉਸ ਦੇ ਉੱਤੇ ਕੰਮ ਕਰਨ ਲਈ ਔਰ ਉਸ ਦੇ ਉੱਤੇ ਗੱਲ ਕਰਨ ਲਈ ਮੇਰਾ ਖਿਆਲ ਹੈ ਇਹ ਇੱਕ ਬੜਾ ਅੱਛਾ ਫੋਰਮ ਸੀਗਾ। ਐਂਡ ਜਿਸ ਤਰ੍ਹਾਂ ਇਹ ਦੂਸਰੀ ਕਾਨਫਰੰਸ ਹੈ ਤੇ ਮੈਨੂੰ ਇਹ ਯਕੀਨ ਹੈ ਕਿ ਇੱਕ ਰੈਗੂਲਰ ਫੀਚਰ ਬਣੇਗਾ, ਔਰ ਇਸ ਤਰ੍ਹਾਂ ਇਹ ਕਾਨਫਰੰਸ ਜਿਹੜੀ ਹੈ ਇਸ ਨੂੰ ਅਸੀਂ ਹਰ ਸਾਲ ਇਸੇ ਤਰ੍ਹਾਂ ਮਨਾਈਏ ਔਰ ਇਸ ਦੇ ਉੱਤੇ ਮਜ਼ੀਦ ਗੱਲਾਂ ਕਰੀਏ। ਪਿਲਾਕ ਜਿਹੜਾ ਹੈ ਉਹ ਇਰਾਦਾ ਰੱਖਦਾ ਹੈ ਮਜ਼ੀਦ ਇਸ ਤਰ੍ਹਾਂ ਦੀਆਂ ਕਾਨਫਰੰਸਿਸ ਅਸੀਂ ਦੂਸਰੇ ਆਰਗੇਨਾਈਜੇਸ਼ਨਸ ਦੇ ਨਾਲ ਮਿਲ ਕੇ ਵੀ ਕਰਾਉਂਦੇ ਹਾਂ, ਤੇ ਇਨਸ਼ਾਅੱਲਾ ਮੇਰਾ ਖਿਆਲ ਹੈ ਕਿ ਫਿਰ ਜਲਦੀ ਤੁਹਾਡੇ ਨਾਲ ਦੁਬਾਰਾ ਮੁਲਾਕਾਤ ਹੋਏਗੀ। ਔਰ ਇਸ ਵਕਤ ਚूँकि ਗਵਰਨਰ ਸਾਹਿਬ ਤਸ਼ਰੀਫ ਲਿਆ ਰਹੇ ਨੇ, ਇਸ ਲਈ ਮੇਰਾ ਖਿਆਲ ਹੈ ਕਿ ਅਸੀਂ ਮੁਖਤਸਰ ਕਰੀਏ तो और अपना बाहर गवर्नर साहब विल ही कम हियर ਉਹ ਚੁੱਕੇ ਅਸੀਂ ਉਹਨਾਂ ਨੂੰ ਬਾਹਰ ਹੀ ਸਟੇਜ ਤੇ ਲੈ ਕੇ ਚੱਲਾਂਗੇ, ਤੇ ਮੇਰਾ ਖਿਆਲ ਹੈ ਤੁਸੀਂ ਅਕੋਰਡਿੰਗਲੀ ਆਪਣਾ ਪ੍ਰੋਗਰਾਮ ਜਿਹੜਾ ਹੈ ਗੈਸਟ ਨੂੰ ਵੀ ਲੈ ਚੱਲੋ। ਮੈਂ ਇਸ ਕਾਨਫਰੰਸ ਦੇ ਕਿਧਰ ਬੱਟ ਸਾਹਿਬ ਆਓ 2 ਮਿੰਟ ਬੋਲ ਕੇ ਜਾ। ਮੈਂ ਕਲੋਜ਼ਿੰਗ ਰਿਮਾਰਕਸ ਵਾਸਤੇ ਇਸ ਕਾਨਫਰੰਸ ਦੇ ਮੋਹਰੀ, ਪੰਜਾਬੀ ਪ੍ਰਚਾਰ ਦੇ ਮੋਹਰੀ, ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਦੇ ਮੋਹਰੀ ਅਹਿਮਦ ਰਜ਼ਾ ਵੱਟੂ ਨੂੰ ਕਹਾਂਗਾ ਕਿ ਉਹ ਗੱਲ ਕਰਨ। ਮੇਰੀ ਉਹ ਕਾਨਫਰੰਸ ਹੋ ਗਈ, ਸਭ ਕੁਝ ਚੰਗਾ ਹੋਇਆ, ਲੇਕਿਨ ਮੈਂ ਥੋੜਾ ਦੱਸਣਾ ਚਾਹੁੰਦਾ ਹਾਂ ਕਿ ਇਸ ਕਾਨਫਰੰਸ ਕਰਨ ਤੋਂ ਪਹਿਲੇ ਜਿਹੜੇ ਪਹਾੜਾਂ ਤੋਂ, ਜਿਹੜੇ ਅਜ਼ਾਬਾਂ ਤੋਂ ਸਾਨੂੰ ਗੁਜ਼ਰਨਾ ਪਿਆ ਹੈ, ਮੈਨੂੰ ਇੱਥੇ ਪਿਲਾਕ ਦੇ ਕੁਝ ਚਿਹਰੇ ਨਜ਼ਰ ਆ ਰਹੇ ਨੇ ਜਿਨ੍ਹਾਂ ਦਾ ਕਰਕੇ ਮੈਨੂੰ ਥੋੜਾ ਠੰਡੀ ਹਵਾ ਦਾ ਝੋਂਕਾ ਮਿਲਦਾ ਹੈ। ਉਹ ਬਿਨਿਸ਼ ਫਾਤਮਾ ਸਾਹੀ ਹਨ, ਬਾਕੀ ਉਹਨਾਂ ਦੀ ਟੀਮ ਹੈ। ਸਾਨੂੰ ਇਹ ਕਹਿ ਦਿੱਤਾ ਜਾਂਦਾ ਹੈ ਕਿ ਇਸ ਪੰਜਾਬ ਦੇ ਵਿੱਚ ਪੰਜਾਬੀ ਦਾ ਇਦਾਰਾ ਸਿਰਫ ਪਿਲਾਕ ਹੈ,
ਔਰ ਪਿਲਾਕ ਤੋਂ ਹਟ ਕੇ ਜਿਹੜਾ ਬਾਕੀ ਪੰਜਾਬ ਹੈ ਉਹ ਇੰਜ ਲੱਗਦਾ ਹੈ ਕਿ ਜਿਵੇਂ ਕਿਤੇ ਗੰਗਾ ਜਮਨਾ ਦੀ ਤਹਿਜ਼ੀਬ ਦਾ ਪਾਰਟ ਹੈ, ਉਹ ਪੰਜਾਬ ਹੈ ਹੀ ਨਹੀਂ। ਇੱਥੇ ਸਾਰਾ ਕੁਝ ਜਿਹੜਾ ਸਾਨੂੰ ਸੁਣਨਾ ਪੈਂਦਾ ਹੈ, ਜਿਹੜੇ ਖੁਫੀਆ ਤੁਸੀਂ ਕਹਿ ਲਓ ਕਿ ਤੁਸੀਂ ਜਿਹੜੀਆਂ ਸ਼ਖਸੀਅਤਾਂ ਜਿਹੜੀਆਂ ਚੀਜ਼ਾਂ ਉਹ ਸਾਨੂੰ ਇੱਥੇ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਪ੍ਰੈਸ਼ਰਸ ਹਨ ਪੰਜਾਬੀ ਦੇ ਨਾਮਾਂ ਤੇ ਜੋ ਸਾਨੂੰ ਇੱਥੇ ਕਿਹਾ ਜਾਂਦਾ ਹੈ, ਇੱਕ ਬੜਾ ਔਖਾ ਕੰਮ ਹੈ। ਲੇਕਿਨ ਮੈਂ ਕਹਿਣਾ ਇਹ ਚਾਹੁੰਦਾ ਹਾਂ ਕਿ ਇਹ ਔਖਾ ਕੰਮ ਮੈਂ ਮੇਰੀ ਟੀਮ ਇਹ ਅਸੀਂ ਕਰਦੇ ਰਵਾਂਗੇ, ਆਖਰੀ ਸਾਹ ਤੱਕ ਕਰਦੇ ਰਵਾਂਗੇ। ਮੈਂ ਇਹ ਐਲਾਨ ਕਰਨਾ ਚਾਹੁੰਦਾ ਹਾਂ ਅੱਜ ਇਸ ਕਾਨਫਰੰਸ ਦੇ ਐਂਡ ਤੇ ਕਿ ਪੰਜਾਬੀ ਦੇ ਨਾਵੇਂ ਤੋਂ ਕੋਈ ਪੰਜਾਬੀ ਜਿਹੜੇ ਛੋਟੇ ਨਿੱਕੀਆਂ ਗਰੋਹ ਹਨ ਜਿਹੜੇ ਇੱਕ ਦੂਸਰੇ ਨੂੰ ਗੰਦਾ ਕਰਦੇ ਹਨ, ਅਸੀਂ ਇੱਕ ਹੋਣਾ ਹੈ ਔਰ ਪੰਜਾਬੀ ਦੀ ਜੰਗ ਜਿਹੜੀ ਹੈ ਅਸੀਂ ਆਪਣੇ ਘਰ ਦੇ ਅੰਦਰ ਲੜਨੀ ਹੈ। ਸਾਡੇ ਘਰ ਤੇ ਕਬਜ਼ਾ ਹੈ। ਕੱਲ ਡਾਕਟਰ ਇਸ਼ਤਿਆਕ ਸਾਹਿਬ ਇੱਥੇ ਬੈਠੇ ਸੀ, ਮੇਰੇ ਲਈ ਮੈਂ ਹਰ ਫੀਲਡ ਦਾ ਬੰਦਾ ਇੱਥੇ ਬੁਲਾਇਆ ਹੈ, ਲੇਕਿਨ ਮੈਨੂੰ ਬਹੁਤ ਇਤਰਾਜ਼ ਹੈ ਬਹੁਤ ਸਾਰੇ ਲੋਕਾਂ ਦੀਆਂ ਗੱਲਾਂ ਤੋਂ ਵੀ। ਜਦੋਂ ਗੋਰੇ ਦਾ ਨਾਮ ਇੱਥੇ ਲਿਆ ਜਾਂਦਾ ਹੈ ਤੇ ਉਦੋਂ ਕੁਝ ਲੋਕ ਇਹ ਕਹਿੰਦੇ ਨੇ ਕਿ ਗੋਰੇ ਨੂੰ 75-76 ਸਾਲ ਹੋ ਚੁੱਕੇ ਨੇ, ਗੋਰਾ ਚਲਾ ਗਿਆ, ਹੁਣ ਤੁਹਾਡਾ ਸਾਰਾ ਸਿਸਟਮ ਪੰਜਾਬੀਆਂ ਦੇ ਕੋਲ ਹੈ। ਉਹ ਬਾਈ ਸਾਡੇ ਕੋਲ ਸਾਡਾ ਸਿਸਟਮ ਨਹੀਂ ਹੈ, ਸਾਡੇ ਕੋਲ ਉਹੀ ਕੰਟੀਨਿਊਟੀ ਉਸ ਸਿਸਟਮ ਦੀ ਹੈ ਜਿਹੜਾ ਸਾਨੂੰ ਬਰਬਾਦ ਕਰ ਰਹੀ ਹੈ, ਜਿਸ ਨੇ ਸਾਡੀ ਹਿਸਟਰੀ ਬਰਬਾਦ ਕੀਤੀ, ਜਿਸ ਨੇ ਸਾਡੀਆਂ ਵੰਡੀਆਂ ਪਾਈਆਂ, ਧਾਰਮਿਕ ਵੰਡੀਆਂ ਪਾਈਆਂ, ਸਾਡੇ ਪੰਜਾਬ ਦੇ ਅੰਦਰ ਖੂਨੀ ਵੰਡ ਪਵਾਈ 47 ਦੀ, ਔਰ ਉਸ ਤੋਂ ਬਾਅਦ ਅੱਜ ਅਸੀਂ ਪੰਜਾਬੀ ਦਾ ਨਾਮ ਲੈਂਦੇ ਹਾਂ ਤੇ ਕਿਤੇ ਕਿਸੇ ਦਾ ਏਜੰਟ ਤੇ ਕਿਤੇ ਕਿਸੇ ਦਾ ਏਜੰਟ। ਸੋ ਅਸੀਂ ਭਾਈ ਏਜੰਟ ਹੈ ਇੱਥੇ ਪੰਜਾਬੀ ਵਾਲੇ, ਅਸੀਂ ਇਸ ਘਰ ਦੇ ਵਾਰਿਸ ਨਹੀਂ ਹਾਂ। ਸਾਨੂੰ ਇਸ ਘਰ ਦਾ ਵਾਰਿਸ ਬਣਨ ਲਈ ਇੱਥੇ ਢੇਰ ਯਤਨ ਕਰਨੇ ਪੈਣੇ ਹਨ। ਔਰ ਦੂਜੀ ਗੱਲ, ਜਿਹੜੇ ਤੇ ਕੁਝ ਲੋਕ ਇਸ ਸੈਂਸਿਟਿਵ ਦੇ ਜਿਨ੍ਹਾਂ ਨੂੰ ਅੰਦਾਜ਼ਾ ਨਹੀਂ ਹੈ, ਜਿਹੜੇ ਨਾਰੇ ਬਹੁਤ ਸਾਰੇ ਇਸ ਤਰੀਕੇ ਦੇ ਲਾਉਂਦੇ ਹਨ ਜਿਹਦੇ ਨਾਲ ਸਾਡਾ ਆਉਣ ਵਾਲਾ ਸਫ਼ਰ ਹੋਰ ਔਖਾ ਹੋਏਗਾ। ਸਾਨੂੰ ਦਾਨਿਸ਼ਵਰੀ ਦੇ ਨਾਲ ਚੱਲਣਾ ਹੈ, ਸਾਨੂੰ ਕਿਸੇ ਜਜ਼ਬਾਤੀ ਤਰੀਕੇ ਦੇ ਨਾਲ ਅੱਗੇ ਵਧਣ ਦੀ ਲੋੜ ਨਹੀਂ ਹੈ। ਤੁਹਾਡਾ ਰਸਤਾ ਖੁੱਲ੍ਹਾ ਹੈ, ਸਾਡਾ ਰਸਤਾ ਖੁੱਲ੍ਹਣਾ ਚਾਹੀਦਾ ਹੈ। ਦੁਨੀਆ ਦੇ ਜਗਰਾਫੀਏ ਬਦਲਦੇ ਹਨ, ਪੰਜਾਬ ਨੂੰ ਵੀ ਜ਼ਾਲਮਾਂ ਨੇ ਵੰਡਿਆ ਹੈ, ਉਸ ਵੰਡ ਰਾਹੀਂ 15 ਲੱਖ ਬੰਦਾ ਸਾਡਾ ਇਸ ਤੇ ਕਤਲ ਹੋਇਆ ਹੈ, ਸਾਡੀਆਂ ਧੀਆਂ ਸਾਡੀਆਂ ਮਾਵਾਂ ਬੇਆਬਰੂ ਹੋਈਆਂ ਹਨ। ਲੋਕਾਂ ਦੇ ਬਾਰੇ ਉਹਨਾਂ ਦੇ ਏਜੰਡਿਆਂ ਤੇ ਪੂਰੇ ਕਰਦੇ ਹੋ ਜਿਨ੍ਹਾਂ ਦੇ ਵਿੱਚ ਪੰਜਾਬੀ ਨਹੀਂ ਸਨ। ਅੱਜ ਅਸੀਂ ਉਹ ਗੱਲਾਂ ਕਰਦੇ ਹਾਂ ਤੇ ਅਸੀਂ ਗੱਦਾਰ ਕਵਾਉਂਦੇ ਹਾਂ, ਲੇਕਿਨ ਹੁਣ ਸਾਨੂੰ ਦਾਨਿਸ਼ ਨਾਲ ਸੋਚਣਾ ਪੈਣਾ, ਜਜ਼ਬਾਤ ਨਾਲ ਨਹੀਂ ਹੈ। ਇਹ ਦੋ ਘਰ ਬਣ ਗਏ ਨੇ, ਇੰਡੀਆ ਔਰ ਪਾਕਿਸਤਾਨ। ਇੰਡੀਆ ਵੀ ਜ਼ਿੰਦਾਬਾਦ, ਪਾਕਿਸਤਾਨ ਵੀ ਜ਼ਿੰਦਾਬਾਦ। ਸੋ ਸਾਨੂੰ ਇਹਨਾਂ ਨੂੰ ਜ਼ਿੰਦਾਬਾਦ ਕਹਿਣਾ ਹੈ। ਸਾਨੂੰ ਇੰਜ ਹੈ ਜਿਵੇਂ ਦੋ ਭਰਾਵਾਂ ਦੇ ਘਰ ਹੁੰਦੇ ਨੇ, ਲੇਕਿਨ ਮਾਂ ਸਾਡੀ ਸਾਂਝੀ ਹੈ, ਉਸ ਮਾਂ ਦਾ ਹੱਥ ਸਾਡੇ ਸਿਰਾਂ ਤੇ ਰਹਿਣਾ ਚਾਹੀਦਾ ਹੈ। ਔਰ ਅਸੀਂ ਪੰਜਾਬੀ ਦੀ ਗੱਲ ਹਮੇਸ਼ਾ ਕਰਦੇ ਰਹਿਣਾ ਹੈ। ਤੁਹਾਡੇ ਸਭ ਦੇ ਆਉਣ ਦਾ ਮੈਂ ਦਿਲੀ ਧੰਨਵਾਦ ਕਰਦਾ ਹਾਂ। ਤੁਸੀਂ ਉਹ ਲੋਕ ਹੋ ਜਿਨ੍ਹਾਂ ਨੂੰ ਇੱਥੇ ਰੋਡ ਤੇ ਲੋਕ ਦੇਖ ਲੈਣ ਤੇ ਸ਼ਾਇਦ ਪੂਰਾ ਰੋਡ ਬੰਦ ਹੋ ਜਾਵੇ, ਤੇ ਤੁਸੀਂ ਸਾਨੂੰ ਪੂਰਾ ਇੱਕ ਹਫ਼ਤਾ ਦੇ ਕੇ ਬੈਠੇ ਹੋ। ਇਹ ਕਿਸ ਲਈ ਦੇ ਕੇ ਬੈਠੇ ਹੋ? ਮੈਂ ਉਹਨਾਂ ਤਾਕਤਾਂ ਨੂੰ ਵੀ ਕਹਿਣਾ ਚਾਹੁੰਦਾ ਹਾਂ ਕਿ ਪੰਜਾਬੀ ਦੀ ਗੱਲ ਤੇ ਤੁਸੀਂ ਆ ਸਕਦੇ ਹੋ, ਪੂਰੀ ਦੁਨੀਆ ਆ ਸਕਦੀ ਹੈ। ਇਸ ਤੋਂ ਇਲਾਵਾ ਪਾਕਿਸਤਾਨ ਦੇ ਵਿੱਚ ਕੋਈ ਐਸੀ ਚੀਜ਼ ਨਹੀਂ ਹੈ ਜਿੰਦੇ ਤੇ ਤੁਸੀਂ ਦੁਨੀਆ ਨੂੰ ਆਪਣੇ ਵੱਲ ਖਿੱਚ ਸਕਦੇ ਹੋ। ਸੋ ਸੋਚਣਾ, ਇਸ ਰਿਆਸਤ ਨੂੰ ਸੋਚਣਾ ਪੈਣਾ ਹੈ, ਇਸ ਰਿਆਸਤ ਦੇ ਇਦਾਰਿਆਂ ਨੂੰ ਸੋਚਣਾ ਪੈਣਾ ਹੈ ਕਿ ਤੁਸੀਂ ਅਗਰ ਇਸ ਪੰਜਾਬ ਦੇ ਅਸਲ ਵੱਲ ਆਓਗੇ, ਪਾਕਿਸਤਾਨ ਬਣ ਗਿਆ, ਅਸੀਂ ਉਸ ਨੂੰ ਸਲੂਟ ਕਰਨੇ ਆ, ਲੇਕਿਨ ਇਹਦੇ ਅਸਲ ਇਸ ਦੀ ਮੈਜੋਰਟੀ ਪਾਪੂਲੇਸ਼ਨ ਉਹ ਪੰਜਾਬੀ ਹੈ। ਤੁਸੀਂ ਪੰਜਾਬੀਆਂ ਨੂੰ ਸੌਖਾ ਕਰੋਗੇ, ਇਹਨਾਂ ਦੀ ਟ੍ਰੇਡ ਦੇ ਵਿੱਚ ਸੌਖਾ ਕਰੋਗੇ, ਦੋਨਾਂ ਮੁਲਕਾਂ ਦੇ ਅੰਦਰ ਇਸ ਖਿੱਤੇ ਦੇ ਵਿੱਚ ਅਮਨ ਵਧੇਗਾ। ਔਰ ਅਸੀਂ ਚਾਹੁੰਦੇ ਹਾਂ, ਅਸੀਂ ਜੰਗਾਂ ਨਹੀਂ ਚਾਹੁੰਦੇ। ਜੰਗਾਂ ਲੜਨ ਵਾਲੇ ਕੋਈ ਹੋਰ ਹਨ, ਏਜੰਡੇ ਕਿਸੇ ਹੋਰ ਦੇ ਨੇ। ਆਮ ਪੰਜਾਬੀ, ਮੈਂ ਕਿਸਾਨ ਦਾ ਬੇਟਾ, ਮੈਂ ਸਾਰੀ ਜ਼ਿੰਦਗੀ ਬੰਨੇ ਖੋਤਰਨ ਵਾਲਾ, ਮੈਂ ਵਾਹੀਆਂ ਕਰਨ ਵਾਲਾ, ਮੇਰਾ ਕਿਸੇ ਆਰਮੀ ਜਰਨੈਲ ਨਾਲ ਕੀ ਤਲਕ ਹੈ? ਐਸਟੈਬਲਿਸ਼ਮੈਂਟ ਹੋਰ ਹੈ, ਅਸੀਂ ਪੰਜਾਬੀ ਹੋਰ ਹਾਂ, ਅਸੀਂ ਮਾੜੇ ਪੰਜਾਬੀ ਹਾਂ, ਸਾਨੂੰ ਸਾਡਾ ਘਰ ਚਾਹੀਦਾ ਹੈ। ਸੋ ਘਰ ਬਣਾਉਣ ਲਈ ਇਹ ਯਤਨ ਸੀ ਜਿੰਦੇ ਤੁਸੀਂ ਸਾਥ ਦਿੱਤਾ, ਔਰ ਅੱਗੇ ਇਸ ਦੀ ਹੋਰ ਕੋਸ਼ਿਸ਼ ਹੁੰਦੀ ਰਹੇਗੀ। ਤੁਹਾਡੇ ਸਭ ਦਾ ਬਹੁਤ ਸ਼ੁਕਰੀਆ। ਆਖਰ ਤੇ ਉਹੀ ਸ਼ੇਰ ਜਿਹੜਾ ਤਫੈਲ ਖਾਲਿਸ਼ ਹੋਰਾਂ ਦਾ ਕਿ ਮੇਰੇ ਦੇਸ ਤੇ ਮਾਲਕਾ ਕੋਈ ਉਤਰੇ ਨਾ ਅਜ਼ਾਬ, ਤੇਰਾ ਵਸੇ ਕਾਬਾ ਸੋਹਣਿਆ, ਮੇਰਾ ਵਸਦਾ ਰਹੇ ਪੰਜਾਬ। ਇੰਸ਼ਾਅੱਲਾ ਇਹ ਪੰਜਾਬ ਵਸਦਾ ਰਹੇ, ਇਹਦੇ ਵਾਸੀ ਖੁਸ਼ੀਆਂ ਮਾਣਨ, ਮੁਹੱਬਤਾਂ ਮਾਣਨ, ਇਹਨਾਂ ਸਾਂਝਾਂ ਪ੍ਰੀਤਾਂ ਦੇ ਕਾਫਲੇ ਇਸੇ ਤਰ੍ਹਾਂ ਬਣਦੇ ਰਹਿਣ, ਜੁੜਦੇ ਰਹਿਣ, ਇੱਕ ਦੂਸਰੇ ਵੱਲ ਆਉਂਦੇ ਰਹਿਣ, ਇੱਕ ਦੂਜੇ ਦੇ ਮਨਾਂ ਨੂੰ ਰੁਸ਼ਨਾਉਂਦੇ ਰਹਿਣ, ਤੇ ਨਿੱਘੀਆਂ ਤੇ ਜਾਦੂ ਦੀਆਂ ਜੱਫੀਆਂ ਪਾਉਂਦੇ ਰਹਿਣ। ਜਿਉਂਦੇ ਰਹੋ, ਵਸਦੇ ਰਹੋ,
ਬਾਹਰ ਅਸੀਂ ਆਰਫ ਲੋਹਾਰ ਹੋਰਾਂ ਦਾ ਗਾਵਣ ਸੁਣਾਂਗੇ ਤੇ ਉਸ ਤੋਂ ਬਾਅਦ ਅਸੀਂ ਇੱਥੇ ਐਸੇ ਪੰਡਾਲ 'ਚ ਮੁਸ਼ਾਇਰਾ ਪੰਜਾਬੀ ਦਾ ਇੱਕ ਜਗਤ ਮੁਸ਼ਾਇਰਾ ਹੈ ਉਹ ਆ ਕੇ ਤੁਸੀਂ ਜ਼ਰੂਰ ਸਾਰਿਆਂ ਨੇ ਸੁਣਨਾ ਹੈ। ਤੇ ਹੁਣ ਹੌਲੀ ਹੌਲੀ ਮੈਂ ਇੱਥੇ ਦੇ ਲੋਕਾਂ ਨੂੰ ਕਹਾਂਗਾ ਕਿ ਮਾਣ ਆਦਰ ਨਾਲ ਪ੍ਰਾਹੁਣਿਆਂ ਨੂੰ ਜਾਣ ਦੇਣਾ ਔਰ ਕਿਸੇ ਤਰ੍ਹਾਂ ਦਾ ਉਹ ਕੋਈ ਰੁਕਾਵਟ ਮਸਲਾ ਨਾ ਬਣੇ। ਗਵਰਨਰ ਪੰਜਾਬ ਸਾਹਿਬ ਆ ਚੁੱਕੇ ਨੇ ਬਾਹਰ ਉਹ ਕਿਉਂਕਿ ਅਗਰ ਅਸੀਂ ਹੁਣ ਕਰਦੇ ਤੇ 7 ਵਜੇ ਸਨ ਫਿਰ ਬਹੁਤ ਅੱਗੇ ਚਲੇ ਜਾਣਾ ਸੀ ਮੁਸ਼ਾਇਰਾ। ਉਹਨਾਂ ਨੂੰ ਕਹੋ ਤੁਸੀਂ ਲੈਫਟ ਹੀ ਹੋ ਉਹ 2-3 ਮਹੀਨੇ ਠਹਿਰ ਕੇ ਹਾਂ 2 ਮਹੀਨੇ ਠਹਿਰ ਕੇ ਉਹਨਾਂ ਨੇ ਮੈਨੂੰ ਨਹੀਂ ਦੱਸਿਆ। ਉਹ ਬੰਦੇ ਉਧਰੋਂ ਵੀ ਨਿਕਲ ਪਏ ਆ ਰਹੇ ਨੇ ਉਹਨਾਂ ਨੂੰ ਮਨਾ ਕਰ ਦਿਓ। ਦੋਵੇਂ ਪਾਸਿਓਂ ਹਾਲ ਦੇ ਦੋਵੇਂ
ਓਏ ਪਰੇ ਕਰਾ, ਇਹ ਤੋਂ ਪਰੇ ਕਰਾ। ਮੈਂ ਹੈਲੋ ਪਲੀਜ਼ ਸਟੇਜ ਦੇ ਉੱਤੇ ਦੇਖੋ ਦੇਖੋ ਆਰਾਮ ਨਾਲ ਪਲੀਜ਼ ਪਲੀਜ਼ ਪਲੀਜ਼। ਕੀ ਇਹਨਾਂ ਨੇ ਇੰਤਜ਼ਾਮ ਚੈੱਕ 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 ਚੈੱਕ। ਬੜੀ ਮਿਹਰਬਾਨੀ ਸਾਡੇ ਪ੍ਰਾਹੁਣਿਆਂ ਨੂੰ। ਬਹੁਤ ਬਹੁਤ ਵਧਾਈਆਂ ਸਾਡੇ ਪੰਜਾਬੀ ਕਲਾਕਾਰਾਂ ਨੂੰ। ਪ੍ਰੋਗਰਾਮ ਸ਼ੁਰੂ ਹੋ ਖੈਰੀਆਂ ਤੇ ਖੈਰੀ ਜਾਓ। ਆਓ ਦੋਸਤੋ ਇੱਥੇ ਮੈਂ ਯਾਰ ਇੱਥੇ ਪਰੇ ਤੇ ਕਰਾਓ ਇਹਨਾਂ ਨੂੰ। ਉਹ ਪੰਜਾਬੀ 'ਚ ਕਹਿੰਦੇ ਨੇ ਅਸਾਂ ਰੰਗਲੇ ਪਲੰਗ ਵਿਛਾਏ ਪ੍ਰਾਹੁਣੇ ਨਹੀਂ ਆਏ, ਸਾਡੇ ਰਹਿ ਗਏ ਨੈਣ ਪੱਥਰ। ਯਾਰ ਸਾਜ਼ ਰੋਕ ਲਓ ਭਾਈਜਾਨ, ਸਾਜ਼ ਰੋਕੋ ਯਾਰ ਇੱਕ ਮਿੰਟ ਵਸੀਮ ਭਾਈ। ਯਾਰ ਪਿੱਛੇ ਸਟੇਜ ਦੇ ਸਾਜ਼ ਢੋਲ ਥੋੜੀ ਦੇਰ ਲਈ ਰੋਕੋ ਪਲੀਜ਼। ਸਾਡੇ ਮੌਜੂਦ ਮਹਿਮਾਨ ਦੀ ਗੱਲ ਹੋਣੀ ਹੈ। ਕਹਿੰਦੇ ਨੇ ਸਾਡੇ ਰਹਿ ਗਏ ਨੈਣ ਪੱਥਰਾਏ ਪ੍ਰਾਹੁਣੇ ਨਹੀਂ ਆਏ, ਬਾਵਜੂਦ ਸਾਡੇ ਮਾਣਯੋਗ ਗਵਰਨਰ ਪੰਜਾਬ ਯਾਰ ਕੀ ਤੁਸੀਂ ਵੀ ਲੋਕ ਹੋ ਭਾਈ ਬੈਠ ਜੇ ਸਾਰੇ। ਆ ਦੂਸਰਾ ਮਾਈਕ ਕਿਹਦੇ ਕੋਲ ਹੈ? ਇਹ ਦੂਸਰਾ ਮਾਈਕ ਕਿਹਦੇ ਕੋਲ ਹੈ? ਉਹਨੂੰ ਬੰਦ ਕਰਾਓ ਯਾਰ। ਮੈਂ ਮਾਣਯੋਗ ਗਵਰਨਰ ਪੰਜਾਬ ਸਰਦਾਰ ਸਲੀਮ ਹੈਦਰ ਖਾਨ ਸਾਹਿਬ ਜੋ ਸਾਡੇ ਅੱਜ ਦੀ ਅਵਾਰਡ ਸੈਰੇਮਨੀ ਦੇ ਉਚੇਚੇ ਪ੍ਰਾਹੁਣੇ ਸਨ, ਬਾਵਜੂਦ ਉਹ ਨਾ ਆ ਪਾਏ ਵੇਲੇ ਸਿਰ ਸਾਨੂੰ ਉਸ ਚੀਜ਼ਾਂ ਨੂੰ ਉੱਥੇ ਨਿਬੇੜਨਾ ਪਿਆ। ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ। ਉਹਨਾਂ ਦੇ ਨਾਲ ਚੌਧਰੀ ਮਨਜ਼ੂਰ ਅਹਿਮਦ ਜੀ ਨੇ, ਹੋਰ ਮੌਜੂਦ ਮਹਿਮਾਨ ਨੇ। ਮੈਂ ਗਵਰਨਰ ਪੰਜਾਬ ਸਰਦਾਰ ਸਲੀਮ ਹੈਦਰ ਖਾਨ ਜੀ ਹੋਰਾਂ ਨੂੰ ਵਿਚਾਰ ਸਾਂਝੇ ਕਰਨ ਦੀ ਗੱਲਬਾਤ ਵਾਸਤੇ ਦਾਵਤ ਦਿਆਂਗਾ ਇਸ ਦੂਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਦੇ ਮੌਕੇ ਤੇ, ਜਿਹਦੇ ਵਿੱਚ ਪੰਜਾਬੀ ਔਰ ਪੰਜਾਬੀਅਤ ਨਾਲ ਜੁੜੇ ਹੋਏ ਮੁੱਦਿਆਂ ਤੇ ਗੱਲਬਾਤ ਹੋਈ। ਤੁਹਾਡੇ ਸਾਰਿਆਂ ਦੀਆਂ ਤਾੜੀਆਂ ਵਿੱਚ ਸਾਡੇ ਇਸ ਪੰਜਾਬ ਦੇ ਗਵਰਨਰ ਮਾਣਯੋਗ ਸਰਦਾਰ ਸਲੀਮ ਹੈਦਰ ਖਾਨ ਸਾਹਿਬ ਜੋ ਪਾਕਿਸਤਾਨ ਪੀਪਲਸ ਪਾਰਟੀ ਦੇ ਨਾਲ ਜਿਨ੍ਹਾਂ ਦੀ ਜੁੜਤ ਹੈ, ਉਹਨਾਂ ਨੂੰ ਅਸੀਂ ਵਿਚਾਰ ਸਾਂਝੇ ਕਰਨ ਔਰ ਸਾਡੇ ਪ੍ਰਾਹੁਣਿਆਂ ਨਾਲ, ਪੰਜਾਬ ਨਾਲ, ਪੰਜਾਬੀ ਨਾਲ ਪਿਆਰ ਸਾਂਝਾ ਕਰਨ ਲਈ ਦਾਵਤ ਦਿੰਦੇ ਹਾਂ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਮਾਣਯੋਗ ਸਰਦਾਰ ਸਲੀਮ ਹੈਦਰ ਖਾਨ ਸਾਹਿਬ ਗਵਰਨਰ ਪੰਜਾਬ ਆਪਣੀ ਗੱਲ ਕਰਨਗੇ। ਬਿਸਮਿल्लाह। ਆਊज़ बिल्लाहि मिनश शैतानिर रजीम बिस्मिल्लाहिर रहमानिर रहीम। पहले तो मैं तुस सारे को माजरत चाहना कि अवार्ड की तकसीम च आना सी, लेकिन मैं लेट हो गया लेकिन आ गया तुहाडे को। ते मैं अपनी पंजाबी च तुहाडे नाल गल करना पिया, क्योंकि ये पंजाब पेशावर तो लैके दिल्ली तक सी ते इस च पंजाबी नहीं भी बहुत सारिया किस्मां। ਹੁਣ ਮੇਰੀ ਪੰਜਾਬੀ ਆ, ਤੁਸੀਂ ਪੰਜਾਬੀ ਮੰਨੋ ਜਾਂ ਨਾ ਮੰਨੋ ਇਹ ਤੁਹਾਡੀ ਮਰਜ਼ੀ, ਲੇਕਿਨ ਮੈਂ ਆਪਣੀ ਪੰਜਾਬੀ 'ਚ ਹੀ ਗੱਲ ਕਰਨੀ ਤੁਹਾਡੇ ਨਾਲ। ਔਰ ਮੈਂ ਬਹੁਤ ਹੀ ਮੈਨੂੰ ਖੁਸ਼ੀ ਹੋਈ ਕਿ ਇਹ ਦੂਸਰੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਦਾ ਇਨਕਾਦ ਹੋਇਆ ਔਰ ਇਤਨੀ ਤਾਦਾਦ 'ਚ ਪੰਜਾਬ ਨੇ ਪੰਜਾਬੀ ਇੱਥੇ ਇਕੱਠੇ ਹੋਏ ਔਰ ਬੈਰੂਨੀ ਮਮਾਲਿਕ ਤੋਂ ਆਏ ਹੋਏ साढ़े दोस्त, साढ़े मेहमान, साढ़े काबिल एहतराम शख्सियात जड़ियाँ अमेरिका, कैनेडा, न्यूजीलैंड, मुख्तलिफ मुल्कों तो इंडिया, आस्ट्रेलिया, पाकिस्तान तशरीफ़ लैके आए। मैं उन्होंने शुक्रिया अदा करना, उन्हें वेलकम करना और जी आया नू आखना। और पंजाबी कॉन्फ्रेंस के इनकाद ते अहमद रज़ा पंजाबी साहब नू, पंजाबी लहर दे नासिर ढल्लू साहब नू, पिलाक दे मोहतरमा बीनिश फातमा साई साहिबा नू, DG साहिबा नू
बहुत बहुत मुबारकबाद पेश करना कि जिन्हें ये कॉन्फ्रेंस इंटरनेशनल कॉन्फ्रेंस का इनकाद किया, बहुत ही अपने महदूद वसैल ते बहुत मुश्किल सूरत हाल च इन्हें बहुत ज़बरदस्त तरीके 3 दिन का ये पंजाबी कॉन्फ्रेंस ने इनकाद किया। इन्हों बहुत बहुत मुबारकबाद। और इन्ह 3 दिनों च बहुत अच्छा, जिस तरह मैनू खबर मिलदियां रही कि बहुत अच्छा इत्थे डायलॉग होया, बहुत अच्छियां गल्लां होईयां, बड़े समझदार लोग जेड़े पंजाबी ने तारीख ना वाकफ हैं, जेड़ी पंजाबी शौरानी तारीख ना वाकफ हैं, उन्हें इत्थे अपनी गलबात की और उस गलबात चो बहुत सारिया चीज़ां निकल के अगे आईयां। मैं समझना कि पंजाबी जेड़ी अगर पंजाब ने हवाले ना तुसी तको तो मेरी ज़ाती राय कि ये पंजाबी मालिक नी ज़बान है, क्योंकि इस पंजाब बल्कि पूरे सब कॉन्टीनेंट च अगर अल्लाह ना पैगाम पहुँचा तो उन्होंने सूफियाए कराम, उन्होंने औलियाए कराम ने थ्रू पहुँचा कि जिन्हें आके इत्थे अपनी अल्लाह की तबलीग की। और वो सारे बड़े अजीम नाम हैं, बाबा फरीद, बाबा गुरु नानक, साढ़े शाह हुसैन, बुल्ले शाह, वारिस शाह, ख्वाजा गुलाम फरीद और साढ़े पिंडी विच मियाँ मोहम्मद बख्श, गोल्डे शरीफ दे साढ़े पीर मेहर अली शाह, इन्हें सारा अल्लाह ने पैगाम पंजाबी विच लोगों तक फैलाया और लोगों को तबलीग दी ने। तो इस हिसाब ना मेरे ख्याल ने मुताबिक पंजाबी जेड़ी बड़ी ही काबिल एहतराम और बड़ी ही उच्चे लैवल ते रहने वाली ज़बान है। और ये बहुत खुशी हुई मैनू कि पंजाबियां काफ़ी टाइम तो इग्नोर किया गया और ये लोग जेड़े अज तुसी इकट्ठे होए हो, जेड़े पार्टिसिपेंट हैं, जिन्हें ये इनकाद किया, इन्हें जितना भी अप्रीशिएट किया जाए वो कम है कि तुसा पंजाबियां उजागर किया। साढ़े को साढ़े भाई चौधरी मंजूर साहब साढ़े भाई हैं, पंजाबी तो इन्हों का बड़ा नॉलेज है, सूफियाए कराम तो इन्हों बड़ा नॉलेज है। अगर किसी एक सूफी का तुसी कोई ना दे दो तो चौधरी साहब नू कहो कि बगैर तैयारी तो तुसी बोलो, तो मैनू पूरा यकीन है कि 2-4 घंटे आराम ना बोल सकने। इन्हों का इतना नॉलेज है और है भी कसूर नहीं धरती तेन। तो इन्हों भी मैं बहुत खराजे तहसीन पेश करना। बाबे बुल्ले शाह की धरती ने सपूत हैं, साढ़े भाई हैं, पाकिस्तान पीपल्स पार्टी के लीडर हैं। तो मैं आए हुए मेहमानों नू ये यकीन दिवाना कि गवर्नर हाउस इंशाअल्लाह जेड़े साढ़े मेहमान हैं उन्होंने बारे भी हर टाइम हाजिर है और पंजाबी नी तबलीग आस्ते, पंजाबियां प्रमोट करने आस्ते जिथे भी गवर्नर ऑफिस, गवर्नर हाउस की जरूरत पई असी इंशाअल्लाह तुहाडे नाल हाँ। और अगली बारी जदों तुसी आओगे तो असी इंशाअल्लाह, पहले भी हुण मैं 2 प्रोग्राम पंजाबी ने साढ़े सिख बिरादरी ने लोग जेड़े आए हुए सन उन्होंने उत्थे पंजाब हाउस च असी गवर्नर हाउस च असी कर चुके हैं। इंशाअल्लाह अगली दफ़ा असी कोशिश करसां तुहाडी पंजाबी कॉन्फ्रेंस भी उत्थे इनकाद कराइए। तो क्योंकि इस चीज़ की ज़रूरत है कि पंजाबी साड़ी पहचान है, पंजाब है तो पंजाबी वे, तो फिर पंजाबियां प्रमोट करना साढ़े ते फ़र्ज़ है ताकि साढ़े बच्चे इस पंजाबियां भुल ना जान। आखिर से बहुत तुहाडा और दूसरा जेड़े साढ़े मेहमान इत्थे आए हुए हैं, तुहानू शायद पता नहीं कि हसन अब्दाल पंजा साहब, मेरा तलक भी हसन अब्दाल ते अटक नाल ही है। और इंशाअल्लाह जदों भी तुसी पंजा साहब आओगे असी इंशाअल्लाह तुहानू होस्ट भी करांगे, उत्ते वेलकम भी करांगे, तुहाडी खिदमत भी करांगे। और साढ़े ज़िले सदर साहब है सरदार अशर आज़ाद साहब खड़े, हसन अब्दाल शहर ना इन्होंने तलक है। और एबटाबाद रोड जिस तो तुसी गुजर के जाने हो दरबार पंजा साहब ते, उस रस्ते उत्ते बहुत वड्डा डेरा, बहुत वड्डा घर हर टाइम हाजिर है। इंशाअल्लाह अगली बार असी उत्ते रस्ते ते तुहाडा इन्हां ढोल ते लुडियां ना इस्तकबाल करसां ते भंगड़ा पासां तुहाडे आने ते। बहुत शुक्रिया, बहुत मेहरबानी। दोस्तों बहुत बहुत शुक्रिया गवर्नर पंजाब मानयोग
ਸਰਦਾਰ ਸਲੀਮ ਹੈਦਰ ਖਾਨ ਸਾਹਿਬ। ਹੁਣ ਉਸ ਸੁਚਲ ਫਨਕਾਰ ਦੀ, ਉਸ ਉੱਚੇ ਫਨਕਾਰ ਦੀ ਵਾਰੀ ਹੈ ਜਿਨ੍ਹਾਂ, ਉਹ ਕਹਿੰਦੇ ਨੇ ਪੰਜਾਬੀ ਦਾ ਇੱਕ ਸ਼ੇਰ ਹੈ ਕਿ ਘਰ ਘਰ ਜੰਮਣ ਚਿੜੀਆਂ, ਘਰ ਘਰ ਜੰਮਣ ਕਾਂਤ, ਵਿਰਲੇ ਮਾਵਾਂ ਜੰਮਦੀਆਂ ਹੰਸ ਜਿਨ੍ਹਾਂ ਦੇ ਨਾਂ। ਸੋ ਸਾਡੀ ਪੰਜਾਬੀ ਗਾਇਕੀ ਦਾ ਇੱਕ ਹੰਸ ਹੈ, ਇੱਕ ਮਤਲਬ ਬੜਾ ਇੱਕ ਸੁਰਖੇਲ ਗਾਇਕ ਹੈ ਜਿਹੜਾ ਲੋਕਾਂ ਦੇ ਦਿਲਾਂ 'ਚ, ਜਿਸ ਘਰਾਣੇ ਨੇ ਜੁਗਨੀ ਨੂੰ ਪੂਰੇ ਪੰਜਾਬ 'ਚ, ਪੂਰੀ ਦੁਨੀਆ 'ਚ ਜੋਗਣੀ ਬਣਾ ਕੇ, ਇੱਕ ਲਾਟ ਬਣਾ ਕੇ ਪੂਰੇ ਪੰਜਾਬ ਨੂੰ, ਜਿੱਥੇ ਜਿੱਥੇ ਤੱਕ ਪੰਜਾਬੀ ਵਸਦੇ ਨੇ, ਇੱਥੋਂ ਤੱਕ ਕਿ ਪੰਜਾਬ ਦਾ ਮਿਊਜ਼ਿਕ ਪੂਰੀ ਦੁਨੀਆ 'ਚ ਮਾਣਯੋਗ ਇੱਕ ਪੰਜਾਬੀ ਲੋਕ ਗਾਇਕੀ ਦੇ ਸ਼ਹਿਨशाह ਹੋਏ ਜਨਾਬ ਆਲਮ ਲੋਹਾਰ ਜੀ। ਉਹਨਾਂ ਨੇ ਪੈਰਲਲ ਥੀਏਟਰ, ਲੋਕ ਥੀਏਟਰ ਵੀ ਕੀਤਾ, ਔਰ ਜੋ ਉਹਨਾਂ ਨੇ ਲੋਕ ਗੀਤ ਦਾਸਤਾਨਾਂ ਨੂੰ ਗਾਇਆ ਔਰ ਪੰਜਾਬ ਦੇ ਦੁੱਖਾਂ ਦਰਦਾਂ ਦੇ ਗੀਤ ਗਾਏ ਔਰ ਆਵਾਮੀ ਟੰਗ 'ਚ ਵੱਡੇ ਵੱਡੇ ਲੱਖਾਂ ਦੇ ਪੇੜ ਲਾਏ, ਉਸੇ ਰੀਤ ਨੂੰ ਅੱਗੇ ਲੈ ਕੇ ਉਹਨਾਂ ਦੇ ਸਾਹਿਬਜ਼ਾਦੇ, ਉਹਨਾਂ ਦੇ ਸਪੁੱਤਰ ਪੰਜਾਬ ਦੇ ਅਲਬੇਲੇ ਤੇ ਸੁੱਚੇ ਤੇ ਉੱਚੇ ਤੇ ਲੋਕ ਰੰਗ ਦੇ ਇੱਕ ਵੱਡੇ ਗਾਇਕ ਜਨਾਬ ਆਰਿਫ ਲੋਹਾਰ, ਜਿਹੜੇ ਆਪਣੇ ਚਿਮਟੇ ਦੇ ਨਾਲ ਜਿਨ੍ਹਾਂ ਨੇ ਪੂਰੇ ਜਗਤ, ਪੰਜਾਬੀ ਜਗਤ ਨੂੰ ਨਚਾਇਆ ਹੈ। ਅੱਜ ਸਾਨੂੰ ਇਸ ਕਾਨਫਰੰਸ ਦੇ ਵਿੱਚ ਮਾਣ ਹੈ ਕਿ ਉਹ ਪੰਜਾਬ ਦਾ ਲੋਕ ਗਾਇਕ, ਇੱਕ ਬਾਦਸ਼ਾਹ ਗਾਇਕ ਹੈ ਤੇ ਇਹਨਾਂ ਦੀ ਗਾਇਕੀ ਦੀ ਇਹਨਾਂ ਦਾ ਹੇਕ ਪੂਰੇ ਪੰਜਾਬ ਜਾਣਦਾ ਹੈ, ਇਹਨਾਂ ਦੇ ਸੇਕ ਨੂੰ ਪੂਰੇ ਪੰਜਾਬ ਜਾਣਦਾ ਹੈ, ਪੂਰੇ ਪੰਜਾਬ ਨੂੰ, ਪੂਰੇ ਮੁਲਕ ਦੁਨੀਆ ਦੇ ਪੰਜਾਬੀਆਂ ਨੂੰ ਇਹਨਾਂ ਨੇ ਨਚਾਇਆ ਹੈ। ਇਹ ਲੋਕ ਸੁਰਾਂ ਦੇ ਉੱਤੇ, ਫਕੀਰੀ ਸੁਰਾਂ ਦੇ ਉੱਤੇ ਮਸਤੀ ਔਰ ਅਲਸਤੀ ਦੀ ਗਾਇਕੀ ਇਹਨਾਂ ਦੇ ਕੋਲ ਹੈ, ਹਾਸੇ ਰੌਣਕ ਵਾਲੀ ਗਾਇਕੀ ਵੀ ਇਹਨਾਂ ਦੇ ਕੋਲ ਹੈ ਤੇ ਪੂਰੇ ਪੰਜਾਬ ਦੇ ਵਿਰਸੇ ਨੂੰ ਵੀ ਇਹਨਾਂ ਨੇ ਗਾਇਆ। ਸੋ ਸਾਨੂੰ ਮਾਣ ਹੈ ਕਿ ਸਾਡੀ ਇਸ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਦੇ ਵਿੱਚ ਇਹਨਾਂ ਨੇ ਬਹੁਤ ਥੋੜੇ ਸਮੇਂ ਦੇ ਵਿੱਚ ਆਪਣੇ ਟਾਈਟ ਸ਼ੈਡਿਊਲ ਦੇ ਵਿੱਚੋਂ ਸਾਨੂੰ ਆਪਣਾ ਇਹ ਸਮਾਂ ਦਿੱਤਾ ਹੈ ਤੇ ਜਿਉਂਦਾ ਰਹੇ ਪੰਜਾਬ, ਜਿਉਂਦੇ ਰਹੇ ਪੰਜਾਬ ਦੀ ਲੋਕ ਗਾਇਕੀ। ਤੇ ਮੈਂ ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਪੰਜਾਬ ਦੇ ਸੁਰਖੇਲ ਲੋਕ ਗਾਇਕ ਜਿਹਦੀ ਪੂਰੇ ਜਗਤ 'ਚ ਧੁੰਮ ਹੈ, ਅੱਜ ਅਸੀਂ ਤੁਹਾਡੇ ਰੂਬਰੂ ਕਰਾ ਰਹੇ ਹਾਂ। ਤੁਹਾਡੇ ਸਾਰਿਆਂ ਦੀਆਂ ਕਿਲਕਾਰੀਆਂ 'ਚ, ਤਾੜੀਆਂ 'ਚ ਤਸ਼ਰੀਫ ਲਿਆਉਂਦੇ ਨੇ ਆਰਿਫ ਲੋਹਾਰ। अस्सलाम वालेकुम, मैं हाँ तुहाडा आरिफ लोहार ते प्रोणिया मेरिਆਂ ਨੂੰ ਚੜ੍ਹਦੇ ਪੰਜਾਬ ਨੂੰ ਵੈਲਕਮ, ਸਤਿ ਸ੍ਰੀ ਅਕਾਲ, ਆਦਾਬ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਰੱਬ ਤੁਹਾਨੂੰ ਹਮੇਸ਼ਾ ਆਪਣੇ ਹਿਫਜ਼ ਓ ਅਮਾਨ 'ਚ ਰੱਖੇ। ਮੇਰੇ ਆਉਣ ਵਾਲਿਓ ਔਰ तमाम ਮਹਿਮਾਨੋ, ਪਿਆਰ ਭਰਿਆ ਆਰਿਫ ਲੋਹਾਰ ਦਾ ਤੁਹਾਨੂੰ ਵੈਲਕਮ ਕਹਿੰਦਿਆਂ ਹੋਇਆਂ ਪਿਆਰ ਭਰਿਆ ਆਦਾਬ, ਸਤਿ ਸ੍ਰੀ ਅਕਾਲ। ਔਰ ਨਾਲ ਨਾਲ ਜਿਹੜੇ ਇੱਥੋਂ ਦੇ ਮੇਰੇ ਪੰਜਾਬ ਦੇ ਸੂਰਮੇ ਹੋ, ਸਾਰਿਆਂ ਨੂੰ ਸਰੋਤੇ ਹੋ, ਸਾਰਿਆਂ ਨੂੰ ਵੈਲਕਮ ਕਹਿੰਦੇ ਆ ਆਰਿਫ ਲੋਹਾਰ। ਔਰ ਖਾਸ ਤੌਰ ਤੇ ਜਨਾਬੇ ਇੱਜ਼ਤਮਾਬ ਗਵਰਨਰ ਸਾਹਿਬ ਦਾ ਤਹਿ ਦਿਲ ਦੇ ਨਾਲ ਸ਼ੁਕਰਗੁਜ਼ਾਰ ਹਾਂ। ਖਾਸ ਤੌਰ ਤੇ ਪਲਾਕ ਦੇ ਇਸ ਇਵੈਂਟ ਵਾਸਤੇ ਜਿਸ ਵਰਕਰ ਦਾ ਔਰ ਜਿਸ ਸ਼ਖਸੀਅਤ ਦੀ ਇਹਦੇ ਵਿੱਚ ਮੈਂ ਸਮਝਣਾ ਖਿਦਮਤ ਹੈ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਬਹੁਤ ਪਿਆਰਾ ਪ੍ਰੋਗਰਾਮ ਸਜਾਇਆ, ਬਹੁਤ ਬਹੁਤ ਮਿਹਰਬਾਨੀ। ਤੁਹਾਡਾ ਆਰਿਫ ਲੋਹਾਰ ਆਇਆ ਵਾਹ ਹੈ।
ਤਾਰਨ ਵਾਲਾ ਉਹ ਕਿਸੇ ਮੈਦਾਨ ਨਹੀਂ ਹਰਦਾ कुदरत के सब बंदे हो एक नूर से सब जग उपजया ओ एक नूर से सब जग उपजया को भले को मंदे ਹੋਰ ਸਦੀ ਵਿੱਚ ਆ ਗਏ ਨੇ ਇਹ ਹੋਰ ਸਦੀ ਦੇ ਲੋਕ 1 2 3 4 Hey!
ਕਹਿੰਦਾ ਸਾਹਮਣੇ ਗਲੀ ਵਿੱਚ ਘਰ ਮੇਰਾ ਤੂੰ ਜਮ ਜਮਾਵੀਂ ਰਾਂਝਣਾ 1 2 3 4 शुक्रिया जी धन्यवाद सरकार हेलो राजा भाई स्वागत आ गए राजा भाई माइक अली भाई का हाँ जी तिन्ने पुत्र आ जाओ मेरे तिन्ने आ जाओ सूफियां दी सारियां वास्ते प्यार जरा तुसी देखना तिन्ने आ जाओ हार जूनियर देखना तिन्ने आ जाओ हार जूनियर इस तो बाद उरे आ जा पुत्र ओए काके ਇਹ ਮੇਰਾ ਇਸ ਤੋਂ ਵੱਡਾ ਪੁੱਤਰ ਆਮਰ ਲੋਹਾਰ ਤਾੜੀਆਂ ਜ਼ਰੂਰ ਮਾਰਿਆ ਕਰੋ ਮੇਰਾ ਸਭ ਤੋਂ ਵੱਡਾ ਪੰਜਾਬ ਸਾਡਾ ਸਾਂਝਾ ਹੈ ਪੰਜਾਬ ਸਾਡਾ ਹੈ ਪੰਜਾਬ ਸਾਡਾ ਸਾਂਝਾ ਹੈ ਪੰਜਾਬ ਰਹੇ ਪੰਜਾਬ ਸਾਡਾ ਰਹੇ ਵਸਦਾ ਪੰਜਾਬ ओके आ जाओ पंगड़ा पाओ मेरे ना 1 2 3 4 1
स्टेज को खाली करें जनाब, स्टेज खाली करें प्लीज सब लोग ना स्टेज से। रेम्बो प्लीज रेम्बो, इंतजामिया की गुजारिश है कि स्टेज खाली कर दें बराए मेहरबानी। बराए मेहरबानी स्टेज खाली कर दें, साउंड से आगे पीछे हो जाए। कोई गल मेरी जान ਤੁਹਾਨੂੰ ਤੇ ਵੈਲਕਮ ਕਰਨਾ ਹੈ। ਜਿਉਂਦੇ ਰਹੋ, ਸਲਾਮਤ ਰਹੋ जी। बिस्मिल्लाह बिस्मिल्लाह सरदार जी। उस्मान शफीक साहब ये स्टेज खाली करवाएंगे। स्टेज खाली कर दीजिए सब लोग। आमर यूसुफ साहब, हेलो जी बिस्मिल्लाह। स्केल बुराए मेहरबानी स्टेज खाली करवा दें। उछला मेंढा जी ढोला ओए जिधर मेरियां धीयां पैना पिछे पिछे आ जाओ, पिछे पिछे। Kami, Kami. राजा राजा माइक। ओ छल्ला मेंढा जी ढोला। राजा माइक अप करें यार। ओ कोई मुंदरी पाई रखसा मैं आप जलील थिसा तेरी इज्जत बनाई रखसा। मैं आप जलील थिसा तेरी इज्जत बनाई रखसा। ओ छल्ला मेंढा जी ढोला। ओ तुसी आयो ते जाना ना। ओ सानू भावे भुल जाना साडा प्यार भुलाना ना। ओ सानू भावे भुल जाना साडा प्यार भुलाना। हाय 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 हाय
ਸੋਹਣੀਏ ਨੀ ਸੋਹਣੀਏ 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 ਸਦਕੇ ਗੱਲੇ ਦੀ ਹਸੀਏ ਜਾਵਾਂ ਸਦਕੇ ਸੋਹਣੀਏ ਨੀ ਸੋਹਣੀਏ ਸੋਹਣੀਏ ਨੀ ਸੋਹਣੀਏ ਜਾਵਾਂ ਸਦਕੇ ਗੱਲੇ ਦੀ ਹਸੀਏ ਜਾਵਾਂ ਸਦਕੇ ਗੱਲੇ ਦੀ ਹਸੀਏ ਉਹ ਚੁੱਕੀ ਪਾਰਲ ਇਕੱਠਿਆਂ ਮਸੀਏ ਓਏ ਇੱਕ ਫੁੱਲ ਮੋਤੀਏ ਦਾ ਮਾਰ ਕੇ ਜਗਾ ਤੇਰੇ ਬਿਨ ਜੇ ਮੈਂ ਈਦ ਮਨਾਵਾਂ ਤੇਰੇ ਬਿਨ ਸੋਹਣੀਏ ਨੀ ਸੋਹਣੀਏ ਸੋਹਣੀਏ ਨੀ ਸੋਹਣੀਏ ਤੇਰੇ ਬਿਨ ਜੇ ਮੈਂ ਈਦ ਮਨਾਵਾਂ ਤੇਰੇ ਬਿਨ ਜੇ ਮੈਂ ਈਦ ਮਨਾਵਾਂ ਉਹ ਸ਼ਾਲਾ ਉਸੇ ਦਿਨ ਮਰ ਜਾਵਾਂ ਓਏ ਇੱਕ ਫੁੱਲ ਮੋਤੀਏ ਦਾ ਮਾਰ ਕੇ ਜਗਾ ਸੋਹਣੀਏ ਓ ਇੱਕ ਫੁੱਲ ਮੋਤੀਏ ਦਾ ਮਾਰ ਕੇ ਜਗਾ ਸੋਹਣੀਏ ਮੇਰੇ ਇਸ ਪੰਜਾਬ 'ਚ ਮੇਰੀ ਭੈਣ ਆਈ ਹੈ ਅਕਾਟ ਜੀ ਇਹ ਪੰਜਾਬ ਵੱਲੋਂ ਆਪਣੀਆਂ ਧੀਆਂ ਨੂੰ ਅਸੀਂ ਸਿਰ ਤੇ ਚਾਦਰ ਦਿੰਨੇ ਆ ਤੁਸੀਂ ਮੇਰੀ ਭੈਣ ਹੋ ਅਸੀਂ ਤੁਹਾਨੂੰ ਛੱਲਾ ਮੈਂਡਾ ਜੀ ਢੋਲਾ ਉਹ ਕੋਈ ਸੁਰਖ ਗੁਲਾਬ ਹੋਵੇ ਉਹ ਇਸ਼ਕ ਰੁਲਾ ਦੇਂਦਾ ਭਾਵੇਂ ਕਿੱਡਾ ਵੀ ਨਵਾਬ ਹੋਵੇ ਓ ਇਸ਼ਕ ਰੁਲਾ ਦੇਂਦਾ ਭਾਵੇਂ ਕਿੱਡਾ ਵੀ ਨਵਾਬ ਹੋਵੇ खुश रब तनु चढ़दी कला च रखे स्टेज खाली कर देनी मैं अपने भाव ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦੀ ਹਾਂ ਮੈਂ ਸਵੇਰੇ ਵੀ ਇਹ ਗੱਲ ਕਹੀ ਸੀ ਕਿ ਅਸੀਂ ਆਏ ਤਾਂ 20-25 ਜਣੇ ਸੀ ਪਰ ਇੱਥੇ ਆ ਕੇ ਅਸੀਂ ਕਈ 100 ਕਈ ਲੱਖ ਕਈ ਹਜ਼ਾਰ ਕਈ ਕਰੋੜ ਹੋ ਗਏ ਆ ਤੇ ਜਿਹੜੇ ਰਿਸ਼ਤੇ ਤੁਸੀਂ ਸਾਨੂੰ ਸੌਂਪੇ ਨੇ ਸਾਡੀ ਝੋਲੀ ਪਾਏ ਨੇ ਇਸ ਚਾਦਰ ਨੂੰ ਮੈਂ ਸਦਾ ਹਿੱਕ ਨਾਲ ਲਾ ਕੇ ਰੱਖਾਂਗੀ ਤੇ ਇਹਦੀ ਲਾਜ ਰੱਖਾਂਗੀ ਬਹੁਤ ਬਹੁਤ ਸ਼ੁਕਰੀਆ ਬਹੁਤ ਸਾਰੇ ਅਵਾਰਡਸ ਮਿਲੇ
ਮੈਨੂੰ ਲੱਗਦਾ ਹੈ ਕਿ ਇਹ ਸਭ ਤੋਂ ਵੱਡਾ ਅਵਾਰਡ ਹੈ ਮੇਰੇ यार स्टेज खाली करवा दें यार भाई। ਲੋਹਾਰ ਸਾਹਿਬ ਤੁਹਾਡਾ ਚੜ੍ਹਦੇ ਪੰਜਾਬ ਦੇ ਵਿੱਚ ਇੰਨਾ ਵੱਡਾ ਨਾਂ ਤੇ ਇੰਨਾ ਵੱਡਾ ਸਤਿਕਾਰ ਆ ਵੀ ਉਹਦੇ ਮੂਹਰੇ ਸ਼ਬਦ ਪਾਉਣੇ ਪੈ ਜਾਂਦੇ ਆ। ਤੁਹਾਨੂੰ ਅਸੀਂ 15-16 ਸਾਲ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਸੁਣਿਆ ਸੀ, ਮੂਹਰੇ ਬੈਠ ਕੇ ਸੁਣਿਆ ਸੀ। ਅਸੀਂ ਉਦੋਂ ਵੀ ਪੱਤਰਕਾਰ ਦੇ ਤੌਰ ਤੇ ਆਏ ਸੀ, ਅੱਜ ਵੀ, ਪਰ ਅਸੀਂ ਪੱਤਰਕਾਰ ਤੋਂ ਵੱਧ ਤੁਹਾਡੇ ਖੈਰ ਖਵਾਂ, ਤੁਹਾਡੀ ਸੁੱਖ ਮੰਗਦੇ ਆ। ਤੁਸੀਂ ਤੇ ਤੁਹਾਡੇ ਪਿਤਾ ਜੀ ਨੇ ਸਤਿਕਾਰਯੋਗ ਆਲਮ ਲੋਹਾਰ ਸਾਹਿਬ ਦੀ ਗਾਇਕੀ ਦੀ ਜੋ ਚੰਗੀ ਗਾਇਕੀ ਦੀ ਤੂਤੀ ਬੁਲਾਈ ਆ, ਉਹ ਜਿਵੇਂ ਇੱਕ ਸ਼ੇਰ ਦੇ ਬੋਲ ਆ ਨਾ ਕਿ ਕਲਾ ਕੀ ਹੈ ਜ਼ਿੰਦਗੀ ਦਾ ਦੀਦਿਆਂ ਦਾ ਨੂਰ ਹੈ, ਕਲਾ ਜਲਵਾ ਕਵੀ ਮੂਸਾ ਜ਼ਿੰਦਗੀ ਕੋ ਤੂਰ ਹੈ, ਪਰ ਕਲਾ ਨੇ ਜ਼ਿੰਦਗੀ ਦੀ ਜਾਨ ਬਣਨਾ ਹੈ ਅਜੇ, ਕਲਾਕਾਰਾਂ ਨੇ ਤਾਂ ਇਨਸਾਨ ਬਣਨਾ ਹੈ ਅਜੇ। ਤੁਸੀਂ ਬਹੁਤ ਵੱਡੇ ਇਨਸਾਨ ਆ, ਤੁਸੀਂ ਬਹੁਤ ਵੱਡੇ ਇਨਸਾਨ ਆ, ਤੁਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ। ਤੁਹਾਡਾ ਦੁਨੀਆ ਦੇ ਵਿੱਚ ਦੀਵਾ ਜਗਦਾ ਗਾਇਕੀ ਦਾ ਕਮਾਲ, ਸਾਡੇ ਕੋਲੇ ਸ਼ਬਦ ਨਹੀਂ। बड़े मेहरबान, बहुत बहुत शुक्रिया, बहुत बहुत शुक्रिया, थैंक यू। ਦੋਸਤੋ ਜਿਹੜੇ ਸਟੇਜ ਨੇ ਸਾਰੇ स्टेज खाली करें जी। ਪਲੀਜ਼ ਪਲੀਜ਼ ਜਰਾ ਜਲਦੀ ਜਲਦੀ ਅਸੀਂ ਅੱਗੋਂ ਅਗਲਾ ਸਿਲਸਿਲਾ ਸ਼ੁਰੂ ਕਰਨਾ। हाँ स्टेज तो खाली करें, स्टेज तो थले चले जाओ भाजी। स्टेज खाली करें सब लोग, सारे जिन्हें भी मोबाइल मीडिया प्लीज प्लीज स्टेज खाली कर दें जी। थैंक यू जी। रास्ता बनाओ। नहीं करना खाली जी। हाँ जी, जोड़ी चिमटा 1 2 3 4 जोड़ी चिमटे देना। ਪ੍ਰਾਹੁਣਿਆਂ ਦਾ ਧਿਆਨ ਰੱਖਣਾ, ਪ੍ਰਾਹੁਣਿਆਂ ਦਾ। मेरे पाकिस्तान तो प्यार की आवाज पूरी दुनिया च जाए, पूरी दुनिया च जाए। रब इस तरतीनो वादे शाद रखे, मेरे देश नू सलामत रखे मेरा रब, इस मुल्क नू बुरी नजर तो बचाए। मैं आवाज दिया पाकिस्तान, तुसी कहना जिंदाबाद पाकिस्तान, 1 2 3 4। ओ मैं नील कराइया
ਮੈਨੂੰ ਸਭੇ ਪੀੜਾ ਮੰਦੀਆਂ ਏ ਬੁਰੀ ਭਾਈਆਂ ਦੀ ਭੀੜ ਲੋਹਾਰਾ ਪੁੱਤਰ ਮੋਏ ਨਹੀਂ ਭੁੱਲਦੇ ਭਾਵੇਂ ਔਕੇ ਬਰਨ ਫਕੀਰ जिन्हें लाहौर नहीं देखिया ते लाहौर आके जड़ा मौज ना करे मौज मेरे सुनने वाले हो शहजादे मौज जड़ी हुंदी है ਉਹ 4 ਸਾਲ ਤੋਂ 5 ਸਾਲ ਦੀ ਉਮਰ ਦੇ ਵਿੱਚ ਜਿਹੜੀ ਮਾਪਿਆਂ ਦੇ ਸਾਏ ਥੱਲੇ ਹੁੰਦੀ ਹੈ ਉਹਨੂੰ ਮੌਜ ਕਹਿੰਦੇ ਨੇ ਮੈਂ ਆਪਣੇ ਪੁੱਤਰਾਂ ਦੇ ਨਾਵੇਂ ਲਾਇਆ ਹੈ ਗੀਤ ਬੋਲ ਪੇਸ਼ ਖਿਦਮਤ ਹੈ 1 2 3 4
हाँ जी ये खड़े हैं हाँ जी नंबर लिख लें नंबर लिखाइए स्टेज खाली कर दें जी सब लोग प्लीज थैंक यू hopefully you guys have fun please मैनेजर है जैकेट भाई एवरीबॉडी स्टेज खाली करें जी सब लोग प्लीज सामान उतारना है स्टेज खाली करें
ਪਾਣੀ ਲਿਓ ਹੈ ਕਰਨਗੇ ਹੈਂ? ਆਓ ਫੜ ਲੈ ਯਾਰ ਅੱਗੇ ਦਾ ਆ ਪਾਣੀ ਫੜ ਹੈਲੋ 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 ਹਾਂ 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 ਓਏ ਹੋਏ ਹੋਏ ਹੁਣ ਕੀ ਕਰਾਂ ਅਸੀਂ ਅਨਾਉਂਸ ਨਹੀਂ ਕਰ ਸਕਦੇ ਨੈਗੇਟਿਵ ਨਿਊਜ਼ ਹੈ ਰਹਿਣ ਦੇ ਮੇਰੀ ਗੱਡੀ ਅੰਦਰ ਖੜੀ ਹੈ ਲਾਲ ਓ ਮਾਈ ਗॉड ਕੋਈ ਭੈਣ ਦੀ ਪ੍ਰੋਬਲਮ ਓਕੇ ਉਹਦੇ ਚ ਓਕੇ ਓ ਯਾਰ ਜ਼ਫਰ ਸਾਹਿਬ हैं दे दे यार हाँ ਸ਼ੁਰੂ ਕਰਾਉਣ ਤੋਂ ਮੈਂ ਤੇ ਨਾਂ ਲਿਖਾਣਾ ਗੁਰਮੈਲ ਕੌਰ ਤੇ ਮੋਹਨਜੀਤ ਕੌਰ ਬਸਰਾ ਯੂਕੇ ਤੋਂ ਇਹਨਾਂ ਨੇ ਨੁਮਾਇੰਦਗੀ ਕੀਤੀ ਇਹਨਾਂ ਨੂੰ ਬੁਲਾ ਲਿਆ ਇਕੱਠਾ ਇਹ ਇਹਨਾਂ ਦੇ ਵਿਚਾਰ ਆਪਣੇ ਗੁਰਮੈਲ ਕੌਰ ਤੇ ਮੋਹਨਜੀਤ ਕੌਰ ਬਸਰਾ ਇਹਨਾਂ ਨੂੰ ਨਾ 2-2 ਮਿੰਟ ਇਹਨਾਂ ਦੀ ਗੱਲ ਕਰਾ ਦੇ 19 ਦਿਨ ਨਾ ਮੈਂ ਤੈਨੂੰ ਲਿਸਟ ਫਾਈਨਲ ਕਰਾ ਦਾਂ ਨਹੀਂ ਮੇਰੇ ਕੋਲ ਹੈ ਲਿਸਟ ਜਿਹੜੀ ਹੈ ਹਾਂ ਤੇ ਇਹਦੇ ਚ ਨਾ ਉਹ ਹਬੀਬਾ ਸ਼ਹਜ਼ਾਦੀ ਦੀ ਜਗ੍ਹਾ ਤੇ ਨਾ ਇਹਨਾਂ ਨੂੰ ਬੈਠ ਜਾਣ ਦਿਓ ਤੂੰ ਸੀਟ ਤੇ ਆ ਜਾ ਤੂੰ ਆ ਜਾ ਉੱਥੇ ਚਲੀ ਜਾ ਉਹ
ਮੁੰਡਾ ਸੀਟ ਦੇ ਦੇਵੇ ਕਿ ਬੜਾ ਚੰਗਾ ਮੁੰਡਾ? ਆ ਜਾ ਬੇਟਾ, ਆ ਜਾ। ਸਰ ਜੀ ਵੱਡੂ ਸਾਹਿਬ ਸਰ ਜਨਾਬ ਯਾਰ ਸਰ ਮੈਂ ਕਿਹਾ ਮੈਂ ਮੁਲਾਕਾਤ ਕਰਨਾ ਹਾਜ਼ਰੀ ਹੋ ਜਾਏ। ਸ਼ੁਕਰੀਆ। ਹੈਲੋ, ਉਹ ਮੈਂ ਕਰਦਾ, ਪਾਣੀ ਮੰਗਵਾ ਦੇ ਸਾਰੇ ਵਾਸਤੇ। ਦੋਸਤੋ, ਮੈਂ ਮੁਸ਼ਾਹਰੇ ਵਾਲੀ ਸੀਟ ਤੋਂ ਜ਼ਰਾ ਉੱਠ ਕੇ ਇੱਧਰ ਆ ਗਿਆ ਕਿਉਂਕਿ ਇੱਕ ਸਾਡੇ ਉਚੇਚੇ ਮਹਿਮਾਨ ਜਿਹੜੇ ਯੂਕੇ ਤੋਂ ਆਏ ਨੇ, ਉਹਨਾਂ ਨੇ ਯੂਕੇ ਤੋਂ ਸਾਡੀ ਇਸ ਕਾਨਫਰੰਸ 'ਤੇ ਉਹਨਾਂ ਨੇ ਨੁਮਾਇੰਦਗੀ ਕੀਤੀ ਹੈ। ਗੁਰਮੇਲ ਕੌਰ ਜੀ ਔਰ ਮੋਹਨਜੀਤ ਕੌਰ ਬਸਰਾ। ਗੁਰਮੇਲ ਕੌਰ ਜੀ ਔਰ ਮੋਹਨਜੀਤ ਕੌਰ ਬਸਰਾ, ਇਹਨਾਂ ਨੂੰ ਅਸੀਂ ਹੁਣ ਕਾਨਫਰੰਸ ਦੇ ਇਸ ਸੈਸ਼ਨ 'ਚ ਆਪਣੇ ਮੁਹੱਬਤ ਭਰੇ ਵਿਚਾਰ ਮੋਹਨਜੀਤ ਕੌਰ ਬਸਰਾ ਜੀ, ਆ ਜਾਓ ਤੁਸੀਂ ਆਓ। ਤੇ ਸਾਡਾ ਮਨ ਹੈ ਕਿ ਤੁਸੀਂ ਸਾਡੇ ਸਾਰੇ ਲਾਹੌਰੀਆਂ ਅੱਗੇ, ਇਸ ਦੇ ਸੰਗਤੀਆਂ ਅੱਗੇ ਆਪਣੇ ਪਿਆਰ ਦੇ ਦੋ ਬੋਲ ਜਿਹੜੇ ਨੇ, 2 ਮਿੰਟ ਦੀ ਗੱਲ ਜਿਹੜੀ ਹੈ ਉਹ ਸਾਡੇ ਨਾਲ ਸਾਂਝੀ ਕਰੋ। ਇੱਧਰ ਆ ਜਾਓ ਤੁਸੀਂ ਇੱਥੇ ਤਸ਼ਰੀਫ ਰੱਖੋ, ਮੈਂ ਤਾਂ ਤੁਸੀਂ ਗੱਲ ਕਰੋ। ਆ ਬਿਸਮਿਲ੍ਲਾ, ਆ ਜਾਓ ਇੱਥੇ ਆ ਜਾਓ, ਬਸ ਆ ਜਾਓ ਅੱਗੇ। ਅਸੀਂ ਇਹਨਾਂ ਦੀ 2 ਮਿੰਟ ਦੀ ਗੱਲ ਤੋਂ ਬਾਅਦ ਅਸੀਂ ਫਿਰ ਮੁਸ਼ਾਇਰੇ ਦਾ ਆਗਾਜ਼ ਕਰਾਂਗੇ। ਤਾੜੀਆਂ ਆ ਜਾਓ ਇੱਧਰ। ਸਾਂਝੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਅਸਲਾਮ ਅਲੈਕਮ। ਤੇ ਸਾਰਿਆਂ ਨੂੰ ਦੇਖ ਕੇ ਬੜੀ ਖੁਸ਼ੀ ਹੋਈ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦੀ ਹਾਂ ਆਪਣੇ ਅਹਿਮਦ ਰਜ਼ਾ ਜੀ ਦਾ ਤੇ ਉਹਨਾਂ ਦੀ ਟੀਮ ਦਾ ਤੇ ਸਾਰੇ ਪ੍ਰਬੰਧਕਾਂ ਦਾ, ਜਿਨ੍ਹਾਂ ਦੇ ਸਦਕਾ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਤੇ ਸਾਰਿਆਂ ਨੂੰ ਤੁਹਾਨੂੰ ਵਧਾਈ ਦਿੰਦੀ ਹਾਂ ਜਿਨ੍ਹਾਂ ਨੇ ਇੰਨੇ ਵਧੀਆ ਤਰੀਕੇ ਦੇ ਨਾਲ ਪ੍ਰੋਗਰਾਮ ਨੂੰ ਨੇਪਰੇ ਚਾੜਨ 'ਚ ਇੱਕ ਦੂਜੇ ਦਾ ਸਾਥ ਦਿੱਤਾ। ਤੇ ਮੇਰਾ ਨਾਮ ਹੈ ਗੁਰਮੇਲ ਕੌਰ ਸੰਘਾ। ਮੈਂ ਕਵਿਤਾ ਲਿਖਦੀ ਹਾਂ, ਗੀਤ ਗਾਉਂਦੀ ਹਾਂ ਤੇ ਮੈਂ ਆਪਣੀ ਲਿਖੀ ਹੋਈ ਇੱਕ ਕਵਿਤਾ ਗਾ ਕੇ ਤੁਹਾਨੂੰ ਸੁਣਾਉਣੀ ਹੈ ਕਿ ਗੱਲਾਂ ਬਾਤਾਂ ਤਾਂ ਬਾਕੀ ਸਾਰਿਆਂ ਨੇ ਕਰ ਜਾਣੀਆਂ। ਤੇ ਮੈਂ ਇੱਕ ਕਵਿਤਾ ਬੋਲਦੀ ਹਾਂ, ਮਾਂ ਤੇ ਲਿਖਿਆ। ਬੜੀ ਹੀ ਸੁਹਾਵਣੀ ਨੁਹਾਰੀ ਮੇਰੇ ਪਿੰਡ ਦੀ, ਪਤਾ ਨਹੀਂ ਕਿਉਂ ਜਾਂਦੀ ਏ ਬਹਾਰ ਇਹਦੀ ਖਿੰਡ ਦੀ। ਸੁਗੰਧੀਆਂ ਚ ਲੱਦੀਆਂ ਫਿਜ਼ਾਵਾਂ ਯਾਦ ਆਉਂਦੀਆਂ, ਰੱਬ ਤੋਂ ਵੀ ਪਹਿਲਾਂ ਸਾਨੂੰ ਮਾਵਾਂ ਯਾਦ ਆਉਂਦੀਆਂ। ਰੱਬ ਵਰਗੀਆਂ ਸਾਨੂੰ ਮਾਵਾਂ ਯਾਦ ਆਉਂਦੀਆਂ। ਫਿੱਕੀ ਨਾਲ ਲਾ ਕੇ ਦੇ ਦਿਲਾਸੇ ਸਿਵਰਾਉਂਦੀਆਂ, ਰੱਬ ਤੋਂ ਵੀ ਪਹਿਲਾਂ ਸਾਨੂੰ ਮਾਵਾਂ ਯਾਦ ਆਉਂਦੀਆਂ। ਕਦੇ ਜੇ ਉਦਾਸੀ ਵਿੱਚ ਅੱਖ ਭਰ ਆਉਂਦੀ ਸੀ, ਰਖਤ ਇੱਕ ਨਾਲ ਲਾ ਕੇ ਮਾਂ ਹੌਸਲਾ ਵਧਾਉਂਦੀ ਸੀ। ਕਦੇ ਜੇ ਉਦਾਸੀ ਵਿੱਚ ਅੱਖ ਭਰ ਆਉਂਦੀ ਸੀ, ਸੀਨੇ ਨਾਲ ਲਾ ਕੇ ਮਾਂ ਹੌਸਲਾ ਵਧਾਉਂਦੀ ਸੀ। ਜੋਸ਼ੀਲਿਆਂ ਨੂੰ ਚੜੀਆਂ ਕਲਾਵਾਂ ਯਾਦ ਆਉਂਦੀਆਂ, ਰੱਬ ਤੋਂ ਵੀ ਪਹਿਲਾਂ ਸਾਨੂੰ ਮਾਵਾਂ ਯਾਦ ਆਉਂਦੀਆਂ। ਟੋਲੇ ਬੰਨ ਖੇਡਣਾ ਤੇ ਹੱਸਣਾ ਹਸਾਉਣਾ, ਨਿੱਕੇ ਨਿੱਕੇ ਚਾਵਾਂ ਸੰਗ ਖੁਸ਼ੀਆਂ ਮਨਾਉਣਾ। ਜ਼ਿੰਦਗੀ 'ਚ ਵਿਸਰੀਆਂ ਰਾਵਾਂ ਯਾਦ ਆਉਂਦੀਆਂ, ਰੱਬ ਤੋਂ ਵੀ ਪਹਿਲਾਂ ਸਾਨੂੰ ਮਾਵਾਂ ਯਾਦ ਆਉਂਦੀਆਂ। ਰੱਬ ਵਰਗੀਆਂ ਸਾਨੂੰ ਮਾਵਾਂ ਯਾਦ ਆਉਂਦੀਆਂ। ਤਿਉਹਾਰ ਮੇਲੇ ਛਿੰਝਾਂ ਨਾਲੇ ਖੇਡਦੇ ਕਬੱਡੀਆਂ, ਤੱਕ ਚੜ੍ਹਤਾਂ ਜਹਾਨ ਦੀਆਂ ਅੱਖਾਂ ਗਈਆਂ ਅੱਡੀਆਂ। ਤਿਉਹਾਰ ਮੇਲੇ ਛਿੰਝਾਂ ਨਾਲੇ ਖੇਡਦੇ ਕਬੱਡੀਆਂ, ਤੱਕ ਚੜ੍ਹਤਾਂ ਜਹਾਨ ਦੀਆਂ ਅੱਖਾਂ ਗਈਆਂ ਅੱਡੀਆਂ। ਬੋੜੀ ਜਿਹੇ ਬਾਪੂ ਦੀਆਂ
विदेशी गुरमेल संगा पैंदी जो तमाल दुध घ्यो ते पिन्नियां खुराकां दी कमाल विदेशी गुरमेल संगा पैंदी जो तमाल दुध घ्यो ते पिन्नियां खुराकां दी कमाल वड्डियां तो मिलियां दुआवां याद आउंदियां रब तो भी पहले सानू मावां याद आउंदियां रब वर्गियां सानू मावां याद आउंदियां सो सारे दा प्यार से धन्यवाद। हाँ ਹੁਣ ਮੈਂ ਯੂਕੇ ਤੋਂ ਹੀ ਆਈ ਸਾਡੀ ਆਰਟਿਸਟ ਨੇ ਲੇਖਕ ਵੀ ਨੇ ਪੱਤਰਕਾਰ ਵੀ ਨੇ ਵਿਜ਼ੂਅਲ ਮੀਡੀਆ ਨਾਲ ਵੀ ਜੁੜੇ ਨੇ ਮੋਹਨ ਕੌਰ ਬਸਰਾ ਜਿਹਨੂੰ ਅਸੀਂ ਉਹ ਆਪਣਾ ਨਾਂ ਮੋਹਣੀ ਬਸਰਾ ਵੀ ਲਿਖਦੇ ਨੇ ਤੇ ਉਹਨਾਂ ਦੇ ਪਿਆਰ ਭਰੇ ਵਿਚਾਰ ਸੁਣਨੇ ਆ ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਮੋਹਣੀ ਬਸਰਾ ਜੀ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਲਾਮ ਕਹਿੰਦੀ ਆ ਸਤਿ ਸ੍ਰੀ ਅਕਾਲ ਕਹਿੰਦੀ ਆ ਕੀ ਹਾਲ ਚਾਲ ਆ ਜੀ ਲਾਹੌਰੀਓ। ਸਭ ਤੋਂ ਪਹਿਲਾਂ ਤਾਂ ਮੈਂ ਆਪਣਾ ਥੋੜਾ ਜਿਹਾ ਇੰਟਰੋਡਕਸ਼ਨ ਦੇ ਦਵਾਂ। ਮੈਂ ਮੋਹਣੀ ਬਸਰਾ ਯੂਕੇ ਤੋਂ ਆਈ ਹੈਗੀ ਆ। ਉੱਥੇ ਮੈਂ ਇੱਕ ਟੀਵੀ ਐਂਕਰ ਆ ਰੇਡੀਓ ਐਂਕਰ ਆ ਨਾਲ ਦੇ ਨਾਲ ਐਕਟ੍ਰੈਸਸ ਵੀ ਹੈਗੀਆਂ ਤੇ ਸਟੇਜ ਵੀ ਹੋਸਟ ਕਰਦੀ ਆ। ਸੋ ਪਹਿਲਾਂ ਤਾਂ ਰਜ਼ਾ ਜੀ ਦਾ ਬਹੁਤ ਬਹੁਤ ਸ਼ੁਕਰੀਆ ਕਰ ਦਿੰਦੇ ਆ। ਤੁਸੀਂ ਬਹੁਤ ਸਾਰੇ ਇੱਥੇ ਵੱਡੇ ਆਰਟਿਸਟ ਅੱਜ ਦੇਖੇ ਹੋਣੇ ਆ ਵੱਡੇ ਵੱਡੇ ਆਰਟਿਸਟ ਆ ਕੇ ਬੈਠੇ ਸੀਗੇ ਕਹਿੰਦੇ ਕਿ ਜਦੋਂ ਇੱਕ ਰੁੱਖ ਬਣਦਾ ਆ ਨਾ ਰੁੱਖ ਤਾਂ ਬਣਦਾ ਆ ਕਿ ਜਦੋਂ ਉਹਦੀਆਂ ਸ਼ਾਖਾਵਾਂ ਨਿਕਲਣੀਆਂ ਸ਼ੁਰੂ ਹੁੰਦੀਆਂ ਆ। ਸੋ ਅੱਜ ਜੇ ਉਹ ਰੁੱਖ ਇੱਥੇ ਬੈਠੇ ਸੀਗੇ ਅਸੀਂ ਉਹਨਾਂ ਦੀਆਂ ਸ਼ਾਖਾਵਾਂ ਆ। ਸੋ ਇੱਕ ਛੋਟੀ ਜੀ ਐਕਟ੍ਰੈਸ ਆ ਉਸ ਰੁੱਖ ਦੀ ਇੱਕ ਸ਼ਾਖ ਆ ਸ਼ਾਇਦ ਇੱਕ ਦਿਨ ਮੈਂ ਵੀ ਇੱਕ ਰੁੱਖ ਬਣ ਜਾਵਾਂ। ਸੋ ਅੱਜ ਕਹਿੰਦੇ ਹੁੰਦੇ ਕਿ ਜਦੋਂ ਭਾਰ ਪੈ ਜਾਵੇ ਹਨਾ ਸਾਡੇ ਛੋਟੇ ਜਿਹੇ ਦਿਖਦੇ ਨਹੀਂਗੇ ਸਾਨੂੰ ਆਪ ਆਪਣੀ ਆਵਾਜ਼ ਚੁੱਕ ਕੇ ਆਪਣੇ ਆਪ ਨੂੰ ਤੁਹਾਨੂੰ ਸਾਰਿਆਂ ਨੂੰ ਦਿਖਾਉਣਾ ਪੈਂਦਾ ਆ। ਸੋ ਮੈਂ ਸੋਚਿਆ ਕਿ ਇੱਥੇ ਆਏ ਵੀ ਇੰਨੀ ਦੂਰ ਆ ਤੇ ਤੁਹਾਡੇ ਨਾਲ ਦੁਆ ਸਲਾਮ ਨਾ ਹੋਵੇ ਆਪਣੀ ਇੰਟਰੋਡਕਸ਼ਨ ਨਾ ਹੋਵੇ ਤੇ ਲਾਹਨਤ ਹੈ ਵੀ ਸਾਡੀ ਇਹੋ ਜਿਹੀ ਆਉਣ ਦੀ ਇੱਥੇ। ਸੋ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ ਵੀ ਤੁਸੀਂ ਸਾਰਿਆਂ ਨੇ ਦਿਲ ਭਰ ਕੇ ਪਿਆਰ ਦਿੱਤਾ। ਅੰਗਰੇਜ਼ੀ ਦੀ ਇੱਕ ਕਹਾਵਤ ਹੈ ਕਿ ਫਰਸਟ ਇੰਪ੍ਰੈਸ਼ਨ ਇਜ਼ ਯੋਰ ਲਾਸਟ ਇੰਪ੍ਰੈਸ਼ਨ ਕਿ ਜਿਹੜੀ ਤੁਸੀਂ ਇੱਕ ਵਾਰ ਆਪਣਾ ਮੁਕਾਮ ਆਪਣੀ ਮੁਹੱਬਤ ਪਹਿਲੀ ਵਾਰ ਦੱਸ ਦਿੱਤੀ ਆ ਨਾ ਬਾਅਦ ਚ ਤੁਸੀਂ ਭਾਵੇਂ ਮੈਨੂੰ ਮੁਹੱਬਤ 10 ਵਾਰੀ ਦਿਓ ਨਾ ਤਾਂ ਵੀ ਮੈਂ ਪਹਿਲੀ ਮੁਹੱਬਤ ਤੁਹਾਡੀ ਯਾਦ ਰੱਖੂੰਗੀ। ਪਹਿਲੀ ਮੁਹੱਬਤ ਇੰਨੀ ਮਿਲੀ ਹੈ ਜੇ ਪਹਿਲੀ ਮੁਹੱਬਤ ਦੇ ਵਿੱਚ ਕੁਝ ਮੈਨੂੰ ਖਾਮੀ ਮਿਲਦੀ ਤੇ ਸ਼ਾਇਦ ਦੂਸਰੀ ਵਾਰ ਆਉਂਦੀ ਤੀਸਰੀ ਵਾਰ ਆਉਂਦੀ ਤੁਸੀਂ ਮੈਨੂੰ ਜਿੰਨਾ ਮਰਜ਼ੀ ਪਿਆਰ ਕਰਦੇ ਮੈਨੂੰ ਪਹਿਲੀ ਗੱਲ ਤੁਹਾਡੀ ਯਾਦ ਰਹਿਣੀ ਸੀਗੀ। ਸੋ ਹੁਣ ਤੁਹਾਡਾ ਪਹਿਲਾ ਪਿਆਰ ਮੈਂ ਲੈ ਕੇ ਜਾ ਰਹੀ ਹਾਂ। ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ ਤੁਹਾਡਾ ਸਾਰਿਆਂ ਦਾ। ਉਸ ਉੱਪਰ ਵਾਲੇ ਨੇ ਫਿਰ ਕਦੀ ਸਾਡੇ ਨਸੀਬ ਦੇ ਵਿੱਚ ਇਸ ਧਰਤੀ ਦੇ ਦਰਸ਼ਨ ਲਿਖੇ ਹੋਏ ਤੇ ਅਸੀਂ ਜ਼ਰੂਰ ਆਵਾਂਗੇ ਬਟ ਤੁਹਾਡਾ ਪਿਆਰ ਅਸੀਂ ਆਪਣੀ ਝੋਲੀ 'ਚ ਲੈ ਕੇ ਜਾ ਰਹੇ ਹਾਂ ਤੇ ਇਹੀ ਉਸ ਉੱਪਰ ਵਾਲੇ ਦੇ ਅੱਗੇ ਦੁਆ ਕਰਦੇ ਆ ਕਿ ਜਿਹੜਾ ਸਾਡਾ ਤੇ ਤੁਹਾਡਾ ਆ ਇਹ ਆਪਣਾ ਪੰਜਾਬ ਬਣ ਜਾਵੇ। ਸ਼ੁਕਰੀਆ ਜੀ ਬਹੁਤ ਬਹੁਤ ਸ਼ੁਕਰੀਆ। ਟਾਈਮ ਬਹੁਤ ਘੱਟ ਆ ਐਂਕਰ ਹੋਣ ਦੇ ਨਾਤੇ ਬੋਲ ਬਹੁਤ ਲੰਬਾ ਸਕਦੀਆਂ ਪਰ ਮੈਂ ਇਜਾਜ਼ਤ ਚਾਹਾਂਗੀ। ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਬਹੁਤ ਬਹੁਤ ਸ਼ੁਕਰੀਆ ਮੋਹਣੀ ਬਸਰਾ ਜੀ। ਮੋਹਣੀ ਲੱਗਦੀ ਵੀ ਸੋਹਣੀ ਇਹਦੇ ਵਾਸਤੇ ਮਾਰੋ ਸੋਹਣੀਆਂ ਜੀਆਂ ਤਾੜੀਆਂ। ਮੈਨੂੰ ਲੱਗਦਾ ਤੁਸੀਂ ਮੋਹਣੀ ਤੇ ਸੋਹਣੀ ਕਿਹਾ ਨਾ ਮੈਂ ਸੋਚਿਆ ਮੈਂ ਦੁਬਾਰਾ ਆ ਜਾਵਾਂ। ਅੱਛਾ ਠੀਕ ਹੈ ਫਿਰ ਹੁਣ ਚਲੀ ਨਾ ਜਾਈ। ਉਹ ਪਿੰਡੂ ਬੰਦੇ ਆ ਤੁਹਾਨੂੰ ਪਤਾ ਸਾਨੂੰ। ਅੱਛਾ ਵੀ ਇੱਕ ਮੈਂ ਸਭ ਇੱਥੇ ਜੀਆਂ ਨੂੰ ਕਵਾਂਗਾ ਹੁਣ ਬੜੇ ਸਲੂਕ ਨਾਲ ਸਕੂਨ ਨਾਲ ਖੜੇ ਨੇ ਜਗ੍ਹਾ ਵੀ ਵੰਡ ਕੇ ਪਹਿਲੇ ਤੇ ਇੰਜ ਧਾਏ ਹੋਏ ਸਨ ਸੁਭਾਨ ਅੱਲਾ। ਇੱਕ ਮੈਂ ਇਹ ਕਵਾਂਗਾ ਅੱਗੇ ਵੀ ਬੈਠੇ ਨੇ ਲੋਕ ਪਿੱਛੇ ਵੀ ਬੈਠੇ ਨੇ ਬਹੁਤ ਸਾਰੇ ਜਿਹੜੇ ਸਾਡੇ ਇੱਥੇ ਦੇ ਲਾਹੌਰੀਏ ਨੇ ਇਸ ਪੰਜਾਬ ਦੇ ਨੇ। ਤੁਹਾਨੂੰ ਨਜ਼ਰ ਆਵੇ ਕਿਧਰੇ ਸਾਡਾ ਪ੍ਰਾਹੁਣਾ ਹੈ ਕੋਈ ਆਇਆ ਹੋਇਆ ਉਹਦੇ ਲਈ ਉਚੇਚੇ
ਅੱਗੇ ਵੱਧ ਕੇ ਤੁਸੀਂ ਉਹਨਾਂ ਵਾਸਤੇ ਥਾਂ ਛੱਡਣੀ ਹੈ, ਕਿਉਂਕਿ ਸਾਡੇ ਪ੍ਰਾਹੁਣੇ ਇਕਸਾਰ ਆਣਗੇ ਤੇ ਤੁਸੀਂ ਇਹ ਕੋਈ ਆਪਣਾ ਮੁਕਾਮ ਮੁਰਾਤਬੇ ਦਾ ਤੁਹਾਨੂੰ ਕੋਈ ਰੌਲਾ ਨਹੀਂ ਪੈਣਾ ਚਾਹੀਦਾ, ਕਿਉਂਕਿ ਸੁਖਨ ਵਾਲਿਆਂ ਦੀ, ਧਿਆਨ ਵਾਲਿਆਂ ਦੀ, ਸੂਝ ਸਮਝ ਵਾਲਿਆਂ ਦੀ ਮਹਿਫਲ ਹੈ ਤੇ ਅਸੀਂ ਜ਼ਿੰਦਗੀ ਦਾ ਇਹਤਰਾਮ ਕਰਨੇ ਆ। ਤੇ ਜੇ ਪ੍ਰਾਹੁਣੇ ਹੋਣ ਤੇ ਉਹ ਸਾਡੀ ਜਿੰਦ ਜਾਨ ਹੋ ਜਾਂਦੇ ਨੇ। ਤੇ ਜਿੰਨੇ ਪ੍ਰਾਹੁਣੇ ਇੰਡੀਅਨ ਪੰਜਾਬ ਤੋਂ ਆਏ ਨੇ, ਦੁਨੀਆ ਭਰ ਤੋਂ ਆਏ ਨੇ, ਅਸੀਂ ਉਹਨਾਂ ਦਾ ਦਿਲੋਂ ਬਜਾਨੋਂ ਸਵਾਗਤ ਕਰਦੇ ਹਾਂ। ਔਰ ਸਵਾਗਤ 'ਚ ਅਸੀਂ ਕਿਹੋ ਜਿਹੀਆਂ ਤਾੜੀਆਂ ਮਾਰਦੇ ਹਾਂ, ਇਹ ਜ਼ਰਾ ਮਾਰ ਕੇ ਦੱਸੋ ਖੁੱਲ੍ਹ ਕੇ। ਪੂਰੇ ਲਾਹੌਰ ਵੱਲੋਂ ਹਰ ਹੱਥ ਜਿਹੜਾ ਉਹਨਾਂ ਦੇ ਸਵਾਗਤ 'ਤੇ ਮਤਲਬ ਉੱਠਣਾ ਚਾਹੀਦਾ ਹੈ। ਬੜੀ ਮੁਹੱਬਤ ਹੈ। ਇੱਥੇ ਹੁਣ ਏਕੜਮਾ ਸਿੰਘ ਜੀ ਰਹਿ ਗਏ, ਉੱਤੇ ਪੌੜੀਆਂ 'ਚ ਵੀ ਜਗ੍ਹਾ ਤੇ ਸੀਟਾਂ ਵੀ ਮੈਨੂੰ ਕੁਝ ਖਾਲੀ ਨਜ਼ਰ ਆਉਂਦੀਆਂ ਨੇ। ਇੱਥੇ ਇਹ ਲਾਂਘਾ ਜਿਹੜਾ ਨਾ, ਇਹ ਲਾਂਘਾ ਕੋਈ ਵੀ ਬੰਦ ਨਹੀਂ ਹੋਣਾ ਚਾਹੀਦਾ ਜ਼ਿੰਦਗੀ 'ਚ। ਤੇ ਤੁਸੀਂ ਇੱਥੇ ਮੁਸ਼ਾਇਰੇ ਅੱਛਾ ਭਾਈਆ ਇਹ ਉਧਰ ਆ ਜਾ, ਉਹ ਧੁੱਪੇ ਧੁੱਪੇ। ਅੱਛਾ ਮੈਨੂੰ ਜ਼ਰਾ जोशा पता करना उस्ताद जमल कलीम साहब आ गए नहीं थे? हाँ इतने आ गए नहीं? हाँ हाँ असी उन्होंने करना ना। दोस्तों अच्छा ये मुशायरा आरफ लोहार के फंक्शन वर्गा ना समझ लेना। और यह भी है कि अपने अंदर चुप जिंदगी दी कोई सुरीली, कोई पते वाली, कोई सुरत वाली, कोई सार वाली, समझ वाली गल भी सुननी चाहिए है। सुनते असी वारे का ही हाँ, आउंदे भी तुहानूं इत्थे वारे ते हो सकदा विच तुसीं कहोगे और चलो उठ के चली गई यार, समझ नहीं आउण डी। सो तुसीं अपनी रूह नूं खुद अमीर करना है, अपने रूह नूं, अपनी सुरत नूं, अपनी कॉन्शियसनैस नूं, अपने आप नूं आप दुनिया दे हाण दा करना है, कुदरत दे हाण दा करना है। ये कोई छोटी गल नहीं। तो शायरी तुहानूं कुदरत नाल, खुद नाल और खुदाई नाल मिलांदी है। इसलिए गुज्जी गल हुंदी है। इहदे लई बूंद गुज्जा दिल लैके ते निठ के ध्यान नाल बहना है। बेसवादी करदा बंदा नज़र आ गया तो सारिਆਂ ने ਉਹਦੀ बेसवादे होण ते मोहर ला देनी है। ਇਹ ਤੁਹਾਡੀ बड़ी मेहरबानी। ਐਵੇਂ ਹੁਣ ਤੁਸੀਂ ਵਿੱਚ ਪੇਂਡੂ ਬੰਦਾ, ਪੇਂਡੂ ਬੰਦੇ ਤੁਹਾਨੂੰ ਪਤਾ। ਅਜੇ ਮੈਂ ਸਾਦਾ ਮੂੰਹ ਨਾਲ ਗੱਲ ਕਰ ਰਿਹਾ। सुखन आगाज करते हैं। मियाँ मोहम्मद बख्श होरां दे दो शेर कि मर मर एक बनावन शीशा, शीशा जिहदे च असीं अपनी सूरत वेखदे हां, अपना आप वेखदे हां। ते मियाँ साहब ने शायरी नूं शीशा आख्या। मर मर एक बनावन शीशा ते मार वटा एक भन दे, ते दुनिया उत्ते थोड़े रह गए कदर शनास सुखन दे। दुनिया उत्ते थोड़े रह गए कदर शनास सुखन दे। अव्वल तां कोई शौक ना किसे, कौन सुखन अज सुनदा है। मियाँ साहब 150 साल पहले कह रहे ने, अंग्रेज नहीं, उस तो पहले ये हाल पंजाब दा नहीं सी। वारिस शाह नूं यारां ने आके सवाल किया सी कि इश्क हीर दा नवां बनाइए जी। उस वेले लोग सत्थां चौपालां 'च बह के पंजाब दी लोक कथा और सूझ सियाणप दी गल सुनते सन। अंग्रेज़ ने आके बोली खोई, मियाँ साहब ने उन्हां दी उत्थे उम्र गुजारी और जिसले बोली खो ली, होर बोलियां उबड़ बोलियां प्रधान बना दियां। साडे कौमी शायर भी उस टाइम च जम्मे सन, अरबियां फारसियां पढ़ियां सन। गल लम्मी हो जाएगी, मैं तकरीरां नहीं कर रही, सिर्फ मुड बंद हाँ कि मर मर एक बनावन शीशा, मार वटा एक भन दे। दुनिया उत्ते थोड़े रह गए कदर शनास सुखन दे। अव्वल तां कोई शौक ना किसे, कौन सुखन अज सुनदा है। जे सुनसी तां किस्सा उतला, रमज़ां कोई ना पुणदा। ते दर्द मंदां दे सुखन मुहम्मद, देन गवाही हालों
ਜਿਸ ਪੱਲੇ ਫੁੱਲ ਬੱਧੇ ਹੋਵਣ ਆਵੇ ਬਾਸ ਰੁਮਾਲੋਂ। ਸੋ ਅੱਜ ਜਿਹੜੇ ਜਿਨ੍ਹਾਂ ਨੇ ਪੱਲੇ ਆਪਣੇ ਸੁਖਨ ਦੇ ਫੁੱਲ ਬੱਧੇ ਨੇ ਉਹ ਮਾਣਯੋਗ ਸ਼ਾਇਰ ਸਾਡੇ ਕੋਲ ਆਪਣੇ ਸੁਖਨ ਦੀ ਮਹਿਕ ਲੈ ਕੇ ਆਏ ਨੇ ਜੋ ਤੁਹਾਡੇ ਤੱਕ ਵਰਤਾਣੀ ਹੈ। ਤੇ ਜਿਹੜੀ ਮਾਣਯੋਗ ਹਸਤੀ ਜਿਨ੍ਹਾਂ ਲਈ ਮੈਂ ਉੱਠ ਕੇ ਖੜਾ ਹੋਵਾਂਗਾ ਕਿਉਂਕਿ ਮੇਰੇ ਉਹ ਗੁਰਪੁਰਖਾਂ ਸਮਾਨ ਨੇ ਤੇ ਉਹ ਅੱਜ ਪਹਿਲੀ ਵਾਰੀ ਪਾਕਿਸਤਾਨ 'ਚ ਆਏ ਨੇ, ਲਾਹੌਰ 'ਚ ਆਏ ਨੇ। ਸਾਡੀ ਅਜੋਕੀ ਪੰਜਾਬੀ ਦੀ ਅਜੋਕੀ ਨਵੀਂ ਸੁਰਤ ਸਾਰ, ਨਵੀਂ ਵਿਚਾਰਧਾਰਾ ਇੱਥੋਂ ਤੱਕ ਕਿ ਬਹੁਤ ਸਾਰੀ ਸਵਾਲ ਖੜੀ ਕਰਦੀ ਹੈ, ਬਹੁਤ ਸੋਚਣ ਤੇ ਮਜਬੂਰ ਕਰਦੀ ਹੈ। ਸੂਫੀ ਫਿਕਰ ਨੂੰ ਵੀ ਲੈ ਕੇ ਟੁਰਦੀ ਹੈ, ਲੋਕ ਪੱਖਾਂ ਨੂੰ ਵੀ ਲੈ ਕੇ ਟੁਰਦੀ ਉਹਨਾਂ ਦੀ ਕਵਿਤਾ ਜਿਹਦੀਆਂ ਕਿਤਾਬਾਂ 'ਚੋਂ ਅਸੀਂ ਨਾਨਕ ਦੇ ਕੀ ਲੱਗਦੇ ਹਾਂ, ਇਹ ਬੰਦਾ ਕੀ ਹੁੰਦਾ ਹੈ, ਨਾਨਕ ਐਵੇਂ ਜਾਣੇ ਹੈ, ਚਮੇਲੀ ਦੇ ਫੁੱਲ, ਹੋਰ ਬਹੁਤ ਸਾਰੀਆਂ ਕਿਤਾਬਾਂ ਨੇ। ਆਪ ਲੇਖਕ ਨੇ, ਬਹੁਤ ਵਧੀਆ, ਬਹੁਤ ਰਚੇ ਹੋਏ ਬੜੇ ਸੁਚਲ ਸ਼ਾਇਰ ਨੇ ਔਰ ਵਿਜ਼ੂਅਲ ਆਰਟਿਸਟ ਨੇ। ਅੱਜ ਕੱਲ੍ਹ ਉਹ ਭਾਸ਼ਾ ਵਿਭਾਗ ਜੋ ਸਰਕਾਰ ਦਾ, ਜਿਵੇਂ ਸਾਡਾ ਅਕੈਡਮੀ ਆਫ ਲੈਟਰ ਹੈ ਜਾਂ ਮੁਕਤਦਰਾ ਕੌਮੀ ਜ਼ੁਬਾਨ ਹੈ, ਇੰਝ ਹੀ ਭਾਸ਼ਾ ਵਿਭਾਗ ਦੇ ਉਹ ਮੁਖੀ ਨੇ, ਹੈਡ ਨੇ। ਸਾਡੇ ਅੱਜ ਇਸ ਮਹਿਫਲ ਦੇ, ਇਸ ਸੰਗਤ ਦੇ, ਇਸ ਕਾਨਫਰੰਸ ਦੇ ਵੀ ਉਹ ਉਚੇਚੇ ਪ੍ਰਾਹੁਣੇ ਨੇ ਤੇ ਸਾਡੇ ਅੱਜ ਦੇ ਇਸ ਮੁਸ਼ਾਇਰੇ ਦੀ ਸਦਾਰਤ ਕਰ ਰਹੇ ਨੇ, ਪ੍ਰਧਾਨਗੀ ਕਰ ਰਹੇ ਨੇ। ਮਾਣਯੋਗ ਜਨਾਬ ਜਸਵੰਤ ਜ਼ਫਰ ਜੀ ਸਾਡੇ ਕੋਲ ਆਏ ਨੇ। ਅਸੀਂ ਉਹਨਾਂ ਨੂੰ ਤਾਰੀਖ ਖੁੱਲ ਕੇ ਤਾੜੀਆਂ 'ਚ ਵੀ ਪੂਰੇ ਮਾਣ ਤੇ ਇੰਜੀ ਬਹੁਤ ਉੱਚ ਕੋਟੀ ਦੇ ਲੇਖਕ ਜਾਪਾਨ ਵਿੱਚ ਪੰਜਾਬੀ ਲਿਖਤ ਪੜ੍ਹਤ ਦੀ ਸੇਵਾ ਕਰ ਰਹੇ ਨੇ ਔਰ ਆਰਟ ਨਾਲ ਜੁੜੇ ਨੇ, ਲਿਖਤ ਨਾਲ ਜੁੜੇ ਨੇ ਔਰ ਬਹੁਤ ਵਧੀਆ ਉਹ ਕਵੀ ਨੇ, ਸੂਝਵਾਨ ਨੇ, ਪਾਰਕ ਨੇ, ਸਾਡੇ ਉਚੇਚੇ ਪ੍ਰਾਹੁਣੇ ਨੇ। ਓਕੇ ਅੱਛਾ ਜੀ, ਮੇਰਾ ਖਿਆਲ ਹੈ ਕਿਉਂਕਿ ਇੱਕ ਮਾਮਲਾ ਇੱਥੇ ਬਾਬਾ ਜੀ ਨਜ਼ਰ ਆ ਗਏ, ਬਾਬਾ ਨਜਮੀ ਆ ਗਏ, ਨਜ਼ਰ ਨਹੀਂ ਆਏ। ਅੱਛਾ, ਹੁਣ ਮੈਂ ਉਹ ਮਾਮਲਾ ਜਿਹੜਾ ਬਹੁਤ ਸਾਨੂੰ ਇੱਕ ਤਰ੍ਹਾਂ ਦੀ ਅਰਜੈਂਸੀ ਪੈ ਗਈ, ਉਹ ਨੋਈਅਤ ਇੰਝ ਦੀ ਹੈ ਕਿ ਉਹ ਸਾਡੇ ਲਈ ਬੜੇ ਹੀ ਕੀਮਤੀ, ਬੜੇ ਅਨਮੋਲ, ਬੜੇ ਹੀ ਮਤਲਬ ਬਹੁਤ ਹੀ ਖਾਸ ਬੰਦੇ ਨੇ, ਖਾਸ ਸ਼ਾਇਰ ਨੇ ਇਸ ਪੰਜਾਬ ਦੇ, ਪਰ ਕਿ ਪੰਜਾਬੀ ਜਗਤ ਦੇ ਨਵੀਂ ਪੰਜਾਬੀ ਗਜ਼ਲ ਦਾ ਇੱਕ ਮੁਹਾਰ ਹੈ, ਉਹ ਬਾਦਸ਼ਾਹ ਸ਼ਾਇਰ ਨੇ। ਤੇ ਸਾਡੇ ਇੱਥੇ ਉਹ ਮਤਲਬ ਇੱਕ ਵੱਡੇ ਉਸਤਾਦ ਸ਼ਾਇਰ ਜਿਨ੍ਹਾਂ ਨੂੰ ਇਹ ਸਾਡੀ ਇਹ ਕਾਨਫਰੰਸ ਲਾਈਫ ਟਾਈਮ ਅਚੀਵਮੈਂਟ ਅਵਾਰਡ ਦੇ ਰਹੇ। ਉਹਨਾਂ ਦੀ ਸਿਹਤ ਵੀ ਬਹੁਤ ਨਾਸਾਜ਼ ਹੈ, 5 ਵਜੇ ਦੇ ਆਏ ਨੇ, ਉਹ ਵੀਲ ਚੇਅਰ 'ਤੇ ਨੇ, ਉਹਨਾਂ ਦੀਆਂ ਹੱਥਾਂ ਬਾਹਾਂ ਬਹੁਤ ਮੁਸ਼ਕਿਲ 'ਚ ਨੇ ਇਸ ਵੇਲੇ ਉਹ, ਕਿਉਂਕਿ ਉਹਨਾਂ ਨੂੰ ਰੈਸਟ ਚਾਹੀਦਾ ਹੈ, ਉਹ ਲੇਟਣਾ ਚਾਹੁੰਦੇ ਨੇ। ਪਿੱਛੇ ਜੇ ਇੱਥੇ ਲਾਹੌਰ 'ਚ ਐਡਮਿਟ ਹੋ ਕੇ ਗਏ, ਇਸ ਕਰਕੇ ਉਹਨਾਂ ਦਾ ਜਾਣਾ ਔਰ ਅਸੀਂ ਉਹਨਾਂ ਨੂੰ ਸਨਮਾਨ ਕਰਨਾ। ਬੁਲਾ ਲਓ ਨਾ, ਬੂਹੇ ਤੇ ਨੇ ਲੈ ਕੇ ਆ ਰਹੇ। ਹਾਂ, ਉਹ ਉਹਨਾਂ ਦੇ ਸ਼ੇਰ ਨੇ, ਉਹਨਾਂ ਦੇ ਉਸ ਤੋਂ ਪਹਿਲੇ ਹੀ ਤਜਮੁਲ ਕਲੀਮ ਸਾਹਿਬ ਕਹਿੰਦੇ, ਅੱਖ ਖੋਲੀ ਤੇ ਦੁੱਖਾਂ ਦੇ ਜਾਲ ਵੇਖੇ, ਉਤੋਂ ਹੰਡ ਦੇ ਜਿੰਦੜੀ ਨਾਲ ਵੇਖੇ, ਇੱਕ ਦਿਨ ਸੀ ਹਿਜਰ ਦਾ ਸਾਲ ਵਰਗਾ, ਅਸੀਂ ਦਿਨ ਨਹੀਂ ਸਾਲਾਂ ਦੇ ਸਾਲ ਵੇਖੇ, ਅਸੀਂ ਵੇਖਿਆ ਲਹੂ ਦਾ ਰੰਗ ਚਿੱਟਾ, ਅਸੀਂ ਫੁੱਲ ਕਪਾਵਾਂ ਦੇ ਲਾਲ ਵੇਖੇ, ਉਹ ਤੈਨੂੰ ਕੀੜੇ ਦੀ ਰਿਜ਼ਕ ਦੀ ਸੋਚ ਰੱਬਾ, ਅਸੀਂ ਭੁੱਖਾਂ ਤੋਂ ਵੇਖਦੇ ਬਾਲ ਵੇਖੇ। ਤੇ ਮੈਂ ਤਾਂ ਨੱਚਿਆ ਜੱਗ ਦੇ ਸੁੱਖ ਪਾਰੋਂ, ਮੈਂ ਤਾਂ ਨੱਚਿਆ ਜੱਗ ਦੇ ਸੁੱਖ ਪਾਰੋਂ, ਉਹ ਸਦ ਬੁੱਲੇ ਨੂੰ ਮੇਰੀ ਧਮਾਲ ਵੇਖੇ। ਬਿਸਮਿਲ੍ਲਾ ਬਿਸਮਿਲ੍ਲਾ। ਸਾਡੇ ਪੰਜਾਬੀ ਗਜ਼ਲ ਦਾ ਮੂੰਹ ਮੁਹਾਂਦਰਾ, ਪੰਜਾਬੀ ਗਜ਼ਲ ਦੇ ਸੁਰਖੇਲ ਸ਼ਾਇਰ ਜਨਾਬ ਮਾਣਯੋਗ ਉਸਤਾਦ ਤਜਮੁਲ ਕਲੀਮ ਜੀ। ਅਸੀਂ ਉਸ ਮਾਣਯੋਗ ਸਾਬੇ ਸਦਾਰਤ
ਜਸਵੰਤ ਸਿੰਘ ਜ਼ਫਰ ਜੀ ਹੋਰਾਂ ਕੋਲੋਂ ਉਹਨਾਂ ਦੇ ਲਈ ਲਾਈਫ ਟਾਈਮ ਅਚੀਵਮੈਂਟ ਅਵਾਰਡ ਅਸੀਂ ਉਚੇਚੇ ਤੌਰ ਤੇ ਦੇ ਰਹੇ ਹਾਂ। ਇਹਨਾਂ ਦੀਆਂ ਬਹੁਤ ਸਾਰੀਆਂ ਕਿਤਾਬਾਂ ਨੇ। ਕਿਤਾਬਾਂ ਦੇ ਨਾਮ ਬੋਲੀ ਜਰਾ। ਕਿਤਾਬਾਂ ਦੇ ਨਾਮ ਬਰਫਾਂ ਹੇਠ ਤੰਦੂਰ ਇਹਨਾਂ ਦੀ ਪਹਿਲੀ ਕਿਤਾਬ ਦਾ ਨਾਮ, ਜਿਹਨੇ ਜਿਹਨੇ ਪੜ੍ਹੀ ਯਕੀਨਨ ਬੜਾ ਆਨੰਦ ਮਾਣਿਆ। ਹਾਣ ਦੀ ਸੂਲੀ ਇਹਨਾਂ ਦੀ ਦੂਜੀ ਕਿਤਾਬ। ਫਿਰ ਵੇੜੇ ਦਾ ਰੁੱਖ। ਠੀਕ ਹਾਂ, ਮੇਰੇ ਖਿਆਲ ਇੱਥੇ ਅੱਗੇ ਕਰਕੇ ਥੋੜਾ ਜਿਹਾ ਤੋਰ ਦਿਓ। ਹਾਂ ਕੋਈ ਨਹੀਂ ਇੰਜ ਠੀਕ ਹੈ। ਇੱਥੇ ਓਕੇ ਇੱਥੇ ਬਸ ਤੇ ਅਕਰਮ ਮੈਂ ਕਿੱਧਰ ਆਜੋ ਲੈ ਲਓ ਹੱਥ ਨਾਲ ਰਿਸੀਵ। ਅੱਛਾ हाँ वो मैं कहते अकरम ने मैं दे। ਅੱਛਾ, ਇਹਨਾਂ ਦੇ ਨਾਲ ਕੁਝ ਨਕਦ ਦੇ ਇਨਾਮ ਵੀ ਉਸਤਾਦ ਹੋਰਾਂ ਲਈ ਪੇਸ਼ ਕੀਤਾ ਗਿਆ। ਤੇ ਅਸੀਂ ਹੁਣ ਕਿਉਂਕਿ ਸਾਬੇ ਸਦਾਰਤ ਦੀ ਪਿੱਛੇ ਕਰ ਲਓ ਇਜਾਜ਼ਤ ਦੇ ਨਾਲ ਅਸੀਂ ਤੇ ਉਸਤਾਦ ਜਮਲ ਹੋਰਾਂ ਦੇ ਕੁਝ ਵਿਚਾਰ, ਕੁਝ ਲਫ਼ਜ਼, ਕੁਝ ਸ਼ੇਰ ਸਾਡੇ ਨਾਲ ਸਾਂਝੇ ਕਰਨਾ ਚਾਹਣ ਤੇ ਸਾਨੂੰ ਬੜੀ ਖੁਸ਼ੀ ਹੋਏਗੀ। ਚੂਨੀਆਂ ਤੋਂ ਇਸ ਤਰ੍ਹਾਂ ਦੀ ਤਬੀਅਤ ਦੇ ਵਿੱਚ ਉਹ ਚੱਲ ਕੇ ਆਏ ਨੇ। ਇਹ ਇਹਨਾਂ ਦੀ ਸਾਡੇ ਨਾਲ, ਪੰਜਾਬ ਨਾਲ, ਪੰਜਾਬੀਆਂ ਨਾਲ, ਦੋਵੇਂ ਪਾਸੇ ਦੇ ਪੰਜਾਬਾਂ ਤੇ ਲੋਕਾਂ ਨਾਲ ਮੁਹੱਬਤ ਦਾ ਇੱਕ ਬਹੁਤ ਵੱਡਾ ਸਬੂਤ ਹੈ। ਔਰ ਇਹਨਾਂ ਦੀ ਹਿੰਮਤ ਨੂੰ, ਇਹਨਾਂ ਦੀ ਮੁਹੱਬਤ ਨੂੰ ਸਾਡਾ ਸਲਾਮ ਹੈ। ਤੇ ਅਸੀਂ ਹੁਣ ਉਸਤਾਦ ਤਜਮੁਲ ਕਲੀਮ ਹੋਰਾਂ ਨੂੰ ਕਵਾਂਗੇ ਕਿ ਉਹ ਆਪਣੇ ਕੁਝ ਸ਼ੇਰ ਸਾਡੇ ਨਾਲ ਸਾਂਝੇ ਕਰਨ। ਬਿਸਮਿਲ੍ਲਾ। अस्सलाम वालेकुम जी। मैं इस हालत च नहीं सी कि आ सकां, पर पंजाबी प्यारिਆਂ ਦੇ ਪਿਆਰ ਚ ਹਾਜ਼ਰ ਹੋ ਗਿਆ। नहीं हाथ नहीं काम करे ना। क्या? हाँ अफजल जी बिस्मिल्लाह। फरहाद साबर एक बिल्कुल ताज़ा गजल सुनो ਉਹਨੂੰ ਤੱਕਿਆ ਸੁਣੋ ਵੀ ਪੀਣ ਦੀ ਆਦਤ ਪੈ ਗਈ ਹੈ। ਉਹਨੂੰ ਤੱਕਿਆ ਪੀਣ ਦੀ ਆਦਤ ਪੈ ਗਈ ਹੈ। ਖੁੱਲ ਖੁਲਾ ਕੇ ਜੀਣ ਦੀ ਆਦਤ ਪੈ ਗਈ ਹੈ। ਖੁੱਲ ਖੁਲਾ ਕੇ ਜੀਣ ਦੀ ਆਦਤ ਪੈ ਗਈ ਹੈ। ਸ਼ੇਰ ਪੇਸ਼ ਕਰਨਾ, ਵੇਖਣਾ ਜ਼ਰਾ। ਮੌਤ ਬਹਿਸ਼ਤਾਂ ਵੱਲੇ ਲੈ ਕੇ ਟੁਰ ਪਈ ਹੈ। ਮੌਤ ਬਹਿਸ਼ਤਾਂ ਵੱਲੇ ਲੈ ਕੇ ਟੁਰ ਪਈ ਹੈ। ਸਾਨੂੰ ਜਦੋਂ ਜ਼ਮੀਨ ਦੀ ਆਦਤ ਪੈ ਗਈ ਹੈ। ਵਾਹ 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 ਵਾਹ। ਮੌਤ ਬਹਿਸ਼ਤਾਂ ਵੱਲੇ ਲੈ ਕੇ ਟੁਰ ਪਈ ਹੈ। ਸਾਨੂੰ ਜਦੋਂ ਜ਼ਮੀਨ ਦੀ ਆਦਤ ਪੈ ਗਈ ਹੈ। ਹਾਏ ਹਾਏ। ਆਪਣੇ ਹੱਥ ਦੀਆਂ ਉਂਗਲਾਂ ਸੀਤੀ ਬੈਠਾ ਵਾਂ। ਆਪਣੇ ਹੱਥ ਦੀਆਂ ਉਂਗਲਾਂ ਸੀਤੀ ਬੈਠਾ ਵਾਂ। ਇਹੋ ਜਿਹੀ ਫੱਟ ਸੀਨ ਦੀ ਆਦਤ ਪੈ ਗਈ ਹੈ। ਓ ਆਪਣੇ ਹੱਥ ਦੀਆਂ ਉਂਗਲਾਂ ਸੀਤੀ ਬੈਠਾ ਵਾਂ। ਇਹੋ ਜਿਹੀ ਫੱਟ ਸੀਨ ਦੀ ਆਦਤ ਪੈ ਗਈ ਹੈ। ਅੰਦਰ ਕੋਈ ਬੂਹਾ ਖੜਕੀ ਜਾਂਦਾ ਹੈ। ਅੰਦਰ ਕੋਈ ਬੂਹਾ ਖੜਕੀ ਜਾਂਦਾ ਹੈ। ਬੂਹੇ ਨੂੰ ਮਸਕੀਨ ਦੀ ਆਦਤ ਪੈ ਗਈ ਹੈ। ਵਾਹ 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 ਵਾਹ। ਅੰਦਰ ਕੋਈ ਬੂਹਾ ਖੜਕੀ ਜਾਂਦਾ ਹੈ। ਬੂਹੇ ਨੂੰ ਮਸਕੀਨ ਦੀ ਆਦਤ ਪੈ ਗਈ ਹੈ। ਮਿਸਰਾ ਦੱਖ ਤੇ ਰਹਿਣ ਦੇ। ਹਾਏ ਹਾਏ। ਮਿਸਰਾ ਦੱਖ ਤੇ ਰਹਿਣ ਦੇ। ਅੱਖ ਤੇ ਰਹਿਣ ਦੇ। ਬਾਕੀ ਅੱਖ ਤੇ ਰਹਿਣ ਦੇ। ਅੱਖ ਤੇ ਰਹਿਣ ਦੇ। ਬਾਕੀ ਅੱਖ ਤੇ ਰਹਿਣ ਦੇ। ਮਿਸਰਾ ਦੱਖ ਤੇ ਰਹਿਣ ਦੇ। ਬਾਕੀ ਅੱਖ ਤੇ ਰਹਿਣ ਦੇ। ਕਿਸਮਤ ਸਾੜਨ ਵਾਲਿਆ ਮੇਰਾ ਕੱਖ ਤੇ ਰਹਿਣ ਦੇ। ਹਾਏ ਹਾਏ ਹਾਏ। ਕਿਸਮਤ ਸਾੜਨ ਵਾਲਿਆ ਮੇਰਾ ਕੱਖ ਤੇ ਰਹਿਣ ਦੇ। ਕਿਸਮਤ ਸਾੜਨ ਵਾਲਿਆ ਮੇਰਾ ਕੱਖ ਤੇ ਰਹਿਣ ਦੇ। ਸਾਬਰ ਹਿਜਰਾ ਗੋਲੀ ਜੋਗਿਆ ਉਹ ਵੱਖੋ ਵੱਖ ਤੇ ਰਹਿਣ ਦੇ। ਹਿਜਰਾ ਗੋਲੀ ਜੋਗਿਆ। ਹਿਜਰਾ ਗੋਲੀ ਜੋਗਿਆ ਵੱਖੋ ਵੱਖ ਤੇ ਰਹਿਣ ਦੇ।
ਬਹੁਤ ਅੱਛਾ। ਜੀਵੇ ਜੀਵੇ ਤੇ ਜਮਲ ਜੀਵੇ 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 ਜਮਲ ਜੀਵੇ ਦੇ ਜਮਲ ਜੀਵੇ हाँ जी, बहुत अच्छे, बहुत अच्छे। हिजरा गोली जोगिया मेरा कक वखो वख ते रहन दे। बिस्मिल्लाह जी कमाल कर दो जी। ਨਜ਼ੀਰ ਜੋਗੀਆ ਸਾਹਿਬ ਦੀ ਫਰਮਾਇਸ਼ ਹੈ ਜੀ ਇੱਕ। ਅਹਿਮਦ ਰਜ਼ਾ ਸਾਹਿਬ ਦੀ ਵੀ ਫਰਮਾਇਸ਼ ਹੈ। ਅਹਿਮਦ ਰਜ਼ਾ ਸਾਹਿਬ ਦੀ ਵੀ ਫਰਮਾਇਸ਼ ਹੈ। ਤੇ ਮੈਂ ਇਸ ਟਾਈਮ ਇਹਨਾਂ ਦੋਵਾਂ ਦਾ ਕਾਣਾ। ਮੁਰਸ਼ਦ ਲਵ ਯੂ, ਮੁਰਸ਼ਦ ਲਵ ਯੂ। ਮਰਨ ਤੋਂ ਡਰਦੇ ਹੋ ਬਾਦਸ਼ਾਹ, ਮਰਨ ਤੋਂ ਡਰਦੇ ਹੋ ਬਾਦਸ਼ਾਹ, ਕਮਾਲ ਕਰਦੇ ਹੋ ਬਾਦਸ਼ਾਹ। ਮਰਨ ਤੋਂ ਡਰਦੇ ਹੋ ਬਾਦਸ਼ਾਹ, ਕਮਾਲ ਕਰਦੇ ਹੋ ਬਾਦਸ਼ਾਹ। ਕਿਸੇ ਨੂੰ ਮਾਰਨ ਦਾ ਸੋਚਦੇ ਹੋ, ਕਿਸੇ ਤੇ ਮਰਦੇ ਹੋ ਬਾਦਸ਼ਾਹ। ਕਿਸੇ ਨੂੰ ਮਾਰਨ ਦਾ ਸੋਚਦੇ ਹੋ, ਕਿਸੇ ਤੇ ਮਰਦੇ ਹੋ ਬਾਦਸ਼ਾਹ। ਤੁਸੀਂ ਨਾ ਪਾਵੋ ਦਿਲਾਂ ਤੇ ਲੋਟੀ, ਤੁਸੀਂ ਤੇ ਸਰਦੇ ਹੋ ਬਾਦਸ਼ਾਹ। ਲਵ ਯੂ ਟੂ ਜੀ, ਤੁਸੀਂ ਬਹੁਤ ਜੀਓ ਜੀ। ਇਹ ਮੈਂ ਖਿਡਾਰੀ ਕਮਾਲ ਦਾ ਹਾਂ, ਇਹ ਮੈਂ ਖਿਡਾਰੀ ਕਮਾਲ ਦਾ ਹਾਂ ਕਿ ਆਪ ਹਾਰਦੇ ਹੋ ਬਾਦਸ਼ਾਹ। ਕਲੀਮ ਕੱਖਾਂ ਤੋਂ ਹੌਲੇ ਹੋ ਨਾ, ਤਦੇ ਹੀ ਤਰਦੇ ਹੋ ਬਾਦਸ਼ਾਹ। ਵਾਹ ਵਾਹ ਵਾਹ। ਹੋਸ਼ ਪੁੱਛਿਆ ਨਸ਼ੇ ਦੀ ਲਹਿਰ ਦੇ ਵਿੱਚ ਜ਼ਹਿਰ ਕਿੰਨੀ ਕੁ ਹੁੰਦੀ ਹੈ ਜ਼ਹਿਰ ਦੇ ਵਿੱਚ। ਹੋਸ਼ ਪੁੱਛਿਆ ਨਸ਼ੇ ਦੀ ਲਹਿਰ ਦੇ ਵਿੱਚ ਜ਼ਹਿਰ ਕਿੰਨੀ ਕੁ ਹੁੰਦੀ ਹੈ ਜ਼ਹਿਰ ਦੇ ਵਿੱਚ। ਮੇਰੇ ਸਾਗ ਪੁਚਾਨ ਤੇ ਸੜ ਜਾਂਦੇ ਉਹਦੇ ਜਿੰਨੇ ਵੀ ਸੱਕੇ ਨੇ ਸ਼ਹਿਰ ਦੇ ਵਿੱਚ। ਮੇਰੇ ਸਾਗ ਪੁਚਾਨ ਤੇ ਸੜ ਜਾਂਦੇ ਵਾਹ ਵਾਹ ਵਾਹ। ਉਹਦੇ ਜਿੰਨੇ ਵੀ ਸੱਕੇ ਨੇ ਸ਼ਹਿਰ ਦੇ ਵਿੱਚ। ਕੁੱਲੀ ਨਹਿਰ ਦੇ ਕੰਢੇ ਤੇ ਪਾ ਬੈਠਾ, ਚੰਨ ਟਹਿਲਦਾ ਵੇਖ ਕੇ ਨਹਿਰ ਦੇ ਵਿੱਚ। ਮਾਈਕ ਪਿੱਛੇ ਕਰ ਦੋ। ਜੀਵਨ ਦੀ ਇੱਕ ਗੋੜ ਦੇ ਪਿੱਛੇ ਜੀ। ਕੁੱਲੀ ਨਹਿਰ ਦੇ ਕੰਢੇ ਤੇ ਪਾ ਬੈਠਾ, ਚੰਨ ਟਹਿਲਦਾ ਵੇਖ ਕੇ ਨਹਿਰ ਦੇ ਲਹਿਰ ਦੇ ਵਿੱਚ। ਠੀਕ ਹੈ ਜੀ। ਇਹ ਪਿੱਛੋਂ ਹੀ ਕੱਢ ਰਿਹਾ ਜੀ, ਨਹੀਂ ਤਾਂ ਕਹਿੰਦਾ ਮੈਂ ਮੈਕ ਲੁਕਾ ਲੈਣਾ। ਅੱਛਾ ਮੈਂ ਜੀ ਜੀ। ਹੁਣ ਪਹਿਲੇ ਤੁਹਾਡੀ ਫਰਮਾਇਸ਼ ਹੈ। ਬੱਦਲਾਂ ਵਾਂਗ ਨੇ ਗੱਜਦੇ ਬੰਦੇ, ਬੱਦਲਾਂ ਵਾਂਗ ਨੇ ਗੱਜਦੇ ਬੰਦੇ। ਵਾਹ ਵਾਹ। ਵਸਨ ਕਿਸ ਤਰ੍ਹਾਂ ਅੱਜ ਦੇ ਬੰਦੇ। ਤੂੰ ਜੇ ਪੱਲੂ ਕੀਤਾ ਹੁੰਦਾ ਕੰਧਾਂ ਵਿੱਚ ਨਾ ਵੱਜਦੇ ਬੰਦੇ। ਤੂੰ ਜੇ ਪੱਲੂ ਕੀਤਾ ਹੁੰਦਾ ਕੰਧਾਂ ਵਿੱਚ ਨਾ ਵੱਜਦੇ ਬੰਦੇ। ਰੱਬਾ ਤੈਨੂੰ ਥੋੜ ਕਿਹੜੀ, ਤੈਥੋਂ ਵੀ ਨਹੀਂ ਰੱਜਦੇ ਬੰਦੇ। ਹਾਏ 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 ਹਾਏ। ਰੱਬਾ ਤੈਨੂੰ ਥੋੜ ਕਿਹੜੀ, ਹਾਏ ਹਾਏ, ਤੈਥੋਂ ਵੀ ਨਹੀਂ ਰੱਜਦੇ ਬੰਦੇ। ਕਸਮੇ ਮੰਜ਼ਲ ਮਿਲ ਜਾਣੀ ਸੀ, ਇੱਕ ਪਾਸੇ ਜੇ ਭੱਜਦੇ ਬੰਦੇ। ਵਾਹ ਵਾਹ। ਕਸਮੇ ਮੰਜ਼ਲ ਮਿਲ ਜਾਣੀ ਸੀ, ਇੱਕ ਪਾਸੇ ਜੇ ਭੱਜਦੇ ਬੰਦੇ। ਦੋਹਾਂ ਸਦੀਆਂ ਤਿੱਕਰ ਜੀਣਾ, ਦੋਹਾਂ ਸਦੀਆਂ ਤਿੱਕਰ ਜੀਣਾ। ਚੱਜ ਦੇ ਸ਼ੇਰ ਤੇ ਚੱਜ ਦੇ ਬੰਦੇ। ਵਾਹ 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 ਵਾਹ। ਅੱਗੇ ਮੌਤ ਬਿਸਮਿਲ੍ਲਾ ਬਿਸਮਿਲ੍ਲਾ। ਨਿਮਨ ਸਾਹਿਬ ਜੀ, ਇੱਕ ਸ਼ੇਰ ਯੂਕੇ ਤੋਂ ਆਏ ਹੋਏ ਨੇ ਸਾਡੇ ਸੋਨੇ ਮੁਖੜਾ ਜੀ, ਉਹਨਾਂ ਤੋਂ ਵੀ ਕਰੋ ਜੀ। ਬਿਸਮਿਲ੍ਲਾ ਜੀ ਜੀ। ਬੈਠੋ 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 ਸੋਹਣਾ ਬੈਠੋ। ਆ ਸਟੇਜ ਤੇ ਆਉਣ ਵਾਲੀ ਮਿਹਰਬਾਨੀ ਜਿਹੜੀ ਨਾ ਇਹਨਾਂ ਤੋਂ ਬਾਅਦ ਕੋਈ ਨਾ ਕਰੇ। ਉਹ ਨਹੀਂ, ਉਹ ਫਿਰ ਉਹਨਾਂ ਦਾ ਰੱਬ ਟੁੱਟ ਜਾਂਦਾ ਨਾ। ਜੀ ਜੀ ਜੀ। ਨਹੀਂ ਟੁੱਟਦੀ, ਨਹੀਂ ਟੁੱਟਦੀ। ਨਹੀਂ ਨਹੀਂ ਜੀ ਜੀ। ਜੀਵਨ ਦੀ ਇੱਕ ਗੋੜ ਦੇ ਪਿੱਛੇ ਜੀਵਨ ਦੀ ਇੱਕ ਗੋਟ ਦੇ ਪਿੱਛੇ, ਜੀਵਨ ਦੀ ਇੱਕ ਗੋਟ ਦੇ ਪਿੱਛੇ
100 ਚੀਲਾਂ ਨੇ ਵੋਟ ਦੇ ਪਿੱਛੇ, ਐਬਾਂ ਵਾਂਗ ਲੁਕਾਈ ਫਿਰਨਾ, ਭੁੱਖੇ ਢਿੱਡ ਨੂੰ ਕੋਟ ਦੇ ਪਿੱਛੇ। ਹਾਏ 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 ਓਹੋ, ਐਬਾਂ ਵਾਂਗ ਲੁਕਾਈ ਫਿਰਨਾ, ਭੁੱਖੇ ਢਿੱਡ ਨੂੰ ਕੋਟ ਦੇ ਪਿੱਛੇ। ਖੁਸ਼ੀਆਂ ਮੈਥੋਂ ਆਸੇ ਪਾਸੇ, ਨੋਟ ਦੇ ਅੱਗੇ ਨੋਟ ਦੇ ਪਿੱਛੇ। ਵੱਡਾ ਇੱਕ ਦਿਮਾਗ ਹੈ ਕੋਈ, ਨਿੱਕੇ ਜਿਹੇ ਅਖਰੋਟ ਦੇ ਪਿੱਛੇ। ਤੇਰੀ ਅੱਖ ਨਹੀਂ ਜੁਟਿਆ ਮੈਨੂੰ, ਮੇਰਾ ਹੱਥ ਸੀ ਚੋਟ ਦੇ ਪਿੱਛੇ। ਅੱਛਾ ਉਹਦਾ ਪਹਿਲਾ ਸ਼ੇਰ ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹ ਦੇ ਦਾਣੇ ਚੱਬੋ ਫੱਕੇ ਨਾ ਮਾਰੋ। ਬਹੁਤ ਅੱਛੇ, ਬਹੁਤ ਅੱਛੇ। ਸਾਹ ਦੇ ਦਾਣੇ ਚੱਬੋ ਫੱਕੇ ਨਾ ਮਾਰੋ, ਫੱਕੇ ਨਾ ਮਾਰੋ। ਬਾਲ ਖਿਡੌਣੇ ਵੇਂਦਾ ਹੈ ਤੇ ਕੀ ਹੋਇਆ, ਆਪੇ ਟੁਰ ਜਾਵੇਗਾ, ਟੱਕੇ ਨਾ ਮਾਰੋ। ਹਾਏ ਹਾਏ ਹਾਏ, ਬਾਲ ਖਿਡੌਣੇ ਵੇਂਦਾ ਹੈ ਤੇ ਕੀ ਹੋਇਆ, ਆਪੇ ਟੁਰ ਜਾਵੇਗਾ, ਧੱਕੇ ਨਾ ਮਾਰੋ। ਹਿਰਸਾਂ ਅੱਗੇ ਮੌਤ ਦੁਹਾਈਆਂ ਦਿੰਦੀ ਰਹੀ, ਹਿਰਸਾਂ ਅੱਗੇ ਮੌਤ ਦੁਹਾਈਆਂ ਦਿੰਦੀ ਰਹੀ। ਰਫਲ ਅੱਗੇ ਵੀਰ ਜੇ ਸਕੇ, ਨਾ ਮਾਰੋ ਨਾ ਮਾਰੋ। ਜਿੱਤ ਲੈਣਾ ਤੇ ਖੋਣਾ ਇੱਕ ਬਰਾਬਰ ਨਹੀਂ। ਉਹ ਦੁੱਕੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ। ਵਾਹ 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 ਵਾਹ, ਦੁੱਕੀਆਂ ਨਾਲ ਤੇ ਸਾਡੇ ਯੱਕੇ ਨਾ ਮਾਰੋ। ਜੀ ਜਿਉਂਦੇ ਰਹੋ ਜੀ। ਅੱਛਾ ਜੀ, ਦੁੱਖ ਦੀ ਕਦੋਂ ਕੁੱਖ ਦੀ ਕਦੋਂ ਛੁੱਟ ਕੇ ਰੋਇਆ, ਅੱਜ ਇੱਕ ਬੂਟਾ ਫੁੱਟ ਕੇ ਰੋਇਆ। ਕੁੱਖ ਦੀ ਕਦੋਂ ਛੁੱਟ ਕੇ ਰੋਇਆ, ਅੱਜ ਇੱਕ ਬੂਟਾ ਫੁੱਟ ਕੇ ਰੋਇਆ। ਮੈਂ ਤੇ ਹੱਸ ਕੇ ਘਾਟੇ ਸਹਿ, ਲੁੱਟਣ ਵਾਲਾ ਲੁੱਟ ਕੇ ਰੋਇਆ। ਮੈਂ ਤੇ ਹੱਸ ਕੇ ਘਾਟੇ ਸਹਿ ਲੈ, ਲੁੱਟਣ ਵਾਲਾ ਲੁੱਟ ਕੇ ਰੋਇਆ। ਕੱਚੀ ਬਸਤੀ ਲੰਘਣ ਲੱਗਿਆ, ਰਾਤੀ ਬੱਦਲ ਟੁੱਟ ਕੇ ਰੋਇਆ। ਲੱਠੇ ਦੀ ਥਾਂ ਪਾਟੇ ਲੀੜ, ਚੋਰ ਕਬਰ ਨੂੰ ਪੁੱਟ ਕੇ ਰੋਇਆ। ਆਇਆ ਜੀ ਆਇਆ, ਚੰਗੇ ਭਲੇ ਹੱਸਦੇ ਦਾ ਜਾ ਕੇ ਦਿਲ ਤੋੜਿਆ, ਤਰੀ ਦੇ ਫੋੜਿਆ। ਚੰਗੇ ਭਲੇ ਹੱਸਦੇ ਦਾ ਜਾ ਕੇ ਦਿਲ ਤੋੜਿਆ, ਤਲੀ ਦੇ ਫੋੜਿਆ। ਜਦੋਂ ਅੱਖ ਨੁਚੜੀ ਤੂੰ ਲਹੂ ਵੀ ਨਿਚੋੜਿਆ, ਤਲੀ ਦੇ ਫੋੜਿਆ। ਅਫਜ਼ਲ ਆਖਦੀ ਸੀ ਐਵੇਂ ਨਹੀਂ ਮੈਂ ਸਾਂਭ ਰੱਖਦੀ, ਅੱਖ ਮੇਰੀ ਲੱਖ ਦੀ। ਆਖਦੀ ਸੀ ਐਵੇਂ ਨਹੀਂ ਮੈਂ ਸਾਂਭ ਰੱਖਦੀ, ਅੱਖ ਮੇਰੀ ਲੱਖ ਦੀ। ਤੇਰੇ ਇਸ ਲੱਖ ਲਈ ਮੈਂ ਆਨਾ ਜੋੜਿਆ, ਤਲੀ ਦਿਆ ਫੋੜਿਆ। ਤੇਰੇ ਇਸ ਲੱਖ ਲਈ ਮੈਂ ਆਨਾ ਜੋੜਿਆ, ਤਲੀ ਦਿਆ ਫੋੜਿਆ। ਜ਼ਾਲਮਾ ਵੇ ਜਿਸ ਵੇਲੇ ਦਾ ਤੇਰਾ ਫੱਬਿਆ, ਮੈਂ ਨਾ ਮੈਨੂੰ ਲੱਭਿਆ। ਜ਼ਾਲਮਾ ਵੇ ਜਿਸ ਵੇਲੇ ਦਾ ਤੇਰਾ ਫੱਬਿਆ, ਮੈਂ ਨਾ ਮੈਨੂੰ ਲੱਭਿਆ। ਨਾ ਤੂੰ ਦਿਲ ਰੱਖਿਆ ਤੇ ਨਾ ਤੂੰ ਦਿਲ ਮੋੜਿਆ, ਤਲੀ ਦਿਆ ਫੋੜਿਆ। ਇਹ ਜੀ ਫਰਮਾਇਸ਼ ਵੱਡੀ ਸਾਰੀ ਆ ਗਈ ਹੈ। ਮੈਂ अर्ज करना जी, मैं पेश करना। दिन ते गिण मैं मर जाना ही, दिन ते गिण मैं मर जाना ही, तेरे बिन मैं मर जाना ही। मैं गुड्डी दे कागज वर्गा, तू किन मैन मैं मर जाना ही। मैं गुड्डी दे कागज वर्गा, तू किन मैन मैं मर जाना ही। जेड़े दिन तू कंड करनी है, उसे दिन मैं मर जाना है। जेड़े दिन तू कंड करनी है, उसे दिन मैं मर जाना है। मेरे कद नूं
ਤੋਲ ਰਿਹਾ ਹੈ ਤੋਲ ਨਾ ਮੇਨ ਮੈਂ ਮਰ ਜਾਣਾ ਹੀ ਜਾਨ ਦੀ ਬੋਲੀ ਲਾ ਦਿੱਤੀ ਹੂੰ 1 2 3 ਲਓ ਜੀ ਜਾ बहुत अच्छे बहुत बहुत मोहब्बत बहुत शुक्राना हाँ हाँ प्लीज़ ज़रा उन्होंने संभल के ना जान देना और रास्ता बना दो दोस्तों इन्होंने गुजरन दोगे पिछे थोड़ा लॉबी जी पिछे चले जाओगे तो जगह बन जाएगी आपे ही इधर राइट ते मोड़ लो पिछे नू इधर मेन बजमी इधर इधर ले जाओ जगह बन के रास्ता है हाँ नहीं इधर ठीक है ओ इथों इस वेले हाँ किधर आजकल लाने फिर भी फीलिंग आने फीलिंग तो फिर ना लिखा है मैंने ओदी गल करो मार तो ना लिखा है लिखा ओदे वालिद दा लिखा है अच्छा जरा तरतीब करो जरा सही सारे जरा बह जाओ टेके तली दे फोड़े बह जाओ आराम नाल तुहानू मजा आएगा आखिर तक हाँ हाँ बस बस सुन हाँ ये चुक दे यार पौरा साहब आ गए नहीं ना कराओ ना कराओ अशोक पौरा साहब है नहीं अशोक पौरा साहब है नहीं जी थे ओके जी हुण बहुता समा नहीं लेंदे असी सब सॉरी तीजा दिन है मैं आप भी हंब गया तो मेरा गला भी हंबिया है ते पहले असी सुखन आगाज कर लिया मानयोग जसवंत जफर जी होरां नूं असी प्रधानगी वाली नशिस्त ते बुला लिया इस दौरान सानू जी विउंत पै गई तजमल कलीम होरां दी तबीयत उन्हां दा जाना और असी उन्हां नूं सन्मान करना सी उहदा एक शगन होया सानू रब साईं उन्हां नूं साह साह सुख सेहत सलामती देवे बहुत मतलब उन्हां दी हिम्मत है कोई सानू आके उन्होंने आके शायरी सुनाई अगे साडे गेस्ट ऑफ ऑनर साडे मेहमान एजाज समुद्री शहर तो मेरे घर दे नेड़े मेरे एक तरह के ग्राई कह लो इन्हां तो 10 मील ते मेरा घर है ते एक तरह आड़ी अपने ते पंजाबी जगत च इन्हां दी कविता दा एक मतलब एक दात मैनू अज ही पता लगा कि कुछ असी लिस्ट च सी कुछ जियां दा सानू हुक्म होया ते कुछ अर्ज़ियां कुछ मुहब्बतां वो शामिल करनियां ने नदीम अकबर विहाड़ी तो मैं उन्होंने अज पहली बारी सुनागा नदीम अकबर साहब हैगे ने विहाड़ी तो आए ने सर आउण दी आवाज़ दे दिओ
ਜੇ ਨਹੀਂ ਆਏ ਤੇ ਇਸ ਤੋਂ ਚੰਗੀ ਕਿਹੜੀ ਗੱਲ ਹੈ। ਅੱਛਾ ਅੱਗੇ ਕਿਉਂਕਿ ਉਹਨਾਂ ਦੀ ਆਵਾਜ਼ ਆਈ ਸੀ, ਅੱਡਣਾ ਨਹੀਂ। ਅੱਛਾ ਹੁਣ ਮੈਂ ਸਾਡੇ ਇਸ ਅੱਜ ਦੇ ਮੁਸ਼ਾਇਰੇ, ਇੱਕ ਬਹੁਤ ਛੋਟਾ ਮੁਸ਼ਾਇਰਾ ਕਿਤੇ ਦਿਲ ਤੇ ਨਾ ਲਾਣਾ, ਸਾਰੇ ਟਿਕ ਕੇ ਬਹਿ ਜਾਓ, ਵੇਲੇ ਸਿਰੇ ਆਪਾਂ ਨਿਭ ਜਾਾਂਗੇ। ਸੁੰਦਰ ਸਲੀ ਸਾਡੀ ਅਜੋਕੀ ਨਵੇਲੀ ਪੰਜਾਬੀ ਦੀ ਸ਼ਾਇਰਾ, ਜਿਨ੍ਹਾਂ ਦੇ ਵਿਜ਼ੂਅਲ ਮੀਡੀਆ 'ਤੇ ਅਸੀਂ ਉਹਨਾਂ ਦੀ ਸ਼ਾਇਰੀ ਸੁਣਦੇ ਹਾਂ। ਤਾਂ ਮੈਂ ਸਾਰੀ ਮੁਹੱਬਤ ਦੇ ਨਾਲ ਜੇਹਲਮ ਤੋਂ, ਗੁਜਰਾਤ ਚਨਾਹ ਤੋਂ ਪਾਰ, ਜੇਹਲਮ ਔਰ ਚਨਾਹ ਦੇ ਵਿਚਕਾਰ ਇੱਕ ਦਰਿਆ, ਜੇਹਲਮ ਇੱਕ ਸ਼ਹਿਰ ਵੀ ਹੈ ਤੇ ਦਰਿਆ ਵੀ ਹੈ, ਇਸ ਲਈ ਜੇਹਲਮ ਦਾ ਪੁਰਾਣਾ ਨਾਂ ਵੇਅਤ ਹੈ। ਵੇਅਤ ਅਸੀਂ ਉਹਨੂੰ ਵੇਅਤ ਕਹਿੰਦੇ ਹਾਂ। ਚਨਾਹ ਦਾ ਪੁਰਾਣਾ ਨਾਂ ਜਿਹੜਾ ਹੈ ਉਹ ਇਹਨਾਂ ਦੇ ਆਉਣ ਤੱਕ ਮੈਂ ਆਪਣਾ ਇਲਮ ਝਾੜ ਸਕਦਾ। ਚਨਾਹ ਦਾ ਪੁਰਾਣਾ ਨਾਂ ਚੰਦਰ ਵੀ ਕਹਿੰਦੇ ਨੇ, ਚੰਦਲ ਵੀ ਕਹਿੰਦੇ ਨੇ। ਹੈ ਉਹ ਨਾ ਕਰ ਉਸਤਾਦ, ਮਾਰਿਆ ਜਾਏਗਾ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਸਾਡੀ ਨਵੇਲੀ ਸ਼ਾਇਰਾ ਸੁੰਦਰ ਸਲੀ ਨੂੰ ਕਹਾਂਗੇ ਕਿ ਉਹ ਉੱਤੇ ਆ ਕੇ ਆਪਣਾ ਕਲਾਮ ਸਾਂਝਾ ਕਰਨ। ਆਓ ਜੀ, ਸਾਡੀ ਕੁੜੀ ਚਿੜੀ ਦੀ ਪਹਿਲੀ ਆਵਾਜ਼ ਦੇ ਤੌਰ ਤੇ ਤੁਹਾਡੇ ਰੂਬਰੂ ਹੈ। ਮਾਈਕ ਔਨ ਹੈ? ਔਨ ਹੈ। ਹੈਲੋ, ਇਹਨਾਂ ਦੇ ਵੀ ਮਾਈਕ ਔਨ ਕਰ ਦਿਓ ਤਾਂ ਜੇ ਕੋਈ ਗੱਲ ਕਰਨੀ ਪੈ ਜਾਏ। अस्सलाम वालेकुम, सत श्री अकाल। बड़ी मेहरबानी तुसां इत्थे सानू मौका दिता। इन्ने वड्डे वड्डे शायरां दे हुंदियां पढ़ना बड़ा ही मुश्किल काम है, लेकिन इन्हां दी मोहब्बत है। सारी तुहाड़ी इजाजत नाल दोवां दी। हाय हाय हाय, ये सारिਆਂ ਨੂੰ ਇਹ ਮੁਸ਼ਕਿਲ ਕੰਮ ਹੀ ਤੇ ਕਰਨਾ ਪੈਣਾ ਜੀ। कसम एक नज़म नाल आगाज़ करदी हां जी। उनवान है दा चंगा हुंदा मुंडा हुंदी। चंगा हुंदा मुंडा हुंदी, मैं मुंडा हुंदी। हाय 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 हाय, बड़ी मेहरबानी। वाह जी वाह। चंगा हुंदा मुंडा हुंदी, तेरा गम भुलावण लई संगियां नाल शराबां पींदी। तेरा गम भुलावण लई संगियां नाल शराबां पींदी, सिगरट छिकदी रोंदी भी ते कोई बेली दर्द वडाउंदा, सारी राती कोले ही बहंदा। या फिर सुनिया सड़कां उत्ते कल्ली टुरदी, डर ना हुंदा इज्जत शान गवावण दा, चंगा हुंदा मुंडा हुंदी। बड़ी मेहरबानी। चंगा हुंदा मुंडा हुंदी, नहर किनारे बैठी रहंदी, माया गांदी हावां भरदी, पानी दे विच पत्थर सुटदी, तेरा दुख भी वगदी नहर बहा दिंदी, चंगा हुंदा मुंडा हुंदी। चंगा हुंदा मुंडा हुंदी, तक्के ठुड्डे खांदी खांदी थक जांदी जे, तन दा पार जे चकदी होई अक जांदी, ते फाहे लगन तो पहले सोची ना पैंदी। फाहे लगन तो पहले सोची ना पैंदी, प्यो दी इज्जत ते भी कोई गल ना आंदी, मर जांदी पर ओदी पग सलामत रहिंदी, चंगा हुंदा मुंडा हुंदी। मेहरबानी, शुक्रिया। सीने अंदरों गल्लां कड्ढना सौखा हुंदा, सीने अंदरों गल्लां कड्ढना सौखा हुंदा, जीना छड्डो मरना ते चल सौखा हुंदा। मनदी हाँ मुंडियां दे दुख बतेरे ने, पर औरत होना औखा है, बहु औखा है, चंगा हुंदा मुंडा हुंदी। बड़ी मेहरबानी, शुक्रिया। बड़ी मेहरबानी, शुक्रिया। ये गज़ल है कि वीणी उत्ते छुरी च रखी चलदी नहीं, हर वारी मैं सोचदियां पर मरदी नहीं। वीणी उत्ते छुरी च रखी चलदी नहीं, हर वारी मैं सोचदियां पर मरदी नहीं, ते मैं कोई तेरी कैदी नहीं मोहब्बत हाँ, मैं कोई तेरी कैदी नहीं मोहब्बत हाँ, मेरे पर भी हैगे पर मैं उड़दी नहीं। ते कल्ली बह के अपने आप नूं लोड़दियां, कल्ली बह के अपने आप नूं लोड़दियां, खोरे कित्थे रख बैठियां मिलदी नहीं, ते तरी ते तरला कर ले शायद मैं मन जावां पर, तरला कर ले शायद मैं मन जावां पर, तड़ी तबीबा इत्थे तेरी चलदी नहीं, तड़ी तबीबा इत्थे तेरी चलदी नहीं, ते रोटी चुल्हा निक्की गल अगे वध, रोटी चुल्हा निक्की गल अगे वध, की कुछ जो औरत कर ले करदी नहीं,
ਕੀ ਕੁਝ ਜੋ ਔਰਤ ਕਰ ਲਈ ਕਰਦੀ ਨਹੀਂ। ਕੁਝ ਇਸ਼ਾਰੇ ਫਿਰ ਚਲਦੀ ਹਾਂ, ਰੁਖਸਤ ਚਾਹਾਂਗੀ ਕਿ ਸਾਰਾ ਝੂਠ ਹਕੀਕਤ ਕੁਝ ਨਹੀਂ, ਸਾਰਾ ਝੂਠ ਹਕੀਕਤ ਕੁਝ ਨਹੀਂ, ਕਸਮੇ ਯਾਰ ਮੁਹੱਬਤ ਕੁਝ ਨਹੀਂ। ਅੱਛਾ ਹੈ। ਸਾਰਾ ਝੂਠ ਹਕੀਕਤ ਕੁਝ ਨਹੀਂ, ਕਸਮੇ ਯਾਰ ਮੁਹੱਬਤ ਕੁਝ ਨਹੀਂ, ਵਾਅਦਿਆਂ ਤੇ ਇਤਬਾਰ ਨਹੀਂ ਕਰਦੀ, ਵਾਅਦਿਆਂ ਤੇ ਇਤਬਾਰ ਨਹੀਂ ਕਰਦੀ, ਇਹਨਾਂ ਵਿੱਚ ਸਦਾਕਤ ਕੁਝ ਨਹੀਂ, ਤੇ ਤਨ ਦੇ ਨਾਲ ਜੇ ਦਿਲ ਨਾ ਝੁਕੇ, ਤਨ ਦੇ ਨਾਲ ਜੇ ਦਿਲ ਨਾ ਝੁਕੇ, ਸਜਦਾ ਨਫਲ ਇਬਾਦਤ ਕੁਝ ਨਹੀਂ, ਤੇ ਮਰਨੇ ਤੀਕਰ ਜਾਨ ਨਹੀਂ ਛੱਡਦੀ, ਇਸ਼ਕ ਦੇ ਵਰਗੀ ਆਦਤ ਕੁਝ ਨਹੀਂ, ਤੇਰਾ ਹੋਣਾ ਰੱਜੇ ਸਾਨੂੰ, ਤੇਰਾ ਹੋਣਾ ਰੱਜੇ ਸਾਨੂੰ, ਸਾਡੀ ਹੋਰ ਜ਼ਰੂਰਤ ਕੁਝ ਨਹੀਂ। बहुत अच्छे, बहुत अच्छे, थैंक यू, थैंक यू, बहुत अच्छे, बहुत शुक्रिया, बहुत शुक्रिया। ਤੇ ਇਹ ਜਿਹੜੇ ਖੜੇ ਨੇ ਇਹਨਾਂ ਦਾ ਵੀ ਮੈਂ ਸ਼ੁਕਰੀਆ ਅਦਾ ਕਰਨਾ ਚਾਹੁੰਦਾ, ਜੇ ਉੱਤੇ ਚਲੇ ਜਾਣ ਤਾਂ ਇੰਨੀ ਸਾਰੀ ਉਹ ਜਗ੍ਹਾ ਹੈ, ਉੱਥੇ ਕਿ ਲੋਕੀ ਤਕਾਫ ਤੇ ਬੈਠੇ, ਜਿਹੜਾ ਉੱਥੇ ਜਾਣਾ ਨਹੀਂ, ਤੁਸੀਂ ਚਲੇ ਜਾਓ ਹਾਂ ਉੱਥੇ ਪਲੀਜ਼। ਇੱਥੇ ਕੋਈ ਵੀ ਇੱਥੇ ਇੱਕ ਵੀ ਬੰਦਾ ਇੱਥੇ ਨਜ਼ਰ ਨਾ ਆਵੇ, ਜਿੰਨਾ ਵੀ ਕੋਈ ਮੋਤਬਰ ਹੈ ਸਾਡੇ ਸਿਰ ਮੱਥੇ ਤੇ, ਲੇਕਿਨ ਉਹ ਉੱਤੇ ਵੀ ਚਲੇ ਜਾਏਗਾ, ਉਹਨੇ ਮੋਤਬਰ ਹੀ ਰਹਿਣਾ। ਚਲੇ ਜਾਓ, ਕੱਟਣ ਨਹੀਂ ਲੱਗੀ, ਜਾਓ ਪਲੀਜ਼। ਇਹ ਬਹੁਤ ਬੁਰੀ ਗੱਲ ਹੈ। ਅੱਗੇ ਵੀ ਮੈਂ ਸ਼ੁਰੂ 'ਚ ਵੀ ਆਖਿਆ ਸੀ, ਔਰ ਇਸ ਮੁਸ਼ਾਇਰੇ ਦੇ ਵਿੱਚ ਅਗਰ ਕੋਈ ਗੱਲ ਕਿਸੇ ਨੂੰ ਸਲੀਕੇ ਤਰੀਕੇ ਨਾਲ ਕਹਿੰਦਾ ਤੇ ਇਹਦਾ ਮਤਲਬ ਹੈ ਕਿ ਉਹ ਸਮਝ ਲੈਣੀ ਚਾਹੀਦੀ ਹੈ। ਅੱਜ ਜਿੰਨੇ ਵੀ ਕੈਮਰਾਮੈਨ ਨੇ ਭਾਈਜਾਨ, ਤੁਹਾਨੂੰ ਵੀ ਕਹਿ ਰਿਹਾ, ਇਹ ਥੋੜਾ ਪਿੱਛੇ ਹੋ ਜਾਓ, ਕੈਮਰਾ ਚੱਲਦਾ ਛੱਡ ਜਾਓ, ਇਹਨੂੰ ਔਨ ਕਰ ਜਾਓ, ਆਪ ਜ਼ਰਾ ਕਿਨਾਰਾ ਕਰ ਜਾਓ ਪਲੀਜ਼। ਚੜ ਜਾਓ ਸਾਰੇ ਉੱਤੇ, ਜਗ੍ਹਾ ਖਾਲੀ ਹੋਵੇ ਜਾਂ ਬਹਿ ਜਾਓ, ਪੌੜੀਆਂ 'ਚ ਬਹਿ ਜਾਓ। ਬਹੁਤ ਮਾੜਾ ਲੱਗਦਾ ਇਸ ਤਰ੍ਹਾਂ ਹੈ। ਹਾਂ, ਉੱਤੇ ਸੀਟਾਂ ਖਾਲੀ ਨੇ, ਤੁਸੀਂ ਇੱਥੇ ਮਤਲਬ ਇਸ ਤਰ੍ਹਾਂ ਇੰਜ ਲੱਗਦਾ ਕਿ ਕੁਝ ਚੁੱਕ ਕੇ ਨੱਸਣਾ ਹੈ। ਤੁਸੀਂ ਮਿਹਰਬਾਨੀ ਯਾਰ, ਇਹ ਸਿਆਣੇ ਪਿਆਣੇ ਲੋਕ ਹੋ, ਗੱਲਾਂ ਜ਼ਿਆਦਾ ਨਾ ਕਰਾਓ, ਮੁਸ਼ਾਇਰੇ 'ਚ ਰੁਕਾਵਟ ਨਾ ਬਣੋ। ਮੈਂ ਅੜ ਗਿਆ ਜੇ ਹੁਣ, ਤੁਸੀਂ ਤੁਹਾਡੀ ਮਿਹਰਬਾਨੀ। ਮੈਂ ਕਿਹਾ ਵੀ ਤੁਸੀਂ ਬਹਿ ਜਾਓ, ਇੰਜ ਬੈਠੋ ਜਿਵੇਂ ਜੋੜਾਂ 'ਚ ਬਹਿਦਾ ਕਿਸੇ। ਬਿਸਮਿਲ੍ਲਾ, ਬਿਸਮਿਲ੍ਲਾ। ਆਹੋ, ਅਮਾਰ ਭੁੱਟਾ ਜੀ ਸਾਡੇ ਚਨਿਓਟ ਤੋਂ। ਹਾਂਜੀ, ਕਿੱਥੇ ਵੇ ਸੋਹਣਿਆ ਹੈ? ਨਿਭਦਾ ਆਵੇਂ ਆ ਪੰਜਾਬੀ ਤੋਂ। ਤਿੰਨ ਬੜੀ ਸੋਹਣੀਆਂ ਗੱਲਾਂ ਕੀਤੀਆਂ, ਦੋ ਨਜ਼ਮਾਂ ਆਪਣੀਆਂ ਸਾਡੇ ਨਾਲ ਸਾਂਝੀਆਂ ਕਰਸੇ। ਚਨਿਓਟ ਸਾਡੀ ਬੜੀ ਬਖਤਾਂ ਲਈ ਚਨਿਓਟ ਹੀ ਹੈ ਨਾ। ਮੈਂ ਕਿਹਾ ਕਿਧਰੇ ਮੇਰੇ ਉਧਰੋਂ ਨਿਕਲ ਨਾ ਜਾਵੇ। ਤੇ ਬੜੀ ਇਹ ਸਮਝ ਲਓ ਕਿ ਇਹ ਜਿਹੜੀ ਲਹਿੰਦੀ ਬੋਲੀ ਜਿਹੜੀ ਸਾਡੀ ਹੈ ਨਾ, ਉਹਦੇ ਵਿੱਚ ਜਿਹੜੀਆਂ ਕੁਝ ਨਵੀਆਂ ਆਵਾਜ਼ਾਂ ਉਸ ਅੰਗ ਦੇ ਵਿੱਚ, ਪੰਜਾਬੀ ਬੋਲੀ ਦੇ ਵਿੱਚ ਜਿਹੜੀਆਂ ਉੱਭਰ ਕੇ ਸਾਹਮਣੇ ਆ ਰਹੀਆਂ, ਉਹਨਾਂ 'ਚ ਇੱਕ ਆਵਾਜ਼ ਅਮਾਰ ਭੁੱਟਾ ਦੀ ਵੀ ਹੈ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਸਾਡੇ ਅਜੋਕੇ ਨਵੇਲੇ ਸ਼ਾਇਰ ਅਮਾਰ ਭੁੱਟਾ। ਤੁਸੀਂ ਕਿੱਧਰ? ਅੱਛਾ, ਉਧਰ ਨਿਕਲ ਜਾਓ। ਬਿਸਮਿਲ੍ਲਾ। ਦੋ ਚੀਜ਼ਾਂ ਹੈ। ਇਹਦੇ ਉੱਤੇ ਕੁਝ ਪੜੋ ਪਹਿਲੇ, ਫਿਰ ਖੁੱਲਦਾ ਹੈ। बिस्मिल्लाह। एक दौड़े तो आगाज भाई ज़ेबी अंजराज साहब अगर बैठन, भाई अली इमरान भट्टू साहब। वक्त उसी जदन अरूज उसी, मैं तोए सरकार दी जा उसा, दस्तार उसी सिर सांगियां दी, नाले हर मजबूर दी वाह उसा। वक्त उसी जदन अरूज उसी, मैं तोए सरकार दी जा उसा, दस्तार उसी सिर सांगियां दी, नाले हर मजबूर दी वाह उसा। अमार तुहाडे कम उसी, तुहाडी हर एक लोड़ दा राह उसा, फिलहाल जमाना ना जाने असा मुस्तकबिल दे शाह उसी। ਇੱਥੇ ਰੱਖ, ਜਿਵੇਂ ਪਿਆ ਜਿਵੇਂ ਪਿਆ। ਇਹ ਸਾਡਾ ਦੋੜੇ ਦੀ ਬੜੀ ਵੱਡੀ ਰੀਤ ਹੈ ਜੀ। ਮੇਰਾ ਖਿਆਲ ਦੋੜਾ ਇੱਕ ਦਾ ਹੋਰ ਸੁਣਾਵਾਂ। ਦੋੜਾ ਮੇਰਾ ਮੋਹਸਿਨ ਛੱਡ ਦੇ ਟੇਕ ਪਰਾਈ ਨੂੰ, ਬੰਦੇ ਕੋਈ ਨੂੰ ਲੱਗਦੇ ਕਈ ਦੇ, ਬਣੇ ਭੀੜ ਤਾਂ ਮੁਖਲਿਸ ਸਾਂਗਿਆਂ ਚੋਂ, ਸਾਂਗੇ ਕੋਈ ਨੂੰ ਤੱਕਦੇ ਕਈ ਦੇ। ਔਰ ਅਮਾਰ ਇੱਥੇ ਰੁਤਬੇ ਰੱਬ ਵੰਡਦਾ ਹੈ, ਖੂਹ ਕੋਈ ਨੂੰ ਵਗਦੇ ਕਈ ਦੇ, ਯਾਰ ਜਿਹੜੇ ਆਪਣਿਆਂ ਨਾਲ ਵੀ ਮੁਖਲਿਸ ਨਹੀਂ, ਉਹ ਹੋ ਨੂੰ ਸਕਦੇ ਕਈ ਦੇ। बहुत अच्छे, बहुत अच्छे, बहुत अच्छे। एक नज़म उन्वान है पंजाबी, कायम रवे ते शाद पंजाबी, नानक दी रूदाद पंजाबी। ठहरी जरा, ठहरी। साढ़े मेहमान है अशोक पौरा जी,
ਸਾਡੇ ਦੋਸਤ ਇੱਥੇ ਵਾਲੇ ਜਿਹੜੇ ਉਹਨਾਂ ਨੂੰ ਜਿਹੜਾ ਅੱਗੇ ਬੈਠੇ ਨੇ ਉਹਨਾਂ ਨੂੰ ਜਗ੍ਹਾ ਦਿਓ। ਬਿਸਮਿਲ੍ਲਾ ਜੀ। ਕਾਇਮ ਰਵੇ ਤੇ ਸ਼ਾਦ ਪੰਜਾਬੀ, ਨਾਨਕ ਦੀ ਰੂਦਾਦ ਪੰਜਾਬੀ, ਬੁੱਲੇ ਵਾਰਿਸ ਦੀਏ ਬੋਲੀ, ਸਾਡੀ ਕੁੱਲ ਜਾਇਦਾਦ ਪੰਜਾਬੀ। ਸਾਡੀ ਮਾਂ ਬੋਲੀ ਤੇ ਬੈਨ ਏ, ਹਾਏ ਓ ਬੇਇਮਦਾਦ ਪੰਜਾਬੀ, ਹਾਏ ਓ ਬੇਇਮਦਾਦ ਪੰਜਾਬੀ। ਅੰਮਾਰ ਹੁਣ ਗੱਭਰੂ ਜੁੜਦੇ ਜਾਂਦੇ ਨੇ, ਰਾਸੀ ਜ਼ਿੰਦਾਬਾਦ ਪੰਜਾਬੀ। ਬਹੁਤ ਅੱਛਾ। ਅੱਛਾ, एक नज़म, छोटियां छोटियां नज़मां ने इंजे बस। उनवान है विरसा, साडा विरसा यार वटावणी पग, साडा विरसा रल के सेकणी अग, साडा विरसा अदब बजुर्गां दा, साडा विरसा यार सियाणा लग, साडा विरसा इज्जतदार होना, साडा विरसा पर्दादार होना, साडा विरसा कौल दा नावां दे, साडा विरसा जिगरे मावां दे, साडा विरसा सिर ते पग रखनी, साडा विरसा साग च रल मखनी, साडा विरसा मां दी चुन्नी है, साडा विरसा छाते कुन्नी है, और साडा विरसा बाहू वारिस शाह, साडा विरसा। बहुत शुक्रिया जी, बहुत शुक्रिया जी, बहुत शुक्रिया। साडा विरसा बाहू वारिस शाह, साडा विरसा हीर ते रांझा हा, साडा विरसा लोड़ी दुल्ले दी, साडा विरसा झुम्मेर बुल्ले दी, साडा विरसा लोड़ी दुल्ले दी, साडा विरसा झुम्मेर बुल्ले दी, साडा विरसा अहमद खान आही, साडा विरसा हिंदुस्तान आही, साडा विरसा जोग आई तालिब दी, साडा विरसा दौड़े रियाज दे हिन, साडा विरसा यार पंजाबी है, इसलिए अम्मार पंजाबी है। आखिरी नज़म, बहुत शुक्रिया। उन्वान है साजा पंजाब। तवज्जो चाहिए दी, छोटी जी नज़म है। सदियां पहले साडा खिता खुश भी हा, खुशहाल भी हा, हर एक रौनक राबा बख्शी, मोरा वर्गी चाल भी हा, हिंदू मुस्लिम सिख ईसाई विच प्यार दा ढेर कमाल भी हा, रब ते राम दी इज्जत साजी, हर एक करदा बाल भी हा, होली ईद विसाखी हिक जा, केडे सोहणे रंगान होंदे, गुरु दा घर ते मंदिर मस्जिद हिक दूजे दे सांगान होंदे, बद नज़रां दियां नज़रां लगियां हिक दूजे तू दूर हो गए हैं, मजहबी याड़ च लड़दियां लड़दियां शीशे वांगू चूर हो गए हैं, मजहबी याड़ च लड़दियां लड़दियां शीशे वांगू चूर हो गए हैं, एक दूजे दे खून दे प्यासे जग च बू मशहूर हो गए हैं, सरकारां बस फायदे चाहे ने जान ले आए मजबूर हो गए हैं, और 47 विच चुप पासे हुण चीकां पै गईयां ने भाईया, साडे घर दे वेड़े अंदर लीकां पै गईयां ने भाईया, रब नू ये मंजूर जे होया पूरा हर दा ख्वाब हो जासी, जेलम रावी ब्यास ते सतलज नाल चन्हा सैराब हो जासी, होली ईद विसाखी हिक जा, दिल दा देश शादाब हो जासी, अम्मार मैं ढोल दी थाप ते नचसां जिस दे हिक पंजाब हो जासी। बहुत वधिया अबरार अम्मार भुट्टा जिवें बिया, बहुत अच्छे। बह जाओ बह जाओ बह जाओ। अच्छा ऐ तुसी नवे आए हो इत्थे जेडे खड़े होने वास्ते, बहुत अच्छे भी। इन्हों इधर टोरो, आ जाओ आ जाओ आ जाओ। और भा पतीसे वालिया बहुत अच्छा, असी किहड़े मैदान च फिर लगे हैं। चलो कोई नहीं, बच्चा है सारा पुत्र है। यार नहीं यार, अच्छा एक गल सुनो, ये पुत्र ओ पीछे बह जा, जिन्होंने चाहिए आपे आके लै देगा। हाँ इस तरह माड़ा लगता है ना, ऐ साइड ते पिछले पासे कुर्सियां दे, जिन्होंने चाहिए भी आ की है दस दी पतीसा, जिन्होंने चाहिए तो लै लो। हाँ और लेकिन उस वेले जाके लवे जिसले कोई शायर की वारी मुक्के, ये ना हो कि ऐसा बच्चा बहुत अच्छा जरा लैके आए, यही सही सुनेगा। अगे टुरने जी साढ़े बहुत ही वधिया शायर जिन्हां दा एक गीत रमज़ान जानी ने गाया और वह बड़ी धुम मची, दिल रोंदा है। उस शेर दे कविता दे खालक इतने प्रोड्यूसर ने, बल्कि उतले अहदेदार ने पाकिस्तान रेडियो पाकिस्तान ते जनाब अबरार नदीम जी,
ਮੈਂ ਉਹਨਾਂ ਨੂੰ ਕਹਾਂਗਾ ਕਿ ਉਹ ਆਉਣ ਔਰ ਆਪਣਾ ਕਲਾਮ ਸੁਣਾਉਣ। ਮਾਨਯੋਗ ਅਬਰਾਰ ਨਦੀਮ। ਵਾਹ ਜੀ ਵਾਹ। ਬਿਸਮਿਲ੍ਲਾ। ਬੰਦ ਹੈ ਜੀ। ਸਭ ਤੋਂ ਪਹਿਲੇ ਤੇ ਵੱਟੂ ਸਾਹਿਬ ਜਿਨ੍ਹਾਂ ਖੂਬਸੂਰਤ ਮਹਿਫਿਲ ਕਾਨਫਰੰਸ ਸਜਾਈ ਉਹ ਬਹੁਤ ਬਹੁਤ ਮੇਰੇ ਵੱਲੋਂ ਮੁਬਾਰਕਾਂ ਹੋਣ। ਅਫਜ਼ਲ ਸਾਹਿਬ ਸਾਡੇ ਦੋਸਤ ਵੀ ਨੇ, ਬੇਲੀ ਵੀ ਨੇ, ਲੇਕਿਨ ਜਦੋਂ ਅਫਜ਼ਲ ਸਾਹਿਬ ਹੋਰਾਂ ਨੇ ਮੁਸ਼ਾਇਰੇ ਦੇ ਆਗਾਜ਼ 'ਚ ਤਜਮਲ ਕਲੀਮ ਹੋਰਾਂ ਨੂੰ ਬੁਲਾਇਆ ਤੇ ਮੈਨੂੰ ਸੱਚੀ ਗੱਲ ਹੈ ਇਹਨਾਂ ਦੀ ਦੋਸਤੀ ਤੋਂ ਥੋੜ੍ਹਾ ਜਿਹਾ ਸ਼ੱਕ ਹੋ ਗਿਆ। ਮੇਰਾ ਇਰਾਦਾ ਸੀ ਜਾਂ ਇੰਝ ਹੀ ਹੁੰਦਾ ਕਿ ਸੀਨੀਅਰ ਸ਼ਾਇਰ ਸਭ ਤੋਂ ਆਖਰ 'ਤੇ ਪੜ੍ਹਦੇ ਨੇ ਤੇ ਸਾਡੇ ਵਰਗੇ ਸ਼ੁਰੂ 'ਚ ਗੱਲ ਕਰ ਕਰਾ ਕੇ ਤੇ ਟੁਰ ਜਾਂਦੇ ਨੇ। ਤਜਮਲ ਕਲੀਮ ਤੋਂ ਬਾਅਦ ਇੰਝ ਲੱਗ ਰਿਹਾ ਜਿਵੇਂ ਕਿਸੇ ਫਾਸਟ ਬੋਲਰ ਦੇ ਸਾਹਮਣੇ ਟੇਲ ਐਂਡਰ ਨੂੰ ਖਿਲਾਰ ਦਿੱਤਾ ਜਾਏ। ਸਾਰੀਆਂ ਤਾਰੀਆਂ ਤੁਸੀਂ ਮਾਰ ਦਿੱਤੀਆਂ ਨੇ ਤੇ ਦੋ ਚਾਰ ਸ਼ੇਰ ਤੇ ਇੱਕ ਗਜ਼ਲ ਕਿ ਜਦ ਵੀ ਉਹਦੀ ਸ਼ਕਲ ਭੁਲਾਣੀ ਪੈਂਦੀ ਹੈ, ਜਦ ਵੀ ਉਹਦੀ ਸ਼ਕਲ ਭੁਲਾਣੀ ਪੈਂਦੀ ਹੈ, ਪਹਿਲੇ ਆਪਣੀ ਸੁਰਤ ਗਵਾਣੀ ਪੈਂਦੀ ਹੈ। ਬਹੁਤ ਅੱਛਾ। ਜਦ ਵੀ ਉਹਦੀ ਸ਼ਕਲ ਭੁਲਾਣੀ ਪੈਂਦੀ ਹੈ, ਪਹਿਲੇ ਆਪਣੀ ਸੁਰਤ ਗਵਾਣੀ ਪੈਂਦੀ ਹੈ। ਔਰ ਬਾਜ਼ੇ ਵੇਲੇ ਭਾਰ ਨਹੀਂ ਹੁੰਦਾ ਕਸਮਾਂ ਦਾ, ਬਾਜ਼ੇ ਵੇਲੇ ਭਾਰ ਨਹੀਂ ਹੁੰਦਾ ਕਸਮਾਂ ਦਾ, ਬਾਜ਼ੇ ਵੇਲੇ ਗੱਲ ਵਿਆਣੀ ਪੈਂਦੀ ਹੈ। ਔਰ ਅਥਰੂ ਤਾਰਾ ਹੋ ਸਕਦਾ ਹੈ, ਅਥਰੂ ਤਾਰਾ ਹੋ ਸਕਦਾ ਹੈ, ਦੁੱਖ ਦਾ ਚਾਰਾ ਹੋ ਸਕਦਾ ਹੈ। ਔਰ ਇੱਕੋ ਵਾਰੀ ਫਰਜ਼ ਤੇ ਨਹੀਂ ਨਾ, ਇਸ਼ਕ ਦੁਬਾਰਾ ਹੋ ਸਕਦਾ ਹੈ। ਅਥਰੂ ਤਾਰਾ ਹੋ ਸਕਦਾ ਹੈ, ਦੁੱਖ ਦਾ ਚਾਰਾ ਹੋ ਸਕਦਾ ਹੈ। ਇੱਕੋ ਵਾਰੀ ਫਰਜ਼ ਤੇ ਨਹੀਂ ਨਾ, ਇਸ਼ਕ ਦੁਬਾਰਾ ਹੋ ਸਕਦਾ ਹੈ। ਔਰ ਕੱਖੋਂ ਹੌਲਾ ਜਾਨ ਨਾ ਸਾਨੂੰ, ਕੱਖੋਂ ਹੌਲਾ ਜਾਨ ਨਾ ਸਾਨੂੰ, ਕੱਖ ਵੀ ਭਾਰਾ ਹੋ ਸਕਦਾ ਹੈ। ਔਰ ਕਦੀ ਕਦਾਈ ਜਾਨ ਦਾ ਦੁਸ਼ਮਨ, ਕਦੀ ਕਦਾਈ ਜਾਨ ਦਾ ਦੁਸ਼ਮਨ, ਜਾਨ ਤੂੰ ਪਿਆਰਾ ਹੋ ਸਕਦਾ ਹੈ। ਔਰ ਖੋਲ ਨਾ ਪਿਛਲੇ ਖਾਤੇ ਸਾਰੇ, ਖੋਲ ਨਾ ਪਿਛਲੇ ਖਾਤੇ ਸਾਰੇ, ਹੋਰ ਖਲਾਰਾ ਹੋ ਸਕਦਾ ਹੈ। ਇੱਕੋ ਵਾਰੀ ਫਰਜ਼ ਤੇ ਨਹੀਂ ਨਾ, ਇਸ਼ਕ ਦੁਬਾਰਾ ਹੋ ਸਕਦਾ ਹੈ। ਔਰ ਤਾਜ਼ਾ ਗਜ਼ਲ ਦੇ ਦੋ ਤਿੰਨ ਸ਼ੇਰ ਤੇ ਫਿਰ ਇਜਾਜ਼ਤ ਚਾਹਾਂਗਾ। ਸਾਇਰ ਜੀ ਕਿ ਵੱਖਰੀ ਜਿਹੀ ਕੋਈ ਕਾਰ ਕਰਾਂ ਤੇ ਮੰਨੇਗਾ, ਵੱਖਰੀ ਜਿਹੀ ਕੋਈ ਕਾਰ ਕਰਾਂ ਤੇ ਮੰਨੇਗਾ, ਤੇ ਮੰਨੇਗਾ। ਵੇਲੇ ਦੀ ਕੰਧ ਪਾਰ ਕਰਾਂ ਤੇ ਮੰਨੇਗਾ। ਔਰ ਕੰਨੀ ਮੁੰਦਰਾਂ ਪੈਰੀ ਘੁੰਗਰੂ ਬਨ ਕੇ ਮੈਂ, ਕੰਨੀ ਮੁੰਦਰਾਂ ਪੈਰੀ ਘੁੰਗਰੂ ਬਨ ਕੇ ਮੈਂ, ਪੂਰਾ ਹਾਰ ਸ਼ਿੰਗਾਰ ਕਰਾਂ ਤੇ ਮੰਨੇਗਾ। ਬਹੁਤ ਅੱਛਾ, ਬਹੁਤ ਅੱਛਾ। ਮੰਨਿਆ ਤੂੰ ਸਰਦਾਰ ਹੈ ਨਾਲੇ ਸੋਹਣਾ ਵੀ, ਮੰਨਿਆ ਤੂੰ ਸਰਦਾਰ ਹੈ ਨਾਲੇ ਸੋਹਣਾ ਵੀ, ਦੋਵਾਂ ਦਾ ਇਨਕਾਰ ਕਰਾਂ ਤੇ ਮੰਨੇਗਾ। ਬਹੁਤ ਅੱਛਾ, ਬਹੁਤ ਅੱਛੇ। ਮੰਨਿਆ ਤੂੰ ਸਰਦਾਰ ਹੈ ਨਾਲੇ ਸੋਹਣਾ ਵੀ, ਦੋਵਾਂ ਦਾ ਇਨਕਾਰ ਕਰਾਂ ਤੇ ਮੰਨੇਗਾ। ਮੁੜ ਕੇ ਵੀ ਤੂੰ ਭਾਵੇਂ ਧੋਖਾ ਦੇਣਾ ਹੈ, ਅੱਛਾ, ਮੁੜ ਕੇ ਵੀ ਤੂੰ ਭਾਵੇਂ ਧੋਖਾ ਦੇਣਾ ਹੈ, ਫਿਰ ਵੀ ਮੈਂ ਇਤਬਾਰ ਕਰਾਂ ਤੇ ਮੰਨੇਗਾ। ਵਾਹ ਵਾਹ ਵਾਹ। ਮੁੜ ਕੇ ਵੀ ਤੂੰ ਭਾਵੇਂ ਧੋਖਾ ਦੇਣਾ ਹੈ, ਫਿਰ ਵੀ ਮੈਂ ਇਤਬਾਰ ਕਰਾਂ ਤੇ ਮੰਨੇਗਾ। ਉਂਝ ਮੈਂ ਤੇਰੇ ਭਾਣੇ ਭਾਵੇਂ ਕੁਝ ਵੀ ਨਹੀਂ, ਉਂਝ ਮੈਂ ਭਾਵੇਂ ਤੇਰੇ ਭਾਣੇ ਕੁਝ ਵੀ ਨਹੀਂ, ਤੇਰਾ ਬੇੜਾ ਪਾਰ ਕਰਾਂ ਤੇ ਮੰਨੇਗਾ। ਉਂਝ ਮੈਂ ਭਾਵੇਂ ਤੇਰੇ ਭਾਣੇ ਕੁਝ ਵੀ ਨਹੀਂ, ਤੇਰਾ ਬੇੜਾ ਪਾਰ ਕਰਾਂ ਤੇ ਮੰਨੇਗਾ। ਔਰ ਅੱਧ ਅਸਮਾਨੀ ਉੱਡਦੇ ਹੋਏ ਪੰਛੀ ਨੂੰ, ਅੱਧ ਅਸਮਾਨੀ ਉੱਡਦੇ ਹੋਏ ਪੰਛੀ ਨੂੰ
ਨਜ਼ਰਾਂ ਨਾਲ ਸ਼ਿਕਾਰ ਕਰਾਂ ਤੇ ਮੰਨੇਗਾ। ਬਹੁਤ ਅੱਛੇ, ਬਹੁਤ ਅੱਛੇ। ਔਰ ਅਫਜ਼ਲ ਜੀ, ਕਿ ਤੇਰੇ ਅੱਗੇ ਹਾਰ ਕੇ ਆਪਣੀ ਆਕੜ ਨੂੰ, ਤੇਰੇ ਅੱਗੇ ਹਾਰ ਕੇ ਆਪਣੀ ਆਕੜ ਨੂੰ ਮੈਂ ਆਪਣਾ ਇਨਕਾਰ ਕਰਾਂ ਤੇ ਮੰਨੇਗਾ। ਤੇਰੇ ਅੱਗੇ ਹਾਰ ਕੇ ਆਪਣੀ ਆਕੜ ਨੂੰ ਮੈਂ ਆਪਣਾ ਇਨਕਾਰ ਕਰਾਂ ਤੇ ਮੰਨੇਗਾ। ਔਰ ਡੂੰਘੇ ਪਾਣੀ ਠੇਲ ਕੇ ਬੇੜੀ ਕਾਗਜ਼ ਦੀ, ਡੂੰਘੇ ਪਾਣੀ ਠੇਲ ਕੇ ਬੇੜੀ ਕਾਗਜ਼ ਦੀ, ਚੜਿਆ ਦਰਿਆ ਪਾਰ ਕਰਾਂ ਤੇ ਮੰਨੇਗਾ। ਡੂੰਘੇ ਪਾਣੀ ਠੇਲ ਕੇ ਬੇੜੀ ਕਾਗਜ਼ ਦੀ, ਚੜਿਆ ਦਰਿਆ ਪਾਰ ਕਰਾਂ ਤੇ ਮੰਨੇਗਾ। ਔਰ ਤੇਰੀ ਖਾਤਰ ਆਡਾ ਲਾ ਕੇ ਆਪਣੇ ਨਾਲ, ਤੇਰੀ ਖਾਤਰ ਆਡਾ ਲਾ ਕੇ ਆਪਣੇ ਨਾਲ ਆਪਣੇ ਉੱਤੇ ਵਾਰ ਕਰਾਂ ਤੇ ਮੰਨੇਗਾ। ਵੱਖਰੀ ਜਿਹੀ ਕੋਈ ਕਾਰ ਕਰਾਂ ਤੇ ਮੰਨੇਗਾ। ਵੇਲੇ ਦੀ ਕੰਧ ਪਾਰ ਕਰਾਂ ਤੇ ਮੰਨੇਗਾ। ਬਹੁਤ ਅੱਛੇ, ਬਹੁਤ क्या बात है, क्या बात है, क्या बात है। ਮੰਨ ਗਏ ਜੀ, ਮੰਨ ਗਏ, ਮੰਨ ਗਏ। ਹੁਣ ਮੈਂ ਮੰਨਣ ਤੋਂ ਬਾਅਦ ਜਾਣਦੇ ਯਾਰ, ਜਾਣਦੇ ਪੁੱਤਰ, ਆਵਾਜ਼ ਨਾ ਕਰੀ, ਰੌਲਾ ਨਾ ਪਾਈ, ਕਿਸੇ ਤਰ੍ਹਾਂ ਵੀ ਕਿਸੇ ਕੰਮ 'ਚ ਰੁਕਾਵਟ ਨਾ ਬਣੀ। ਤੇਰਾ ਕੰਮ ਇੰਜੀ ਸਾਲ ਛਮਾਈ ਤੋਂ ਹੁੰਦਾ। ਬਿਸਮਿਲ੍ਲਾ। ਮੈਂ ਸਾਡੀ ਉਚੇਚੀ ਪ੍ਰਾਹੁਣੀ ਮਾਨਯੋਗ ਮਨਜੀਤ ਕੌਰ ਗਿੱਲ ਹੋਰਾਂ ਨੂੰ ਦਾਵਤ ਦਿਆਂਗਾ ਕਿ ਉਹ ਆਉਣ ਔਰ ਆਪਣਾ ਕਲਾਮ ਸਾਡੇ ਨਾਲ ਸਾਂਝਾ ਕਰਨ। ਹੁਣੇ ਇਹਨਾਂ ਦੀ ਕਿਤਾਬ ਸ਼ਾਹਮੁਖੀ ਦੇ ਵਿੱਚ ਵੀ, ਜਿਹਨੂੰ ਇਹ ਜ਼ਿਆਦਾਤਰ ਉਰਦੂ 'ਚ ਕਹਿੰਦੇ ਨੇ, ਉਹ ਨਹੀਂ ਉਹ ਗੱਲ ਸਾਡੇ ਵੱਲ ਨਾ ਅਸਲ 'ਚ ਉਰਦੂ ਲਿਪੀ ਚੱਲ ਜਾਂਦੀ ਹੈ। ਸ਼ਾਹਮੁਖੀ ਸ਼ਬਦ ਜਿਹੜਾ ਗੂਗਲ ਸਰਚ ਇੰਜਨ ਵਾਲਿਆਂ ਨੇ ਤਾਂ ਮੰਨ ਲਿਆ ਕਿ ਉਹ ਗੁਰਮੁਖੀ ਔਰ ਸ਼ਾਹਮੁਖੀ ਨੂੰ ਪੰਜਾਬੀ ਦੇ ਦੋ ਸਕ੍ਰਿਪਟ ਜਿਹੜੇ ਨੇ ਉਹ ਮੰਨੇ ਬੈਠੇ ਨੇ। ਲੇਕਿਨ ਇਹ ਕਿ ਕਿਉਂਕਿ ਸਾਡੇ ਵੱਲ ਉਧਰ ਹਿੰਦੀ ਉਰਦੂ ਦਾ ਇੱਕ ਆਮ ਪ੍ਰਚਲਿਤ ਮੁਹਾਵਰਾ ਹੈ, ਅਸੀਂ ਸਮਝਦੇ ਹਾਂ। ਰਾਹ ਦਿਓ ਜੀ, ਨਹੀਂ ਕੁੜੀਓ ਰਾਹ ਦੇ ਦਿਓ। ਨਹੀਂ ਅੱਛਾ ਅੱਛਾ ਅੱਛਾ, ਠੀਕ ਹੈ, ਰੈਡੀ। बिस्मिल्लाह बिस्मिल्लाह। जी, रूह दी अख विचों इन्हां दी शायरी दी किताब दा नाम है। प्लीज हाँ, बैठे नालों तुहाडा चुप रहना ज़्यादा कीमती है। प्लीज़ दाद दे सकते हो तुसीं। दाद किहड़ी छापर च पा के देनी है? सब नूं सत श्री अकाल, सलाम ते नमस्ते। ये जिहड़ी तुहाडी सेवा है उहने मेरा गला खराब कर दिता, पर देखो जे मैं पास हो गई तो ठीक है। इधर हाँ जी, ठीक चलेगा, ठीक है। ते मैं आ दो लाइना तुरदे फिरदे लिखियां सी। दिल करदा गल कह दियां जेड़ी कही नहीं तुहाडे बारे सुनी सी कहानी जो सही नहीं। तुहानू मिलन तो पिछों मुहब्बतां विच शक रही नहीं। ते दूसरा मैं लिखा सी, पंजाबी हाँ पंजाबी सां पंजाबी ही रहांगे, भावें 7 समुंदरों पार हाँ पर 5 आबी ही रहांगे। थैंक यू। ना पाकिस्तान ना खालिस्तान ना हिंदुस्तान भालदे हाँ, असीं तां अजकल भीड़ां विचों इंसान भालदे हाँ। थैंक यू जी। ना पाकिस्तान ना खालिस्तान ना हिंदुस्तान भालदे हाँ, असीं तां अजकल भीड़ां विचों इंसान भालदे हाँ। थैंक यू जी, शुक्रिया जी। बहुत अच्छा। मैं ये गल अजे तक
ਇਹ ਮੈਂ ਕਹਿ ਦਿੱਤਾ ਆਲਰੇਡੀ। ਚਲੋ ਹੁਣ ਜਿਹੜਾ ਮੈਨੂੰ ਭਾਜੀ ਹੁਣੀ ਤੇ ਇਹ ਬਰਿਆਮ ਭਾਜੀ ਨੇ, ਮੇਰਾ ਬਰਿਆਮ ਸਿੰਘ ਕਹਾਣੀਕਾਰ ਸਾਡੇ ਪੂਜਨੀਕ ਬ੍ਰਦਰ ਹੈਗੇ ਆ, ਵੱਡੇ ਬ੍ਰਦਰ ਆ, ਉਹਨੇ ਮੇਰਾ ਨਾਂ ਚਰਖੇ ਵਾਲੀ ਪਾਇਆ, ਸੰਦੂਕ ਵਾਲੀ ਪਾਇਆ। ਤੇ ਜਿਹੜੀ ਮੇਰੀ ਬੁੱਕ ਛਪਣ ਅੱਜ ਰਿਲੀਜ਼ ਹੋਣੀ ਆ, ਉਹਦਾ ਨਾਂ ਵੀ ਵਿਰਸੇ ਦਾ ਸੰਦੂਕ ਆ। ਤੇ ਮੈਂ ਸੰਦੂਕ ਸੁਣਾ ਦਿੰਦੀ ਤੁਹਾਨੂੰ। ਮੈਂ ਮੇਰਾ ਜਿਹੜਾ ਲਿਖਣ ਦਾ ਲਿਖਾਰੀ ਕਹਾਉਣ ਦਾ ਜਿਹੜਾ ਦਾਇਰਾ ਹੈ ਬਹੁਤਾ ਵੱਡਾ ਨਹੀਂ। ਮੈਂ ਆਪਣੀ ਮਾਵਾਂ, ਨਾਨੀਆਂ, ਦਾਦੀਆਂ ਦੇ ਵਿਹੜੇ ਵਿੱਚ ਘੁੰਮਦੀ ਰਹਿੰਦੀ ਆ, ਕਿਉਂਕਿ ਮੈਨੂੰ 40 ਸਾਲ ਹੋ ਗਏ ਅਮਰੀਕਾ ਵਿੱਚ। ਤੇ ਮੇਰਾ ਜਿਹੜਾ ਦਿਮਾਗ ਆ ਆਪਣੇ ਬਚਪਨ ਦੇ ਵਿਹੜੇ ਵਿੱਚ ਹੀ ਰਹਿੰਦਾ ਹੈ। ਤੇ ਉਹਨੂੰ ਮੈਂ ਸੋਚ ਕੇ ਸੰਦੂਕ ਲਿਖਿਆ ਸੀ। ਸੁੱਟੀ ਨਾ ਸੰਦੂਕ ਪੁੱਤਰਾ, ਵੇ ਸੁੱਟੀ ਨਾ ਸੰਦੂਕ ਪੁੱਤਰਾ, ਇਹਦੇ ਵਿੱਚ ਮੇਰਾ ਯਾਦਾਂ ਦਾ ਖਜ਼ਾਨਾ, ਵੇ ਸੁੱਟੀ ਨਾ ਸੰਦੂਕ ਪੁੱਤਰਾ। ਸੰਦੂਕ ਮੇਰਾ ਮੇਰੇ ਹਾਣ ਦਾ, ਤੈਨੂੰ ਮਹਿਲਾਂ ਵਿੱਚ ਲੱਗਦਾ ਪੁਰਾਣਾ, ਵੇ ਸੁੱਟੀ ਨਾ ਸੰਦੂਕ ਪੁੱਤਰਾ, ਵੇ ਕਰਦੀ ਜੇ ਅੜੀਆਂ ਬਹੂ, ਵੇ ਕਰਦੀ ਜੇ ਅੜੀਆਂ ਬਹੂ, ਉਹਨੂੰ ਟਾਲ ਕੋਈ ਕਰਕੇ ਬਹਾਨਾ, ਵੇ ਸੁੱਟੀ ਨਾ ਸੰਦੂਕ ਪੁੱਤਰਾ। ਸੋਹਣਿਆ ਪੇ ਸੁਖ ਤੇਰੀ ਦਾ, ਇਹਦੇ ਵਿੱਚ ਰੁਪਇਆ 4 ਆਨਾ, ਵੇ ਸੁੱਟੀ ਨਾ ਸੰਦੂਕ ਪੁੱਤਰਾ, ਵੇ ਇਹਦੇ 'ਚ ਨਿਸ਼ਾਨੀ ਮਾਹੀ ਦੀ, ਵੇ ਇਹਦੇ 'ਚ ਨਿਸ਼ਾਨੀ ਮਾਹੀ ਦੀ, ਜੁੱਤੀ ਪੱਗ ਅਤੇ ਕੁੜਤਾ ਪਜਾਮਾ, ਵੇ ਸੁੱਟੀ ਨਾ ਸੰਦੂਕ ਪੁੱਤਰਾ। ਥੈਂਕ ਯੂ, ਸ਼ੁਕਰੀਆ ਜੀ। ਤਾਂ ਚਰਖਾ ਤੇ ਚੱਕੀ ਚੱਕ ਲਈ, ਤਾਂ ਚਰਖਾ ਤੇ ਚੱਕੀ ਚੱਕ ਲਈ, ਹੁਣ ਚੱਕੀ ਨਾ ਸੰਦੂਕ ਬੇਈਮਾਨਾ, ਵੇ ਸੁੱਟੀ ਨਾ ਸੰਦੂਕ ਪੁੱਤਰਾ। ਤੇ ਇੱਕ 2 ਲਾਈਨਾਂ ਸੁਣਾਉਂਗੀ, 2 ਲਾਈਨਾਂ ਚਰਖੇ ਦੀਆਂ, 2 ਚੱਕੀ ਦੀਆਂ, ਕਿਉਂਕਿ ਬਾਕੀਆਂ ਨੇ ਵੀ ਟਾਈਮ ਲੈਣਾ। ਕਿਉਂਕਿ ਮੈਂ ਜਿੱਦਾਂ ਦੱਸਿਆ ਕਿ ਮੈਂ ਘਰ 'ਚ ਹੀ ਘੁੰਮਦੀ ਰਹਿੰਦੀ ਹਾਂ। ਜੀ ਜੀ। ਮੇਰੇ ਦਿਮਾਗ 'ਚ ਆਇਆ ਸੀ ਕਿ ਮਾਈਕ ਦੇ ਜ਼ਰਾ ਨੇੜੇ ਹੋ। ਹਾਂਜੀ, ਨਹੀਂ ਆ ਨਹੀਂ ਠੀਕ, ਮਾਈਕ ਠੀਕ ਹੈ। ਹਾਂਜੀ। ਕਿਨੂੰ ਤੱਕੜੇ ਮੈਂ ਵੇਚਾਂ ਸਰਦਾਰਾ, ਚਰਖਾ ਨਹੀਂ ਲੱਭਦਾ, ਕਿਨੂੰ ਤੱਕੜੇ ਮੈਂ ਵੇਚਾਂ ਸਰਦਾਰਾ, ਚਰਖਾ ਨਹੀਂ ਲੱਭਦਾ, ਸੋਹਣੀ ਪੱਗ ਵਾਲਿਆ ਵੇ ਸਰਦਾਰਾ, ਚਰਖਾ ਨਹੀਂ ਲੱਭਦਾ। ਤੇ ਇਹ ਤੋਂ ਬਾਅਦ ਮੈਂ ਚੱਕੀ ਲਿਖੀ ਸੀ, ਉਹ ਮੈਂ ਅੰਤਰਾ ਨਹੀਂ ਪੜ੍ਹ ਸਕਦੀ ਮੇਰੇ ਗਰਦਨ ਗੱਲ ਕਰਕੇ। ਚੱਕੀ ਵੀ ਲਿਖੀ ਸੀਗੀ। ਚੱਕੀ ਕਿਹਨੂੰ ਕਿਹਨੂੰ ਪਤਾ ਚੱਕੀ ਕੀ ਹੁੰਦੀ ਹੈ? ਲੈ ਦੱਸੋ। ਅਜੇ ਇੰਨੇ ਨਵੇਂ ਨਹੀਂ ਹੋਏ ਹਾਲੇ ਤੇ ਪਿੱਛੇ ਜਾਣਦੇ ਅਜੇ। ਹੁਣ ਬਲਕਿ ਦੁਨੀਆ ਜ਼ੋਰ ਲਾਉਂਦੀ ਕਿ ਚੱਕੀ ਤੇ ਵਾਪਸ ਆ ਜਾਓ। ਚੱਕੀ ਸਾਰੀ ਸੁਣਾ ਦਿਆਂ? ਬਿਸਮਿਲ੍ਲਾ ਜੀ ਜੀ, ਠੀਕ ਹੈ। ਬਾਕੀ ਹੋਰ ਕਈ ਤਰ੍ਹਾਂ ਦੀ ਚੱਕੀ ਹੁੰਦੀ ਹੈ। ਚੱਕੀ ਦਾ ਮੈਂ ਸਾਰਾ ਇਤਿਹਾਸ ਹੀ ਉਹ ਲਿਖਿਆ ਹੈਗਾ। ਜੱਟਾ ਚੱਕ ਲੈ ਜੀ। ਬਿਸਮਿਲ੍ਲਾ। ਨੀ ਮੈਂ ਛੱਟਾਂ ਤੇ ਧੋ ਕੇ ਸੁਕਾਵਾਂ, ਕਣਕ ਕੋਠੇ ਪਾਵਾਂ, ਉੱਤੋਂ ਪੈੜੀ ਬਦਲੀ ਆ ਜਾਵੇ, ਦੇਵੋ ਨੀ ਸੁਨੇਹਾ ਕੋਈ ਮੇਰੇ ਮਾਹੀ ਨੂੰ, ਮੇਰੇ ਮਾਹੀ ਨੂੰ ਆਕੇ ਹੱਥ ਤਾਂ ਬਿਠਾ। ਹਾਏ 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 ਹਾਏ, ਵਾਹ ਜੀ ਵਾਹ, ਵਾਹ ਜੀ ਵਾਹ। ਹੁਣ ਦਾਣੇ ਲਾ ਲਏ ਆ, ਪੀਸਾਂ ਚੱਕੀ ਸੱਜੇ ਹੱਥ ਹੱਥੀ, ਖੱਬੇ ਹੱਥ ਦਾਣੇ, ਨੀ ਗੋਦ ਨਿਆਣੇ, ਅੜਿਓ ਮੇ ਤੋਂ
ਪੀਸਿਆ ਨਾ ਜਾਵੇ। ਦੇਵੋ ਨੀ ਸੁਨੇਹਾ ਕੋਈ ਮੇਰੇ ਦੇਰ ਨੂੰ, ਮੇਰੇ ਦਿਓਰ ਨੂੰ ਆ ਕੇ ਬਾਲ ਬਰਾਵੇ। ਨੀ ਮੈਂ ਛਾਣਾ ਪੜੋਲੀ ਆਟਾ ਪਾਵਾਂ, ਪੱਲੂ ਮੇਰਾ ਖਿਸਕੀ ਜਾਵੇ। ਦੇਵੋ ਨੀ ਸੁਨੇਹਾ ਕੋਈ ਮੇਰੇ ਜੇਠ ਨੂੰ, ਮੇਰੇ ਜੇਠ ਨੂੰ ਅੱਗੇ ਖੰਗ ਕੇ ਆਵੇ। ਹਾਏ ਹਾਏ ਹਾਏ, ਬਿਸਮਿਲ੍ਲਾ, ਥੈਂਕ ਯੂ, ਵਾਹ ਜੀ ਵਾਹ ਜੀ ਵਾਹ। ਲਾਸਟ ਵਿੱਚ ਮੈਂ ਇੱਕ ਆਪਣੇ ਸਾਡਾ ਛੋਟਾ ਵੀਰ ਅੰਜਮ ਸਰੋਆ, ਉਹ ਕਾਫੀ ਗੱਲਾਂ ਆਪਣੀ ਮਿੱਟੀ ਦੇ ਨਾਲ ਜੁੜੀਆਂ ਹੋਈਆਂ ਕਰਦਾ ਰਹਿੰਦਾ। ਤੇ ਜਦੋਂ ਮੈਂ ਉਹਦੀ ਮੈਂ ਫੈਨ ਬਣ ਗਈ ਤੇ ਮੈਂ ਉਹਦੇ ਇੱਕ ਮੱਝਾਂ ਦੇਖੀਆਂ ਉਹਦੇ ਬਾੜੇ ਦੇ ਵਿੱਚ, ਤੇ ਮੈਨੂੰ ਮੱਝਾਂ ਤੇ ਮੈਂ ਗੀਤ ਬਣਾ ਦਿੱਤਾ। ਉਹ ਮੱਝਾਂ ਦਾ ਮੈਂ 2 ਲਾਈਨਾਂ ਸੁਣਾਉਂਗੀ, ਦੋ ਪੈਰੇ ਸੁਣਾ ਦਿੰਦੇ। ਇੱਕ ਦਿਨ ਮੇਰੇ ਸੁਪਨੇ ਦੇ ਵਿੱਚ ਆ ਗਈਆਂ, ਮੇਰੀ ਮਾਂ ਦੀਆਂ ਮੱਝਾਂ ਲਿਬੜੀਆਂ ਤਿਬੜੀਆਂ ਸਾਰਾ ਹਾਲ ਸੁਣਾ ਗਈਆਂ। ਮੇਰੀ ਮਾਂ ਦੀਆਂ ਮੱਝਾਂ ਕਹਿੰਦੀਆਂ ਸਾਨੂੰ ਮਾਂ ਨੀ ਲੱਭਦੀ, ਤੂਤਾਂ ਵਾਲੀ ਸ਼ਾਨ ਨੀ ਲੱਭਦੀ। ਸ਼ਾਮਾਂ ਉੱਤੇ ਵੀਰਿਆਂ ਕੋਠੀਆਂ ਪਾ ਲਈਆਂ, ਮੇਰੀ ਮਾਂ ਦੀਆਂ ਮੱਝਾਂ ਇੱਕ ਦਿਨ ਮੇਰੇ ਸੁਪਨੇ ਦੇ ਵਿੱਚ ਆ ਗਈਆਂ। ਮੇਰੀ ਮਾਂ ਦੀਆਂ ਮੱਝੀਆਂ ਕਹਿੰਦੇ ਕੋਈ ਨਹੀਂ, ਕਹਿੰਦੀ ਕੋਈ ਨਹੀਂ ਲਾਡ ਲਡਾਉਂਦਾ, ਨਾ ਕੋਈ ਲੱਸੀਆਂ ਨਾਲ ਨਲਾਉਂਦਾ। ਮਾਂ ਦੇ ਹੱਥ ਦੇ ਚੁੱਲ੍ਹ ਬਿਨਾ ਠਰਿਆ ਗਈਆਂ, ਮੇਰੀ ਮਾਂ ਦੀਆਂ ਮੱਝਾਂ ਇੱਕ ਦਿਨ ਮੇਰੇ ਸੁਪਨੇ ਦੇ ਵਿੱਚ ਆ ਗਈਆਂ। ਮੇਰੀ ਮਾਂ ਦੀਆਂ ਮੱਝਾਂ। ਇਹ ਲੰਬੇ ਲੰਬੇ ਹੈਗੇ ਗੀਤ, ਉਹ ਮੇਰੀ ਆ ਜਿਹੜੀ ਬੁੱਕ ਆ ਇਹਦੇ ਵਿੱਚ ਸਾਰੇ ਹੈਗੇ ਆ। ਤੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ, ਥੈਂਕ ਯੂ। ਬਹੁਤ ਬਹੁਤ ਮੁਹੱਬਤ, ਵਾਹ ਜੀ ਵਾਹ। ਇਹ ਗਾਣਾ ਗਾਇਆ ਜਾਣਾ ਚਾਹੀਦਾ ਹੈ। ਇਸ ਮੁਸ਼ਾਇਰੇ ਦੇ ਵਿੱਚ ਪਤਾ ਨਹੀਂ ਕਿੱਥੇ ਕਿੱਥੇ ਸੁਣਿਆ ਜਾ ਰਿਹਾ। ਜੇ ਕੋਈ ਸਿੰਗਰ ਇਹਦੇ ਉੱਤੇ ਗੌਰ ਕਰ ਲਏ ਤੇ ਇਹਨਾਂ ਦੀਆਂ ਮਾਂ ਦੀਆਂ ਮੱਝਾਂ ਜਿਹੜੀਆਂ ਨੇ ਸੁਰਾਂ ਦੇ ਨਾਵੇਂ ਲਾਈਆਂ ਜਾ ਸਕਦੀਆਂ ਨੇ। ਤੇ ਬਹੁਤ ਵਧੀਆ ਇਹਦਾ ਅੰਗ ਹੈ ਜੀ, ਜਿਉਂਦੇ ਰਹੋ। ਮਨਜੀਤ ਕੌਰ ਗਿੱਲ ਜੀ, ਤੁਸੀਂ ਬੜਾ ਸੋਹਣਾ ਰੰਗ ਲਾਇਆ। ਤੇ ਸਾਡੀ ਇੱਕ ਨਵੀਂ ਸੁਰੰਗਲੀ ਔਰ ਨਵੇਲੀ ਨਵੀਂ ਸੋਚ ਸਾਲ ਵਾਲੀ ਪੰਜਾਬੀ ਦੀ ਸ਼ਾਇਰਾ ਨਮਰਾ ਵਾਰਿਸ ਹੋਰਾਂ ਨੂੰ ਮੈਂ ਕਹਾਂਗਾ ਕਿ ਨਮਰਾ ਵਾਰਿਸ ਆ ਕੇ ਆਪਣਾ ਇੱਕ ਨਜ਼ਮ ਤੇ ਇੱਕ ਗਜ਼ਲ ਸਾਡੇ ਨਾਲ ਸਾਂਝੀ ਕਰਨ। ਤੁਹਾਡੇ ਸਾਰਿਆਂ ਦੀਆਂ ਤਾੜੀਆਂ ਦੇ ਵਿੱਚ ਨਮਰਾ ਵਾਰਿਸ ਅੱਜ ਤੇ ਲੱਗਦਾ ਚਿੱਟੇ ਸੂਟ 'ਚ ਆਈ ਹੈ, ਠੀਕ ਹੈ ਨਾ। ਆਟੇ ਦਾ ਇਸ਼ਤਿਹਾਰ ਹੀ ਲੱਗਣ ਰਹੀ ਹੈ। ਨਹੀਂ, ਆਟੇ ਦਾ ਇਸ਼ਤਿਹਾਰ ਮੈਂ ਕਹਿੰਦਾ ਹੁੰਦਾ ਬਾਬਾ ਨਜ਼ਮੀ ਹੋਰਾਂ ਨੂੰ, ਵਾਲ ਵੀ ਚਿੱਟੇ ਤੇ ਕਦੀ ਕਦੀ ਜੁੱਤੀ ਵੀ ਚਿੱਟੀ ਪਾ ਲੈਂਦੇ ਨੇ, ਸੂਟ ਤਾਂ ਚਿੱਟਾ ਹੀ ਪਾਉਂਦੇ ਨੇ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਨਮਰਾ ਵਾਰਿਸ ਕੋਲੋਂ ਅਸੀਂ ਨਵੀਂ ਸੁਰਤਸਾਰ ਨਾਲ ਜੁੜੀ ਸ਼ਾਇਰੀ ਸੁਣਨੇ ਆ ਜੀ। ਨਮਰਾ 00। ਅੱਛਾ, ਇਹ ਭਾਈ ਜਾਨ ਕੈਮਰਾ ਪੌੜੀਆਂ ਤੇ ਜ਼ਰਾ ਪਿੱਛੇ ਕਰ ਲਓ ਕਿ ਠੀਕ ਹੈ। ਬਿਸਮਿल्ला, ਮਾਈਕ ਨੇੜਾ ਇਜਾਜ਼ਤ ਨਾਲ ਨੀਵਾ ਕਰ। ਹਾਂ ਹਾਈ, ਬਿਸਮਿल्ला। ਤੁਹਾਡੇ ਸਾਰਿਆਂ ਦੀ ਇਜਾਜ਼ਤ ਨਾਲ ਜੀ। ਵਹਿਮਾਂ ਦੀ ਇੱਕ ਲਹਿਰ ਨੇ ਵਗਦੇ ਜਾਣਾ ਹੈ। ਅੱਛਾ ਹੈ। ਵਹਿਮਾਂ ਦੀ ਇੱਕ ਲਹਿਰ ਨੇ ਵਗਦੇ ਜਾਣਾ ਹੈ, ਨੀਂਦਰ ਵਿੱਚ ਕਿਉਂ ਲੱਗਦਾ ਕਿਧਰੇ ਜਾਣਾ ਹੈ। ਹਾਏ, ਨੀਂਦਰ ਵਿੱਚ ਕਿਉਂ ਲੱਗਦਾ ਹੈ ਕਿਧਰੇ ਜਾਣਾ ਹੈ। ਵਹਿਮਾਂ ਦੀ ਇੱਕ ਲਹਿਰ ਨੇ ਵਗਦੇ ਜਾਣਾ ਹੈ। ਬਹੁਤ ਅੱਛਾ। ਨੀਂਦਰ ਵਿੱਚ ਕਿਉਂ ਲੱਗਦਾ ਕਿਧਰੇ ਜਾਣਾ ਹੈ। ਮੈਂ ਤੇ ਜੰਗਲ ਬੇਲੇ ਫਿਰਨਾ ਚਾਹੁੰਦੀ ਸੀ, ਮੈਂ ਤੇ ਜੰਗਲ ਬੇਲੇ ਫਿਰਨਾ ਚਾਹੁੰਦੀ ਸੀ, ਮੈਂ ਵੀ ਕੰਧਾਂ ਨਾਲ ਹੀ ਲੱਗਦੇ ਜਾਣਾ ਹੈ। ਹਾਏ, ਬਹੁਤ ਸ਼ੁਕਰੀਆ ਜੀ। ਨਹੀਂ, ਇੱਕ ਨਜ਼ਮ ਸੁਣੋ, ਹੋਰ ਸੁਣੋ। ਕੀ ਗੱਲ ਹੈ? ਹਾਂ,
बहुत अच्छा। तू शुक्रिया अदा कर रही सी, बहुत अच्छा। सुना सुना। बिस्मिल्लाह बिस्मिल्लाह। चंदरे अंदर वहना नहीं आया। चंदल ओही जिवें चन्हां दी गल होवा, ਇਹ ਚਨਾਹ ਦੇ ਕੰਢੇ ਤੇ ਜੰਮੀ ਵਜ਼ੀਰਾਬਾਦ ਦੀ ਕੁੜੀ ਹੈ। ਹਾਂ। ਚੰਦਰੇ ਅੰਦਰ ਵਹਿਣਾ ਨਹੀਂ ਆਇਆ, ਮੈਨੂੰ ਆਪਣੇ ਘਰ ਵੀ ਰਹਿਣਾ ਨਹੀਂ ਆਇਆ। ਦਾਈ ਲੱਗਦਾ ਸਾਨੂੰ ਥਾਪੜਨਾ ਹੀ ਭੁੱਲ ਗਈ, ਦਾਈ ਲੱਗਦਾ ਸਾਨੂੰ ਥਾਪੜਨਾ ਹੀ ਭੁੱਲ ਗਈ, ਤਾਈਓ ਅੱਜ ਤਾਈਂ ਖੁੱਲਾ ਸਾਹ ਲੈਣਾ ਨਹੀਂ ਆਇਆ। ਹਾਏ ਵਾਹ ਵਾਹ ਵਾਹ, ਹਾਏ ਹਾਏ ਹਾਏ, ਬਹੁਤ ਅੱਛੇ ਬਈ। ਦਾਈ ਲੱਗਦਾ ਸਾਨੂੰ ਥਾਪੜਨਾ ਹੀ ਭੁੱਲ ਗਈ, ਤਾਈਓ ਅੱਜ ਤਾਈਂ ਖੁੱਲ ਕੇ ਸਾਹ ਲੈਣਾ ਨਹੀਂ ਆਇਆ। ਬਹੁਤ ਅੱਛਾ। ਹੋ ਗਈ ਹਾਜ਼ਰੀ, ਹੋ ਗਈ ਫਿਰ। ਅੱਛਾ ਲਓ ਜੀ ਯਾਰ, ਉਹ ਇਸ ਤਰ੍ਹਾਂ ਕਿਉਂ ਕਰਨੀ ਹੈ, ਤੈਨੂੰ ਆਉਂਦੇ ਨਹੀਂ? ਬਹੁਤ ਅੱਛਾ। बस मेरी हो गई तालियां जी, बहुत ज्यादा। नम्रा हाजिरी कबूल करो। हो गई। थैंक यू थैंक यू थैंक यू थैंक यू थैंक यू। अच्छा मैं क्योंकि एक दो दिन मैं अपना एक घाट मैं दस दिया, प्लीज जरा सुन के कालू साहब सुन के। ये होया कि इत्थों असी कानफ्रेंस नूं मुका के सैशनस नूं आरफ लोहार होरां नूं सुन टुर गए। ਉੱਥੇ ਜੋ ਰਿਹਾ ਮੇਰਾ ਕਿਸੇ ਨਾਲ ਜਿਹੜੇ ਸਾਡੇ ਸੱਦੇ 'ਤੇ ਔਰ ਸ਼ਡਿਊਲ 'ਚ ਜਿਹੜੇ ਸ਼ਾਇਰ ਸਾਡੇ ਮਿੱਤਰ ਜਿਨ੍ਹਾਂ ਨੂੰ ਤਾਂ ਮੈਂ ਵੇਖ ਲਿਆ, ਮੈਨੂੰ ਸਮਝ ਆ ਗਈ, ਪਰ ਮੈਂ ਸਿਰਫ ਕਨਫਰਮ ਕਰਨ ਲਈ ਅਸੀਂ ਉਹਨਾਂ ਨੂੰ ਉਹਨਾਂ ਦੇ ਮੁਕਾਮ 'ਤੇ ਬੁਲਾਵਾਂਗੇ। ਔਰ ਰਹਿ ਵੀ 5-6 ਗਏ ਨੇ, ਲੇਕਿਨ ਇਹ ਕਿ ਮੈਂ ਸਿਰਫ ਫਰਹਾਦ ਇਕਬਾਲ ਨਹੀਂ, ਸੌਰੀ ਉਹ ਤਾਂ ਹੈ ਨੇ, ਅੰਜਮ ਕੁਰੈਸ਼ੀ ਹੈ ਨੇ ਜੀ, नहीं आए। मैं ताजे मैनू पता लग जाए कि भी मैं किस तरतीब नाल चलना। अंबर बुखारी साहब ने पाकपतन तो आना सी, वो आए ने नहीं है, ओके। अच्छा आकब सत्यानवी साहब पहुँच सके ने, चंगों आना सी उन्हें। खैर होवे। देखो कितनी सोहनी गल। अच्छा हुण नोयत इंज दी है कि ਸਾਡੇ ਉਚੇਚੇ ਪ੍ਰਾਹੁਣੇ, ਬਲਕਿ ਆਨਰੇਬਲ ਸਾਡੇ ਗੈਸਟ ਨੇ, ਅਸੀਂ ਮਹਿਮਾਨ ਏਜ਼ਾਜ਼ ਦੇ ਤੌਰ 'ਤੇ ਵੀ ਉਹਨਾਂ ਨੂੰ ਸੱਦਣਾ ਸੀ, ਪਰ ਉਹਨਾਂ ਦੀ ਅੱਗੋਂ ਮੂਵਮੈਂਟ ਦੀ ਕੋਈ ਨੋਇਤ ਹੈ ਜਿਹੜੀ ਉਹਨਾਂ ਨੇ ਸਾਡੇ ਤੱਕ ਉਚੇਚੀ ਅਰਜ਼ੀ ਭੇਜੀ ਹੈ ਕਿ ਮੈਨੂੰ ਬੁਲਾ ਲਓ ਤੇ ਮੇਰੀ ਕੋਈ ਅੱਗੋਂ, ਕਿਉਂਕਿ ਸਾਡੇ ਪ੍ਰਾਹੁਣੇ ਨੇ, ਉਹਨਾਂ ਦਾ ਹੁਕਮ ਜਿਹੜਾ ਨਾ ਉਹ ਮੋੜਿਆ ਨਹੀਂ ਜਾ ਸਕਦਾ। ਸਾਡੀ ਇਸ ਬਲਕਿ ਜਿਹੜੇ ਸਾਡੇ ਜਿੰਨੇ ਪ੍ਰਾਹੁਣੇ ਚੜ੍ਹਦੇ ਲੈਂਦੇ ਪੰਜਾਬ ਤੋਂ, ਚੜ੍ਹਦੇ ਪੰਜਾਬ 'ਚੋਂ ਬਾਹਰੋਂ ਆਏ ਨੇ, ਉਹਨਾਂ ਦੇ ਨੁਮਾਇੰਦੇ ਦੇ ਤੌਰ 'ਤੇ ਵੀ ਇਸ ਕਾਨਫਰੰਸ ਦੇ ਮੋਹਰੀਆਂ ਆਰੀਆਂ ਦੇ ਵਿੱਚ ਵੀ ਉਹਨਾਂ ਦਾ ਮਤਲਬ ਬਰਾਬਰ ਦਾ ਹਿੱਸਾ ਹੈ। ਮੈਂ ਜਨਾਬ ਮਾਣਯੋਗ ਅਸ਼ੋਕ ਭੌਰਾ ਜੀ ਹੋਰਾਂ ਨੂੰ ਕਹਾਂਗਾ, ਉਹ ਸਾਡੇ ਮਹਿਮਾਨ ਉਚੇਚੇ ਪ੍ਰਾਹੁਣੇ ਨੇ, ਉਹਨਾਂ ਨੇ ਕਿਧਰੇ ਜਾਣਾ ਹੈ, ਇਹਨਾਂ ਦਾ ਕਲਾਮ ਅਸੀਂ ਪਹਿਲੇ ਸੁਣਨਾ। ਤੇ ਬਲਕਿ ਇਹ ਵੀ ਤੁਹਾਨੂੰ ਬੜਾ ਦੱਸਿਆ, ਆਉਣ ਵਾਲੇ ਵੇਲੇ 'ਚ ਕੁਝ ਦਿਨਾਂ 'ਚ ਜਾਂ ਜਦੋਂ ਵੀ ਮੈਂ ਤੇ ਇਹਨਾਂ ਨੇ ਰਲ ਕੇ, ਉਧਰੋਂ ਮੇਰੇ ਬੋਲ ਨੇ ਕੁਝ ਤੇ ਫਿਰ ਇਹਨਾਂ ਦੇ ਬੋਲ ਨੇ ਅੱਧੇ ਅੱਧੇ, ਤੇ ਇੱਕ ਸਾਂਝਾ ਗੀਤ ਜਿਹੜਾ ਪੰਜਾਬੀ ਬੋਲੀ ਦੇ ਨਾਂ ਦਾ, ਪੰਜਾਬ ਦੇ ਨਾਂ ਦਾ, ਉਹ ਅਸੀਂ ਲਿਖਿਆ ਹੋਇਆ ਤੇ ਉਹ ਕਦੇ ਸਬਬ ਬਣੇਗਾ ਤੇ ਤੁਹਾਨੂੰ ਸੁਣਾਵਾਂਗੇ, ਉਹਦੇ ਉੱਤੇ ਆਪਣਾ ਨਾਮ ਵੀ ਲਿਖ ਦਿਆਂਗੇ। ਬਿਸਮਿਲ੍ਲਾ। ਅਸ਼ੋਕ ਭੌਰਾ ਜੀ। ਸਾਰਿਆਂ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, अस्सलाम वालेकुम। बेसिकली मेरा शायरी खेतर नहीं है, पर फिर भी मैनू लगता थोड़ा कुछ चंगा लगेगा। जफर साहब बैठे ने साडे, गुलाम साहब नूं असीं बड़े चिर तो फॉलो करते हैं, अफजल जी तो फिर तुहानूं पता ही है कि नवे युग दीयां नवीआं ब्योंतबंदियां, नवे युग दीयां नवीआं ब्योंतबंदियां, नवे युग दे नवे जुगाड़ देखे, वफादार जिन्हां नूं समझदे सी कुत्ते उही उही टप्पदे वाड़ देखे। वाह जी वाह, क्या कहने, क्या कहने, क्या बात, क्या बात। कि नवे युग दीयां नवीआं ब्योंतबंदियां,
ਨਵੇਂ ਯੁੱਗ ਦੇ ਨਵੇਂ ਜੁਗਾੜ ਵੇਖੇ, ਵਫਾਦਾਰ ਜਿਨ੍ਹਾਂ ਨੂੰ ਸਮਝਦੇ ਸੀ ਕੁੱਤੇ ਉਹੀ ਉਹੀ ਟੱਪ ਤੇ ਵਾੜ ਦੇਖੇ, ਹੜ ਪੋਹ ਤੇ ਮਾਘ ਵਿੱਚ ਆਉਣ ਲੱਗ ਪਏ, ਸੁੱਕੇ ਲੰਘਦੇ ਸੌਣ ਤੇ ਹਾੜ ਵੇਖੇ, ਕਈ ਦੂਰੋਂ ਵੀ ਅੱਖਾਂ 'ਚ ਰੜਕਦੇ ਰਹੇ, ਕਈ ਨੇੜਿਓਂ ਚੰਗੇ ਪਹਾੜ ਦੇਖੇ। ਵਾਹ ਜੀ ਵਾਹ, ਵਾਹ ਜੀ ਵਾਹ। ਇੱਕ ਕਿ ਇਹ ਚਾਲ ਸਮੇਂ ਦੀ ਕਹਿੰਦੀ ਏ, ਕੋਈ ਆਪਾਂ ਵੀ ਵਲ ਛਲ ਕਰੀਏ। ਇਹ ਚਾਲ ਸਮੇਂ ਦੀ ਕਹਿੰਦੀ ਏ, ਕੋਈ ਆਪਾਂ ਵੀ ਵਲ ਛਲ ਕਰੀਏ, ਪਰ ਦਿਲ ਆਖਦਾ ਏ ਚੰਦਰਾ ਨਹੀਂ ਬੰਦਿਆਂ ਵਾਲੀ ਗੱਲ ਕਰੀਏ। ਚਾਲ ਸਮੇਂ ਦੀ ਕਹਿੰਦੀ ਏ, ਕੋਈ ਆਪਾਂ ਵੀ ਵਲ ਛਲ ਕਰੀਏ, ਪਰ ਦਿਲ ਆਖਦਾ ਏ ਚੰਦਰਾ ਨਹੀਂ ਬੰਦਿਆਂ ਵਾਲੀ ਗੱਲ ਕਰੀਏ। ਜੇ ਹਾਲੇ ਮਨੁੱਖਤਾ ਜਿਉਂਦੀ ਹੈ, ਕੁਝ ਵਰਕਤਾਂ ਨੇ ਇਮਾਨ ਦੀਆਂ, ਇਹ ਬੇਈਮਾਨ ਤਾਂ ਚਾਹੁੰਦੇ ਨੇ ਹਰ ਪਾਸੇ ਹੀ ਜਲ ਥਲ ਕਰੀਏ। ਹਾਏ ਹਾਏ ਹਾਏ, ਬਹੁਤ ਅੱਛੇ। ਜੇ ਰੋਜ਼ ਹੀ ਮਰਨਾ ਪੈਣਾ ਹੈ ਤੇ ਜਿਉਣੇ ਦਾ ਕੋਈ ਧਰਮ ਨਹੀਂ, ਫਿਰ ਬਿਨ ਮਰਜੋਂ ਹੀ ਮਰਨੇ ਦਾ ਕੋਈ ਆਖਰ ਨੂੰ ਤਾਂ ਹੱਲ ਕਰੀਏ। ਇਹ ਚੁੱਪ ਬੁਰੀ ਕੁਝ ਕਹਿਣੇ ਤੋਂ ਚੁੱਪ ਰਹਿ ਕੇ ਇੱਥੇ ਸਰਨਾ ਨਹੀਂ, ਗੱਲ ਆਖਰ ਕਰਨੀ ਪੈਣੀ ਹੈ ਭਾਵੇਂ ਅੱਜ ਕਰੀਏ। ਛੋਟੀਆਂ ਗੱਲਾਂ ਕਿ ਚੋਰਾਂ ਤੋਂ ਸਾਧੂ ਡਰਦੇ ਨੇ, ਲਾ ਸ਼ਰਮ ਹਿਆ ਦੇ ਪਰਦੇ ਨੇ। ਮੈਂ ਦੇਖ ਲਾ ਲੁਕਾਈ ਨਹੀਂ। ਚੋਰਾਂ ਤੋਂ ਸਾਧੂ ਡਰਦੇ ਨੇ, ਲਾ ਸ਼ਰਮ ਹਿਆ ਦੇ ਪਰਦੇ ਨੇ, ਮੱਥੇ ਤੋਂ ਪੜਿਆ ਨਹੀਂ ਜਾਂਦਾ ਕਿ ਸਾਧ ਚੋਰੀਆਂ ਕਰਦੇ ਨੇ। ਮੁੱਠੀ ਵਿੱਚ ਜਾਨ ਗਰੀਬਾਂ ਦੀ, ਮਾੜੇ ਨੂੰ ਤਕੜਾ ਖਾ ਜੂਗਾ, ਜਿਹਨੇ ਆਪ ਤਲੀ ਤੇ ਧਰ ਲਈ ਉਸ ਨੂੰ ਕੌਣ ਬਚਾ ਲੂਗਾ। ਇੱਕ ਜੋ ਭੰਡਦੇ ਸੀ ਹਰ ਥਾਂ, ਦਾਰੂ ਪੀਣੀ ਮਾੜੀ ਹੈ। ਜੋ ਭੰਡਦੇ ਸੀ ਹਰ ਥਾਂ ਦਾਰੂ ਪੀਣੀ ਮਾੜੀ ਹੈ, ਅੰਦਰ ਵੜ ਕੇ ਕੋਕ 'ਚ ਪੈਗ ਲਗਾਉਂਦੇ ਦੇਖੇ। ਜੋ ਭੰਡਦੇ ਸੀ ਹਰ ਥਾਂ ਦਾਰੂ ਪੀਣੀ ਮਾੜੀ ਹੈ, ਕੋਕ 'ਚ ਪਾ ਕੇ ਅੰਦਰ ਪੈਗ ਲਗਾਉਂਦੇ, ਚੋਰੀ ਪੈਗ ਲਗਾਉਂਦੇ ਦੇਖੇ ਮੈਂ। ਜੋ ਕਹਿੰਦੇ ਸੀ ਔਰਤ ਪੈਰ ਦੀ ਜੁੱਤੀ ਹੁੰਦੀ ਹੈ, ਅੰਦਰ ਵੜ ਕੇ ਪੈਰੀ ਹੱਥ ਲਗਾਉਂਦੇ। ਬਹੁਤ ਅੱਛਾ, ਵਾਹ ਜੀ ਵਾਹ। ਜਿਨ੍ਹਾਂ ਨੇ ਬਾਪੂ ਠੇਡੇ ਮਾਰ ਕੇ ਘਰ ਚੋਂ ਕੱਢ ਦਿੱਤਾ, ਲੋੜ ਪਈ ਤੇ ਗਧੇ ਨੂੰ ਬਾਪ ਬਣਾਉਂਦੇ ਦੇਖੇ। ਬਹੁਤ ਅੱਛੇ, ਬਹੁਤ ਅੱਛੇ। ਇੱਕ ਹੈ ਕਿ ਸੱਚ ਨੱਚਦਾ ਸੂਲੀ ਤੋਂ ਲਾ ਕੇ ਸੰਗ ਵੇਖਿਆ, ਸੁਣੋ ਦੁਨੀਆ ਦਾ ਜਿਹੜਾ ਜਿਹੜਾ ਰੰਗ ਵੇਖਿਆ। ਬਹੁਤ ਅੱਛੇ। ਕਿ ਸੱਚ ਨੱਚਦਾ ਸੂਲੀ ਤੋਂ ਲਾ ਕੇ ਸੰਗ ਵੇਖਿਆ, ਸੁਣੋ ਦੁਨੀਆ ਦਾ ਜਿਹੜਾ ਜਿਹੜਾ ਰੰਗ ਵੇਖਿਆ। ਕਿ ਗੋਤੇ ਇਸ਼ਕ 'ਚ ਖਾਂਦੀ ਵੇਖੀ ਸਾਧਾਂ ਦੀ ਫਕੀਰੀ, ਗੋਤੇ ਇਸ਼ਕ 'ਚ ਖਾਂਦੀ ਵੇਖੀ ਸਾਧਾਂ ਦੀ ਫਕੀਰੀ, ਚੁੱਕੀ ਫਿਰੇ ਅਸਮਾਨ ਕਿੱਦਾਂ ਸਿਰ ਤੇ ਟਟੀਰੀ। ਟਟੀਰੀ, ਆਹਾ, ਚੁੱਕੀ ਫਿਰੇ ਅਸਮਾਨ ਕਿੱਦਾਂ ਸਿਰ ਤੇ ਟਟੀਰੀ, ਬੱਟਾ ਜਾਰੀਆਂ ਨੂੰ ਲਾਇਆ ਪੱਗਾਂ ਯਾਰਾਂ ਨੇ ਵਟਾ ਕੇ। ਹਾਏ, ਬੱਟਾ ਜਾਰੀਆਂ ਨੂੰ ਲਾਇਆ ਪੱਗਾਂ ਯਾਰਾਂ ਨੇ ਵਟਾ ਕੇ, ਪੱਗਾਂ ਯਾਰਾਂ ਨੇ ਵਟਾ ਕੇ, ਬੇੜੀ ਅੱਧ ਵਿੱਚ ਡੋਬੀ ਸੌ ਉਮਰਾਂ ਦੀ ਖਾ ਕੇ। ਹਾਏ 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 ਹਾਏ, ਬਹੁਤ ਅੱਛੇ, ਬਹੁਤ ਅੱਛੇ। ਜਿਹੜਾ ਰਾਤੀ ਸੀ ਅਮੀਰ, ਸੁਬਹ ਨੰਗ ਵੇਖਿਆ। ਹਾਏ, ਸੁਣੋ ਦੁਨੀਆ ਦਾ ਜਿਹੜਾ ਜਿਹੜਾ ਰੰਗ ਵੇਖਿਆ। ਵਾਹ, ਵਾਹ ਜੀ। ਕਈ ਧੀਆਂ ਤਾਂ ਧਿਆਣੀਆਂ ਸੀ ਪੈ ਗਈਆਂ ਕੁਰਾਹੇ, ਲਾਂਬੂ ਇੱਜ਼ਤਾਂ ਨੂੰ ਲਾਇਆ ਪੱਗਾਂ ਰੋਲੀਆਂ ਚੁਰਾਹੇ। ਅਸੀਂ ਠੇਡੇ ਖਾਂਦੇ ਵੇਖੇ ਇੱਥੇ ਸਿਰਾਂ ਵਾਲੇ ਤਾਜ, ਬੰਦੇ ਸੀਗੇ ਕਈ ਸਿਆਣੇ ਲੈ ਗਏ ਕੈਸ਼ ਵਿੱਚ ਦਾਜ। ਘਰਾਂ ਖੁੱਲਿਆਂ ਦਾ ਬੂਹਾ ਅਸੀਂ ਤੰਗ ਵੇਖਿਆ। ਲੋਕੀ ਬੁਰਾ ਭਲਾ ਤੈਨੂੰ ਵੀ ਤਾਂ ਆਖਦੇ ਅਸ਼ੋਕ, ਕਿਤੇ ਬੈਠ ਕੇ ਵਿਚਾਰੀ ਕਿਹਨੂੰ ਛੱਡਦੇ ਨੇ ਲੋਕ। ਲੋਕੀ ਬੁਰਾ ਭਲਾ ਤੈਨੂੰ ਵੀ ਤਾਂ ਆਖਦੇ ਅਸ਼ੋਕ, ਕਿਤੇ ਬੈਠ ਕੇ ਵਿਚਾਰੀ ਕਿਹਨੂੰ ਛੱਡਦੇ ਨੇ ਲੋਕ। ਸੁਣੀ ਉੱਚਿਆਂ ਚਵਾਰਿਆਂ ਨੇ ਉੱਚਿਆਂ ਦੀ ਗੱਲ, ਸਦਾ ਤਕੜੇ ਹੀ ਲਾਉਂਦੇ ਆਏ ਮਾੜਿਆਂ ਦੀ ਖੱਲ।
ਪਰ ਸੋਨੇ ਨੂੰ ਨਹੀਂ ਲੱਗਦਾ ਮੈਂ ਯੰਗ ਵੇਖਿਆ। ਆਖਰੀ ਕਿ ਇੱਕ ਸਾਡੇ ਕਰੈਕਟਰ ਹੁੰਦੇ ਸੀ, ਹੁਣ ਤਾਂ ਮੈਨੂੰ ਪਤਾ ਨਹੀਂ ਪਈ ਹੈ ਜਾਂ ਨਹੀਂ। ਅਸੀਂ ਥੋੜਾ ਭੂਸ਼ਣ ਧਿਆਨਪੁਰੀ ਨਾਲ ਥੋੜਾ ਸਮਾਂ ਵੇਚਣ ਦਾ ਮੌਕਾ ਮਿਲਿਆ। ਜਫਰ ਸਾਹਿਬ ਸਾਡੇ ਬਹੁਤ ਵੱਡੇ ਸ਼ਾਇਰ ਨੇ, ਪੰਜਾਬੀ ਸ਼ਾਇਰ ਜੱਗ 'ਚ ਚੜ੍ਹਦੇ ਪੰਜਾਬ 'ਚ ਬਹੁਤ ਵੱਡਾ ਨਾਂ ਆ, ਕਈ ਇਹਨਾਂ ਨੇ ਅਵਾਰਡ ਹਾਸਿਲ ਕੀਤੇ ਨੇ। ਕਿ ਛੜਾ ਕਿੰਨੇ ਕੁ ਲੋਕਾਂ ਨੂੰ ਪਤਾ ਕਿ ਛੜਾ ਕਿਹਨੂੰ ਕਹਿੰਦੇ? ਜਦੋਂ ਵਿਆਹ ਨਹੀਂ ਹੁੰਦਾ ਛੜਾ, ਜਿਹਦੀ ਐਕਸਪੈਕਟੇਸ਼ਨ ਖਤਮ ਹੋ ਜਾਂਦੀ ਹੈ, ਇਹਦਾ ਹੁਣ ਵਿਆਹ ਨਹੀਂ ਹੁੰਦਾ, ਉਹਨੂੰ ਛੜਾ ਕਹਿੰਦੇ ਆ। ਕਾਫੀ ਬੈਠੇ ਆ ਤੁਸੀਂ ਉਹ ਛੜੇ ਨੂੰ ਵੀ ਕਾਫੀ ਬੈਠੇ ਆ। ਅੱਛਾ ਤੁਸੀਂ, ਅੱਛਾ ਇਹ ਵੀ ਹੈ, ਉਧਰ ਛੜੇ ਨੂੰ ਇਹਨਾਂ ਨੇ ਛੜਾ ਕਰ ਦਿੱਤਾ ਹੈ। ਇਹਦੇ ਉੱਤੇ ਵੀ ਅਸੀਂ ਸੜ ਜਾਂਦੇ ਹਾਂ, ਬਲਕਿ ਅਸੀਂ ਸੜੇ ਹੁੰਦੇ ਹਾਂ। ਅੱਛਾ, ਛੜਾ ਹੀ ਹੁੰਦਾ ਹੈ। ਆਧੁਨਿਕ ਵਰਤਮਾਨ ਪ੍ਰਸੰਗ 'ਚ ਸ਼ਾਇਦ ਤੁਹਾਨੂੰ ਚੰਗਾ ਲੱਗੇਗਾ ਕਿ ਛੜੇ ਦੇ ਕੰਨ ਵਿੱਚ ਕਹਿਣ ਲੱਗਾ। ਅੱਛਾ, ਕਿ ਛੜੇ ਦੇ ਕੰਨ ਵਿੱਚ ਕਹਿਣ ਲੱਗਾ, ਆਪਾਂ ਚੰਗਾ ਹੀ ਵਕਤ ਲਗਾ ਲਿਆ ਏ। ਅੱਛਾ, ਵਾਹ ਜੀ ਵਾਹ। ਇਹ ਤਾੜੀਆਂ ਵਿਆਹਾਂ ਵਾਲੇ ਮਾਰ ਰਹੇ ਬਹੁਤ ਅੱਛੇ। ਕਿ ਛੜੇ ਦੇ ਕੰਨ ਵਿੱਚ ਕਹਿਣ ਲੱਗਾ, ਆਪਾਂ ਚੰਗਾ ਹੀ ਵਕਤ ਲਗਾ ਲਿਆ ਏ। ਵਿਆਹਾਂ ਬਰਿਆਂ ਨਾਲ ਰੋਜ਼ ਕਪੱਤ ਹੁੰਦੀ, ਗੋਲਾ ਬੇਗੀ ਨੇ ਰੋਜ਼ ਹੀ ਟਾ ਲਿਆ ਏ। ਬਹੁਤ ਅੱਛਾ, ਬਹੁਤ ਅੱਛਾ, ਬਹੁਤ ਅੱਛਾ। ਆਪਾਂ ਫੂਕ ਨਹੀਂ ਚੁੱਲ੍ਹੇ ਵਿੱਚ ਕਦੇ ਮਾਰੀ, ਆਪਾਂ ਫੂਕ ਨਹੀਂ ਚੁੱਲ੍ਹੇ ਵਿੱਚ ਕਦੇ ਮਾਰੀ, ਫੁਲਕਾ ਰੱਜ ਕੇ ਡੇਰੇ ਤੋਂ ਖਾਈਦਾ ਏ। ਸਾਰੇ ਯਹਾਂ ਸੇ ਅੱਛਾ ਵੇਖਣੇ ਨੂੰ ਮੰਜਾ ਚਾੜ ਚਵਾਰੇ ਤੇ ਡਾਈਦਾ ਏ। ਬਹੁਤ ਅੱਛਾ। ਹੋਵੇ ਮੰਤਰੀ ਅਫਸਰ ਕੋਈ ਪੁਲਿਸ ਵਾਲਾ, ਹੋਵੇ ਮੰਤਰੀ ਅਫਸਰ ਕੋਈ ਪੁਲਿਸ ਵਾਲਾ, ਬਹਿ ਕੇ ਦਫ਼ਤਰ ਹੀ ਮੁੱਛਾਂ ਵੱਟਦੇ ਨੇ, ਕਿਤੇ ਆਥਣੇ ਆ ਕੇ ਘਰੇ ਵੇਖੀ ਸਾਰੇ ਬੀਵੀ ਦੀਆਂ ਤਲੀਆਂ ਚੱਟਦੇ ਨੇ। ਬਹੁਤ ਅੱਛੇ, ਬਹੁਤ ਅੱਛੇ। ਆਲਮ ਕਰੇ ਕਮਾਈਆਂ ਬਾਹਰ ਮਰੇ ਟੁੱਟ ਕੇ। ਆਲਮ ਕਰੇ ਕਮਾਈਆਂ ਬਾਹਰ ਮਰੇ ਟੁੱਟ ਕੇ, ਮੌਜਾਂ ਘਰੇ ਜਗੀਰੋਂ ਲੁੱਟਦੀ ਆ। ਇਹ ਚੋਪੜੀਆਂ ਤੇ ਪਰੌਠੇ ਫੂਕਣੇ ਆ, ਲੱਤਾਂ ਰੋਜ਼ ਮਹੰਤ ਦੀਆਂ ਕੁੱਟਦੀ ਆ। ਆਖਰੀ ਸਤਰਾਮ ਕਹਿ ਕੇ ਤੁਹਾਡੇ ਤੋਂ ਖਿਮਾ ਚਾਹਾਂਗਾ, ਕਿਸੇ ਵੱਧ ਘੱਟ ਸ਼ਬਦ ਲਈ ਮਾਫੀ। ਕਿ ਸ਼ੇਰਾਂ ਦੀਆਂ ਬੈਠਕਾਂ 'ਚ ਗਿੱਦੜਾਂ ਨੇ ਵਾਸ ਕੀਤਾ, ਸ਼ੇਰਾਂ ਦੀਆਂ ਬੈਠਕਾਂ 'ਚ ਗਿੱਦੜਾਂ ਨੇ ਵਾਸ ਕੀਤਾ, ਪੁੱਛ ਪ੍ਰਤੀਤ ਹੁਣ ਬਾਂਦਰਾਂ ਦੀ ਲੱਗ ਪਈ। ਸ਼ੇਰਾਂ ਦੀਆਂ ਬੈਠਕਾਂ 'ਚ ਗਿੱਦੜਾਂ ਨੇ ਵਾਸ ਕੀਤਾ, ਪੁੱਛ ਪ੍ਰਤੀਤ ਹੁਣ ਬਾਂਦਰਾਂ ਦੀ ਲੱਗ ਪਈ। ਕੌਣ ਇਹ ਬੁਝਾਊ ਛੇਤੀ ਬੋੜੀ ਵੇ ਤਬੀਬਾ, ਜਿਹੜੀ ਦੁਨੀਆ 'ਚ ਮਚੀ ਚੌਹਾਂ ਪਾਸਿਆਂ ਤੋਂ ਅੱਗ ਪਈ। ਵਾਹ। ਹਾਕਮ ਹਕੂਮਤਾਂ ਦੇ ਨਸ਼ੇ ਵਿੱਚ ਗੁੱਟ ਹੋਏ, ਗੰਗਾ ਹੁਣ ਸੱਚੀ ਹੈ ਪਿਹੋਏ ਵੱਲ ਵਗ ਪਈ। ਬਾਪ ਦੀ ਲਾ ਪੱਗ ਪੁੱਤ ਪੈਰਾਂ ਹੇਠ ਰੋਲਦੇ ਨੇ, ਭੈਣ ਬੇਪੱਤ ਹੁਣ ਵੀਰਾਂ ਕੋਲੋਂ ਲੱਗ ਪਈ। ਇੱਕ ਨਾ ਲਾਸਟ, ਇੱਕ ਮੁਰਗੇ ਨੂੰ ਕਹਿੰਦੀ ਪਈ, ਤੂੰ ਬਾਂਗ ਕਿਉਂ ਦਿੰਦਾ? ਕਹਿੰਦਾ ਮੇਰੀ ਰੱਬ ਨੇ ਡਿਊਟੀ ਲਾਈ ਆ ਪੇ ਬੰਦੇ ਸੁੱਤੇ ਪਏ ਉਠਾਉਣੇ ਆ। ਕਿ ਮੁਰਗੀ ਪੁੱਛੇ ਮੁਰਗੇ ਨੂੰ, ਕਿਉਂ ਦੇਣਾ ਇਹ ਵਾਂਗ? ਤੂੰ ਸੁਬਾਹ ਜਗਾਉਣਾ ਜਿਨ੍ਹਾਂ ਨੂੰ ਤੈਨੂੰ ਆਥਣੇ ਦਿੰਦੇ ਛਾਂਗ। ਬਹੁਤ ਅੱਛਾ। ਕਿ ਮੁਰਗੀ ਪੁੱਛੇ ਮੁਰਗੇ ਨੂੰ, ਤੂੰ ਕਿਉਂ ਦੇਣਾ ਇਹ ਵਾਂਗ? ਤੂੰ ਸੁਬਾਹ ਜਗਾਉਣਾ ਜਿਨ੍ਹਾਂ ਨੂੰ ਤੈਨੂੰ ਆਥਣੇ ਦਿੰਦੇ ਛਾਂਗ। ਉਹ ਕਹਿੰਦਾ ਕੀ ਕਰੀਏ? ਇਹ ਫਿਰ ਬਾਬੇ ਤੁਰੇ ਆਉਂਦੇ ਫਕੀਰ ਲੋਕ, ਇਹਨਾਂ ਨੂੰ ਪੁੱਛ ਲੈਂਦੇ ਆ। ਉਹ ਕਹਿੰਦਾ ਇਹ ਸਤਸੰਗ ਕਰਕੇ ਆਏ ਬਾਬੇ ਜਾ ਪਤੀਲਾ ਚਾੜਨਗੇ। ਸਤਸੰਗ ਕਰਕੇ ਆਏ ਬਾਬੇ ਜਾ ਪਤੀਲਾ ਚਾੜਨਗੇ, ਬਲੈਕ ਲੇਬਲ ਦੀ ਪੀ ਕੇ ਬੋਤਲ ਤੈਨੂੰ ਪਹਿਲਾਂ ਪਾੜਨਗੇ। ਵਾਹ ਜੀ ਵਾਹ, ਵਾਹ ਜੀ ਵਾਹ। ਕਿ ਭਰੀਆਂ ਅੱਖਾਂ ਕਲਗੀ ਕੱਸੀ, ਚੁੰਝ ਸਾਣ ਤੇ ਲਾਈ। ਭਰੀਆਂ ਅੱਖਾਂ ਕਲਗੀ ਕੱਸੀ, ਚੁੰਝ ਸਾਣ ਤੇ ਲਾਈ, ਪਹੁੰਚੇ ਦੇ ਵਿੱਚ ਖੰਭ ਫਸਾ ਕੇ ਮੁਰਗੀ ਗਲ ਨਾਲ ਲਾਈ। ਬਹੁਤ ਅੱਛਾ, ਬਹੁਤ ਅੱਛਾ। ਉਹ ਕਹਿੰਦਾ ਫਿਰ ਮੈਂ ਕੀ ਕਰਾਂ, ਆਪਾਂ ਕਿਤੇ ਲਾਹੌਰ ਜਾ ਕੇ ਧਰਨਾ ਦਈਏ।
ਉਹ ਕਹਿੰਦੀ ਤੈਨੂੰ ਦੇਖ ਕੇ ਤਾਂ ਬੰਦਿਆਂ ਦੇ ਮੂੰਹ 'ਚ ਪਾਣੀ ਆ ਜਾਂਦਾ, ਤੈਨੂੰ ਲਾਹੌਰ ਜਾਣ ਕੌਣ ਦਊਗਾ। ਕਿ ਲੜ ਮੇਰੀ ਗੱਲ ਮੇਰੀ ਤੂੰ ਲੜ ਬੰਨ ਮਾਈਆ, ਏਦਾਂ ਹੀ ਪਊਗਾ ਮਰਨਾ। ਗੱਲ ਮੇਰੀ ਤੂੰ ਲੜ ਬੰਨ ਮਾਈਆ, ਏਦਾਂ ਹੀ ਪਊਗਾ ਮਰਨਾ। ਲਾਹੌਰ ਤੱਕ ਕਿਸੇ ਜਾਣ ਨਹੀਂ ਦੇਣਾ, ਤੇਥੋਂ ਨਹੀਂ ਲੱਗਣਾ ਧਰਨਾ, ਤੇਥੋਂ ਨਹੀਂ ਲੱਗਣਾ। ਬਹੁਤ ਮਿਹਰਬਾਨੀ, ਬਹੁਤ ਅੱਛਾ, ਬਹੁਤ ਮਿਹਰਬਾਨੀ। ਲਓ ਜੀ, ਹੁਣ ਇੱਕ ਨਜ਼ਮ ਬਿਸਮਿल्ला। ਪੰਜਾਬ ਦੇ ਬੈਠ ਜਾਓ ਯਾਰ ਸਾਰੇ, ਪਲੀਜ਼ ਪਲੀਜ਼ ਬੈਠੋ। ਹਾਈ ਐਸ ਕੇ ਸਾਹੀਵਾਲ ਦੀ ਹੋਣੀ ਹੈ ਜਾਂ ਸਰਗੋਧੇ ਦੀ। SAK 531 ਗੱਡੀ ਹੈ ਜੀ, ਉਹ ਗੱਡੀ ਫਸੀ ਹੈ। ਜਿਹਦੀ ਵੀ ਹੈ ਉਹ ਇੱਥੇ ਬੈਠਾ ਰਹੇ, ਹੋਣ ਦਿਓ, ਤੰਗ ਹੋਣ ਤੇ ਉਹਨਾਂ ਨੂੰ। ਹਾਂ ਨਾ ਉਹ ਨਹੀਂ ਕਹਿਣਾ, ਮੈਨੂੰ ਪਤਾ ਲੱਗ ਗਿਆ। ਹਾਂ ਉਹ ਮੈਂ ਕਿ ਅੱਛਾ, ਇੱਕ ਨਜ਼ਮ ਸਾਡੇ ਮਿੱਤਰ ਨੇ ਪਰਸੋਂ ਜਾਂ ਕੱਲ੍ਹ ਇੱਥੇ ਸੁਣਾਈ ਤੇ ਸਾਰਿਆਂ ਨੇ ਮੰਗਵਾ ਲਈ ਕਿ ਵੀ ਸਾਨੂੰ ਸੰਭਾਲ ਦਿਓ। ਪੰਜਾਬ ਦਾ ਦੁਖਾਂਤ ਜੋ ਸਾਡੇ ਨਾਲ ਬੀਤ ਵਰਤ ਗਈ, ਉਹਦੀ ਕਹਾਣੀ ਸੁਣਨਾ। ਸਾਡੇ ਪੰਜਾਬੀ ਪ੍ਰਚਾਰ ਦੇ ਅਹੁਦੇਦਾਰ ਨੇ, ਬਹੁਤ ਵਧੀਆ ਡਿਜ਼ਾਈਨਰ ਨੇ, ਲੇਖਕ ਨੇ, ਸੂਝਵਾਨ ਨੇ, ਸ਼ਾਇਰ ਨੇ, ਮਾਣਯੋਗ ਫਰਹਾਦ ਇਕਬਾਲ ਜੀ, ਉਹਨਾਂ ਨੂੰ ਕਵਾਂਗੇ ਇਸਲਾਮਾਬਾਦੋਂ ਪਿੰਡੀ ਤੋਂ। ਵੈਸੇ ਤਾਂ ਮੇਰਾ ਖਿਆਲ ਇਹਨਾਂ ਦਾ ਗੁਜਰਾਤ ਹੀ ਹੈ ਵਤਨ, ਹੈ ਨਾ, ਗੁਜਰਾਂਵਾਲਾ। ਅਤੇ ਗੁਜਰਾਂਵਾਲੇ ਦੀ ਇੱਕ ਹੋਰ ਅਲਬੇਲੀ ਸ਼ਾਇਰਾ ਵੀ ਸਾਡੇ ਕੋਲ ਹੈ ਨੇ, ਇਹਨਾਂ ਤੋਂ ਬਾਅਦ ਫਿਰ ਉਹਨਾਂ ਨੂੰ ਵੀ ਸੁਣਨਾ। ਅਤੇ ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਆਪਣੀਆਂ ਦੋ ਨਜ਼ਮਾਂ, ਇੱਕ ਨਿੱਕੀ ਨਜ਼ਮ ਸੁਣਾਉਣਗੇ, ਦੋ ਨਜ਼ਮਾਂ ਜੀ, ਹੈ ਨਾ ਭਾਜੀ ਜੀ? ਹਾਂ, ਮੈਂ ਕਿਹਾ ਇਸ ਤੋਂ ਬਾਅਦ ਫਿਰ ਮੈਂ ਵੀ ਸੁਣਾਉਣੀ ਹੈ ਜੇ। ਅਕਰਮ ਰਿਹਾਨ ਬੈਠੇ ਨੇ, ਸਾਬਰ ਅਲੀ ਸਾਬਰ ਦੀ ਸ਼ਾਇਰੀ ਸੁਣਨੀ ਹੈ, ਔਰ ਫਿਰ ਬਾਬਾ ਜੀ ਨਾਇਲਾ ਭੱਟ ਜੀ ਦੀ ਸ਼ਾਇਰੀ ਸੁਣਨੀ ਹੈ, ਬਾਬਾ ਜੀ ਗੁਲਾਮ ਹੁਸੈਨ ਕਾਦਰੀ, ਅਫਜ਼ਲ ਸਾਇਰ ਸਾਹਿਬ ਮੇਰੇ ਕੋਲ ਬਹੁਤ 2 ਵਾਰੀ ਸੁਣ ਲੈਣਾ, ਅਤੇ ਫਿਰ ਸਾਡੇ ਮਾਣਯੋਗ ਸਾਹਿਬ ਸਦਾਰਤ। ਇੰਨੇ ਲੋਕ ਨੇ, ਇਸ ਲਈ ਟਿਕ ਕੇ ਬਹਿ ਜਾਓ। ਕੋਈ ਬਹੁਤਾ ਤੁਹਾਡਾ ਸਮਾਂ ਮਤਲਬ ਨਹੀਂ ਲੱਗਣਾ ਸਾਡਾ ਇੱਥੇ ਮੁਸ਼ਾਇਰੇ ਦਾ, ਕਿਉਂਕਿ ਸਾਡੇ ਪ੍ਰਾਹੁਣਿਆਂ ਨੇ ਜਾ ਕੇ ਆਪਣਾ ਇੱਕ ਤੇ ਖਾਣੇ ਦਾ ਵੀ ਉਹ ਸਾਰਾ ਇੰਤਜ਼ਾਮ ਜਿਹੜੇ ਨੇ ਉਹ ਅੱਗੇ ਸਾਹਮਣੇ। ਬਿਸਮਿल्ला, ਬੈਠੋ ਜੀ ਸਾਰੇ, ਔਰ ਧਿਆਨ ਨਾਲ ਸੁਣੋ। ਤੁਹਾਨੂੰ ਅੱਗੋਂ ਹੁਣ ਚੱਸ ਵਾਲੇ ਮਾਮਲੇ ਸ਼ੁਰੂ ਹੋ ਗਏ। ਬਿਸਮਿल्ला ਸੁਣ ਕੇ। ਉਹ ਭਾਈਆ, ਉਹ ਕਿਹੜੇ ਸਿਨੇਮੇ 'ਚ ਆ ਗਿਆ ਤੇ ਸੀਟੀਆਂ ਲੈ ਕੇ, ਔਰ ਕਿਹੜੇ ਟਾਈਮ 'ਤੇ ਵਜਾਈ ਜਾਣ ਡਿਆ ਤੂੰ? ਬਹੁਤ ਅੱਛਾ, ਇੰਨਾ ਵੱਡਾ ਤਾਈ ਤੋਂ ਲੈ ਜੀ। ਅਸਲਾਮ ਵਾਲੇਕੁਮ, ਸਤਿ ਸ੍ਰੀ ਅਕਾਲ। ਸਾਰੇ ਪ੍ਰਾਹੁਣਿਆਂ ਦਾ ਬਹੁਤ ਇੱਕ ਵਾਰੀ ਫਿਰ ਸਵਾਗਤ ਕਰਨੇ ਆ, ਕਿਉਂਕਿ ਇਹ ਹੁਣ ਆਖਰੀ ਸੈਸ਼ਨ ਹੈ ਅਤੇ ਇਹਦੇ 'ਚ ਇੱਕ ਵਾਰੀ ਫਿਰ ਤੁਹਾਡੇ ਨਾਲ ਆਮਣਾ ਸਾਹਮਣਾ ਹੋਇਆ। ਅਤੇ ਜ਼ਫਰ ਸਾਹਿਬ ਤੁਹਾਡੀ ਔਰ ਬਾਬਾ ਜੀ ਤੁਹਾਡੀ ਇਜਾਜ਼ਤ ਨਾਲ ਮੇਰੀ ਨਜ਼ਮ ਜਿਹੜੀ ਹੈ ਉਹ ਜਿਹੜੇ ਮਿੱਤਰਾਂ ਨੇ ਸੁਣੀ ਹੈ, ਜਿਨ੍ਹਾਂ ਨੇ ਨਹੀਂ ਸੁਣੀ, ਮੈਂ ਥੋੜ੍ਹਾ ਇਹਦਾ ਬੈਕਗਰਾਊਂਡ ਮੈਂ ਇੱਕ ਲਾਈਨ 'ਚ ਦੱਸ ਦੇਣਾ ਕਿ ਜਿਹੜੀ ਅੱਜ ਕੱਲ੍ਹ ਸਾਡੇ ਪੰਜਾਬ ਵਿੱਚ ਸਮੋਗ ਦਾ ਬਹੁਤ ਜ਼ਿਆਦਾ ਹੋ ਗਿਆ। ਸਮੋਗ ਕਿਉਂਕਿ ਇੱਕ ਐਨਵਾਇਰਨਮੈਂਟ ਦਾ ਮਸਲਾ ਹੈ, ਇਸ ਵਾਸਤੇ ਅੱਜ ਦੀ ਜਿਹੜੀ ਮੰਗ ਹੈ, ਅੱਜ ਦੀ ਜਿਹੜੀ ਲੋੜ ਹੈ, ਇਹਦੇ ਉੱਤੇ ਵੀ ਨਜ਼ਮ। ਮੇਰੇ ਦੇਸ਼ ਦੇ ਉੱਤੇ ਮਾਲਕਾ ਅੱਜ ਉਤਰੇ ਕਹਿ ਅਜ਼ਾਬ, ਮੇਰੇ ਦੇਸ਼ ਦੇ ਉੱਤੇ ਮਾਲਕਾ ਅੱਜ ਉਤਰੇ ਕਹਿ ਅਜ਼ਾਬ, ਮੇਰਾ ਹੱਸਦਾ ਵਸਦਾ ਖੇਡਦਾ ਉਹ ਕਿੱਥੇ ਗਿਆ ਪੰਜਾਬ। ਅੱਜ ਸਤਲੁਜ ਦਾ ਸੰਗ ਸੁੱਕਿਆ ਤੇ ਰਾਵੀ ਹੋ ਗਈ ਰੇਤ, ਅੱਜ ਸਤਲੁਜ ਦਾ ਸੰਗ ਸੁੱਕਿਆ ਤੇ ਰਾਵੀ ਹੋ ਗਈ ਰੇਤ, ਸਾਡੇ ਖੂਹ ਦਰਿਆਏ ਮਰ ਗਏ ਤੇ ਭੁੱਖ ਉਗਾਵਣ ਖੇਤ। ਅਸਾਂ ਆਉਣ ਵਾਲੀਆਂ ਪੀੜ੍ਹੀਆਂ ਦਾ ਰਤਾ ਨਾ ਕੀਤਾ ਹੇਤ, ਸਾਨੂੰ ਮਾਫ ਕਰੀਓ ਮਾਲਕਾ, ਅਸਾਂ ਭੰਨੇ ਤੇਰੇ ਭੇਤ। ਬਹੁਤ ਸ਼ੁਕਰੀਆ ਜੀ। ਅੱਜ ਸਿੰਧ ਦੀ ਅੱਥਰ ਸੁੱਕ ਗਈ, ਅੱਜ ਸਿੰਧ ਦੀ ਅੱਥਰ ਸੁੱਕ ਗਈ ਤੇ ਸਕਤੇ ਵਿੱਚ ਪੰਜਾਬ, ਮੇਰਾ ਹੱਸਦਾ ਵਸਦਾ ਖੇਡਦਾ ਉਹ ਕਿੱਥੇ ਗਿਆ ਪੰਜਾਬ। ਸਾਬਰ ਜੀ ਇੱਕ ਕਾਬਲੇ ਗੌਰ ਇਸਤਾਰਾ ਹੈ। ਅਸਾਂ ਲਾਏ ਰੁੱਖ ਖਜੂਰ ਦੇ ਤੇ ਵੱਡੇ ਜੰਡ ਸ਼ਰੀ,
ਅਸਾਂ ਲਾਏ ਰੁੱਖ ਖਜੂਰ ਦੇ ਤੇ ਵੱਡੇ ਜੰਡ ਸ਼ਰੀ ਅੱਜ ਵਸੇ ਗੜਾ ਵਿਸਾਖ ਵਿੱਚ ਸਾਨੂੰ ਲੁੱਟਦਾ ਚਿੱਟੇ ਦੀ। ਵਾਹ, ਬਹੁਤ ਸ਼ੁਕਰੀਆ ਜੀ। ਅੱਜ ਅੰਬਰੋਂ ਸੋਕਾ ਵਸਦਾ, ਅੱਜ ਅੰਬਰੋਂ ਸੋਕਾ ਵਸਦਾ, ਅਸੀਂ ਜਦ ਵੀ ਮੰਗੀਏ ਮੀਂਹ ਅਸਾਂ ਭਲਕ ਬੰਜਾਈ ਆਪਣੀ ਅੱਜ ਰੱਖ ਕੇ ਵਿੰਗੀ ਨੀ। ਅਸੀਂ ਦੁਨੀਆ ਕੋਲੋਂ ਪੁੱਛਦੇ ਓਏ ਕੋਈ ਤੇ ਦਿਓ ਜਵਾਬ, ਮੇਰਾ ਹੱਸਦਾ ਵਸਦਾ ਖੇਡਦਾ ਉਹ ਕਿੱਥੇ ਗਿਆ ਪੰਜਾਬ। ਅਸਾਂ ਸਰੀਆ ਸੀਮਟ ਬੀਜ ਕੇ ਕੀਤੀ ਬੰਜਰ ਧਰਤੀ, ਅਸਾਂ ਸਰੀਆ ਸੀਮਟ ਬੀਜ ਕੇ ਕੀਤੀ ਬੰਜਰ ਧਰਤੀ ਮਾਂ। ਅਸਾਂ ਰੁੱਖਾਂ ਦਾ ਮੁੱਲ ਵੱਟ ਕੇ ਕੀਤੇ ਬੇਘਰ ਚਿੜੀਆਂ ਕਾਂ। ਅਸਾਂ ਅੱਜ ਨੀਵੇਂ ਦਿਸਦੇ ਝੌਂਪੜੇ ਰੁੱਖਾਂ ਬਾਝ ਗਰਾਂ, ਅਸਾਂ ਆਪਣੇ ਨਾਲ ਉਹ ਕੀਤੀਆਂ ਕਿ ਰਹਿ ਰੱਬ ਦਾ ਨਾਂ। ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਅੱਜ ਮੋਤੀਆ ਅੱਖੀਂ ਉਤਰਿਆ ਤੇ ਕਾਲੇ ਹੋਏ ਗੁਲਾਬ, ਮੇਰਾ ਹੱਸਦਾ ਵਸਦਾ ਖੇਡਦਾ ਉਹ ਕਿੱਥੇ ਗਿਆ ਪੰਜਾਬ। ਹਰ ਪਾਸੇ ਧੂੜਾਂ ਧੁੰਮੀਆਂ ਸਾਡੇ ਧੁੰਦਲੇ ਹੋ ਗਏ ਸ਼ਹਿਰ, ਹਰ ਪਾਸੇ ਧੂੜਾਂ ਧੁੰਮੀਆਂ ਸਾਡੇ ਧੁੰਦਲੇ ਹੋ ਗਏ ਸ਼ਹਿਰ। ਇਸ ਧੂਆਂ ਧਾਰ ਸਮੋਗ ਦਾ ਅਸੀਂ ਆਪ ਵੰਗਾਰਿਆ ਕਹਿਰ। ਸਾਡੇ ਜੰਮਦੇ ਬਾਲ ਮਲੂਕੜੇ ਪੈ ਸਾਹ ਸਾਹ ਫੱਕਣ ਜ਼ਹਿਰ, ਸਾਨੂੰ ਅੰਦਰੋਂ ਵੱਡ ਵੱਡ ਖਾਮ ਦੀ ਕੋਈ ਚਿੰਤਾ ਅੱਠੇ ਪੈਰ। ਸਾਡਾ ਖਾਤਾ ਖੱਬੇ ਹੱਥ ਵਿੱਚ, ਸਾਡਾ ਖਾਤਾ ਖੱਬੇ ਹੱਥ ਵਿੱਚ ਪੈ ਭੋਗੀਏ ਯੋਮ ਹਿਸਾਬ, ਮੇਰਾ ਹੱਸਦਾ ਵਸਦਾ ਖੇਡਦਾ ਅੱਜ ਕਿੱਥੇ ਗਿਆ ਪੰਜਾਬ। ਤੇ ਆਖਰੀ ਬੰਦੇ ਜੀ, ਅਸਾਂ ਛਤਰੀ ਕੀਤੀ ਛਾਨਣੀ, ਓਜ਼ੋਨ ਵੱਲ ਮੇਰਾ ਇਸ਼ਾਰਾ ਸੀ। ਅਸਾਂ ਛਤਰੀ ਕੀਤੀ ਛਾਨਣੀ ਤੇ ਛੱਪਰ ਬੈਠੇ ਪਹਾੜ, ਸਾਨੂੰ ਚੇਤਰ ਦਾ ਚਿੱਤ ਭੁੱਲਿਆ ਸਾਡਾ 12 ਮਹੀਨੇ ਹਾੜ। ਤੇ ਸਾਡੀ ਭੋਏ ਪੱਥਰ ਬਣ ਗਈ ਤੇ ਪਾਣੀ ਹੋਏ ਪਹਾੜ, ਅੱਜ ਥਾਂ ਥਾਂ ਉਗੀਆਂ ਚਿਮਨੀਆਂ ਹਰ ਪਾਸੇ ਸੁੰਝ ਉਜਾੜ, ਮੇਰੇ ਦੇਸ਼ ਦੇ ਉੱਤੇ ਮਾਲਕਾ ਅੱਜ ਉਤਰੇ ਕਹੇ ਅਜ਼ਾਬ, ਮੇਰਾ ਹੱਸਦਾ ਵਸਦਾ ਖੇਡਦਾ ਉਹ ਕਿੱਥੇ ਗਿਆ ਪੰਜਾਬ। ਸ਼ੁਕਰੀਆ ਜੀ, ਬਹੁਤ ਸ਼ੁਕਰੀਆ ਜੀ। ਇੱਕ ਗਜ਼ਲ ਜੀ, ਉਸ ਤੋਂ ਬਾਅਦ ਇਜਾਜ਼ਤ ਚਾਹਾਂਗਾ। ਬਿਸਮਿਲ੍ਲਾ, ਜ਼ਰਾ ਲਾਊਡ ਸਾਹਿਬ ਦਾ ਮੁਸ਼ਾਇਰੇ ਵਾਂਗੂ ਸੁਣਾਓ ਨਾ, ਜਿਵੇਂ ਗਜ਼ਲ ਸੁਣਾਈ ਦੀ ਹੈ। ਅੱਜ ਦਾ ਮਤਲਬ ਖੁੱਲ ਕੇ ਆਓ। ਸਾਹ ਦੀ ਤਾਣੀ ਅੱਧੀ ਰਹਿ ਗਈ, ਆਹਾ, ਸਾਹ ਦੀ ਤਾਣੀ ਅੱਧੀ ਰਹਿ ਗਈ, ਅੱਧੀ ਰਹਿ ਗਈ, ਫੇਰ ਕਹਾਣੀ ਅੱਧੀ ਰਹਿ ਗਈ। ਆਏ ਹਾਏ ਹਾਏ ਹਾਏ। ਸਾਹ ਦੀ ਤਾਣੀ, ਬਹੁਤ ਸ਼ੁਕਰੀਆ ਜੀ। ਸਾਹ ਦੀ ਤਾਣੀ ਅੱਧੀ ਰਹਿ ਗਈ, ਫੇਰ ਕਹਾਣੀ ਅੱਧੀ ਰਹਿ ਗਈ। ਦਾਜ ਰਿਵਾਜ ਨਾ ਪੂਰੇ ਹੋਏ, ਧੀ ਮਰ ਜਾਣੀ ਅੱਧੀ ਰਹਿ ਗਈ। ਹਾਏ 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 ਹਾਏ। ਓ ਹੋ, ਬਹੁਤ ਅੱਛੇ, ਬਹੁਤ ਸ਼ੁਕਰੀਆ ਜੀ, ਬਹੁਤ ਅੱਛੇ। ਦਾਜ ਰਿਵਾਜ ਨਾ ਪੂਰੇ ਹੋਏ, ਧੀ ਮਰ ਜਾਣੀ ਅੱਧੀ ਰਹਿ ਗਈ। ਤੇ ਅਰਸ਼ਦ ਸਾਹਿਬ, ਦਿਲ ਦੇ ਖੂਹ ਤੋਂ ਅੱਖ ਵਿਚਾਰੀ, ਦਿਲ ਦੇ ਖੂਹ ਤੋਂ ਅੱਖ ਵਿਚਾਰੀ, ਭਰ ਭਰ ਪਾਣੀ ਅੱਧੀ ਰਹਿ ਗਈ। ਦਿਲ ਦੇ ਖੂਹ ਤੋਂ ਅੱਖ ਵਿਚਾਰੀ, ਭਰ ਭਰ ਪਾਣੀ ਅੱਧੀ ਰਹਿ ਗਈ। ਤੇਰੇ ਪਿਆਰ 'ਚ ਪਾਗਲ ਹੋ ਕੇ, ਨੈਲਾ ਜੀ, ਤੇਰੇ ਪਿਆਰ 'ਚ ਪਾਗਲ ਹੋ ਕੇ ਢੇਰ ਸਿਆਣੀ ਅੱਧੀ ਰਹਿ ਗਈ। ਹਾਏ ਹਾਏ ਹਾਏ, ਬਹੁਤ ਅੱਛਾ, ਬਹੁਤ ਸ਼ੁਕਰੀਆ ਜੀ, ਬਹੁਤ ਥੈਂਕ ਯੂ। ਤੇਰੇ ਪਿਆਰ 'ਚ ਪਾਗਲ ਹੋ ਕੇ ਢੇਰ ਸਿਆਣੀ ਅੱਧੀ ਰਹਿ ਗਈ। ਉਹ ਜਿਹੜੀ ਸੱਦਰ ਪੂਰੀ ਹੋਈ, ਜਿਹੜੀ ਸੱਦਰ ਪੂਰੀ ਹੋਈ, ਖਸਮਾਂ ਖਾਣੀ ਅੱਧੀ ਰਹਿ ਗਈ। ਹਾਏ ਹਾਏ ਹਾਏ, ਜਿਹੜੀ ਸੱਦਰ ਪੂਰੀ ਹੋਈ, ਕਸਮਾਂ ਖਾਣੀ ਅੱਧੀ ਰਹਿ ਗਈ। ਮੈਂ ਦੁਨੀਆ ਤੇ ਪੂਰੀ ਆਈ, ਮੈਂ ਦੁਨੀਆ ਤੇ ਪੂਰੀ ਆਈ, ਮਿਲਿਆ ਹਾਣੀ ਅੱਧੀ ਰਹਿ ਗਈ। ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ, ਬਹੁਤ ਸ਼ੁਕਰੀਆ। ਥੈਂਕ ਯੂ ਸਰ, ਥੈਂਕ ਯੂ। ਮੈਂ ਅਲੀ ਜੋਸ਼ਾ ਨੂੰ ਕਵਾਂਗਾ, ਇਹਦਾ ਤੇ ਇੱਕ ਗਜ਼ਲ ਉਹ ਜਿਹੜੀ ਤੁਹਾਡੀ ਮਸ਼ਹੂਰ ਹੈ ਉਹ, ਤੇ ਇੱਕ ਮੇਵਾਤੀ, ਬਸ 2 ਰੰਗ 3 ਮਿੰਟ 'ਚ ਇੰਝ ਭੁਗਤਾ ਕੇ ਸਾਨੂੰ ਖੁਸ਼ ਕਰਦੇ। ਇਹਨਾਂ ਵਾਸਤੇ ਬਹੁਤ ਜ਼ਿਆਦਾ ਤਾੜੀਆਂ। ਸਾਡੇ ਬਹੁਤ ਨੌਜਵਾਨ, ਬੜੇ ਵਧੀਆ ਗਜ਼ਲ ਨਜ਼ਮ ਦੇ ਸ਼ਾਇਰ ਅਲੀ ਜੋਸ਼ਾ,
बिस्मिल्लाह। शुक्रिया। सुन के भी सुन के ना करो। और शायर जिसले सुना रहा होवे उस वेले उठ के नहीं जाना, जिसले नज़म मुक जे जो गवैया गा रहा है उसले उठ के नहीं चाहिदा। ये एक सलीका है ते अगे तो समझो तुहाडा भी यही तरीका है बस जी। जो हथ गलमे तक आ गए ने उन्हां नूं डकदे क्यों नहीं, लहू ए खोल दे क्यों नहीं ते अगों बोल दे क्यों नहीं। बहुत अच्छे, बहुत अच्छे। आज जो हथ गलमे तक आ गए ने उन्हां नूं डकदे क्यों नहीं, लहू ए खोल दे क्यों नहीं ते अगों बोल दे क्यों नहीं। बेहिम्मती वालियां लोइयां च मोयां वांग सुते जे, ये अखां खोल दे क्यों नहीं ते अगों बोल दे क्यों नहीं। बहुत अच्छा। ਉਹ ਬਸ ਦੋ ਚਾਰ ਰਲ ਬੈਠੇ ਤੇ ਹੱਕ ਸਾਡੇ ਨੇ ਮੱਲ ਬੈਠੇ, ਉਹ ਸਭ ਦਾ ਸਭ ਹੋ ਗਏ ਨੇ ਤੇ ਸਾਡਾ ਰੱਬ ਹੋ ਗਏ ਨੇ। ਬਹੁਤ ਉਹ ਬਸ ਦੋ ਚਾਰ ਰਲ ਬੈਠੇ ਤੇ ਹੱਕ ਸਾਡੇ ਨੇ ਮੱਲ ਬੈਠੇ, ਉਹ ਸਭ ਦਾ ਸਭ ਹੋ ਗਏ ਨੇ ਤੇ ਸਾਡਾ ਰੱਬ ਹੋ ਗਏ ਨੇ। ਅਸੀਂ ਲੱਖਾਂ ਵੀ ਕੱਲੇ ਆ ਤੇ ਉੱਤੋਂ ਇੰਨੇ ਝੱਲੇ ਆ, ਇਹ ਗੱਲਾਂ ਗੋਲਦੇ ਕਿਉਂ ਨਹੀਂ ਤੇ ਅੱਗੋਂ ਬੋਲਦੇ ਕਿਉਂ ਨਹੀਂ। ਬਹੁਤ ਅੱਛਾ, ਬਹੁਤ ਅੱਛਾ। ਕਿਤੇ ਫਿਰਕੇ ਤੇ ਜ਼ਾਤਾਂ ਦਾ, ਕਿਤੇ ਗੱਦੀਆਂ ਤੇ ਸ਼ਾਹੀਆਂ ਦਾ, ਜੋ ਸਿਰ ਤੇ ਭਾਰ ਚੱਕਿਆ ਏ ਇਹਨੇ ਤਾਂ ਮਾਰ ਸਟਿਆ ਏ। ਕਿਤੇ ਫਿਰਕੇ ਤੇ ਜ਼ਾਤਾਂ ਦਾ, ਕਿਤੇ ਗੱਦੀਆਂ ਤੇ ਸ਼ਾਹੀਆਂ ਦਾ, ਜੋ ਸਿਰ ਤੇ ਭਾਰ ਚੱਕਿਆ ਏ ਇਹਨੇ ਤਾਂ ਮਾਰ ਸਟਿਆ ਏ। ਅਸੀਂ ਹੱਥੀਂ ਇਹ ਪਾਈਆਂ ਨੇ ਜੋ ਗੱਲ ਘੋਟਣ ਤੇ ਆਈਆਂ ਨੇ, ਜ਼ੰਜੀਰਾਂ ਖੋਲਦੇ ਕਿਉਂ ਨਹੀਂ ਤੇ ਅੱਗੋਂ ਬੋਲਦੇ ਕਿਉਂ ਨਹੀਂ। ਬਹੁਤ ਅੱਛੇ, ਬਹੁਤ ਅੱਛੇ। ਕਦੇ ਮਹਿਸੂਸ ਕੀਤਾ ਜੇ ਕਿ ਸਾਡੇ ਖੂਨ ਤੇ ਜੋ ਪਲ ਰਿਹਾ ਏ ਵੱਗ ਜੋਕਾਂ ਦਾ, ਕਮਾਲ ਏ ਵੱਡੇ ਲੋਕਾਂ ਦਾ। ਕਦੇ ਮਹਿਸੂਸ ਕੀਤਾ ਜੇ ਕਿ ਸਾਡੇ ਖੂਨ ਤੇ ਜੋ ਪਲ ਰਿਹਾ ਏ ਵੱਗ ਜੋਕਾਂ ਦਾ, ਕਮਾਲ ਏ ਵੱਡੇ ਲੋਕਾਂ ਦਾ। ਕਦੇ ਕਿਉਂ ਸੋਚਿਆ ਨਹੀਂ ਜੇ ਕਿ ਸਾਡੇ ਮੋਢਿਆਂ ਚੜ ਕੇ ਬੁਰਜੇ ਡੋਲਦੇ ਕਿਉਂ ਨਹੀਂ ਤੇ ਅੱਗੋਂ ਬੋਲਦੇ ਕਿਉਂ ਨਹੀਂ। ਬਹੁਤ ਅੱਛੇ। ਜੋ ਫਨੀਅਰ ਝੋਲੀਆਂ ਬਾ ਕੇ ਤੇ ਲਹੂ ਦੇ ਦੇ ਕੇ ਪਾਲੇ ਸਨ, ਉਹ ਜ਼ਹਿਰੀ ਕਿਰਲੀਆਂ ਬਣ ਗਏ, ਗਲੇ ਵਿੱਚ ਹੱਡੀਆਂ ਬਣ ਗਏ। ਜੋ ਫਨੀਅਰ ਝੋਲੀਆਂ ਬਾ ਕੇ ਤੇ ਲਹੂ ਦੇ ਦੇ ਕੇ ਪਾਲੇ ਸਨ, ਉਹ ਜ਼ਹਿਰੀ ਕਿਰਲੀਆਂ ਬਣ ਗਏ, ਗਲੇ ਵਿੱਚ ਹੱਡੀਆਂ ਬਣ ਗਏ। ਸਪੇਰੇ ਕਹਿਰ ਜੇ ਢਾਵਨ, ਸਿਰਾਂ ਤੇ ਠੁੰਗੀਆਂ ਮਾਰਨ, ਇਹ ਜ਼ਹਿਰਾਂ ਘੋਲਦੇ ਕਿਉਂ ਨਹੀਂ ਤੇ ਅੱਗੋਂ ਬੋਲਦੇ ਕਿਉਂ ਨਹੀਂ। ਔਰ ਇੱਕ ਇਹ ਜੀ ਪਾਨ ਪੈ ਗਈ ਏ ਅਸਾਂ ਦੀ ਹੱਡੀਆਂ ਅੰਦਰ, ਅਸੀਂ ਹਿੱਲਣ ਤੋਂ ਰਹਿ ਗਏ ਹਾਂ ਤੇ ਜੋਸ਼ਾ ਜ਼ੁਲਮ ਸਹਿ ਗਏ ਹਾਂ। ਇਹ ਕੇ ਜੀ ਪਾਨ ਪੈ ਗਈ ਏ ਅਸਾਂ ਦੀ ਹੱਡੀਆਂ ਅੰਦਰ, ਅਸੀਂ ਹਿੱਲਣ ਤੋਂ ਰਹਿ ਗਏ ਹਾਂ ਤੇ ਜੋਸ਼ਾ ਜ਼ੁਲਮ ਸਹਿ ਗਏ ਹਾਂ। ਇਹ ਚੁੱਪਾਂ ਤੋੜਦੇ ਕਿਉਂ ਨਹੀਂ ਜੇ ਪੱਥਰ ਪੀਤੇ ਹੋ ਲੋਕੋ, ਕਿ ਅੱਗੋਂ ਬੋਲਦੇ ਕਿਉਂ ਨਹੀਂ ਤੇ ਅੱਗੋਂ ਬੋਲਦੇ ਕਿਉਂ ਨਹੀਂ। ਇਹ ਚੁੱਪਾਂ ਤੋੜਦੇ ਕਿਉਂ ਨਹੀਂ ਜੇ ਪੱਥਰ ਪੀਤੇ ਹੋ ਲੋਕੋ, ਕਿ ਅੱਗੋਂ ਬੋਲਦੇ ਕਿਉਂ ਨਹੀਂ ਤੇ ਅੱਗੋਂ ਬੋਲਦੇ ਕਿਉਂ ਨਹੀਂ। ਅੱਛਾ, ਮੈਂ ਦੱਸ ਦਿਆਂ ਕਿ ਜਿਵੇਂ ਵੱਖ-ਵੱਖ ਪੰਜਾਬੀ ਬੋਲੀ ਦੇ ਅੰਗ ਨੇ, ਇਹ ਵੀ ਸਾਡੇ ਇਹ ਪੱਟੀ ਜਿਹੜੀ ਫਿਰੋਜ਼ਪੁਰ ਦੇ ਨਾਲ ਕਸੂਰ ਦੇ ਪਰਲੇ ਪਾਸੇ, ਇਹ ਬਹੁਤ ਵੱਡੀ ਇੱਕ ਗਿਣਤੀ ਦੇ ਵਿੱਚ ਇਸ ਵੇਲੇ ਪੰਜਾਬ ਦੀਆਂ ਬੋਲੀਆਂ ਦੇ ਵਿੱਚ ਅਸੈਂਬਲੀ ਨੇ ਵੀ ਮੰਨੀ ਹੋਈ ਹੈ ਮੇਵਾਤੀ ਬੋਲੀ, ਇਹਨਾਂ ਦੀ ਬੋਲੀ ਮੇਵਾਤੀ ਬੋਲੀ। ਮੇਰਾ ਦਿਲ ਸੀ ਕਿ ਜ਼ਫਰ ਸਾਹਿਬ ਨੂੰ ਇਹ ਅੰਗ ਇੱਥੇ ਦਾ ਉਸ ਡਾਇਲੈਕਟ ਦੀ ਇੱਕ ਗਜ਼ਲ ਜਿਹੜੀ ਉਹ ਸੁਣਾਈਏ। ਚੜ੍ਹਦੇ ਸਿਰ ਤੇ ਮੇਵਾਤ, ਰਾਜਸਥਾਨ ਔਰ ਗੁਰੂ ਗਾਉਂ ਜਿਹੜਾ ਗੁੜਗਾਉਂ ਵੀ ਹੈ, ਉਸ ਦਾ ਹੈਗਾ ਕਿ ਮੇਵਾਤੀ ਕਿ ਤਮ ਕਹਿਵੋ ਹੋ है वाने असलो पकड़ो है, तम कहवो हो वाने असलो पकड़ो है, मैं कहूं के हाथ में झगड़ो पकड़ो है। तम कहवो हो वाने असलो पकड़ो है, मैं कहूं के हाथ में झगड़ो पकड़ो है। मोए मेरा घर वाला ही मारेगा, मोए मेरा घर वाला ही मारेगा, मैंने घर सु हक को रस्तो पकड़ो है। मोए मेरा घर वाला ही मारेगा, मैंने घर सु हक को रस्तो पकड़ो है। और माखी ने जब मिल के हिम्मत बांधी ही, माखी ने जब मिल के हिम्मत बांधी ही, मकड़ी ने फिर डर सु जालो पकड़ो है। माखी ने जब मिल के हिम्मत बांधी ही, मकड़ी ने फिर डर सु जालो पकड़ो है। मैं गेलन ने मंजिल करके छोड़ूंगो, गेल रस्ते रावानू, मैं गेलन ने मंजिल करके छोड़ूंगो, सोचन ने बदलन को इरादो पकड़ो है।
और आखिरी शेर है कि शेर सुन के जोशा लोग ही कहवा हाँ, शेर सुन के जोशा लोग ही कहवा हाँ, अच्छो है भाई कहाँ से छोरो पकड़ो है। फिर के शेर सुन के जोशा लोग ही कहवा हाँ, शेर सुन के जोशा लोग ही कहवा हाँ, अच्छो है भाई कहाँ से छोरो पकड़ो, कहाँ से छोरो पकड़ो। बहुत शुक्रिया जी, बहुत अच्छे, थैंक यू थैंक यू। ਲੈ ਜੀ ਇਸ ਤਰ੍ਹਾਂ फटाफट शायरी अगर भुगत जाए। अच्छा हुण मैं अच्छो हो भाई कहाँ से छोरो पकड़ो। अच्छा बह जाओ बह जाओ बह जाओ। अच्छा हुण मैं साडे बड़े माणयोग प्राहुणे जिन्हां दा मशहूर गाना असीं सुनिया बड़ी जमाने च, परां हो जा गोरीए साडी रेल गड्डी आई। याद है पुराणियां नूं या पाटियां पुराणियां नूं? सब नूं याद है। उस शेर दे उस गीत दे खालक बल सिद्धू जी इंग्लैंड तो आए ने, इंग्लैंड तो पूरे मान दे नाल इन्हां नूं सुनो। बल सिद्धू जी बस एक दो चीज़ां बाबिओ। थैंक यू जी, बहुत मेहरबानी। मैं कल मैनू 2 मिनट मिले सी ते मैं एक जो भी मेरे नवी चीज़ माइंड में आई मैं वो तुहाडे नाल शेयर कीती सी ते उस तो बाद मैनू बहुत वधिया लगा कि जफर साहब ने मैनू समझाया ते मैनू बहुत वधिया लगा। मैं इन्हां दा बड़ा धन्नवादी हाँ। इन्हां ने मैनू समझाया कि मैं इदां कहा सी कि मैं इत्थे आया ते लेडीज़ सूट खरीदन चल गई तो मैं अखर खरीदन आ गया, ਜਾਂ शब्द खरीदन आ गया, ਜਾਂ लफ्ज़ खरीदन आ गया। तो इन्होंने मैनू फिर दसिया डिफरेंट शब्द अखर ते लफ्ज़ विच की फर्क हुंदा। मैं इन्हां दा बहुत धन्नवादी हाँ करके नवी चीज़ सी हजे पॉलिश नहीं की। ते अफसल ने मैनू पहलों कहता कि अखर मैं इहदा खरीदिया सी, वो मेरा हिसाब किताब उहदे नाल हजे चलदा। हाँ जी हाँ जी हाँ वो करांगे। पेमेंट नहीं हुई है जी, वो हजे हुई नहीं। अच्छा अज मैनू तुहाडी गल रोक के थोड़ी जी, क्योंकि इधर बंदे मेरे सिर ते दूजी बारी आ गए ने। SAK 531 नंबर गड्डी दा है, ओहदी वजह नाल दूसरी गड्डी लोग फसे हुए ने। प्लीज़ जिहदा भी ना लो जाओ। बहुत अच्छा, पहले इन्होंने पता नहीं नीति सी किधरे। अच्छा हाँ जी, तो गल्लां एक दो चलियां। भौरा साहब ने छड़ियां दी गल कीती, एक होर अपने दोस्त मित्र आए उन्होंने अद्धी दी गल कीती। ते मैं तुहाडे नाल शेयर करदा सच्चियां गल्लां। एक साडा निक्का जिहा पिंड आ कपूरथले डिस्ट्रिक्ट दे विच। मैं सॉरी ओके ओके तो साडा एक निक्का जिहा पिंड आ भेटां पिंड कपूरथले डिस्ट्रिक्ट दे विच। उत्थों दियां 2 सच्चियां गल्लां ते सच्चियां कविता मैं तुहानूं सुणाउणा। एक तो यह आ कि साडे पिंड विच एक सीधा साधा बंदा हुंदा सी, उहदा नाम सी नंदू। उहनूं लोकी ਉਹਦੇ ਤੇ ਹੱਸਦੇ ਸੀ ਕਿ ਨੰਦੂ ਦੀ ਆਦਤ ਸੀ ਕਿ ਕਈ ਵਾਰੀ ਉਹ ਸ਼ਰਾਬ ਪੀ ਕੇ ਰਾਤ ਨੂੰ ਚੀਕ ਤੇ ਬੁਲਬਲੀ ਮਾਰਦਾ ਸੀ। ਪਿੰਡ ਦੀ ਪੰਚਾਇਤ ਨੇ ਮਤਾ ਪਾਸ ਕੀਤਾ ਕਿ ਜੇ ਕੋਈ ਸ਼ਰਾਬ ਪੀ ਕੇ ਚੀਕ ਬੁਲਬਲੀ ਮਾਰੇ ਉਹਨੂੰ 300 ਰੁਪਇਆ ਜੁਰਮਾਨਾ ਹੋਏਗਾ। ਨੰਦੂ ਸ਼ਰੇ ਨੇ ਰਾਤ ਨੂੰ ਸ਼ਰਾਬ ਪੀਤੀ, 4 ਚੀਕਾਂ ਮਾਰੀਆਂ, ਸਵੇਰ ਨੂੰ ਆਪਣੀ ਮੱਝ ਵੇਚੀ ਤੇ ਪੰਚਾਇਤ ਨੂੰ 1200 रुपया जुर्माना देता। तो ਉਹਦੇ ਤੇ ਜਿਹੜੀ ਕਵਿਤਾ ਲਿਖ ਹੋਈ ਉਹ ਸਾਹਿਤ ਅਕੈਡਮੀ ਅਵਾਰਡ ਦੀ ਕਵਿਤਾ ਹੈ। ਉਹਦੇ ਤੇ ਹੈ ਨੰਦੂ ਛੜੇ ਦੀ ਗੱਲ ਚੇਤੇ ਹੈ ਮੈਨੂੰ ਤਾਂ ਹੁਣ ਤੱਕ, ਜਿਸ ਨੂੰ ਪਿੰਡ ਨੇ ਰੋਜ਼ ਤਕਾਲੀ 1-2 ਚੀਕਾਂ ਮਾਰਨ ਦੀ ਖੁੱਲ੍ਹ ਦੇ ਦਿੱਤੀ ਸੀ। ਭਰੀ ਪੱਲੇ ਵਿੱਚ ਖੜ ਕੇ ਜਾਸੀ ਉਸਨੇ ਅਰਜ਼ ਗੁਜ਼ਾਰੀ, ਮੇਰੀ ਲਾਗ ਡਾਟ ਨਹੀਂ ਕਿਸੇ ਨਾਲ, मेरी धी भैन आ पिंड दी हर एक नारी, दारू पी के जी घबराउंदा घाऊ माऊ हुंदा ते आई चीख जांदी आ मारी। ये सच्ची गल है, सच्ची गल हुंदा घाऊ माऊ हुंदा ऐ साडे पिंड दी ये सच्ची गल आ। अच्छा जी। ते एक होर कविता जिहड़ी उत्थों आई, उसे पिंड चों रेल गड्डी आई
ਅੱਛਾ ਐਂਡ ਇਹ ਕਵਿਤਾ ਆ ਅੱਧੀ ਦੀ ਗੱਲ ਉਹਨਾਂ ਨੇ ਕੀਤੀ ਸੀ। ਹਾਂਜੀ ਹਾਂਜੀ। ਅੱਧੀ ਰਾਤ ਪਹਿਰ ਦੇ ਤੜਕੇ, ਅੱਧੀ ਰਾਤ ਪਹਿਰ ਦੇ ਤੜਕੇ, ਅੱਖਾਂ ਵਿੱਚ ਅਨੀਂਦਾ ਰੜਕੇ, ਆਪਣਾ ਕਮਰਾ ਝਾੜਨ ਲੱਗਦਾ ਦੂਰ ਕਿਤੇ ਜਦ ਕੁੰਡਾ ਖੜਕੇ। ਤੇਰੀ ਧੂੜ ਵੀ ਸੁਰਮੇ ਵਰਗੀ, ਤੇਰੀ ਧੂੜ ਵੀ ਸੁਰਮੇ ਵਰਗੀ, ਸੱਜਣਾ ਦੇ ਪਿੰਡ ਜਾਂਦੀ ਏ ਛੜ ਕੇ। ਜਾਨ ਰਹੀ ਨਾ ਤੇਰੇ ਬਾਝੋਂ, ਨਬਜ ਵੀ ਚੱਲੇ ਦਿਲ ਵੀ ਧੜਕੇ। ਜਾਨ ਰਹੀ ਨਾ ਤੇਰੇ ਬਾਝੋਂ, ਨਬਜ ਵੀ ਚੱਲੇ ਦਿਲ ਵੀ ਧੜਕੇ। ਸਿਖਰ ਦੁਪਹਿਰੇ ਕੱਲ ਇੱਕ ਰਾਹੀ, ਸਿਖਰ ਦੁਪਹਿਰੇ ਕੱਲ ਇੱਕ ਰਾਹੀ, ਡਿੱਗਿਆ ਆਪਣੀ ਛਾਂ ਵਿੱਚ ਅੜ ਕੇ। ਜਾਨ ਰਹੀ ਨਾ ਤੇਰੇ ਬਾਝੋਂ, ਨਬਜ ਵੀ ਚੱਲੇ ਦਿਲ ਵੀ ਧੜਕੇ। ਬਹੁਤ ਅੱਛਾ, ਬਹੁਤ ਅੱਛਾ। ਲੋ ਹੀ ਲੋ ਸੀ, ਅੱਛਾ, ਲੋ ਹੀ ਲੋ ਸੀ, ਸੇਕ ਨਹੀਂ ਸੀ। ਲੋ ਹੀ ਲੋ ਸੀ, ਸੇਕ ਨਹੀਂ ਸੀ, ਦੇਖ ਲਿਆ ਮੈਂ ਜੁਗਨੂ ਫੜ ਕੇ। ਜਾਨ ਰਹੀ ਨਾ ਤੇਰੇ ਬਾਝੋਂ, ਨਬਜ ਵੀ ਚੱਲੇ ਦਿਲ ਵੀ ਧੜਕੇ। ਜੋ ਗੱਲ ਤੇਥੋਂ ਕਹਿ ਨਾ ਹੋਈ, ਜੋ ਗੱਲ ਤੇਥੋਂ ਕਹਿ ਨਾ ਹੋਈ, ਉਹ ਹੀ ਮੇਰੇ ਦਿਲ ਵਿੱਚ ਰੜ ਕੇ। ਜਾਨ ਰਹੀ ਨਾ ਤੇਰੇ ਬਾਝੋਂ, ਨਬਜ ਵੀ ਚੱਲੇ। ਬਹੁਤ ਮਿਹਰਬਾਨੀ। ਥੈਂਕ ਯੂ ਸਰ, ਥੈਂਕ ਯੂ, ਥੈਂਕ ਯੂ ਜੀ। ਬਹੁਤ ਮਿਹਰਬਾਨੀ ਕਿ ਅਸੀਂ ਤਾਂ ਗੀਤਕਾਰ ਬੰਦੇ ਆ, ਜਦੋਂ ਬੜੇ ਬੜੇ ਉਸਤਾਦ ਬੈਠੇ ਹੁੰਦੇ ਉਦੋਂ ਗੱਲਾਂ ਕਰਨੀਆਂ ਜਰਾ ਮੁਸ਼ਕਲ ਹੋ ਜਾਂਦੀਆਂ, ਪਰ ਫਿਰ ਵੀ ਤੁਸੀਂ ਮੈਨੂੰ 2 ਮਿੰਟ ਦਿੱਤੇ, ਸੋ ਨਾਈਸ ਆਫ ਯੂ। ਥੈਂਕ ਯੂ ਸਰ ਵੈਰੀ ਮਚ। ਇਹਨਾਂ ਵਾਸਤੇ ਬਹੁਤ ਜ਼ਿਆਦਾ ਤਾੜੀਆਂ। ਆਓ ਜੀ ਹੁਣ ਸਾਡੀ ਨਾਰੀ ਆਵਾਜ਼, ਉਹਨਾਂ ਦੀ ਸਾਰ ਵਿਚਾਰ, ਉਹਨਾਂ ਦੇ ਸੁਖਨ ਸੁਣਨੇ ਆ। ਸਾਡੇ ਗੁਜਰਾਂ ਵਾਲੇ ਸ਼ਹਿਰ ਤੋਂ ਸਾਡੀ ਮਤਲਬ ਬੜੀ ਬਹੁਤ ਵਧੀਆ, ਬਹੁਤ ਸੁਰੰਗਲੀ, ਸੁਰੀਲੀ, ਬੜੀ ਅਲਬੇਲੀ ਸ਼ਾਇਰਾ। ਵੈਸੇ ਤਾਂ ਐਜੂਕੇਸ਼ਨਿਸਟ ਨੇ, ਉੱਥੇ ਦੇ ਸੋਸ਼ਲ ਸਰਵਿਸ ਸੇਵਕ ਵੀ ਨੇ, ਲੋਕ ਸੇਵਕ ਵੀ ਨੇ, ਅਤੇ ਪ੍ਰਿੰਸੀਪਲ ਰਿਟਾਇਰ ਹੋਏ ਨੇ ਗੌਰਮੈਂਟ ਕਾਲਜ ਦੇ, ਮੇਰਾ ਖਿਆਲ ਗੁਜਰਾਂ ਵਾਲੇ ਦੇ, ਅਜੇ ਰਿਟਾਇਰ ਵੀ ਨਹੀਂ ਹੋਏ। ਹਾਜ਼ਰ ਸਰਵਿਸ ਪ੍ਰਿੰਸੀਪਲ ਸਾਹਿਬਾ ਤਸ਼ਰੀਫ ਲਿਆਉਂਦੇ ਨੇ, ਨਾਇਲਾ ਭੱਟ ਜੀ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਨਾਇਲਾ ਭੱਟ ਜੀ ਉਹਨਾਂ ਕੋਲੋਂ ਉਹਨਾਂ ਦੀ ਬੜੀ ਸੁਰੰਗਲੀ ਸ਼ਾਇਰੀ ਸੁਣਨੇ ਆ। ਬਿਸਮਿਲ੍ਲਾ। ਹਾਲੇ ਰਿਟਾਇਰਡ ਨਹੀਂ ਹੋਏ, ਅਜੇ ਰਿਟਾਇਰ ਦਸੰਬਰ 'ਚ ਹੁੰਦੇ ਹੁੰਦੇ ਰਹਿ ਗਏ ਸਨ। ਹਾਂਜੀ, ਬਸ ਇਹ ਆਈ ਖੜੀ ਦਸੰਬਰ ਦੇ ਵਿੱਚ। ਅੱਛਾ, ਮੈਨੂੰ ਐਵੇਂ ਭੁਲੇਖਾ ਪੈ ਗਿਆ ਸੀ। ਇਨਸ਼ਾਅੱਲਾ। ਬਹੁਤ ਸ਼ੁਕਰੀਆ ਜੀ। ਬਿਸਮਿਲ੍ਲਾ। ਤੁਹਾਡੀ ਇਜਾਜ਼ਤ ਨਾਲ ਬਿਸਮਿਲ੍ਲਾ। ਮੈਂ ਇਸ ਚੀਜ਼ ਦਾ ਬਰਮਲਾ ਇਕਰਾਰ ਕਰਾਂਗੀ ਕਿ ਇਹ ਜਿਹੜੀ ਮੇਰੀ ਨਜ਼ਮ ਕਾਫੀ ਪਸੰਦ ਕੀਤੀ ਜਾਂਦੀ ਹੈ ਔਰਤ ਦੇ ਹਵਾਲੇ ਨਾਲ, ਇਹ ਮੈਂ ਨਦੀਮ ਸਾਹਿਬ ਦੀ ਨਜ਼ਮ ਸੁਣ ਕੇ ਤੇ ਫਿਰ ਲਿਖੀ ਸੀ। ਹਾਂਜੀ, ਮੈਂ ਮੰਨਦੀ ਹਾਂ ਬਿਲਕੁਲ। ਵੈਸੇ ਤੇ ਜ਼ੁਬਾਨ ਤੋਂ, ਮਾਂ ਬੋਲੀ ਤੋਂ ਜਿੰਨਾ ਅੱਜ ਇਹਨਾਂ ਨੇ ਸਾਨੂੰ ਬਿਠਾਇਆ ਨਾ, ਹੁਣ ਅਸੀਂ ਆਪਣੀ ਮਰਜ਼ੀ ਦੇ ਨਾਲ ਸੁਣਾਉਣਾ। ਨਹੀਂ, ਇੰਨਾ ਨਾ ਕਰੋ, ਇੰਨਾ ਨਹੀਂ, ਅਸੀਂ ਹੋਰਾਂ ਨੂੰ ਨਾ ਬਿਠਾਣਾ। ਮੈਂ ਮੇਰੇ ਨਾਲ ਤਾਂ ਕਿਸੇ ਵੇਲੇ ਬਦਲਾ ਫਿਰ ਲੈ ਲੈਣਾ। ਚਲੋ ਜੀ, ਫਿਰ ਉਹੀ ਨਜ਼ਮ ਜਿਹੜੀ ਹੈ ਮੈਂ ਪਹਿਲੇ ਪੇਸ਼ ਕਰਨੀ ਆ। ਹਾਂ, 2 ਜਾਂ 3 ਚੀਜ਼ਾਂ ਨਾਇਲਾ ਜੀ, 2 ਜਾਂ 3 ਚੀਜ਼ਾਂ। 2। ਅੱਛਾ, ਇੱਕ ਅੱਜ ਮਜ਼ਾਹੀਆ ਸੁਣਾਉਣਾ ਚਾਹਾਂਗੀ ਤੇ ਇਹ ਪਹਿਲੇ ਸੰਜੀਦਾ। ਚਲੋ, ਇੱਕ ਮਜ਼ਾਹੀਆ ਤੇ ਇੱਕ ਸੰਜੀਦਾ ਤੇ ਇੱਕ ਗੈਰ ਸੰਜੀਦਾ। ਚਲੋ ਠੀਕ ਹੋ ਗਿਆ, ਬਿਲਕੁਲ ਸਹੀ। ਮੈਂ ਹਾਜ਼ਰ ਹਾਂ ਬਿਲਕੁਲ। ਬਿਸਮਿਲ੍ਲਾ। ਅਸਾਂ ਕਿਹੋ ਜਿਹੀ ਮਖਲੂਕ ਵੇ ਰੱਬਾ, ਕਿਹੋ ਜਿਹੀ ਮਖਲੂਕ। ਸਾਨੂੰ ਕਹਿੰਦੇ ਜੀਵਨ ਜੋਗੀਆਂ, ਸਾਨੂੰ ਕਹਿੰਦੇ ਜੀਵਨ ਜੋਗੀਆਂ, ਪਰ ਜੰਮਦੇ ਮਰ ਗਏ ਲੇਖ। ਐਵੇਂ ਹੱਸਦਿਆਂ ਵੇਖ ਨਾ ਮਾਲਕਾ, ਸਾਡੀ ਰੂਹ ਦੇ ਫੱਟ ਵੀ ਵੇਖ। ਸਾਨੂੰ ਕਹਿੰਦੇ ਜੀਵਨ ਜੋਗੀਆਂ, ਪਰ ਜੰਮਦੇ ਮਰ ਗਏ ਲੇਖ। ਐਵੇਂ ਹੱਸਦਿਆਂ ਵੇਖ ਨਾ ਮਾਲਕਾ, ਸਾਡੀ ਰੂਹ ਦੇ ਫੱਟ ਵੀ ਵੇਖ। ਅਸੀਂ ਪੀਤੇ ਹਾਸੇ ਕੋਟ ਕੇ, ਅਸੀਂ ਪੀਤੇ ਹਾਸੇ ਕੋਟ ਕੇ, ਅਸੀਂ ਖਾਦੇ ਕੁੱਟ ਕੁੱਟ ਦੁੱਖ। ਅਸੀਂ ਚੰਨ ਸਿਤਾਰੇ ਜੰਮਦੀਆਂ, ਸਾਡੀ ਫੇਰ ਵੀ ਸੁੰਜੀ ਕੁੱਖ। ਬਹੁਤ ਸ਼ੁਕਰੀਆ। ਅਸੀਂ ਪੀਤੇ ਹਾਸੇ ਕੋਟ ਕੇ, ਅਸੀਂ ਖਾਦੇ ਕੁੱਟ ਕੁੱਟ ਦੁੱਖ। ਅਸੀਂ ਚੰਨ ਸਿਤਾਰੇ ਜੰਮਦੀਆਂ, ਸਾਡੀ ਫੇਰ ਵੀ ਸੁੰਜੀ ਕੁੱਖ। ਅਸਾਂ ਜੀਪ ਤੇ ਚੀਕਾਂ ਸੀਤੀਆਂ, ਅਸਾਂ ਜੀਪ ਤੇ ਚੀਕਾਂ ਸੀਤੀਆਂ, ਸਾਡੀ ਵੇੜੇ ਖਾ ਗਏ ਕੂਕ। ਅਸਾਂ ਕਿਹੋ ਜਿਹੀ ਮਖਲੂਕ ਵੇ ਰੱਬਾ, ਕਿਹੋ ਜਿਹੀ ਮਖਲੂਕ। ਬਹੁਤ ਬਹੁਤ ਸ਼ੁਕਰੀਆ। ਸਾਡੇ ਕੰਨੀ ਚੁੰਮਕੇ ਰੋਗ ਦੇ, ਸਾਡੇ ਕੰਨੀ ਚੁੰਮਕੇ ਰੋਗ ਦੇ, ਸਾਡੇ ਨੱਕ ਪੀੜਾਂ ਦੀ ਨੱਥ।
ਸਾਡੇ ਪੈਰੀਂ ਛਾਲੇ ਚੀਕਦੇ, ਸਾਡੇ ਅਜ਼ਲੋਂ ਜੋੜੇ ਹੱਥ, ਜਦੋਂ ਮਲਿਆ ਸੱਕ ਉਦਾਸੀਆਂ, ਜਦੋਂ ਮਲਿਆ ਸੱਕ ਉਦਾਸੀਆਂ, ਸਾਡੇ ਨੀਲੇ ਹੋ ਗਏ ਬੁੱਲ, ਸਾਡੇ ਉੱਤੇ ਕੀ ਬੀਤੀਆਂ, ਤੈਨੂੰ ਕਿਹੜੀ ਰੱਬਾ ਭੁੱਲ। ਅਸਾਂ ਕਰਦੇ ਚਾਨਣ ਵਾਸਤੇ ਸਾਹ ਆਪਣੇ ਦਿੱਤੇ ਫੂਕ, ਅਸੀਂ ਕਿਹੋ ਜਿਹੀ ਮਖਲੂਕ ਵੇ ਰੱਬਾ, ਕਿਹੋ ਜਿਹੀ ਮਖਲੂਕ। ਬਹੁਤ ਅੱਛੇ, ਬਹੁਤ ਅੱਛੇ, ਕਿਆ ਕਹਿੰਦੇ। ਸਾਡੇ ਮਨ ਵਿੱਚ ਕਾਬਾ ਪਿਆਰ ਦਾ, ਸਾਡੇ ਮਨ ਵਿੱਚ ਕਾਬਾ ਪਿਆਰ ਦਾ, ਸਾਡੀ ਅੱਖਾਂ ਵਿੱਚ ਮਸੀਤ, ਸਾਡੇ ਮਨ ਵਿੱਚ ਕਾਬਾ ਪਿਆਰ ਦਾ, ਸਾਡੀ ਅੱਖਾਂ ਵਿੱਚ ਮਸੀਤ। ਅਸੀਂ ਰਿਸ਼ਤਿਆਂ ਉੱਤੋਂ ਵਾਰੀਆਂ, ਸਾਡੀ ਅਜ਼ਲੋਂ ਇਹੋ ਰੀਤ, ਸਾਨੂੰ ਕਹਿੰਦੇ ਲੋਕ ਨਿਮਾਣੀਆਂ, ਸਾਨੂੰ ਕਹਿੰਦੇ ਲੋਕ ਨਿਮਾਣੀਆਂ, ਸਾਡੀ ਕੋਈ ਨਾ ਹੋਰ ਪਛਾਣ, ਅਸਾਂ ਆਪਣੇ ਆਪ ਨੂੰ ਮਾਰਿਆ, ਸਾਡੇ ਅੰਦਰ ਕਬਰਸਤਾਨ, ਹਰ ਪਾਸੇ ਗਮ ਦੀਆਂ ਬਾਰਿਸ਼ਾਂ ਵਿੱਚ ਕੱਲੀ ਜਿੰਦ ਮਲੂਕ, ਅਸੀਂ ਕਿਹੋ ਜਿਹੀ ਮਖਲੂਕ ਵੇ ਰੱਬਾ, ਕਿਹੋ ਜਿਹੀ ਮਖਲੂਕ। ਵਾਹ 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 ਵਾਹ। ਇੰਜ ਸੁੱਟਿਆ ਵੇਲੇ ਛਾਣ ਕੇ, ਇੰਜ ਸੁੱਟਿਆ ਵੇਲੇ ਛਾਣ ਕੇ, ਜਿਵੇਂ ਆਟੇ ਵਿੱਚੋਂ ਛਾਣ, ਅਸੀਂ ਕਿਸ ਨੂੰ ਆਪਣਾ ਜਾਣੀਏ, ਅਸੀਂ ਕਿਸ ਤੇ ਕਰੀਏ ਮਾਣ। ਸਾਡੇ ਹੱਥ ਵੇਲੇ ਦੀ ਵਾਗ ਸੀ, ਸਾਡੇ ਹੱਥ ਵੇਲੇ ਦੀ ਵਾਗ ਸੀ, ਤੂੰ ਕੋਲ ਹੁੰਦਾ ਸੀ ਜਦ, ਤੇਰੇ ਬਾਝੋਂ ਵੇਖ ਲੈ ਬਾਬਲਾ, ਸਾਡਾ ਹੁਣ ਨਹੀਂ ਪਚਿਆ ਅੱਧ, ਕਿਵੇਂ ਦੁੱਖ ਵਿਛੜਨ ਦਾ ਮਾਰਦਾ, ਕਦੀ ਸੁਣ ਚਰਖੇ ਦੀ ਕੂਕ, ਅਸੀਂ ਕਿਹੋ ਜਿਹੀ ਮਖਲੂਕ ਵੇ ਰੱਬਾ, ਕਿਹੋ ਜਿਹੀ ਮਖਲੂਕ। ਬਹੁਤ ਅੱਛਾ। ਤੇਰੀ ਕਿਸੇ ਤੇ ਅੱਖ ਵੇ ਸਜਣਾ, ਹਾਂ ਕੀ ਕਿਵੇਂ, ਤੇਰੀ ਕਿਸੇ ਤੇ ਅੱਖ ਵੇ ਸਜਣਾ, ਇਹ ਤੁਹਾਨੂੰ ਸਭ ਨੂੰ ਕਹਿ ਰਹੀ ਹੈ। ਮੀਆਂ ਸਾਹਿਬ ਬੈਠੇ ਨੇ ਜੀ। ਤੇਰੀ ਕਿਸੇ ਤੇ ਅੱਖ ਵੇ ਸਜਣਾ, ਹੈ ਸੀ ਮੈਨੂੰ ਸ਼ੱਕ ਵੇ ਸਜਣਾ, ਇੱਕ ਅੱਟੀ ਨੇ ਜਿੱਤਿਆ ਯੂਸਫ, ਇੱਕ ਅੱਟੀ ਨੇ ਜਿੱਤਿਆ ਯੂਸਫ, ਹਰ ਗਏ ਕਿੰਨੇ ਲੱਖ ਵੇ ਸਜਣਾ। ਅੱਜ ਕੱਲ ਅਕਸਰ ਹੋ ਜਾਂਦਾ ਏ ਮਾਸ ਨਵਾਂ ਤੋਂ ਵੱਖ ਵੇ ਸਜਣਾ। ਇਹ ਮੇਰੇ ਨਜ਼ਮ, ਮੇਰੇ ਕੋਲ ਜਿਹੜਾ ਮੇਰੀ ਸ਼ਾਇਰੀ ਦੇ ਦੋਵੇਂ ਅੰਗ ਜਿਹੜੇ ਨੇ ਗੁਜਰਾਂਵਾਲਾ 'ਚ ਪਸੰਦ ਕੀਤੇ ਜਾਂਦੇ ਨੇ। ਇੱਕ ਬਿਲਕੁਲ ਸੰਜੀਦਾ ਜਿਹੜਾ ਹੁਣੇ ਮੈਂ ਤੁਹਾਡੇ ਅੱਗੇ ਪੇਸ਼ ਕੀਤਾ, ਦੂਸਰਾ ਜਿਹੜਾ ਕਿ ਮੈਨੂੰ ਕਾਫੀ ਲਾਹੌਰ 'ਚ ਹੀ ਤਾਰੀਫ ਮਿਲੀ ਕਿ ਜੀ ਮਜ਼ਾਈਆ ਚੂੰਕਿ ਬੀਬੀਆਂ ਘੱਟ ਲਿਖਦੀਆਂ ਨੇ, ਅੱਜ ਮੈਂ ਉਹ ਸੁਣਾਉਣਾ ਚਾਹਾਂਗੀ, ਇਸ ਲਈ ਮੈਂ ਉਹਨਾਂ ਨੂੰ ਕਿਹਾ ਸੀ ਕਿ ਅੱਜ ਮੈਨੂੰ ਇਹ ਜ਼ਰੂਰ ਸੁਣਾਉਣ ਦਿਓ। ਜੀ ਸਵਾਲਨ ਜਵਾਬਨ ਦੋ ਨਜ਼ਮਾਂ ਨੇ ਛੋਟੀਆਂ ਜਿਹਾ, ਪਹਿਲੀ ਛੋਟੀ ਸੁਣਾਵਾਂਗੀ। ਉਹ ਜੀ ਦੁਖੜਾ ਹੈ ਇੱਕ ਬੀਬੀ ਦਾ, ਉਹ ਕਹਿੰਦੀ ਐ ਲੈ ਫੜ ਲੈ ਸਾਂਭ ਲੈ ਚਾਬੀ, ਐ ਲੈ ਫੜ ਲੈ ਸਾਂਭ ਲੈ ਚਾਬੀ, ਮੈਨੂੰ ਵਾਪਸ ਮੋੜ ਕੋਈ ਨਾ, ਤੂੰ ਐ ਪੁੱਠਾ ਮੈਂ ਵਾਂ ਸਿੱਧੀ, ਤੇਰਾ ਮੇਰਾ ਜੋੜ ਕੋਈ ਨਾ। ਐ ਲੈ ਫੜ ਲੈ ਸਾਂਭ ਲੈ ਚਾਬੀ, ਮੈਨੂੰ ਵਾਪਸ ਮੋੜ ਕੋਈ ਨਾ, ਤੂੰ ਐ ਪੁੱਠਾ ਮੈਂ ਵਾਂ ਸਿੱਧੀ, ਤੇਰਾ ਮੇਰਾ ਜੋੜ ਕੋਈ ਨਾ। ਤੈਨੂੰ ਫੇਰ ਮਨਾਵਣ ਆਵਾਂ, ਤੈਨੂੰ ਫੇਰ ਮਨਾਵਣ ਆਵਾਂ, ਮੈਤੋਂ ਇਹ ਉਮੀਦ ਨਾ ਲਾਵੀਂ, ਮੈਂ ਵੀ ਅੱਕੀ ਬਹੁਤ ਪਈਆਂ, ਮੈਨੂੰ ਤੇਰੀ ਲੋੜ ਕੋਈ ਨਾ, ਤੇਰੇ ਵਰਗਾ ਸੁਰਜਣ ਟਿੱਕਾ, ਤੇਰੇ ਵਰਗਾ ਸੁਰਜਣ ਟਿੱਕਾ, ਜਦ ਮੈਂ ਵੇਖਾਂ ਤੇ ਫਿਰ ਸੋਚਾਂ, ਰੱਬ ਨੇ ਬਸ ਇੱਕ ਤੂੰ ਸੀ ਬਣਾਇਆ, ਤੇਰੇ ਵਰਗਾ ਹੋਰ ਕੋਈ ਨਾ। ਤੇਰੇ ਵਰਗਾ ਸੁਰਜਣ ਟਿੱਕਾ, ਜਦ ਮੈਂ ਵੇਖਾਂ ਤੇ ਫਿਰ ਸੋਚਾਂ, ਰੱਬ ਨੇ ਬਸ ਇੱਕ ਤੂੰ ਸੀ ਬਣਾਇਆ, ਤੇਰੇ ਵਰਗਾ ਹੋਰ ਕੋਈ ਨਾ। ਚੂੰਕਿ ਮੈਂ ਸਾਹਿਰ ਦੀ ਗੱਲ ਵੀ ਥੋੜੀ ਰੱਖਣੀ ਹੈ, ਇਹਨੂੰ ਇੱਥੇ ਹੀ ਕਰਨੇ ਆ। ਜਵਾਬ ਸੁਣੋ ਕਿ ਫਿਰ ਕੀ ਆਇਆ। ਹਾਂਜੀ ਹੁਣ ਜਵਾਬ ਵੀ ਆਣਾ ਚਾਹੀਦਾ, ਬੰਦੇ ਵਿਚਾਰੇ ਚੁੱਪ ਕਰਕੇ ਬੈਠੇ ਨੇ। ਉਹਨੇ ਕਿਹਾ ਜੀ ਜਵਾਬਣ ਕਿ ਕਿੱਡੀ ਛੇਤੀ ਲੱਥ ਗਏ ਨੇ ਸਾਰੇ ਮੇਰੇ ਚਾਅ। ਅੱਛਾ, ਕਿੱਡੀ ਛੇਤੀ ਲੱਥ ਗਏ ਨੇ ਸਾਰੇ ਮੇਰੇ ਚਾਅ, ਕਿੱਡੀ ਛੇਤੀ ਲੱਥ ਗਏ ਨੇ ਸਾਰੇ ਮੇਰੇ ਚਾਅ, ਕਿਹੜੇ ਵੇਲੇ ਕਰ ਬੈਠਾ ਮੈਂ ਤੇਰੇ ਨਾਲ ਵਿਆਹ। ਇਹ ਵੇਖਿਆ ਨਾ, ਮੈਨੂੰ ਪਤਾ ਸੀ ਇਹ ਮੁੰਡਿਆਂ ਨੂੰ ਬਹੁਤ ਪਸੰਦ ਆਣੀ। ਕਿੱਡੀ ਛੇਤੀ ਲੱਥ ਗਏ ਨੇ ਸਾਰੇ ਮੇਰੇ ਚਾਅ, ਕਿਹੜੇ ਵੇਲੇ ਕਰ ਬੈਠਾ ਮੈਂ ਤੇਰੇ ਨਾਲ ਵਿਆਹ। ਕੰਮ ਕਾਜ ਦੀ ਘਾਸ ਨਾ ਤੈਨੂੰ ਕੀ ਮੈਂ ਦੱਸਾਂ ਹੋਰ, ਕੰਮ ਕਾਜ ਦੀ ਘਾਸ ਨਾ ਤੈਨੂੰ ਕੀ ਮੈਂ ਦੱਸਾਂ ਹੋਰ, ਭੁੱਲ ਕੇ ਜੇ ਕੁਝ ਆਖ ਬਵਾਂ ਤੇ ਪਾ ਦਿੰਦੀ ਏ ਸ਼ੋਰ, ਆਵਾਜ਼ ਨੂੰ ਆਪਣੀ ਘੁੱਟ ਲਿਆਏ ਦੱਬ ਲਏ ਨੇ ਸਾਹ, ਕਿਹੜੇ ਵੇਲੇ ਕਰ ਬੈਠਾ ਮੈਂ ਤੇਰੇ ਨਾਲ ਵਿਆਹ। ਬਹੁਤ ਅੱਜ ਕੱਲ ਦੀਆਂ ਨਾਜ਼ੁਕ ਅੰਦਾਮ ਸਮਾਰਟ ਕੁੜੀਆਂ ਲਈ ਜੀ। ਅੱਛਾ, ਪਿੰਡੇ ਉੱਤੇ ਮਾਸ ਕੋਈ ਨਾ ਮੂੰਹ ਮੱਥੇ ਤੇ ਨੂਰ, ਹਾਏ ਪਿੰਡੇ ਉੱਤੇ ਮਾਸ ਕੋਈ ਨਾ ਮੂੰਹ ਮੱਥੇ ਤੇ ਨੂਰ, ਪਿੰਡੇ ਉੱਤੇ ਮਾਸ ਕੋਈ ਨਾ ਮੂੰਹ ਮੱਥੇ ਤੇ ਨੂਰ, ਪਾਇਆ ਲਾਇਆ ਸਜਦਾ ਕੋਈ ਨਾ ਬਣ ਬਣ ਬੈਠੇ ਹੂਰ,
ਜੀ ਕਰਦਾ ਏ ਲੈ ਲਵਾਂ ਮੈਂ ਜਾ ਕੇ ਕਿਧਰੇ ਫਾ ਕਿਹੜੇ ਵੇਲੇ ਕਰ ਬੈਠਾ ਮੈਂ ਤੇਰੇ ਨਾਲ ਵਿਆਹ। ਬਹੁਤ ਅੱਛੇ। ਵਿਚਾਰਾ ਕਹਿੰਦਾ ਜੀ ਮੂੰਹ ਮੱਥੇ ਤੇ ਲੱਗਦਾ ਸਾਂ ਮੈਂ ਭਾਵੇਂ ਰੰਗ ਸਿਕਾਲਾ। ਕਹਿੰਦਾ ਮੂੰਹ ਮੱਥੇ ਤੇ ਲੱਗਦਾ ਸਾਂ ਮੈਂ ਭਾਵੇਂ ਰੰਗ ਸਿਕਾਲਾ, ਹੁਣ ਤੇ ਮੇਰੇ ਮੂੰਹ ਦੇ ਉੱਤੇ ਫਿਕਰਾਂ ਤਣਿਆ ਜਾਲਾ, ਸਾੜ ਕੇ ਮੈਨੂੰ ਕਰ ਛੱਡਿਆ ਸੂ ਵੇਖੋ ਵਾਂਗ ਸਵਾ, ਕਿਹੜੇ ਵੇਲੇ ਕਰ ਬੈਠਾ ਮੈਂ ਤੇਰੇ ਨਾਲ ਵਿਆਹ। ਇਹਦੇ ਤੇ ਵੀ ਹੁਣ ਮੁੰਡੇ ਬੜੇ ਖੁਸ਼ ਹੁੰਦੇ ਨੇ। ਅੱਛਾ। ਫੁੱਫੀ ਦੇ ਘਰ ਆਸ ਸੀ ਮੈਨੂੰ। ਵੈਸੇ ਤੁਸੀਂ ਜਿੱਦਾਂ ਮਰਜ਼ੀ ਲਾ ਲਓ, ਸਾਡੇ ਨਾਲ ਕਜ਼ਨ ਮੈਰਿਜ ਬਹੁਤ ਹੈ। ਹਾਂਜੀ, ਫੁੱਫੀ ਤੇ ਮਾਂ ਵਾਲਾ ਜ਼ਰਾ ਨਾ ਨੜਾਨ ਭਰਜਾਈ ਵਾਲਾ ਕੰਮ ਚੱਲਦਾ ਰਹਿੰਦਾ ਨਾ, ਇਸ ਲਈ ਜ਼ਿਆਦਾ ਸੁਟੇਬਲ ਹੈ, ਵਰਨਾ ਤੁਸੀਂ ਇੱਥੇ ਚਾਚਾ ਮਾਮਾ ਖਾਲਾ ਜੋ ਮਰਜ਼ੀ ਲਾ ਲਓ। ਫੁੱਫੀ ਦੇ ਘਰ ਆਸ ਸੀ ਮੈਨੂੰ ਦਿਲ ਵਿੱਚ ਰਹਿ ਗਈ ਜਿਹੜੀ, ਮਾਂ ਨੇ ਆਡਾ ਲਾ ਕੇ ਤੇਰੇ ਵਰਗੀ ਨੂੰ ਸਹੇੜੀ, ਅੱਜ ਵੀ ਉਹਨੂੰ ਆਉਂਦਿਆਂ ਵੇਖ ਕੇ ਚੜਦਾ ਮੈਨੂੰ ਚਾਹ, ਕਿਹੜੇ ਵੇਲੇ ਕਰ ਬੈਠਾ ਮੈਂ ਤੇਰੇ ਨਾਲ। ਆਖਰ ਤੇ ਜੀ ਯਾਰ ਆਪਣੇ ਮਾਈਕ 'ਚ ਸੈੱਲ ਵੀ ਪਾ, ਕਿਹੜੇ ਵੇਲੇ ਕਰ ਬੈਠ। ਹਾਂਜੀ, ਸਮਾਰਟ ਹੋਣ ਦਾ ਸ਼ੌਕ ਤੇ ਉਹਨੂੰ ਰੱਤੀ ਨਹੀਂ, ਸਮਾਰਟ ਹੋਣ ਦਾ ਸ਼ੌਕ ਤੇ ਉਹਨੂੰ ਰੱਤੀ ਨਹੀਂ, ਇਸੇ ਲਈ ਤੇ ਕਮਰ ਵੀ ਉਹਦੀ ਬੱਤੀ ਨਹੀਂ। ਸਮਾਰਟ ਹੋਣ ਦਾ ਸ਼ੌਕ ਤੇ ਉਹਨੂੰ ਰੱਤੀ ਨਹੀਂ, ਇਸੇ ਲਈ ਤੇ ਕਮਰ ਵੀ ਉਹਦੀ ਬੱਤੀ ਨਹੀਂ। ਕੀ ਹੋਇਆ ਜੇ ਸਹੁਰਾ ਗਾਲਾਂ ਕੱਢਦਾ ਏ, ਸ਼ੁਕਰ ਨਹੀਂ ਕਰਦੀ ਸੱਸ ਤੇ ਬਹੁਤੀ ਤੱਤੀ ਨਹੀਂ। ਇੱਕ ਫਰਾਦਾ ਹੀ ਤਵੱਜੋ ਚਾਹਾਂਗੀ ਕਿ ਸੁਰਮਾ ਪਾ ਕੇ ਗਲੀ 'ਚ ਚਰਖਾ ਡਾਉਂਦੀ ਏ। ਸਾਬਰ ਭਾਈ, ਸੁਰਮਾ ਪਾ ਕੇ ਗਲੀ 'ਚ ਚਰਖਾ ਡਾਉਂਦੀ ਏ, ਜਿਸ ਜ਼ਨਾਨੀ ਕਦੀ ਵੀ ਪੂਣੀ ਕੱਤੀ ਨਹੀਂ। ਆਪਣੀ ਨੀਂਦਰ ਸੌਂਦੇ ਆਪਣੀ ਉੱਠਨੇ ਆ, ਆਪਣੀ ਨੀਂਦਰ ਸੌਂਦੇ ਆਪਣੀ ਉੱਠਨੇ ਆ, ਕਸਮੇ ਉਹਦੇ ਵਿਛੜਨ ਦਾ ਗਮ ਰੱਤੀ ਨਹੀਂ। ਹਾਏ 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 ਹਾਏ, ਬਹੁਤ ਅੱਛੇ। ਬਸ ਚੰਦ ਲਾਈਨਾਂ ਜੀ ਜ਼ੁਬਾਨ ਦੇ ਨਾਂ ਤੇ, ਚੁੰਕੇ ਬਹੁਤ ਅੱਛੀ ਕਾਨਫਰੰਸ। ਮੈਂ ਗੱਜ ਕੇ ਬੋਲੀ ਚੁੱਕਣੀ ਮੇਰੇ ਗਿੱਧਾ ਪਾਉਂਦੇ ਪੈਰ, ਮੈਂ ਗੱਜ ਕੇ ਬੋਲੀ ਚੁੱਕਣੀ ਮੇਰੇ ਗਿੱਧਾ ਪਾਉਂਦੇ ਪੈਰ, ਮੈਂ ਕਿਕਲੀ ਪਾਉਣੀ ਵੀਰ ਵੇ ਤੇਰੀ ਪੱਗ ਦੀ ਮੰਗ ਕੇ ਖੈਰ, ਮੈਂ ਵਿੱਚ ਤਰਿੰਜਣਾ ਕੂਕਣਾ ਪਾ ਸਾਰੇ ਜਗ ਨਾਲ ਵੈਰ, ਮੈਂ ਚਰਖਾ ਕੱਤ ਕੇ ਪੂਣੀਆਂ ਪਰਾਂ ਛਿੱਕੂ ਸ਼ਿਕਰ ਦੁਪਹਿਰ, ਅਸੀਂ ਆਪਣੀ ਰਹਿਤਲ ਭੁੱਲ ਕੇ ਤੇ ਆਪ ਕਮਾਇਆ ਵੈਰ, ਸਾਨੂੰ ਹੁਣ ਸਮਝਾਣੇ ਲੱਗੀਆਂ ਕੀ ਟਾਇਆ ਅਸੀਂ ਇਹ ਕਹਿਰ, ਸਾਡੀ ਜੀਭ ਤੇ ਗੱਲਾਂ ਮਿੱਠੀਆਂ ਸਾਡੇ ਅੰਦਰ ਭਰਿਆ ਜ਼ਹਿਰ, ਅਸੀਂ ਓਬੜ ਬੋਲੀ ਬੋਲਦੇ ਤੇ ਮਾਂ ਬੋਲੀ ਨਾਲ ਵੈਰ। ਹਾਏ ਹਾਏ, ਉੱਠ ਮਾਂ ਬੋਲੀ ਦਿਆ ਰਾਖਿਆ ਤੇਰੀ ਸਾਸਾ ਮੰਗਾ ਖੈਰ। ਬਹੁਤ ਅੱਛੇ, ਥੈਂਕ ਯੂ, ਬਹੁਤ ਖੁਸ਼, ਸ਼ੁਕਰੀਆ, ਬਹੁਤ ਵਧੀਆ। ਲਓ ਜੀ ਫਿਰ ਹੁਣ ਤੁਹਾਨੂੰ ਚਾਹ ਪਿਆ ਦਿਆਂ। ਹਿਲਵੋ ਗੱਲ ਵੱਧ ਗਈ ਹੈ, ਮੈਨੂੰ ਪਤਾ ਹੈ। ਇੰਜ ਕੰਪੇਅਰਿੰਗ ਨਹੀਂ ਕਰੀ ਤੀ, ਇੰਜ ਕੰਪੇਅਰਿੰਗ ਕਰੀ ਤੀ। ਮੈਂ ਕਿ ਹੁਣ ਸਮਝ ਗਏ ਨਾ। ਤੇ ਕੰਗਣਪੁਰ ਤੋਂ ਸਾਡਾ ਇਸ ਵੇਲੇ ਪੂਰੀ ਤੁਸੀਂ ਦੇਖਦੇ ਹੋ ਕਿ ਬਹੁਤ ਹੀ ਇੱਕ ਪਾਪੂਲਰ ਔਰ ਪੰਜਾਬੀ ਗਜ਼ਲ ਦਾ ਇੱਕ ਅਜੋਕਾ, ਬਹੁਤ ਆਲਾ, ਬਹੁਤ ਸੋਹਣਾ ਸ਼ਾਇਰ, ਜਿਨ੍ਹਾਂ ਦਾ ਆਪਣਾ ਇੱਕ ਰੰਗ ਹੈ ਤੇ ਜਿਨ੍ਹਾਂ ਦਾ ਇੱਕ ਸਮਝੋ ਕਿ ਇਹ ਵੀ ਬੁੱਲੇ ਦਾ ਮਲੰਗ ਹੈ, ਤੇ ਸਾਰਿਆਂ ਦੀਆਂ ਤਾੜੀਆਂ ਵਿੱਚ ਬਹੁਤ ਵਧੀਆ ਸਾਡੇ ਪੰਜਾਬੀ ਦੇ ਸ਼ਾਇਰ ਅਕਰਮ ਰਿਹਾਨ। ਅਕਰਮ ਰਿਹਾਨ ਨੂੰ ਮੈਂ ਕਹਾਂਗਾ ਕਿ ਉਹ ਮਾਈਕ ਘਰੋਂ ਹੀ ਲੈ ਆਉਂਦੇ ਤਾਂ ਚੰਗਾ ਸੀ। ਬਹੁਤ ਅੱਛਾ ਬਈ, ਅੱਛਾ ਠੀਕ ਹੈ। ਅੱਛਾ ਚੰਗਾ ਕੀਤਾ ਵੀ ਤੂੰ, ਬਹੁਤ ਸ਼ੁਕਰੀਆ। ਇਹ ਕਹਿਣ ਆਇਆ, ਬਹੁਤ ਅੱਛੀ। ਸਾਹਿਬ ਸਦਾਰਤ ਦੀ ਇਜਾਜ਼ਤ ਨਾਲ ਬਿਸਮਿਲ੍ਲਾ। ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਪਾਕਿਸਤਾਨ ਆਏ ਔਰ ਸਾਡੀ ਏਡੀ ਖੂਬਸੂਰਤ ਕਾਨਫਰੰਸ ਦੇ ਵਿੱਚ ਤੁਹਾਡੀ ਸ਼ਿਰਕਤ, ਔਰ ਬਾਬਾ ਜੀ ਔਰ ਜਿੰਨੇ ਵੀ ਫਾਰਨਰ ਜਿਹੜੇ ਨੇ ਪਾਕਿਸਤਾਨ ਆਏ ਇਸ ਕਾਨਫਰੰਸ ਦੀ ਗਰਜ਼ ਨਾਲ, ਮੈਂ ਉਹਨਾਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ। ਮੈਂ ਚੂੰਕਿ ਆਪਣੇ ਆਪ ਨੂੰ ਇੱਥੇ ਬਤੌਰ ਸ਼ਾਇਰ ਨਾਲੋਂ ਜ਼ਿਆਦਾ ਮੈਂ ਮੇਜ਼ਬਾਨ ਦੇ ਤੌਰ ਤੇ ਲੈ ਰਿਹਾ ਵਾਂ, ਤੇ ਮੈਂ ਬਹੁਤ ਘੱਟ ਟਾਈਮ ਲਵਾਂਗਾ, ਬਹੁਤ ਘੱਟ ਸਮਾਂ ਲਵਾਂਗਾ, ਅਸੀਂ ਆਪਣੇ ਮਹਿਮਾਨਾਂ ਨੂੰ ਸੁਣਾਂਗੇ। ਤੇ ਅਫਜ਼ਲ ਸਾਹਿਬ ਜੀ ਤੁਹਾਡਾ ਵੀ ਬਹੁਤ ਸ਼ੁਕਰੀਆ, ਤੁਸੀਂ ਲਵ ਯੂ ਹੋ, ਤੁਸੀਂ ਮੁਹੱਬਤ ਹੋ, ਤੁਸੀਂ ਪਿਆਰ ਹੋ, ਹਮੇਸ਼ਾ ਜਿਹੜਾ ਤੁਸੀਂ ਮਾਣ ਦਿੱਤਾ ਹੈ, ਮੁਹੱਬਤ ਦਿੱਤੀ ਹੈ। ਜਿਉਂਦੇ ਰਹੋ। ਤੇ ਉਹ ਮਰੇ ਬਾਅਦ ਚ ਪੀ ਲੈਣਾ।
ਅੱਛਾ ਯਾਰ ਅੱਛਾ ਅਰੇ ਯਾਰ ਇਹ ਗੱਲ ਸ਼ਾਇਰ ਤੇ ਪਾ ਰਹਿਣ ਦੇ ਚਾਹ ਚੁੱਪ ਕਰ ਹਾਂ ਤੂੰ ਐਡਾ ਬਿਸਮਿਲ੍ਲਾ अच्छा दो शेर नहीं सुनो भी सुनो प्लीज प्लीज खै के दुनिया दे नाल मैं बैठा खै के दुनिया दे नाल मैं बैठा वेख मेरा कमाल मैं बैठा बहुत अच्छा और बाज बंदे मिसाल बन जांदे ऐदी जिंदा मिसाल मैं बैठा बहुत अच्छा बाज बंदे मिसाल बन जांदे जिंदा मिसाल में ऐदी जिंदा मिसाल मैं बैठा और खंड दे रूप च मोहरा है मैं खादा है खंड दे रूप च मोहरा है मैं खादा है प्यार सरासर धोखा है मैं खादा है प्यार सरासर धोखा है मैं खादा है और बाबा जी सारी उम्र वसा ना खावी सकियां दा सारी आपा ही रह गए बिस्मिल्लाह रात रह गई है जेड़ा समा है 2-4 शायर रह गए ने साडे सीनियर रह गए ने जेड़े पढ़नगे ते पूरी तवज्जो नाल शेर सुनो शेर सुनन वाले लोग मौजूद ने मैनूं पता है खंड दे रूप च मोहरा है मैं खादा है प्यार सरासर धोखा है मैं खादा है और सारी उम्र वसा ना खावी सकियां दा मेरा बड़ा तजर्बा है मैं खादा है मेरा बड़ा तजर्बा है मैं खादा है और वस्ती मेरे सच सुनान ते बिफर गई वस्ती मेरे सच सुनान ते बिफर गई फिर जो इट्टा रोड़ा है मैं खादा है फिर जो इट्टा रोड़ा है बहुत अच्छे मैं खादा है और बाबा जी धोखा खा फिर अकल ठिकाने आवेगी धोखा खा फिर अकल ठिकाने आवेगी बड़ा मुजर्रब नुस्खा है मैं खादा है वाह जी वाह बड़ा मुजर्रब नुस्खा है धोखा खा फिर अकल ठिकाने आवेगी बड़ा मुजर्रब नुस्खा है बड़ा मुजर्रब नुस्खा है मैं खादा है और दिन सबरां दे किंज कट्टे ने ऐ ना पुछ दिन सबरां दे किंज कट्टे ने किंज कट्टे ने ऐ ना पुछ फल सबरां दा मिठा है मैं खादा है बहुत अच्छा बहुत अच्छा और जेड़े प्यार च धोखा खा के पींदे ने जेड़े प्यार च धोखा खा के पींदे ने साडे कोलों दम करवा के पींदे ने साडे कोलों दम करवा के पींदे ने मतलब फूक भरवा गया और फराज जी साडे कोल सबील है फी सबीलिल्लाह साडे कोल सबील है फी सबीलिल्लाह जिन्ने भी ने तस्से आके पींदे ने और साकी फजरे पहली साफे च हुंदा है साकी फजरे पहली साफे च हुंदा है हजरत जी भी ईशा पढ़ा के पींदे ने साकी फजरे पहली साफे च हुंदा है हजरत जी भी ईशा पढ़ा के पींदे ने और चाह पीती अखबार पढ़िए चाह पीती अखबार पढ़िए अखबार पढ़िए दुनिया बह के कार पढ़िए बहुत अच्छे और जसवंत सिंह जी तेरा लिखिया पढ़नो पहला बिस्मिल्लाह 100 बार पढ़िए तेरा लिखिया पढ़नो पहला बिस्मिल्लाह 100 बार पढ़िए घर दी हर दीवार ते दुख है घर दी हर दीवार पढ़िए बहुत अच्छे और सारा पिंड सू पढ़ने पाया
ਸਾਰਾ ਪਿੰਡ ਸੂ ਪੜ੍ਹਨੇ ਪਾਇਆ ਹਾਂ ਅਜੇ ਜਮਾਤਾਂ 4 ਪੜ੍ਹੀਏ ਬਹੁਤ ਅੱਛੇ ਸਾਰਾ ਪਿੰਡ ਸੂ ਪੜ੍ਹਨੇ ਪਾਇਆ ਅਜੇ ਜਮਾਤਾਂ 4 ਪੜ੍ਹੀਏ ਬਹੁਤ ਔਰ ਅੱਛੇ ਪਹਿਲਾ ਦੁੱਖ ਹੈ ਪਹਿਲਾ ਰੋਣਾ ਹੈ ਰੱਬ ਹੀ ਜਾਣੇ ਕਿੰਨਾ ਰੋਣਾ ਹੈ ਹਾਏ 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 और तेरी छुट्टी मुक जानी है मैं फिर पूरा हफ्ता रोना है हाय हाय मैं चाह दे 2 शेर सुना के इजाजत चाहांगा कि ए पूरे ए हो गए हफ्ता रोना ए गजल पूरी है ये 2 शेर ने नहीं सीरियस कहानी विच मेरा किरदार मन्ने शाह जी बिस्मिल्लाह कहानी विच मेरा किरदार मन्ने मैं जिसले मर गया ते यार मन्ने मैं जागते प्यार दी तबलीग कीती मैं जागते प्यार दी तबलीग कीती करोड़ा लोग सी 2-4 मन्ने हाय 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 और चलो नफरत ते जो भी राय रखे जमाना प्यार नू ते प्यार मन्ने चलो नफरत ते जो भी राय रखे जमाना प्यार नू ते प्यार मन्ने और मैं इको शरत ते खेडांगा बाजी मैं इको शरत ते खेडांगा बाजी के जेड़ा हार जावे हार मन्ने बहुत अच्छा कि जेड़ा हार जावे हार मन्ने और कबीला साधुआं दा भी ना मेरा कबीला साधुआं दा भी ना मेरा ते दुनिया भी ना दुनियादार मन्ने कहानी विच मेरा किरदार मन्ने और साडे वेड़े उगियां बेरियां ताइयों वट्टे मारे जग साडे वेड़े उगियां बेरियां ताइयों वट्टे मारे जग और साडे सिर तो खुल के बेलिया साडे गाले च आ गई पग साडे वेड़े उगियां बेरियां साडे वेड़े उगियां बेरियां और साडे वेड़े वसियां बारिशां साडी चोवे कच्ची छत साडे वेड़े वसियां बारिशां साडी चोवे कच्ची छत साडा घर ना टावी पानियां एदी नींह विच साडी रत साडे वेड़े वसियां बारिशां साडे वेड़े वसियां बारिशां और साडे वेड़े आई ईद नी सानू अंबो मलिया सक साडे वेड़े आई ईद नी सानू अंबो मलिया सक साडे तन ते लीरा पाटियां साडे बुच्चे कन ते नक साडे वेड़े आई ईद नी बहुत अच्छे साडे वेड़े आई ईद नी और साडे वेड़े साडा बाबला सानू आखे पावे पुत साडे वेड़े साडा बाबला सानू आखे पावे पुत साडी मां नू पैंदे हौल नी साडी जिसले करदी गुत साडे वेड़े साडा बाबला बहुत अच्छे साडे वेड़े साडा बाबला और साडे वेड़े 10 वे बहुत अच्छे साडे वेड़े साडा बाबला सानू आखे पावे पुत और साडी मां नू पैंदे हौल नी साडी जिसले करदी गुत और साडे वेड़े 10 वे मालका सानू किस दिन लभना रज साडे वेड़े 10 वे मालका सानू किस दिन लभना रज साडे खाली रोन भरोलड़े साडे वैन करेंदे छज साडे वैन करेंदे छज साडे वैन करेंदे छज थैंक यू और एक मैं फिक्की चाह नहीं पींदा मरनिया दूजा ठंडी चाह नहीं पींदा और जेड़ी चाह विच चाह ना होवे और जी मैं ऐसी चाह नहीं पींदा कल्ला बह के चाह पीना वा
ਪਰ ਮੈਂ ਕੱਲੀ ਚਾਹ ਨਹੀਂ ਪੀਂਦਾ ਉਹ ਜਾਂ ਤੇ ਚਾਹ ਹੀ ਛੱਡ ਦਿੱਤੀ ਸੂ ਜਾਂ ਫਿਰ ਸਾਡੀ ਚਾਹ ਨਹੀਂ ਪੀਂਦਾ ਉਹ ਤੇਰੀ ਚਾਹ ਕੋਈ ਵੱਖਰੀ ਚਾਹ ਹੈ ਜਾਂ ਮੈਂ तेरी चाह नहीं पींदा। बहुत अच्छे, बहुत अच्छे, क्या बात है उस्ताद अकरम रियान उस्ताद है पूरा, तू भी उस्ताद है। जिमें आगे तो शुरू की थी ना गल है ते उतो फिर जाना तो अखीर कर गया, शुरू तो अखीर तक शुक्रिया, बहुत मेहरबानी। अगों तुसी आप से आने हो, कितना सोहना सुनाया, कैसा, ताड़ियां मार के दसो। अच्छा हुण दो शायर साडे पंडाल च ने ते बाकी स्टेज ते हैं। तू इस तरह कर, जरा ठहर के आ जाई या दो तीन बंदे तेरे नाल घल देना शायर, जा कर, एडा तू काला है, जाना है? नहीं मैनू भी पता है, बहुत अच्छा, तेरे आने का तो अन्नेवाह ही शुक्रिया भी मरे, और दुनिया के आने का मैं कितना शुक्र करा। अच्छा ना करी इस तरह मूँह सामने बह के है, माड़ी गल है, आओ कोई नहीं, कोई नहीं, कोई नहीं, मेहनती है ना, जिन्नी मेहनत है जिन्नी कोई कर ले। हुण मैं सांगला हिल तो आए साडे चेचे परौने जनाब अरशद मंजूर जी, जिहड़े पंजाबी दे एक तरह मजदूर भी मजदूर शायर भी ने, चित्रकार भी ने, पेंटर भी ने, और मतलब इन्हां दी बड़ियां मशहूर चीज़ां इंडियन पंजाब च भी किताबां इन्हां दियां छपियां इधर भी, ते तुहाडी ताड़ियां च अरशद मंजूर जी कोलों कलाम सुनने आ। उस तो बाद साबर अली साबर, तो फिर असी जो भी बिस्मिल्लाह। सत श्री अकाल। माइक नेड़े करो जरा। ते ताड़ियां तुसी परसों दियां मारन डए हो, अफसल सार वास्ते किसी ने नहीं मारी। नहीं कोई नहीं, कोई छेती करो क्योंकि अच्छा एक होर मैं तुहानूं दस दियां कि साडे कोल हाल दा टाइम 10 बजे दा सी, असीं हुण उत्ते जिन्ना जा रहे हैं धक्के नाल जा रहे हैं जी। बिस्मिल्लाह। साहिब सदर जसवंत सिंह जफर साहब दी इजाजत नाल कथा एक ते हादसे वंड दा रोया वां, हादसे वंड दा रोया वां, चलदा फिरदा मोया वां, पूरी रोटी लभण लई बुरकी बुरकी होया वां। पूरी रोटी लभण लई पोरा पोरा मरदे पे हैं। हाँ, जीवन पूरा करदे पे हैं। बहुत अच्छे। पोरा पोरा मरदे पे हैं, मरदे पे हैं, जीवन पूरा करदे पे हैं। डर नहीं लगदा रब दे कोलों, बंदियां कोलों डरदे पे हैं। रंगां दी मजबूरी रह गई, रंगां दी मजबूरी रह गई, तां तस्वीर अधूरी रह गई। उंज ते गल्लां बड़ियां हुईयां, फिर भी गल जरूरी रह गई। आहो उंज ते गल्लां बड़ियां हुईयां, फिर भी गल जरूरी रह गई। इन्ना नेड़े नेड़े होके, इन्ना नेड़े नेड़े होके होरे कादी दूरी रह गई। बहुत अच्छे। ते भावें साडा कुछ नहीं बचिया, ओदी गल ते पूरी रह गई। अरशद मेरी अख दे अंदर, तेरी अख संदूरी रह गई। बहुत अच्छे, बहुत अच्छे, बहुत अच्छे। ते कंधा कोलों डर लगदा है, कंधा कोलों डर लगदा है, मकतल वर्गा कर लगदा है। कोई खोज खुरा नहीं लभदा, कोई खोज खुरा नहीं लभदा, कातल कारीगर लगदा है। ते एवें ताज महल नहीं बनते, लुटिया होया ज़र लगदा है। एवें ताज महल नहीं बनते साबर जी, एवें ताज महल नहीं बनते, लुटिया होया ज़र लगदा है। विच मसीते कंधां वजियां, मुल्ला तेरा शर लगदा है। विच मसीते कंधां वजियां, मुल्ला तेरा
ਸ਼ਰ ਲੱਗਦਾ ਹੈ ਤੇ ਉਹ ਬੰਦਾ ਜਿਹੜਾ ਮੋਹ ਲੈਂਦਾ ਹੈ ਕਰਕੇ ਗੱਲਾਂ, ਮੋਹ ਲੈਂਦਾ ਹੈ ਕਰਕੇ ਗੱਲਾਂ, ਪੱਕਾ ਜਾਦੂਗਰ ਲੱਗਦਾ ਹੈ। ਮੋਹ ਲੈਂਦਾ ਹੈ ਕਰਕੇ ਗੱਲਾਂ, ਪੱਕਾ ਜਾਦੂਗਰ ਲੱਗਦਾ ਹੈ। ਤੇ ਅੱਜ ਨਹੀਂ ਤੇ ਕੱਲ ਹੋਵੇਗੀ, ਅੱਜ ਨਹੀਂ ਤੇ ਕੱਲ ਹੋਵੇਗੀ, ਮਿਹਨਤ ਕਸ਼ ਦੀ ਗੱਲ ਹੋਵੇਗੀ। ਜੇ ਨਾ ਰੱਜ ਕੇ ਰੋਟੀ ਲੱਭੀ ਧਰਤੀ ਤੇ ਥੜਥਲ ਹੋਵੇਗੀ, ਝੂਠਿਆਂ ਦੇ ਗਲ ਫਾ ਹੋਵੇਗਾ, ਖਲਕਤ ਸੱਚਿਆਂ ਵੱਲ ਹੋਵੇਗੀ। ਜਾਂ ਤੇ ਲਾਸ਼ ਹੋਵੇਗੀ ਮੇਰੀ ਜਾਂ ਫਿਰ ਤੇਰੀ ਖੱਲ ਹੋਵੇਗੀ। ਜਾਂ ਤੇ ਲਾਸ਼ ਹੋਵੇਗੀ ਮੇਰੀ ਜਾਂ ਫਿਰ ਤੇਰੀ ਖੱਲ ਹੋਵੇਗੀ। ਮੈਂ ਨਹੀਂ ਮੰਨਦਾ ਤੇਰਾ ਜਰਗਾ, ਮੈਂ ਨਹੀਂ ਮੰਨਦਾ ਤੇਰਾ ਜਰਗਾ, ਤਬਦੀਲੀ ਦੀ ਗੱਲ ਹੋਵੇਗੀ। ਮੈਂ ਨਹੀਂ ਮੰਨਦਾ ਤੇਰਾ ਜਰਗਾ, ਤਬਦੀਲੀ ਦੀ ਗੱਲ ਹੋਵੇਗੀ। ਮੁੱਕ ਜਾਵਣਗੇ ਘੁੱਪ ਹਨੇਰੇ, ਬਸ ਚਾਨਣ ਦੀ ਛੱਲ ਹੋਵੇਗੀ। ਬਹੁਤ ਅੱਛੇ। ਮੁੱਕ ਜਾਵਣਗੇ ਘੁੱਪ ਹਨੇਰੇ, ਬਸ ਚਾਨਣ ਦੀ ਛੱਲ ਹੋਵੇਗੀ। ਜਾਂ ਤੇ ਲਾਸ਼ ਹੋਵੇਗੀ ਮੇਰੀ ਜਾਂ ਫਿਰ ਤੇਰੀ ਖੱਲ। ਬਹੁਤ ਅੱਛੇ, ਬਹੁਤ ਅੱਛੇ। ਕਿਆ ਕਹਿਣੇ, ਕਿਆ ਕਹਿਣੇ। ਲਓ ਜੀ, ਹੁਣ ਤਾਰਫ ਦੀ ਤੇ ਲੋੜ ਹੀ ਨਹੀਂ। ਅਗਲੇ ਸ਼ਾਇਰ ਨੂੰ ਜਗ ਧੁੰਮੇ ਪੰਜਾਬੀ ਦੇ ਸ਼ਾਇਰ ਬਾਬੇ ਬੁੱਲੇ ਸ਼ਾਹ ਦੇ ਪਿੰਡ ਪਾਂਡੋਕੀ ਦੇ ਜੰਮੇ ਪੰਜਾਬੀ ਦੇ ਬੜੇ ਵਧੀਆ ਵੱਡੇ ਸ਼ਾਇਰ ਜਨਾਬ ਸਾਬਰ ਅਲੀ ਸਾਬਰ ਕੋਲੋਂ ਉਹਨਾਂ ਦਾ ਕਲਾਮ ਸੁਣਨੇ ਆ। ਗੱਲਾਂ ਦਾ ਤਾਂ ਟਾਈਮ ਲੰਘ ਗਿਆ, ਥੋੜਾ ਟਾਈਮ। ਬਿਸਮਿਲ੍ਲਾ। ਸੁਣ ਕੇ ਵੀ ਇੱਕ ਛੋਟੀ ਜੀ ਨਜ਼ਮ ਹੈ, ਚੰਦ ਲਫ਼ਜ਼ਾਂ ਦੀ, ਉਮੀਦ ਹੈ ਤੁਸੀਂ ਲੈ ਕੇ ਜਾਓਗੇ ਨਾਲ। ਨਜ਼ਮ ਦਾ ਸਰਨਾਮਾ ਹੈ ਮਰਦਾਨਗੀ। ਮਰਦਾਨਗੀ। ਸਾਨੂੰ ਧੀ ਨੂੰ ਪੁੱਤਰ ਕਹਿਣਾ ਪੈਂਦਾ ਹੈ, ਬਸ ਇੰਨੀ ਹੈ। ਸਾਨੂੰ ਧੀ ਨੂੰ ਪੁੱਤਰ ਕਹਿਣਾ ਪੈਂਦਾ ਹੈ। ਅੱਛਾ। ਗੰਗਾ ਹੈ ਜਾਂ ਮੱਕਾ ਹੈ, ਸਿੱਧਾ ਸਿੱਧਾ ਧੱਕਾ ਹੈ। ਬਹੁਤ ਅੱਛੇ, ਬਹੁਤ ਅੱਛੇ। ਗੰਗਾ ਹੈ ਜਾਂ ਮੱਕਾ ਹੈ, ਸਿੱਧਾ ਸਿੱਧਾ ਧੱਕਾ ਹੈ। ਰੱਬ ਨੂੰ ਲੱਭਦੇ ਫਿਰਦੇ ਹੋ, ਰੱਬ ਕਿਸੇ ਦਾ ਸਕਾ ਹੈ। ਬਹੁਤ ਅੱਛਾ, ਬਹੁਤ ਅੱਛਾ। ਮੇਰਾ ਰਾਸ਼ਨ ਮਹੀਨੇ ਦਾ, ਤੇਰਾ ਇੱਕੋ ਫੱਕਾ ਹੈ। ਬਹੁਤ ਅੱਛੇ, ਬਹੁਤ ਅੱਛੇ। ਤੇਰਾ ਦੀਵਾ ਬੁੱਝ ਜਾਂਦਾ, ਮੇਰੀ ਖੱਲ ਦਾ ਡੱਕਾ ਹੈ। ਬਹੁਤ ਅੱਛਾ। ਇੰਨੇ ਸਾਬਰ ਹੋ ਗਏ ਆ, ਜ਼ਾਲਮ ਹੱਕਾ ਬੱਕਾ ਹੈ। ਬਹੁਤ ਅੱਛਾ, ਬਹੁਤ ਇੰਨੇ। ਗਜ਼ਲ ਇੱਕ ਜੀ, ਇੰਨੇ ਚੋਖੇ ਚਿਰ ਵਿਛੋਣਾ ਆਇਆ। ਨਜ਼ਮ ਹੈ, ਇੰਨੇ ਚੋਖੇ ਚਿਰ ਪਿਛੋਂ ਨਾ ਆਇਆ ਕਰ। ਇਹ ਨਾ ਹੋਵੇ ਕਿ ਦਰੇਵਾਂ ਇਕੱਠਾ ਹੋ ਕੇ ਗੱਲ ਨੂੰ ਆਵੇ, ਫਾਹ ਬਣ ਜਾਵੇ, ਸੁਰਮਾ ਸੱਕ ਸਵਾਹ ਬਣ ਜਾਵੇ। ਇੰਨੇ ਚੋਖੇ ਚਿਰ ਪਿਛੋਂ ਨਾ ਆਇਆ ਕਰ। ਤੈਨੂੰ ਨਾ ਵੇਖਣ ਤੇ ਨਾ ਅੱਖਾਂ ਕੋਲੋਂ ਕੋਈ ਵੀ ਪੁੱਠੀ ਸਿੱਧੀ ਹਰਕਤ ਹੋ ਸਕਦੀ ਹੈ। ਤੇਰੀ ਆਵਾਜ਼ ਨੂੰ ਤਰਸੇ ਹੋਏ ਕੰਨ ਕਿਸੇ ਦੇ ਐਵੇਂ ਹਿੱਲਦੇ ਬੁੱਲ ਵੇਖ ਕੇ ਕੋਲੋਂ ਗੱਲਾਂ ਕੱਢ ਲੈਂਦੇ ਨੇ। ਜੇਕਰ ਜੀਵਨ ਦੋ ਹੁੰਦੇ ਤੇ ਇੱਕ ਮੈਂ ਤੇਰੇ ਪਹਿਲੇ ਹਾਸੇ ਤੋਂ ਹੀ ਵਾਰ ਕੇ ਸੁੱਟ ਦੇਣਾ ਸੀ। ਵਾਹ ਵਾਹ। ਇੰਨੇ ਚੋਖੇ ਚਿਰ ਪਿਛੋਂ ਨਾ ਆਇਆ ਕਰ। ਤੂੰ ਜੇ ਮੇਰੇ ਨਾਲ ਟੁਰੇ ਤੇ ਸਿਰ ਸੂਰਜ ਨੂੰ ਜਾ ਲੱਗਦਾ ਏ। ਬਹੁਤ ਅੱਛਾ, ਬਹੁਤ ਅੱਛਾ। ਤੂੰ ਜੇ ਮੇਰੇ ਨਾਲ ਟੁਰੇ ਤੇ ਸਿਰ ਸੂਰਜ ਨੂੰ ਜਾ ਲੱਗਦਾ ਏ। ਪਤਾ ਨਹੀਂ ਲੱਗਦਾ ਕਿੱਥੋਂ ਚਾਨਣ ਆਉਂਦਾ ਏ। ਇੰਨੇ ਚੋਖੇ ਚਿਰ ਪਿਛੋਂ ਨਾ ਆਇਆ ਕਰ। ਬਹੁਤ ਅੱਛਾ। ਕਦੀ ਕਦੀ ਤੇ ਜੀ ਕਰਦਾ ਏ ਵਸਤੀ ਕੋਲੋਂ ਦੂਰ ਦੁਰਾਡੇ ਕੱਲਾ ਹੋਵਾਂ। ਆਉਂਦਾ ਜਾਂਦਾ ਕੋਈ ਨਾ ਹੋਵੇ, ਵੇਂਦਾ ਸੁਣਦਾ ਕੋਈ ਨਾ ਹੋਵੇ, ਦੂਰ ਦੂਰ ਤੱਕ ਕੋਈ ਨਾ ਹੋਵੇ। ਫਿਰ ਮੈਂ ਤੈਨੂੰ ਉੱਚੀ ਉੱਚੀ ਆਵਾਜ਼ਾਂ ਮਾਰਾਂ। ਇੰਨੇ ਚੋਖੇ ਚਿਰ ਪਿਛੋਂ ਨਾ ਆਇਆ ਕਰ। ਬਹੁਤ ਅੱਛਾ। ਹਾਲੀ ਤੇ ਮੈਂ ਖਿੜਿਆ ਮੱਥਾ ਚੁੰਮਦਿਆਂ ਹੋਇਆਂ ਤੇਰਾ ਮੂੰਹ ਆਪਣੇ ਸੀਨੇ ਤੇ ਖੱਬੇ ਪਾਸੇ ਰੱਖ ਕੇ ਸੌਣ ਦੀ ਸੱਦਰ ਪੂਰੀ ਕਰਨੀ ਹੈ।
ਹਾਲੀ ਤੇ ਮੈਂ ਖਿੜਿਆ ਮੱਥਾ ਚੁੰਮਦਿਆਂ ਹੋਇਆਂ ਤੇਰਾ ਮੂੰਹ ਆਪਣੇ ਸੀਨੇ ਤੇ ਖੱਬੇ ਪਾਸੇ ਰੱਖ ਕੇ ਸੌਣ ਦੀ ਸੱਦਰ ਪੂਰੀ ਕਰਨੀ ਏ। ਜਿਸ ਤਰ੍ਹਾਂ ਬੱਚੇ ਸਿੱਕੇ ਇਕੱਠੇ ਨਹੀਂ ਕਰਦੇ, ਇੰਜ ਤੇਰੀਆਂ ਤਸਵੀਰਾਂ ਇਕੱਠੀਆਂ ਕਰਨਾ ਵਾ। ਇੰਨੇ ਚੋਖੇ ਚਿਰ ਪਿੱਛੋਂ ਨਾ ਆਇਆ ਕਰ। ਮੈਨੂੰ ਵੇਖ ਕੇ ਟੁਰ ਜਾਵੇਂ ਤੇ ਮੇਰਾ ਆਪਣਾ ਮੂੰਹ ਚੁੰਮਣ ਨੂੰ ਜੀ ਕਰਦਾ ਹੈ। ਮੈਨੂੰ ਵੇਖ ਕੇ ਟੁਰ ਜਾਵੇਂ ਤੇ ਮੇਰਾ ਆਪਣਾ ਮੂੰਹ ਚੁੰਮਣ ਨੂੰ ਜੀ ਕਰਦਾ ਏ। ਹਾੜਾ ਫਿਰ ਵੀ ਤੇਰੀ ਮੇਰੀ ਮਰਜ਼ੀ ਵਿੱਚ ਲੋਕਾਂ ਦੀ ਮਰਜ਼ੀ ਸ਼ਾਮਲ ਹੋਣਾ ਠਹਿਰ ਗਿਆ ਏ। ਡਰਦੇ ਰਹਿ ਤੇ ਮਰ ਜਾਾਂਗੇ, ਹੌਲੀ ਹੌਲੀ ਆਪੇ ਲੋਕੀ ਗੱਲਾਂ ਕਰਨੋਂ ਹਟ ਜਾਂਦੇ ਨੇ। ਇੰਨੇ ਚੋਖੇ ਚਿਰ ਪਿੱਛੋਂ ਨਾ ਆਇਆ। ਇੱਕ ਮੁਹਤਾਤ ਗਵੇੜ ਮੁਤਾਬਕ 24 ਘੰਟਿਆਂ ਵਿੱਚ ਮੈਂ ਤੇਰਾ ਜਿੰਨੀ ਵਾਰੀ ਨਾਂ ਲੈਣਾ ਵਾਂ ਦਿਲ ਦੀ ਧੜਕਣ ਤੇ ਸਾਹਾਂ ਦੀ ਗਿਣਤੀ ਜੇਕਰ ਜਮਾ ਵੀ ਕਰੀਏ ਕੋਈ ਚੱਕਰ ਨਹੀਂ। ਬਹੁਤ ਅੱਛੇ, ਬਹੁਤ ਅੱਛੇ। ਇੱਕ ਮੁਹਤਾਤ ਗਵੇੜ ਮੁਤਾਬਕ 24 ਘੰਟਿਆਂ ਵਿੱਚ ਮੈਂ ਤੇਰਾ ਜਿੰਨੀ ਵਾਰੀ ਨਾਂ ਲੈਣਾ ਵਾਂ ਦਿਲ ਦੀ ਧੜਕਣ ਤੇ ਸਾਹਾਂ ਦੀ ਗਿਣਤੀ ਜੇਕਰ ਜਮਾ ਵੀ ਕਰੀਏ ਕੋਈ ਚੱਕਰ ਨਹੀਂ। ਦੂਜੇ ਪਾਸੇ ਤੂੰ ਹੈ ਕਿ ਬਸ ਚੁੱਪ ਹੀ ਕਰ ਜਾ। ਇੰਨੇ ਚੋਖੇ ਚਿਰ ਪਿੱਛੋਂ ਨਾ ਆਇਆ ਕਰ। ਬਹੁਤ ਤੇਰੇ ਹੋਂਠਾਂ ਦੀ ਬਰਕਤ ਏ, ਕੁੰਨ ਕਹਿਣਾ ਤੇ ਦੂਰ ਦੀ ਗੱਲ ਏ, ਮੈਂ ਜੋ ਸੋਚਾਂ ਹੋ ਜਾਂਦਾ ਹੈ। ਤੇਰੇ ਹੋਂਠਾਂ ਦੀ ਬਰਕਤ ਏ, ਕੁੰਨ ਕਹਿਣਾ ਤੇ ਦੂਰ ਦੀ ਗੱਲ ਏ, ਮੈਂ ਜੋ ਸੋਚਾਂ ਹੋ ਜਾਂਦਾ ਹੈ। ਇਹਨਾਂ ਹੋਂਠਾਂ ਪਿੱਛੇ ਖਬਰੇ ਕਿੰਨੇ ਹੋਂਠ ਖਲੋਤੇ ਨੇ। ਇੰਨੇ ਚੋਖੇ ਚਿਰ ਪਿੱਛੋਂ ਨਾ ਆਇਆ ਕਰ। ਹੁਣ ਜੇ ਮਿਲੇ ਤੇ ਜੀ ਕਰਦਾ ਹੈ ਤੇਰੀਆਂ ਬਾਹਾਂ ਗਲ ਵਿੱਚ ਪਾ ਕੇ, ਆਪਣੀਆਂ ਬਾਹਾਂ ਤੇਰੀਆਂ ਕੱਛਾਂ ਥਾਣੀ ਕੱਢ ਕੇ ਇੰਨਾ ਕੁੱਟਾਂ, ਇੰਨਾ ਕੁੱਟਾਂ, ਇੰਨਾ ਕੁੱਟਾਂ ਇਜ਼ਰਾਈਲ ਨੂੰ ਹੁਕਮ, ਰੱਬ ਦੇ ਹੁਕਮ ਤੋਂ ਪਹਿਲਾਂ ਹੀ ਆਉਣਾ ਪੈ ਜਾਵੇ। ਓਏ ਹੋਏ ਯਾਰ ਵਿੱਚ ਨਾ ਬੋਲੋ, ਮੈਂ ਅੜਕ ਜਾਣਾ। ਨਾ ਹੁਣ ਜੇ ਮਿਲੇ ਤੇ ਜੀ ਕਰਦਾ ਹੈ ਤੇਰੀਆਂ ਬਾਹਾਂ ਗਲ ਵਿੱਚ ਪਾ ਕੇ, ਆਪਣੀਆਂ ਬਾਹਾਂ ਤੇਰੀਆਂ ਕੱਛਾਂ ਥਾਣੀ ਕੱਢ ਕੇ ਇੰਨਾ ਕੁੱਟਾਂ, ਇੰਨਾ ਕੁੱਟਾਂ, ਇੰਨਾ ਕੁੱਟਾਂ ਇਜ਼ਰਾਈਲ ਨੂੰ ਰੱਬ ਦੇ ਹੁਕਮ ਤੋਂ ਪਹਿਲਾਂ ਹੀ ਆਉਣਾ ਪੈ ਜਾਵੇ। ਇੰਨੇ ਚੋਖੇ ਚਿਰ ਪਿੱਛੋਂ ਨਾ ਆਇਆ ਕਰ। ਮੇਰੇ ਸਾਵੇਂ ਲੋਕੀ ਰੱਬ ਦਾ ਨਾਂ ਲੈਂਦੇ ਵੀ ਡਰਦੇ ਨੇ। ਮੇਰੇ ਸਾਵੇਂ ਲੋਕੀ ਰੱਬ ਦਾ ਨਾਂ ਲੈਂਦੇ ਵੀ ਡਰਦੇ ਨੇ। ਤੇਰਾ ਰੱਬ ਤੋਂ ਘੱਟ ਵੀ ਕੀ ਏ? ਤੂੰ ਤੇ ਤੂੰ ਏ, ਮੈਂ ਵੀ ਤੂੰ ਏ, ਤੇਰੇ ਚੋਂ ਆ। ਇੰਨੇ ਚੋਖੇ ਚਿਰ ਪਿੱਛੋਂ ਨਾ ਆਇਆ ਕਰ। ਇੰਨੇ ਚੋਖੇ ਚਿਰ ਪਿੱਛੋਂ ਨਾ ਆਇਆ। ਫਰਾਜ਼ ਇਕਬਾਲ ਸਾਹਿਬ ਰਾਂ ਦੀ ਆਵਾਜ਼ ਆਈ ਸੀ। ਨਹੀਂ, ਆਹੋ ਠੀਕ ਹੈ, ਇਹ ਖਤਮ ਕਰ ਦਿੱਤੀ ਇੰਨੀ ਬੜੀ। ਕੋਈ ਗੱਲ ਕਰਾਂ ਤੇ ਫੱਟ ਬੋਲ ਪੈਂਦੇ ਨੇ। ਇਹ ਕਿੱਥੇ ਲਿਖਿਆ? ਲਿਖੀਆਂ ਨੂੰ ਮੰਨਦੇ ਨੇ, ਮੈਂ ਲਿਖ ਦੇਣਾ ਵਾਂ ਫੇਰ ਵੀ ਨਹੀਂ ਮੰਨਦੇ। ਇਹ ਜੋ ਤੂੰ ਲਿਖਿਆ ਇਹ ਕਿੱਥੇ ਲਿਖਿਆ? ਬਹੁਤ ਅੱਛੇ। ਲਿਖੀਆਂ ਨੂੰ ਮੰਨਦੇ ਨੇ, ਮੈਂ ਲਿਖ ਦੇਣਾ ਵਾਂ ਫੇਰ ਵੀ ਨਹੀਂ ਮੰਨਦੇ। ਇਹ ਜੋ ਤੂੰ ਲਿਖਿਆ ਇਹ ਕਿੱਥੇ ਲਿਖਿਆ? ਜਿਹੜੀ ਗੱਲ ਹੋਈ ਨਹੀਂ ਉਹ ਕੋਈ ਕਰੇ ਨਾ, ਜੋ ਕਿਤੇ ਲਿਖਿਆ ਨਹੀਂ ਉਹ ਕੋਈ ਲਿਖੇ ਨਾ। ਇਹ ਕਿੱਥੇ ਲਿਖਿਆ? ਉੱਡਦੀ ਚਿੜੀ ਦੇ ਜੇ ਤੂੰ ਖੰਭ ਗਿਣ ਲੈਂਦਾ ਸੈਂ, ਅੱਜ ਕੱਲ ਉਸ ਤੋਂ ਅਗਾਂਹ ਦੀਆਂ ਗੱਲਾਂ ਨੇ। ਬਹੁਤ ਅੱਛਾ। ਕਿੱਥੇ ਲਗਾ ਫਿਰਨਾ ਹੈ? ਕੰਧਾਂ ਦੇ ਜੇ ਕੰਨ ਸੀ ਤੇ ਅੱਜ ਕੱਲ ਅੱਖਾਂ ਨੇ। ਹਰ ਪਾਸੇ ਅੱਖਾਂ ਨੇ। ਮੂੰਹਾਂ ਨੂੰ ਕੀ ਵੇਖਣਾ ਹੈ? ਹੱਥਾਂ ਵਿੱਚ ਅੱਖਾਂ ਨੇ ਤੇ ਤਲੀ ਤੇ ਜ਼ਮਾਨਾ ਹੈ। ਕਿੱਥੇ ਲਗਾ ਫਿਰਨਾ ਹੈ? ਕੰਧਾਂ ਦੇ ਜੇ ਕੰਨ ਸੀ ਤੇ ਅੱਜ ਕੱਲ ਅੱਖਾਂ ਨੇ, ਹਰ ਪਾਸੇ ਅੱਖਾਂ ਨੇ। ਮੂੰਹਾਂ ਨੂੰ ਕੀ ਵੇਖਣਾ ਹੈ? ਹੱਥਾਂ ਵਿੱਚ ਅੱਖਾਂ ਨੇ ਤੇ ਤਲੀ ਤੇ ਜ਼ਮਾਨਾ ਹੈ। ਕਿੱਥੇ ਲਗਾ ਫਿਰਨਾ ਹੈ? ਬੋਲਦੇ ਜੇ ਨਹੀਂ ਲੋਕੀ ਵੇਖਦੇ ਤੇ ਪਏ ਨੇ। ਬੋਲਦੇ ਜੇ ਨਹੀਂ ਲੋਕੀ ਵੇਖਦੇ ਤੇ ਪਏ ਨੇ, ਬੋਲਦੇ ਵੀ ਪਏ ਨੇ। ਤੇਰੀ
ਤੇਰੀਆਂ ਇਹ ਪਾਟੀਆਂ ਪੁਰਾਣੀਆਂ ਚਲਾਕੀਆਂ ਤੇ ਕੂੜ ਦਾ ਵਪਾਰ ਹੁਣ ਚੱਲ ਨਹੀਂ ਹੋ ਸਕਣਾ। ਬਹੁਤ ਅੱਛੇ। ਅੰਨਿਆਂ ਦੇ ਦੌਰ ਦੇ ਆ ਕਾਣਿਆਂ ਵਿਚਾਰਿਆ ਕਿੱਥੇ ਲਗਾ ਫਿਰਨਾ। ਬਹੁਤ ਅੱਛੇ। ਇੱਕ ਗਜ਼ਲ ਤੇ ਇਜਾਜ਼ਤ, ਠੀਕ ਹੈ ਜੀ। ਹਾਂ ਇੱਕ ਬਸ ਇੱਕ ਹੀ ਸਾਬਰ ਹਾਲ ਦਾ ਮੈਂ ਬੇਈਮਾਨ ਆ ਨਹੀਂ, ਉਹ ਲੰਬੀ ਨਾ ਕੋਈ ਵੀ ਮੁਕਤਸਰ ਤੇ ਮੈਨੂੰ ਇਸ ਆਪਣੀ ਡਾਢੀ ਖੂਬੀ ਤੇ ਡਾਢਾ ਮਾਣ ਹੈ ਕਿ ਬੇਈਮਾਨ ਆ। ਮੈਨੂੰ ਦੁਬਾਰਾ ਨਾ ਪੜ੍ਹਨੀ ਪਵੇ, ਗੌਰ ਨਾਲ ਸੁਣਦੇ ਰਹੋ, ਦਾਦ ਨਾ ਦਿਓ ਭਾਵੇਂ। ਮੈਂ ਬੇਈਮਾਨ ਆ ਤੇ ਮੈਨੂੰ ਇਸ ਆਪਣੀ ਡਾਢੀ ਖੂਬੀ ਤੇ ਡਾਢਾ ਮਾਣ ਹੈ ਕਿ ਬੇਈਮਾਨ ਆ। ਜਦੋਂ ਵੀ ਵੇਲਾ ਉਹ ਯਾਦ ਕਰਨਾ ਤੇ ਮਾਣ ਕਰਨਾ ਮੈਂ ਬੇਈਮਾਨ ਆ। ਜਦੋਂ ਕਿਸੇ ਨੇ ਸੀ ਪਹਿਲੀ ਵਾਰੀ ਨਜ਼ਰ ਝੁਕਾ ਕੇ ਤੇ ਮੁਸਕਰਾ ਕੇ ਬੜੀ ਹੀ ਨਰਮੀ ਦੇ ਨਾਲ ਮੇਰਾ ਇਹ ਹੱਥ ਫੜਿਆ ਤੇ ਫਿਰ ਹੌਲੀ ਜਿਹੀ ਆਖ ਦਿੱਤਾ, ਵੇ ਬੇਈਮਾਨਾ। ਉਹ ਬੁੱਲ ਕੀ ਸੀ ਜਨਾਬ ਹਿੱਲੇ, ਸੀ ਟਹਿਣੀਆਂ ਤੋਂ ਗੁਲਾਬ ਹਿੱਲੇ, ਗੁਨਾਹ ਮਰ ਗਏ ਸਵਾਬ ਹਿੱਲੇ, ਮੁਹੱਬਤਾਂ ਵੱਲ ਸ਼ਬਾਬ ਹਿੱਲੇ ਤੇ ਰੂਹ ਚੋਂ ਸਾਰੇ ਅਜ਼ਾਬ ਹਿੱਲੇ। ਮੈਂ ਉਸੇ ਦਿਨ ਤੋਂ ਹੀ ਬੇਈਮਾਨ ਆ। ਕਿਸੇ ਵੀ ਪਹਿਲੀ ਤੋਂ ਚੰਗੀ ਸ਼ੈ ਨੂੰ ਜਾਂ ਵੇਖਣਾ ਵਾਂ ਤੇ ਡੋਲ ਜਾਣਾ। ਲੋਕੀ ਕਹਿੰਦੇ ਨੇ ਬੇਈਮਾਨ ਏ, ਮੈਂ ਬੇਈਮਾਨ ਆ। ਮੈਂ ਹਰ ਜ਼ਮਾਨੇ ਦੇ ਸੱਜਰੇ ਤੇ ਨਰੋਏ ਸੱਚ ਨੂੰ ਸਲਾਮ ਕਰਨਾ। ਪਿੱਛੋਂ ਮੈਂ ਹਰ ਜ਼ਮਾਨੇ ਦੇ ਸੱਜਰੇ ਤੇ ਨਰੋਏ ਸੱਚ ਨੂੰ ਸਲਾਮ ਕਰਨਾ ਤੇ ਵੇਖਣਾ ਵਾ ਕਿ ਕੱਲ ਕੀ ਸੀ ਤੇ ਅੱਜ ਕੀ ਏ। ਗਵੇੜ ਲਾਉਣਾ ਵਾ ਆਉਂਦੀ ਕੱਲ ਦਾ। ਕਿਸੇ ਜ਼ਮਾਨੇ ਦੇ ਇੱਕੋ ਸੱਚ ਦਾ ਹੀ ਤੌਕ ਗੱਲ ਵਿੱਚ ਮੈਂ ਪਾ ਨਹੀਂ ਸਕਦਾ। ਬਹੁਤ ਅੱਛਾ। ਮੈਂ ਸੋਚ ਨੂੰ ਕਿਉਂ ਲਗਾਮ ਦੇਵਾਂ, ਪਸ਼ੂ ਤੇ ਨਹੀਂ ਨਾ। ਮੈਂ ਤੇ ਬੇਕਾਇਦਾ ਬੁੱਲੇ ਵਾਂਗੂ ਤੇ ਚੌਧੀ ਤਬਕੀ ਹੈ ਸੈਰ ਮੇਰਾ। ਮੈਂ ਆਪਣੇ ਬਾਹੂ ਦਾ ਹਾਂ ਪਿਆਰਾ, ਕਦਮ ਅਗੇਰੇ ਕਿਵੇਂ ਨਾ ਰੱਖਾਂ। ਮੇਰਾ ਸਲਾਮਤ ਇਸ਼ਕ ਯਾਰੋ, ਮੈਂ ਬੇਈਮਾਨ ਆ, ਮੈਂ ਬੇਈਮਾਨ ਆ। ਬਹੁਤ ਅੱਛਾ। ਮਕਾ ਦਿੰਨੇ ਜੋ ਅੱਖਾਂ ਨੀਵੀਆਂ ਨੇ ਸ਼ੀਸ਼ਿਆਂ ਦੇ ਸਾਹਮਣੇ ਬਹਿ ਕੇ ਤੇ ਕੰਧਾਂ ਨੂੰ ਸੁਣਾਣੀ ਏ, ਬੜੀ ਲੰਮੀ ਕਹਾਣੀ ਏ। ਜੋ ਅੱਖਾਂ ਨੀਵੀਆਂ ਨੇ ਸ਼ੀਸ਼ਿਆਂ ਦੇ ਸਾਹਮਣੇ ਬਹਿ ਕੇ ਤੇ ਕੰਧਾਂ ਨੂੰ ਸੁਣਾਣੀ ਏ, ਬੜੀ ਲੰਮੀ ਕਹਾਣੀ ਏ। ਮੇਰਾ ਮਤਲਬ ਕਿ ਪਲਕਾਂ ਮੁੱਢ ਜੰਮੀ ਲੂਣੀਆਂ ਬਰਫਾਂ ਦੀ ਜਿਹੜੀ ਤਹਿ ਪੁਰਾਣੀ ਏ, ਬੜੀ ਲੰਮੀ ਕਹਾਣੀ। ਵਾਹ ਵਾਹ। ਗੁਲਾਮਾਂ ਦੀ ਗੁਲਾਮੀ ਕਰਦਿਆਂ ਹੋਇਆਂ ਵਫਾ ਦੀ ਰੀਤ ਚੱਲੀ ਸੀ, ਜਵਾਨੀ ਬੀਤ ਚੱਲੀ ਸੀ। ਗੁਲਾਮਾਂ ਦੀ ਗੁਲਾਮੀ ਕਰਦਿਆਂ ਹੋਇਆਂ ਵਫਾ ਦੀ ਰੀਤ ਚੱਲੀ ਸੀ, ਜਵਾਨੀ ਬੀਤ ਚੱਲੀ ਸੀ। ਕਿਸੇ ਜੁਗਨੂ ਨੇ ਦੱਸਿਆ ਏ ਹਨੇਰਾ ਨਾਲ ਨਹੀਂ ਜੰਮਿਆ ਤੇਰੇ ਪੁਰਖਾਂ ਦਾ ਹਾਣੀ ਏ, ਬੜੀ ਲੰਮੀ ਕਹਾਣੀ। ਬਹੁਤ ਅੱਛੇ, ਬੜੀ ਅੱਛੀ। ਗੁਲਾਮਾਂ ਦੀ ਗੁਲਾਮੀ ਕਰਦਿਆਂ ਹੋਇਆਂ ਵਫਾ ਦੀ ਰੀਤ ਚੱਲੀ ਸੀ, ਜਵਾਨੀ ਬੀਤ ਚੱਲੀ ਸੀ। ਕਿਸੇ ਜੁਗਨੂ ਨੇ ਦੱਸਿਆ ਏ ਹਨੇਰਾ ਨਾਲ ਨਹੀਂ ਜੰਮਿਆ ਤੇਰੇ ਪੁਰਖਾਂ ਦਾ ਹਾਣੀ ਏ, ਬੜੀ ਲੰਮੀ ਕਹਾਣੀ ਏ। ਇਹ ਸ਼ਾਹੀਆਂ ਨੂੰ ਬਚਾਉਣ ਲਈ ਜੋ ਸਾਵੇ ਲਾਲ ਕਾਲੇ ਝੰਡਿਆਂ ਦੇ ਨਾਲ ਖਹਿੰਦੇ ਨੇ ਤੇ ਸਾਨੂੰ ਯਾਰ ਕਹਿੰਦੇ ਨੇ। ਇਹ ਸ਼ਾਹੀਆਂ ਨੂੰ ਬਚਾਉਣ ਲਈ ਜੋ ਸਾਵੇ ਲਾਲ ਕਾਲੇ ਝੰਡਿਆਂ ਦੇ ਨਾਲ ਖਹਿੰਦੇ ਨੇ ਤੇ ਸਾਨੂੰ ਯਾਰ ਕਹਿੰਦੇ ਨੇ। ਅਸੀਂ ਇਹ ਸਮਝਦੇ ਕਿਉਂ ਨਹੀਂ ਕਿ ਸਾਡੇ ਖੂਨ ਪਾਣੀ ਤੇ ਇਹਨਾਂ ਦਾ ਤੇਲ ਪਾਣੀ ਹੈ। ਬੜੀ ਲੰਮੀ ਕਹਾਣੀ ਹੈ। ਬਹੁਤ ਅੱਛੀ। ਮੈਂ ਅਕਸਰ ਸੋਚਦਾ ਰਹਿਣਾ, ਖੁਦਾ ਤਸਲੀਮ ਕੀਤਾ ਏ, ਖੁਦਾ ਤਸਲੀਮ ਨਹੀਂ ਕਰਦਾ, ਜਮਾ ਤਕਸੀਮ ਨਹੀਂ ਕਰਦਾ। ਮੈਂ ਅਕਸਰ ਸੋਚਦਾ ਰਹਿਣਾ, ਖੁਦਾ ਤਸਲੀਮ ਕੀਤਾ ਏ, ਖੁਦਾ ਤਸਲੀਮ ਨਹੀਂ ਕਰਦਾ, ਜਮਾ ਤਕਸੀਮ ਨਹੀਂ ਕਰਦਾ। ਫਿਰ ਆਪੇ ਸਮਝ ਜਾਣਾ ਕਿ ਖੁਦਾਵਾਂ ਦੇ ਖੁਦਾਵਾਂ ਤੋਂ ਖੁਦਾ ਨੇ ਮਾਰ ਖਾਣੀ ਹੈ। ਬੜੀ ਲੰਮੀ ਕਹਾਣੀ ਹੈ। ਮੈਂ ਅਕਸਰ ਸੋਚਦਾ ਰਹਿਣਾ, ਖੁਦਾ ਤਸਲੀਮ ਕੀਤਾ ਏ,
खुदा तस्लीम नहीं करता, जमा तकसीम नहीं करता, फिर आपे समझ जाना कि खुदावां दे खुदावां तो खुदा ने मार खानी है। बड़ी लंबी कहानी है। कदे तू सोचिया क्यों नहीं जे होरा वांग साबर भी तेरे कुन कुन ते कन धरदा, जबर नू जेर ना करदा। बंदा रब बनाउंदा आया है, बंदा रब बनाउंदा आया है, बंदा रब बनाउंदा रहिंदा है, बंदा रब बना रहा है। बंदा रब बनावे ना ते रब भी बंदा बन जावे। बहुत अच्छे साबर साहब। कदे तू सोचिया क्यों नहीं जे होरा वांग साबर भी तेरे कुन कुन ते कन धरदा, जबर नू जेर ना करदा। ये मेरा मौजजा है कि तेरे आदम तो पहला दी मैं कोई रमज जानी है। बड़ी लंबी कहानी है। बहुत अच्छी, बहुत मेहरबानी। अच्छा दोस्तों, ਇਹ ਤੀਜੀ ਰੋ ਇਹ ਜਿੱਥੇ ਬੈਠੇ ਹੋ, ਇੱਥੇ ਸਾਡੇ ਯੂਕੇ ਤੋਂ ਆਈ ਮਹਿਮਾਨ, ਉਹਨਾਂ ਦੇ ਐਨਕਾਂ ਗਲਾਸਿਸ ਇੱਥੇ ਡਿੱਗ ਗਏ ਨੇ। ਉਹ ਹਾਂ ਐਸੇ ਰੋ ਦੇ ਵਿੱਚ ਆਪਣੇ ਦੇਖ ਲਓ, ਤੀਜੀ ਰੋ ਦੇ ਵਿੱਚ ਇਹਦਾ ਸੀਟਾਂ ਨੂੰ ਥੋੜ੍ਹਾ ਜਿਹਾ ਵੇਖ ਲਓ, ਚੌਥੀ 'ਚ ਵੀ ਵੇਖ ਸਕਦੇ ਹੋ ਹਰ ਕੋਈ ਬੰਦਾ, ਕਿਉਂਕਿ ਉਹ ਬੜੇ ਫਿਕਰਮੰਦ ਨੇ ਇਸ ਵੇਲੇ, ਔਰ ਉਹ ਹੋਟਲ 'ਚ ਨੇ। ਅਤੇ ਇਹ ਥੋੜ੍ਹੀ ਜਿਹੀ ਲੱਭ ਗਏ ਨੇ ਨਾ, ਇੱਕ ਜਣਾ ਲੱਭ ਲੈ ਫਿਰ। ਅੱਛਾ ਅੱਛਾ, ਹੁਣ ਮੈਂ ਇਸ ਵੇਲੇ ਸੋਚੀ ਪੈ ਗਿਆ, ਦੂਜਿਆਂ ਨੂੰ ਮੈਂ ਕਹਿ ਰਿਹਾ ਕਿ ਫਟਾਫਟ ਨਿਬੇੜੋ, ਤੇ ਮੈਨੂੰ ਕੌਣ ਕਹੇਗਾ? ਅੱਛਾ, ਮੈਂ ਗੱਲਾਂ, ਮੇਰਾ ਤਾਂ ਬੜਾ ਦਿਲ ਸੀ ਕਿ ਜ਼ਫਰ ਸਾਹਿਬ ਨੂੰ ਆਪਣਾ ਸੁਖਨ ਇਹਨਾਂ ਨਾਲ ਸਾਂਝਾ ਕਰਦੇ, ਕਿ ਜ਼ਿਆਦਾ ਕਰ ਲੈਂਦੇ, ਪਰ ਮੈਂ ਇੱਕ ਨਵੀਂ ਨਜ਼ਮ ਤੇ ਇੱਕ ਕੋਈ ਪੁਰਾਣੀ, ਦੋ ਚੀਜ਼ਾਂ ਦੋ ਸੁਣਾ ਦੇਣਾ। ਵੈਸੇ ਤਾਂ ਮੇਰੇ ਮਨ 'ਚ ਅਸੀਂ ਕਿ ਦੋਹੇ ਨਹੀਂ 500-700 ਸੁਣਾਓ ਤੁਸੀਂ। ਨਹੀਂ 100 ਨਹੀਂ ਲਾ, ਅਸੀਂ ਕੀ ਕਹਿ ਦੇਣਾ। ਨਹੀਂ ਗੱਲ ਅੱਗੇ ਵਧਾਉਂਦੇ ਨੇ। ਹਾਂ, ਹਾਜ਼ਰੀ ਇੱਕ ਤਰ੍ਹਾਂ ਦੀ ਹੈ। ਸੁਣੋ ਜੀ। ਬਿਸਮਿਲ੍ਲਾ। ਬਿਸਮਿਲ੍ਲਾ ਜੀ। ਪਹਿਲੇ ਤਾਂ ਕੁਝ ਦੋਹੇ ਨੇ। ਨੰਗ ਲੁਕਾਇਆ ਯਾਰ ਥੀ, ਨੰਗ ਲੁਕਾਇਆ, ਨੰਗ ਲੁਕਾਇਆ ਯਾਰ ਥੀ, ਨੇੜਾ ਕੀਤਸ ਦੂਰ, ਪਰਮ ਭੁਲਾਵਾ ਸਾਂਭਿਆ, ਸ਼ੀਸ਼ਾ ਚਕਨਾ ਚੂਰ। ਪਰਮ ਭੁਲਾਵਾ ਸਾਂਭਿਆ, ਸ਼ੀਸ਼ਾ ਚਕਨਾ ਚੂਰ, ਤੇ ਪੈਂਡੇ ਵੰਨ ਸਵੰਨ ਦੇ, ਸਾਰ ਪਵੇ ਨਾ ਕੋ, ਜਿਸ ਪਰ ਚਸ ਅਨੋਖੜੀ, ਤਿਸ ਪੈਂਡੇ ਪਰ ਹੋ। ਤੇ ਸੁਣ ਵੇ ਰਾਜ ਕਰੇਂਦਿਆ, ਜਿੰਦ ਰਾਣੀ ਦਿਲਗੀਰ, ਤੇ ਵੰਡ ਵੰਡਈਏ ਹੋਣ ਦੇ, ਚੁੰਡੀ ਜਾਣ ਸਰੀਰ। ਵੰਡ ਵੰਡਈਏ ਹੋਣ ਦੇ, ਚੁੰਡੀ ਜਾਣ ਸਰੀਰ। ਤੇ ਜੀਵਨ ਸ਼ੌ ਬੇਅੰਤ ਹੈ, ਜੀਵਨ ਸ਼ੌ ਬੇਅੰਤ ਹੈ, ਪੂਰਾ ਡੁੱਬ ਕੇ ਤਰ। ਜੀਵਨ ਸ਼ੌ ਬੇਅੰਤ ਹੈ, ਪੂਰਾ ਡੁੱਬ ਕੇ ਤਰ, ਤੇ ਆਪਣਾ ਆਪ ਮਿਟਾਏ ਕੇ ਹੋਵਣ ਦੀ ਹੱਦ ਕਰ। ਆਪਣਾ ਆਪ ਮਿਟਾਏ ਕੇ ਤੇ ਹੱਦ ਕਰ, ਹੋਵਣ ਦੀ ਹੱਦ ਕਰ। ਤੇ ਤਨ ਮਨ ਜ਼ਹਿਰ ਬਣਾਉਂਦਾ, ਤਨ ਮਨ ਜ਼ਹਿਰ ਬਣਾਉਂਦਾ, ਨੱਪਿਆ ਕੁੱਟਿਆ ਮੋਹ। ਤਨ ਮਨ ਜ਼ਹਿਰ ਬਣਾਉਂਦਾ, ਨੱਪਿਆ ਘੁੱਟਿਆ ਮੋਹ। ਤਨ ਮਨ ਜ਼ਹਿਰ ਬਣਾਉਂਦਾ, ਨੱਪਿਆ ਘੁੱਟਿਆ ਮੋਹ। ਤੇ ਲੂ ਲੂ ਦੀ ਹਰਿਆਵਲੀ, ਯਾਰ ਸੱਜਣ ਦੀ ਛੋ। ਲੂ ਲੂ ਦੀ ਹਰਿਆਵਲੀ, ਯਾਰ ਸੱਜਣ ਦੀ ਛੋ। ਤੇ ਆਪ ਨਾ ਪਾਈਆਂ ਪੂਰੀਆਂ, ਹੋਰਾਂ ਨੂੰ ਇਲਜ਼ਾਮ, ਤੇ ਮੰਗਣ ਪਏ ਆਜ਼ਾਦੀਆਂ, ਆਪਣੇ ਆਪ ਗੁਲਾਮ। ਬਹੁਤ ਅੱਛੀ, ਬਹੁਤ ਅੱਛੀ। ਤੇ ਸਿਰ ਤੇ ਪਈ ਹਯਾਤੜੀ, ਸਾਰਿਆਂ ਦੇ ਸਿਰ ਤੇ ਪਈ ਹੈ, ਸਿਰ ਤੇ ਪਈ ਹਯਾਤੜੀ, ਲਾ ਇਸ਼ਕੇ ਦਾ ਢੋ।
ਸਿਰ ਤੇ ਪਈ ਹਯਾਤੜੀ ਲਾ ਇਸ਼ਕੇ ਦਾ ਢੋ ਤੇ ਭੰਨ ਵੇਲੇ ਦਾ ਵੇਲਣਾ ਫੇਰ ਨਹੀਂ ਹੁਣ ਹੋ ਭੰਨ ਵੇਲੇ ਦਾ ਵੇਲਣਾ ਫੇਰ ਨਹੀਂ ਹੁਣ ਹੋ ਸਿਰ ਤੇ ਪਈ ਹਯਾਤੜੀ ਲਾ ਇਸ਼ਕੇ ਦਾ ਢੋ ਭੰਨ ਵੇਲੇ ਦਾ ਵੇਲਣਾ ਫੇਰ ਨਹੀਂ ਹੁਣ ਹੋ ਤੇ ਹੁਣੇ ਹੁਣੇ ਹੈ ਜੀਵਣਾ ਹੁਣ ਦੀ ਹੁਣੇ ਸੰਭਾਲ ਲੰਗੇ ਹੱਥ ਨਾ ਆਮਦੇ ਝੱਖੜ ਪਾਣੀ ਕਾਲ ਹੁਣੇ ਹੁਣੇ ਹੈ ਜੀਵਣਾ ਹੁਣ ਦੀ ਹੁਣੇ ਸੰਭਾਲ। ਤੇ ਇੱਕ ਚਲੋ ਮੈਂ ਕਿਉਂਕਿ ਉਹਦੇ ਵਿੱਚ ਲੰਬੀ ਗੱਲ ਹੈ ਉਹ ਲੰਮਾ ਕੰਮ ਸੁਣਨ ਨਾਲ ਕੀਕਣ ਕੂੜ ਨਖੁੱਟਣਾ ਕੀਕਣ ਕੂੜ ਨਖੁੱਟਣਾ ਕੀਕਣ ਸੱਚ ਤਰੇ ਤੂੰ ਮੈਂ ਦੋਵੇਂ ਰਾਣੀਆਂ ਪਾਣੀ ਕੌਣ ਭਰੇ ਤੂੰ ਮੈਂ ਦੋਵੇਂ ਰਾਣੀਆਂ ਪਾਣੀ ਤੇ ਕੱਲ ਦੀ ਜੰਮੀ ਗਿੱਦੜੀ ਅੱਜ ਨਾ ਕਰੋ ਵਿਆਹ ਅਣ ਡਿੱਠੇ ਵੱਲ ਜਾਵਣਾ ਤੇ ਚਿਕੜੋ ਚਿਕੜੀ ਰਾਹ ਅਣ ਡਿੱਠੇ ਵੱਲ ਜਾਵਣਾ ਤੇ ਹਰਦੂ ਲਾਨ ਸਿਆਸਤਾਂ ਮੈਂ ਪ੍ਰਧਾਨ ਆਪੋ ਵਿੱਚ ਲੜਾਈ ਕੇ ਕੂੜ ਪੰਚਾਇਤਾਂ ਲਾਣ ਆਪੋ ਵਿੱਚ ਲੜਾਈ ਕੇ ਕੂੜ ਪੰਚਾਇਤਾਂ ਲਾਣ। ਤੇ ਇੱਕ ਸ਼ਾਇਰਾਂ ਦੇ ਨਾਵੇਂ ਇੱਕ ਸ਼ੇਰ ਕਰਕੇ ਅੱਗੇ ਟੁਰਨਾ ਕਿ ਅੱਖਰ ਅੱਖਰ ਜੋੜ ਦੇ ਗੱਲ ਸੇ ਗੱਲ ਬਣਾ ਅੱਖਰ ਅੱਖਰ ਜੋੜ ਦੇ ਗੱਲ ਸੇ ਗੱਲ ਬਣਾ ਵਿਰਲੇ ਸ਼ਾਇਰ ਹੋਂਦੇ ਜਿਨ ਕਾ ਸੁਖਨ ਖੁਦਾ ਵਿਰਲੇ ਸ਼ਾਇਰ ਹੋਂਦੇ ਜਿਨ ਕਾ ਸੁਖਨ ਖੁਦਾ। ਤੇ ਅੱਛਾ ਸੁਣੋ ਵਾਹ ਜੀ ਵਾਹ ਕੀ ਬਣੀਆਂ ਮਨ ਰੋਹੀ ਤੇ ਚਿਣਗਾ ਵਸੀਆਂ ਲੋਕ ਸਮਝਦਾ ਕਣੀਆਂ ਵਾਹ ਜੀ ਵਾਹ ਕੀ ਬਣੀਆਂ ਮਨ ਰੋਹੀ ਤੇ ਚਿਣਗਾ ਵਸੀਆਂ ਲੋਕ ਸਮਝਦਾ ਕਣੀਆਂ। ਤੇ ਨਰਵਾਦੀ ਦੇ ਦੀਆਂ ਬੀਬੀਆਂ ਜਿੰਨੀਆਂ ਉਹਨਾਂ ਦੇ ਨਾਂ ਕਿ ਨਰਵਾਦੀ ਤੇ ਮਾਰੂ ਹੜ ਵਿੱਚ ਨਰਵਾਦੀ ਦੇ ਮਾਰੂ ਹੜ ਵਿੱਚ ਰੁੜ ਪੁੜ ਗਈਆਂ ਜਣੀਆਂ ਵਾਹ ਜੀ ਵਾਹ ਕੀ ਬਣੀਆਂ। ਤੇ ਪਾਲੋ ਪਾਲ ਸਫੈਦੇ ਉਗਣ ਤੇ ਮੁੱਕੀਆਂ ਛਾਵਾਂ ਘਣੀਆਂ ਵਾਹ ਜੀ ਵਾਹ ਕੀ ਬਣੀਆਂ। ਤੇ ਥੱਪ ਥੱਪ ਕਰਦੇ ਬੂਟਾਂ ਹੇਠਾਂ ਥੱਪ ਥੱਪ ਕਰਦੇ ਬੂਟਾਂ ਹੇਠਾਂ ਚੀਕ ਪਈਆਂ ਛਣ ਛਣੀਆਂ ਵਾਹ ਜੀ ਵਾਹ ਕੀ ਬਣੀਆਂ। ਤੇ ਵਸਲ ਵਿਸਾਲਾ ਮੌਤ ਸਹੇੜੀ ਹਿਜਰਤ ਤਨਾਵਾਂ ਤਣੀਆਂ ਵਾਹ ਜੀ ਵਾਹ ਕੀ ਬਣੀਆਂ ਮਨ ਰੋਹੀ ਤੇ ਚਿਣਗਾ ਵਸੀਆਂ ਲੋਕ ਸਮਝਦਾ ਕਣੀਆਂ। ਤੇ ਇਹ ਆਖਰੀ ਨਜ਼ਮ ਉਹ ਪਾਰਟੀਸ਼ਨ ਵਾਲੀ ਨਜ਼ਮ ਹੈ ਉਹ ਲੰਮਾ ਕੰਮ ਹੈ ਉਹ ਥੋੜੀ ਜਿਹੀ ਨਹੀਂ ਹੁੰਦੀ ਫਿਰ ਬਸ ਮੈਂ ਨਵੀਂ ਇੱਕ ਨਜ਼ਮ ਸੁਣਾਣੀ ਬਸ ਔਰ ਉਹ ਚੱਲ ਤੂੰ ਹੀ ਮੰਨ ਲਾ। ਹੈਲੋ ਥੋੜੀ ਦੇਰ ਪਹਿਲਾਂ ਫੌਤ ਹੋਏ ਸੁਰਜੀਤ ਪਾਤਰ ਅਸੀਂ ਉਹਨਾਂ ਤੋਂ ਸਿੱਖਦੇ ਉਹਨਾਂ ਨੂੰ ਪੁੱਛਦੇ ਸੀ ਕਿ ਸਰੋਤਿਆਂ ਨਾਲ ਕੋਲ ਜਾਂਦੇ ਆ ਕਈ ਵਾਰੀ ਬੜੀ ਦੁਚਿੱਤੀ ਰਹਿੰਦੀ ਆ ਕਿਹੜੀ ਚੀਜ਼ ਪੜ੍ਹੀਏ ਤੇ ਉਹ ਕਹਿੰਦੇ ਬੜਾ ਸਿੱਧਾ ਹਿਸਾਬ ਆ ਤੇ ਜੇ ਤਾਂ ਹੁਣ ਸਰੋਤੇ ਵਧੀਆ ਫਿਰ ਉਹਨਾਂ ਦੇ ਮਨ ਦੀ ਸੁਣਾਓ ਤੇ ਜੇ ਸਰੋਤੇ ਬਹੁਤ ਵਧੀਆ ਹੋਣ ਫਿਰ ਆਪਣੇ ਮਨ ਦੀ ਸੁਣਾਓ। ਹੁਣ ਤੁਸੀਂ ਦੱਸੋ ਕਿ ਤੁਸੀਂ ਆਪਣੀ ਸੁਣਨੀ ਕਿਹਦੀ ਸੁਣਨੀ ਫਿਰ ਮੇਰੇ ਮਨ ਦੀ ਸੁਣਨ ਵਾਲੀ ਨਵੀਂ ਹੈ ਇਹ ਵੀ ਵਾਰ ਹੈ ਉਹ ਵੀ ਵਾਰ ਹੈ ਇਹ ਵੀ ਵਾਰ ਹੀ ਹੈ ਤੇ ਉਹ ਇਸ ਤੋਂ ਜ਼ਿਆਦਾ ਨਹੀਂ ਹੁਣ ਮੈਂ ਕਿਉਂਕਿ ਅੱਗੋਂ ਅਸੀਂ ਮੈਂ ਔਰ ਮੈਂ ਇੰਨਾ ਚਾਹੁੰਦਾ ਨਹੀਂ ਸੀ ਪਰ ਮੇਰਾ ਦਿਲ ਕਰ ਗਿਆ ਮੈਂ ਕੀ ਕਰਾਂ। ਹਾਂ ਇਹ ਨਜ਼ਮ ਦਾ ਉਨਵਾਨ ਹੈ ਜੀ ਅਜੇ ਅਧੂਰੀ ਹੈ ਪੂਰੀ ਵੀ ਨਹੀਂ ਹੈ ਅਜੋਕ ਦੀ ਵਾਰ ਅੱਜ ਦੀ ਵਾਰ। ਇਹ ਥੱਲੇ ਵੀ ਲਿਖਿਆ ਕਿ ਨਜਮ ਹੁਸੈਨ ਸੈਯਦ ਦੀ ਨਜ਼ਮ ਫੀਨੇ ਠੱਗ ਦੀ ਵਾਰ ਚੋਂ ਟੁਰਿਆ ਖਿਆਲ। ਫੀਨਾ ਠੱਗ ਇੱਕ 5-7 ਸਾਲਾਂ ਦਾ ਬੱਚਾ ਜਿਹੜਾ ਰਾਵੀ ਦੇ ਪੁਲ ਤੇ ਸਦਕੇ ਦੇ ਫੇਫੜੇ ਵੇਚਦਾ ਜਿਹੜਾ ਅਸੀਂ ਪੰਛੀਆਂ ਨੂੰ ਪਾਉਂਦੇ ਹਾਂ ਤੇ ਉੱਥੇ ਉਹ ਸ਼ਾਹ ਪ੍ਰਿੰਸ ਦੇ ਕੋਲੋਂ ਉਹ ਲੈਂਦਾ ਹੈ ਕਹਿੰਦਾ ਮੈਂ ਉਹਦੇ ਕੋਲ ਲੈਣਾ ਕਹਿੰਦਾ ਵੀ ਤੂੰ ਕਿਵੇਂ ਉਹ ਪੂਰੀ ਦਰਿਆ ਦੀ 1000 ਸਾਲ ਦੀ ਕਹਾਣੀ ਸੁਣਾਉਂਦਾ ਬੱਚਾ 5-7 ਸਾਲਾਂ ਦਾ ਤੇ ਉਹ ਪੁੱਛਦੇ ਨੇ ਕਿ ਵੀ ਇਹ ਗੱਲਾਂ ਕਿੱਥੋਂ ਸੁਣੀਆਂ ਨੇ ਤੂੰ ਗੱਲਾਂ ਸਾਰੀਆਂ ਲੋਕ ਪੱਖੀ ਨੇ ਔਰ ਦਰਿਆ ਦੀਆਂ ਕਛੂ ਕੁੰਮੀਆਂ ਦੀਆਂ ਕਹਾਣੀਆਂ ਨੇ ਤੇ ਕਹਿੰਦਾ ਜੀ ਮਰ ਜੂੜਾ ਇੱਕ ਮਲਾਹ ਸੀ ਜਿਹੜਾ 100 ਸਾਲ ਦਾ ਹੋ ਕੇ ਮਰਿਆ ਤੇ ਉਹਦੀਆਂ ਉਹਨਾਂ ਗੱਲਾਂ ਚੋਂ ਇੱਕ ਤੰਦ ਬਣੀ ਮੇਰੇ ਅੰਦਰ ਕਿ ਇਸ ਨੂੰ ਇੰਜ ਮੇਰੇ ਅੰਦਰੋਂ ਜੋ ਉਲੇਲ ਆਇਆ
ਕੋਈ ਫੋਨ ਤੇ ਲੱਗਾ ਹੋਇਆ? ਮੈਂ ਇੱਧਰ ਲੱਗਾ ਹੋਇਆ। ਅੱਛਾ ਪਲੀਜ਼। ਨਜ਼ਮ ਹੈ ਅਜੋਕ ਦੀ ਵਾਰ। ਜੀ ਇਰਸ਼ਾਦ। ਸੋਹਣੀ ਆਖ ਸੁਣਾਈ ਹੈ ਸ਼ਾਹ ਹੋਰਾਂ। ਵਾਹ। ਚਿੱਤ ਵਸ ਜੇ ਹੈ ਤੇ ਸਮਝ ਲੈਣਾ ਵਰੇ ਵਾਰ ਹੈ ਕਥਾ ਅਜੋਕ ਤਾਈ ਅੰਦਰ ਪੇਟਿਆਂ ਦੀ ਲੰਮ ਲੇਟਿਆਂ ਦੀ ਹੰਬ ਹਾਰਿਆਂ ਦੇ ਪਲਸੇਟਿਆਂ ਦੀ ਹੰਬ ਹਾਰਿਆਂ ਦੇ ਪਲਸੇਟਿਆਂ ਦੀ। ਤੇ ਅੱਗੋਂ ਹੀਰ ਦੀ ਬਹਿਰ ਸ਼ੁਰੂ ਹੋ ਜਾਂਦੀ ਕਿ ਕਿੰਨੇ ਠੱਗ ਫੀਨੇ ਸਾਡੇ ਵਿੱਚ ਬੈਠੇ ਸਣੇ ਫੇਫੜੇ ਲਹੂ ਪੇ ਵੇਚਦੇ ਨੇ। ਕਿੰਨੇ ਠੱਗ ਫੀਨੇ ਸਾਡੇ ਵਿੱਚ ਬੈਠੇ ਸਣੇ ਫੇਫੜੇ ਲਹੂ ਪੇ ਵੇਚਦੇ ਨੇ। ਤੇ ਮਜਮੇ ਬਾਜ਼ੀਆਂ ਕੂੜ ਕਰਾਮਤਾਂ ਦੇ ਕਥਾਕਾਰੀਆਂ ਦੇ ਆਂਡੇ ਕੱਢਦੇ ਨੇ। ਮਜਮੇ ਬਾਜ਼ੀਆਂ ਕੂੜ ਕਰਾਮਤਾਂ ਦੇ ਕਥਾਕਾਰੀਆਂ ਦੇ ਆਂਡੇ ਕੱਢਦੇ ਨੇ। ਕਿੰਨੇ ਜਿਨ ਹਨ ਸ਼ਾਹ ਪ੍ਰਿੰਸ ਵਰਗੇ ਪੇਟ ਪਾੜਦੇ ਫਿਰਨ ਮਜ਼ਦੂਰੀਆਂ ਦਾ। ਧੱਕ ਧੌਂਸ ਦਾ ਗਰਮ ਬਾਜ਼ਾਰ ਕੀਤਾ ਠੇਕਾ ਸੰਭਿਆ ਈ ਟੁੱਕਰ ਚੂਰੀਆਂ ਦਾ। ਤੇ ਲੁੱਟ ਮਾਰਦੇ ਘੇਰ ਪਸਾਰ ਵੱਡੇ ਕੋਈ ਅੰਤ ਹਿਸਾਬ ਨਾ ਠਗੀਆਂ ਦਾ। ਉਹ ਕੌਣ ਮਰ ਜੂੜਾ ਜੂੜਾ ਆਣ ਖੋਲੇ ਇਹਨਾਂ ਜਿੰਦੜੀਆਂ ਜੋਤਰੇ ਲੱਗੀਆਂ ਦਾ। ਕੌਣ ਮਰ ਜੂੜਾ ਜੂੜਾ ਆਣ ਖੋਲੇ ਇਹਨਾਂ ਜਿੰਦੜੀਆਂ ਜੋਤਰੇ ਲੱਗੀਆਂ ਦਾ। ਕੌਣ ਮਰ ਜੂੜਾ ਜੂੜਾ ਆਣ ਖੋਲੇ ਇਹਨਾਂ ਜਿੰਦੜੀਆਂ ਜੋਤਰੇ ਲੱਗੀਆਂ ਦਾ। ਤੇ ਭੰਬਲ ਭੋਸਿਆਂ ਵਿੱਚ ਗੁਜ਼ਰਾਨ ਕੜਮੀ ਭੰਬਲ ਭੋਸਿਆਂ ਵਿੱਚ ਗੁਜ਼ਰਾਨ ਕੜਮੀ ਜੰਮਣ ਲਾ ਤੋਂ ਗੁੜਤ ਭੁਲੇਖਿਆਂ ਦੀ। ਭੰਬਲ ਭੋਸਿਆਂ ਵਿੱਚ ਗੁਜ਼ਰਾਨ ਕੜਮੀ ਜੰਮਣ ਲਾ ਤੋਂ ਗੁੜਤ ਭੁਲੇਖਿਆਂ ਦੀ। ਤੇ ਕੇਸ ਦਰ ਤੋਂ ਕੌਣ ਨਿਆਉ ਮੰਗੇ ਮੂਦੀ ਪਈ ਤਰਕੜੀ ਲੇਖਿਆਂ ਦੀ। ਸਾਡੇ ਜੱਜ ਸੁਪਰੀਮ ਕੋਰਟ ਦੇ ਇਨਸਾਫ ਮੰਗ ਰਹੇ ਸਨ। ਕੇਸ ਦਰ ਤੋਂ ਕੌਣ ਨਿਆਉ ਮੰਗੇ ਮੂਦੀ ਪਈ ਤਰਕੜੀ ਲੇਖਿਆਂ ਦੀ। ਤੇ ਸਾਨੂੰ ਭੁੱਖ ਦੀ ਕੁੱਖ 'ਚ ਜੰਮਿਆਂ ਨੂੰ ਸਦਾ ਦੁੱਖ ਦੀ ਖੇਡ ਨਸੀਬ ਹੋਈ। ਜਿਉਂਦੇ ਰਹਿਣ ਦੀ ਸੂਲ ਤੇ ਰਹਿ ਟੰਗੇ ਐਵੇਂ ਨਹੀਂ ਇਹ ਜਿੰਦ ਗਰੀਬ ਹੋਈ। ਤੇ ਕੰਮੀ ਕਾਰੇ ਦੇ ਗਾਰੇ 'ਚ ਹੱਥ ਗਾਲਣ ਮਾਇਆਵਾਦੀਆਂ ਹੱਥ ਬਰਬਾਦੀਆਂ ਜੀ। ਕੰਮੀ ਕਾਰੇ ਦੇ ਗਾਰੇ 'ਚ ਹੱਥ ਗਾਲਣ ਮਾਇਆਵਾਦੀਆਂ ਹੱਥ ਬਰਬਾਦੀਆਂ ਜੀ। ਕਰਨ ਵਾਰੇ ਦੀ ਪਰੇ ਕਾਨੂੰਨ ਸਾਜ਼ੀ ਬੰਨ ਬੰਨ ਕੇ ਦੇਣ ਆਜ਼ਾਦੀਆਂ ਜੀ। ਕਰਨ ਵਾਰੇ ਦੀ ਪਰੇ ਕਾਨੂੰਨ ਸਾਜ਼ੀ ਬੰਨ ਬੰਨ ਕੇ ਦੇਣ ਆਜ਼ਾਦੀਆਂ ਜੀ। ਤੇ ਮੱਲ ਮਾਰਕਾ ਕੂੜ ਕਬੰਦਿਆਂ ਨੇ ਰਹਿਣ ਜੋਗੜੀ ਧਰਤ ਨਾ ਰਹਿਣ ਦਿੱਤੀ। ਮੱਲ ਮਾਰਕਾ ਕੂੜ ਕਬੰਦਿਆਂ ਨੇ ਰਹਿਣ ਜੋਗੜੀ ਧਰਤ ਨਾ ਰਹਿਣ ਦਿੱਤੀ। ਸੁਣੀ ਹੂਕ ਨਾ ਚੂਕ ਸ਼ਿਕਾਰੀਆਂ ਨੇ ਠੰਡੇ ਪਾਣੀ ਤੇ ਚਿੜੀ ਨਾ ਬਹਿਣ ਦਿੱਤੀ। ਸੁਣੀ ਹੂਕ ਨਾ ਚੂਕ ਸ਼ਿਕਾਰੀਆਂ ਨੇ ਠੰਡੇ ਪਾਣੀ ਤੇ ਚਿੜੀ ਨਾ ਬਹਿਣ ਦਿੱਤੀ। ਤੇ ਵਾਹ ਐਸੇ ਫਕੀਰਾਂ ਦੇ ਨਾਲ ਪੈਂਦਾ ਜਿਨ੍ਹਾਂ ਸਾਈਂ ਦੇ ਨਾਂ ਦੀ ਭੰਗ ਪੀਤੀ। ਵਾਹ ਐਸੇ ਫਕੀਰਾਂ ਦੇ ਨਾਲ ਪੈਂਦਾ ਜਿਨ੍ਹਾਂ ਸਾਈਂ ਦੇ ਨਾਂ ਦੀ ਭੰਗ ਪੀਤੀ। ਤੇ ਕਬਜ਼ਾ ਉਹਨਾਂ ਦਾ ਸਾਰੇ ਵਸੀਲਿਆਂ ਤੇ ਜਿਨ੍ਹਾਂ ਅਮਨ ਦੇ ਨਾਂ ਤੇ ਜੰਗ ਕੀਤੀ। ਕਬਜ਼ਾ ਉਹਨਾਂ ਦਾ ਸਾਰੇ ਵਸੀਲਿਆਂ ਤੇ ਕਿਆ ਕਹਿਨੇ ਜਿਨ੍ਹਾਂ ਅਮਨ ਦੇ ਨਾਂ ਤੇ ਜੰਗ ਕੀਤੀ। ਹਾਂ ਤੇ ਚੜੇ ਹੋਏ ਨੇ ਕਬਜ਼ਾ ਉਹਨਾਂ ਦਾ ਸਾਰੇ ਵਸੀਲਿਆਂ ਤੇ ਜਿਨ੍ਹਾਂ ਅਮਨ ਦੇ ਨਾਂ ਤੇ ਜੰਗ ਕੀਤੀ। ਤੇ ਚੜੇ ਹੋਏ ਨੇ ਦਲ ਦਲਾਲੀਆਂ ਦੇ ਦਲ ਲਸ਼ਕਰ ਇਹਨੂੰ ਕਈਆਂ ਨੂੰ ਨਹੀਂ ਪਤਾ ਹੋਣਾ। ਚੜੇ ਹੋਏ ਨੇ ਦਲ ਦਲਾਲੀਆਂ ਦੇ ਮਕਰਬਾਜ਼ ਉਲੱਥ ਪਲੱਥ ਕਰਦੇ। ਤੇ ਨੇਕ ਨਾਮ ਮੁਕਾਮ ਉਚਾਨ ਆਗੂ ਸੱਚੇ ਰੱਬ ਦੇ ਨਾਲ ਵੀ ਹੱਥ ਕਰਦੇ। ਵਾਹ। ਇਹ ਪਿੱਛੇ ਜੇ ਮੌਲਵੀ ਸਾਹਿਬ ਆਏ ਸੀ। ਨੇਕ ਨਾਮ ਮੁਕਾਮ ਉਚਾਨ ਆਗੂ ਸੱਚੇ ਰੱਬ ਦੇ ਨਾਲ ਵੀ ਹੱਥ ਕਰਦੇ। ਆਖਰੀ ਸ਼ੇਰ ਹੈ ਹੁਣ ਤੱਕ ਦਾ ਮਕੂਲਾ ਸ਼ਾਇਰ ਆਖਰ ਤੇ। ਇੱਥੇ ਇੱਕ ਲਫ਼ਜ਼ ਹੁੰਦਾ ਹੈ ਕੁਸਾਰ ਜਿਵੇਂ ਨੈਗੇਟਿਵ ਅਵੇਅਰਨੈਸ ਦੀ ਜਿਹੜੀ ਸਾਡੇ ਕੋਲ ਅਸੀਂ ਮੰਨੀ ਬੈਠੇ ਹਾਂ ਜਿਹਨੂੰ ਸੱਚ ਮੰਨੀ ਬੈਠੇ। ਕਹਿੰਦੇ ਨੇ ਕਿ ਆਖਰੀ ਸ਼ੇਰ ਹੈ ਭੇਤ ਪਾਰ ਉਰਾਰ ਦਾ ਕੌਣ ਜਾਣੇ। ਪਾਕਿਸਤਾਨ ਜ਼ੇਨ 'ਚ ਰੱਖ ਲਓ। ਭੇਤ ਪਾਰ ਉਰਾਰ ਦਾ ਕੌਣ ਜਾਣੇ ਬੇੜੀ ਰੜੇ ਤੇ ਸ਼ੋਹ ਦਰਿਆ ਸੁੱਕੇ।
ਭੇਤ ਪਾਰ ਉਰਾਰ ਦਾ ਕੌਣ ਜਾਣੇ, ਬੇੜੀ ਰੜੇ ਤੇ ਸ਼ੋਹ ਦਰਿਆ ਸੁੱਕੇ, ਇੱਥੇ ਸਾਰ ਕੁਸਾਰ ਕਸਮਾਨ ਕੀਤਾ ਹੈ, ਬੰਦਾ ਆਪਣੇ ਆਪ ਤੋਂ ਪਿਆ ਲੁੱਕੇ, ਬੰਦਾ ਆਪਣੇ ਆਪ ਤੋਂ ਪਿਆ ਲੁੱਕੇ। ਮੈਂ ਕਿਹਾ ਜ਼ਰਾ ਬਦਲ ਦਈਏ ਸਵਾਲ। ਬਹੁਤ ਮੁਹੱਬਤ। ਹੁਣ ਸਾਡੇ ਮਹਿਮਾਨ ਏਜ਼ਾਜ਼ ਸਮੁੰਦਰੀ ਤੋਂ ਆਏ ਪੰਜਾਬੀ ਦੇ ਬੜੇ ਪ੍ਰਸਿੱਧ ਸ਼ਾਇਰ, ਜਗਤ ਧੁਮੇ ਸ਼ਾਇਰ, ਜਿਨ੍ਹਾਂ ਦੇ ਗੀਤ ਵੀ ਅੱਜ ਕੱਲ੍ਹ ਬੜੇ ਚੱਲ ਗਏ ਨੇ, ਉਕਬਲਾ ਉੱਠ ਸ਼ਾਹ ਹੁਸੈਨਾ, ਤੇ ਇਹਨਾਂ ਦਾ ਰੰਗ ਆਪਣਾ ਹੀ ਰੰਗ ਹੈ। ਚਲੋ ਬਿਸਮਿਲ੍ਲਾ। ਸੋ ਸਾਰੀ ਮੁਹੱਬਤ ਦੇ ਨਾਲ ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਬਾਬਾ ਗੁਲਾਮ ਹੁਸੈਨ ਨਦੀਮ ਕਾਦਰੀ। ਬਹੁਤ ਸ਼ੁਕਰੀਆ ਸਰ। ਬਿਸਮਿਲ੍ਲਾ। ਇਜਾਜ਼ਤ ਸਿੰਘ ਜੀ। ਸਾਡੀ ਚੁੱਪ ਕਰੇਂਦੀ ਵੈਣ ਵੇ, ਸਾਡੀ ਚੁੱਪ ਕਰੇਂਦੀ ਵੈਣ ਵੇ ਨੂੰ ਕੌਣ ਸੁਣੀ ਵੇ, ਸਾਡੀ ਚੁੱਪ ਕਰੇਂਦੀ ਵੈਣ ਵੇ ਨੂੰ ਕੌਣ ਸੁਣੀ ਵੇ, ਅਸੀਂ ਕੂੜ ਹਨੇਰੇ ਟਾਲਦੇ ਸਾਡੇ ਅੱਖਰ ਦੀਵੇ, ਸਾਡੀ ਚੁੱਪ ਕਰੇਂਦੀ ਵੈਣ ਵੇ ਨੂੰ ਕੌਣ ਸੁਣੀ ਵੇ, ਅਸੀਂ ਕੂੜ ਹਨੇਰੇ ਟਾਲਦੇ ਸਾਡੇ ਅੱਖਰ ਦੀਵੇ, ਸਾਡੀ ਸੋਚ ਨੂੰ ਸੰਗਲ ਪਾਉਂਦੇ ਏ ਮੁੱਲਾ ਕਾਜ਼ੀ, ਸਾਡੀ ਸੋਚ ਨੂੰ ਸੰਗਲ ਪਾਉਂਦੇ ਮੁੱਲਾ ਕਾਜ਼ੀ, ਅਸੀਂ ਰੱਤ ਨਹਾ ਕੇ ਆਪਣੀ ਤਾਂ ਜਿੱਤੀ ਬਾਜ਼ੀ, ਸਾਡੀ ਸੋਚ ਨੂੰ ਸੰਗਲ ਪਾਉਂਦੇ ਮੁੱਲਾ ਕਾਜ਼ੀ, ਅਸੀਂ ਰੱਤ ਨਹਾ ਕੇ ਆਪਣੀ ਤਾਂ ਜਿੱਤੀ ਬਾਜ਼ੀ, ਨਿਤ ਖਾਰੇ ਚੜਨਾ ਯਾਰ ਜੀ ਅਸੀਂ ਸਦਾ ਸੁਹਾਗੀ, ਨਿਤ ਖਾਰੇ ਚੜਨਾ ਯਾਰ ਜੀ ਅਸੀਂ ਸਦਾ ਸੁਹਾਗੀ, ਨਹੀਂ ਕੂੜ ਨੂੰ ਮੱਥਾ ਟੇਕਦੇ ਅਸੀਂ ਅਜ਼ਲੋਂ ਬਾਗੀ, ਨਹੀਂ ਕੂੜ ਨੂੰ ਮੱਥਾ ਟੇਕਦੇ ਅਸੀਂ ਅਜ਼ਲੋਂ ਬਾਗੀ, ਸਾਡੇ ਵਿੱਚ ਤਰੇੜਾਂ ਪਾਉਣ ਨੂੰ ਇਹ ਕਿੱਥੋਂ ਆਏ, ਸਾਡੇ ਵਿੱਚ ਤਰੇੜਾਂ ਪਾਉਣ ਨੂੰ ਇਹ ਕਿੱਥੋਂ ਆਏ, ਇਹ ਮੇਰ ਪ੍ਰੀਤਾਂ ਖੂਨ ਨੂੰ ਇਹ ਕਿੱਥੋਂ ਆਏ, ਆਓ ਸੋਚੋ ਕਿਹੜੀ ਗੱਲ ਤੋਂ ਇਹ ਲੀਕਾਂ ਪਈਆਂ, ਆਓ ਸੋਚੋ ਕਿਹੜੀ ਗੱਲ ਤੋਂ ਇਹ ਲੀਕਾਂ ਪਈਆਂ, ਇਹ ਕਿਸ ਨੇ ਜ਼ੁਲਮ ਖਿਲਾਰਿਆ ਤੇ ਚੀਕਾਂ ਪਈਆਂ, ਅਸੀਂ ਇੱਕੋ ਵਿਹੜੇ ਬੈਠ ਕੇ ਸੀ ਰਿੰਨਦੇ ਖਾਂਦੇ, ਅਸੀਂ ਇੱਕੋ ਵਿਹੜੇ ਬੈਠ ਕੇ ਸੀ ਰਿੰਨਦੇ ਖਾਂਦੇ, ਅਸੀਂ ਰੁੱਸੇ ਮੀਤ ਮਨਾਉਣ ਨੂੰ ਸੀ ਭੰਗੜੇ ਪਾਉਂਦੇ, ਇਹ 버ਗਰ ਸੋਡੇ ਲੈ ਲਓ ਸਾਨੂੰ ਚੁੱਲ੍ਹਾ ਮੋੜੋ, ਇਹ 버ਗਰ ਸੋਡੇ ਲੈ ਲਓ ਸਾਨੂੰ ਚੁੱਲ੍ਹਾ ਮੋੜੋ, ਸਾਨੂੰ ਪਾਪੜਿਆਂ ਦੀ ਲੋੜ ਨਹੀਂ ਸਾਨੂੰ ਬੁੱਲਾ ਮੋੜੋ, ਵਾਹ ਵਾਹ ਵਾਹ, ਸਾਨੂੰ ਪਾਪੜਿਆਂ ਦੀ ਲੋੜ ਨਹੀਂ ਸਾਨੂੰ ਬੁੱਲਾ ਮੋੜੋ, ਸਾਨੂੰ ਬੁੱਲਾ ਮੋੜੋ। ਤੇ ਮੇਰਾ ਖਿਆਲ ਬਹੁਤ ਆ। ਇੱਕ ਦੋ ਹੋਰ ਨਾ ਬਿਸਮਿਲ੍ਲਾ ਸੁਣ ਰਹੇ ਨਹੀਂ ਸਭ ਨੇ ਸੁਣੀ ਹੈ। ਇੱਕ ਨਜ਼ਮ ਨਾ ਇੱਕ ਧਰਤੀ ਨਾਲ ਨਾ ਜੁੜੀ ਹੋਈ ਨਜ਼ਮ ਆ, ਤੇ ਉਹ ਸ਼ਾਇਦ ਹੁਣ ਪਤਾ ਨਹੀਂ ਇੱਥੇ ਇੰਨੀ ਬਹੁਤੀ ਸ਼ਾਇਰੀ ਸੁਣੀ ਤੇ ਏਡੀ ਵਧੀਆ ਸ਼ਾਇਰੀ ਸੁਣੀ, ਉਹ ਪਤਾ ਵੀ ਨਹੀਂ ਚੱਲਦਾ ਕਿ ਜਦ ਪੰਛੀ ਘਰ ਨੂੰ ਆਉਂਦੇ ਨੇ, ਅੱਛਾ ਇਹਦੇ ਚ ਵੇਲਾ ਹੈ ਕਿ ਕਿਸ ਵੇਲੇ, ਫਿਰ ਮੌਸਮ ਹੈ ਕਿ ਕਿਸ ਮੌਸਮ 'ਚ, ਵੇਲੇ ਦੀ ਵੰਡ, ਫਿਰ ਮੌਸਮ ਦੀ ਵੰਡ, ਫਿਰ ਇਹਦੇ ਵਜੂਦ ਦੀ ਵੰਡ, ਯਾਨੀ ਮਜਾਜ਼ ਚੋਂ ਨਿਕਲ ਕੇ ਹਕੀਕਤ ਵਿੱਚ ਚਲੇ ਜਾਣਾ। ਬਿਸਮਿਲ੍ਲਾ। ਕਿ ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ, ਜਦ ਪੰਛੀ ਘਰ ਨੂੰ ਆਉਂਦੇ ਨੇ, ਜਦ ਆਸ਼ਿਕ ਜੰਗਲੀ ਭੌਂਦੇ ਨੇ, ਜਦ ਪੈ ਜਾਏ ਸ਼ਾਮ ਆਬਾਦੀ ਤੇ, ਜਦ ਧੂਣੀ ਤੁਖੇ ਸਮਾਧੀ ਤੇ, ਜਦ ਰੁੱਖ ਵੀ ਚੁੱਪਾਂ ਵੱਟ ਲੈਂਦੇ, ਜਦ ਤਾਜਰ ਖੱਟੀ ਖੱਟ ਲੈਂਦੇ, ਜਦ ਬਿਰਹਣ ਕੋਈ ਰੋਂਦੀ ਏ, ਜਦ ਖੂਹ ਨੈਣਾ ਦੇ ਜੋਂਦੀ ਏ, ਜਦ ਜੋਬਨ ਹੋਵੇ ਦੁੱਖਾਂ ਤੇ, ਜਦ ਕਿਸਮਤ ਰੁੱਸੇ ਸੁੱਖਾਂ ਤੇ, ਬਣ ਤੇਜ਼ ਕਟਾਰੀ ਏ ਸੋਚਾਂ ਸੀਨੇ ਚੋਂ ਰੱਤ ਚਵਾਉਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ। ਬਹੁਤ ਅੱਛੇ, ਬਹੁਤ ਅੱਛੇ। ਜਦ ਆਲੀ ਦੀਵੇ ਬਲਦੇ ਨੇ, ਜਦ ਆਲੀ ਦੀਵੇ ਬਲਦੇ ਨੇ, ਜਦ ਦਰਦ ਸੁਨੇੜੇ ਘਲਦੇ ਨੇ, ਜਦ ਸੋਚਾਂ ਸੀਨਾ ਸਾੜਦੀਆਂ, ਜਦ ਸੁੱਖ ਦਾ ਵਰਕਾ ਪਾੜਦੀਆਂ, ਜਦ ਆਲੀ ਦੀਵੇ ਬਲਦੇ ਨੇ, ਜਦ ਦਰਦ ਸੁਨੇੜੇ ਘਲਦੇ ਨੇ, ਜਦ ਸੋਚਾਂ ਸੀਨਾ ਸਾੜਦੀਆਂ, ਜਦ ਸੁੱਖ ਦਾ ਵਰਕਾ ਪਾੜਦੀਆਂ, ਜਦ ਪੀੜ ਕਲੇਜੇ ਚੜ ਜਾਂਦੀ, ਦਿਲ ਮੁੰਦਰੀ ਤੇ ਗਮ ਜੜ ਜਾਂਦੀ, ਜਦ ਚਮਕੇ ਚੰਨ ਅਸਮਾਨਾਂ ਤੇ, ਜਦ ਨੀਂਦਰ ਚੜੇ ਨਾਦਾਨਾਂ ਤੇ, ਜਦ ਗਮ ਦਾ ਆਵਾ ਧੁਖਦਾ ਏ, ਦਿਲ ਦਰਦਾਂ ਦੇ ਨਾਲ ਦੁਖਦਾ ਏ, ਫਿਰ ਬੀਤੀਆਂ ਗੱਲਾਂ ਬਣ ਹੰਝੂ ਨੈਣਾ ਚੋਂ ਨੀਂਦਰ ਧੋਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ ਆਉਂਦੀਆਂ। ਬਹੁਤ ਅੱਛੇ, ਵਾਹ ਵਾਹ ਵਾਹ। ਜਦ ਕਲੀਆਂ ਅੱਖਾਂ ਖੋਲਦੀਆਂ, ਸ਼ਾਮ ਰਾਤ ਫਜਰ,
ਜਦ ਕਲੀਆਂ ਅੱਖਾਂ ਖੋਲਦੀਆਂ, ਜਦ ਖੁਸ਼ਬੂ ਬਾਗੀ ਢੋਲਦੀਆਂ, ਜਦ ਫੁੱਲ ਹਲਾਰੇ ਖਾਂਦੇ ਨੇ, ਬੁਲਬੁਲ ਨੂੰ ਨਾਜ਼ ਵਿਖਾਉਂਦੇ ਨੇ, ਜਦ ਬੁਲਬੁਲ ਗਾਣਾ ਗਾਉਂਦੀ ਏ, ਫੁੱਲਾਂ ਤੋਂ ਵਾਰੀ ਜਾਂਦੀ ਏ, ਜਦ ਗੈਂਦਾ ਮਹਿਕਾਂ ਦਿੰਦਾ ਏ, ਜਦ ਸੇ ਕੇ ਭੌਰਾ ਸਹਿੰਦਾ ਏ, ਜਦ ਗੁਲਹਰ ਰੂਪ ਵਿਖੇਂਦਾ ਏ, ਸੁੱਖ ਚੈਨ ਹਵਾ ਨਾਲ ਖਹਿੰਦਾ ਏ, ਫਿਰ ਦਿਲ ਵਿੱਚ ਤੇਰੀ ਸੂਰਤ ਤੋਂ ਇਹ ਸੋਚਾਂ ਪਰਦੇ ਲਾਉਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ। ਵਾਹ ਵਾਹ ਵਾਹ, ਇਹ ਛੱਡਦੇ ਆ ਉਹ ਯਾਰ ਇਹ ਸੁਣ ਲਓ, ਬਹੁਤ ਅੱਛਾ। ਸੋਸ਼ਲ ਮੀਡੀਆ ਤੇ ਹਰ ਨਜ਼ਮ ਪਈ ਇਹਨਾਂ ਦੀ, ਤੇ ਇਹ ਤੇ ਸੁਣ ਲਓ ਜੋ ਸੁਣਾ ਰਹੇ ਨੇ ਪਲੀਜ਼। ਬਿਸਮਿਲ੍ਲਾ। ਜਦ ਬਗਲਾ ਛੰਡੇ ਖੰਭਾਂ ਨੂੰ ਮੌਸਮ, ਜਦ ਬਗਲਾ ਛੰਡੇ ਖੰਭਾਂ ਨੂੰ, ਜਦ ਬੂਰ ਸਜਾਵੇ ਅੰਬਾਂ ਨੂੰ, ਜਦ ਲੱਗ ਜਾਣ ਗੋਲਾਂ ਤੂਤਾਂ ਤੇ, ਜਦ ਰੇਸ਼ਮ ਵਿਛੇ ਸ਼ਤੂਤਾਂ ਤੇ। ਹਾਏ ਹਾਏ ਹਾਏ, ਕਿਆ कहने। ਜਦ ਬਗਲਾ ਛੰਡੇ ਖੰਭਾਂ ਨੂੰ, ਜਦ ਬੂਰ ਸਜਾਵੇ ਅੰਬਾਂ ਨੂੰ, ਜਦ ਲੱਗ ਜਾਣ ਗੋਲਾਂ ਤੂਤਾਂ ਤੇ, ਜਦ ਰੇਸ਼ਮ ਵਿਛੇ ਸ਼ਤੂਤਾਂ ਤੇ, ਜਦ ਕੌੜੀ ਨਿੰਮੇ ਸ਼ਹਿਤ ਹੋਵੇ, ਜਦ ਭੌਰਾ ਉਸਦਾ ਬੈਤ ਹੋਵੇ, ਜਦ ਕਿਕਰਾਂ ਤੇ ਫੁੱਲ ਖਿਲ ਜਾਂਦੇ, ਖੁਮਰਾਂ ਤੇ ਘੁੱਗੀ ਮਿਲ ਜਾਂਦੇ, ਜਦ ਲੱਕੇ ਗੁਟਕਣ ਲੱਗ ਪੈਂਦੇ। ਜਦ ਬਗਲਾ ਛੰਡੇ ਖੰਭਾਂ ਨੂੰ, ਜਦ ਬੂਰ ਸਜਾਵੇ ਅੰਬਾਂ ਨੂੰ, ਜਦ ਲੱਗ ਜਾਣ ਗੋਲਾਂ ਤੂਤਾਂ ਤੇ, ਜਦ ਰੇਸ਼ਮ ਵਿਛੇ ਸ਼ਤੂਤਾਂ ਤੇ, ਜਦ ਕੌੜੀ ਨਿੰਮੇ ਸ਼ਹਿਤ ਹੋਵੇ, ਜਦ ਭੌਰਾ ਉਸਦਾ ਬੈਤ ਹੋਵੇ, ਜਦ ਕਿਕਰਾਂ ਤੇ ਫੁੱਲ ਖਿਲ ਜਾਂਦੇ, ਖੁਮਰਾਂ ਤੇ ਘੁੱਗੀ ਮਿਲ ਜਾਂਦੇ, ਜਦ ਲੱਕੇ ਗੁਟਕਣ ਲੱਗ ਪੈਂਦੇ, ਜਦ ਇਤਰਾਂ ਦੇ ਚੋਹ ਵਗ ਪੈਂਦੇ, ਫਿਰ ਸੋਹਣੀਆਂ ਸ਼ਕਲਾਂ ਬਣ ਹੌਕੇ ਸੀਨੇ ਵਿੱਚ ਆਣ ਸਮੁੰਦੀਆਂ ਨੇ, ਮੈਨੂੰ ਯਾਦਾਂ ਤੇਰੀਆਂ ਆਉਂਦੀਆਂ। ਜਦ ਪਿੱਪਲ ਦੇ ਪੱਤ ਹਿੱਲਦੇ ਨੇ, ਜਦ ਪਿੱਪਲ ਦੇ ਪੱਤ ਹਿੱਲਦੇ ਨੇ, ਜਦ ਫੁੱਲ ਤੇ ਭੌਰਾ ਮਿਲਦੇ ਨੇ, ਜਦ ਕੋਇਲ ਬੋਲੇ ਬਾਗਾਂ ਦੀ, ਜਦ ਲੈ ਜਾਏ ਕੁੰਜ ਨਾਗਾਂ ਦੀ। ਜਦ ਪਿੱਪਲ ਦੇ ਪੱਤ ਹਿੱਲਦੇ ਨੇ, ਜਦ ਫੁੱਲ ਤੇ ਭੌਰਾ ਮਿਲਦੇ ਨੇ, ਜਦ ਕੋਇਲ ਬੋਲੇ ਬਾਗਾਂ ਦੀ, ਜਦ ਲੈ ਜਾਏ ਕੁੰਜ ਨਾਗਾਂ ਦੀ, ਜਦ ਸਰੂ ਸਲਾਮੀ ਦਿੰਦੇ ਨੇ, ਸੁੰਬਲ ਕੀ ਖਬਰੇ ਕਹਿੰਦੇ ਨੇ। ਹਾਏ। ਜਦ ਪਿੱਪਲ ਦੇ ਪੱਤ ਹਿੱਲਦੇ ਨੇ, ਜਦ ਫੁੱਲ ਤੇ ਭੌਰਾ ਮਿਲਦੇ ਨੇ, ਜਦ ਕੋਇਲ ਬੋਲੇ ਬਾਗਾਂ ਦੀ, ਜਦ ਲੈ ਜਾਏ ਕੁੰਜ ਨਾਗਾਂ ਦੀ, ਜਦ ਸਰੂ ਸਲਾਮੀ ਦਿੰਦੇ ਨੇ, ਸੁੰਬਲ ਕੀ ਖਬਰੇ ਕਹਿੰਦੇ ਨੇ। ਟਾਲੀ ਦੇ ਪੱਤ ਮਹਿਰਾਬੀ ਜੇ, ਜਦ ਨਾਮ ਸੱਜਣ ਦਾ ਲੈਂਦੇ ਨੇ, ਸਾਵਾਂ ਦੀਆਂ ਡਾਰਾਂ ਕਿਉਂ ਖਬਰੇ ਫਿਰ ਤੇਰੇ ਵੱਲੇ ਪਾਉਂਦੀਆਂ ਨੇ, ਮੈਨੂੰ ਯਾਦਾਂ। ਜਦ ਪਹਿਲਾਂ ਪਾਵੇ ਮੋਰ ਪਿਆ, ਜਦ ਪਹਿਲਾਂ ਪਾਵੇ ਮੋਰ ਪਿਆ, ਜਦ ਚਸ਼ਮੇ ਹੋਵੇ ਸ਼ੋਰ ਪਿਆ, ਜਦ ਚੱਕਵੀ ਚੰਨ ਵੱਲ ਉੱਡ ਜਾਵੇ, ਜਦ ਗੋਰੀ ਮਰਵਾ ਗੁੱਡ ਜਾਵੇ। ਬਹੁਤ ਅੱਛਾ, ਬਹੁਤ ਅੱਛਾ। ਜਦ ਪਹਿਲਾਂ ਪਾਵੇ ਮੋਰ ਪਿਆ, ਜਦ ਚਸ਼ਮੇ ਹੋਵੇ ਸ਼ੋਰ ਪਿਆ, ਜਦ ਚੱਕਵੀ ਚੰਨ ਵੱਲ ਉੱਡ ਜਾਵੇ, ਜਦ ਗੋਰੀ ਮਰਵਾ ਗੁੱਡ ਜਾਵੇ, ਜਦ ਜੋਬਨ ਹੋਏ ਬਹਾਰਾਂ ਤੇ, ਜਦ ਖਿੜਦੇ ਫੁੱਲ ਅਨਾਰਾਂ ਤੇ, ਜਦ ਕੁਕਨਸ ਮੌਜੀ ਚੜ ਜਾਂਦਾ, ਜਦ ਆਪਣੀ ਅੱਗੇ ਸੜ ਜਾਂਦਾ। ਜਦ ਕੁਕਨਸ ਮੌਜੀ ਚੜ ਜਾਂਦਾ, ਜਦ ਆਪਣੀ ਅੱਗੇ ਸੜ ਜਾਂਦਾ, ਜਦ ਹੰਸ ਵਲੇਵੇ ਖਾਂਦੇ ਨੇ, ਜਦ ਬੇਲੀ ਪੀਤ ਨਿਭਾਉਂਦੇ ਨੇ, ਜਦ ਕਾਂ ਵੀ ਯਾਰ ਕਲੋਲ ਕਰਨ, ਜਦ ਤੋਤੇ ਟਾਲ ਮਟੋਲ ਕਰਨ, ਕਰ ਯਾਦ ਵਸਲ ਦੀਆਂ ਰੁੱਤਾਂ ਨੂੰ, ਇਹ ਅੱਖਾਂ ਛਮ ਛਮ ਰੋਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ। ਬਹੁਤ ਅੱਛੇ, ਬਹੁਤ ਅੱਛੇ। ਜਦ ਸੋਚ ਪਟਾਰੀ ਖੁੱਲ ਜਾਂਦੀ, ਆਹੋ, ਜਦ ਸੋਚ ਪਟਾਰੀ ਇਹਦੇ ਵਜੂਦ ਤੇ ਆ ਗਿਆ। ਜਦ ਸੋਚ ਪਟਾਰੀ ਖੁੱਲ ਜਾਂਦੀ, ਜਦ ਜ਼ਹਿਰ ਲਹੂ ਵਿੱਚ ਘੁਲ ਜਾਂਦੀ, ਸੱਪ ਸਾਹੀ ਸ਼ੁਕਣ ਲੱਗ ਪੈਂਦੇ, ਜਦ ਪਿੱਛੇ ਗਮ ਦੇ ਵਗ ਪੈਂਦੇ, ਜਦ ਜੁੱਸਾ ਨੀਲੋ ਨੀਲ ਹੋਵੇ, ਜਦ ਨਾ ਕੋਈ ਵੈਦ ਵਕੀਲ ਹੋਵੇ, ਜਦ ਜ਼ੋਰ ਨਾ ਚੱਲੇ ਹਾਵਾਂ ਤੇ, ਜਦ ਮਾਣ ਰਵੇ ਨਾ ਬਾਹਾਂ ਤੇ, ਫਿਰ ਆਸਾਂ ਬੇੜੀ ਡੋਬ ਜਈਆਂ, ਸਿਰ ਆਪਣੇ ਮਿੱਟੀ ਪਾਉਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ। ਬਹੁਤ ਅੱਛੇ। ਜਦ ਸਦਰਾਂ, ਜਦ ਸਦਰਾਂ, ਜਦ ਸਦਰਾਂ ਮਿੱਟੀ ਰਲਦੀਆਂ ਨੇ, ਮਿੱਟੀ ਰਲਦੀਆਂ ਨੇ, ਜਦ ਸਦਰਾਂ ਮਿੱਟੀ ਰਲਦੀਆਂ ਨੇ, ਜਦ ਹਾਵਾਂ ਬੂਹੇ ਮਲਦੀਆਂ ਨੇ, ਜਦ ਸਾਹ ਵੀ ਸੀਨਾ ਡੰਗ ਜਾਂਦੇ, ਲੈ ਖੰਜਰ ਦਿਲ ਚੋਂ ਲੰਘ ਜਾਂਦੇ, ਜਦ ਹੱਡਾਂ ਚੋਂ ਮਿੱਕ ਸੜ ਜਾਂਦੀ, ਜਿੰਦ ਹਿਜਰ ਕੜਾਹੇ ਚੜ ਜਾਂਦੀ, ਜਦ ਰੂਪ ਸਰੂਪ ਵੀ ਭੁੱਲ ਜਾਵੇ, ਦਿਲ ਮਰਨ ਮਰਾਣੇ ਤੁੱਲ ਜਾਵੇ, ਮੈਨੂੰ ਸੜਿਆ ਬਲਿਆ ਵੇਖ ਜਦੋਂ ਸਭ ਸਈਆਂ ਚੁੰਡ ਛਡਾਉਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ। ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ। ਆਖਰੀ ਬੰਦ, ਆਖਰੀ ਬੰਦ, ਬਿਸਮਿਲ੍ਲਾ। ਬਸ, ਕਿਉਂਕਿ ਜਿਹੜੇ ਸਾਡੇ ਖੇਤੀ ਕਰਨ ਵਾਲੇ ਜੀ ਨੇ ਉਹਨਾਂ ਨੂੰ ਪਤਾ ਹੈ ਕਿ ਇਹਦਾ ਵੀ ਪੰਜ ਨਾਲ ਬੜਾ ਤਲਕ ਹੈ। ਅਰਬਾ ਨਾਸਰ ਤੇ ਰੂਹ ਦੇ ਪੰਜ ਦਾ ਜਿਹੜਾ ਨਿਜ਼ਾਮ ਹੈ ਨਾ, ਇਦਾਂ ਹੀ ਉਹ ਪਖੜਾ ਵੀ ਜਦੋਂ ਪੱਕਦਾ ਹੈ ਨਾ, ਤੇ ਉਹ ਵੀ ਪੰਜ ਨਵੀਆਂ ਸੂਲਾਂ ਕੱਢਦਾ। ਹਾਂਜੀ ਹਾਂਜੀ। ਆਖਰੀ ਬੰਦ, ਕਿ ਜਦ ਗਮ ਦਾ ਪਖੜਾ ਪੱਕ ਜਾਂਦਾ,
ਜਦ ਗਮ ਦਾ ਭਖੜਾ ਪੱਕ ਜਾਂਦਾ, ਜਦ ਸਾਹ ਵੀ ਚੱਲ ਚੱਲ ਥੱਕ ਜਾਂਦਾ, ਆਖਰ ਇਹ ਸੀਨੇ ਰੁਕ ਜਾਂਦਾ, ਸਭ ਆਸਾਂ ਦਾ ਫੁੱਲ ਸੁੱਕ ਜਾਂਦਾ। ਹਾਏ ਹਾਏ ਹਾਏ। ਜਦ ਗਮ ਦਾ ਭਖੜਾ ਪੱਕ ਜਾਂਦਾ, ਜਦ ਸਾਹ ਵੀ ਚੱਲ ਚੱਲ ਥੱਕ ਜਾਂਦਾ, ਆਖਰ ਇਹ ਸੀਨੇ ਰੁਕ ਜਾਂਦਾ, ਸਭ ਆਸਾਂ ਦਾ ਫੁੱਲ ਸੁੱਕ ਜਾਂਦਾ। ਜਦ ਚਲਦੀ ਨਬਜ਼ ਖਲੋ ਜਾਂਦੀ, ਦੁੱਖਾਂ ਦੀ ਛੁੱਟੀ ਹੋ ਜਾਂਦੀ। ਜਦ ਚਲਦੀ ਨਬਜ਼ ਖਲੋ ਜਾਂਦੀ, ਦੁੱਖਾਂ ਦੀ ਛੁੱਟੀ ਹੋ ਜਾਂਦੀ। ਜਦ ਪਾ ਫੱਟੇ ਗੁੱਸ ਲੈਂਦੇ ਨੇ, ਫਿਰ ਫਰਜ਼ੀ ਵੈਣ ਕਰਿੰਦੇ ਨੇ। ਜਦ ਪਾ ਫੱਟੇ ਗੁੱਸ ਲੈਂਦੇ ਨੇ, ਫਿਰ ਫਰਜ਼ੀ ਵੈਣ ਕਰਿੰਦੇ ਨੇ। ਜਦ ਰਾਹੀ ਆਖਣ ਵੱਤ ਚਲੀਏ, ਆਓ ਆਸ਼ਿਕ ਦਾ ਮੂੰਹ ਤੱਕ ਚਲੀਏ। ਜਦ ਕਬਰਸਤਾਨੇ ਖੜਦੇ ਨੇ, ਤਕਬੀਰਾਂ ਚਾਰੇ ਪੜਦੇ ਨੇ। ਜਦ ਤਾਜ਼ਾ ਕਬਰੇ ਦੀਮਾ ਜੀ, ਕੋਈ ਗੈਰਾ ਮਿੱਟੀ ਪਾਉਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ। ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ, ਕਿਆ कहने, बहुत अच्छे। ਲਓ ਜੀ ਦੋਸਤੋ, ਕਿਉਂਕਿ ਸਾਡੇ ਹਾਲ ਦਾ ਮਾਮਲਾ ਵੀ ਬਹੁਤ ਇਸ ਵੇਲੇ ਨਾਜ਼ੁਕ ਹੈ, ਸਮਝੋ। ਤੇ ਸਾਡੇ ਧੰਨ ਭਾਗ ਨੇ, ਸਾਡੇ ਬਖਤ ਸੋਹਣੇ ਕਿ ਪੰਜਾਬੀ ਦੇ ਬੜੇ ਹੀ ਪ੍ਰਸਿੱਧ, ਬੜੇ ਹੀ ਸੁਚਲ, ਬੜੇ ਹੀ ਨਵੀਂ ਸੁਰਤਸਾਰ ਵਾਲੇ ਸ਼ਾਇਰ, ਅਜੋਕੇ ਸ਼ਾਇਰ, ਸਮਝ ਲਓ ਕਿ ਇਸ ਵੇਲੇ ਪੰਜਾਬੀ ਸੁਖਨ 'ਚ ਜਿਹਨਾਂ ਕੋਲੋਂ ਅਸੀਂ ਤੰਦ ਲੈ ਕੇ ਸੁਖਨ ਦੀ ਟੁਰ ਸਕਨੇ ਆ, ਉਹ ਸ਼ਾਇਰ ਜਿਹੜਾ ਸਾਨੂੰ ਪੂਰਾ ਜੀਵਨ ਦੇ 7 ਤੱਤ ਦਾ ਚਾਨਣ ਕਰਾਉਂਦਾ ਹੈ, ਸਾਨੂੰ ਆਪਣੇ ਆਪ ਦੇ ਨਾਲ, ਜੀਵਨ ਦੇ ਨਾਲ ਬੜਾ ਗੁੱਝਾ ਗਹਿਰਾ ਮਿਲਾਉਂਦੇ ਨੇ। ਉਹ ਨੇ ਜਨਾਬ ਮਾਣਯੋਗ ਸਾਡੇ ਅੱਜ ਦੇ ਪ੍ਰਧਾਨ ਜਨਾਬ ਜਸਵੰਤ ਜ਼ਫਰ ਜੀ। ਮੇਰਾ ਦਿਲ ਹੈ ਕਿ ਅਸੀਂ ਇਹਨਾਂ ਨੂੰ ਮਾਣ ਸਨਮਾਨ ਖੜੇ ਹੋ ਕੇ ਇਹਨਾਂ ਦਾ ਸਵਾਗਤ ਕਰੀਏ। ਬਹੁਤ ਮੁਹੱਬਤ ਦੇ ਨਾਲ ਅਸੀਂ ਆਪਣੇ ਮਾਣਯੋਗ, ਬੈਠੋ ਪਲੀਜ਼ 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 ਪਲੀਜ਼, ਜਸਵੰਤ ਸਿੰਘ ਜ਼ਫਰ ਜੀ ਹੋਰਾਂ ਨੂੰ, ਵੈਸੇ ਕਿ ਇਹਨਾਂ ਦਾ ਸਾਡੇ ਵੱਲ ਆਉਣਾ, ਲਾਹੌਰ 'ਚ ਆਉਣਾ, ਇਹ ਬਹੁਤ ਹੀ ਭਾਗਾਂ ਭਰਿਆ ਦਿਨ ਹੈ। ਤੇ ਮੈਂ ਖਾਸ ਤੌਰ 'ਤੇ ਆਪਣੇ ਸ਼ਾਇਰ ਮਿੱਤਰਾਂ ਨੂੰ ਕਹਾਂਗਾ ਕਿ ਉਹ ਪੂਰਾ ਧਿਆਨ ਨਾਲ ਸੁਣਨ, ਔਰ ਸਾਰੇ ਦੇ ਸਾਰੇ ਲੋਕ ਆਓ ਇਹਨਾਂ ਦੀ ਕਵਿਤਾ ਦਾ, ਇਹਨਾਂ ਦੇ ਵਿਚਾਰਾਂ ਦਾ ਰਸ ਮਾਣੀਏ ਸਾਰੀ ਮੁਹੱਬਤ ਦੇ ਨਾਲ। ਤੁਹਾਡੀਆਂ ਤਾੜੀਆਂ 'ਚ ਜਸਵੰਤ ਜ਼ਫਰ ਜੀ, ਬਿਸਮਿਲ੍ਲਾ। ਬਹੁਤ ਬਹੁਤ ਸ਼ੁਕਰੀਆ। ਉਹ ਠੀਕ ਸੀਗਾ, ਉਹ ਕਰ ਲੇਗਾ। ਆ ਰਹੀ ਆਵਾਜ਼? ਜਦੋਂ ਆਖਰੀ 17 ਬੋਲ ਰਹੇ ਸੀ, ਮੈਨੂੰ ਸੀ ਬਾਬਾ ਜੀ ਬਾਰੇ ਅਜੇ ਗੱਲ ਹੋ ਰਹੀ ਆ। ਇਹ ਪ੍ਰਧਾਨਗੀ ਕਰਨ ਵਾਲਾ, ਮੈਂ ਕਈ ਵਾਰੀ ਕਹਿੰਦਾ ਹੁੰਦਾ, ਬੜਾ ਔਖਾ ਕੰਮ ਆ ਕਿ ਬੰਦੇ ਨੂੰ ਪੂਰਾ ਟਾਈਮ ਸਿਆਣਪ ਵਾਲਾ, ਦਾਨਸ਼ਵਰੀ ਵਾਲਾ ਮੂੰਹ ਬਣਾ ਕੇ ਬੈਠਣਾ ਪੈਂਦਾ। ਤੇ ਜਿਹੜੇ ਬੰਦੇ ਸੱਚਮੁੱਚ ਦਾਨਸ਼ਵਰ ਹੋਣ, ਉਹਨਾਂ ਲਈ ਸੌਖਾ ਕੰਮ ਹੈ, ਮੇਰੇ ਵਰਗੇ ਲਈ ਔਖਾ। ਤੇ ਉਹ ਬਾਵਾ ਇੱਥੇ ਉਹ ਖਿੱਚ ਜੀ ਪੈ ਜਾਂਦੀ ਇੰਨਾ ਚਿਰ, ਤੇ ਬੰਦਾ ਨਾ ਹੂਟ ਕਰ ਸਕਦਾ, ਸਭ ਨੂੰ ਸੁਣਨਾ ਪੈਂਦਾ। ਜੇ ਸੁਣ ਨਹੀਂ ਵੀ ਰਿਹਾ ਤਾਂ ਸੁਣਨ ਦਾ ਨਾਟਕ ਜ਼ਰੂਰ ਕਰਨਾ ਪੈਂਦਾ। ਤੇ ਪਰ ਮੈਂ ਬਹੁਤ ਧਿਆਨ ਨਾਲ ਸੁਣਿਆ, ਉਹਨਾਂ ਸ਼ਾਇਰਾਂ ਨੂੰ ਵੀ ਸੁਣਿਆ ਜਿਹੜੇ ਆਪਣੀਆਂ ਗੱਲਾਂ ਵਿੱਚ ਦੂਜਿਆਂ ਦੇ ਸ਼ੇਰ ਵੀ ਆਪਣੇ ਨਾਂ ਤੇ ਸੁਣਾ ਗਏ। ਜੇ ਹੁੰਦੇ ਨਾ ਸਾਡੇ ਪਾਸੇ ਦਾ, ਤੇ ਮੈਂ ਬਹੁਤ ਨੌਜਵਾਨ ਸ਼ਾਇਰਾਂ ਨੇ, ਉਹ ਸੁੰਦਰ ਬੀਬੀ ਨੇ ਤੇ ਅਮਰਾ ਕੋਟਾ ਹੋਣਾ ਨੇ, ਤੇ ਬਹੁਤ ਅੱਛੀ ਸ਼ੁਰੂਆਤ ਕੀਤੀ ਤੇ ਬਾਬਿਆਂ ਨੇ ਸਿਖਰ ਤੇ ਪਹੁੰਚਾਇਆ। ਤੇ ਬਹੁਤ ਸਾਰੇ ਉਸਤਾਦਾਂ ਨੂੰ ਜਿਹਨਾਂ ਨੂੰ ਅਸੀਂ ਸਕਰੀਨ ਤੇ ਸੁਣਿਆ ਸੀ ਤੇ ਉਹਨਾਂ ਨੂੰ ਨੇੜਿਓਂ ਸੁਣਿਆ, ਇਹ ਬੜਾ ਚੰਗਾ ਲੱਗਾ। ਤੇ ਬਹੁਤ ਉਹਨਾਂ ਦੀਆਂ ਕਈ ਵਾਰੀ ਸੁਣੀਆਂ ਚੀਜ਼ਾਂ ਵੀ ਅੱਜ ਸੁਣੀਆਂ, ਜਿਵੇਂ ਪਹਿਲੀ ਵਾਰ ਸੁਣੀ ਦੀਆਂ, ਤੇ ਉਹਨਾਂ ਦੀਆਂ ਨਵੀਆਂ ਚੀਜ਼ਾਂ ਵੀ। ਤੇ ਸਰੋਤਿਆਂ ਨੂੰ ਮੇਰੀ ਇਹੀ ਸਲਾਹ ਆ ਕਿ ਤੁਸੀਂ ਜੇ ਆਪਣੀ ਮੰਗ ਦਾ ਸੁਣੋਗੇ ਤਾਂ ਉਹੀ ਸੁਣੋਗੇ ਜੋ ਤੁਸੀਂ ਪਹਿਲਾਂ ਸੁਣਿਆ ਹੋਇਆ, ਤੇ ਇਹ ਪੱਕੀ ਗੱਲ ਆ। ਤੇ ਜੇ ਸ਼ਾਇਰ ਨੂੰ ਕਹੋਗੇ ਨਵਾਂ ਸੁਣਾ, ਤਾਂ ਕਈ ਵਾਰੀ ਉਹ ਇੰਨਾ ਕਹਿਣਾ, ਸ਼ਾਇਰ ਦੇ ਮਾਪੇ ਮਰ ਜਾਂਦੇ ਆ ਕਿ ਨਵਾਂ ਕਈ ਵਾਰੀ ਉਹਦੇ ਪੱਲੇ ਹੁੰਦਾ ਨਹੀਂ। ਤੇ ਇਸ ਕਰਕੇ ਸ਼ਾਇਰ ਤੋਂ ਨਵੇਂ ਦੀ ਮੰਗ ਕਰੋ ਤਾਂ ਕਿ ਉਹਦੇ ਅੰਦਰ ਸ਼ਾਇਰੀ ਜੀਂਦੀ ਰਹੇ, ਤੇ ਉਹਨੂੰ ਜੀਂਦੀ ਰੱਖਣ ਲਈ ਤਰੱਦਦ ਕਰਨਾ ਪਵੇ। ਤੇ ਮੈਨੂੰ ਚੰਗਾ ਲੱਗਾ ਕਿ ਤੁਸੀਂ ਬਹੁਤ ਭਿੰਨ ਤਰ੍ਹਾਂ ਦੀ ਸ਼ਾਇਰੀ ਸੁਣੀ, ਹੱਸਣ ਵਾਲੀ ਸੁਣੀ, ਰੋਣ ਵਾਲੀ ਸੁਣੀ, ਸੋਚਣ ਵਾਲੀ ਸੁਣੀ, ਖਾਮੋਸ਼ੀ ਨਾਲ ਸੁਣਨ ਵਾਲੀ ਸੁਣੀ। ਜਿਸ ਤਰ੍ਹਾਂ ਦੀ ਸ਼ਾਇਰੀ ਨੂੰ ਜਿਵੇਂ ਸੁਣਿਆ ਜਾਣਾ ਚਾਹੀਦਾ ਸੀ, ਉੱਦਾਂ ਤੁਸੀਂ ਸੁਣਿਆ। ਕਿਸੇ ਲਫ਼ਜ਼ ਨੂੰ, ਕਿਸੇ ਭਾਵ ਨੂੰ ਪੁੰਜੇ ਨਹੀਂ ਡਿੱਗਣ ਦਿੱਤਾ, ਆਪਣੇ ਮਸਤਕਾਂ 'ਚ, ਆਪਣੇ ਚਿੱਤ ਵਿੱਚ ਉਹਨੂੰ ਸਾਂਭਿਆ।
ਤੇ ਜਾਂ ਮੈਂ ਕਹਾਂ ਕਿ ਤੁਹਾਨੂੰ ਸ਼ਾਇਰੀ ਸੱਚੀ ਸੁਣਨੀ ਆਉਂਦੀ ਆ। ਵਾਹ ਜੀ। ਤੇ ਇਹ ਮੇਰੇ ਦੋਸਤ ਜਾਂ ਮੇਰੇ ਟੱਬਰ ਦੇ ਜੀਵੀ ਨੇ ਜਦੋਂ ਬਾਹਰ ਤੁਹਾਡਾ ਪੰਜਾਬੀ ਦਾ ਰੌਕ ਸ਼ੋਅ ਚੱਲ ਰਿਹਾ ਸੀ, ਉਹ ਸਾਰੇ ਇਹ ਸੋਚ ਕੇ ਚਲੇ ਗਏ ਕਿ ਇਦੋਂ ਬਾਅਦ ਤਾਂ ਮੁਸ਼ਾਇਰਾ ਹੋ ਨਹੀਂ ਸਕਦਾ। ਤੇ ਮੈਨੂੰ ਲੱਗਦਾ ਜੇ ਹੋ ਸਕਦਾ ਤੇ ਇੱਥੇ ਹੀ ਹੋ ਸਕਦਾ, ਹੋਰ ਨਹੀਂ ਕਿਤੇ ਹੋ ਸਕਦਾ। ਤੇ ਆਮ ਤੌਰ ਤੇ ਉਸ ਤਰ੍ਹਾਂ ਦੇ ਸ਼ੋਅ ਮਤਲਬ ਉਹਦਾ ਅੰਜਾਮ ਹੁੰਦੇ ਨੇ ਇਸ ਤਰ੍ਹਾਂ ਦੀਆਂ ਕਾਨਫਰੰਸ ਦਾ, ਮਿਊਜ਼ੀਕਲ ਜਾਂ ਕਹਿ ਲਓ ਢੋਲ ਢਮੱਕੇ ਵਾਲੇ ਪ੍ਰੋਗਰਾਮ। ਉਸ ਤੋਂ ਬਾਅਦ ਮੁਸ਼ਾਇਰਾ ਹੋਣਾ ਤੇ ਇਹ ਤਾਂ ਬਹੁਤ ਅਲੋਕਾਰੀ ਗੱਲ ਹੈ ਤੇ ਜਿਹੜੀ ਅਸੀਂ ਹੁੰਦੀ ਦੇਖੀ। ਤੇ ਮੇਰੀ ਪਤਨੀ ਤਾਂ ਮੇਰੀਆਂ ਕਾਪੀਆਂ ਕੁਪੀਆਂ ਲੈ ਕੇ ਹੋਟਲ ਚਲੇ ਗਈ ਸੀ ਵੀ ਹੁਣ ਮੁਸ਼ਾਇਰਾ ਕਿੱਥੇ ਹੋਣਾ, ਤੇ ਉਹ ਵਾਪਸ ਆਏ ਹੈ ਸੁਣ ਕੇ। ਤੇ ਮੈਂ ਸੋਚਦਾ ਕਿ ਮੈਂ ਤੁਹਾਨੂੰ ਕੀ ਸੁਣਾਵਾਂ, ਤੇ ਉਹ ਇਸ ਤਰ੍ਹਾਂ ਹੀ ਆ। ਤੇ ਮੇਰਾ ਜੀ ਕਰਦਾ ਕਿ ਗੱਲ ਜਿੱਥੋਂ ਪੰਜਾਬ ਤੇ ਪੰਜਾਬੀ ਦੇ ਫਿਕਰ ਤੋਂ ਸ਼ੁਰੂ ਹੋਈ ਸੀ ਤੇ ਮੈਂ ਉੱਥੇ ਲਿਆ ਕੇ ਉਹਨੂੰ ਛੱਡਾਂ। ਤੇ ਬਾਬਿਆਂ ਨੇ ਵੀ ਗੱਲ ਕੀਤੀ ਕਿ ਸਾਡੇ ਸੋਚਣ ਵਾਲੀ ਗੱਲ ਹੈ ਕਿ ਅਸੀਂ ਆਪਣੀ ਖੁਆਰੀ ਨੂੰ ਰੋਂਦੇ ਤਾਂ ਬਹੁਤ ਆ, ਖੁਆਰ ਹੋਏ ਕਿਉਂ ਸੀ ਉੱਥੇ ਜਾਣਾ ਚਾਹੀਦਾ। ਤੇ ਫਿਰ ਸਿੱਖਣ ਵਾਲੀ ਗੱਲ ਇਹ ਹੈ ਕਿ ਜਿਨ੍ਹਾਂ ਗੱਲਾਂ ਕਰਕੇ ਖੁਆਰ ਹੋਏ ਸੀ ਉਹ ਅਸੀਂ ਹੁਣ ਛੱਡ ਦਿੱਤੀਆਂ ਕਿ ਨਹੀਂ ਛੱਡ ਦਿੱਤੀਆਂ। ਤੇ ਫਿਰ ਅਸੀਂ ਮਤਲਬ ਅਸੀਂ ਜਜ਼ਬਾਤੀ ਬਹੁਤ ਆ ਪੰਜਾਬੀ ਲੋਕ, ਤੇ ਤਾੜੀਆਂ ਤੂੜੀਆਂ ਖੂਬ ਮਾਰ ਲੈਂਦੇ, ਹਾਏ ਹਾਏ ਕਰ ਲੈਂਦੇ, ਛਾਤੀਆਂ ਪਿੱਟ ਲੈਂਦੇ ਆ, ਪਰ ਥੋੜ੍ਹਾ ਐਨਾਲਿਟੀਕਲ ਹੋਵਾਂਗੇ ਕਿ ਮੁੜ ਕੇ ਉੱਦਾਂ ਨਾ ਹੋਵੇ। ਜੇ ਹੋਇਆ ਸੀ ਤਾਂ ਉਹਨੂੰ ਸਮਝੀਏ ਤੇ ਅਸੀਂ ਇਹਨਾਂ ਇਕੱਠਾਂ ਨੂੰ, ਇਹਨਾਂ ਮੇਲਿਆਂ ਨੂੰ ਆਪਣੀ ਸਮਝ ਵੀ ਨਹੀਂ, ਮੇਰਾ ਹੀ ਵੋਲੀਅਮ ਘੱਟ, ਆਪਣੀ ਸਮਝ ਨੂੰ ਵਿਕਸਿਤ ਕਰਨ ਲਈ ਇਹਨਾਂ ਜੋੜ ਮੇਲਿਆਂ ਨੂੰ ਵਰਤੀਏ। ਤੇ ਮੈਂ ਥੋੜ੍ਹਾ ਇਸ਼ਾਰਾ ਪਹਿਲੇ ਦਿਨ ਵੀ ਕੀਤਾ ਸੀ ਕਿ ਜਦੋਂ ਖੂਨ ਖਰਾਬਾ ਹੋਇਆ 47 ਵਿੱਚ, ਉਦੋਂ ਪਹਿਲਾਂ ਇਤਿਹਾਸਕ ਤੌਰ ਤੇ ਇੱਕ ਦੇਸ਼ ਪੰਜਾਬ ਹੁੰਦਾ ਸੀ, ਇੱਕ ਦੇਸ਼ ਪੰਜਾਬ ਹੁੰਦਾ ਸੀ ਜਿਹਦੇ ਵਿੱਚ ਦਿੱਲੀ ਵੀ ਸੀ, ਜਿਹਦੇ ਵਿੱਚ ਲਾਹੌਰ ਵੀ ਸੀ, ਜਿਹਦੇ ਵਿੱਚ ਚੰਬਾ ਵੀ ਸੀ, ਕਾਂਗੜਾ ਵੀ ਸੀ। ਇੱਧਰ ਨੂੰ ਕਿੱਥੇ ਤੱਕ ਆ ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਪਤਾ। ਤੇ ਉਦੋਂ ਉਸ ਟਾਈਮ ਤੇ ਸਾਡੇ ਮਨ ਮਸਤਕਾਂ 'ਚੋਂ ਦੇਸ਼ ਪੰਜਾਬ ਗਾਇਬ ਹੋ ਗਿਆ। ਅਸੀਂ ਜਾਂ ਸਿੱਖ ਬਣ ਗਏ, ਜਾਂ ਮੁਸਲਮਾਨ ਬਣ ਗਏ, ਜਾਂ ਹਿੰਦੂ ਬਣ ਗਏ। ਤੇ ਅਸੀਂ ਉਹ ਬਣ ਕੇ ਜੋ ਅਸੀਂ ਸਾਂ, ਪੰਜਾਬੀ ਸਾਂ, ਉਹ ਅਸੀਂ ਭੁੱਲ ਗਏ। ਤੇ ਹੁਣ ਅਸੀਂ ਤਰਲੇ ਮਾਰਦੇ ਫਿਰਦੇ ਹਾਂ। ਤੁਸੀਂ ਪੰਜਾਬੀ ਨੂੰ ਤਰਲੇ ਮਾਰਦੇ ਫਿਰਦੇ, ਸਾਡੇ ਕੋਲ ਇੰਨਾ ਕੁ ਪੰਜਾਬ ਹੈ, ਸਾਡੇ ਕੋਲ ਉਹਦੀ ਰਾਜਧਾਨੀ ਹੈ ਨਹੀਂ, ਅਸੀਂ ਉਹਨੂੰ ਹੀ ਰੋਂਦੇ ਫਿਰਦੇ ਹਾਂ ਕਿ ਉੱਥੇ ਵੀ ਅਸੀਂ ਕਿਰਾਏਦਾਰਾਂ ਵਾਂਗੂ ਰਹਿੰਦੇ ਹਾਂ। ਤੇ ਉਹ ਟਾਈਮ ਸੰਭਾਲਣ ਵਾਲਾ ਸੀ। ਤੇ ਘੱਟੋ ਘੱਟ ਜੇ ਨਹੀਂ ਸੰਭਾਲਿਆ ਉਹਦੇ ਵਿੱਚੋਂ ਅਸੀਂ ਰੋਣ ਪਿੱਟਣ ਦੀ ਬਜਾਏ ਥੋੜ੍ਹੀ ਉਹ 'ਚੋਂ ਸਮਝ ਪੈਦਾ ਕਰੀਏ ਕਿ ਸਾਨੂੰ ਪੰਜਾਬੀ ਹੋਣ ਤੇ ਮਾਣ ਹੋਵੇ। ਤੇ ਮੈਂ ਤੁਹਾਨੂੰ ਪਹਿਲੇ ਦਿਨ ਵੀ ਸਾਰਿਆਂ ਨੂੰ ਪੰਜਾਬੀ ਹੋਣ ਦੀ ਵਧਾਈ ਦਿੱਤੀ, ਤੇ ਪੰਜਾਬੀ ਹੋਣ ਦੇ ਮਾਣ ਨੂੰ ਅਸੀਂ ਸਾਰੇ ਮਾਣਾਂ ਤੋਂ ਉੱਤੇ ਰੱਖੀਏ। ਬਹੁਤ ਸੋਹਣੀ। ਇਹ ਜ਼ੁਬਾਨ ਦੇ ਤੌਰ ਤੇ ਇਹ ਗੱਲ ਬੜੀ ਮੈਨੂੰ ਖੁਸ਼ੀ ਦਿੰਦੀ ਆ ਕਿ ਪੰਜਾਬੀ ਨੂੰ ਪੰਜਾਬੀ ਇਸ ਕਰਕੇ ਕਹਿੰਦੇ ਕਿ 5 ਦਰਿਆਵਾਂ ਦੀ ਜ਼ੁਬਾਨ ਹੈ, ਪਰ ਮਾਸ਼ਾਅੱਲਾ ਹੁਣ ਇਹ 7 ਸਮੁੰਦਰਾਂ ਦੀ ਜ਼ੁਬਾਨ ਹੋ ਚੁੱਕੀ ਆ। ਬਹੁਤ ਅੱਛੇ, ਕਿਆ ਕਹਿੰਦੇ। ਪਰ ਇਹ ਕਹਿਣ ਨੂੰ ਚੰਗਾ ਲੱਗਦਾ, ਪਰ ਅਸੀਂ ਤਕਨੀਕੀ ਤੌਰ ਤੇ ਪੰਜਾਬੀ ਲਈ ਬਹੁਤ ਕੁਝ ਕਰਨਾ ਸਾਡੇ ਲਈ ਬਾਕੀ ਆ। ਕਿ ਪਰਮਿੰਦਰ ਸੋਢੀ ਦੱਸ ਰਹੇ ਸੀ ਕਿ ਜਾਪਾਨ ਦੇ ਵਿੱਚ ਕਿਉਂਕਿ ਪਾਕਿਸਤਾਨ ਦੇ, ਹਿੰਦੁਸਤਾਨ ਦੇ ਲੋਕ ਗਏ ਹੁੰਦੇ ਆ ਤੇ ਉੱਥੇ ਉਹ ਜਿਹੜੇ ਕ੍ਰਾਈਮ 'ਚ ਫੜੇ ਜਾਂਦੇ ਆ ਤੇ ਉਹਨਾਂ ਨੂੰ ਜਦੋਂ ਇੰਟੈਰੋਗੇਟ ਕਰਦੇ ਤੇ ਉਰਦੂ ਤੇ ਹਿੰਦੀ ਵਾਲੇ ਟਰਾਂਸਲੇਟਰ ਹੁੰਦੇ ਆ ਉੱਥੇ। ਤੇ ਕੋਈ ਕ੍ਰਿਮੀਨਲ ਸੀ, ਉਹ ਪਾਕਿਸਤਾਨ ਦਾ ਸੀ, ਪਰ ਉਹਨੂੰ ਉਰਦੂ ਨਹੀਂ ਸੀ ਆਉਂਦੀ। ਤੇ ਉੱਥੇ ਮਸਲਾ, ਉਹ ਕਹਿੰਦਾ ਮੇਰੀ ਤਾਂ ਜ਼ੁਬਾਨ ਪੰਜਾਬੀ ਆ। ਤੇ ਜਾਪਾਨੀਆਂ ਨੂੰ ਉਦੋਂ ਪਤਾ ਲੱਗਾ ਕਿ ਦੁਨੀਆ 'ਚ ਕੋਈ ਪੰਜਾਬੀ ਨਾਂ ਦੀ ਜ਼ੁਬਾਨ ਵੀ ਹੁੰਦੀ ਆ। ਤੇ ਟਰਾਂਸਲੇਟਰ ਸੀ ਸਾਡੇ ਪਰਮਿੰਦਰ ਸੋਢੀ ਜਿਹੜੇ ਪੰਜਾਬੀ ਸੀ, ਉਹ ਕਹਿ ਨਹੀਂ ਸੀ ਸਕਦੇ ਕਿ ਮੈਂ ਪੰਜਾਬੀ ਦਾ ਟਰਾਂਸਲੇਟਰ ਹਾਂ, ਕਿਉਂਕਿ ਉਹ ਹਿੰਦੀ ਦੇ, ਉਰਦੂ ਦੇ ਟਰਾਂਸਲੇਟਰ ਦੇ ਤੌਰ ਤੇ ਰਜਿਸਟਰ ਸੀਗੇ। ਤੇ ਉਦੋਂ ਜਾਪਾਨੀਆਂ ਨੂੰ ਪਤਾ ਲੱਗਾ ਕਿ ਜਾਪਾਨੀ ਆ ਜਿਹੜੀ ਜ਼ੁਬਾਨ ਉਹ ਦੁਨੀਆ ਦੇ 10ਵੇਂ ਨੰਬਰ ਦੀ ਜ਼ੁਬਾਨ ਹੈ ਤੇ ਪੰਜਾਬੀ 9ਵੇਂ ਨੰਬਰ ਦੀ ਜ਼ੁਬਾਨ ਹੈ। ਤੇ ਅੰਦਾਜ਼ਾ ਕਰੋ। ਚੈਟ ਜੀਪੀ ਨੇ ਜਾਂ ਜੈਮਿਨਾਈ ਨੇ ਹਿੰਦੁਸਤਾਨ ਦੀਆਂ 6 ਜ਼ੁਬਾਨਾਂ ਨੂੰ ਅਡਾਪਟ ਕਰ ਲਿਆ ਕਿ ਉਹ ਠੀਕ ਠਾਕ ਜਵਾਬ ਦਿੰਦੀ ਆ। ਤੇ ਉਹਨਾਂ 6 ਜ਼ੁਬਾਨਾਂ ਦੇ ਵਿੱਚ ਪੰਜਾਬੀ ਨਹੀਂ ਹੈ। ਤੇ ਜਦ ਕਿ ਜਿਹੜੀਆਂ 17ਵੇਂ 18ਵੇਂ ਨੰਬਰ ਤੇ ਸੀ ਉਹ ਹੈਗੀਆਂ ਨੇ ਤੇ ਅਸੀਂ 9ਵੇਂ ਨੰਬਰ ਵਾਲੇ ਨਹੀਂ ਹੈਗੇ। ਉਹਦਾ ਕਾਰਨ ਇਹ ਹੈ ਕਿ ਸਾਡੇ ਕੋਲ ਸਾਈਬਰ ਸਪੇਸ ਤੇ ਪੰਜਾਬੀ ਦਾ ਉਹਨਾਂ ਡਾਟਾ ਨਹੀਂ ਹੈ। ਜੇ ਹੈਗਾ 2 ਲਿਪੀਆਂ 'ਚ ਹੋਣ ਕਰਕੇ ਤੁਹਾਡੇ ਵਾਲੀ ਹੈਗੀ ਆ, ਕਿਉਂਕਿ ਤੁਹਾਡੇ ਵਾਲੀ ਸਕ੍ਰਿਪਟ ਉਰਦੂ ਦੇ ਖਾਤੇ 'ਚ ਹੈਗੀ ਆ। ਤੇ ਉਹਦੇ ਲਈ ਸਾਨੂੰ ਬਹੁਤ ਮਿਹਨਤ ਦੀ ਲੋੜ ਹੈ। ਮੈਂ ਗੁਰਮੁਖੀ ਦੀ ਗੱਲ ਕਰ ਰਿਹਾ, ਸੁਣ ਕੇ ਵੀ ਕੰਪਲੀਟ ਨਹੀਂ ਹੈਗੀ। ਉਹ ਬਹੁਤ ਵਾਰੀ ਕਹਿੰਦੀ ਆ ਮੈਨੂੰ ਨਹੀਂ ਪਤਾ, ਕਿਉਂਕਿ ਉਹਨਾਂ ਡਾਟਾ ਨਹੀਂ ਹੈ ਉਹਦੇ ਕੋਲ। ਤੇ ਇਹ ਇਹਨਾਂ ਨੂੰ ਨਹੀਂ ਪਤਾ। ਬਿਸਮਿਲ੍ਲਾ।
ਕੋਈ ਨਾ ਕੋਈ ਸੁਣ ਕੇ ਵੀ ਸੁਣ ਕੇ। ਤੇ ਅਸੀਂ ਉਸ ਰੌਲੇ ਦੇ ਵਿੱਚ ਜਿਹੜਾ ਸਾਡਾ ਦੇਸ਼ ਸੀ ਤੇ ਅਸੀਂ ਭੁੱਲ ਹੀ ਗਏ ਕਿ ਉਹ ਸਾਡਾ ਦੇਸ਼ ਸੀ। ਅਸੀਂ ਹੋਰ ਦੇਸ਼ ਲੱਭਣ ਤੁਰ ਗਏ ਆਪੋ ਆਪਣੇ। ਤੇ ਕਿ ਮੇਰਾ ਦੇਸ਼ ਆਜ਼ਾਦ ਹੋ ਗਿਆ, ਤੇਰਾ ਦੇਸ਼ ਇਜਾਦ ਹੋ ਗਿਆ। ਮੇਰਾ ਦੇਸ਼ ਆਜ਼ਾਦ ਹੋ ਗਿਆ, ਤੇਰਾ ਦੇਸ਼ ਇਜਾਦ ਹੋ ਗਿਆ, ਪਰ ਆਪਣਾ ਮੁਲਕ ਗਵਾਚ ਗਿਆ। ਮੇਰਾ ਦੇਸ਼ ਆਜ਼ਾਦ ਹੋ ਗਿਆ, ਤੇਰਾ ਮੁਲਕ ਇਜਾਦ ਹੋ ਗਿਆ, ਪਰ ਆਪਣਾ ਮੁਲਕ ਗਵਾਚ ਗਿਆ। ਤੈਨੂੰ ਸੋਹਣਾ ਨਾਰਾ ਮਿਲਿਆ, ਮੈਨੂੰ ਸੋਹਣਾ ਲਾਰਾ ਮਿਲਿਆ। ਸੋਹਣਾ ਨਾਰਾ ਮਿਲਿਆ, ਮੈਨੂੰ ਸੋਹਣਾ ਲਾਰਾ ਮਿਲਿਆ, ਪਰ ਰੂਹਾਂ ਵਿਚਲਾ ਰਾਗ ਗਿਆ ਤੇ ਨਾਚ ਗਿਆ। ਆਪਣਾ ਮੁਲਕ ਗਵਾਚ ਗਿਆ। ਤੇਰੇ ਮਜ਼ਹਬ ਦਾ ਝੰਡਾ ਝੁੱਲਿਆ, ਮੇਰਾ ਪੰਥ ਵੀ ਵਧਿਆ ਫੁੱਲਿਆ। ਤੇਰੇ ਮਜ਼ਹਬ ਦਾ ਝੰਡਾ ਝੁੱਲਿਆ, ਮੇਰਾ ਪੰਥ ਵੀ ਵਧਿਆ ਫੁੱਲਿਆ, ਪਰ ਧਰਮ ਸੀ ਪੱਤਰੇ ਵਾਚ ਗਿਆ। ਹਾਏ ਹਾਏ, ਆਪਣਾ ਮੁਲਕ ਗਵਾਚ ਗਿਆ। ਬਹੁਤ ਅੱਛੇ, ਬਹੁਤ ਅੱਛੇ, ਵਾਹ। ਤੂੰ ਮੈਂ ਕਰਦੇ ਮੋਏ, ਤੂੰ ਤੇ ਮੈਂ ਨਾ ਆਪਾਂ ਹੋਏ। ਫਿਰ ਕਹਿਣਾ ਜੀ। ਤੂੰ ਮੈਂ ਕਰਦੇ ਮੋਏ, ਤੂੰ ਤੇ ਮੈਂ ਨਾ ਆਪਾਂ ਹੋਏ। ਸਾਂਝਾ ਦੁਸ਼ਮਣ ਜਾਚ ਗਿਆ, ਜਾਚ ਗਿਆ। ਆਪਣਾ ਮੁਲਕ ਗਵਾਇਆ। ਹਾਏ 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 ਹਾਏ, ਇਹ ਜੀ ਸਾਡੀ ਅਸਲ ਕਹਾਣੀ। ਇੱਜ਼ਤਾਂ ਲੁੱਟੀਆਂ, ਬੱਚੇ ਵੱਡੇ। ਇੱਜ਼ਤਾਂ ਲੁੱਟੀਆਂ, ਬੱਚੇ ਵੱਡੇ, ਬੁੱਢੇ ਠੇਰੇ ਵੀ ਨਾ ਛੱਡੇ। ਹਾਏ। ਇੱਜ਼ਤਾਂ ਲੁੱਟੀਆਂ, ਬੱਚੇ ਵੱਡੇ, ਬੁੱਢੇ ਠੇਰੇ ਵੀ ਨਾ ਛੱਡੇ। ਹਰ ਕੂਚੇ ਤਾਂਡਵ ਨਾਚ ਗਿਆ। ਹਾਏ। ਆਪਣਾ ਮੁਲਕ ਗਵਾਚ ਗਿਆ। ਹਾਏ। ਆਪਾਂ ਬਣ ਗਏ ਬੰਦਿਓਂ ਬਿੱਲੀਆਂ, ਆਪਾਂ ਬਣ ਗਏ ਬੰਦਿਓਂ ਬਿੱਲੀਆਂ, ਬਿੱਲੀਆਂ ਵੀ ਜੋ ਅਕਲੋਂ ਹਿੱਲੀਆਂ। ਹਾਏ। ਤੇ ਬਾਂਦਰੇ ਵਾਚ ਗਿਆ। ਹਾਏ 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 ਹਾਏ, ਬਹੁਤ ਅੱਛੇ, ਵਾਹ ਵਾਹ ਵਾਹ, ਬਹੁਤ ਅੱਛੇ। ਆਪਾਂ ਬਣ ਗਏ ਬੰਦਿਓਂ ਬਿੱਲੀਆਂ, ਬਿੱਲੀਆਂ ਵੀ ਜੋ ਅਕਲੋਂ ਹਿੱਲੀਆਂ, ਤੇ ਬਾਂਦਰ ਇਹ ਵਾਚ ਗਿਆ। ਆਪਣਾ ਮੁਲਕ ਗਵਾਚ ਗਿਆ। ਵਧੀਆਂ ਸਨ ਜਦ ਇੰਨੀਆਂ ਵਧੀਆਂ, ਫਿਰ ਕਹਿਣਾ ਜੀ। ਵਧੀਆਂ ਸੀ ਜਦ ਇੰਨੀਆਂ ਵਧੀਆਂ, ਲਹੂ ਦੀਆਂ ਭਰੀਆਂ ਵਗੀਆਂ ਨਦੀਆਂ। ਵਧੀਆਂ ਸਨ ਜਦ ਇੰਨੀਆਂ ਵਧੀਆਂ, ਲਹੂ ਦੀਆਂ ਭਰੀਆਂ ਵਗੀਆਂ ਨਦੀਆਂ। ਭੁੱਲ ਮੁਹੱਬਤੀ ਜਾਚ ਗਿਆ, ਆਪਣਾ ਮੁਲਕ ਗਵਾਚ ਗਿਆ। ਬਹੁਤ ਅੱਛਾ, ਬਹੁਤ ਅੱਛਾ। ਤੇ ਉਹ ਕਿਆ ਬਾਤ ਹੈ। ਉਹ ਮੁਲਕ ਭੂਗੋਲਿਕ ਤੌਰ ਤੇ ਨਹੀਂ ਗਵਾਚਿਆ ਸੀ, ਸਾਡੇ ਮਨਾਂ ਚੋਂ ਮਸਤਕਾਂ ਚੋਂ ਗਵਾਚ ਗਿਆ ਸੀ। ਤੇ ਉਹਨੂੰ ਹੁਣ ਸੁਰਜੀਤ ਵੀ ਅਸੀਂ ਆਪਣੇ ਮਨਾਂ ਮਸਤਕਾਂ ਵਿੱਚ ਹੀ ਕਰਨਾ। ਤੇ ਜੇ ਉਹਨੂੰ ਸੁਰਜੀਤ ਕਰ ਲਾਂਗੇ ਤੇ ਅਸੀਂ ਬਹੁਤ ਮੈਲ ਤੋਂ, ਬਹੁਤ ਗੰਦਗੀ ਤੋਂ, ਉਹ ਜਿਨ੍ਹਾਂ ਨੇ ਸਾਡੇ ਤੇ ਸੰਗਲ ਪਾਏ, ਗੁਰੂ ਜੀ ਕਹਿ ਰਹੇ ਸੀ, ਤੇ ਉਹਨਾਂ ਤੋਂ ਅਸੀਂ ਮੁਕਤੀ ਪਾ ਸਕਾਂਗੇ। ਜੇ ਬਾਰਡਰ ਮਿਟਾ ਨਹੀਂ ਸਕਾਂਗੇ ਤੇ ਇਹਦੇ ਵਿੱਚ ਸੋਹਣੇ ਬੂਹੇ ਬਾਰੀਆਂ ਜ਼ਰੂਰ ਇੱਕ ਦੂਜੇ ਲਈ ਖੋਲ ਲਾਂਗੇ, ਇੱਕ ਦੂਜੇ ਲਈ ਬਹੁਤ ਹਵਾ ਹਾਰਾ ਕਰ ਲਾਂਗੇ। ਕਿਆ ਬਾਤ। ਇਸ ਦੁਨੀਆ 'ਚ ਇੱਕੋ ਹੀ ਮੁਲਕ ਆ। ਮੈਂ ਯੂਰਪ 'ਚ ਵੀ ਗਿਆ, ਆਸਟ੍ਰੇਲੀਆ 'ਚ ਵੀ ਗਿਆ, ਅਮਰੀਕਾ ਕੈਨੇਡਾ ਵੀ ਗਿਆ। ਇਹੋ ਜਿਹੀ ਇਮੀਗ੍ਰੇਸ਼ਨ ਕਿਤੇ ਨਹੀਂ ਦੇਖੀ ਕਿ ਤੁਸੀਂ ਆਪਣੇ ਦੇਸ਼ ਤੋਂ ਹੀ ਆਪਣੇ ਦੇਸ਼ ਵਿੱਚ ਜਾਣਾ ਤੇ 12-13 ਵਾਰੀ ਤੁਹਾਡਾ ਪਾਸਪੋਰਟ ਚੈੱਕ ਹੁੰਦਾ। ਤੇ ਫਿਰ ਇੱਥੇ ਵੀ ਆ ਜਾਓ ਤਾਂ ਫਿਰ ਵੀ ਉਹ ਥਾਣੇਦਾਰ ਚੰਗਾ ਸੀ, ਭਲਾ ਮਾਨਸ ਸੀ, ਫਿਰ ਉਹਦੀ ਕਲਾਸ ਲੱਗਦੀ ਆ। ਫਿਰ ਤੁਸੀਂ ਜਿੱਥੇ ਵੀ ਜਾਓ ਪਾਸਪੋਰਟ ਤੁਹਾਡੀ ਜੇਬ 'ਚ ਚਾਹੀਦਾ। ਗੁਰਦੁਆਰੇ ਜਾਣ ਲੱਗੇ ਵੀ ਦਿਖਾਓ ਤੇ ਬਾਹਰ ਨਿਕਲਣ ਲੱਗੇ ਵੀ ਦਿਖਾਓ। ਤੇ ਇਹ ਦੁਨੀਆ 'ਚ ਕਿਤੇ ਨਹੀਂ ਹੈ। ਤੇ ਤੁਸੀਂ ਤੁਹਾਡੇ ਤੋਂ ਜਾਣ ਵਾਰੀ ਇੱਕ ਵਾਰੀ ਦੇਖਿਆ ਜਾਂਦਾ, ਵਾਪਸੀ ਤੇ ਇੱਕ ਵਾਰੀ ਦੇਖਿਆ ਜਾਂਦਾ। ਜਿੰਨਾ ਚਿਰ ਤੁਸੀਂ ਉੱਥੇ ਠਹਿਰ ਜਾਂਦੇ ਹੋ ਉਹਨਾਂ ਚਿਰ ਤੁਹਾਨੂੰ ਭੁੱਲ ਜਾਂਦਾ ਕਿ ਤੁਹਾਡਾ ਪਾਸਪੋਰਟ ਕਿਵੇਂ ਆ। ਇਹ ਉਹ ਦੇਸ਼ ਹੈ, ਦੇਸ਼ ਦੇ ਵਿੱਚੋਂ ਹੀ ਦੇਸ਼, ਪੰਜਾਬ ਚੋਂ ਹੀ ਪੰਜਾਬ 'ਚ ਜਾਣ ਵੇਲੇ ਇਹ ਹੁੰਦਾ। ਤੇ ਇਹ ਸਾਡੀ ਸਿਆਸਤ ਸਾਨੂੰ ਅਹਿਸਾਸ ਕਰਾਉਂਦੀ ਆ ਕਿ ਤੁਸੀਂ ਆਪਣਾ ਦੇਸ਼ ਗਵਾਇਆ ਹੋਇਆ। ਤੇ ਆਪਾਂ ਆਪਣੇ ਪਹਿਲਾਂ ਚੇਤਿਆਂ 'ਚ ਉਹਨੂੰ ਸੁਰਜੀਤ ਕਰੀਏ, ਆਪਣੇ ਭਾਵਾਂ 'ਚ ਸੁਰਜੀਤ ਕਰੀਏ, ਤੇ ਆਪਾਂ ਥੋੜ੍ਹੇ ਐਨਾਲੀਟੀਕਲ ਹੋ ਜਾਈਏ ਤੇ ਅਸੀਂ ਕਿਹੜੀਆਂ ਚੀਜ਼ਾਂ ਨਾਲ ਆਪਣਾ ਨੁਕਸਾਨ ਕੀਤਾ ਤੇ ਕਿਹੜੀਆਂ ਚੀਜ਼ਾਂ ਛੱਡ ਕੇ ਆਪਣੇ ਨੁਕਸਾਨ ਦੀ ਕੁਛ ਭਰਪਾਈ ਕਰਨੀ। ਬਹੁਤ ਮਿਹਰਬਾਨੀ।
ਆਓ ਜੀ ਹੁਣ ਸ਼ਾਇਰ ਦੋਸਤ ਜਿਹੜੇ ਨੇ ਉਹਨਾਂ ਨੂੰ ਚਾਹਾਂਗਾ ਕਿ ਉਹ ਇੱਧਰ ਆਉਣ ਗਰੁੱਪ ਫੋਟੋ ਵਾਸਤੇ, ਤੇ ਉਹ ਜ਼ਰੂਰ ਆਉਣ। ਤੁਸੀਂ ਜਿੰਨੇ ਜਜ਼ਬੇ ਨਾਲ ਮੁਹੱਬਤ ਨਾਲ ਸੁਣਿਆ, ਜਿੰਨੇ ਜੀ ਆਏ, ਇਹ 3 ਦਿਨਾਂ ਦੀ ਕਾਨਫਰੰਸ ਨਹੀਂ ਕਰੋਚ ਆ ਜਾਣਾ ਅਸੀਂ ਸਾਰੇ ਨੇ, ਨਹੀਂ ਮੇਰਾ ਖਿਆਲ ਇੱਥੇ ਹੀ ਆ ਜਾਣਾ, ਇਹ ਪਿੱਛੇ ਥੋੜਾ ਜਿਹਾ ਅੱਗੇ ਕਰ ਲੈਣਾ ਇਹਨਾਂ ਦੇ ਪਿੱਛੇ। ਆ ਜਾਓ ਕੁਰਸੀ, ਤੁਸੀਂ ਕੁਰਸੀਆਂ ਤੇ ਬੈਠੋ, ਕੁਰਸੀ ਲੈ ਆਓ। ਕੋਈ ਦੋਸਤ ਆ ਜਾਓ, ਜਿਹੜੇ ਸ਼ਾਇਰਾਂ ਨੇ ਪੜ੍ਹਿਆ ਨਾ ਉਹਨਾਂ ਨੂੰ ਅਰਜ਼ੀ ਹੈ ਕਿ ਉਹ ਆ ਜਾਣ, ਸਟੇਜ ਤੇ ਆ ਜਾਣ। ਇੱਕ ਗੁਰਪ੍ਰੀਤ ਤੁਸੀਂ ਵੀ ਆ ਜਾਓ, ਭੈਣ ਜੀ ਤੁਸੀਂ ਵੀ ਆ ਜਾਓ, ਸਾਰੇ ਆ ਜਾਓ। ਆਪਣਾ ਇਕਰਾ ਤੁਸੀਂ ਵੀ ਸਾਨੂੰ ਲੈ ਕੇ ਆਓ। ਕੁਰਸੀਆਂ ਜੋੜੋ ਨਾ ਉਹਨਾਂ ਵਾਸਤੇ, ਉਹ ਕੁਰਸੀ ਵੀ ਖਿੱਚੋ। ਹਾਂ ਵੀ ਤਸਵੀਰ ਕਿੰਨਾ, ਹਾਂ ਤੁਸੀਂ ਪਲੀਜ਼ ਆਪਣਾ ਦੇਖ ਲਓ। ਆ ਜਾਓ ਇੱਥੇ, ਨਾਇਲਾ ਜੀ ਇੱਧਰ ਆਓ। ਬੀਬੀਆਂ ਨੂੰ ਦੇ ਦਿਓ, ਆਪਣਾ ਅਰਸ਼ਦ ਸਾਹਿਬ ਬੀਬੀਆਂ ਨੂੰ ਕੁਰਸੀਆਂ ਦੇ ਦਿਓ। ਹਾਂ ਨਹੀਂ ਨਾ, ਇੱਧਰ ਅੱਗੇ ਆ ਜਾਓ, ਇਹਦੇ ਨਾਲ ਜੋੜੋ। ਮਾਣੇ ਇੱਧਰ ਆਈ, ਬੈਠੋ ਆ ਜਾਓ। ਇਕਰੀ ਉੱਤੇ ਆ ਜਾਓ ਤੁਸੀਂ ਵੀ। ਹੋਰ ਕਿਹੜੇ ਦੋਸਤ ਜਿਨ੍ਹਾਂ ਨੇ ਸ਼ਾਇਰੀ ਸੁਣਾਈ, ਆ ਜਾਓ। ਇਕਰੀ ਆ ਜਾ। ਹਾਂ ਮੈਂ ਕਹਿੰਦਾ ਪੂਰੀ ਇਧਰ ਥੋੜਾ ਖੁੱਲ ਕੇ ਹੋ ਜਾ, ਪੂਰੇ ਆ ਜਾਓ। ਹਾਂ ਬਿਲਕੁਲ ਡੰਡ ਲਾ ਦਿੰਦੇ ਬੰਦੇ ਦੀ ਫਿਰ। ਜੀ ਆ ਜੀ ਇਹਨਾਂ ਨੂੰ ਇਹ ਸੁਗਾਤ ਪੇਸ਼ ਕਰ ਰਹੇ ਨੇ, ਬਹੁਤ ਜ਼ਿਆਦਾ ਤਾੜੀਆਂ। ਗੁਰਪ੍ਰੀਤ ਬਠਿੰਡਾ ਬਹੁਤ ਵੱਡੇ ਸਾਡੇ ਪੰਜਾਬੀ ਦੇ ਆਰਟਿਸਟ ਨੇ, ਇਹਨਾਂ ਨੇ ਸਾਡੀਆਂ ਸਭ ਦੀਆਂ ਤਸਵੀਰਾਂ ਵੀ ਬਣਾਈਆਂ, ਇੰਨੀਆਂ ਮੁਹੱਬਤਾਂ ਦੇ ਪ੍ਰੀਤਾਂ ਦੇ ਸੁਨੇਹੇ ਲੈ ਕੇ ਆਏ, ਤੇ ਇਹਨਾਂ ਦਾ ਬਹੁਤ ਸ਼ੁਕਰਾਨਾ। ਬਾਬਾ ਜੀ ਗੁਲਾਮ ਹੁਸੈਨ ਨਦੀਮ ਕਾਦਰੀ ਹੋਰਾਂ ਨੂੰ ਉਹ ਆਪਣੀ ਸ਼ਾਲ ਪਹਿਨਾਈ ਉਹਨਾਂ ਨੇ, ਤੇ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਤੇ ਬੜਾ ਅੱਛਾ ਲੱਗਾ। ਆ ਜਾਓ ਹੁਣ ਫੋਟੋ ਖਿਚਾ ਲਈਏ। ਚੰਗੇ ਕੈਮਰੇ ਵਾਲੇ ਨਾ ਫੋਟੋ ਖਿੱਚ ਕੇ ਤੇ ਆਪਣੇ ਕੋਲ ਹੀ ਰੱਖ ਲੈਣ। ਫਿਰ ਮੇਰਾ ਸਭ ਕੁਝ ਚੰਗਾ, ਮੈਂ ਦੇਖ ਕੱਢਣਾ ਨਹੀਂ। ਜੀ ਉਸ ਕੈਮਰਾ ਉਹ ਜਦੋਂ ਪਾਈ ਨਹੀਂ ਉਂਗਲੀ ਅਸਮਾਨ ਉੱਠ ਕੇ ਵੀ ਲੈਣ। ਹੈਲੋ ਸਰ, ਤੁਸੀਂ ਜ਼ਰਾ ਸਾਈਡ ਤੇ ਹੋ ਜਾਓ ਕਿ ਇੱਥੇ ਆ ਕੇ ਤੁਹਾਨੂੰ ਜਵਾਬ ਦੇਖ ਕੇ। ਚਲੋ ਇਹਨਾਂ ਥੱਲੇ ਵਾਲੇ ਕੈਮਰਿਆਂ ਵੱਲ ਵੇਖ ਰਹੇ ਹਾਂ। ਚਲੋ ਜੀ ਆ ਜਾਓ। ਬਸਰਾ ਸਾਹਿਬ ਅੱਛਾ, ਸ਼ੋਰੋ ਕਿੱਥੇ ਹੈ? ਅੱਛਾ ਝੂਠੇ ਮੂੰਹ ਨਾਲ। ਅੱਛਾ ਸ਼ੋਰੋ ਦੀ, ਬਹੁਤ ਅੱਛੇ ਜੀ ਆਪਣੀ ਕਿਤਾਬ ਪੇਸ਼ ਕਰ ਰਹੇ ਨੇ। ਹੈਂ ਅੱਛਾ ਆ ਜਾਓ, ਇੱਧਰ ਆਓ। ਇੱਧਰ ਯਾਰ ਬਸਰਾ, ਇਹ ਫੋਟੋ ਖਿੱਚਣੀ ਹੈ, ਇਹ ਕਿਤਾਬ। ਬਾਬਾ ਜੀ ਜ਼ਰਾ ਆਇਓ, ਇਹ 4 ਕਿਤਾਬਾਂ ਫੜ ਕੇ, ਇਹ ਵੀ ਫੜੋ, ਇਹ ਫੜੋ। ਨਾਇਲਾ ਜੀ ਆਇਓ ਜ਼ਰਾ, ਇੱਕ ਇਹਦੇ ਚੋਂ ਕਿਤਾਬਾਂ ਕੱਢੀ ਯਾਰ 2-3। ਉਹ ਬੀਬੀ ਕਹਿ ਗਈ, ਭੌਰਾ ਸਾਹਿਬ ਕਹਿ ਗਏ ਉਹਨਾਂ ਨੇ। ਇਹ ਫੜੋ ਆ ਕੇ ਬਸਰਾ ਸਾਹਿਬ ਪਲੀਜ਼ ਜ਼ਰਾ ਇੱਧਰ ਪਿੱਛੇ ਹੋ ਜਾਓ, ਆ ਜਾਓ ਸਰ, ਥੱਲੇ ਚਲੇ ਜਾਓ, ਉੱਤੇ ਨਾ ਆਓ ਸਟੇਜ ਤੇ ਪਲੀਜ਼। ਹਾਂ ਔਰ ਫੜਨੀ ਹੈ ਕਿਤਾਬ, ਤੁਸੀਂ ਵੀ ਪੜ੍ਹ ਲਓ। ਉਹ ਇੰਨੀ ਨਾ ਪੜਾਓ, ਬਸ ਠੀਕ ਹੈ। ਬਾਬਾ ਜੀ ਫੜਿਓ ਇਹ ਵੀ।